ਪੰਜਾਬ ਦੇ ਹਾਲਾਤਾਂ ਦੀ ਗੱਲ ਕਰ ਲਈਏ ਪਹਿਲਾਂ ਆਪਾਂ। ਪੰਜਾਬ ਦੇ ਹਾਲਾਤ ਕਿੱਥੇ ਜੇ ਖੜੇ ਦੇਖ ਪੰਜਾਬ ਦੀ ਜਿਹੜੀ ਨੁਮਾਇੰਦਾ ਜਮਾਤ ਸੀ ਸ਼੍ਰੋਮਣੀ ਅਕਾਲੀ ਦਲ, ਉਹ ਤੀਜੀ ਧਿਰ ਸੀ ਮੁਸਲਿਮ ਲੀਗ ਦੇ ਨਾਲ। ਹੁਣ ਤੁਸੀਂ ਦੇਖਿਆ ਹੀ ਆ ਰਾਹੁਲ ਦੀ ਭਾਰਤ ਜੋੜੋ ਯਾਤਰਾ ਇੱਥੋਂ ਲੰਘ ਕੇ ਗਈ, ਕਿਵੇਂ ਲੋਕਾਂ ਦਾ ਹੜ੍ਹ ਉਮੜਿਆ। ਇਸ ਬਾਰੇ ਜੋ ਦਿਖਾਂਤ ਇੱਕ ਵਾਰੀ ਨਹੀਂ ਉਹਨੇ ਕਿਹਾ ਕਿ ਮੈਂ ਬਾਵਕਤਾ ਹੈਗਾ। ਜੋ ਦਿਖਾਂਤ ਉਦੋਂ ਇਹ ਕਹਿੰਦਾ ਕਿ ਮੈਂ 14 ਸਾਲ ਦਾ ਸੀ। 14 ਸਾਲ ਦਾ ਬੱਚਾ ਸਾਰਾ ਸਮਝਦਾ ਹੁੰਦਾ। ਕੀ ਕਾਰਨ ਸੀ ਕਿ ਇੰਨੀ ਐਗਰਾਵੇਟਡ ਸਿਚੁਏਸ਼ਨ ਸੀ ਕਿ ਤੁਸੀਂ ਆਪਣੇ ਮੁਲਕ ਦੀ ਆਰਮੀ ਉਸ ਤੀਜੀ ਧਿਰ ਤੇ ਚਾੜ ਦੇਣੀ ਆ, ਜਿਹੜੀ ਤੀਜੀ ਧਿਰ ਕਦੀ ਬਰਾਬਰ ਦੀ ਪਾਰਟਨਰ ਨਹੀਂ ਜਾਂਦੀ ਸੀ। ਪਰ ਅਕਾਲੀ ਦਲ ਦਾ ਇੱਕਦਮ ਇੱਕ ਪਾਸੇ ਨੂੰ 3 ਸੀਟਾਂ ਹੀ ਰਹਿ ਜਾਣੀਆਂ ਪੂਰੇ ਪੰਜਾਬ ਦੇ ਵਿੱਚੋਂ, ਇਸ ਦਾ ਕੀ ਕਾਰਨ ਬਣਦੇ? ਇਹਨਾਂ ਨੇ ਅਜਿਹੀ ਰਾਜਨੀਤੀ ਬੁਣੀ ਜਿਹੜੀ ਕਿ ਅਲਟੀਮੇਟਲੀ ਪਰਿਵਾਰਵਾਦ ਦੇ ਵਿੱਚ ਪਰਮੋਈ। ਜਿਹੜੀ ਤੀਜੀ ਧਿਰ ਅੱਜ ਹੁੰਦੀ ਸੀ, ਅੱਜ ਉਹ ਨੈਸ਼ਨਲ ਸੀਨ ਤੋਂ ਮਾਈਨਸ ਹੋ। ਮਾਣ ਨਾਲ ਕਹਿੰਦੇ ਰਹੇ ਕਿ ਅਕਾਲੀ ਦਲ ਸਾਡਾ ਇੱਕ ਨੁਮਾਇੰਦਾ ਜਮਾਤ ਹੈਗੀ, ਪਰ ਉਸ ਦੇ ਉੱਪਰ ਅਜਿਹੇ ਅਟੈਕ ਹੋ ਜਾਣੇ ਖੁੱਲ੍ਹੇਆਮ। ਜਿਸ ਤਰ੍ਹਾਂ ਕੱਲ੍ਹ ਸਰਦਾਰ ਹਰਜਿੰਦਰ ਸਿੰਘ ਧਾਮੀ ਤੇ ਅਟੈਕ ਹੋਇਆ ਬੀਇੰਗ SGPC ਪ੍ਰੈਜ਼ੀਡੈਂਟ, ਉਹ ਬੜਾ ਮੰਦਭਾਗਾ। ਇਹ ਜਿਹੜੀ ਰਾਜਨੀਤੀ ਪਿਛਲੇ ਚਿਰ ਤੋਂ ਚਿੱਤਰ ਉੱਭਰ ਰਿਹਾ ਨਾ, ਜਿਹੜੀ ਰੈਡੀਕਲਾਈਜੇਸ਼ਨ ਯੂਥ ਦੀ ਸਾਹਮਣੇ ਆ ਰਹੀ ਹੈ, ਉਹ ਇੱਕ ਗਿਣੀ ਮਿਥੀ RSS ਤੇ BJP ਦੀ ਰਾਜਨੀਤੀ ਹੈ। ਅਮਰਤਪਾਲ ਸਿੰਘ ਨੂੰ ਲੈ ਕੇ ਕੀ ਤੁਹਾਡੇ ਪ੍ਰਤੀਕਰਮ ਕੀ ਹੈ ਜਿਹੜਾ ਅਮਰਤਪਾਲ ਸਿੰਘ ਪੰਜਾਬ ਦੇ ਵਿੱਚ ਆਏ ਨੇ? ਕਿੰਨੇ ਮੁਲਕ ਨੇ, ਕੈਲਾਡੋਨੀਆ ਜਿਹੜਾ ਫਰਾਂਸ ਦੀ ਰਿਆਸਤ ਰਿਹਾ, ਉਹ ਆਪਣਾ ਹੱਕ ਮੰਗ ਰਹੇ ਆ, ਪਰ ਕਿਵੇਂ ਮੰਗ ਰਹੇ ਆ? ਬੁਨਿਆਦੀ ਤੌਰ ਤਰੀਕਿਆਂ ਨਾਲ। ਕੋਈ ਐ ਫੋਕੇ ਨਾ ਰਿਹਾ ਜਾਂ ਕੰਧਾਂ ਕਾਲੀਆਂ ਕਰਕੇ ਨਹੀਂ ਮੰਨ ਰਿਹਾ। ਇੱਥੋਂ 40-50 ਕਿਲੋਮੀਟਰ ਦੀ ਦੂਰੀ 'ਤੇ ਹੋਣਾ ਲਤੀਫਪੁਰਾ ਜਿੱਥੇ ਆਪਾਂ ਬੈਠੇ ਹਾਂ, ਪਰ ਉੱਥੋਂ ਦੇ ਲੋਕਾਂ ਨੂੰ ਬੇਘਰ ਕਰ ਦਿੱਤਾ ਗਿਆ ਕਿ ਜਿਹੜੀ ਸਰਕਾਰ ਸੀ ਉਹ ਬਦਲਾਅ ਦੀ ਗੱਲ ਕਰਦੀ ਸੀ। ਅਜਿਹੇ ਬਦਲਾਅ ਦੀ ਵੀ ਗੱਲ ਕਰਦੀ ਰਹੀ ਹੈ ਸਰਕਾਰ। ਇਹ ਜਿਹੜੀ ਸਰਕਾਰ ਆਈ ਹੈ ਨਾ, ਇਹ ਇਕੱਲੀ ਆਪ ਦੀ ਨਹੀਂ ਆਈ। ਇਹ ਲੋਕਾਂ ਦਾ ਜਿਹੜਾ ਰਵਾਇਤੀ ਪਾਰਟੀਆਂ ਦਾ ਸਾਡੇ ਨਾਲ ਫਰੇਬ ਕੀਤਾ ਗਿਆ, ਉਹਦੇ ਤੋਂ ਅੱਕੇ ਲੋਕਾਂ ਨੇ ਅੱਖਾਂ ਮੀਚ ਕੇ ਮੋਹਰ ਲਾਤੀ। ਆਪਾਂ ਦੇਖਦੇ ਹਾਂ ਹਲਦਵਾਨੀ ਦੇ ਵਿੱਚ ਲੋਕਾਂ ਨੂੰ ਉਜਾੜਨ ਲੱਗੇ ਸੀ ਉੱਤਰਾਖੰਡ 'ਚ, ਪਿਛਲੇ 10 ਦਿਨਾਂ ਦੀ ਗੱਲ। ਗਰੀਬ ਬੰਦੇ ਸੀ, ਕੋਈ ਖੜ ਗਿਆ ਉਹਨਾਂ ਨਾਲ। ਸੁਪਰੀਮ ਕੋਰਟ ਨੇ ਆਰਡਰ ਕਰਤੇ ਵੀ ਇਹਨਾਂ ਨੂੰ ਉਜਾੜ ਨਹੀਂ ਸਕਦੇ, ਇਹ 50-50 ਸਾਲਾਂ ਤੋਂ ਇੱਥੇ ਬੈਠੇ ਆ। ਇਹ ਚੀਜ਼ ਆਪਣੇ ਲਤੀਫਪੁਰੇ ਕਿਉਂ ਨਹੀਂ ਹੋਈ? ਇਹ ਜਿਹੜੀ ਗਵਰਨਮੈਂਟ ਆ, ਇਹ ਟੋਟਲੀ ਮਤਲਬ ਕਿ ਲੋਕਾਂ ਤੋਂ ਟੁੱਟੀ ਹੋਈ ਆ। ਇਹ ਸਿਰਫ ਤੇ ਸਿਰਫ ਆਨਸਰੇਬਲ ਹੈਗੀ ਹੈ ਟੂ ਕੇਜਰੀਵਾਲ, ਜਿਹੜਾ ਕਿ ਆਪਣੇ ਆਪ ਨੂੰ ਸੁਪਰੀਮੋ ਕਹਾਉਣਾ ਪਸੰਦ ਕਰਦਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਵਿਸ਼ੇਸ਼ ਤੇ ਖਾਸ ਮੁਲਾਕਾਤ ਦੇ ਤਹਿਤ ਇੱਕ ਵਾਰ ਫੇਰ ਤੁਹਾਨੂੰ ਸੁਹਿਰਦ ਬੰਦਿਆਂ ਦੇ ਨਾਲ ਮਿਲਾਉਣ ਜਾ ਰਹੇ ਹਾਂ। ਤਾਂ ਸਾਡੇ ਨਾਲ ਸਰਦਾਰ ਰਣਜੀਤ ਸਿੰਘ ਉਰਫ ਕੁੱਕੀ ਗਿੱਲ ਜੀ ਮੌਜੂਦ ਰਹਿਣਗੇ, ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰਾਂਗੇ। ਮੁਲਾਕਾਤ ਕੀ ਹੋਊਗੀ, ਕਿਉਂਕਿ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਕਾਫੀ ਦਿਨ ਪ੍ਰਤੀ ਦਿਨ ਵਿਗੜਦੇ ਨਜ਼ਰ ਆ ਰਹੇ ਨੇ। ਕਿਤੇ ਆਪੋ ਤਾਪੇ ਹੋ ਕੇ ਕੌਮ ਦੇ ਲੀਡਰ ਬਣਿਆ ਜਾ ਰਿਹਾ, ਕਿਤੇ ਆਪੋ ਤਾਪੇ ਹੋ ਕੇ ਕੌਮ ਨੂੰ ਸੇਧਾਂ ਦਿੱਤੀਆਂ ਜਾ ਰਹੀਆਂ ਨੇ। ਤਾਂ ਬੜਾ ਲੰਮਾ ਸੰਘਰਸ਼ ਲੜਿਆ ਕੁੱਕੀ ਗਿੱਲ ਜੀ ਹੋ ਰਹੇ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਦੇ ਹਾਂ ਜੀ। ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਸੋ ਮਚ, ਗੁੱਡ ਟੂ ਬੀ ਵਿਦ ਯੂ ਜੀ। ਗਿੱਲ ਸਾਹਿਬ, ਪੰਜਾਬ ਦੇ ਹਾਲਾਤਾਂ ਦੀ ਗੱਲ ਕਰ ਲਈਏ ਪਹਿਲਾਂ ਆਪਾਂ। ਪੰਜਾਬ ਦੇ ਹਾਲਾਤ ਕਿੱਥੇ ਜੇ ਖੜੇ ਦੇਖਦੇ ਹੋ? ਮੈਨੂੰ ਨਾ ਹੁਣੇ ਡਾਕਟਰ ਭੱਟੀ ਨੇ ਪਟਿਆਲੇ ਤੋਂ ਕੁਛ ਲਿਖ ਕੇ ਭੇਜੇ ਸੀ ਬੋਲ। ਪੰਜਾਬ ਦੀ ਆਹ ਹਾਲਤ ਆ ਕਿ ਕਸ਼ਤੀ ਵੀ ਨਹੀਂ ਬਦਲੀ और दरिया भी नहीं बदला, हम डूबने वालों का जज्बा भी नहीं बदला। एक उम्र हुई हमने मंजिल भी नहीं पाई, एक उम्र हुई हमने मंजिल भी नहीं पाई और रास्ता भी नहीं बदला। ये बड़ियां ਜਿਹੜੀਆਂ ਸਥਰਾਂ ਨੇ ਨਾ, ਇਹ ਬਿਆਨ ਕਰਦੀਆਂ ਕਿ ਆਪਾਂ ਵਕਤ ਦੇ ਨਾਲ ਸਮਝੇ ਨਹੀਂ। ਕਿਤੇ ਆਪਾਂ ਤੀਜੀ ਧਿਰ ਹੁੰਦੇ ਸੀ। ਪੰਜਾਬ ਦੀ ਜਿਹੜੀ ਨੁਮਾਇੰਦਾ ਜਮਾਤ ਸੀ ਸ਼੍ਰੋਮਣੀ ਅਕਾਲੀ ਦਲ, ਉਹ ਤੀਜੀ ਧਿਰ ਸੀ ਮੁਸਲਿਮ ਲੀਗ ਦੇ ਨਾਲ, ਇੰਡੀਅਨ ਨੈਸ਼ਨਲ ਕਾਂਗਰਸ ਦੇ ਨਾਲ। ਟੇਬਲ ਟਾਕ 'ਤੇ ਉਹ ਆਪਣੀ ਗੱਲ ਹਾਰੇ। ਤੇ ਆਪਣਾ ਜਿਹੜਾ ਉਹਨਾਂ ਨੇ ਜਿਹੜਾ
ਸੀਗਾ ਭਵਿੱਖ, ਉਹ ਇੱਕ ਉਸ ਤਰ੍ਹਾਂ ਦੇ ਲਾਰਿਆਂ ਦੇ ਨਾਲ ਸਮੇਟ ਲਿਆ ਜਿਨ੍ਹਾਂ ਨੇ ਅੱਜ ਤੱਕ ਸਾਨੂੰ ਖਦੇੜਿਆ। ਹੁਣ ਤੁਸੀਂ ਦੇਖਿਆ ਹੀ ਆ, ਰਾਹੁਲ ਦੀ ਭਾਰਤ ਜੋੜੋ ਯਾਤਰਾ ਇੱਥੋਂ ਲੰਘ ਕੇ ਗਈ ਆ, ਕਿਵੇਂ ਲੋਕਾਂ ਦਾ ਹੜ੍ਹ ਉਮੜਿਆ। ਆਖਰਕਾਰ ਉਹਨੇ ਬੋਲਿਆ ਵੀ ਇਸ ਬਾਰੇ ਜੋ ਦਿਖਾਂਤ, ਇੱਕ ਵਾਰੀ ਨਹੀਂ ਉਹਨੇ ਕਿਹਾ ਕਿ ਮੈਂ ਬਾਵਕਤਾ ਹੈਗਾ। ਜੋ ਦਿਖਾਂਤ ਉਦੋਂ ਇਹ ਕਹਿੰਦਾ ਕਿ ਮੈਂ 14 ਸਾਲ ਦਾ ਸੀ। 14 ਸਾਲ ਦਾ ਬੱਚਾ ਸਾਰਾ ਸਮਝਦਾ ਹੁੰਦਾ। ਇਹਨੂੰ ਕਹਿਣਾ ਚਾਹੀਦਾ ਸੀ ਕਿ ਮੈਂ ਪੀੜ ਸਮਝਦਾ ਪੰਜਾਬ ਦੀ, ਬੜੇ ਖੁੱਲ੍ਹੇ ਅੱਖਰਾਂ 'ਚ ਕਹਿਣਾ ਚਾਹੀਦਾ। ਇਹ ਨਹੀਂ ਕਹਿਣਾ ਕਿ ਡਾਕਟਰ ਮਨਮੋਹਨ ਸਿੰਘ ਨੇ ਇਸ ਬਾਰੇ ਕੁਛ ਆਪਣੀ ਕਰੈਕਸ਼ਨਸ ਕੀਤੀਆਂ ਨੇ। ਕੁਛ ਕਰੈਕਸ਼ਨਸ ਕੀਤੀਆਂ ਨੇ, ਪਰ ਉਹ ਗਰਾਊਂਡ 'ਤੇ ਕੁਛ ਨਹੀਂ ਹੋਇਆ। ਇਸੇ ਤਰ੍ਹਾਂ ਇਹਦੀ ਮਦਰ ਜਿਹੜੀ ਕਾਂਗਰਸ ਦੀ ਪ੍ਰੈਜ਼ੀਡੈਂਟ ਰਹੀ ਆ, ਮਿਸ ਸੋਨੀਆ ਗਾਂਧੀ, ਹਜੇ ਵੀ ਹੈਗੇ ਆ, ਉਹਨਾਂ ਨੇ ਵੀ ਜੋ ਆਪਣੇ ਵੱਲੋਂ ਕੋਈ ਅਪਣਾਇਆ ਅਫਸੋਸ, ਉਹ ਕੋਈ ਸਾਡੇ ਦਰਦਾਂ 'ਤੇ ਮਲਮ ਨਹੀਂ ਲਾਉਂਦਾ। ਇਹ ਕਿਉਂਕਿ ਆਪ, ਮੇਰਾ ਰਾਹੁਲ ਨਾਲ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਆਪ ਕਾਂਗਰਸ ਦਾ ਪ੍ਰੈਜ਼ੀਡੈਂਟ ਰਿਹਾ, 10 ਸਾਲ ਇਹ ਸੱਤਾ 'ਚ ਰਿਹਾ ਡਾਕਟਰ ਮਨਮੋਹਨ ਸਿੰਘ ਵੇਲੇ। ਇਹ ਚਾਹੁੰਦੇ ਤਾਂ ਕਾਫੀ ਕੁਛ ਕਰੈਕਸ਼ਨਸ ਕਰ ਸਕਦੇ ਸੀ, ਪਰ ਆਪਾਂ ਅੱਜ ਵੀ ਦੇਖ ਰਹੇ ਹਾਂ ਇਹਨਾਂ ਦੇ ਨਾਲ ਖੜੇ ਹੋਏ ਕਮਲਨਾਥ ਹੋਣੀ, ਇਹਨਾਂ ਦੇ ਨਾਲ ਬੈਠੇ ਹੋਏ ਜਗਦੀਸ਼ ਟਾਈਟਲਰ ਹੋਣੀ, ਇਹਦੇ ਮਦਰ ਦੇ ਨਾਲ। ਹੁਣ ਜਦੋਂ ਮਲਿਕ ਖਾਗੜੇ ਦੀ ਸਵੇਰਿੰਗ ਇਨ ਹੋਈ ਐਜ਼ ਪ੍ਰੈਜ਼ੀਡੈਂਟ, ਤਾਂ ਪ੍ਰੋਮੀਨੈਂਟਲੀ ਜਗਦੀਸ਼ ਟਾਈਟਲਰ ਉੱਥੇ ਬੈਠਾ ਸੀ। ਇਹ ਜਗਦੀਸ਼ ਟਾਈਟਲਰ ਜਾਂ ਕਮਲਨਾਥ ਦਾ ਸਵਾਲ ਨਹੀਂ ਗਾ, ਇਹ ਤਾਂ ਮੋਹਰੇ ਸੀ। ਇਹਨਾਂ ਨੂੰ ਆਰਡਰ ਤਾਂ ਪ੍ਰਾਈਮ ਮਿਨਿਸਟਰ ਦੇ ਰੈਜ਼ੀਡੈਂਸ ਤੋਂ ਆਏ ਆ। ਉਹ ਅਰਨ ਨਹਿਰੂ ਅਤੇ ਅਰਨ ਸਿੰਘ ਕੌਣ ਸੀ? ਇਹਨਾਂ ਦੇ ਪਰਿਵਾਰ 'ਚੋਂ ਸੀ। ਭਾਵੇਂ ਅਰਨ ਸਿੰਘ ਦਾ ਪਿਛੋਕੜ ਮਹਾਰਾਜਾ ਕਪੂਰਥਲੇ ਨਾਲ ਆ, ਅੱਜ ਉਹ ਜਿਉਂਦਾ, ਅਰਨ ਨਹਿਰੂ ਜਿਉਂਦਾ ਨਹੀਂ। ਕਿਉਂ ਨਹੀਂ ਇਹ ਉਹਨਾਂ ਨੂੰ ਪੁੱਛਦੇ ਕਿ ਉਹਨਾਂ ਨੇ ਕਿਹਦੀ ਅਥਾਰਟੀ 'ਤੇ ਜੋ ਕਾਰਨੇਜ ਹੋਇਆ ਜਾਂ ਉਸ ਤੋਂ ਪਹਿਲੇ ਇੰਡੀਅਨ ਆਰਮੀ ਦਾ ਅਟੈਕ ਹੋਇਆ, ਉਹਦਾ ਕੀ ਕਾਰਨ ਸੀ? ਕਿ ਇੰਨੀ ਐਗਰਾਵੇਟਡ ਸਿਚੁਏਸ਼ਨ ਸੀ ਕਿ ਤੁਸੀਂ ਆਪਣੇ ਮੁਲਕ ਦੀ ਆਰਮੀ ਉਸ ਤੀਜੀ ਧਿਰ 'ਤੇ ਚਾੜ੍ਹ ਦੇਣੀ ਆ, ਜਿਹੜੀ ਤੀਜੀ ਧਿਰ ਕਦੀ ਬਰਾਬਰ ਦੀ ਪਾਰਟਨਰ ਮੰਨੀ ਜਾਂਦੀ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਦੀ ਡਿਊਲ ਮੈਂਬਰਸ਼ਿਪ ਸੀ। ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਸੀ, ਉਹ ਕਾਂਗਰਸ ਦਾ ਵੀ ਮੈਂਬਰ ਮੰਨਿਆ ਜਾਂਦਾ ਸੀ। ਇਹ ਮੈਂਬਰਸ਼ਿਪ ਇਹਨਾਂ ਦੀ 1956 ਤੱਕ ਚੱਲਦੀ ਰਹੀ। ਇਹ ਸਾਡੀ ਬਦਕਿਸਮਤੀ ਸੀ ਕਿ 1920 'ਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੋਂਦ 'ਚ ਆਇਆ, ਉਹ ਆਪਣਾ ਸੁਪਨਾ ਮਾਰ ਕੇ ਆਇਆ। ਜੋ ਸੁਪਨਾ ਸਾਡਾ 1849 'ਚ ਅਨੈਕਸ ਕਰ ਲਿਆ ਸੀ ਅੰਗਰੇਜ਼ਾਂ ਨੇ, ਇਹਨਾਂ ਨੇ ਉਹ ਸੁਪਨਾ ਮਾਰ ਕੇ ਇੱਕ ਇੰਡੀਅਨ ਨੈਸ਼ਨਲ ਕਾਂਗਰਸ ਦੀ, ਹਿੰਦੂ ਰਾਸ਼ਟਰ ਦੀ ਜਿਹੜੀ ਸੋਚ ਸੀ, ਉਹਦੇ ਨਾਲ ਆਪਣੇ ਆਪ ਨੂੰ ਪਰਨਾਇਆ। ਜੀ ਗਿੱਲ ਸਾਹਿਬ, ਜਿਵੇਂ ਅਸੀਂ ਅਕਾਲੀ ਦਲ ਦੀ ਗੱਲ ਕਰਦੇ ਹਾਂ, ਅਕਾਲੀ ਦਲ ਕਹਿੰਦਾ ਰਿਹਾ ਕਿ ਅਸੀਂ ਸਿੱਖਾਂ ਦੀ ਇੱਕ ਸਰਮੌਰ ਜਿਹੜੀ ਕਿ ਸੰਸਥਾ ਸ਼੍ਰੋਮਣੀ ਕਮੇਟੀ ਬਣੀ, ਉਸ ਦੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਰਹੇ ਨੇ ਸਮੇਂ-ਸਮੇਂ 'ਤੇ। ਪਰ ਅਕਾਲੀ ਦਲ ਦਾ ਇੱਕਦਮ ਇੱਕ ਪਾਸੇ ਨੂੰ 3 ਸੀਟਾਂ ਹੀ ਰਹਿ ਜਾਣੀਆਂ ਪੂਰੇ ਪੰਜਾਬ ਦੇ ਵਿੱਚੋਂ, ਇਸ ਦਾ ਕੀ ਕਾਰਨ ਮੰਨਦੇ ਹੋ? ਕਿਉਂਕਿ ਰਾਜਨੀਤੀ ਬਹੁਤ ਵੱਡੀ ਹੈਗੀ, ਜਿਸ ਦੇ ਵਿੱਚ ਜੇਕਰ ਕੋਈ ਵੜਦਾ ਤਾਂ ਉਹ ਇੱਕ ਦਲ ਆ, ਉਸ ਦੇ ਵਿੱਚ ਧੱਸਦਾ ਜਾਂਦਾ। ਪਰ ਅਕਾਲੀ ਦਲ ਇੱਕ ਸਿੱਖਾਂ ਦੀ ਜਮਾਤ ਨੁਮਾਇੰਦਗੀ ਕਰਨ ਵਾਲੀ, ਉਹ ਇੰਨੀ ਛੋਟੀ ਕਿਵੇਂ ਰਹਿ ਗਈ ਹੈ? ਉਹ ਕਹਿੰਦੇ ਆ ਨਾ, ਪ੍ਰੋਫੈਸਰ ਮੋਹਨ ਸਿੰਘ ਦੀਆਂ ਸਤਰਾਂ ਨੇ, ਰੱਬਾ ਤੇਰਾ ਵਤਨ ਵੈਰਾਨ ਹੋ ਗਿਆ, ਰੱਬ ਦੇ ਘਰਾਂ ਦਾ ਰਾਖਾ ਮੁੜ ਸ਼ੈਤਾਨ ਹੋ ਗਿਆ। ਕੁਛ ਐਸਾ ਕੁਫਰ ਤੋਲਿਆ ਅਮਾਨ ਵਾਲਿਆਂ ਨੇ। ਇਹ ਅਮਾਨ ਵਾਲੇ ਜਾਣੇ ਜਾਂਦੇ ਸੀ ਸ਼੍ਰੋਮਣੀ ਅਕਾਲੀ ਦਲ ਵਾਲੇ, ਕਿ ਕੁਫਰ ਤੋਂ ਵੀ ਹੌਲਾ ਅਮਾਨ ਹੋ ਗਿਆ। ਇਹਨਾਂ ਨੇ ਅਜਿਹੀ ਰਾਜਨੀਤੀ ਬੁਣੀ ਜਿਹੜੀ ਕਿ ਅਲਟੀਮੇਟਲੀ ਪਰਿਵਾਰਵਾਦ ਦੇ ਵਿੱਚ ਪਰਨੋਈ ਗਈ। ਉਹਦੇ ਵਿੱਚ ਜਿਹੜਾ ਪੰਥ ਸੀਗਾ, ਉਹ ਇਹਨਾਂ ਨੇ ਆਪਣੇ ਪਰਿਵਾਰ 'ਚ ਸਮੇਟ ਲਿਆ। ਜਿਹੜੀ ਤੀਜੀ ਧਿਰ ਅੱਜ ਹੁੰਦੀ ਸੀ, ਜਾਂ ਹੋਰ ਸ਼੍ਰੋਮਣੀ ਅਕਾਲੀ ਦਲ ਦੀਆਂ ਹੋਰ ਮਤਲਬ ਕਿ ਪਾਰਟੀਜ਼ ਨੇ, ਅੱਜ ਉਹ ਨੈਸ਼ਨਲ ਸੀਨ ਤੋਂ ਮਾਈਨਸ ਹੋ ਗਈਆਂ। ਕੋਈ ਪੁੱਛ ਪ੍ਰਤੀਤ ਨਹੀਂ। ਤੁਸੀਂ ਦੇਖ ਰਹੇ ਆ ਕਿਸ ਤਰ੍ਹਾਂ ਦੇ ਵਰਤਾਰੇ ਪੰਥ ਦੇ ਵਿੱਚ ਵਾਪਰ ਰਹੇ ਨੇ। ਜਦੋਂ ਆਪਾਂ ਨੂੰ ਅੱਜ ਸਮੁੱਚੀ ਇੱਕ ਵਾਰੀ ਦੁਬਾਰਾ ਸਿਰ ਜੋੜ ਕੇ ਇੱਕ ਆਪਣੀ ਦੁਬਾਰਾ ਉਸ ਸੁਪਨੇ ਨੂੰ ਜਿੰਦਾ ਰੱਖ ਕੇ 1849 ਵਾਲਿਆਂ ਨੂੰ ਇੱਕ ਤਰਤੀਬ ਬਣਨੀ ਚਾਹੀਦੀ ਸੀ। ਜਿਸ ਤਰ੍ਹਾਂ ਕੱਲ੍ਹ ਸਰਦਾਰ ਹਰਜਿੰਦਰ ਸਿੰਘ ਧਾਮੀ 'ਤੇ ਅਟੈਕ ਹੋਇਆ, ਬੀਇੰਗ SGPC ਪ੍ਰੈਜ਼ੀਡੈਂਟ, ਉਹ ਬੜਾ ਮੰਦਭਾਗਾ। ਉਹ ਆਪਣੀਆਂ ਫਰਸਟ੍ਰੇਸ਼ਨਸ ਸ਼ੋਅ ਕਰ ਰਿਹਾ ਕਿ ਜਿਹੜਾ ਇਹਨਾਂ ਨੇ ਕੁਫਰ ਤੋਲਿਆ, ਕਿ
ਕੁਫਰ ਤੋਂ ਵੀ ਹੌਲਾ ਅਮਾਨ ਹੋ ਗਿਆ, ਇਹ ਉਹਦੀ ਤਸਵੀਰ ਸੀ। ਪਰ ਇਹ ਚੀਜ਼ ਜਿਹੜੀ ਆ ਬੜੀ ਅਨਫਾਰਚੂਨੇਟ ਆ। ਇਹ ਚੀਜ਼ਾਂ ਜਿਹੜੀਆਂ ਸਾਡੀਆਂ ਅੰਦਰੂਨੀ ਤਰੇੜਾਂ ਨੇ, ਇਹ ਇੱਕ ਡਾਇਲੋਗ ਦੀ ਮੰਗ ਕਰਦੀਆਂ ਨੇ। ਡਾਇਲੋਗ ਦੇ ਵਿੱਚ ਇਹ ਅਹਿਸਾਸ ਕਰਨਾ ਪਊਗਾ ਕਿ ਜਿਹੜੀ ਇਹ ਮਾਨਮੱਤਾ ਇਤਿਹਾਸ ਦੱਸਦੇ ਆ, ਉਹ ਸਾਡੇ ਸੁਪਨਿਆਂ ਨੂੰ ਕੁਚਲ ਕੇ ਬਣਿਆ ਹੋਇਆ ਇਤਿਹਾਸ ਆ। ਗਿੱਲ ਸਾਹਿਬ, ਜਿਵੇਂ ਤੁਸੀਂ ਧਾਮੀ ਸਾਹਿਬ ਦੀ ਗੱਲ ਕਰੀਏ, ਧਾਮੀ ਸਾਹਿਬ ਦੇ ਉੱਪਰ ਅਟੈਕ ਹੋ ਜਾਣਾ, ਕੀ ਇਹ ਇਸ ਤਰ੍ਹਾਂ ਖੁੱਲ੍ਹੇਆਮ ਸ਼ਰੇਆਮ ਉਸ ਦੀ ਗੱਡੀ ਭੰਨ ਦੇਣੀ ਜਾਂ ਉਸ ਨੂੰ ਇੱਕ ਤਰ੍ਹਾਂ ਦੀ ਵਿਰੋਧਤਾ ਕਰਨੀ, ਇੱਕ ਸੰਸਥਾ ਦਾ ਜਿਹੜਾ ਪ੍ਰਧਾਨ ਜਿਹੜਾ ਅਸੀਂ ਮਾਣ ਨਾਲ ਕਹਿੰਦੇ ਰਹੇ ਕਿ ਅਕਾਲੀ ਦਲ ਸਾਡਾ ਇੱਕ ਨੁਮਾਇੰਦਾ ਜਮਾਤ ਹੈਗੀ, ਪਰ ਉਸ ਦੇ ਉੱਪਰ ਹੀ ਅਜਿਹੇ ਅਟੈਕ ਹੋ ਜਾਣੇ ਖੁੱਲ੍ਹੇਆਮ, ਕੀ ਉਸ ਦਾ ਕੋਈ ਜਿਹੜਾ ਫਾਇਦਾ ਗਾ ਉਹ ਹਿੰਦੂ ਰਾਸ਼ਟਰ ਨੂੰ ਹੋ ਰਿਹਾ, ਜਾਂ ਫਿਰ ਰਾਹੁਲ ਗਾਂਧੀ ਦੀ ਜਿਹੜੀ ਭਾਰਤ ਜੋੜੋ ਯਾਤਰਾ ਉਸ ਨੂੰ ਹੋ ਰਿਹਾ, ਜਾਂ ਫਿਰ ਕਿਸੇ ਪਾਸੇ ਹੋਰ ਲੈ ਕੇ ਜਾ ਰਿਹਾ? ਇਹ ਜਿਹੜੀ ਰਾਜਨੀਤੀ ਪਿਛਲੇ ਚਿਰ ਤੋਂ ਚਿੱਤਰ ਉੱਭਰ ਰਿਹਾ ਨਾ, ਜਿਹੜੀ ਰੈਡੀਕਲਾਈਜੇਸ਼ਨ ਯੂਥ ਦੀ ਸਾਹਮਣੇ ਆ ਰਹੀ ਹੈ, ਖਾਸ ਕਰਕੇ ਸਿੱਖ ਯੂਥ ਦੀ, ਅਤੇ ਹੇਟ ਸਪੀਚਿਸ ਦਾ ਕਲਚਰ ਪੰਜਾਬ 'ਚ ਵੱਧ ਰਿਹਾ, ਉਹ ਇੱਕ ਗਿਣੀ ਮਿਥੀ RSS ਅਤੇ BJP ਦੀ ਰਾਜਨੀਤੀ ਆ। ਕਈ ਵਾਰ ਸਟੇਟ ਐਨਮੀਜ਼ ਕ੍ਰੀਏਟ ਕਰਦੀ ਆ। ਇਹਨਾਂ ਨੇ ਇੱਦਾਂ ਦੀ ਸਿਚੁਏਸ਼ਨ 80 ਤੋਂ ਲੈ ਕੇ 84 ਤੱਕ ਬੁਣੀ। ਉਸ ਤੋਂ ਬਾਅਦ ਇੰਡੀਅਨ ਆਰਮੀ ਦਾ ਅਟੈਕ ਕਰਾਇਆ। ਸਾਡੀਆਂ ਕੀ ਸਿੰਪਲ ਮੰਗਾਂ ਸੀ ਨਾ, ਕੱਲੀਆਂ ਸਿੱਖਾਂ ਦੀਆਂ ਮੰਗਾਂ ਤਾਂ ਹੈ ਨਹੀਂ ਸੀ, ਪੰਜਾਬ ਦੀਆਂ ਮੰਗਾਂ ਸੀ। ਪਾਣੀ ਕੋਈ ਇਕੱਲਾ ਸਾਡੇ ਸਿੱਖ ਕੌਮ ਦਾ ਤਾਂ ਨਹੀਂ।
कुछ कल्ले बंदे न्यूयॉर्क च बैठे ने कि वो साडा भविख तय करनगे, ਜਾਂ ਬਰੈਂਪਟਨ ਦੇ ਗੁਰਦੁਆਰੇ ਕੈਨੇਡਾ ਦੇ ਸਾਡਾ ਭਵਿੱਖ ਤੈਅ ਕਰਨਗੇ। ਮੈਂ ਅਮਰੀਕਾ ਛੱਡ ਕੇ ਆਇਆ, ਅਗੇਂਸਟ ਆਲ ਆਡਸ ਮੈਂ ਇੱਥੇ ਆਇਆ। ਇਹ ਚੀਜ਼ ਸਮਝਣੀ ਚਾਹੀਦੀ ਹੈ। ਮੈਂ ਨਹੀਂ ਚਾਹੁੰਦਾ ਕਿ ਸਾਡੇ ਜਿਹੜੇ ਉਸ ਟਾਈਮ ਦੇ ਕਦਮ ਸੀ ਉਹ ਸਾਡੇ ਚੱਕਣੇ ਬਣਦੇ ਸੀ। ਜੇ ਅਸੀਂ ਹੱਥ ਨਾ ਪਾਉਂਦੇ, ਹਾਂ ਠੀਕ ਆ ਸਾਡੇ ਕੋਲ ਹਥਿਆਰਾਂ ਦੀ ਕਮੀ ਸੀ, ਜੇ ਸਾਡੇ ਕੋਲ ਹੋਰ ਮਾਰੂ ਹਥਿਆਰ ਹੁੰਦੇ ਤਾਂ ਅਸੀਂ ਇਹਨਾਂ ਦੇ ਉੱਤੇ ਤੱਕ ਵੀ ਹੱਥ ਪਾਉਣਾ ਸੀ। ਉਹ ਤਾਂ ਪਾਉਣਾ ਸੀ, ਸਾਡੀ ਵਿਰਾਸਤ ਆ, ਸਾਡੀ ਸਿੱਖ ਕੌਮ ਦਾ ਗੁਰੂ ਸਾਹਿਬ ਦੇ ਫਰਮਾਨ ਨੇ ਕਿ ਪਹਿਲੇ ਅਸੀਂ ਕਿਸੇ 'ਤੇ ਵਾਰ ਕਰਦੇ ਨਹੀਂ, ਪਰ ਜੇ ਕੋਈ ਸਾਡੇ ਗੁਰੂ ਘਰਾਂ 'ਚ ਵੜਿਆ ਹੋਊਗਾ
ਤਾਂ ਫਿਰ ਅਸੀਂ ਮੁੜਦਾ ਠੋਕਵਾਂ ਜਵਾਬ ਦੇਵਾਂਗੇ, ਅਤੇ ਉਹ ਅਸੀਂ ਦਿੱਤਾ ਵੀ ਹੈ ਜਿੰਨੇ ਕੁ ਜੋਗੇ ਸੀ। ਗਿੱਲ ਸਾਹਿਬ, ਕੀ ਲੱਗਦਾ ਵੀ ਸਿੱਖ ਕੌਮ ਗੁਲਾਮ ਆ? ਜਿਹੜੀਆਂ ਸਟੇਜਾਂ ਦੇ ਉੱਪਰੋਂ ਸਟੇਟਮੈਂਟਾਂ ਦਿੱਤੀਆਂ ਜਾਂਦੀਆਂ ਨੇ ਕਿ ਸਿੱਖ ਗੁਲਾਮ ਨੇ, ਸਿੱਖਾਂ ਨੂੰ ਰਾਜ ਚਾਹੀਦਾ, ਵੱਡੇ ਵੱਡੇ ਜਿਵੇਂ ਤੁਸੀਂ ਵੀ ਨਾਅਰਿਆਂ ਦੀ ਗੱਲ ਕਰੀਏ, ਨਾਅਰੇ ਮਾਰੇ ਜਾਂਦੇ ਨੇ, ਨੌਜਵਾਨਾਂ ਨੂੰ ਇੱਕ ਉਸ ਮੋੜ ਵੱਲ ਮੋੜ ਦਿੱਤਾ ਜਾਂਦਾ। ਕਈ ਭਾਸ਼ਣਾਂ ਦੇ ਵਿੱਚ ਇਹ ਵੀ ਕਿਹਾ ਜਾਂਦਾ ਕਿ ਦੁਨਿਆਵੀ ਪੜ੍ਹਾਈ ਦੀ ਕੋਈ ਇੰਨੀ ਜ਼ਿਆਦਾ ਲੋੜ ਨਹੀਂ ਹੈਗੀ। ਮੇਰੇ ਕੋਲ ਨਾ ਹੁਣੇ ਮੈਂ ਕੱਲ੍ਹ ਹੀ ਮੰਗਾਈ ਹੈ, ਸ਼ੋਕਾ ਮੋਦੀ ਦੀ ਨਵੀਂ ਕਿਤਾਬ ਆਈ ਹੈ, ਇੰਡੀਆ ਇਜ਼ ਬ੍ਰੋਕਨ, ਪੀਪਲ ਬਿਟਰੇਡ 1947 ਟੂ ਟੂਡੇ। ਉਹਨੇ ਬੜੀ ਡਿਟੇਲਡ ਕਿਤਾਬ ਲਿਖੀ, ਮੈਂ ਪਹਿਲੇ ਵੀ ਇਹਦੇ ਬਾਰੇ ਬੋਲਿਆ। ਉਹਨੇ ਪਿਕਚਰ ਦਸਾਈ ਹੈ ਵੀ ਕਿਸ ਤਰ੍ਹਾਂ ਜਿਹੜੀਆਂ ਪਾਲਿਸੀ ਸੀਗੀਆਂ। ਹੁਣੇ ਰਾਹੁਲ ਗਾਂਧੀ ਥੋੜ੍ਹਾ ਚਿਰ ਪਹਿਲੇ ਇੰਡੀਅਨ ਪਾਰਲੀਮੈਂਟ 'ਚ ਬੋਲਿਆ ਕਿ ਇੰਡੀਆ ਇਜ਼ ਅ ਯੂਨੀਅਨ ਆਫ ਸਟੇਟਸ, ਸੂਬਿਆਂ ਕਰਕੇ ਦੇਸ਼ ਆ, ਦੇਸ਼ ਕਰਕੇ ਸੂਬੇ ਨਹੀਂ। ਪਰ ਹੁਣ ਜਿਹੜਾ ਉੱਥੇ ਨਿਜ਼ਾਮ ਆ, ਜਾਂ ਇਸ ਤੋਂ ਪਹਿਲੇ ਕਾਂਗਰਸ ਦਾ ਨਿਜ਼ਾਮ ਸੀ, ਇਹਨਾਂ ਨੇ ਜਿਹੜੀ ਹੁਣ ਰਾਹੁਲ ਗਾਂਧੀ ਗੱਲ ਕਰ ਰਿਹਾ, ਇਹਨਾਂ ਨੇ ਉਹ ਚੀਜ਼ ਨੂੰ ਸਮਝਿਆ ਨਹੀਂ। ਸਿੱਖ ਕੀ ਚਾਹੁੰਦੇ ਸੀ? ਖੁਦ ਮੁਖਤਿਆਰੀ, ਕਿ ਸਾਡੀ ਸੈਲਫ ਗਵਰਨੈਂਸ ਹੋਵੇ, ਜਿਹੜਾ ਕਿ ਅਕੋਰਡਿੰਗ ਟੂ ਬਾਬਾ ਖੜਕ ਸਿੰਘ, ਮਾਸਟਰ ਤਾਰਾ ਸਿੰਘ, ਇਹ ਕਹਿੰਦੇ ਨੇ ਕਿ ਸਾਡੇ ਨਾਲ ਵਾਅਦੇ ਕੀਤੇ ਸੀ। ਵਾਅਦੇ ਕੀ ਕੀਤੇ ਸੀ? ਕਿ ਇਹਨਾਂ ਨੂੰ ਗੁਰਦੁਆਰਿਆਂ ਦੀ ਜਿੱਤ ਨੂੰ ਉਹਨਾਂ ਨੇ ਆਜ਼ਾਦੀ ਦੀ ਜਿੱਤ 'ਚ ਬਦਲਤਾ, ਤਾਂ ਕਿ ਇਹ ਆਪਣੇ ਸੁਪਨਿਆਂ ਤੋਂ ਬਿਖਰ ਜਾਣ। ਜਿਹੜੀ ਗੱਲ ਹੈਗੀ ਗੁਲਾਮੀ ਦੀ, ਗੁਲਾਮੀ ਬੜਾ ਸਬਜੈਕਟਿਵ ਟਰਮ ਆ। ਉਹਦੀਆਂ ਰੈਮੀਫਿਕੇਸ਼ਨ ਦੇਖਣ ਲਈ ਆਪਾਂ ਨੂੰ ਇਤਿਹਾਸ ਫਰੋਲਣਾ ਪੈਣਾ ਵੀ ਐਕਚੁਅਲ ਗੁਲਾਮ ਹੁੰਦੇ ਕੀ। ਗੁਲਾਮੀ ਪੁੱਛਣੀ ਆ ਤਾਂ ਰੈੱਡ ਇੰਡੀਅਨਸ ਨੂੰ ਪੁੱਛੋ, ਗੁਲਾਮੀ ਪੁੱਛਣੀ ਆ ਅਫਰੀਕਨ ਅਮੈਰੀਕਨਸ ਨੂੰ ਪੁੱਛੋ, ਗੁਲਾਮੀ ਪੁੱਛਣੀ ਆ ਨੇਟਿਵ ਕਨੇਡੀਅਨਸ ਨੂੰ ਪੁੱਛੋ। ਹੁਣ ਤੁਸੀਂ ਦੇਖਿਆ ਹੋਣਾ ਕਿ ਪੋਪ ਫਰਾਂਸਿਸ ਜਾ ਕੇ ਕੈਨੇਡਾ 'ਚ 150 ਸਾਲ ਪੁਰਾਣੀ ਜੋ ਉੱਥੇ ਜੈਨੋਸਾਈਡ ਹੋਇਆ ਬੱਚਿਆਂ ਦੇ ਨਾਲ, ਜਿਹੜੇ ਕਿ ਨੇਟਿਵ ਇੰਡੀਅਨਸ ਦੇ ਬੱਚੇ ਸੀ, ਉਹ ਮਾफ़ੀ ਮੰਗ ਕੇ ਆਇਆ ਨਾ। ਬਿਲਕੁਲ, ਮੇਰਾ ਖਿਆਲ ਇਹ ਮਾफ़ੀ ਬਾਰੇ ਰਾਹੁਲ ਗਾਂਧੀ ਹੁਣਾਂ ਨੂੰ ਵੀ ਪੜ੍ਹ ਲੈਣਾ ਚਾਹੀਦਾ ਕਿ ਅਹਿਸਾਸ ਕੀ ਹੁੰਦੇ ਨੇ। ਉਹ ਹੱਥ ਜੋੜ ਕੇ ਨਿਮ ਕੇ ਉਹਨਾਂ 'ਚ ਰਹਿ ਕੇ ਉਹਨਾਂ ਦੀ ਪੀੜ ਸਮਝ ਕੇ ਫਿਰ ਉਹਨੂੰ ਬਿਆਨ ਕਰਕੇ ਆਇਆ ਕਿ ਸਾਡੇ ਚਰਚ ਤੋਂ ਗਲਤੀਆਂ ਹੋਈਆਂ ਨੇ। ਕਿਉਂਕਿ ਚਰਚ ਜਿਹੜੀ ਆਈ ਆ ਹੋਂਦ 'ਚ, ਇਹਨੇ ਬਹੁਤ ਵੱਡੀਆਂ ਵਾਰਸ ਦੇ ਨਾਲ ਇਹ ਰਿਲੇਟਡ ਰਹੇ। ਸਾਰਾ ਯੂਰਪ ਮਤਲਬ ਕਿ ਵਾਈਕਿੰਗਸ ਵਾਂਗੂ ਲੜਾਈਆਂ 'ਚ ਉਲਝਿਆ ਰਿਹਾ। ਅਲਟੀਮੇਟਲੀ 1800 'ਚੋਂ ਆ ਕੇ ਫਿਰ ਪੀਸ ਉੱਭਰਨ ਲੱਗੀ ਸੀ ਜਦੋਂ ਜਮਹੂਰੀਅਤ ਆਈ ਸੀ। ਕੋਈ ਵੀ ਆਪਾਂ ਅਹਿਸਾਸ ਕਰਦੇ ਹਾਂ, ਉਹਦਾ ਇਤਿਹਾਸ ਮੇਰਾ ਤਾਂ ਸਿਰਫ ਇੰਨਾ ਕਹਿਣਾ, ਮੇਰਾ ਕਿਸੇ ਇੰਡੀਵਿਜੂਅਲ ਨਾਲ ਕੋਈ ਲੈਣਾ ਦੇਣਾ ਨਹੀਂ ਨਾ। ਮੈਂ ਤਾਂ ਚਾਹੁੰਦਾ ਕਿ ਸਾਡੇ ਸਿੱਖ ਨੌਜਵਾਨ ਤਰੱਕੀ ਕਰਨ, ਚੰਗੀ ਐਜੂਕੇਸ਼ਨ ਲੈਣ, ਆਪਣੇ ਆਪ ਨੂੰ ਪਹਿਲੇ ਐਜੂਕੇਟ ਕਰਨ, ਫਿਰ ਉਹ ਐਜੂਕੇਸ਼ਨ ਨਾਲ ਸਮਾਜ 'ਚ ਵਿਪਰਨ। ਇਕੱਲੀ ਫਾਰਮਲ ਐਜੂਕੇਸ਼ਨ, ਡਿਗਰੀਆਂ ਦੀ ਐਜੂਕੇਸ਼ਨ ਡਜ਼ਨਟ ਮੀਨ ਏ ਥਿੰਗ। ਬਿਯੋਂਡ ਦੈਟ ਤੁਸੀਂ ਕੀ ਐਕਵਾਇਰ ਕਰਦੇ ਆ, ਔਨ ਯਰ ਪਾਥ ਟੂ ਐਕਵਾਇਰ ਨੌਲੇਜ, ਦੈਟਸ ਵਟ ਮੈਟਰਸ। ਜੀ ਗਿੱਲ ਸਾਹਿਬ, ਜਿਵੇਂ ਹੁਣ ਪਾਣੀਆਂ ਦੀ ਗੱਲ ਚੱਲੀ, ਤੁਸੀਂ ਮੋਰਚਿਆਂ ਦੀ ਗੱਲ ਕਰੀ ਆ, ਹੈ ਨਾ, ਵੀ ਅਕਾਲੀ ਦਲ ਨੇ ਬੜੇ ਜਿਹੜਾ ਕਿ ਸੰਘਰਸ਼ ਲੜਿਆ। ਅਕਾਲੀ ਦਲ ਅੱਜ ਨਿਗਰਦਾ ਨਜ਼ਰ ਆ ਰਿਹਾ, ਨਿਗਾਰ ਵੱਲ ਨੂੰ ਜਾ ਰਿਹਾ, ਪਤਤ ਹੋ ਰਿਹਾ ਅਕਾਲੀ ਦਲ ਦਾ। ਪਰ ਅਕਾਲੀ ਦਲ ਦੇ ਜਿਹੜੇ ਮੋਰਚੇ ਸੀ, ਪਾਣੀਆਂ ਦੀ ਗੱਲ ਫੇਰ ਚੱਲ ਰਹੀ ਆ। ਹੁਣ ਇੱਕ ਵਾਰ ਫੇਰ ਪਾਣੀਆਂ ਦੀ ਜਿਹੜੀ ਕਿ ਰਾਜਨੀਤੀ ਹੋ ਰਹੀ ਆ। ਰਾਜਸਥਾਨ ਕਨਾਲ ਦੇ ਉੱਪਰ ਬੜਾ ਵੱਡਾ ਜਿਹੜਾ ਕਿ ਮੋਰਚਾ ਲਗਾਉਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਜਿਹੜੇ ਪਾਣੀਆਂ ਬਾਰੇ ਹੁਣ ਜਿਵੇਂ ਰਾਜੇਵਾਲ ਸਾਹਿਬ ਮੈਨੂੰ ਮਿਲਣ ਵੀ ਆਏ ਸੀ ਪਿੱਛੇ ਜੇ ਕੁਛ ਦਿਨ ਹੋਏ। ਪਾਣੀਆਂ ਦਾ ਬੜਾ ਸੰਜੀਦਗੀ ਵਾਲਾ ਸੀਰੀਅਸ ਇਸ਼ੂ ਆ ਹੁਣ, ਕਿਉਂਕਿ ਓਵਰ ਦਾ ਈਅਰਸ ਇੰਨਾ ਉਲਝਾ ਲਿਆ ਸਿਆਸਤ ਨੇ ਕਿ ਹੁਣ ਚਾਹ ਕੇ ਵੀ ਆਪਾਂ ਜਿਸ ਤਰ੍ਹਾਂ ਚਾਹਵਾਂਗੇ ਪੰਜਾਬ ਦੇ ਹੱਕ, ਉਵੇਂ ਆਪਾਂ ਨੂੰ ਮਿਲਣੇ ਨਹੀਂ। ਮੈਨੂੰ ਬਹੁਤ ਡਾਊਟ ਆ ਕਿ ਸੁਪਰੀਮ ਕੋਰਟ ਸਾਡੇ ਖਿਲਾਫ ਰੂਲਿੰਗ ਕਰੂਗਾ। ਐਕਸਕਿਊਜ਼ ਮੀ। ਕਿਉਂਕਿ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਪੋਲਿਸੀ ਆ, ਉਹ ਹੈਗੀ ਨੈਸ਼ਨਲਾਈਜੇਸ਼ਨ ਆਫ ਰਿਵਰਸ। ਉਹਦੇ 'ਤੇ ਉਹ ਫੋਲੋ ਵੀ ਅਪ ਵੀ ਕਰ ਰਹੇ ਆ, ਜਿਸ ਤਰ੍ਹਾਂ ਡੈਮ ਸੇਫਟੀ ਐਕਟ ਆਇਆ। ਪਰ ਇਹ ਸਾਡੀ ਅਨਫੋਰਚੂਨੇਟ ਆ ਕਿ ਉਸ ਟਾਈਮ 'ਤੇ
ਯੂਨੀਅਨ ਕੈਬਨਿਟ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਵੀ ਮੌਜੂਦ ਸੀ। ਇਹਨਾਂ ਨੇ ਕੋਈ ਡਿਸੈਂਟਿੰਗ ਨੋਟ ਨਹੀਂ ਲਿਖਿਆ, ਜੇ ਕੋਈ ਹੈਗਾ ਤਾਂ ਦੱਸਣ। ਫਿਰ ਭਾਖੜਾ ਬਿਆਸ ਮੈਨੇਜਮੈਂਟ ਤੇ ਉਹਨਾਂ ਨੇ ਟੋਟਲ ਪੰਜਾਬ ਦੀ ਜਿਹੜੀ ਹਿੱਸੇਦਾਰੀ ਖਤਮ ਕਰਤੀ। ਹੁਣ ਭਾਵੇਂ ਕੱਲ੍ਹ ਚੀਫ ਮਿਨਿਸਟਰ ਭਗਵੰਤ ਮਾਨ ਨੇ ਕੋਈ ਇਹਨਾਂ ਨੇ ਨਵਾਂ ਕੋਈ ਬਣਾਇਆ ਹੈਗਾ ਕੋਈ ਕੈਡਰ ਕਿ ਇਹਦੇ ਰਾਹੀਂ ਅਸੀਂ 1000 ਕਿ ਕਿੰਨੀਆਂ ਪੋਸਟਾਂ BBME 'ਚ ਜਿਹੜਾ ਮੇਨ ਸਟਾਫ ਆ ਥੱਲੇ ਵਾਲਾ ਉਹ ਭਰਾਂਗੇ। ਮੈਨੂੰ ਨਹੀਂ ਪਤਾ ਕਿ ਜਿਸ ਤਰ੍ਹਾਂ ਦਾ ਹੁਣ ਹੋਮ ਮਿਨਿਸਟਰ ਨੇ ਐਲਾਨ ਕੀਤਾ ਸੀ ਚੰਡੀਗੜ੍ਹ 'ਚ ਅਪ੍ਰੈਲ 'ਚ, ਉਹਦੇ ਰਾਹੀਂ ਤਾਂ ਇਹ ਸਾਫ਼ ਸੀਗਾ ਕਿ ਜਿਹੜਾ BBME ਦੇ ਵਿੱਚ ਪੰਜਾਬ ਦੀ ਕੋਈ ਖੁਦ ਮੁਖਤਿਆਰੀ ਸੀ ਉਹ ਟੋਟਲੀ ਵਾਈਪ ਆਊਟ ਕਰਤੀ। ਇਹ ਜਿਹੜੇ ਮਸਲੇ ਨੇ ਇਹ ਉਲਝੇ ਨੇ ਕਿਉਂਕਿ ਜਿਹੜੀ ਸਿਆਸਤ ਪੰਜਾਬ 'ਚ ਰਹੀ ਉਹਨਾਂ ਦੇ ਇੰਟਰਸਟ ਪੰਜਾਬ ਪੱਖੀ ਨਹੀਂ ਸੀ। ਜੀ SYL ਦੀ ਕਾਫੀ ਚਰਚਾ ਹੁੰਦੀ ਰਹਿੰਦੀ ਆ। SYL ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਮੌਜੂਦਾ ਨੇ ਉਹ ਵੀ ਕਹਿੰਦੇ ਰਹਿੰਦੇ ਨੇ ਕਿ ਸਾਡੇ ਕੋਲ ਇੱਕ ਤੌਂਕਾ ਪਾਣੀ ਦਾ ਨਹੀਂ ਹੈਗਾ। ਅਤੇ ਉਸ ਤੋਂ ਪਹਿਲਾਂ ਅਜਿਹੇ ਗੀਤ ਵੀ ਆਉਂਦੇ ਨੇ SYL ਦੇ ਉੱਪਰ। ਸਿੱਧੂ ਮੂਸੇਵਾਲੇ ਦਾ ਗੀਤ ਆਉਂਦਾ, ਉਸ ਨੂੰ ਬੇਸ਼ੱਕ ਗੋਲੀਆਂ ਮਾਰਤੀਆਂ। ਤੁਸੀਂ ਵੀ ਇੱਕ ਸਟੇਟਮੈਂਟ ਦਿੱਤੀ ਸੀ ਕਿ ਬਾਹਰੋਂ ਭਈਏ ਆ ਕੇ ਸਾਨੂੰ ਮਾਰ ਗਏ ਜਾਂ ਬਾਹਰਲੇ ਲੋਕ ਸਾਡੇ ਸਰਦਾਰਾਂ ਨੂੰ ਕਿਵੇਂ ਟਾਰਗੇਟ ਕਰਕੇ, ਅਜਿਹੀਆਂ ਸਟੇਟਮੈਂਟਾਂ ਤੁਹਾਡੀਆਂ ਵੀ ਆਉਂਦੀਆਂ ਰਹੀਆਂ ਨੇ। ਪਰ SYL ਦਾ ਬੜਾ ਵੱਡਾ ਜਿਹੜਾ ਕਿ ਵਾਦ ਵਿਵਾਦ ਵੋਟਾਂ ਵੇਲੇ ਇਲੈਕਸ਼ਨਾਂ ਵੇਲੇ ਹੀ ਆ ਕੇ ਖੜਾ ਹੋ ਜਾਂਦਾ। ਇਹ ਮੁੱਦੇ ਉਠਾਏ ਜਾਂਦੇ ਆ, ਕਦੀ ਸੁਲਝਾਏ ਨਹੀਂ ਜਾਂਦੇ। ਹੋਤਾ ਹੈ ਤਮਾਸ਼ਾ ਸਭੇ ਰੋਜ਼ ਹਮਾਰੇ ਆਗੇ, ਨਹੀਂ ਇੱਕ ਤਮਾਸ਼ਾ ਰਾਜਨੀਤੀ ਇੱਕ ਤਮਾਸ਼ਾ ਬਣ ਗਈ, ਜਿਹਦੀ ਇੱਕ ਤਾਜ਼ਾ ਐਗਜ਼ਾਮਪਲ ਆਪਾਂ ਕੱਲ੍ਹ ਮਨਪ੍ਰੀਤ ਬਾਦਲ ਦੇ ਰਾਹੀਂ ਦੇਖੀ ਆ ਕਿ ਜਿਨ੍ਹਾਂ ਦੀਆਂ ਕੋਈ ਲੋਇਲਟੀਜ਼ ਨੇ, ਉਹਨਾਂ ਦਾ ਕੋਈ ਕਿਸੇ ਤਰ੍ਹਾਂ ਦੀ ਕੋਈ ਉਹਨਾਂ ਦੀ ਆਈਡੀਓਲੋਜੀ ਨਹੀਂ, ਕਿਸੇ ਪ੍ਰਤੀ ਉਹਨਾਂ ਦੀ ਵਚਨਬੱਧਤਾ ਨਹੀਂ, ਸਿਰਫ ਸੈਲਫ ਇੰਟਰਸਟ। ਇਸ ਕਰਕੇ ਆਪਣੇ ਮੁੱਦੇ ਉਲਝੇ ਆ। ਉਹ ਹੁਣ ਇਸ ਹੱਦ ਤੱਕ ਉਲਝ ਗਏ ਕਿ ਇੱਦਾਂ ਦੀਆਂ ਗੰਢਾਂ ਲਾਈਆਂ ਨੇ ਹੱਥਾਂ ਨਾਲ ਕਿ ਹੁਣ ਆਪਣੇ ਤੋਂ ਦੰਦਾਂ ਨਾਲ ਵੀ ਨਹੀਂ ਖੁੱਲ੍ਹਣੀਆਂ। ਇਹ ਮੇਰਾ ਵਰਡ ਯਾਦ ਰੱਖਿਓ ਜੀ। ਗਿੱਲ ਸਾਹਿਬ, ਜਿਵੇਂ ਅਸੀਂ ਚੱਲਦੇ ਰਹਿੰਦੇ ਹਾਂ, ਲੋਕਾਂ ਦੇ ਵਿੱਚ ਵਿਚਰਦੇ ਹਾਂ, ਇੱਕ ਬੜਾ ਵੱਡਾ ਜਿਹੜਾ ਕਿ ਪੰਜਾਬ ਦਾ ਇਹ ਵੀ ਦਿਖਾਂਤ ਰਿਹਾ ਕਿ ਪੰਜਾਬ ਨੂੰ ਨੌਜਵਾਨੀ ਛੱਡ ਕੇ ਭੱਜ ਰਹੀ ਆ, ਭਈਆਵਾਦ ਪੰਜਾਬ ਦੇ ਵਿੱਚ ਆ ਕੇ ਰਾਜ ਕਰਨ ਨੂੰ ਫਿਰਦਾ ਗਾ। ਮੇਰਾ ਖਿਆਲ ਸ਼ਬਦਾਵਲੀ ਆਪਾਂ ਨੂੰ ਬਦਲਣੀ ਚਾਹੀਦੀ ਆ। ਠੀਕ ਆ, ਪ੍ਰਵਾਸੀ ਮਜ਼ਦੂਰ ਆਉਂਦਾ ਦੂਜੀਆਂ ਸਟੇਟਸ 'ਚੋਂ ਆਉਂਦਾ, ਉਹਨਾਂ ਨੂੰ ਕੋਈ ਐਂ ਟਰਮੀਨੋਲੋਜੀ ਨਾ ਦਿਓ। ਇਹ ਡੀਗ੍ਰੈਟੋਰੀ ਡਿਸਕ੍ਰਿਮੀਨੇਟੋਰੀ ਲੈਂਗੁਏਜਸ ਨੇ। ਆਈ ਥਿੰਕ ਵੀ ਹੈਵ ਟੂ ਕਰੈਕਟ ਦੈਟ। ਇਸੇ ਤਰ੍ਹਾਂ ਆਪਣਾ ਕਿੰਨਾ ਯੂਥ ਵੈਸਟਰਨ ਵਰਲਡ 'ਚ ਆ, ਫਿਰ ਕੀ ਉੱਥੇ ਉਹਨਾਂ ਨੂੰ ਕੀ ਕਹਿਣਗੇ? ਇਹ ਜਿਹੜਾ ਪ੍ਰਵਾਸ ਆ ਇਹ ਕੁਦਰਤੀ ਫਨੋਮਨਾ, ਇਹ ਅੱਜ ਦਾ ਨਹੀਂ ਚੱਲਿਆ, ਇਹ 1800 ਤੋਂ ਪਹਿਲੇ ਦਾ ਵੀ ਚੱਲਿਆ। ਕਿਹਨੇ ਜਾ ਕੇ ਕੈਰਬੀਅਨ ਵਸਾਇਆ? ਉੱਥੇ ਸ਼ੂਗਰ ਪਲਾਂਟੇਸ਼ਨ 'ਤੇ ਕੌਣ ਗਏ ਪਹਿਲੇ? ਬ੍ਰਿਟਿਸ਼ ਇੰਡੀਅਨਸ ਨੂੰ ਲੈ ਕੇ ਗਏ। ਅੱਡ ਅੱਡ ਤੁਸੀਂ ਫੀਜੀ ਦੇਖ ਲਓ, ਸੁਰੇਨਾਮ ਦੇਖ ਲਓ, ਮਾਲਦੀਵਸ ਦੇਖ ਲਓ, ਮੌਰੀਸ਼ੀਅਸ ਦੇਖ ਲਓ। ਇੱਥੇ ਕਿਹਨਾਂ ਨੇ ਵਸਾਏ ਨੇ ਬੰਦੇ? ਬ੍ਰਿਟਿਸ਼ ਨੇ ਵਸਾਏ ਨਾ। ਇਸੇ ਤਰ੍ਹਾਂ ਆਪਣੇ ਬੰਦੇ ਕੈਨੇਡਾ 'ਚ ਗਏ ਨੇ ਪਹਿਲੇ ਸਾਲਾਂ 'ਚ, ਇੰਗਲੈਂਡ ਗਏ ਨੇ। ਇਹ ਪ੍ਰਵਾਸ ਤਾਂ ਇੱਕ ਨੈਚੁਰਲ ਫਨੋਮਨਾ। ਪਾਪੂਲੇਸ਼ਨ ਨੇ ਜਾਣਾ, ਦੂਜਿਆਂ ਨੇ ਡੈਮੋਗ੍ਰਾਫਿਕ ਫਿਗਰਸ ਚੇਂਜ ਕਰਨੀਆਂ ਨੇ। ਆਪਣੇ ਜਿਸ ਤਰ੍ਹਾਂ ਦਾ ਖੇਤੀ ਦਾ ਇੱਥੇ ਮਾਡਲ ਬੁਣਿਆ ਗਿਆ, ਉਹਦੇ ਵਿੱਚ ਆਪਾਂ ਨੂੰ ਲੇਬਰ ਦੀ ਲੋੜ ਸੀ। ਆਪਣੀ ਲੇਬਰ ਜਿਹੜੀ ਸੀਗੀ ਮਤਲਬ ਕਿ ਸਮਹਾਓ ਉਹ ਡਿਗਨਿਟੀ ਆਫ ਲੇਬਰ ਤੋਂ ਕਤਰਾਉਣ ਲੱਗ ਗਈ। ਉਹਨਾਂ ਨੇ ਡਿਗਨਿਟੀ ਆਫ ਲੇਬਰ ਸਮਝਿਆ ਨਹੀਂ। ਬਾਹਰ ਜਾ ਕੇ ਉਹ ਭਾਵੇਂ ਕਿੰਨੇ ਵੀ ਉਹੀ ਕੰਮ ਕਰਨ, ਜਿਹੜੇ ਕੰਮ ਉਹਨਾਂ ਨੂੰ ਇੱਥੇ ਕਰਨੇ ਪੈਣ, ਉਹਨੂੰ ਉਹ ਸਮਾਜ ਦੇ ਪੱਖ ਤੋਂ ਨੀਵੇਂ ਮੰਨੇ ਜਾਂਦੇ ਆ। ਇਹ ਡਿਗਨਿਟੀ ਆਫ ਲੇਬਰ ਆਪਾਂ ਨੂੰ ਸਕੂਲਸ ਦੇ ਵਿੱਚ ਪੜ੍ਹਾਈ ਨਹੀਂ ਜਾਂਦੀ। ਮੈਂ ਜਦੋਂ ਅਮਰੀਕਾ 'ਚ ਗਿਆ, ਮੇਰਾ ਪਰਪਸ ਸਿਰਫ ਅਤੇ ਸਿਰਫ ਇਹ ਸੀ ਕਿ ਲਰਨ ਦਾ ਸਿਵਿਕ ਸੈਂਸ, ਕਿ ਜੇ ਅਸੀਂ ਇੱਥੇ ਆ ਕੇ ਪੰਜਾਬ 'ਚ ਆਪਣੀ ਖੁਦ ਮੁਖਤਿਆਰੀ ਬਣਾਉਣੀ ਆ ਤਾਂ ਸਾਨੂੰ ਪਹਿਲੇ ਉਹ ਪ੍ਰਕਿਰਿਆ ਨੂੰ ਸਿੱਖਣਾ ਪਊਗਾ। ਮੈਂ ਉਹਨਾਂ ਸਾਰਿਆਂ 'ਚੋਂ ਜ਼ਿਆਦਾ ਪੜ੍ਹਿਆ ਲਿਖਿਆ ਸੀ, ਮੇਰੇ ਜ਼ਿਆਦਾ ਕੰਟੈਕਟ ਸੀ, ਸਾਰਿਆਂ ਦੀ ਸਲਾਹ ਨਾਲ ਮੈਂ ਬਾਹਰ ਗਿਆ। ਇਹ ਨਹੀਂ ਕਿ ਮੈਂ ਸੰਘਰਸ਼ ਛੱਡ ਕੇ ਭੱਜ ਗਿਆ ਸੀ। ਇਹ ਮੇਰੇ ਨਾਲ ਦੇ ਕਈ ਜਿਉਂਦੇ ਨੇ ਜੀ।
ਉੱਥੇ ਜਾ ਕੇ ਜਦੋਂ ਮੈਂ ਸਮਝਿਆ, ਦੇਖਿਆ, ਫਿਰ ਪਤਾ ਲੱਗਿਆ ਕਿ ਵੈਲਿਊ ਕੀ ਆ ਸਿਵਿਕ ਸੈਂਸ ਦੀ। ਮੈਂ ਭਾਵੇਂ ਚੰਗੀਆਂ ਯੂਨੀਵਰਸਿਟੀ 'ਚੋਂ ਪੜ੍ਹਿਆ ਸੀ, MSc ਕੀਤੀ ਹੋਈ ਸੀ, PhD ਮੈਂ ਆਪਣੀ ਅਮਰੀਕਨ ਯੂਨੀਵਰਸਿਟੀ ਛੱਡੀ, ਪਰ ਉੱਥੇ ਜਾ ਕੇ ਮੈਂ ਵੇ ਆਫ ਜਿਹੜਾ ਐਜੂਕੇਸ਼ਨ ਸੀਗਾ ਬੱਚਿਆਂ ਦਾ, ਉਹ ਬੜਾ ਹੀ ਡਿਫਰੈਂਟ ਸੀ। ਇੱਕ ਹੋਲਿਸਟਿਕ ਅਪਰੋਚ ਸੀ, ਬੱਚਿਆਂ ਨੂੰ ਆਲੇ ਦੁਆਲੇ ਦੇ ਨਾਲ ਜਾਣੂ ਕਰਾਇਆ ਜਾਂਦਾ, ਉਹਨਾਂ ਦੀਆਂ ਸੋਸ਼ਲ ਕੀ ਰਿਸਪੌਂਸਿਬਿਲਿਟੀਜ਼ ਨੇ, ਕੀ ਇਸ਼ੂਜ਼ ਨੇ ਤੁਹਾਡੇ ਪ੍ਰਵੇਲਿੰਗ। ਇਹ ਨਹੀਂ ਕਿ ਉਹ ਸਮਾਜ 'ਚ ਗਿਰਾਵਟਾਂ ਨਹੀਂ ਹੈਗੀਆਂ, ਆਪਣੇ ਨਾਲੋਂ ਵੀ ਡੂੰਘੀਆਂ ਨੇ। ਮੈਂ ਹੁਣ ਪੜ੍ਹ ਰਿਹਾ ਸੀ, ਇੱਕ ਮੈਕਸੀਕਨ ਡੌਨ ਆ, ਐਲ ਕੈਪੋ ਨਾਂ ਦਾ, ਬਹੁਤ ਮਸ਼ਹੂਰ, ਦੁਨੀਆ ਦਾ ਨਾਮੀ ਡਰੱਗ ਕਿੰਗ ਮੰਨਿਆ ਜਾਂਦਾ। ਉਹਨੂੰ 6 ਸਾਲ ਪਹਿਲੇ, ਮੇਰੇ ਖਿਆਲ 7 ਸਾਲ ਪਹਿਲੇ ਮੈਕਸੀਕੋ 'ਚੋਂ US ਐਕਸਟ੍ਰਾਡਾਈਟ ਕਰਕੇ ਲਿਆਇਆ ਸੀ। ਉਹਦਾ ਹੁਣ ਮੁੰਡਾ ਵੀ ਫੜਿਆ ਪਿੱਛੇ ਜੇ। ਮੈਕਸੀਕੋ ਦੇ ਵਿੱਚ ਬਹੁਤ ਵੱਡਾ ਡਰੱਗ ਕਲਚਰ ਆ, ਇੱਕ ਰੂਟ ਆ ਡਰੱਗ ਦਾ US ਦੇ ਵਿੱਚ। ਉਹਨੇ ਹੁਣ ਚਿੱਠੀ ਲਿਖੀ ਆ ਮੈਕਸੀਕਨ ਆਪਣੇ ਪ੍ਰੈਜ਼ੀਡੈਂਟ ਨੂੰ, ਥਰੂ ਹਿਜ਼ ਅਟਰਨੀ। ਉਹਨੂੰ 6 ਸਾਲ ਹੋ ਗਏ ਕੈਦ ਹੋਏ ਨੂੰ। ਉਹ ਕਹਿੰਦਾ ਮੈਂ ਧੁੱਪ ਤੋਂ ਤਰਸ ਗਿਆ, ਨੈਚੁਰਲ ਲਾਈਟ ਤੋਂ ਤਰਸ ਗਿਆ, ਮੈਂ ਸਾਈਕੋਲੋਜੀਕਲੀ ਮੇਰੀ ਬ੍ਰੇਕ ਡਾਊਨ ਹੋ ਰਹੀ ਆ, ਤੁਸੀਂ ਇੰਟਰਵੀਨ ਕਰੋ, ਬਿਕੋਜ਼ ਆਈ ਐਮ ਮੈਕਸੀਕਨ ਸਿਟੀਜ਼ਨ। ਗੌਰਮੈਂਟ ਨੇ ਮਨਾ ਕਰਤਾ। ਮੈਂ ਤੁਹਾਨੂੰ ਇਹ ਦੱਸਦਾ, ਜਿੱਥੇ ਉਹ 6 ਸਾਲ ਕਹਿੰਦਾ ਨਾ, ਮੈਂ 10.5 ਸਾਲ ਕੱਟਿਆ। ਗਿੱਲ ਸਾਹਿਬ, ਜਦੋਂ ਉਹ ਗੱਲਾਂ ਯਾਦ ਆਉਂਦੀਆਂ ਨੇ, ਜਿਵੇਂ ਤੁਸੀਂ ਕਿਹਾ ਕਿ 10.5 ਸਾਲ ਕੱਟੇ ਆ, ਤੁਹਾਡੀ ਜ਼ਿੰਦਗੀ ਨੂੰ ਲੈ ਕੇ ਵੀ ਅਸੀਂ ਥੋੜ੍ਹੀ ਬਹੁਤੀ ਗੱਲਬਾਤ ਤੁਹਾਡੇ ਨਾਲ ਕਰਾਂਗੇ। ਮਨ 'ਤੇ ਬੜਾ ਕੁਛ ਬੀਤਦਾ ਹੋਣਾ ਉਹ ਗੱਲਾਂ ਨੂੰ ਯਾਦ ਕਰਕੇ, ਕਈ ਵਾਰ ਇਕੱਲੇ ਬੈਠੇ ਹੁੰਦੇ ਹੋ, ਸੋਚਦੇ ਹੋਵੋਗੇ। ਨਹੀਂ, ਮੈਨੂੰ ਗਿਲਾ ਕੋਈ ਨਾ, ਮੈਨੂੰ ਕੋਈ ਸ਼ਿਕਵਾ ਨਾ, ਮੈਂ ਕਦੀ ਇਸ ਪੱਖ 'ਤੇ ਸੋਚਿਆ। ਮੈਨੂੰ ਮਾਣ, ਮੈਨੂੰ ਗੁਰੂ ਮਹਾਰਾਜ ਤੇ ਗੁਰੂ ਗ੍ਰੰਥ ਸਾਹਿਬ 'ਤੇ ਮਾਣ ਆ ਕਿ ਜੇ ਇਹ ਸਮਾਂ ਆਇਆ ਤਾਂ ਉਹਨਾਂ ਨੇ ਸਾਡੀ ਲਾਜ ਰੱਖੀ। ਜਿਵੇਂ ਅੱਜ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ, ਬੰਦੀ ਸਿੰਘਾਂ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ, ਇੱਕ ਵੱਡਾ ਮੋਰਚਾ ਲੱਗ ਗਿਆ। ਪੰਜਾਬ ਦੀ ਰਾਜਨੀਤੀ ਜਾਂ ਇੰਡੀਆ ਦੀ ਰਾਜਨੀਤੀ ਸਿੱਖਾਂ ਨਾਲ ਵਾਕਈ ਵਿਤਕਰਾ ਕਰ ਰਹੀ ਆ? ਇਹਦੇ 'ਚ ਤਾਂ ਕੋਈ ਡਾਊਟ ਨਹੀਂ, ਪਰ ਹੁਣ ਕੌਮੀ ਇਨਸਾਫ ਮੋਰਚੇ ਵਾਲੇ ਮੈਨੂੰ ਕਿੰਨੀ ਵਾਰ ਕਹਿ ਚੁੱਕੇ ਹੁਣ, ਮੈਂ ਤਾਂ ਨਹੀਂ ਜਾ ਰਿਹਾ ਕਿ ਤੁਹਾਡੀ ਕਲੈਰਿਟੀ ਨਹੀਂ ਆ। ਆਪਾਂ ਪਿਛਲੇ 30 ਸਾਲਾਂ 40 ਸਾਲਾਂ ਤੋਂ ਕਿੰਨੇ ਮੋਰਚੇ ਲਾਏ ਪੰਜਾਬੀ ਸੂਬੇ ਤੋਂ ਬਾਅਦ, ਪੰਜਾਬੀ ਸੂਬਾ ਵੀ ਅਧੂਰਾ ਰਹਿ ਗਿਆ। ਕਦੀ ਆਪਾਂ ਕਿਉਂ ਨਹੀਂ ਕਿਸੇ ਮਕਾਮ 'ਤੇ ਪਹੁੰਚ ਸਕੇ? ਉਹਦੇ ਵਿੱਚ ਕਿਤੇ ਤਾਂ ਘਾਟ ਹੋਊਗੀ ਨਾ। ਇੰਨਾ ਕੁਛ ਆਪਾਂ ਗਵਾਉਂਦੇ ਹਾਂ। ਹੁਣ ਇਹਨਾਂ ਦਾ ਬੰਦੀ ਸਿੰਘਾਂ ਦਾ ਮਾਮਲਾ ਜ਼ਿਆਦਾ ਉੱਠ ਰਿਹਾ, ਚਾਹੇ ਭੁੱਲਰ ਦਾ ਜਾਂ ਜਿਹਦਾ ਵੀ ਆ। ਇਹ ਮਾਮਲਾ ਮੈਂ ਕਿਹਾ ਸੀ ਵੀ ਲੀਗਲੀ ਵਿਚਾਰੋ। ਹੁਣੇ ਥੋੜ੍ਹੇ ਦਿਨ ਪਹਿਲੇ ਸੁਪਰੀਮ ਕੋਰਟ ਦੇ ਵਿੱਚ ਕਿਸੇ ਦੀ ਹੀਅਰਿੰਗ ਲੱਗੀ ਸੀ, ਉਹਦੇ ਵਿੱਚ ਸੁਪਰੀਮ ਕੋਰਟ ਨੇ ਬੜੀ ਸਟਰੋਂਗ ਟਿੱਪਣੀ ਦਿੱਤੀ ਕਿ ਬੇਲ ਦੇਣੀ ਚਾਹੀਦੀ ਹੈ ਜੇ ਕੋਈ ਵੀ ਕਿਸੇ ਤਰ੍ਹਾਂ ਦਾ ਹੀ ਲੌਂਗ ਇਨਕਾਰਸਰੇਸ਼ਨ ਹੋਈ ਹੈ। ਜੇ ਹੁਣ ਜਿਵੇਂ ਆਪਾਂ ਦੱਸ ਰਹੇ ਹਾਂ ਕਿ 30 ਸਾਲ ਹੋ ਗਏ, ਆਪਾਂ ਲੀਗਲ ਪੱਖ ਕਿਉਂ ਨਹੀਂ ਅਪਣਾ ਰਹੇ? ਇੱਕ ਵਾਰ ਟਰਾਈ ਤਾਂ ਕਰੀਏ। ਇੱਕ ਵਾਰ ਸੁਪਰੀਮ ਕੋਰਟ ਜਿਵੇਂ ਹੁਣ ਉਹ ਸੈਂਸਿਟਿਵ ਲੱਗ ਰਹੀ ਆ, ਪ੍ਰੋ ਪੀਪਲ ਲੱਗ ਰਹੀ ਆ, ਕਿੰਨੀਆਂ ਗੌਰਮੈਂਟ ਦੇ ਅਗੇਂਸਟ ਪਟੀਸ਼ਨਸ ਪੈਂਡਿੰਗ ਨੇ, ਕਈਆਂ 'ਚ ਉਹ ਲੋਕ ਪੱਕੀ ਹੋ ਰਹੀਆਂ ਨੇ। ਆਪਾਂ ਦੇਖਦੇ ਹਾਂ ਹਲਦਵਾਨੀ ਦੇ ਵਿੱਚ ਲੋਕਾਂ ਨੂੰ ਉਜਾੜਨ ਲੱਗੇ ਸੀ ਉੱਤਰਾਖੰਡ 'ਚ, ਪਿਛਲੇ 10 ਦਿਨਾਂ ਦੀ ਗੱਲ। ਉੱਥੋਂ ਦੀ ਉੱਤਰਾਖੰਡ ਹਾਈ ਕੋਰਟ ਨੇ ਇੰਟਰਵੀਨ ਕਰਨ ਤੋਂ ਨਾ ਕਰਤਾ, ਉਹ ਸੁਪਰੀਮ ਕੋਰਟ ਆ ਗਏ। ਗਰੀਬ ਬੰਦੇ ਸੀ, ਕੋਈ ਖੜ ਗਿਆ ਉਹਨਾਂ ਨਾਲ। ਸੁਪਰੀਮ ਕੋਰਟ ਨੇ ਆਰਡਰ ਕਰਤੇ ਵੀ ਇਹਨਾਂ ਨੂੰ ਉਜਾੜ ਨਹੀਂ ਸਕਦੇ, ਇਹ 50 ਸਾਲਾਂ ਤੋਂ ਇੱਥੇ ਬੈਠੇ ਆ। ਇਹ ਚੀਜ਼ ਆਪਣੇ ਲਤੀਫ ਪੂਰੇ ਕਿਉਂ ਨਹੀਂ ਹੋਈ? ਉਹ ਜਿਹੜਾ ਆਰਡਰ ਆ ਸੁਪਰੀਮ ਕੋਰਟ ਦਾ, ਉਹ ਰੈਟਰੋਐਕਟਿਵਲੀ ਸਾਰਿਆਂ 'ਤੇ ਲਾਗੂ ਕਿਉਂ ਨਹੀਂ ਹੋ ਰਿਹਾ? ਇਸੇ ਤਰ੍ਹਾਂ ਆਪਣੇ ਮਸਲੇ ਨੇ, ਆਪਾਂ ਲੀਗਲ ਪੱਖ ਕਿਉਂ ਨਹੀਂ ਅਪਣਾ ਰਹੇ? ਇਹ ਬੜਾ ਬੈਫਲਿੰਗ ਆ।
ਜਿਵੇਂ ਤੁਸੀਂ ਲਤੀਫਪੁਰੇ ਦੀ ਗੱਲ ਕਰੀਏ, ਇਹ ਸਵਾਲ ਤੁਹਾਡੇ ਨਾਲ ਕਰਨਾ ਸੀ ਸਾਂਝਾ, ਤੁਸੀਂ ਆਪ ਹੀ ਗੱਲ ਛੇੜ ਰਹੀ ਆ। ਲਤੀਫਪੁਰੇ ਦੇ ਵਿੱਚ ਜਿਹੜੇ ਇੱਥੋਂ 40-50 ਕਿਲੋਮੀਟਰ ਦੀ ਦੂਰੀ 'ਤੇ ਹੋਣਾ ਲਤੀਫਪੁਰਾ ਜਿੱਥੇ ਆਪਾਂ ਬੈਠੇ ਹਾਂ, ਪਰ ਉੱਥੋਂ ਦੇ ਲੋਕਾਂ ਨੂੰ ਬੇਘਰ ਕਰ ਦਿੱਤਾ ਗਿਆ ਕਿ ਜਿਹੜੀ ਸਰਕਾਰ ਸੀ ਉਹ ਬਦਲਾਅ ਦੀ ਗੱਲ ਕਰਦੀ ਸੀ। ਅਜਿਹੇ ਬਦਲਾਅ ਦੀ ਵੀ ਗੱਲ ਕਰਦੀ ਰਹੀ ਹੈ ਸਰਕਾਰ ਸੱਤਾ 'ਚ ਆਉਣ ਤੋਂ ਪਹਿਲਾਂ? ਇਹ ਜਿਹੜੀ ਸਰਕਾਰ ਆਈ ਹੈ ਨਾ, ਇਹ ਇਕੱਲੀ ਆਪ ਦੀ ਨਹੀਂ ਆਈ, ਇਹ ਲੋਕਾਂ ਦਾ ਜਿਹੜਾ ਰਵਾਇਤੀ ਪਾਰਟੀਆਂ ਦਾ ਸਾਡੇ ਨਾਲ ਫਰੇਬ ਕੀਤਾ ਗਿਆ, ਉਹਦੇ ਤੋਂ ਅੱਕੇ ਲੋਕਾਂ ਨੇ ਅੱਖਾਂ ਮੀਚ ਕੇ ਮੋਹਰ ਲਾਤੀ। ਪਰ ਜਿੱਦਾਂ ਦਾ ਇਹਨਾਂ ਨੂੰ ਫਤਵਾ ਦਿੱਤਾ, ਤੁਸੀਂ ਜੀਰੇ ਦਾ ਮਸਲਾ ਦੇਖ ਲਓ, ਕੀ ਉੱਥੋਂ ਦਾ MLA ਕਿਉਂ ਨਹੀਂ ਭਗਵੰਤ ਮਾਨ ਚੀਫ ਮਿਨਿਸਟਰ ਕੋਲੇ ਪਹਿਲੇ ਇਸ਼ੂ ਉਠਾ ਸਕਿਆ? ਹੁਣੇ ਹੈਪਾਹੈਜ਼ਰਡਲੀ ਇਹਨਾਂ ਨੇ ਡਿਸੀਜ਼ਨ ਕੀਤਾ ਜ਼ੀਰਾ ਫੈਕਟਰੀ ਬੰਦ ਕਰਨ ਦਾ। ਮੇਰੀ ਉਹ ਮੋਰਚੇ ਵਾਲਿਆਂ ਨਾਲ ਮੈਂ ਗਿਆ ਵੀ ਹਾਂ, ਉੱਥੇ ਮੇਰੀ ਗੱਲ ਹੋਈ ਜਿੱਦਣ ਫੈਸਲਾ ਲਿਆ ਚੀਫ, ਮੈਂ ਕਿਹਾ ਵੀ ਮੋਰਚਾ ਨਾ ਚੱਕਿਓ, ਇਹ ਸਾਰੀ ਹਵਾਈ ਗੱਲਾਂ ਨੇ, ਹਜੇ ਇਹਦੀਆਂ ਲੀਗਲ ਰੈਮੀਫਿਕੇਸ਼ਨਸ ਨੇ। ਹਾਈ ਕੋਰਟ ਦੇ ਵਿੱਚ ਪ੍ਰੋਸੀਡਿੰਗਸ ਚੱਲ ਰਹੀਆਂ ਨੇ, ਹਾਈ ਕੋਰਟ ਦੀ ਟੀਮ ਉੱਥੇ ਗਈ ਆ, ਜਸਟਿਸ ਨਹਿਰੂ ਦੇ ਥੱਲੇ ਕਿ ਕਿਹਦੇ, ਉਹਨਾਂ ਨੇ ਰਿਪੋਰਟ ਆਪਣੀ ਹਾਈ ਕੋਰਟ ਨੂੰ ਦੇਣੀ ਆ, ਦੈਨ ਹਾਈ ਕੋਰਟ ਹੈਜ਼ ਟੂ ਡਿਸਾਈਡ। ਉਹੀ ਹਾਈ ਕੋਰਟ ਵੱਲੋਂ ਜਦੋਂ 20 ਕਰੋੜ ਦਾ ਇਹਨਾਂ ਖਿਲਾਫ ਆਇਆ ਡੈਮੇਜਿਸ ਦਾ, ਉਦੋਂ ਫਿਰ ਪੰਜਾਬ ਗੌਰਮੈਂਟ ਨੇ ਕਿਉਂ ਨਹੀਂ ਡਬਲ ਬੈਂਚ ਕੋਲੇ ਗਏ, ਕਿਉਂ ਭਰਿਆ? ਸੋ ਇਹ ਜਿਹੜੀ ਗੌਰਮੈਂਟ ਆ, ਇਹ ਟੋਟਲੀ ਮਤਲਬ ਕਿ ਲੋਕਾਂ ਤੋਂ ਟੁੱਟੀ ਹੋਈ ਆ। ਇਹ ਸਿਰਫ ਤੇ ਸਿਰਫ ਆਨਸਰੇਬਲ ਹੈਗੀ ਆ ਟੂ ਕੇਜਰੀਵਾਲ, ਜਿਹੜਾ ਕਿ ਆਪਣੇ ਆਪ ਨੂੰ ਸੁਪਰੀਮੋ ਕਹਾਉਣਾ ਪਸੰਦ ਕਰਦਾ। ਡੈਮੋਕ੍ਰੇਸੀ ਦੇ ਵਿੱਚ ਇੱਕ ਆਟੋਕ੍ਰੈਟਿਕ ਜਿਹੜਾ ਪਰਸਨੈਲਿਟੀਜ਼ ਨੇ, ਐਕਸਟ੍ਰੀਮ ਇੰਡੀਵਿਜੂਅਲਿਜ਼ਮ ਦੀ ਜਿਹੜੀ ਪੋਲਿਟਿਕਸ ਆ, ਦੈਟ ਇਜ਼ ਵਟ ਇਜ਼, ਜਿਹਦੇ ਕਰਕੇ ਸ਼ੋਕਾ ਮੋਦੀ ਉਹਨਾਂ ਨੂੰ ਲਿਖਣਾ ਪੈ ਰਿਹਾ ਆਪਣੀ ਕਿਤਾਬ 'ਚ ਕਿ ਇੰਡੀਆ ਇਜ਼ ਬ੍ਰੋਕਨ। ਜੀ ਗਿੱਲ ਸਾਹਿਬ, ਥੋੜ੍ਹੀ ਜਿਹੀ ਸਿੱਖ ਰਾਜਨੀਤੀ ਵੱਲ ਨੂੰ ਜੇ ਆਪਾਂ ਝਾਤ ਮਾਰੀ ਤਾਂ ਸਿੱਖ ਰਾਜਨੀਤੀ ਕਿੱਥੇ ਜੇ ਖੜੀ ਦੇਖਦੇ ਹੋ? ਕਿਉਂਕਿ ਸਿੱਖਾਂ ਦੇ ਕੋਲ ਕਿਹਾ ਜਾਂਦਾ ਕਿ ਇਲੈਕਸ਼ਨ ਦੇ ਨਾਲ ਨਹੀਂ ਚੁਣੇ ਜਾਂਦੇ, ਸਿਲੈਕਸ਼ਨ ਹੁੰਦੀ ਆ ਸਿੱਖਾਂ ਦੇ ਵਿੱਚ। ਉਹ ਕੀ ਸਿਲੈਕਸ਼ਨ ਵਾਲੀ ਨੀਤੀ ਭੁੱਲ ਗਏ ਆ ਸਿੱਖ? ਨਹੀਂ, ਜਿਹੜੀ ਸਿਆਸਤ ਬੁਣੀ ਗਈ ਨਾ, ਜਿਸ ਤਰ੍ਹਾਂ ਆਪਾਂ ਰਾਜੀਵ ਲਾਂਗੋਵਾਲ ਅਕੋਰਡ ਲੈ ਲਓ, ਇਸੇ ਤਰ੍ਹਾਂ ਉਹਦੇ 1 ਸਾਲ ਬਾਅਦ ਮੀਜ਼ੋਰਾਮ ਅਕੋਰਡ ਹੁੰਦਾ। ਆਪਾਂ ਦੇਖਦੇ ਹਾਂ ਕਿ ਸਰਦਾਰ ਕਰਪੂਰ ਸਿੰਘ ਜਿਹੜੇ ਨੈਸ਼ਨਲ ਪ੍ਰੋਫੈਸਰ ਸੀ ਸਿੱਖੀਜ਼ਮ ਦਾ, ਉਹਨਾਂ ਨੂੰ ਦਰਕਿਨਾਰ ਕਰਕੇ ਇੱਕ ਸੰਤ ਫਤਿਹ ਸਿੰਘ ਦੇ ਡਰਾਈਵਰ ਨੂੰ ਟਿਕਟ ਦਿੱਤੀ ਜਾਂਦੀ ਆ ਮੈਂਬਰ ਪਾਰਲੀਮੈਂਟ ਲਈ। ਇਹ ਜਿਹੜੀ ਸੰਤਾਂ ਫਕੀਰਾਂ ਦੀ ਇਹਨਾਂ ਨੇ ਜਿਹੜੇ ਸੋ ਕਾਲਡ ਨੇ, ਨਹੀਂ, ਇਹਨਾਂ ਨੂੰ ਪੁਰਾਣੇ ਸੰਤਾਂ ਨਾਲ ਨਾ ਰਲਾਓ, ਨਾ ਸੰਤ ਜਰਨੈਲ ਸਿੰਘ ਪਿੰਡਾਂ ਵਾਲੇ ਦੀ ਸ਼ਖਸੀਅਤ ਨਾਲ ਰਲਾਓ। ਇਹਨਾਂ ਨੇ ਫੋਕੀਆਂ ਸਿਆਸਤਾਂ ਘਟੀਆਂ ਨੇ। ਤੁਸੀਂ ਲਾਂਗੋਵਾਲ ਅਕੋਰਡ ਦੇਖ ਲਓ, ਸਾਰੇ 42 ਦੇ 42 ਮੁੱਦੇ ਸਾਡੇ ਵੇਚਦੇ। ਤੇ ਇਹਨੂੰ ਮੈਂਡੇਟ ਕਿਹਨੇ ਦਿੱਤਾ ਸੀ? ਜੇ ਸਮਝੌਤਾ ਕਰਨਾ ਸੀ, ਪਹਿਲੇ ਇਲੈਕਸ਼ਨ ਮੰਗਦੇ ਪੰਜਾਬ 'ਚ, ਸਿੱਖਾਂ ਤੋਂ ਮੈਂਡੇਟ ਲੈਂਦੇ। ਇਸ ਗੱਲ 'ਤੇ ਵੀ ਆਪਾਂ ਨੂੰ ਸਮਝੌਤੇ ਦੀ ਕਹਿ ਰਹੇ ਆ, ਕਿਹੜੀਆਂ ਗੱਲਾਂ 'ਤੇ ਸਮਝੌਤਾ ਹੋਊਗਾ? ਉਦੋਂ ਬਾਅਦ ਕਿਸਮਤੀ ਆ ਕਿ ਜਿਹੜੀ ਉਦੋਂ ਧਿਰ ਦੂਜੀ ਉੱਭਰੀ ਸੀ ਯੂਨਾਈਟਿਡ ਅਕਾਲੀ ਦਲ, ਲੈਡ ਬਾਏ ਬਾਬਾ ਜੋਗਿੰਦਰ ਸਿੰਘ, ਫਾਦਰ ਆਫ ਸੰਤ ਜਰਨੈਲ ਸਿੰਘ ਪਿੰਡਾਲਾ ਸ਼ਹੀਦ, ਉਹਨਾਂ ਨੇ ਬਾਇਕਾਟ ਕਰਤਾ। ਕੀ ਆਪਾਂ ਜੇ ਲੋਕਾਂ ਲਈ ਲੜ ਰਹੇ ਹਾਂ, ਆਪਾਂ ਲੋਕਾਂ ਤੋਂ ਫਤਵਾ ਲੈਣ ਤੋਂ ਸਦਾ ਡਰਦੇ ਰਹੇ ਹਾਂ। ਇਹ 92 'ਚ ਵੀ ਹੋਇਆ। ਜੇ 89 'ਚ ਫਤਵਾ ਦਿੱਤਾ ਤਾਂ ਆਪਾਂ ਸ਼ਬਦਾਂ ਦੀ ਬਜਾਏ ਕਿਰਪਾਨਾਂ 'ਚ ਫਸ ਗਏ। ਅੱਜ ਸ਼ਬਦਾਂ ਦਾ ਯੁੱਗ ਆ। ਆਪਾਂ ਹਮੇਸ਼ਾ ਸ਼ਬਦ ਦੇ ਗਿਆਨ ਤੋਂ ਪਾਸਾ ਵੱਟਿਆ, ਤਾਂ ਹੀ ਸਰਦਾਰ ਕਪੂਰ ਸਿੰਘ ਨੂੰ ਛੱਡ ਕੇ ਆਪਾਂ ਇੱਕ ਕਿਸੇ ਦਾ ਡਰਾਈਵਰ ਜਾਂ ਲਾਂਘਰੀ ਚੁਣ ਲਿਆ। ਜਿਹੜੀਆਂ ਸਰਦਾਰ ਕਪੂਰ ਸਿੰਘ ਦੀਆਂ ਸਪੀਚਿਸ ਨੇ ਪਾਰਲੀਮੈਂਟ ਵਿੱਚ, ਜਦੋਂ ਮੈਂਬਰ ਪਾਰਲੀਮੈਂਟ, ਕਦੀ ਪੜ੍ਹੀਆਂ? ਕਿ ਕਿਸ ਹੁਣ ਜਿੰਨੇ ਭਾਵੇਂ ਸਿਮਰਨਜੀਤ ਮਾਨ ਆ, ਕੋਈ ਸਪੀਚ ਕੋਟ ਕਰ ਦਿਓ। ਜਿਵੇਂ ਕਿਰਪਾਨਾਂ ਦੀ ਗੱਲ ਕਰੀ ਆ, ਪਰ ਜਦੋਂ 6 ਜੂਨ ਨੂੰ ਅੱਜ ਵੀ ਉੱਥੇ ਦਿਹਾੜਾ ਮਨਾਇਆ ਜਾਂਦਾ ਕਿ ਸਾਡੇ ਅਕਾਲ ਤਖਤ ਦੇ ਉੱਪਰ ਫੌਜ ਚੜ੍ਹ ਕੇ ਆਈ ਸੀ, ਉੱਥੇ ਅੱਜ ਵੀ ਕਿਰਪਾਨਾਂ ਚੱਲਦੀਆਂ ਦੇਖੀਆਂ ਨੇ ਕਈ ਵਾਰ। ਕੀ ਸਿੱਖਾਂ ਦੀਆਂ ਪੱਗਾਂ ਲਾਉਣ ਦੇ ਵਿੱਚ ਮਾਣ ਮਹਿਸੂਸ ਕਰਦੇ ਨੇ ਕਿ ਅਸੀਂ ਉਹਦੀ ਪੱਗ ਲਾਤੀ ਅਤੇ ਉਹਨੂੰ ਥੱਲੇ ਦਿਖਾਤਾ? ਅਜਿਹਾ ਉਹਨਾਂ ਦੀ ਫਿਤਰਤ ਬਣ ਗਈ ਹੈ। ਇਹ ਲੋਕ ਨਾ ਸਮਝੇ ਨਹੀਂ ਵੀ
ਜਿਹੜੀ ਬਗਾਵਤ ਆ ਨਾ, ਇਹ ਜਸਵੰਤ ਕਮਲ ਦਾ ਲਿਖਿਆ ਹੋਇਆ। ਉਨਾ ਚਿਰ ਜਨਮ ਨਹੀਂ ਲੈਂਦੀ ਜਦ ਜ਼ਬਰ ਰੂਹ ਦੀਆਂ ਪੀੜਾਂ ਨਹੀਂ ਬਣ ਜਾਂਦਾ। ਇਹਨਾਂ ਦੇ ਜਿਹੜੇ ਪ੍ਰਗਟਾਵੇ ਨੇ ਨਾ, ਇਹ ਮੇਅਰ ਫਰਸਟ੍ਰੇਸ਼ਨਸ ਨੇ। ਮੈਂ ਦੇਖ ਰਿਹਾ ਵੀ ਪਿਛਲੇ ਸਾਲ ਨਾਗਾਲੈਂਡ ਦੇ ਵਿੱਚ ਇੱਕ ਨਾ, ਉਹਦੇ ਨਾਰਥ ਈਸਟ ਦੇ ਵਿੱਚ ਇੱਕ ਈਸਟਰਨ ਨਾਗਾਲੈਂਡ 'ਚ, ਉੱਥੇ ਮਿਲਟਰੀ ਦੀ ਟੁਕੜੀ ਵੱਲੋਂ 14 ਕਿ 15 ਬੰਦੇ ਮਾਰੇ ਗਏ ਸੀ, ਕੁਛ ਫੌਜੀ ਵੀ ਮਾਰੇ ਗਏ ਸੀ। ਉਹਨਾਂ ਨੇ ਸਿਵਲੀਅਨਸ 'ਤੇ ਕੁਛ ਮਿਲੀਟੈਂਟ ਜਾਂ ਰੈਬਲ ਸਮਝ ਕੇ ਅਟੈਕ ਕਰਤਾ। ਉਹਦਾ ਬੜਾ ਵਾਈਡ ਸਪਰੈਡ ਉੱਥੇ ਪ੍ਰੋਟੈਸਟ ਹੋਏ ਸੀ। ਉਹਨਾਂ ਨੇ, ਕਿਉਂਕਿ ਆਰਮੀ ਨੂੰ ਚੈਲੰਜ ਨਹੀਂ ਕੀਤਾ ਜਾਂਦਾ ਕੋਰਟਾਂ 'ਚ, ਕਿਉਂਕਿ ਉੱਥੇ ਆਫਸਾ ਲੱਗੀ ਹੋਈ ਆ, ਉਹਨਾਂ ਨੂੰ ਪ੍ਰੋਟੈਕਸ਼ਨ ਆ ਉਸ ਕਾਨੂੰਨ ਥੱਲੇ। ਆਫਸਾ ਪੰਜਾਬ 'ਚ ਵੀ ਲੱਗੀ ਹੋਈ ਆ, ਜਿਹਦੇ ਰਾਹੀਂ ਹੈ ਕਿ ਆਰਮੀ ਕਿਸੇ ਦੇ ਘਰ 'ਚ ਵੜ ਕੇ ਕਿਸੇ ਨੂੰ ਫੜ ਸਕਦੀ, ਜੋ ਮਰਜ਼ੀ ਕਰ ਸਕਦੇ। ਇਹ ਆਪਣੇ 'ਤੇ ਵੀ ਲਾਗੂ ਨੇ ਅਜੇ ਤੱਕ। ਕਦੇ ਤੋੜਨ ਦੀ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ। ਇੰਨਾ ਚਿਰ ਅਕਾਲੀ ਦਲ ਦੀ ਸਰਕਾਰ ਰਹਿ ਗਈ ਕਿ ਜਿਹੜੇ ਪੁਰਾਣੇ ਡਰੈਕੋਨੀਅਨ ਲਾਅਸ ਨੇ ਉਹ ਵਿਡਰਾ ਹੋਣ। ਉਹਨਾਂ ਨੇ 1 ਸਾਲ ਬਾਅਦ, ਇਸ ਸਾਲ ਦਸੰਬਰ 4 ਕਿ 5 ਤਰੀਕ ਨੂੰ, ਉਸੇ ਦਿਨਾਂ 'ਚ ਸਾਰੇ ਉਸ ਈਸਟਰਨ ਹਿੱਸੇ 'ਚ 2 ਦਿਨ ਕਾਲੇ ਫਲੈਗ ਲਾਏ ਸੀ ਇਨ ਪ੍ਰੋਟੈਸਟ। ਆਪਾਂ ਕਦੀ ਦੇਖਿਆ ਵੀ ਸਿੱਖ ਕਾਰਨੇਜ ਵੇਲੇ ਸਿੱਖਾਂ ਦੇ ਘਰਾਂ 'ਤੇ ਕਾਲੇ ਫਲੈਗ ਲੱਗੇ ਹੋਣ ਜਾਂ ਕੋਈ ਪ੍ਰਗਟਾਵਾ ਹੋਇਆ ਹੋਵੇ? ਐਂ ਹੀ ਜੂਨ 6 ਨੂੰ ਦੇਖ ਲਓ, ਜੂਨ ਦਾ ਪਹਿਲਾ ਹਫਤਾ ਦੇਖ ਲਓ। ਆਪਣੇ ਲੋਕ ਤਾਂ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਵਾਲੇ ਦਿਨ ਵੀ ਵਿਆਹ ਕਰ ਰਹੇ ਹੁੰਦੇ ਆ। ਤੁਸੀਂ ਆਮ ਹੀ ਆਉਂਦਾ ਆਪਣੇ ਅੱਗੇ ਸਾਹਮਣੇ ਵਰਤਾਰਾ। ਇਹ ਹੈ ਕਿ ਆਪਣੀ ਮੋਰਲ ਡੀਗ੍ਰੈਡੇਸ਼ਨ ਹੋ ਗਈ। ਉਹ ਡੀਗ੍ਰੈਡੇਸ਼ਨ ਤੁਸੀਂ ਕਹੋ ਵੀ ਇਟ ਹੈਜ਼ ਬੀਨ ਓਰੀਐਂਟਡ ਔਰ ਇਟ ਇਜ਼ ਸੈਲਫ ਓਰੀਐਂਟੇਸ਼ਨ। ਜਾਂ ਆਪਾਂ ਸਵੈ ਗਿਰ ਗਏ ਜਾਂ ਆਪਾਂ ਨੂੰ ਗਿਰਾਇਆ ਗਿਆ। ਗਿੱਲ ਸਾਹਿਬ, ਜਥੇਦਾਰ ਅਕਾਲ ਤਖਤ ਸਾਹਿਬ ਦੇ ਜਿਹੜਾ, ਜੇਕਰ ਅਸੀਂ ਥੋੜ੍ਹਾ ਜਿਹਾ ਪੁਰਾਤਨ ਸਮਿਆਂ ਦੇ ਵਿੱਚ ਜਾਂਦੇ ਹਾਂ ਤਾਂ ਜਥੇਦਾਰ ਦਾ ਜਿਹੜਾ ਹੁਕਮਨਾਮਾ ਹੁੰਦਾ ਸੀ ਉਸ ਨੂੰ ਟਾਲਿਆ ਨਹੀਂ ਸੀ ਜਾਂਦਾ। ਪਰ ਅੱਜ ਜਿਹੜੇ ਹੁਕਮਨਾਮੇ ਨੇ ਉਹਨਾਂ ਨੂੰ ਇੱਕ ਤਮਾਸ਼ਾ ਬਣਾ ਲਿਆ ਗਿਆ ਕਿਤੇ ਨਾ ਕਿਤੇ ਜਾ ਕੇ। ਤੁਸੀਂ ਵੀ ਦੇਖਦੇ ਹੋਵੋਗੇ, ਆਮ ਜਿਹੜੇ ਹੁਕਮਨਾਮੇ ਜਾਰੀ ਤਾਂ ਹੋ ਜਾਂਦੇ ਨੇ ਪਰ ਉਹ ਲਾਗੂ ਨਹੀਂ ਹੁੰਦੇ। ਜਿਵੇਂ ਲੰਗਰਾਂ ਦੀ ਮਰਜ਼ਾਦਾ ਨੂੰ ਲੈ ਕੇ ਲਾ ਲਓ ਜਾਂ ਫਿਰ ਹੋਰ ਜਿਹੜੀਆਂ ਮਰਜ਼ਾਦਾਵਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਉਹਨਾਂ ਦੇ ਹੁਕਮਨਾਮੇ ਵੀ ਜਾਰੀ ਨਹੀਂ ਹੁੰਦੇ। ਕੀ ਜਥੇਦਾਰ ਸਾਹਿਬ ਨੂੰ ਇੰਨਾ ਹੀ ਥੱਲੇ ਰੱਖਿਆ ਗਿਆ ਲੋਕਾਂ ਦੇ ਵੱਲੋਂ ਜਾਂ ਸੰਗਤ ਦੇ ਵੱਲੋਂ? ਜਿਹੜੀ ਨਾ ਮੋਰਲ ਅਥਾਰਟੀ ਅਕਾਲ ਤਖਤ ਦੇ ਜਥੇਦਾਰ ਦੀ ਸੀ, ਉਹ 84 ਤੋਂ ਜਦੋਂ ਜਥੇਦਾਰ ਕਿਰਪਾਲ ਸਿੰਘ ਬੋਲਿਆ ਉਦੋਂ ਦਰਬਾਰ ਸਾਹਿਬ ਦੇ ਅਟੈਕ ਤੋਂ ਬਾਅਦ, ਉਦੋਂ ਤੋਂ ਲਗਾਤਾਰ ਡਿੱਗਦੀ ਆਈ ਹੈ। ਉਹ ਅਕਾਲ ਤਖਤ ਸਾਹਿਬ 'ਤੇ ਖੜ੍ਹ ਕੇ ਦੂਰਦਰਸ਼ਨ ਇੰਡੀਆ ਦੇ 'ਤੇ ਝੂਠ ਬੋਲਿਆ ਸੀ। ਉਸ ਤੋਂ ਬਾਅਦ ਉਹ 'ਤੇ ਅਟੈਕ ਵੀ ਹੋਇਆ, ਉਹ ਕੁਦਰਤੀ ਬਚ ਗਿਆ। ਇੱਕ ਵੀ ਕਿਸੇ ਸਿੱਖ ਦੀ ਦੁਕਾਨ ਬੰਦ ਨਹੀਂ ਸੀ ਹੋਈ ਵੀ ਸਾਡੇ ਜਥੇਦਾਰ 'ਤੇ ਅਟੈਕ ਹੋ ਗਿਆ। ਇਹ ਪਹਿਲਾ ਅਟੈਕ ਹੋਇਆ ਸੀਗਾ ਜਦੋਂ ਦੁਬਾਰਾ ਮੂਵਮੈਂਟ ਉੱਠੀ ਆ 84 ਤੋਂ ਬਾਅਦ, ਅਤੇ ਸੜਕ 'ਤੇ ਪਬਲਿਕ GT ਰੋਡ 'ਤੇ ਹੋਇਆ ਸੀ। ਉਹ ਸਿਰਫ ਇੱਕ ਸਿੰਬੋਲਿਕ ਹਿੱਟ ਕੀਤੀ ਸੀ ਕਿ ਇਹ ਆਪਣੀ ਪਛਾਣ ਸਿੱਖਾਂ 'ਚੋਂ ਗੁਆ ਚੁੱਕੇ ਆ। ਇਹ ਅਕਾਲੀ ਫੂਲਾ ਸਿੰਘ ਨਹੀਂ ਗੇ। ਜਦੋਂ ਸੋਨਾ ਚੜ੍ਹਾਉਣਾ ਸੀ ਨਾ ਦਰਬਾਰ ਸਾਹਿਬ 'ਤੇ ਸੋਨਾ ਹੈ ਨਹੀਂ ਸੀ ਮਹਾਰਾਜਾ ਰਣਜੀਤ ਸਿੰਘ ਕੋਲੇ, ਅਤੇ ਅਕਾਲੀ ਫੂਲਾ ਸਿੰਘ ਨੇ ਕਿਹਾ ਵੀ ਪੁਰਾਣੀ ਇਹ ਆਪਣੇ ਮਨਸ਼ਾ ਚੱਲੀ ਆਉਂਦੀ ਆ ਕਿ ਆਪਾਂ ਸਜਾਉਣਾ। ਹੁਣ ਉਦੋਂ ਮੁਲਤਾਨ ਦੀ ਜੰਗ ਵਿੱਚ ਉਲਝੇ ਹੋਏ ਸੀ ਮਹਾਰਾਜਾ ਰਣਜੀਤ ਸਿੰਘ ਜੀ, ਅਤੇ ਉਹ ਆਪਣੀ ਬਿਰਥਾ ਲੈ ਕੇ ਅਕਾਲੀ ਫੂਲਾ ਸਿੰਘ ਕੋਲੇ ਆਏ। ਉਦੋਂ ਉਹ ਜਥੇਦਾਰ ਹੁੰਦੇ ਸੀ ਕਿ ਆਪ ਫੌਜ ਲੈ ਕੇ ਜਾ ਕੇ ਮੁਲਤਾਨ ਫਤਿਹ ਕਰਕੇ ਆਏ ਸੀ। ਜਿੰਨਾ ਸੋਨਾ ਉੱਥੋਂ ਮਿਲਿਆ ਸੀ ਉਹ ਲਿਆ ਕੇ ਦਰਬਾਰ ਸਾਹਿਬ ਚੜ੍ਹਾਤਾ। ਹੁਣ ਦੇ ਆਪਾਂ ਦੇਖਦੇ ਹਾਂ ਲਤੀਫਪੁਰੇ ਲੋਕੀ ਉਜੜੇ ਬੈਠੇ ਆ, ਜੀਰੇ ਫੈਕਟਰੀ ਕਿੱਡਾ ਰਿਹਾ ਸੰਤਾਪ। ਤੁਸੀਂ ਕਿਸਾਨ ਮੋਰਚਾ ਦੇਖ ਲਓ, ਕਿਤੇ ਕੋਈ ਸਮੂਲੀਅਤ ਹੋਈ ਜਥੇਦਾਰ ਦੀ ਕਿਸੇ ਵੀ ਪੱਖ 'ਚ? ਜਦੋਂ ਦਰਬਾਰ ਸਾਹਿਬ 'ਚ ਲਿੰਚਿੰਗ ਹੁੰਦੀ ਆ 2021 ਦਸੰਬਰ 'ਚ, ਇਹ ਬੋਲੇ? ਜਦ ਬੰਦਾ ਫੜ ਲਿਆ ਉਹਦੀ ਪੁੱਛਗਿੱਛ ਕਰਾਓ, ਬੰਦੇ ਕੌਣ ਨੇ, ਕੌਣ ਤਾਕਤਾਂ ਨੇ ਇਸ ਪਿੱਛੇ ਜਿਹੜੀ ਐਡੀ ਵੱਡੀ ਅਟੈਂਪਟ ਕਰ ਸਕਦੇ ਆ? ਉੱਥੇ ਇਹ ਵੀ ਕਿਹਾ ਜਾ ਰਿਹਾ ਕਿ ਐਂ ਕਪੂਰਥਲੇ ਹੋਇਆ ਜੀ ਨਹੀਂ। ਹੁਣ ਜਦੋਂ SGPC ਪ੍ਰੈਜ਼ੀਡੈਂਟ 'ਤੇ ਕੱਲ੍ਹ ਅਟੈਕ ਹੋਇਆ ਤਾਂ ਫਟਾਫਟ ਜਥੇਦਾਰ ਦੀ ਸਟੇਟਮੈਂਟ ਆ ਗਈ।
ਇਹ ਜਿਹੜੀ ਪੱਖਪਾਤੀ ਆ, ਜਿਹੜੀ ਹੀਨਤਾ ਦੀ ਭਾਵਨਾ ਇਹਨਾਂ ਨੇ ਕ੍ਰੀਏਟ ਕਰਤੀ ਕਿ ਦੇ ਆਰ ਗਵਰਨਡ ਬਾਏ ਸਮਬਡੀ। ਇਹ ਆਪਣਾ ਗੁਰੂ ਦੇ ਲੜ ਤੋਂ ਪਰੇ ਹਟ ਚੁੱਕਿਆ। ਜਿਹੜਾ ਗੱਲ ਕਰਦੇ ਹਾਂ, ਜਿਵੇਂ ਆਪਾਂ ਹੁਣ ਤੁਸੀਂ ਜਥੇਦਾਰ ਸਾਹਿਬ ਦੀ ਗੱਲ ਕਰੀ ਆ, ਉੱਥੇ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੀਆਂ ਲਗਾਤਾਰ ਬੇਅਦਬੀਆਂ ਵੱਧ ਰਹੀਆਂ ਨੇ, ਜਿਵੇਂ ਹੁਣ ਅਕਾਲ ਤਖਤ ਦੇ ਉੱਪਰ ਇੱਕ ਬੇਅਦਬੀ ਦਾ ਦੋਸ਼ੀ ਫੜਿਆ ਗਿਆ, ਉਸ ਨੂੰ ਮਾਰ ਦਿੱਤਾ ਗਿਆ, ਉਹਦੇ ਵਿੱਚ ਕਿੰਨੀ ਕੁ ਜਿਹੜੀ ਕਿ ਉਹ ਦੋਸ਼ੀ ਸੀ ਉਹਨਾਂ ਨੂੰ ਪੁੱਛਣਾ ਚਾਹੀਦਾ ਸੀ, ਪੁੱਛਗਿੱਛ ਕਰਨੀ ਚਾਹੀਦੀ ਸੀ ਵੀ ਕਿੱਥੋਂ ਆਏ ਨੇ, ਕਿਵੇਂ ਨੇ, ਪਰ ਅਜਿਹਾ ਕਿਉਂ ਕਰ ਦਿੰਦੇ ਨੇ ਕਿ ਸਿੱਖ ਭਾਵੁਕ ਹੋ ਜਾਂਦੇ ਨੇ ਜਾਂ ਸੰਗਤ ਭਾਵੁਕ ਹੋ ਜਾਂਦੀ ਹੈ, ਇੱਕਦਮ ਗੁੱਸਾ ਆ ਜਾਂਦਾ, ਜੋਸ਼ ਆ ਜਾਂਦਾ, ਅਤੇ ਉਹਨਾਂ ਨੂੰ ਪੁੱਛਗਿੱਛ ਦੀ ਬਜਾਏ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਕਈ ਥਾਵਾਂ 'ਤੇ ਹੋਇਆ ਅਜਿਹਾ ਕੁਛ। ਹਾਂ, ਫਾਰਮਰਸ ਪ੍ਰੋਟੈਸਟ ਵੇਲੇ ਹੋਇਆ, ਜਦੋਂ ਸਰਬਲੋਕ ਗ੍ਰੰਥ ਦਾ ਰੌਲਾ ਸੀ, ਨਿਹੰਗਾਂ ਦਾ, ਬੰਦਾ ਲਿੰਚ ਕਰਤਾ। ਅੱਜ ਤੱਕ ਕੋਈ ਕਸੂਰ ਸਾਹਮਣੇ ਨਹੀਂ ਆਇਆ ਵੀ ਕੀ ਇਹ ਘਟਨਾ ਹੋਈ ਜਾਂ ਨਹੀਂ ਹੋਈ। ਇਸੇ ਤਰ੍ਹਾਂ ਦਰਬਾਰ ਸਾਹਿਬ 'ਚ ਹੋਇਆ, ਕਪੂਰਥਲੇ ਹੋਇਆ। ਜਿੱਥੇ ਐਕਚੁਅਲ ਬੇਅਦਬੀ ਹੋਈ ਆ, ਉਹ ਤਾਂ ਆਪਾਂ ਅੱਜ ਤੱਕ ਇਨਸਾਫ ਨਹੀਂ ਲੈ ਸਕੇ। ਜਿੱਥੇ ਗਲੀਆਂ 'ਚ ਰੋਲੇ ਗੁਰੂ ਸਾਹਿਬ ਦੇ ਅੰਗ, ਜਿਵੇਂ ਪਰਚੇ ਪੱਤਰੇ ਕਹਿ ਲਓ, ਕੁਛ ਕਹਿ ਲਓ, ਆਪਾਂ ਕੀ ਕਰ ਸਕੇ। ਇਹ ਕਿਸ ਮਕਾਮ 'ਤੇ ਸ਼੍ਰੋਮਣੀ ਅਕਾਲੀ ਦਲ ਹੁਣ ਇਹ ਦਾਅਵਾ ਜਤਾਉਣ ਨੂੰ ਫਿਰਦੇ ਆ ਕਿ ਅਸੀਂ ਸਿੱਖ ਕੌਮ ਦੇ ਅਸੀਂ ਹੀ ਪੈਰੋਕਾਰ ਹਾਂ, ਜਾਂ ਦੂਸਰੀਆਂ ਧਿਰਾਂ ਵੀ ਲਾ ਲਓ। ਇਹਨਾਂ ਨੇ ਰਲ ਕੇ ਕੀ ਕੀਤਾ, ਚੱਬੇ ਉੱਤੇ ਇਕੱਠ ਸੱਦ ਲਿਆ ਪੰਥਕ, ਉਹਨੂੰ ਸਰਬੱਤ ਖਾਲਸੇ ਦਾ ਨਾਂ ਦੇ ਤਾ। ਉਹਦੇ 'ਚੋਂ ਕੀ ਨਿਕਲਿਆ? ਉਹ ਜਿਹੜੇ ਜਥੇਦਾਰ ਲਾਏ ਸੀ ਉਹ ਕਿੱਥੇ ਆ? ਕਿਤੇ ਕੋਈ ਦਿਖਦੀ ਰੈਲੇਵੈਂਸ? ਇਹਦਾ ਮਤਲਬ ਕਿ ਇਹਨਾਂ ਨੇ ਲੋਕਾਂ ਦੇ ਰੋਹ ਨੂੰ, ਜਿਹੜੇ ਸਟੇਜ ਮੈਨੇਜ ਕਰਦੇ ਨੇ ਲੋਕੀ, ਇੱਕ ਸਟੇਜ ਮੈਨੇਜ ਨਹੀਂ ਕੀਤੀ। ਇਹ ਤੁਸੀਂ ਪਿੱਛੇ 86 ਤੱਕ ਚੱਲ ਜਾਓ, ਜਦੋਂ ਇੰਡੀਅਨ ਤੇ ਅਟੈਕ ਹੋਇਆ ਦਰਬਾਰ ਸਾਹਿਬ 'ਤੇ, ਉਸ ਤੋਂ ਬਾਅਦ ਜਿੰਨੀਆਂ ਪੰਥਕ ਹੋਈਆਂ, ਕੋਈ ਉਹ ਸਾਨੂੰ ਰਾਹ ਦੇ ਸਕੇ? ਭੁਗਤਿਆ ਕਿਹਨਾਂ ਨੇ? ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗਿਆਂ ਨੇ, ਜਿਨ੍ਹਾਂ ਦਾ ਅੰਗ ਅੰਗ ਇਹਨਾਂ ਨੇ ਅੜਾਤਾ। ਅੱਜ ਤੱਕ ਆਪਾਂ ਉਹਦਾ ਕੋਈ ਇਨਸਾਫ ਨਹੀਂ ਲੈ ਸਕੇ। ਗਿੱਲ ਸਾਹਿਬ, ਤੁਸੀਂ 84 ਦੀ ਗੱਲ ਆਪਾਂ ਕਰ ਰਹੇ ਹਾਂ, ਕਿਉਂਕਿ ਅੱਜ ਤੁਹਾਡੇ ਨਾਲ ਮੁਲਾਕਾਤ ਹੀ ਅਜਿਹੇ ਹਿਸਾਬ ਨਾਲ ਹੋ ਰਹੀ ਹੈ ਕਿ ਅਸੀਂ ਵਾਰ-ਵਾਰ ਉਸੇ ਸੰਘਰਸ਼ ਦਾ ਨਾਮ ਲੈ ਰਹੇ ਹਾਂ, ਜਿਹੜਾ ਸੰਘਰਸ਼ ਸਿੱਖ ਕੌਮ ਨੇ ਆਪਣੇ ਪਿੰਡੇ 'ਤੇ ਹੰਢਾਇਆ। ਪਰ 84 ਤੋਂ ਬਾਅਦ ਇੱਕ ਬਲੈਕ ਥੰਡਰ ਵੀ ਹੁੰਦਾ, ਜਿਹੜਾ ਬਲੂ ਸਟਾਰ ਤੋਂ ਬਾਅਦ ਬਲੈਕ ਥੰਡਰ ਹੁੰਦਾ। ਉਸ ਦੇ ਵਿੱਚ ਕਹਿੰਦੇ ਕਿ ਆਪਦੇ ਹੀ ਗਦਾਰੀਆਂ ਕਰ ਗਏ ਸੀ, ਆਪਦਿਆਂ ਵੱਲੋਂ ਹੀ ਇੱਕ ਬਲੈਕ ਥੰਡਰ ਦੇ ਰੂਪ ਦੇ ਵਿੱਚ ਕਰਵਾਇਆ ਗਿਆ ਸੀ। ਉਹ ਤਾਂ ਇੱਕ ਔਰਕੈਸਟਰਡ ਸ਼ੋਅ ਸੀਗਾ ਗੌਰਮੈਂਟ ਦਾ, ਡਾਇਰੈਕਟਡ ਬਾਈ KPS ਗਿੱਲ ਐਂਡ ਮਿਸਟਰ ਵਿਰਕ, ਸਰਬਜੀਤ ਸਿੰਘ ਵਿਰਕ, ਜਿਹੜੇ ਬਾਅਦ 'ਚ DGP ਰਹੇ ਆ, ਅੰਡਰ ਦੀ ਡਾਇਰੈਕਸ਼ਨਸ ਆਫ ਇੰਡੀਅਨ ਸਟੇਟ ਟੂ ਜਸਟੀਫਾਈ ਦਾ ਇੰਡੀਅਨ ਆਰਮੀ ਅਟੈਕ 1984। ਕਿ ਨਹੀਂ, ਐਵੇਂ ਇਹਨਾਂ ਨੇ ਆਪ ਹੀ ਬੰਦੇ ਵਾੜੇ ਆ, ਆਪ ਹੀ ਉਸ ਤੋਂ ਬਾਅਦ ਅਟੈਕ ਹੋਇਆ। ਜੇ ਫਿਰ ਉਹ ਕੀ ਦਰਸਾਉਣਾ ਚਾਹੁੰਦੇ ਸੀ, ਉਹ ਕੌਣ ਸੀ ਬੰਦੇ? ਨਰਵੈਰ ਸਿੰਘ ਹੁਣੀ, ਉਦੋਂ ਵੀ ਉਹ ਸੈਲਫ ਕਸਟੋਡੀਅਨਸ ਬਣੇ ਪੰਥ ਦੇ। ਮੈਂ ਨਿਊਯਾਰਕ ਟਾਈਮ ਤੱਕ, ਮੈਂ ਤਾਂ ਜੇਲ੍ਹ ਸੀ ਉਦੋਂ, 88 ਕਿ 88 ਦੀ ਗੱਲ ਆ, ਅਤੇ ਉੱਥੋਂ ਤੱਕ ਉਹਨਾਂ ਦੀਆਂ ਫੋਟੋਆਂ ਲੱਗਦੀਆਂ ਸੀ। ਅੰਦਰੋਂ ਆ ਕੇ ਲੋਕਾਂ ਦੇ ਸਮਝੌਤੇ ਕਰਾਉਂਦੇ ਸੀ, ਕਿਸੇ ਦਾ ਕੁਛ ਕਰਦੇ, ਵਿੱਚੇ ਉੱਥੇ ਲੋਕਾਂ ਨੂੰ ਮਾਰੀ ਮੂਰੀ ਜਾਂਦੇ ਸੀ। ਇਹ ਦਰਬਾਰ ਸਾਹਿਬ ਇਹ ਚੀਜ਼ ਕ੍ਰੀਏਟ ਕਰਦੀ ਆ ਸਟੇਟ। ਮੈਂ ਤਾਂ ਹੀ ਕਹਿੰਦਾ ਨਾ, ਕਈ ਵਾਰੀ ਸਟੇਟ ਹੈਜ਼ ਐਨਮੀਜ਼, ਸਮ ਟਾਈਮ ਇਟ ਕ੍ਰੀਏਟ ਐਨਮੀਜ਼ ਟੂ ਬਰੋ ਬੀਟ ਦੈਮ ਐਂਡ ਸ਼ੋ ਦੇਅਰ ਬਰਵਾਡੋ। ਜਿਹੜਾ ਕਿ ਹੁਣ ਜਿਸ ਤਰ੍ਹਾਂ ਦਾ ਬਾਰ ਦਿਖ ਰਿਹਾ, ਉਹ ਕ੍ਰੀਏਟ ਕੀਤਾ ਹੋਇਆ ਨੂੰ ਵੀ ਸਮਝਣਾ ਚਾਹੀਦਾ, ਉਹਦੀਆਂ ਰੈਮੀਫਿਕੇਸ਼ਨ ਸਮਝਣੀਆਂ ਚਾਹੀਦੀਆਂ ਕਿ ਅਲਟੀਮੇਟਲੀ ਵਿਦਾਊਟ ਐਨੀ ਸਬਸਟਾਂਸ, ਆਪਣੇ ਕੋਲ ਬਲ ਤੋਂ ਬਗੈਰ ਇਕੱਲੇ ਫੋਕੇ ਨਾਅਰੇ ਕਰਨੇ, ਉਹਦੇ ਲਈ ਆਪਾਂ ਨੂੰ ਸੋਚ ਲੈਣਾ ਚਾਹੀਦਾ। ਜੀ, ਇੱਕ ਅਸੀਂ ਆਖਰ ਦੇ ਵਿੱਚ ਤੁਹਾਡੇ ਨਾਲ ਮੁਲਾਕਾਤ ਦੇ ਵਿੱਚ ਇੱਕ ਸਵਾਲ ਪੁੱਛਾਂਗੇ। ਮੀਡੀਆ ਦੀ ਜਿਹੜੀ ਭੂਮਿਕਾ 1984 ਦੀ ਲਾ ਲਈਏ, ਚਾਹੇ ਦੀ 1947 ਦੀ ਲਾ ਲਈਏ, ਹਮੇਸ਼ਾ ਦੋ ਧਿਰਾਂ ਦੇ ਵਿੱਚ ਮੀਡੀਆ ਵਿਚਰਦਾ ਰਿਹਾ। ਇੱਕ ਮੀਡੀਆ ਆਮ ਲੋਕਾਂ ਦੀ ਗੱਲ ਕਰਦਾ ਰਿਹਾ, ਇੱਕ ਮੀਡੀਆ ਸਟੇਟ ਦੀ ਗੱਲ ਕਰਦਾ ਰਿਹਾ। ਪਰ ਅੱਜ ਦੇ ਮੀਡੀਆ ਨੂੰ ਕਿੱਥੇ ਖੜਾ ਦੇਖਦੇ ਹੋ ਤੁਸੀਂ? ਜਿਹੜਾ ਨਾ ਦੁਨੀਆ
ਇੱਕ ਡਰੀਮ ਤੇ ਵਿਜ਼ਨ ਤੇ ਟਿਕੀ ਹੋਈ ਆ। ਜੀ ਇੱਕ ਸੁਪਨਾ ਹੈਗਾ, ਇੱਕ ਦਿਸ਼ਾ ਕਿ ਉਹਨੂੰ ਉਹਦੇ ਤੱਕ ਪੜਨਾ ਕਿਵੇਂ ਹੈਗਾ। ਇੰਡੀਆ ਦੀ ਜਿਹੜੀ ਪ੍ਰੈਸ ਫਰੀडम ਇੰਡੈਕਸ ਆ ਵਰਲਡ ਮੁਤਾਬਕ ਇਹਦਾ ਲੋਐਸਟ ਐਬ ਆ। ਇਹ ਲਗਾਤਾਰ 2014 ਤੋਂ ਬਾਅਦ ਗਿਰ ਰਹੀ ਆ। ਜਦੋਂ 1980s ਦਾ ਆਇਆ, ਚਾਹੇ ਤੁਸੀਂ ਉਸ ਟਾਈਮ ਦੇ ਪੱਤਰਕਾਰਾਂ ਦੀ ਗੱਲ ਸੁਣ ਲਓ, ਇਟ ਵਾਜ਼ ਆਲ ਆਰਕੈਸਟਰਡ। ਇਹ ਮੀਡੀਆ ਕ੍ਰੀਏਟ ਕੀਤਾ ਗਿਆ ਸੀ। ਉਹ ਉਦੋਂ ਚਾਹੁੰਦੇ ਸੀ ਕਿ ਅਸੀਂ ਹੁਣ ਜਿਹੜੀ ਨੈਕਸਟ ਇਲੈਕਸ਼ਨ ਜਿੱਤਣੀ ਹੈ ਇੰਦਰਾ ਗਾਂਧੀ, ਆਪਾਂ ਸੈਕਟੇਰੀਅਨ ਐਂਗਲ 'ਤੇ ਜਿੱਤਣੀ ਆ। ਇੱਕ ਐਨਮੀ ਕ੍ਰੀਏਟ ਕਰੋ, ਉਸ ਐਨਮੀ ਨੂੰ ਬਾਅਦ 'ਚ ਆਪਾਂ ਲਿੰਚ ਕਰੋ, ਅਤੇ ਫਿਰ ਆਪਾਂ ਦੁਰਗਾ ਮਾਤਾ ਦੇ ਨਾਂ 'ਤੇ ਸਾਰਾ ਭਾਰਤ ਉਹਨਾਂ ਨੇ ਜਿੱਤਿਆ ਵੀ ਆ। ਕਿਉਂ ਨਹੀਂ ਕਾਂਗਰਸ ਪਾਰਟੀ ਹਜੇ ਤੱਕ ਸਾਹਸ ਕਰ ਸਕੀ? ਕਿਉਂ ਨਹੀਂ ਇਹ ਗੁਜਰਾਤ ਵਾਲੇ ਖੁੱਲ੍ਹ ਕੇ ਬੋਲ ਸਕੇ? ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਰਹੀ ਹੈ 10 ਸਾਲ। ਕੀ ਇਨਸਾਫ ਦਵਾ ਸਕੇ ਗੁਜਰਾਤ ਵਾਲਿਆਂ ਨੂੰ? ਕਿਉਂਕਿ ਇਹਨਾਂ ਨੇ ਤਾਂ 84 ਦਾ ਹੀ ਨਹੀਂ ਇਨਸਾਫ ਦਿੱਤਾ। ਇਹ ਸਾਰੀਆਂ ਮੀਡੀਆ ਕ੍ਰੀਏਟਡ ਈਵੈਂਟਸ ਹੁਣ ਵੀ ਆਪਾਂ ਦੇਖਦੇ ਹਾਂ ਕਿ ਜਿਹੜੇ ਪ੍ਰੋਵੋਕੇਟਿਵ ਚੀਜ਼ਾਂ ਨੇ ਉਹਨਾਂ ਨੂੰ ਮੀਡੀਆ ਬਾਰ-ਬਾਰ ਪੋਲਿਸ਼ ਕਰਕੇ ਵਧਾ ਕੇ ਦੱਸਦਾ। ਜਿਹੜੀਆਂ ਕੋਈ ਸਬਸਟੈਂਸਿਵ ਸੈਂਸਿਟਿਵ ਵੋਇਸਿਸ ਨੇ ਉਹਨਾਂ ਨੂੰ ਹਮੇਸ਼ਾ ਪਰਦੇ 'ਚ ਰੱਖਦੇ। ਜੀ ਤਾਂ ਅਸੀਂ ਜਾਂਦੇ ਜਾਂਦੇ ਗਿੱਲ ਸਾਹਿਬ ਤੋਂ ਵੀ ਇਜਾਜ਼ਤ ਲਵਾਂਗੇ, ਅਤੇ ਹੋਰ ਵੀ ਜੇਕਰ ਕੋਈ ਮਨ ਦੀ ਗੱਲ ਹੋਵੇ ਤਾਂ ਉਹ ਵੀ ਅਸੀਂ ਸਾਂਝੀ ਕਰਾਂਗੇ। ਗਿੱਲ ਸਾਹਿਬ, ਕੋਈ ਮਨ ਦੀ ਗੱਲ ਹੋਵੇ ਅਜਿਹੀ ਜਿਹੜਾ ਕਿ ਕੌਮ ਨੂੰ ਜਾਂ ਲੋਕਾਂ ਨੂੰ ਸੁਨੇਹਾ ਦੇਣਾ ਹੋਵੇ, ਤੁਹਾਡੇ ਦਿਲ ਦੇ ਵਿੱਚ ਹੋਵੇ? ਕਈ ਵਾਰ ਕਈ ਪੱਤਰਕਾਰ ਹੁੰਦੇ ਨੇ, ਪੁੱਛਦੇ ਨਹੀਂ, ਬਸ ਗੱਲਬਾਤ ਕਰਕੇ ਤੁਰ ਜਾਂਦੇ ਨੇ। ਅਸੀਂ ਤੁਹਾਡੇ ਨਾਲ ਤਾਂ ਕਰਕੇ ਇਹ ਗੱਲ ਸਾਂਝੀ ਕਰ ਰਹੇ ਹਾਂ। ਕੋਈ ਹੈ ਮਨ ਦੀ ਗੱਲ, ਭਾਵਨਾ ਹੈ ਕਿ ਅਸੀਂ ਸੁਨੇਹਾ ਦੇ ਦਈਏ ਲੋਕਾਂ ਨੂੰ? ਮੈਂ ਤਾਂ ਇਹ ਕਹੂੰਗਾ ਕਿ ਸਿੱਖ ਯੂਥ ਲੇਟਲੀ ਨਾ ਇਟਸ ਬੀਨ ਰਨਿੰਗ ਆਫਟਰ ਦਾ ਸ਼ੈਡੋਜ਼, ਟਰਨਿੰਗ ਦੇਅਰ ਬੈਕ ਔਨ ਦਾ ਰਿਐਲਿਟੀਜ਼। ਅਤੇ ਮੈਂ ਕਹੂੰਗਾ ਵੀ ਸ਼ੈਡੋਆਂ ਦੀਆਂ, ਸੁਪਨਿਆਂ ਦੀਆਂ ਸਿਆਸਤਾਂ ਦੀ ਬਜਾਏ ਰਿਐਲਿਟੀ ਦੀ ਸਿਆਸਤ ਰੱਖੋ। ਜੀ ਥੈਂਕ ਯੂ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਰਣਜੀਤ ਸਿੰਘ ਜੀ ਉਰਫ ਕੁੱਕੀ ਗਿੱਲ ਜੀ ਮੌਜੂਦ ਸਨ। ਤਾਂ ਇਹਨਾਂ ਦਾ ਸੰਘਰਸ਼ ਦੇ ਵਿੱਚ ਬੜਾ ਵੱਡਾ ਯੋਗਦਾਨ ਰਿਹਾ। ਤਾਂ ਫਿਰ ਕਿਸੇ ਦਿਨ ਮਿਲਦੇ ਹਾਂ, ਜਿਹੜੀਆਂ ਗੱਲਾਂ ਬਾਤਾਂ ਨੇ ਉਹ ਹੋਰ ਕਰਾਂਗੇ ਆ ਕੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਹਾਲਾਤਾਂ ਦੀ ਗੱਲ ਕਰ ਲਈਏ ਪਹਿਲਾਂ ਆਪਾਂ। ਪੰਜਾਬ ਦੇ ਹਾਲਾਤ ਕਿੱਥੇ ਜੇ ਖੜੇ ਦੇਖ ਰਹੇ? ਪੰਜਾਬ ਦੀ ਜਿਹੜੀ ਨੁਮਾਇੰਦਾ ਜਮਾਤ ਸੀ ਸ਼੍ਰੋਮਣੀ ਅਕਾਲੀ ਦਲ, ਉਹ ਤੀਜੀ ਧਿਰ ਸੀ ਮੁਸਲਿਮ ਲੀਗ ਦੇ ਨਾਲ। ਹੁਣ ਤੁਸੀਂ ਦੇਖਿਆ ਹੀ ਆ, ਰਾਹੁਲ ਦੀ ਭਾਰਤ ਜੋੜੋ ਯਾਤਰਾ ਇੱਥੋਂ ਲੰਘ ਕੇ ਗਈ, ਕਿਵੇਂ ਲੋਕਾਂ ਦਾ ਹੜ੍ਹ ਉਮੜਿਆ। ਇਸ ਬਾਰੇ ਜੋ ਦਿਖਾਂਤ ਇੱਕ ਵਾਰੀ ਨਹੀਂ ਉਹਨੇ ਕਿਹਾ ਕਿ ਮੈਂ ਬਾਵਕਤਾ ਹੈਗਾ। ਜੋ ਦਿਖਾਂਤ ਉਦੋਂ ਇਹ ਕਹਿੰਦਾ ਕਿ ਮੈਂ 14 ਸਾਲ ਦਾ ਸੀ। 14 ਸਾਲ ਦਾ ਬੱਚਾ ਸਾਰਾ ਸਮਝਦਾ ਹੁੰਦਾ। ਕੀ ਕਾਰਨ ਸੀ? ਕਿ ਇੰਨੀ ਐਗਰਾਵੇਟਡ ਸਿਚੁਏਸ਼ਨ ਸੀ ਕਿ ਤੁਸੀਂ ਆਪਣੇ ਮੁਲਕ ਦੀ ਆਰਮੀ ਉਸ ਤੀਜੀ ਧਿਰ 'ਤੇ ਚਾੜ ਦੇਣੀ ਆ, ਜਿਹੜੀ ਤੀਜੀ ਧਿਰ ਕਦੀ ਬਰਾਬਰ ਦੀ ਪਾਰਟਨਰ ਨਹੀਂ ਜਾਂਦੀ ਸੀ। ਪਰ ਅਕਾਲੀ ਦਲ ਦਾ ਇੱਕਦਮ ਇੱਕ ਪਾਸੇ ਨੂੰ 3 ਸੀਟਾਂ ਹੀ ਰਹਿ ਜਾਣੀਆਂ ਪੂਰੇ ਪੰਜਾਬ ਦੇ ਵਿੱਚੋਂ, ਇਸ ਦਾ ਕੀ ਕਾਰਨ ਬਣਦੇ? ਇਹਨਾਂ ਨੇ ਅਜਿਹੀ ਰਾਜਨੀਤੀ ਬੁਣੀ ਜਿਹੜੀ ਕਿ ਅਲਟੀਮੇਟਲੀ ਪਰਿਵਾਰਵਾਦ ਦੇ ਵਿੱਚ ਪਰਨੋਈ। ਜਿਹੜੀ ਤੀਜੀ ਧਿਰ ਅੱਜ ਹੁੰਦੀ ਸੀ, ਅੱਜ ਉਹ ਨੈਸ਼ਨਲ ਸੀਨ ਤੋਂ ਮਾਈਨਸ ਹੋ। ਮਾਣ ਨਾਲ ਕਹਿੰਦੇ ਰਹੇ ਕਿ ਅਕਾਲੀ ਦਲ ਸਾਡਾ ਇੱਕ ਨੁਮਾਇੰਦਾ ਜਮਾਤ ਹੈਗੀ, ਪਰ ਉਸ ਦੇ ਉੱਪਰ ਹੀ ਅਜਿਹੇ ਅਟੈਕ ਹੋ ਜਾਣੇ ਖੁੱਲ੍ਹੇਆਮ। ਜਿਸ ਤਰ੍ਹਾਂ ਕੱਲ੍ਹ ਸਰਦਾਰ ਹਰਜਿੰਦਰ ਸਿੰਘ ਧਾਮੀ 'ਤੇ ਅਟੈਕ ਹੋਇਆ, ਬੀਇੰਗ SGPC ਪ੍ਰੈਜ਼ੀਡੈਂਟ, ਉਹ ਬੜਾ ਮੰਦਭਾਗਾ। ਇਹ ਜਿਹੜੀ ਰਾਜਨੀਤੀ ਪਿਛਲੇ ਚਿਰ ਤੋਂ ਚਿੱਤਰ ਉੱਭਰ ਰਿਹਾ ਨਾ, ਜਿਹੜੀ ਰੈਡੀਕਲਾਈਜੇਸ਼ਨ ਯੂਥ ਦੀ ਸਾਹਮਣੇ ਆ ਰਹੀ ਹੈ, ਉਹ ਇੱਕ ਗਿਣੀ ਮਿਥੀ RSS ਤੇ BJP ਦੀ ਰਾਜਨੀਤੀ ਹੈ। ਅਮਰਤਪਾਲ ਸਿੰਘ ਨੂੰ ਲੈ ਕੇ ਕੀ ਤੁਹਾਡੇ ਪ੍ਰਤੀਕਰਮ ਕੀ ਹੈ, ਜਿਹੜਾ ਅਮਰਤਪਾਲ ਸਿੰਘ ਪੰਜਾਬ ਦੇ ਵਿੱਚ ਆਏ ਨੇ? ਕਿੰਨੇ ਮੁਲਕ ਨੇ, ਕੈਲਾਡੋਨੀਆ ਜਿਹੜਾ ਫਰਾਂਸ ਦੀ ਰਿਆਸਤ ਰਿਹਾ, ਉਹ ਆਪਣਾ ਹੱਕ ਮੰਗ ਰਹੇ ਆ। ਪਰ ਕਿਵੇਂ ਮੰਗ ਰਹੇ ਆ? ਬੁਨਿਆਦੀ ਤੌਰ ਤਰੀਕਿਆਂ ਨਾਲ। ਕੋਈ ਐ ਫੋਕੇ ਨਾ ਰਿਹਾ ਜਾਂ ਕੰਧਾਂ ਕਾਲੀਆਂ ਕਰਕੇ ਨਹੀਂ ਮੰਨ ਰਿਹਾ।
ਇੱਥੋਂ 40-50 ਕਿਲੋਮੀਟਰ ਦੀ ਦੂਰੀ 'ਤੇ ਹੋਣਾ ਲਤੀਫਪੁਰਾ ਜਿੱਥੇ ਆਪਾਂ ਬੈਠੇ ਹਾਂ, ਪਰ ਉੱਥੋਂ ਦੇ ਲੋਕਾਂ ਨੂੰ ਬੇਘਰ ਕਰ ਦਿੱਤਾ ਗਿਆ ਕਿ ਜਿਹੜੀ ਸਰਕਾਰ ਸੀ ਉਹ ਬਦਲਾਅ ਦੀ ਗੱਲ ਕਰਦੀ ਸੀ। ਅਜਿਹੇ ਬਦਲਾਅ ਦੀ ਵੀ ਗੱਲ ਕਰਦੀ ਰਹੀ ਹੈ ਸਰਕਾਰ। ਇਹ ਜਿਹੜੀ ਸਰਕਾਰ ਆਈ ਹੈ ਨਾ, ਇਹ ਇਕੱਲੀ ਆਪ ਦੀ ਨਹੀਂ ਆਈ, ਇਹ ਲੋਕਾਂ ਦਾ ਜਿਹੜਾ ਰਵਾਇਤੀ ਪਾਰਟੀਆਂ ਦਾ ਸਾਡੇ ਨਾਲ ਫਰੇਬ ਕੀਤਾ ਗਿਆ, ਉਹਦੇ ਤੋਂ ਅੱਕੇ ਲੋਕਾਂ ਨੇ ਅੱਖਾਂ ਮੀਚ ਕੇ ਮੋਹਰ ਲਾਤੀ। ਆਪਾਂ ਦੇਖਦੇ ਹਾਂ ਹਲਦਵਾਨੀ ਦੇ ਵਿੱਚ ਲੋਕਾਂ ਨੂੰ ਉਜਾੜਨ ਲੱਗੇ ਸੀ ਉੱਤਰਾਖੰਡ 'ਚ, ਪਿਛਲੇ 10 ਦਿਨਾਂ ਦੀ ਗੱਲ। ਗਰੀਬ ਬੰਦੇ ਸੀ, ਕੋਈ ਖੜ ਗਿਆ ਉਹਨਾਂ ਨਾਲ। ਸੁਪਰੀਮ ਕੋਰਟ ਨੇ ਆਰਡਰ ਕਰਤੇ ਵੀ ਇਹਨਾਂ ਨੂੰ ਉਜਾੜ ਨਹੀਂ ਸਕਦੇ, ਇਹ 50-50 ਸਾਲਾਂ ਤੋਂ ਇੱਥੇ ਬੈਠੇ ਆ। ਇਹ ਚੀਜ਼ ਆਪਣੇ ਲਤੀਫਪੁਰੇ ਕਿਉਂ ਨਹੀਂ ਹੋਈ? ਇਹ ਜਿਹੜੀ ਗਵਰਨਮੈਂਟ ਆ, ਇਹ ਟੋਟਲੀ ਮਤਲਬ ਕਿ ਲੋਕਾਂ ਤੋਂ ਟੁੱਟੀ ਹੋਈ ਆ। ਇਹ ਸਿਰਫ ਤੇ ਸਿਰਫ ਆਨਸਰੇਬਲ ਹੈਗੀ ਹੈ ਟੂ ਕੇਜਰੀਵਾਲ, ਜਿਹੜਾ ਕਿ ਆਪਣੇ ਆਪ ਨੂੰ ਸੁਪਰੀਮੋ ਕਹਾਉਣਾ ਪਸੰਦ ਕਰਦਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਵਿਸ਼ੇਸ਼ ਤੇ ਖਾਸ ਮੁਲਾਕਾਤ ਦੇ ਤਹਿਤ ਇੱਕ ਵਾਰ ਫੇਰ ਤੁਹਾਨੂੰ ਸੁਹਿਰਦ ਬੰਦਿਆਂ ਦੇ ਨਾਲ ਮਿਲਾਉਣ ਜਾ ਰਹੇ ਹਾਂ। ਤਾਂ ਸਾਡੇ ਨਾਲ ਸਰਦਾਰ ਰਣਜੀਤ ਸਿੰਘ ਉਰਫ ਕੁੱਕੀ ਗਿੱਲ ਜੀ ਮੌਜੂਦ ਰਹਿਣਗੇ, ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰਾਂਗੇ। ਮੁਲਾਕਾਤ ਕੀ ਹੋਊਗੀ, ਕਿਉਂਕਿ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਕਾਫੀ ਦਿਨ ਪ੍ਰਤੀ ਦਿਨ ਵਿਗੜਦੇ ਨਜ਼ਰ ਆ ਰਹੇ ਨੇ। ਕਿਤੇ ਆਪੋ ਤਾਪੇ ਹੋ ਕੇ ਕੌਮ ਦੇ ਲੀਡਰ ਬਣਿਆ ਜਾ ਰਿਹਾ, ਕਿਤੇ ਆਪੋ ਤਾਪੇ ਹੋ ਕੇ ਕੌਮ ਨੂੰ ਸੇਧਾਂ ਦਿੱਤੀਆਂ ਜਾ ਰਹੀਆਂ ਨੇ। ਤਾਂ ਬੜਾ ਲੰਮਾ ਸੰਘਰਸ਼ ਲੜਿਆ ਕੁੱਕੀ ਗਿੱਲ ਜੀ ਹੋਰਾਂ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਦੇ ਹਾਂ ਜੀ। ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਸੋ ਮਚ, ਗੁੱਡ ਟੂ ਬੀ ਵਿਦ ਯੂ ਜੀ। ਗਿੱਲ ਸਾਹਿਬ, ਪੰਜਾਬ ਦੇ ਹਾਲਾਤਾਂ ਦੀ ਗੱਲ ਕਰ ਲਈਏ ਪਹਿਲਾਂ ਆਪਾਂ। ਪੰਜਾਬ ਦੇ ਹਾਲਾਤ ਕਿੱਥੇ ਜੇ ਖੜੇ ਦੇਖਦੇ ਹੋ? ਮੈਨੂੰ ਨਾ ਹੁਣੇ ਡਾਕਟਰ ਭੱਟੀ ਨੇ ਪਟਿਆਲੇ ਤੋਂ ਕੁਝ ਲਿਖ ਕੇ ਭੇਜੇ ਸੀ ਬੋਲ। ਪੰਜਾਬ ਦੀ ਆਹ ਹਾਲਤ ਆ ਕਿ ਕਸ਼ਤੀ ਵੀ ਨਹੀਂ ਬਦਲੀ और दरिया भी नहीं बदला, हम डूबने वालों का जज्बा भी नहीं बदला। एक उम्र हुई हमने मंजिल भी नहीं पाई, एक उम्र हुई हमने मंजिल भी नहीं पाई और रास्ता भी नहीं बदला। ये बड़ियां ਜਿਹੜੀਆਂ ਸਥਰਾਂ ਨੇ ਨਾ, ਇਹ ਬਿਆਨ ਕਰਦੀਆਂ ਕਿ ਆਪਾਂ ਵਕਤ ਦੇ ਨਾਲ ਸਮਝੇ ਨਹੀਂ। ਕਿਤੇ ਆਪਾਂ ਤੀਜੀ ਧਿਰ ਹੁੰਦੇ ਸੀ। ਪੰਜਾਬ ਦੀ ਜਿਹੜੀ ਨੁਮਾਇੰਦਾ ਜਮਾਤ ਸੀ ਸ਼੍ਰੋਮਣੀ ਅਕਾਲੀ ਦਲ, ਉਹ ਤੀਜੀ ਧਿਰ ਸੀ ਮੁਸਲਿਮ ਲੀਗ ਦੇ ਨਾਲ, ਇੰਡੀਅਨ ਨੈਸ਼ਨਲ ਕਾਂਗਰਸ ਦੇ ਨਾਲ। ਟੇਬਲ ਟਾਕ 'ਤੇ ਉਹ ਆਪਣੀ ਗੱਲ ਹਾਰੇ ਅਤੇ ਆਪਣਾ ਜਿਹੜਾ ਉਹਨਾਂ ਨੇ ਜਿਹੜਾ ਸੀਗਾ ਭਵਿੱਖ, ਉਹ ਇੱਕ ਉਸ ਤਰ੍ਹਾਂ ਦੇ ਲਾਰਿਆਂ ਦੇ ਨਾਲ ਸਮੇਟ ਲਿਆ ਜਿਨ੍ਹਾਂ ਨੇ ਅੱਜ ਤੱਕ ਸਾਨੂੰ ਖਦੇੜਿਆ। ਹੁਣ ਤੁਸੀਂ ਦੇਖਿਆ ਹੀ ਆ, ਰਾਹੁਲ ਦੀ ਭਾਰਤ ਜੋੜੋ ਯਾਤਰਾ ਇੱਥੋਂ ਲੰਘ ਕੇ ਗਈ ਆ, ਕਿਵੇਂ ਲੋਕਾਂ ਦਾ ਹੜ੍ਹ ਉਮੜਿਆ। ਆਖਰਕਾਰ ਉਹਨੇ ਬੋਲਿਆ ਵੀ ਇਸ ਬਾਰੇ ਜੋ ਦਿਖਾਂਤ, ਇੱਕ ਵਾਰੀ ਨਹੀਂ ਉਹਨੇ ਕਿਹਾ ਕਿ ਮੈਂ ਬਾਵਕਤਾ ਹੈਗਾ। ਜੋ ਦਿਖਾਂਤ ਉਦੋਂ ਇਹ ਕਹਿੰਦਾ ਕਿ ਮੈਂ 14 ਸਾਲ ਦਾ ਸੀ। 14 ਸਾਲ ਦਾ ਬੱਚਾ ਸਾਰਾ ਸਮਝਦਾ ਹੁੰਦਾ। ਇਹਨੂੰ ਕਹਿਣਾ ਚਾਹੀਦਾ ਸੀ ਕਿ ਮੈਂ ਪੀੜ ਸਮਝਦਾ ਪੰਜਾਬ ਦੀ, ਬੜੇ ਖੁੱਲ੍ਹੇ ਅੱਖਰਾਂ 'ਚ ਕਹਿਣਾ ਚਾਹੀਦਾ। ਇਹ ਨਹੀਂ ਕਹਿਣਾ ਕਿ ਡਾਕਟਰ ਮਨਮੋਹਨ ਸਿੰਘ ਨੇ ਇਸ ਬਾਰੇ ਕੁਛ ਆਪਣੀ ਕਰੈਕਸ਼ਨਸ ਕੀਤੀਆਂ ਨੇ। ਕੁਛ ਕਰੈਕਸ਼ਨਸ ਕੀਤੀਆਂ ਨੇ, ਪਰ ਉਹ ਗਰਾਊਂਡ 'ਤੇ ਕੁਛ ਨਹੀਂ ਹੋਇਆ। ਇਸੇ ਤਰ੍ਹਾਂ ਇਹਦੀ ਮਦਰ ਜਿਹੜੀ ਕਾਂਗਰਸ ਦੀ ਪ੍ਰੈਜ਼ੀਡੈਂਟ ਰਹੀ ਆ, ਮਿਸ ਸੋਨੀਆ ਗਾਂਧੀ, ਹਜੇ ਵੀ ਹੈਗੇ ਆ, ਉਹਨਾਂ ਨੇ ਵੀ ਜੋ ਆਪਣੇ ਵੱਲੋਂ ਕੋਈ ਅਪਣਾਇਆ ਅਫਸੋਸ, ਉਹ ਕੋਈ ਸਾਡੇ ਦਰਦਾਂ 'ਤੇ ਮਲਮ ਨਹੀਂ ਲਾਉਂਦਾ। ਇਹ ਕਿਉਂਕਿ ਆਪ ਮੇਰਾ ਰਾਹੁਲ ਨਾਲ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਆਪ ਕਾਂਗਰਸ ਦਾ ਪ੍ਰੈਜ਼ੀਡੈਂਟ ਰਿਹਾ, 10 ਸਾਲ ਇਹ ਸੱਤਾ 'ਚ ਰਿਹਾ ਡਾਕਟਰ ਮਨਮੋਹਨ ਸਿੰਘ ਵੇਲੇ। ਇਹ ਚਾਹੁੰਦੇ ਤਾਂ ਕਾਫੀ ਕੁਛ ਕਰੈਕਸ਼ਨਸ ਕਰ ਸਕਦੇ ਸੀ, ਪਰ ਆਪਾਂ ਅੱਜ ਵੀ ਦੇਖ ਰਹੇ ਹਾਂ ਇਹਨਾਂ ਦੇ ਨਾਲ ਖੜੇ ਹੋਏ ਕਮਲਨਾਥ ਹੋਣੀ, ਇਹਨਾਂ ਦੇ ਨਾਲ ਬੈਠੇ ਹੋਏ ਜਗਦੀਸ਼ ਟਾਈਟਲਰ ਹੋਣੀ। ਇਹਦੇ ਮਦਰ ਦੇ ਨਾਲ ਹੁਣ ਜਦੋਂ ਮਲਿਕ ਖਾਗੜੇ ਦੀ ਸਵੇਰਿੰਗ ਇਨ ਹੋਈ ਐਜ਼ ਪ੍ਰੈਜ਼ੀਡੈਂਟ, ਤਾਂ ਪ੍ਰੋਮੀਨੈਂਟਲੀ ਜਗਦੀਸ਼ ਟਾਈਟਲਰ ਉੱਥੇ ਬੈਠਾ ਸੀ। ਇਹ ਜਗਦੀਸ਼ ਟਾਈਟਲਰ ਜਾਂ ਕਮਲਨਾਥ ਦਾ ਸਵਾਲ ਨਹੀਂ ਗਾ, ਇਹ ਤਾਂ ਮੋਹਰੇ ਸੀ। ਇਹਨਾਂ ਨੂੰ ਆਰਡਰ ਤਾਂ ਪ੍ਰਾਈਮ ਮਿਨਿਸਟਰ ਦੇ ਰੈਜ਼ੀਡੈਂਸ ਤੋਂ ਆਏ ਆ। ਉਹ ਅਰਨ ਨਹਿਰੂ ਅਤੇ ਅਰਨ ਸਿੰਘ ਕੌਣ ਸੀ? ਇਹਨਾਂ ਦੇ ਪਰਿਵਾਰ 'ਚੋਂ ਸੀ। ਭਾਵੇਂ ਅਰਨ ਸਿੰਘ ਦਾ ਪਿਛੋਕੜ ਮਹਾਰਾਜਾ ਕਪੂਰਥਲੇ ਨਾਲ ਆ, ਅੱਜ ਉਹ ਜਿਉਂਦਾ, ਅਰਨ ਨਹਿਰੂ ਜਿਉਂਦਾ ਨਹੀਂ। ਕਿਉਂ ਨਹੀਂ ਇਹ ਉਹਨਾਂ ਨੂੰ ਪੁੱਛਦੇ ਕਿ ਉਹਨਾਂ ਨੇ ਕਿਹਦੀ ਅਥਾਰਟੀ 'ਤੇ ਜੋ ਕਾਰਨੇਜ ਹੋਇਆ ਜਾਂ ਉਸ ਤੋਂ ਪਹਿਲੇ ਇੰਡੀਅਨ ਆਰਮੀ ਦਾ ਅਟੈਕ ਹੋਇਆ, ਉਹਦਾ ਕੀ ਕਾਰਨ ਸੀ? ਕਿ ਇੰਨੀ ਐਗਰਾਵੇਟਡ ਸਿਚੁਏਸ਼ਨ ਸੀ
ਕਿ ਤੁਸੀਂ ਆਪਣੇ ਮੁਲਕ ਦੀ ਆਰਮੀ ਉਸ ਤੀਜੀ ਧਿਰ 'ਤੇ ਚਾੜ ਦੇਣੀ ਆ ਜਿਹੜੀ ਤੀਜੀ ਧਿਰ ਕਦੀ ਬਰਾਬਰ ਦੀ ਪਾਰਟਨਰ ਮੰਨੀ ਜਾਂਦੀ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਦੀ ਡਿਊਲ ਮੈਂਬਰਸ਼ਿਪ ਸੀ। ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਸੀ ਉਹ ਕਾਂਗਰਸ ਦਾ ਵੀ ਮੈਂਬਰ ਮੰਨਿਆ ਜਾਂਦਾ ਸੀ। ਇਹ ਮੈਂਬਰਸ਼ਿਪ ਇਹਨਾਂ ਦੀ 1956 ਤੱਕ ਚੱਲਦੀ ਰਹੀ। ਇਹ ਸਾਡੀ ਬਦਕਿਸਮਤੀ ਸੀ ਕਿ 1920 'ਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੋਂਦ 'ਚ ਆਇਆ ਉਹ ਆਪਣਾ ਸੁਪਨਾ ਮਾਰ ਕੇ ਆਇਆ। ਜੋ ਸੁਪਨਾ ਸਾਡਾ 1849 'ਚ ਅਨੈਕਸ ਕਰ ਲਿਆ ਸੀ ਅੰਗਰੇਜ਼ਾਂ ਨੇ, ਇਹਨਾਂ ਨੇ ਉਹ ਸੁਪਨਾ ਮਾਰ ਕੇ ਇੱਕ ਇੰਡੀਅਨ ਨੈਸ਼ਨਲ ਕਾਂਗਰਸ ਦੀ ਹਿੰਦੂ ਰਾਸ਼ਟਰ ਦੀ ਜਿਹੜੀ ਸੋਚ ਸੀ ਉਹਦੇ ਨਾਲ ਆਪਣੇ ਆਪ ਨੂੰ ਪ੍ਰਣਾਇਆ। ਜੀ ਗਿੱਲ ਸਾਹਿਬ, ਜਿਵੇਂ ਅਸੀਂ ਅਕਾਲੀ ਦਲ ਦੀ ਗੱਲ ਕਰਦੇ ਹਾਂ, ਅਕਾਲੀ ਦਲ ਕਹਿੰਦਾ ਰਿਹਾ ਕਿ ਅਸੀਂ ਸਿੱਖਾਂ ਦੀ ਇੱਕ ਸਰਮੌਰ ਜਿਹੜੀ ਕਿ ਸੰਸਥਾ ਸ਼੍ਰੋਮਣੀ ਕਮੇਟੀ ਬਣੀ, ਉਸ ਦੇ ਉੱਪਰ ਵੀ ਕਾਫੀ ਸਵਾਲ ਖੜ੍ਹੇ ਹੁੰਦੇ ਰਹੇ ਨੇ ਸਮੇਂ-ਸਮੇਂ 'ਤੇ। ਪਰ ਅਕਾਲੀ ਦਲ ਦਾ ਇੱਕਦਮ ਇੱਕ ਪਾਸੇ ਨੂੰ 3 ਸੀਟਾਂ ਹੀ ਰਹਿ ਜਾਣੀਆਂ ਪੂਰੇ ਪੰਜਾਬ ਦੇ ਵਿੱਚੋਂ, ਇਸ ਦਾ ਕੀ ਕਾਰਨ ਬਣਦੇ? ਕਿਉਂਕਿ ਰਾਜਨੀਤੀ ਬਹੁਤ ਵੱਡੀ ਹੈਗੀ, ਜਿਸ ਦੇ ਵਿੱਚ ਜੇਕਰ ਕੋਈ ਵੜਦਾ ਤਾਂ ਉਹ ਇੱਕ ਦਲਦਲ ਆ, ਉਸ ਦੇ ਵਿੱਚ ਧੱਸਦਾ ਜਾਂਦਾ। ਪਰ ਅਕਾਲੀ ਦਲ ਇੱਕ ਸਿੱਖਾਂ ਦੀ ਜਮਾਤ ਨੁਮਾਇੰਦਗੀ ਕਰਨ ਵਾਲੀ, ਉਹ ਇੰਨੀ ਛੋਟੀ ਕਿਵੇਂ ਰਹਿ ਗਈ ਹੈ? ਉਹ ਕਹਿੰਦੇ ਆ ਨਾ, ਪ੍ਰੋਫੈਸਰ ਮੋਹਨ ਸਿੰਘ ਦੀਆਂ ਸਤਰਾਂ ਨੇ, ਰੱਬਾ ਤੇਰਾ ਵਤਨ ਵੈਰਾਨ ਹੋ ਗਿਆ, ਰੱਬ ਦੇ ਘਰਾਂ ਦਾ ਰਾਖਾ ਮੁੜ ਸ਼ੈਤਾਨ ਹੋ ਗਿਆ। ਕੁਛ ਐਸਾ ਕੁਫਰ ਤੋਲਿਆ ਅਮਾਨ ਵਾਲਿਆਂ ਨੇ, ਇਹ ਅਮਾਨ ਵਾਲੇ ਜਾਣੇ ਜਾਂਦੇ ਸੀ ਸ਼੍ਰੋਮਣੀ ਅਕਾਲੀ ਦਲ ਵਾਲੇ, ਕਿ ਕੁਫਰ ਤੋਂ ਵੀ ਹੌਲਾ ਅਮਾਨ ਹੋ ਗਿਆ। ਇਹਨਾਂ ਨੇ ਅਜਿਹੀ ਰਾਜਨੀਤੀ ਬੁਣੀ ਜਿਹੜੀ ਕਿ ਅਲਟੀਮੇਟਲੀ ਪਰਿਵਾਰਵਾਦ ਦੇ ਵਿੱਚ ਪਰਨੋਈ ਗਈ। ਉਹਦੇ ਵਿੱਚ ਜਿਹੜਾ ਪੰਥ ਸੀਗਾ ਉਹ ਇਹਨਾਂ ਨੇ ਆਪਣੇ ਪਰਿਵਾਰ 'ਚ ਸਮੇਟ ਲਿਆ। ਜਿਹੜੀ ਤੀਜੀ ਧਿਰ ਅੱਜ ਹੁੰਦੀ ਸੀ, ਜਾਂ ਹੋਰ ਸ਼੍ਰੋਮਣੀ ਅਕਾਲੀ ਦਲ ਦੀਆਂ ਹੋਰ ਮਤਲਬ ਕਿ ਪਾਰਟੀਜ਼ ਨੇ, ਅੱਜ ਉਹ ਨੈਸ਼ਨਲ ਸੀਨ ਤੋਂ ਮਾਈਨਸ ਹੋ ਗਈਆਂ। ਕੋਈ ਪੁੱਛ ਪ੍ਰਤੀਤ ਨਹੀਂ। ਤੁਸੀਂ ਦੇਖ ਰਹੇ ਆ ਕਿਸ ਤਰ੍ਹਾਂ ਦੇ ਵਰਤਾਰੇ ਪੰਥ ਦੇ ਵਿੱਚ ਵਾਪਰ ਰਹੇ ਨੇ। ਜਦੋਂ ਆਪਾਂ ਨੂੰ ਅੱਜ ਸਮੁੱਚੀ ਇੱਕ ਵਾਰੀ ਦੁਬਾਰਾ ਸਿਰ ਜੋੜ ਕੇ ਇੱਕ ਆਪਣੀ ਦੁਬਾਰਾ ਉਸ ਸੁਪਨੇ ਨੂੰ ਜਿੰਦਾ ਰੱਖ ਕੇ 1849 ਵਾਲਿਆਂ ਨੂੰ ਇੱਕ ਤਰਤੀਬ ਬੁਣਨੀ ਚਾਹੀਦੀ ਸੀ। ਜਿਸ ਤਰ੍ਹਾਂ ਕੱਲ੍ਹ ਸਰਦਾਰ ਹਰਜਿੰਦਰ ਸਿੰਘ ਧਾਮੀ 'ਤੇ ਅਟੈਕ ਹੋਇਆ, ਬੀਇੰਗ SGPC ਪ੍ਰੈਜ਼ੀਡੈਂਟ, ਉਹ ਬੜਾ ਮੰਦਭਾਗਾ। ਉਹ ਆਪਣੀਆਂ ਫਰਸਟ੍ਰੇਸ਼ਨਸ ਸ਼ੋਅ ਕਰ ਰਿਹਾ ਕਿ ਜਿਹੜਾ ਇਹਨਾਂ ਨੇ ਕੁਫਰ ਤੋਲਿਆ, ਕਿ ਕੁਫਰ ਤੋਂ ਵੀ ਹੌਲਾ ਅਮਾਨ ਹੋ ਗਿਆ, ਇਹ ਉਹਦੀ ਤਸਵੀਰ ਸੀ। ਪਰ ਇਹ ਚੀਜ਼ ਜਿਹੜੀ ਆ ਬੜੀ ਅਨਫਾਰਚੂਨੇਟ ਆ। ਇਹ ਚੀਜ਼ਾਂ ਜਿਹੜੀਆਂ ਸਾਡੀਆਂ ਅੰਦਰੂਨੀ ਤਰੇੜਾਂ ਨੇ, ਇਹ ਇੱਕ ਡਾਇਲੋਗ ਦੀ ਮੰਗ ਕਰਦੀਆਂ ਨੇ। ਡਾਇਲੋਗ ਦੇ ਵਿੱਚ ਇਹ ਅਹਿਸਾਸ ਕਰਨਾ ਪਊਗਾ ਕਿ ਜਿਹੜੀ ਇਹ ਮਾਨ ਮੱਤਾ ਇਤਿਹਾਸ ਦੱਸਦੇ ਆ, ਉਹ ਸਾਡੇ ਸੁਪਨਿਆਂ ਨੂੰ ਕੁਚਲ ਕੇ ਬਣਿਆ ਹੋਇਆ ਇਤਿਹਾਸ ਆ। ਗਿੱਲ ਸਾਹਿਬ, ਜਿਵੇਂ ਤੁਸੀਂ ਧਾਮੀ ਸਾਹਿਬ ਦੀ ਗੱਲ ਕਰੀਏ, ਧਾਮੀ ਸਾਹਿਬ ਦੇ ਉੱਪਰ ਅਟੈਕ ਹੋ ਜਾਣਾ, ਕੀ ਇਹ ਇਸ ਤਰ੍ਹਾਂ ਖੁੱਲ੍ਹੇਆਮ ਸ਼ਰੇਆਮ ਉਸ ਦੀ ਗੱਡੀ ਭੰਨ ਦੇਣੀ, ਜਾਂ ਉਸ ਨੂੰ ਇੱਕ ਤਰ੍ਹਾਂ ਦੀ ਵਿਰੋਧਤਾ ਕਰਨੀ? ਇੱਕ ਸੰਸਥਾ ਦਾ ਜਿਹੜਾ ਪ੍ਰਧਾਨ, ਜਿਹੜਾ ਅਸੀਂ ਮਾਣ ਨਾਲ ਕਹਿੰਦੇ ਰਹੇ ਹਾਂ ਕਿ ਅਕਾਲੀ ਦਲ ਸਾਡਾ ਇੱਕ ਨੁਮਾਇੰਦਾ ਜਮਾਤ ਹੈਗੀ, ਪਰ ਉਸ ਦੇ ਉੱਪਰ ਅਜਿਹੇ ਅਟੈਕ ਹੋ ਜਾਣੇ ਖੁੱਲ੍ਹੇਆਮ, ਕੀ ਉਸ ਦਾ ਕੋਈ ਜਿਹੜਾ ਫਾਇਦਾ ਗਾ ਉਹ ਹਿੰਦੂ ਰਾਸ਼ਟਰ ਨੂੰ ਹੋ ਰਿਹਾ, ਜਾਂ ਫਿਰ ਰਾਹੁਲ ਗਾਂਧੀ ਦੀ ਜਿਹੜੀ ਭਾਰਤ ਜੋੜੋ ਯਾਤਰਾ ਉਸ ਨੂੰ ਹੋ ਰਿਹਾ, ਜਾਂ ਫਿਰ ਕਿਸੇ ਪਾਸੇ ਹੋਰ ਲੈ ਕੇ ਜਾ ਰਿਹਾ? ਇਹ ਜਿਹੜੀ ਰਾਜਨੀਤੀ ਪਿਛਲੇ ਚਿਰ ਤੋਂ ਚਿੱਤਰ ਉੱਭਰ ਰਿਹਾ ਨਾ, ਜਿਹੜੀ ਰੈਡੀਕਲਾਈਜੇਸ਼ਨ ਯੂਥ ਦੀ ਸਾਹਮਣੇ ਆ ਰਹੀ ਹੈ, ਖਾਸ ਕਰਕੇ ਸਿੱਖ ਯੂਥ ਦੀ, ਅਤੇ ਹੇਟ ਸਪੀਚਿਸ ਦਾ ਕਲਚਰ ਪੰਜਾਬ 'ਚ ਵੱਧ ਰਿਹਾ, ਉਹ ਇੱਕ ਗਿਣੀ ਮਿਥੀ RSS ਅਤੇ BJP ਦੀ ਰਾਜਨੀਤੀ ਆ। ਕਈ ਵਾਰ ਸਟੇਟ ਐਨਮੀਜ਼ ਕ੍ਰੀਏਟ ਕਰਦੀ ਆ। ਇਹਨਾਂ ਨੇ ਇੱਦਾਂ ਦੀ ਸਿਚੁਏਸ਼ਨ 80 ਤੋਂ ਲੈ ਕੇ 84 ਤੱਕ ਬੁਣੀ। ਉਸ ਤੋਂ ਬਾਅਦ ਇੰਡੀਅਨ ਆਰਮੀ ਦਾ ਅਟੈਕ ਕਰਾਇਆ। ਸਾਡੀਆਂ ਕੀ ਸਿੰਪਲ ਮੰਗਾਂ ਸੀ ਨਾ, ਕੱਲੀਆਂ ਸਿੱਖਾਂ ਦੀਆਂ ਮੰਗਾਂ ਤਾਂ ਹੈ ਨਹੀਂ ਸੀ, ਪੰਜਾਬ ਦੀਆਂ ਮੰਗਾਂ ਸੀ। ਪਾਣੀ ਕੋਈ ਇਕੱਲਾ ਸਾਡੇ ਸਿੱਖ ਕੌਮ ਦਾ ਤਾਂ ਨਹੀਂ।
ਕੁਛ ਇਕੱਲੇ ਬੰਦੇ ਨਿਊਯਾਰਕ 'ਚ ਬੈਠੇ ਨੇ ਕਿ ਉਹ ਸਾਡਾ ਭਵਿੱਖ ਤੈਅ ਕਰਨਗੇ, ਜਾਂ ਬਰੈਂਪਟਨ ਦੇ ਗੁਰਦੁਆਰੇ ਕੈਨੇਡਾ ਦੇ ਸਾਡਾ ਭਵਿੱਖ ਤੈਅ ਕਰਨਗੇ। ਮੈਂ ਅਮਰੀਕਾ ਛੱਡ ਕੇ ਆਇਆ, ਅਗੇਂਸਟ ਆਲ ਆਡਸ ਮੈਂ ਇੱਥੇ ਆਇਆ। ਇਹ ਚੀਜ਼ ਸਮਝਣੀ ਚਾਹੀਦੀ ਹੈ। ਮੈਂ ਨਹੀਂ ਚਾਹੁੰਦਾ ਕਿ ਸਾਡੇ ਜਿਹੜੇ ਉਸ ਟਾਈਮ ਦੇ ਕਦਮ ਸੀ ਉਹ ਸਾਡੇ ਚੱਕਣੇ ਬਣਦੇ ਸੀ। ਜੇ ਅਸੀਂ ਹੱਥ ਨਾ ਪਾਉਂਦੇ, ਹਾਂ ਠੀਕ ਆ, ਸਾਡੇ ਕੋਲ ਹਥਿਆਰਾਂ ਦੀ ਕਮੀ ਸੀ, ਜੇ ਸਾਡੇ ਕੋਲ ਹੋਰ ਮਾਰੂ ਹਥਿਆਰ ਹੁੰਦੇ ਤਾਂ ਅਸੀਂ ਇਹਨਾਂ ਦੇ ਉੱਤੇ ਤੱਕ ਵੀ ਹੱਥ ਪਾਉਣਾ ਸੀ। ਉਹ ਤਾਂ ਪਾਉਣਾ ਸੀ, ਸਾਡੀ ਵਿਰਾਸਤ ਆ, ਸਾਡੀ ਸਿੱਖ ਕੌਮ ਦਾ ਗੁਰੂ ਸਾਹਿਬ ਦੇ ਫਰਮਾਨ ਨੇ ਕਿ ਪਹਿਲੇ ਅਸੀਂ ਕਿਸੇ 'ਤੇ ਵਾਰ ਕਰਦੇ ਨਹੀਂ, ਪਰ ਜੇ ਕੋਈ ਸਾਡੇ ਗੁਰੂ ਘਰਾਂ 'ਚ ਵੜਿਆ ਹੋਊਗਾ ਤਾਂ ਫਿਰ ਅਸੀਂ ਮੁੜਦਾ ਠੋਕਵਾਂ ਜਵਾਬ ਦੇਵਾਂਗੇ। ਅਤੇ ਉਹ ਅਸੀਂ ਦਿੱਤਾ ਵੀ ਹੈ, ਜਿੰਨੇ ਕੁ ਜੋਗੇ ਸੀ। ਗਿੱਲ ਸਾਹਿਬ, ਕੀ ਲੱਗਦਾ ਵੀ ਸਿੱਖ ਕੌਮ ਗੁਲਾਮ ਆ? ਜਿਹੜੀਆਂ ਸਟੇਜਾਂ ਦੇ ਉੱਪਰੋਂ ਸਟੇਟਮੈਂਟਾਂ ਦਿੱਤੀਆਂ ਜਾਂਦੀਆਂ ਨੇ ਕਿ ਸਿੱਖ ਗੁਲਾਮ ਨੇ, ਸਿੱਖਾਂ ਨੂੰ ਰਾਜ ਚਾਹੀਦਾ, ਵੱਡੇ ਵੱਡੇ ਜਿਵੇਂ ਤੁਸੀਂ ਵੀ ਨਾਅਰਿਆਂ ਦੀ ਗੱਲ ਕਰੀਏ, ਨਾਅਰੇ ਮਾਰੇ ਜਾਂਦੇ ਨੇ, ਨੌਜਵਾਨਾਂ ਨੂੰ ਇੱਕ ਉਸ ਮੋੜ ਵੱਲ ਮੋੜ ਦਿੱਤਾ ਜਾਂਦਾ। ਕਈ ਭਾਸ਼ਣਾਂ ਦੇ ਵਿੱਚ ਇਹ ਵੀ ਕਿਹਾ ਜਾਂਦਾ ਕਿ ਦੁਨਿਆਵੀ ਪੜ੍ਹਾਈ ਦੀ ਕੋਈ ਇੰਨੀ ਜ਼ਿਆਦਾ ਲੋੜ ਨਹੀਂ ਹੈਗੀ। ਮੇਰੇ ਕੋਲ ਨਾ ਹੁਣੇ ਮੈਂ ਕੱਲ੍ਹ ਹੀ ਮੰਗਾਈ ਆ, ਸ਼ੋਕਾ ਮੋਦੀ ਦੀ ਨਵੀਂ ਕਿਤਾਬ ਆਈ ਹੈ, ਇੰਡੀਆ ਇਜ਼ ਬ੍ਰੋਕਨ, ਪੀਪਲ ਬਿਟਰੇਡ 1947 ਟੂ ਟੂਡੇ। ਉਹਨੇ ਬੜੀ ਡਿਟੇਲਡ ਕਿਤਾਬ ਲਿਖੀ, ਮੈਂ ਪਹਿਲੇ ਵੀ ਇਹਦੇ ਬਾਰੇ ਬੋਲਿਆ। ਉਹਨੇ ਪਿਕਚਰ ਦਸਾਈ ਹੈ ਵੀ ਕਿਸ ਤਰ੍ਹਾਂ ਜਿਹੜੀਆਂ ਪਾਲਿਸੀ ਸੀਗੀਆਂ। ਹੁਣੇ ਰਾਹੁਲ ਗਾਂਧੀ ਥੋੜ੍ਹਾ ਚਿਰ ਪਹਿਲੇ ਇੰਡੀਅਨ ਪਾਰਲੀਮੈਂਟ 'ਚ ਬੋਲਿਆ ਕਿ ਇੰਡੀਆ ਇਜ਼ ਅ ਯੂਨੀਅਨ ਆਫ ਸਟੇਟਸ, ਸੂਬਿਆਂ ਕਰਕੇ ਦੇਸ਼ ਆ, ਦੇਸ਼ ਕਰਕੇ ਸੂਬੇ ਨਹੀਂ। ਪਰ ਹੁਣ ਜਿਹੜਾ ਉੱਥੇ ਨਿਜ਼ਾਮ ਆ, ਜਾਂ ਇਸ ਤੋਂ ਪਹਿਲੇ ਕਾਂਗਰਸ ਦਾ ਨਿਜ਼ਾਮ ਸੀ, ਇਹਨਾਂ ਨੇ ਜਿਹੜੀ ਹੁਣ ਰਾਹੁਲ ਗਾਂਧੀ ਗੱਲ ਕਰ ਰਿਹਾ, ਇਹਨਾਂ ਨੇ ਉਹ ਚੀਜ਼ ਨੂੰ ਸਮਝਿਆ ਨਹੀਂ। ਸਿੱਖ ਕੀ ਚਾਹੁੰਦੇ ਸੀ? ਖੁਦ ਮੁਖਤਿਆਰੀ, ਕਿ ਸਾਡੀ ਸੈਲਫ ਗਵਰਨੈਂਸ ਹੋਵੇ, ਜਿਹੜਾ ਕਿ ਅਕੋਰਡਿੰਗ ਟੂ ਬਾਬਾ ਖੜਕ ਸਿੰਘ, ਮਾਸਟਰ ਤਾਰਾ ਸਿੰਘ, ਇਹ ਕਹਿੰਦੇ ਨੇ ਕਿ ਸਾਡੇ ਨਾਲ ਵਾਅਦੇ ਕੀਤੇ ਸੀ। ਵਾਅਦੇ ਕੀ ਕੀਤੇ ਸੀ? ਕਿ ਇਹਨਾਂ ਨੂੰ ਗੁਰਦੁਆਰਿਆਂ ਦੀ ਜਿੱਤ ਨੂੰ ਉਹਨਾਂ ਨੇ ਆਜ਼ਾਦੀ ਦੀ ਜਿੱਤ 'ਚ ਬਦਲਤਾ, ਤਾਂ ਕਿ ਇਹ ਆਪਣੇ ਸੁਪਨਿਆਂ ਤੋਂ ਬਿਖਰ ਜਾਣ। ਜਿਹੜੀ ਗੱਲ ਹੈਗੀ ਗੁਲਾਮੀ ਦੀ, ਗੁਲਾਮੀ ਬੜਾ ਸਬਜੈਕਟਿਵ ਟਰਮ ਆ। ਉਹਦੀਆਂ ਰੈਮੀਫਿਕੇਸ਼ਨ ਦੇਖਣ ਲਈ ਆਪਾਂ ਨੂੰ ਇਤਿਹਾਸ ਫਰੋਲਣਾ ਪੈਣਾ ਵੀ ਐਕਚੁਅਲ ਗੁਲਾਮ ਹੁੰਦੇ ਕੀ। ਗੁਲਾਮੀ ਪੁੱਛਣੀ ਆ ਤਾਂ ਰੈੱਡ ਇੰਡੀਅਨਸ ਨੂੰ ਪੁੱਛੋ, ਗੁਲਾਮੀ ਪੁੱਛਣੀ ਆ ਅਫਰੀਕਨ ਅਮੈਰੀਕਨਸ ਨੂੰ ਪੁੱਛੋ, ਗੁਲਾਮੀ ਪੁੱਛਣੀ ਆ ਨੇਟਿਵ ਕਨੇਡੀਅਨਸ ਨੂੰ ਪੁੱਛੋ। ਹੁਣ ਤੁਸੀਂ ਦੇਖਿਆ ਹੋਣਾ ਕਿ ਪੋਪ ਫਰਾਂਸਿਸ
ਜਾ ਕੇ ਕੈਨੇਡਾ 'ਚ 150 ਸਾਲ ਪੁਰਾਣੀ ਜੋ ਉੱਥੇ ਜੈਨੋਸਾਈਡ ਹੋਇਆ ਬੱਚਿਆਂ ਦੇ ਨਾਲ, ਜਿਹੜੇ ਕਿ ਨੇਟਿਵ ਇੰਡੀਅਨਸ ਦੇ ਬੱਚੇ ਸੀ, ਉਹ ਮਾफ़ੀ ਮੰਗ ਕੇ ਆਇਆ ਨਾ। ਬਿਲਕੁਲ। ਮੇਰਾ ਖਿਆਲ ਇਹ ਮਾफ़ੀ ਬਾਰੇ ਰਾਹੁਲ ਗਾਂਧੀ ਹੁਣਾਂ ਨੂੰ ਵੀ ਪੜ੍ਹ ਲੈਣਾ ਚਾਹੀਦਾ ਕਿ ਅਹਿਸਾਸ ਕੀ ਹੁੰਦੇ ਨੇ। ਉਹ ਹੱਥ ਜੋੜ ਕੇ ਨਿਮ ਕੇ ਉਹਨਾਂ 'ਚ ਰਹਿ ਕੇ ਉਹਨਾਂ ਦੀ ਪੀੜ ਸਮਝ ਕੇ ਫਿਰ ਉਹਨੂੰ ਬਿਆਨ ਕਰਕੇ ਆਇਆ ਕਿ ਸਾਡੇ ਚਰਚ ਤੋਂ ਗਲਤੀਆਂ ਹੋਈਆਂ ਨੇ। ਕਿਉਂਕਿ ਚਰਚ ਜਿਹੜੀ ਆਈ ਆ ਹੋਂਦ 'ਚ, ਇਹਨੇ ਬਹੁਤ ਵੱਡੀਆਂ ਵਾਰਸ ਦੇ ਨਾਲ ਇਹ ਰਿਲੇਟਡ ਰਿਹਾ। ਸਾਰਾ ਯੂਰਪ ਮਤਲਬ ਕਿ ਵਾਈਕਿੰਗਸ ਵਾਂਗੂ ਲੜਾਈਆਂ 'ਚ ਉਲਝਿਆ ਰਿਹਾ। ਅਲਟੀਮੇਟਲੀ 1800 'ਚੋਂ ਆ ਕੇ ਫਿਰ ਪੀਸ ਉੱਭਰਨ ਲੱਗੀ ਸੀ ਜਦੋਂ ਜਮਹੂਰੀਅਤ ਆਈ ਸੀ। ਕੋਈ ਵੀ ਆਪਾਂ ਅਹਿਸਾਸ ਕਰਦੇ ਹਾਂ ਉਹਦਾ ਇਤਿਹਾਸ, ਮੇਰਾ ਤਾਂ ਸਿਰਫ ਇੰਨਾ ਕਹਿਣਾ, ਮੇਰਾ ਕਿਸੇ ਇੰਡੀਵਿਜੂਅਲ ਨਾਲ ਕੋਈ ਲੈਣਾ ਦੇਣਾ ਨਹੀਂ ਨਾ। ਮੈਂ ਤਾਂ ਚਾਹੁੰਦਾ ਕਿ ਸਾਡੇ ਸਿੱਖ ਨੌਜਵਾਨ ਤਰੱਕੀ ਕਰਨ, ਚੰਗੀ ਐਜੂਕੇਸ਼ਨ ਲੈਣ, ਆਪਣੇ ਆਪ ਨੂੰ ਪਹਿਲੇ ਐਜੂਕੇਟ ਕਰਨ, ਫਿਰ ਉਹ ਐਜੂਕੇਸ਼ਨ ਨਾਲ ਸਮਾਜ 'ਚ ਵਿਪਰਨ। ਇਕੱਲੀ ਫਾਰਮਲ ਐਜੂਕੇਸ਼ਨ, ਡਿਗਰੀਆਂ ਦੀ ਐਜੂਕੇਸ਼ਨ ਡਜ਼ਨਟ ਮੀਨ ਏ ਥਿੰਗ। ਬਿਯੋਂਡ ਦੈਟ ਤੁਸੀਂ ਕੀ ਐਕਵਾਇਰ ਕਰਦੇ ਆ, ਔਨ ਯਰ ਪਾਥ ਟੂ ਐਕਵਾਇਰ ਨੌਲੇਜ, ਦੈਟਸ ਵਟ ਮੈਟਰਸ। ਜੀ ਗਿੱਲ ਸਾਹਿਬ, ਜਿਵੇਂ ਹੁਣ ਪਾਣੀਆਂ ਦੀ ਗੱਲ ਚੱਲੀ, ਤੁਸੀਂ ਮੋਰਚਿਆਂ ਦੀ ਗੱਲ ਕਰੀ ਆ, ਹੈ ਨਾ, ਵੀ ਅਕਾਲੀ ਦਲ ਨੇ ਬੜੇ ਜਿਹੜਾ ਕਿ ਸੰਘਰਸ਼ ਲੜਿਆ। ਅਕਾਲੀ ਦਲ ਅੱਜ ਨਿਗਰਦਾ ਨਜ਼ਰ ਆ ਰਿਹਾ, ਨਿਗਾਰ ਵੱਲ ਨੂੰ ਜਾ ਰਿਹਾ, ਪਤਤ ਹੋ ਰਿਹਾ ਅਕਾਲੀ ਦਲ ਦਾ। ਪਰ ਅਕਾਲੀ ਦਲ ਦੇ ਜਿਹੜੇ ਮੋਰਚੇ ਸੀ, ਪਾਣੀਆਂ ਦੀ ਗੱਲ ਫੇਰ ਚੱਲ ਰਹੀ ਆ। ਹੁਣ ਇੱਕ ਵਾਰ ਫੇਰ ਪਾਣੀਆਂ ਦੀ ਜਿਹੜੀ ਕਿ ਰਾਜਨੀਤੀ ਹੋ ਰਹੀ ਆ। ਰਾਜਸਥਾਨ ਕਨਾਲ ਦੇ ਉੱਪਰ ਬੜਾ ਵੱਡਾ ਜਿਹੜਾ ਕਿ ਮੋਰਚਾ ਲਗਾਉਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਜਿਹੜੇ ਪਾਣੀਆਂ ਬਾਰੇ ਹੁਣ ਜਿਵੇਂ ਰਾਜੇਵਾਲ ਸਾਹਿਬ ਮੈਨੂੰ ਮਿਲਣ ਵੀ ਆਏ ਸੀ ਪਿੱਛੇ ਜੇ ਕੁਛ ਦਿਨ ਹੋਏ। ਪਾਣੀਆਂ ਦਾ ਬੜਾ ਸੰਜੀਦਗਾ ਵਾਲਾ ਸੀਰੀਅਸ ਇਸ਼ੂ ਆ ਹੁਣ, ਕਿਉਂਕਿ ਓਵਰ ਦਾ ਈਅਰਸ ਇੰਨਾ ਉਲਝਾ ਲਿਆ ਸਿਆਸਤ ਨੇ ਕਿ ਹੁਣ ਚਾਹ ਕੇ ਵੀ ਆਪਾਂ ਜਿਸ ਤਰ੍ਹਾਂ ਚਾਹਾਂਗੇ ਪੰਜਾਬ ਦੇ ਹੱਕ, ਉਵੇਂ ਆਪਾਂ ਨੂੰ ਮਿਲਣੇ ਨਹੀਂ। ਮੈਨੂੰ ਬਹੁਤ ਡਾਊਟ ਆ ਕਿ ਸੁਪਰੀਮ ਕੋਰਟ ਸਾਡੇ ਖਿਲਾਫ ਰੂਲਿੰਗ ਕਰੂਗਾ। ਐਕਸਕਿਊਜ਼ ਮੀ। ਕਿਉਂਕਿ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਪਾਲਿਸੀ ਆ ਉਹ ਹੈਗੀ ਨੈਸ਼ਨਲਾਈਜੇਸ਼ਨ ਆਫ ਰਿਵਰਸ। ਉਹਦੇ 'ਤੇ ਉਹ ਫੋਲੋ ਵੀ ਅਪ ਵੀ ਕਰ ਰਹੇ ਆ, ਜਿਸ ਤਰ੍ਹਾਂ ਡੈਮ ਸੇਫਟੀ ਐਕਟ ਆਇਆ। ਪਰ ਇਹ ਸਾਡੀ ਅਨਫੋਰਚੂਨੇਟ ਆ ਕਿ ਉਸ ਟਾਈਮ 'ਤੇ ਯੂਨੀਅਨ ਕੈਬਨਿਟ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਵੀ ਮੌਜੂਦ ਸੀ। ਇਹਨਾਂ ਨੇ ਕੋਈ ਡਿਸੈਂਟਿੰਗ ਨੋਟ ਨਹੀਂ ਲਿਖਿਆ। ਜੇ ਕੋਈ ਹੈਗਾ ਤਾਂ ਦੱਸਣ। ਫਿਰ ਭਾਖੜਾ ਬਿਆਸ ਮੈਨੇਜਮੈਂਟ 'ਤੇ ਉਹਨਾਂ ਨੇ ਟੋਟਲ ਪੰਜਾਬ ਦੀ ਜਿਹੜੀ ਹਿੱਸੇਦਾਰੀ ਖਤਮ ਕਰਤੀ। ਹੁਣ ਭਾਵੇਂ ਕੱਲ੍ਹ ਚੀਫ ਮਿਨਿਸਟਰ ਭਗਵੰਤ ਮਾਨ ਨੇ ਕੋਈ ਇਹਨਾਂ ਨੇ ਨਵਾਂ ਕੋਈ ਬਣਾਇਆ ਹੈਗਾ ਕੋਈ ਕੈਡਰ ਕਿ ਇਹਦੇ ਰਾਹੀਂ ਅਸੀਂ 1000 ਕਿ ਕਿੰਨੀਆਂ ਪੋਸਟਾਂ BBME 'ਚ ਜਿਹੜਾ ਮੇਨ ਸਟਾਫ ਆ ਥੱਲੇ ਵਾਲਾ ਉਹ ਭਰਾਂਗੇ। ਮੈਨੂੰ ਨਹੀਂ ਪਤਾ ਕਿ ਜਿਸ ਤਰ੍ਹਾਂ ਦਾ ਹੁਣ ਹੋਮ ਮਿਨਿਸਟਰ ਨੇ ਐਲਾਨ ਕੀਤਾ ਸੀ ਚੰਡੀਗੜ੍ਹ 'ਚ ਅਪ੍ਰੈਲ 'ਚ, ਉਹਦੇ ਰਾਹੀਂ ਤਾਂ ਇਹ ਸਾਫ਼ ਸੀਗਾ ਕਿ ਜਿਹੜਾ BBME ਦੇ ਵਿੱਚ ਪੰਜਾਬ ਦੀ ਕੋਈ ਖੁਦ ਮੁਖਤਿਆਰੀ ਸੀ ਉਹ ਟੋਟਲੀ ਵਾਈਪ ਆਊਟ ਕਰਤੀ। ਇਹ ਜਿਹੜੇ ਮਸਲੇ ਨੇ ਇਹ ਉਲਝੇ ਨੇ ਕਿਉਂਕਿ ਜਿਹੜੀ ਸਿਆਸਤ ਪੰਜਾਬ 'ਚ ਰਹੀ ਉਹਨਾਂ ਦੇ ਇੰਟਰਸਟ ਪੰਜਾਬ ਪੱਖੀ ਨਹੀਂ ਸੀ। ਜੀ SYL ਦੀ ਕਾਫੀ ਚਰਚਾ ਹੁੰਦੀ ਰਹਿੰਦੀ ਆ। SYL ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਮੌਜੂਦਾ ਨੇ ਉਹ ਵੀ ਕਹਿੰਦੇ ਰਹਿੰਦੇ ਨੇ ਕਿ ਸਾਡੇ ਕੋਲ ਇੱਕ ਤੌਂਕਾ ਪਾਣੀ ਦਾ ਨਹੀਂ ਹੈਗਾ। ਅਤੇ ਉਸ ਤੋਂ ਪਹਿਲਾਂ ਅਜਿਹੇ ਗੀਤ ਵੀ ਆਉਂਦੇ ਨੇ SYL ਦੇ ਉੱਪਰ। ਸਿੱਧੂ ਮੂਸੇਵਾਲੇ ਦਾ ਗੀਤ ਆਉਂਦਾ, ਉਸ ਨੂੰ ਬੇਸ਼ੱਕ ਗੋਲੀਆਂ ਮਾਰਤੀਆਂ। ਤੁਸੀਂ ਵੀ ਇੱਕ ਸਟੇਟਮੈਂਟ ਦਿੱਤੀ ਸੀ ਕਿ ਬਾਹਰੋਂ ਭਈਏ ਆ ਕੇ ਸਾਨੂੰ ਮਾਰ ਗਏ, ਜਾਂ ਬਾਹਰਲੇ ਲੋਕ ਸਾਡੇ ਸਰਦਾਰਾਂ ਨੂੰ ਕਿਵੇਂ ਟਾਰਗੇਟ ਕਰਕੇ। ਅਜਿਹੀਆਂ ਸਟੇਟਮੈਂਟਾਂ ਤੁਹਾਡੀਆਂ ਵੀ ਆਉਂਦੀਆਂ ਰਹੀਆਂ ਨੇ। ਪਰ SYL ਦਾ ਬੜਾ ਵੱਡਾ ਜਿਹੜਾ ਕਿ ਵਾਦ ਵਿਵਾਦ ਵੋਟਾਂ ਵੇਲੇ, ਇਲੈਕਸ਼ਨਾਂ ਵੇਲੇ ਹੀ ਆ ਕੇ ਖੜਾ ਹੋ ਜਾਂਦਾ। ਇਹ ਮੁੱਦੇ ਉਠਾਏ ਜਾਂਦੇ ਆ, ਕਦੀ ਸੁਲਝਾਏ ਨਹੀਂ ਜਾਂਦੇ। ਹੋਤਾ ਹੈ ਤਮਾਸ਼ਾ ਸਭੇ ਰੋਜ਼ ਹਮਾਰੇ ਆਗੇ, ਨਹੀਂ ਇੱਕ ਤਮਾਸ਼ਾ, ਰਾਜਨੀਤੀ ਇੱਕ ਤਮਾਸ਼ਾ ਬਣ ਗਈ, ਜਿਹਦੀ ਇੱਕ ਤਾਜ਼ਾ ਐਗਜ਼ਾਮਪਲ ਆਪਾਂ ਕੱਲ੍ਹ ਮਨਪ੍ਰੀਤ ਬਾਦਲ ਦੇ ਰਾਹੀਂ ਦੇਖੀ ਆ ਕਿ ਜਿਨ੍ਹਾਂ ਦੀਆਂ ਕੋਈ ਲੋਇਲਟੀਜ਼ ਨੇ, ਉਹਨਾਂ ਦਾ ਕੋਈ ਕਿਸੇ ਤਰ੍ਹਾਂ ਦੀ ਕੋਈ ਉਹਨਾਂ ਦੀ ਆਈਡੀਓਲੋਜੀ ਨਹੀਂ, ਕਿਸੇ ਪ੍ਰਤੀ ਉਹਨਾਂ ਦੀ ਵਚਨਬੱਧਤਾ ਨਹੀਂ, ਸਿਰਫ ਸੈਲਫ ਇੰਟਰਸਟ। ਇਸ ਕਰਕੇ ਆਪਣੇ ਮੁੱਦੇ ਉਲਝੇ ਆ।
ਉਹ ਹੁਣ ਇਸ ਹੱਦ ਤੱਕ ਉਲਝ ਗਏ ਕਿ ਇੱਦਾਂ ਦੀਆਂ ਗੰਢਾਂ ਲਾਈਆਂ ਨੇ ਹੱਥਾਂ ਨਾਲ ਕਿ ਹੁਣ ਆਪਣੇ ਤੋਂ ਦੰਦਾਂ ਨਾਲ ਵੀ ਨਹੀਂ ਖੁੱਲ੍ਹਣੀਆਂ। ਇਹ ਮੇਰਾ ਵਰਡ ਯਾਦ ਰੱਖਿਓ ਜੀ। ਗਿੱਲ ਸਾਹਿਬ, ਜਿਵੇਂ ਅਸੀਂ ਚੱਲਦੇ ਰਹਿੰਦੇ ਹਾਂ, ਲੋਕਾਂ ਦੇ ਵਿੱਚ ਵਿਚਰਦੇ ਹਾਂ, ਇੱਕ ਬੜਾ ਵੱਡਾ ਜਿਹੜਾ ਕਿ ਪੰਜਾਬ ਦਾ ਇਹ ਵੀ ਦਿਖਾਂਤ ਰਿਹਾ ਕਿ ਪੰਜਾਬ ਨੂੰ ਨੌਜਵਾਨੀ ਛੱਡ ਕੇ ਭੱਜ ਰਹੀ ਆ, ਭਈਆਵਾਦ ਪੰਜਾਬ ਦੇ ਵਿੱਚ ਆ ਕੇ ਰਾਜ ਕਰਨ ਨੂੰ ਫਿਰਦਾ ਗਾ। ਮੇਰਾ ਖਿਆਲ ਸ਼ਬਦਾਵਲੀ ਆਪਾਂ ਨੂੰ ਬਦਲਣੀ ਚਾਹੀਦੀ ਆ ਜੀ। ਠੀਕ ਹੈ, ਪ੍ਰਵਾਸੀ ਮਜ਼ਦੂਰ ਆਉਂਦਾ ਦੂਜੀਆਂ ਸਟੇਟਸ 'ਚੋਂ ਆਉਂਦਾ, ਉਹਨਾਂ ਨੂੰ ਕੋਈ ਐ ਟਰਮਨੋਲੋਜੀ ਨਾ ਦਿਓ। ਇਹ ਡੀਗ੍ਰੈਟੋਰੀ ਡਿਸਕ੍ਰਿਮੀਨੇਟੋਰੀ ਲੈਂਗੁਏਜਸ ਨੇ। ਆਈ ਥਿੰਕ ਵੀ ਹੈਵ ਟੂ ਕਰੈਕਟ ਦੈਟ। ਇਸੇ ਤਰ੍ਹਾਂ ਆਪਣਾ ਕਿੰਨਾ ਯੂਥ ਵੈਸਟਰਨ ਵਰਲਡ 'ਚ ਆ, ਫਿਰ ਕੀ ਉੱਥੇ ਉਹਨਾਂ ਨੂੰ ਕੀ ਕਹਿਣਗੇ? ਇਹ ਜਿਹੜਾ ਪ੍ਰਵਾਸ ਆ, ਇਹ ਕੁਦਰਤੀ ਫਨੋਮਨਾ, ਇਹ ਅੱਜ ਦਾ ਨਹੀਂ ਚੱਲਿਆ, ਇਹ 1800 ਤੋਂ ਪਹਿਲੇ ਦਾ ਵੀ ਚੱਲਿਆ। ਕਿਹਨੇ ਜਾ ਕੇ ਕੈਰਬੀਅਨ ਵਸਾਇਆ? ਉੱਥੇ ਸ਼ੂਗਰ ਪਲਾਂਟੇਸ਼ਨ 'ਤੇ ਕੌਣ ਗਏ ਪਹਿਲੇ? ਬ੍ਰਿਟਿਸ਼ ਇੰਡੀਅਨਸ ਨੂੰ ਲੈ ਕੇ ਗਏ। ਅੱਡ ਅੱਡ ਤੁਸੀਂ ਫੀਜੀ ਦੇਖ ਲਓ, ਸੁਰੇਨਾਮ ਦੇਖ ਲਓ, ਮਾਲਦੀਵਸ ਦੇਖ ਲਓ, ਮੌਰੀਸ਼ੀਅਸ ਦੇਖ ਲਓ, ਇੱਥੇ ਕਿਹਨਾਂ ਨੇ ਵਸਾਏ ਨੇ ਬੰਦੇ? ਬ੍ਰਿਟਿਸ਼ ਨੇ ਵਸਾਏ ਨਾ। ਇਸੇ ਤਰ੍ਹਾਂ ਆਪਣੇ ਬੰਦੇ ਕੈਨੇਡਾ 'ਚ ਗਏ ਨੇ ਪਹਿਲੇ ਸਾਲਾਂ 'ਚ, ਇੰਗਲੈਂਡ ਗਏ ਨੇ। ਇਹ ਪ੍ਰਵਾਸ ਤਾਂ ਇੱਕ ਨੈਚੁਰਲ ਫਨੋਮਨਾ। ਪਾਪੂਲੇਸ਼ਨ ਨੇ ਜਾਣਾ, ਦੂਜਿਆਂ ਨੇ ਡੈਮੋਗ੍ਰਾਫਿਕ ਫਿਗਰਸ ਚੇਂਜ ਕਰਨੀਆਂ ਨੇ। ਆਪਣੇ ਜਿਸ ਤਰ੍ਹਾਂ ਦਾ ਖੇਤੀ ਦਾ ਇੱਥੇ ਮਾਡਲ ਬੁਣਿਆ ਗਿਆ, ਉਹਦੇ ਵਿੱਚ ਆਪਾਂ ਨੂੰ ਲੇਬਰ ਦੀ ਲੋੜ ਸੀ। ਆਪਣੀ ਲੇਬਰ ਜਿਹੜੀ ਸੀਗੀ ਮਤਲਬ ਕਿ ਸਮ ਹਾਓ ਉਹ ਡਿਗਨਿਟੀ ਆਫ ਲੇਬਰ ਤੋਂ ਕਤਰਾਉਣ ਲੱਗ ਗਈ। ਉਹਨਾਂ ਡਿਗਨਿਟੀ ਆਫ ਲੇਬਰ ਸਮਝਿਆ ਨਹੀਂ। ਬਾਹਰ ਜਾ ਕੇ ਉਹ ਭਾਵੇਂ ਕਿੰਨੇ ਵੀ ਉਹੀ ਕੰਮ ਕਰਨ, ਜਿਹੜੇ ਕੰਮ ਉਹਨਾਂ ਨੂੰ ਇੱਥੇ ਕਰਨੇ ਪੈਣ, ਉਹਨੂੰ ਉਹ ਸਮਾਜ ਦੇ ਪੱਖ ਤੋਂ ਨੀਵੇਂ ਮੰਨੇ ਜਾਂਦੇ ਆ। ਇਹ ਡਿਗਨਿਟੀ ਆਫ ਲੇਬਰ ਆਪਾਂ ਨੂੰ ਸਕੂਲਸ ਦੇ ਵਿੱਚ ਪੜ੍ਹਾਈ ਨਹੀਂ ਜਾਂਦੀ। ਮੈਂ ਜਦੋਂ ਅਮਰੀਕਾ 'ਚ ਗਿਆ, ਮੇਰਾ ਪਰਪਸ ਸਿਰਫ ਅਤੇ ਸਿਰਫ ਇਹ ਸੀ ਕਿ ਲਰਨ ਦਾ ਸਿਵਿਕ ਸੈਂਸ, ਕਿ ਜੇ ਅਸੀਂ ਇੱਥੇ ਆ ਕੇ ਪੰਜਾਬ 'ਚ ਆਪਣੀ ਖੁਦ ਮੁਖਤਿਆਰੀ ਬਣਾਉਣੀ ਆ ਤਾਂ ਸਾਨੂੰ ਪਹਿਲੇ ਉਹ ਪ੍ਰਕਿਰਿਆ ਨੂੰ ਸਿੱਖਣਾ ਪਊਗਾ। ਮੈਂ ਉਹਨਾਂ ਸਾਰਿਆਂ 'ਚੋਂ ਜ਼ਿਆਦਾ ਪੜ੍ਹਿਆ ਲਿਖਿਆ ਸੀ, ਮੇਰੇ ਜ਼ਿਆਦਾ ਕੰਟੈਕਟ ਸੀ, ਸਾਰਿਆਂ ਦੀ ਸਲਾਹ ਨਾਲ ਮੈਂ ਬਾਹਰ ਗਿਆ। ਇਹ ਨਹੀਂ ਕਿ ਮੈਂ ਸੰਘਰਸ਼ ਛੱਡ ਕੇ ਭੱਜ ਗਿਆ ਸੀ, ਇਹ ਮੇਰੇ ਨਾਲ ਦੇ ਕਈ ਜਿਉਂਦੇ ਨੇ ਜੀ। ਉੱਥੇ ਜਾ ਕੇ ਜਦੋਂ ਮੈਂ ਸਮਝਿਆ, ਦੇਖਿਆ, ਫਿਰ ਪਤਾ ਲੱਗਿਆ ਕਿ ਵੈਲਿਊ ਕੀ ਆ ਸਿਵਿਕ ਸੈਂਸ ਦੀ। ਮੈਂ ਭਾਵੇਂ ਚੰਗੀਆਂ ਯੂਨੀਵਰਸਿਟੀਜ਼ 'ਚੋਂ ਪੜ੍ਹਿਆ ਸੀ, MSc ਕੀਤੀ ਹੋਈ ਸੀ, PhD ਮੈਂ ਆਪਣੀ ਅਮਰੀਕਨ ਯੂਨੀਵਰਸਿਟੀ ਛੱਡੀ, ਪਰ ਉੱਥੇ ਜਾ ਕੇ ਮੈਂ ਵੇ ਆਫ ਜਿਹੜਾ ਐਜੂਕੇਸ਼ਨ ਸੀਗਾ ਬੱਚਿਆਂ ਦਾ, ਉਹ ਬੜਾ ਹੀ ਡਿਫਰੈਂਟ ਸੀ। ਇੱਕ ਹੋਲਿਸਟਿਕ ਅਪਰੋਚ ਸੀ। ਬੱਚਿਆਂ ਨੂੰ ਆਲੇ ਦੁਆਲੇ ਦੇ ਨਾਲ ਜਾਣੂ ਕਰਾਇਆ ਜਾਂਦਾ, ਉਹਨਾਂ ਦੀਆਂ ਸੋਸ਼ਲ ਕੀ ਰਿਸਪੋਂਸੀਬਿਲਿਟੀਜ਼ ਨੇ, ਕੀ ਇਸ਼ੂਜ਼ ਨੇ ਤੁਹਾਡੇ ਪ੍ਰਵੇਲਿੰਗ। ਇਹ ਨਹੀਂ ਕਿ ਉਹ ਸਮਾਜ 'ਚ ਗਿਰਾਵਟਾਂ ਨਹੀਂ ਹੈਗੀਆਂ, ਆਪਣੇ ਨਾਲੋਂ ਵੀ ਡੂੰਘੀਆਂ ਨੇ। ਮੈਂ ਹੁਣ ਪੜ੍ਹ ਰਿਹਾ ਸੀ, ਇੱਕ ਮੈਕਸੀਕਨ ਡੌਨ ਆ, ਐਲ ਕੈਪੋ ਨਾਂ ਦਾ, ਬਹੁਤ ਮਸ਼ਹੂਰ, ਦੁਨੀਆ ਦਾ ਨਾਮੀ ਡਰੱਗ ਕਿੰਗ ਮੰਨਿਆ ਜਾਂਦਾ। ਉਹਨੂੰ 6 ਸਾਲ ਪਹਿਲੇ, ਮੇਰੇ ਖਿਆਲ 7 ਸਾਲ ਪਹਿਲੇ ਮੈਕਸੀਕੋ 'ਚੋਂ US ਐਕਸਟ੍ਰਾਡਾਈਟ ਕਰਕੇ ਲਿਆਇਆ ਸੀ। ਉਹਦਾ ਹੁਣ ਮੁੰਡਾ ਵੀ ਫੜਿਆ ਪਿੱਛੇ ਜੇ। ਮੈਕਸੀਕੋ ਦੇ ਵਿੱਚ ਬਹੁਤ ਵੱਡਾ ਡਰੱਗ ਕਲਚਰ ਆ, ਇੱਕ ਰੂਟ ਆ ਡਰੱਗ ਦਾ US ਦੇ ਵਿੱਚ। ਉਹਨੇ ਹੁਣ ਚਿੱਠੀ ਲਿਖੀ ਆ ਮੈਕਸੀਕਨ ਆਪਣੇ ਪ੍ਰੈਜ਼ੀਡੈਂਟ ਨੂੰ, ਥਰੂ ਹਿਜ਼ ਅਟਰਨੀ। ਉਹਨੂੰ 6 ਸਾਲ ਹੋ ਗਏ ਕੈਦ ਹੋਏ ਨੂੰ। ਉਹ ਕਹਿੰਦਾ ਮੈਂ ਧੁੱਪ ਤੋਂ ਤਰਸ ਗਿਆ, ਨੈਚੁਰਲ ਲਾਈਟ ਤੋਂ ਤਰਸ ਗਿਆ, ਮੈਂ ਸਾਈਕੋਲੋਜੀਕਲੀ ਮੇਰੀ ਬ੍ਰੇਕ ਡਾਊਨ ਹੋ ਰਹੀ ਆ, ਤੁਸੀਂ ਇੰਟਰਵੀਨ ਕਰੋ, ਬਿਕੋਜ਼ ਆਈ ਐਮ ਮੈਕਸੀਕਨ ਸਿਟੀਜ਼ਨ। ਗੌਰਮੈਂਟ ਨੇ ਮਨਾ ਕਰਤਾ। ਮੈਂ ਤੁਹਾਨੂੰ ਇਹ ਦੱਸਦਾ, ਜਿੱਥੇ ਉਹ 6 ਸਾਲ ਕਹਿੰਦਾ ਨਾ, ਮੈਂ 10.5 ਸਾਲ ਕੱਟਿਆ। ਗਿੱਲ ਸਾਹਿਬ, ਜਦੋਂ ਉਹ ਗੱਲਾਂ ਯਾਦ ਆਉਂਦੀਆਂ ਨੇ, ਜਿਵੇਂ ਤੁਸੀਂ ਕਿਹਾ ਕਿ 10.5 ਸਾਲ ਕੱਟੇ ਆ, ਤੁਹਾਡੀ ਜ਼ਿੰਦਗੀ ਨੂੰ ਲੈ ਕੇ ਵੀ ਅਸੀਂ ਥੋੜ੍ਹੀ ਬਹੁਤੀ ਗੱਲਬਾਤ ਤੁਹਾਡੇ ਨਾਲ ਕਰਾਂਗੇ। ਮਨ 'ਤੇ ਬੜਾ ਕੁਛ ਬੀਤਦਾ ਹੋਣਾ ਉਹ ਗੱਲਾਂ ਨੂੰ ਯਾਦ ਕਰਕੇ। ਕਈ ਵਾਰ ਇਕੱਲੇ ਬੈਠੇ ਹੁੰਦੇ ਹੋ, ਸੋਚਦੇ ਹੋਵੋਗੇ। ਨਹੀਂ, ਮੈਨੂੰ ਗਿਲਾ ਕੋਈ ਨਾ, ਮੈਨੂੰ ਕੋਈ ਸ਼ਿਕਵਾ।
ਨਾ ਮੈਂ ਕਦੀ ਇਸ ਪੱਖ 'ਤੇ ਸੋਚਿਆ। ਮੈਨੂੰ ਮਾਣ, ਮੈਨੂੰ ਗੁਰੂ ਮਹਾਰਾਜ ਤੇ ਗੁਰੂ ਗ੍ਰੰਥ ਸਾਹਿਬ 'ਤੇ ਮਾਣ ਆ ਕਿ ਜੇ ਇਹ ਸਮਾਂ ਆਇਆ ਤਾਂ ਉਹਨਾਂ ਨੇ ਸਾਡੀ ਲਾਜ ਰੱਖੀ। ਜਿਵੇਂ ਅੱਜ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ, ਬੰਦੀ ਸਿੰਘਾਂ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ, ਇੱਕ ਵੱਡਾ ਮੋਰਚਾ ਲੱਗ ਗਿਆ। ਪੰਜਾਬ ਦੀ ਰਾਜਨੀਤੀ ਜਾਂ ਇੰਡੀਆ ਦੀ ਰਾਜਨੀਤੀ ਸਿੱਖਾਂ ਨਾਲ ਵਾਕਈ ਵਿਤਕਰਾ ਕਰ ਰਹੀ ਹੈ। ਇਹਦੇ 'ਚ ਤਾਂ ਕੋਈ ਡਾਊਟ ਨਹੀਂ, ਪਰ ਹੁਣ ਕੌਮੀ ਇਨਸਾਫ ਮੋਰਚੇ ਵਾਲੇ ਮੈਨੂੰ ਕਿੰਨੀ ਵਾਰ ਕਹਿ ਚੁੱਕੇ ਹੁਣ, ਮੈਂ ਤਾਂ ਨਹੀਂ ਜਾ ਰਿਹਾ ਕਿ ਤੁਹਾਡੀ ਕਲੈਰਿਟੀ ਨਹੀਂ ਆ। ਆਪਾਂ ਪਿਛਲੇ 30 ਸਾਲਾਂ 40 ਸਾਲਾਂ ਤੋਂ ਕਿੰਨੇ ਮੋਰਚੇ ਲਾਏ ਪੰਜਾਬੀ ਸੂਬੇ ਤੋਂ ਬਾਅਦ। ਪੰਜਾਬੀ ਸੂਬਾ ਵੀ ਅਧੂਰਾ ਰਹਿ ਗਿਆ। ਕਦੀ ਆਪਾਂ ਕਿਉਂ ਨਹੀਂ ਕਿਸੇ ਮਕਾਮ 'ਤੇ ਪਹੁੰਚ ਸਕੇ? ਉਹਦੇ ਵਿੱਚ ਕਿਤੇ ਤਾਂ ਘਾਟ ਹੋਊਗੀ ਨਾ। ਇੰਨਾ ਕੁਛ ਆਪਾਂ ਗਵਾਉਂਦੇ ਹਾਂ। ਹੁਣ ਇਹਨਾਂ ਦਾ ਬੰਦੀ ਸਿੰਘਾਂ ਦਾ ਮਾਮਲਾ ਜ਼ਿਆਦਾ ਉੱਠ ਰਿਹਾ, ਚਾਹੇ ਭੁੱਲਰ ਦਾ ਜਾਂ ਜਿਹਦਾ ਵੀ ਆ। ਇਹ ਮਾਮਲਾ ਮੈਂ ਕਿਹਾ ਸੀ ਵੀ ਲੀਗਲੀ ਵਿਚਾਰੋ। ਹੁਣੇ ਥੋੜ੍ਹੇ ਦਿਨ ਪਹਿਲੇ ਸੁਪਰੀਮ ਕੋਰਟ ਦੇ ਵਿੱਚ ਕਿਸੇ ਦੀ ਹੀਅਰਿੰਗ ਲੱਗੀ ਸੀ। ਉਹਦੇ ਵਿੱਚ ਸੁਪਰੀਮ ਕੋਰਟ ਨੇ ਬੜੀ ਸਟਰੋਂਗ ਟਿੱਪਣੀ ਦਿੱਤੀ ਕਿ ਬੇਲ ਦੇਣੀ ਚਾਹੀਦੀ ਹੈ ਜੇ ਕੋਈ ਵੀ ਕਿਸੇ ਤਰ੍ਹਾਂ ਦਾ ਹੀ ਲੌਂਗ ਇਨਕਾਰਸਰੇਸ਼ਨ ਹੋਈ ਹੈ। ਜੇ ਹੁਣ ਜਿਵੇਂ ਆਪਾਂ ਦੱਸ ਰਹੇ ਹਾਂ ਕਿ 30 ਸਾਲ ਹੋ ਗਏ, ਆਪਾਂ ਲੀਗਲ ਪੱਖ ਕਿਉਂ ਨਹੀਂ ਅਪਣਾ ਰਹੇ? ਇੱਕ ਵਾਰ ਟਰਾਈ ਤਾਂ ਕਰੀਏ। ਇੱਕ ਵਾਰ ਸੁਪਰੀਮ ਕੋਰਟ ਜਿਵੇਂ ਹੁਣ ਉਹ ਸੈਂਸਿਟਿਵ ਲੱਗ ਰਹੀ ਆ, ਪ੍ਰੋ ਪੀਪਲ ਲੱਗ ਰਹੀ ਆ, ਕਿੰਨੀਆਂ ਗੌਰਮੈਂਟ ਦੇ ਅਗੇਂਸਟ ਪਟੀਸ਼ਨਸ ਪੈਂਡਿੰਗ ਨੇ, ਕਈਆਂ 'ਚ ਉਹ ਲੋਕ ਪੱਕੀ ਹੋ ਰਹੀਆਂ ਨੇ। ਆਪਾਂ ਦੇਖਦੇ ਹਾਂ ਹਲਦਵਾਨੀ ਦੇ ਵਿੱਚ ਲੋਕਾਂ ਨੂੰ ਉਜਾੜਨ ਲੱਗੇ ਸੀ ਉੱਤਰਾਖੰਡ 'ਚ, ਪਿਛਲੇ 10 ਦਿਨਾਂ ਦੀ ਗੱਲ ਆ। ਉੱਥੋਂ ਦੀ ਉੱਤਰਾਖੰਡ ਹਾਈ ਕੋਰਟ ਨੇ ਇੰਟਰਵੀਨ ਕਰਨ ਤੋਂ ਨਾ ਕਰਤਾ, ਉਹ ਸੁਪਰੀਮ ਕੋਰਟ ਆ ਗਏ। ਗਰੀਬ ਬੰਦੇ ਸੀ, ਕੋਈ ਖੜ ਗਿਆ ਉਹਨਾਂ ਨਾਲ। ਸੁਪਰੀਮ ਕੋਰਟ ਨੇ ਆਰਡਰ ਕਰਤੇ ਵੀ ਇਹਨਾਂ ਨੂੰ ਉਜਾੜ ਨਹੀਂ ਸਕਦੇ, ਇਹ 50 ਸਾਲਾਂ ਤੋਂ ਇੱਥੇ ਬੈਠੇ ਆ। ਇਹ ਚੀਜ਼ ਆਪਣੇ ਲਤੀਫਪੁਰੇ ਕਿਉਂ ਨਹੀਂ ਹੋਈ? ਉਹ ਜਿਹੜਾ ਆਰਡਰ ਆ ਸੁਪਰੀਮ ਕੋਰਟ ਦਾ, ਉਹ ਰੈਟਰੋਐਕਟਿਵਲੀ ਸਾਰਿਆਂ 'ਤੇ ਲਾਗੂ ਕਿਉਂ ਨਹੀਂ ਹੋ ਰਿਹਾ? ਇਸੇ ਤਰ੍ਹਾਂ ਆਪਣੇ ਮਸਲੇ ਨੇ, ਆਪਾਂ ਲੀਗਲ ਪੱਖ ਕਿਉਂ ਨਹੀਂ ਅਪਣਾ ਰਹੇ? ਇਹ ਬੜਾ ਬੈਫਲਿੰਗ ਆ। ਜਿਵੇਂ ਤੁਸੀਂ ਲਤੀਫਪੁਰੇ ਦੀ ਗੱਲ ਕਰੀਏ, ਇਹ ਸਵਾਲ ਤੁਹਾਡੇ ਨਾਲ ਕਰਨਾ ਸੀ ਸਾਂਝਾ, ਤੁਸੀਂ ਆਪ ਹੀ ਗੱਲ ਛੇੜ ਰਹੀ ਆ। ਲਤੀਫਪੁਰੇ ਦੇ ਵਿੱਚ ਜਿਹੜੇ ਇੱਥੋਂ 40-50 ਕਿਲੋਮੀਟਰ ਦੀ ਦੂਰੀ 'ਤੇ ਹੋਣਾ ਲਤੀਫਪੁਰਾ ਜਿੱਥੇ ਆਪਾਂ ਬੈਠੇ ਹਾਂ, ਪਰ ਉੱਥੋਂ ਦੇ ਲੋਕਾਂ ਨੂੰ ਬੇਘਰ ਕਰ ਦਿੱਤਾ ਗਿਆ ਕਿ ਜਿਹੜੀ ਸਰਕਾਰ ਸੀ ਉਹ ਬਦਲਾਅ ਦੀ ਗੱਲ ਕਰਦੀ ਸੀ। ਅਜਿਹੇ ਬਦਲਾਅ ਦੀ ਵੀ ਗੱਲ ਕਰਦੀ ਰਹੀ ਹੈ ਸਰਕਾਰ ਸੱਤਾ 'ਚ ਆਉਣ ਤੋਂ ਪਹਿਲਾਂ। ਇਹ ਜਿਹੜੀ ਸਰਕਾਰ ਆਈ ਹੈ ਨਾ, ਇਹ ਇਕੱਲੀ ਆਪ ਦੀ ਨਹੀਂ ਆਈ, ਇਹ ਲੋਕਾਂ ਦਾ ਜਿਹੜਾ ਰਵਾਇਤੀ ਪਾਰਟੀਆਂ ਦਾ ਸਾਡੇ ਨਾਲ ਫਰੇਬ ਕੀਤਾ ਗਿਆ, ਉਹਦੇ ਤੋਂ ਅੱਕੇ ਲੋਕਾਂ ਨੇ ਅੱਖਾਂ ਮੀਚ ਕੇ ਮੋਹਰ ਲਾਤੀ। ਪਰ ਜਿੱਦਾਂ ਦਾ ਇਹਨਾਂ ਨੂੰ ਫਤਵਾ ਦਿੱਤਾ, ਤੁਸੀਂ ਜੀਰੇ ਦਾ ਮਸਲਾ ਦੇਖ ਲਓ, ਕੀ ਉੱਥੋਂ ਦਾ MLA ਕਿਉਂ ਨਹੀਂ ਭਗਵੰਤ ਮਾਨ ਚੀਫ ਮਿਨਿਸਟਰ ਕੋਲੇ ਪਹਿਲੇ ਇਸ਼ੂ ਉਠਾ ਸਕਿਆ? ਹੁਣੇ ਹੈਪਾਹੈਜ਼ਰਡਲੀ ਇਹਨਾਂ ਨੇ ਡਿਸੀਜ਼ਨ ਕੀਤਾ ਜ਼ੀਰਾ ਫੈਕਟਰੀ ਬੰਦ ਕਰਨ ਦਾ। ਮੇਰੀ ਉਹ ਮੋਰਚੇ ਵਾਲਿਆਂ ਨਾਲ ਮੈਂ ਗਿਆ ਵੀ ਹਾਂ ਉੱਥੇ, ਮੇਰੀ ਗੱਲ ਹੋਈ ਜਿੱਦਣ ਫੈਸਲਾ ਲਿਆ ਚੀਫ, ਮੈਂ ਕਿਹਾ ਵੀ ਮੋਰਚਾ ਨਾ ਚੱਕਿਓ। ਇਹ ਸਾਰੀ ਹਵਾਈ ਗੱਲਾਂ ਨੇ, ਹਜੇ ਇਹਦੀਆਂ ਲੀਗਲ ਰੈਮੀਫਿਕੇਸ਼ਨਸ ਨੇ। ਹਾਈ ਕੋਰਟ ਦੇ ਵਿੱਚ ਪ੍ਰੋਸੀਡਿੰਗਸ ਚੱਲ ਰਹੀਆਂ ਨੇ। ਹਾਈ ਕੋਰਟ ਦੀ ਟੀਮ ਉੱਥੇ ਗਈ ਆ, ਜਸਟਿਸ ਨਹਿਰੂ ਦੇ ਥੱਲੇ ਕਿ ਕਿਹਦੇ, ਉਹਨਾਂ ਨੇ ਰਿਪੋਰਟ ਆਪਣੀ ਹਾਈ ਕੋਰਟ ਨੂੰ ਦੇਣੀ ਆ। ਦੈਨ ਹਾਈ ਕੋਰਟ ਹੈਜ਼ ਟੂ ਡਿਸਾਈਡ। ਉਹੀ ਹਾਈ ਕੋਰਟ ਵੱਲੋਂ ਜਦੋਂ 20 ਕਰੋੜ ਦਾ ਇਹਨਾਂ ਖਿਲਾਫ ਆਇਆ ਡੈਮੇਜਿਸ ਦਾ, ਉਦੋਂ ਫਿਰ ਪੰਜਾਬ ਗੌਰਮੈਂਟ ਨੇ ਕਿਉਂ ਨਹੀਂ ਡਬਲ ਬੈਂਚ ਕੋਲੇ ਗਏ, ਕਿਉਂ ਭਰਿਆ? ਸੋ ਇਹ ਜਿਹੜੀ ਗੌਰਮੈਂਟ ਆ, ਇਹ ਟੋਟਲੀ ਮਤਲਬ ਕਿ ਲੋਕਾਂ ਤੋਂ ਟੁੱਟੀ ਹੋਈ ਆ। ਇਹ ਸਿਰਫ ਤੇ ਸਿਰਫ ਆਨਸਰੇਬਲ ਹੈਗੀ ਆ ਟੂ ਕੇਜਰੀਵਾਲ, ਜਿਹੜਾ ਕਿ ਆਪਣੇ ਆਪ ਨੂੰ ਸੁਪਰੀਮੋ ਕਹਾਉਣਾ ਪਸੰਦ ਕਰਦਾ। ਡੈਮੋਕ੍ਰੇਸੀ ਦੇ ਵਿੱਚ ਇੱਕ ਆਟੋਕ੍ਰੈਟਿਕ ਜਿਹੜਾ ਪਰਸਨੈਲਿਟੀਜ਼ ਨੇ, ਐਕਸਟ੍ਰੀਮ ਇੰਡੀਵਿਜੂਅਲਿਜ਼ਮ ਦੀ ਜਿਹੜੀ ਪੋਲੀਟਿਕਸ ਆ, ਦੈਟ ਇਜ਼ ਵਟ ਇਜ਼, ਜਿਹਦੇ ਕਰਕੇ ਸ਼ੋਕਾ ਮੋਦੀ ਉਹਨਾਂ ਨੂੰ ਲਿਖਣਾ ਪੈ ਰਿਹਾ ਆਪਣੀ ਕਿਤਾਬ 'ਚ ਕਿ ਇੰਡੀਆ ਇਜ਼ ਬਰੋਕਨ। ਜੀ ਗਿੱਲ ਸਾਹਿਬ, ਥੋੜ੍ਹੀ ਜਿਹੀ ਸਿੱਖ ਰਾਜਨੀਤੀ ਵੱਲ ਨੂੰ ਜੇ ਆਪਾਂ ਝਾਤ ਮਾਰੀ ਤਾਂ ਸਿੱਖ ਰਾਜਨੀਤੀ ਕਿੱਥੇ ਜੇ ਖੜੀ ਦੇਖਦੇ ਹੋ? ਕਿਉਂਕਿ ਸਿੱਖਾਂ ਦੇ ਕੋਲ ਕਿਹਾ ਜਾਂਦਾ ਕਿ ਇਲੈਕਸ਼ਨ ਦੇ ਨਾਲ ਨਹੀਂ ਚੁਣੇ ਜਾਂਦੇ, ਸਿਲੈਕਸ਼ਨ ਹੁੰਦੀ ਆ ਸਿੱਖਾਂ ਦੇ ਵਿੱਚ। ਉਹ ਕੀ ਸਿਲੈਕਸ਼ਨ ਵਾਲੀ ਨੀਤੀ ਭੁੱਲ ਗਏ ਆ ਸਿੱਖ? ਨਹੀਂ, ਜਿਹੜੀ
ਸਿਆਸਤ ਬੁਣੀ ਗਈ ਨਾ, ਜਿਸ ਤਰ੍ਹਾਂ ਆਪਾਂ ਰਾਜੀਵ ਲਾਂਗੋਵਾਲ ਅਕੋਰਡ ਲੈ ਲਓ, ਜੀ ਇਸੇ ਤਰ੍ਹਾਂ ਉਹਦੇ 1 ਸਾਲ ਬਾਅਦ ਮੀਜ਼ੋਰਾਮ ਅਕੋਰਡ ਹੁੰਦਾ। ਆਪਾਂ ਦੇਖਦੇ ਹਾਂ ਕਿ ਸਰਦਾਰ ਕਰਪੂਰ ਸਿੰਘ ਜਿਹੜੇ ਨੈਸ਼ਨਲ ਪ੍ਰੋਫੈਸਰ ਸੀ ਸਿੱਖੀਜ਼ਮ ਦਾ, ਉਹਨਾਂ ਨੂੰ ਦਰਕਿਨਾਰ ਕਰਕੇ ਇੱਕ ਸੰਤ ਫਤਿਹ ਸਿੰਘ ਦੇ ਡਰਾਈਵਰ ਨੂੰ ਟਿਕਟ ਦਿੱਤੀ ਜਾਂਦੀ ਹੈ ਮੈਂਬਰ ਪਾਰਲੀਮੈਂਟ ਲਈ। ਇਹ ਜਿਹੜੀ ਸੰਤਾਂ ਫਕੀਰਾਂ ਦੀ ਇਹਨਾਂ ਨੇ ਜਿਹੜੇ ਸੋ ਕਾਲਡ ਨੇ, ਨਹੀਂ ਇਹਨਾਂ ਨੂੰ ਪੁਰਾਣੇ ਸੰਤਾਂ ਨਾਲ ਨਾ ਰਲਾਓ, ਨਾ ਸੰਤ ਜਰਨੈਲ ਸਿੰਘ ਪਿੰਡਾਂ ਵਾਲੇ ਦੀ ਸ਼ਖਸੀਅਤ ਨਾਲ ਰਲਾਓ। ਇਹਨਾਂ ਨੇ ਫੋਕੀਆਂ ਸਿਆਸਤਾਂ ਘਟੀਆਂ ਨੇ। ਜੀ ਤੁਸੀਂ ਲਾਂਗੋਵਾਲ ਅਕੋਰਡ ਦੇਖ ਲਓ, ਸਾਰੇ 42 ਦੇ 42 ਮੁੱਦੇ ਸਾਡੇ ਵੇਚਦੇ। ਬਿਲਕੁਲ। ਤੇ ਇਹਨੂੰ ਮੈਂਡੇਟ ਕਿਹਨੇ ਦਿੱਤਾ ਸੀ? ਜੇ ਸਮਝੌਤਾ ਕਰਨਾ ਸੀ ਪਹਿਲੇ ਇਲੈਕਸ਼ਨ ਮੰਗਦੇ ਪੰਜਾਬ 'ਚ, ਸਿੱਖਾਂ ਤੋਂ ਮੈਂਡੇਟ ਲੈਂਦੇ। ਇਸ ਗੱਲ 'ਤੇ ਵੀ ਆਪਾਂ ਨੂੰ ਸਮਝੌਤੇ ਲਈ ਕਹਿ ਰਹੇ ਆ, ਕਿਹੜੀਆਂ ਗੱਲਾਂ 'ਤੇ ਸਮਝੌਤਾ ਹੋਊਗਾ? ਉਦੋਂ ਬਾਅਦ ਕਿਸਮਤੀ ਹੈ ਕਿ ਜਿਹੜੀ ਉਦੋਂ ਧਿਰ ਦੂਜੀ ਉੱਭਰੀ ਸੀ ਯੂਨਾਈਟਿਡ ਅਕਾਲੀ ਦਲ ਲੈਡ ਬਾਏ ਬਾਬਾ ਜੋਗਿੰਦਰ ਸਿੰਘ, ਫਾਦਰ ਆਫ ਸੰਤ ਜਰਨੈਲ ਸਿੰਘ ਪਿੰਡਾਲਾ ਸ਼ਹੀਦ, ਉਹਨਾਂ ਨੇ ਬਾਇਕਾਟ ਕਰਤਾ। ਕੀ ਆਪਾਂ ਜੇ ਲੋਕਾਂ ਲਈ ਲੜ ਰਹੇ ਹਾਂ, ਆਪਾਂ ਲੋਕਾਂ ਤੋਂ ਫਤਵਾ ਲੈਣ ਤੋਂ ਸਦਾ ਡਰਦੇ ਰਹੇ ਹਾਂ। ਇਹ 92 'ਚ ਵੀ ਹੋਇਆ। ਜੇ 89 'ਚ ਫਤਵਾ ਦਿੱਤਾ ਤਾਂ ਆਪਾਂ ਸ਼ਬਦਾਂ ਦੀ ਬਜਾਏ ਕਿਰਪਾਨਾਂ 'ਚ ਫਸ ਗਏ। ਅੱਜ ਸ਼ਬਦਾਂ ਦਾ ਯੁੱਗ ਆ। ਆਪਾਂ ਹਮੇਸ਼ਾ ਸ਼ਬਦ ਦੇ ਗਿਆਨ ਤੋਂ ਪਾਸਾ ਵੱਟਿਆ। ਤਾਂ ਹੀ ਸਰਦਾਰ ਕਪੂਰ ਸਿੰਘ ਨੂੰ ਛੱਡ ਕੇ ਆਪਾਂ ਇੱਕ ਕਿਸੇ ਦਾ ਡਰਾਈਵਰ ਜਾਂ ਲਾਂਘਰੀ ਚੁਣ ਲਿਆ। ਜਿਹੜੀਆਂ ਸਰਦਾਰ ਕਪੂਰ ਸਿੰਘ ਦੀਆਂ ਸਪੀਚਿਸ ਨੇ ਪਾਰਲੀਮੈਂਟ ਵਿੱਚ, ਜਦੋਂ ਮੈਂਬਰ ਪਾਰਲੀਮੈਂਟ, ਕਦੀ ਪੜ੍ਹੀਆਂ? ਕਿ ਕਿਸ ਹੁਣ ਜਿੰਨੇ ਭਾਵੇਂ ਸਿਮਰਨਜੀਤ ਮਾਨ ਆ, ਕੋਈ ਸਪੀਚ ਕੋਟ ਕਰ ਦਿਓ। ਜਿਵੇਂ ਕਿਰਪਾਨਾਂ ਦੀ ਗੱਲ ਕਰੀ ਆ, ਪਰ ਜਦੋਂ 6 ਜੂਨ ਨੂੰ ਅੱਜ ਵੀ ਉੱਥੇ ਦਿਹਾੜਾ ਮਨਾਇਆ ਜਾਂਦਾ ਕਿ ਸਾਡੇ ਅਕਾਲ ਤਖਤ ਦੇ ਉੱਪਰ ਫੌਜ ਚੜ੍ਹ ਕੇ ਆਈ ਸੀ, ਉੱਥੇ ਅੱਜ ਵੀ ਕਿਰਪਾਨਾਂ ਚੱਲਦੀਆਂ ਦੇਖੀਆਂ ਨੇ ਕਈ ਵਾਰ। ਕਿ ਸਿੱਖਾਂ ਦੀਆਂ ਪੱਗਾਂ ਲਾਉਣ ਦੇ ਵਿੱਚ ਮਾਣ ਮਹਿਸੂਸ ਕਰਦੇ ਨੇ ਕਿ ਅਸੀਂ ਉਹਦੀ ਪੱਗ ਲਾਤੀ ਅਤੇ ਉਹਨੂੰ ਥੱਲੇ ਦਿਖਾਤਾ, ਅਜਿਹਾ ਉਹਨਾਂ ਦੀ ਫਿਤਰਤ ਬਣ ਗਈ ਹੈ? ਇਹ ਲੋਕ ਨਾ ਸਮਝੇ ਨਹੀਂ ਵੀ ਜਿਹੜੀ ਬਗਾਵਤ ਆ ਨਾ, ਇਹ ਜਸਵੰਤ ਕਮਲ ਦਾ ਲਿਖਿਆ ਹੋਇਆ, ਉਨਾ ਚਿਰ ਜਨਮ ਨਹੀਂ ਲੈਂਦੀ ਜਦ ਜ਼ਬਰ ਰੂਹ ਦੀਆਂ ਪੀੜਾਂ ਨਹੀਂ ਬਣ ਜਾਂਦਾ। ਇਹਨਾਂ ਦੇ ਜਿਹੜੇ ਪ੍ਰਗਟਾਵੇ ਨੇ ਨਾ, ਇਹ ਮੇਅਰ ਫਰਸਟ੍ਰੇਸ਼ਨਸ ਨੇ। ਮੈਂ ਦੇਖ ਰਿਹਾ ਵੀ ਪਿਛਲੇ ਸਾਲ ਨਾਗਾਲੈਂਡ ਦੇ ਵਿੱਚ ਇੱਕ ਨਾ ਉਹਦੇ ਨਾਰਥ ਈਸਟ ਦੇ ਵਿੱਚ, ਇੱਕ ਈਸਟਰਨ ਨਾਗਾਲੈਂਡ 'ਚ, ਉੱਥੇ ਮਿਲਟਰੀ ਦੀ ਟੁਕੜੀ ਵੱਲੋਂ 14 ਕਿ 15 ਬੰਦੇ ਮਾਰੇ ਗਏ ਸੀ, ਕੁਛ ਫੌਜੀ ਵੀ ਮਾਰੇ ਗਏ ਸੀ। ਉਹਨਾਂ ਨੇ ਸਿਵਲੀਅਨਸ 'ਤੇ ਕੁਛ ਮਿਲੀਟੈਂਟ ਜਾਂ ਰੈਬਲ ਸਮਝ ਕੇ ਅਟੈਕ ਕਰਤਾ। ਉਹਦਾ ਬੜਾ ਵਾਈਡ ਸਪਰੈਡ ਉੱਥੇ ਪ੍ਰੋਟੈਸਟ ਹੋਏ ਸੀ। ਉਹਨਾਂ ਨੇ, ਕਿਉਂਕਿ ਆਰਮੀ ਨੂੰ ਚੈਲੰਜ ਨਹੀਂ ਕੀਤਾ ਜਾਂਦਾ ਕੋਰਟਾਂ 'ਚ, ਕਿਉਂਕਿ ਉੱਥੇ ਆਫਸਾ ਲੱਗੀ ਹੋਈ ਆ, ਉਹਨਾਂ ਨੂੰ ਪ੍ਰੋਟੈਕਸ਼ਨ ਆ ਉਸ ਕਾਨੂੰਨ ਥੱਲੇ। ਆਫਸਾ ਪੰਜਾਬ 'ਚ ਵੀ ਲੱਗੀ ਹੋਈ ਆ, ਜਿਹਦੇ ਰਾਹੀਂ ਹੈ ਕਿ ਆਰਮੀ ਕਿਸੇ ਦੇ ਘਰ 'ਚ ਵੜ ਕੇ ਕਿਸੇ ਨੂੰ ਫੜ ਸਕਦੀ, ਜੋ ਮਰਜ਼ੀ ਕਰ ਸਕਦੇ। ਇਹ ਆਪਣੇ 'ਤੇ ਵੀ ਲਾਗੂ ਨੇ ਅਜੇ ਤੱਕ। ਕਦੇ ਤੋੜਨ ਦੀ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ। ਇੰਨਾ ਚਿਰ ਅਕਾਲੀ ਦਲ ਦੀ ਸਰਕਾਰ ਰਹਿ ਗਈ ਕਿ ਜਿਹੜੇ ਪੁਰਾਣੇ ਡਰੈਕੋਨੀਅਨ ਲਾਅਸ ਨੇ ਉਹ ਵਿਡਰਾ ਹੋਣ। ਉਹਨਾਂ ਨੇ 1 ਸਾਲ ਬਾਅਦ, ਇਸ ਸਾਲ ਦਸੰਬਰ 4 ਕਿ 5 ਤਰੀਕ ਨੂੰ, ਉਸੇ ਦਿਨਾਂ 'ਚ ਸਾਰੇ ਉਸ ਈਸਟਰਨ ਹਿੱਸੇ 'ਚ 2 ਦਿਨ ਕਾਲੇ ਫਲੈਗ ਲਾਏ ਸੀ ਇਨ ਪ੍ਰੋਟੈਸਟ। ਆਪਾਂ ਕਦੀ ਦੇਖਿਆ ਵੀ ਸਿੱਖ ਕਾਰਨੇਜ ਵੇਲੇ ਸਿੱਖਾਂ ਦੇ ਘਰਾਂ 'ਤੇ ਕਾਲੇ ਫਲੈਗ ਲੱਗੇ ਹੋਣ ਜਾਂ ਕੋਈ ਪ੍ਰਗਟਾਵਾ ਹੋਇਆ ਹੋਵੇ? ਐਂ ਹੀ ਜੂਨ 6 ਨੂੰ ਦੇਖ ਲਓ, ਜੂਨ ਦਾ ਪਹਿਲਾ ਹਫਤਾ ਦੇਖ ਲਓ। ਆਪਣੇ ਲੋਕ ਤਾਂ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਵਾਲੇ ਦਿਨ ਵੀ ਵਿਆਹ ਕਰ ਰਹੇ ਹੁੰਦੇ ਆ। ਤੁਸੀਂ ਆਮ ਹੀ ਆਉਂਦਾ ਆਪਣੇ ਅੱਗੇ ਸਾਹਮਣੇ ਵਰਤਾਰਾ। ਇਹ ਹੈ ਕਿ ਆਪਣੀ ਮੋਰਲ ਡੀਗ੍ਰੈਡੇਸ਼ਨ ਹੋ ਗਈ। ਉਹ ਡੀਗ੍ਰੈਡੇਸ਼ਨ ਤੁਸੀਂ ਕਹੋ ਵੀ ਇਟ ਹੈਜ਼ ਬੀਨ ਓਰੀਐਂਟਡ ਔਰ ਇਟ ਇਜ਼ ਸੈਲਫ ਓਰੀਐਂਟੇਸ਼ਨ। ਜਾਂ ਆਪਾਂ ਸਵੈ ਗਿਰ ਗਏ ਜਾਂ ਆਪਾਂ ਨੂੰ ਗਿਰਾਇਆ ਗਿਆ। ਗਿੱਲ ਸਾਹਿਬ,
ਜਥੇਦਾਰ ਅਕਾਲ ਤਖ਼ਤ ਸਾਹਿਬ ਦੇ ਜਿਹੜਾ, ਜੇਕਰ ਅਸੀਂ ਥੋੜ੍ਹਾ ਜਿਹਾ ਪੁਰਾਤਨ ਸਮਿਆਂ ਦੇ ਵਿੱਚ ਜਾਂਦੇ ਹਾਂ ਤਾਂ ਜਥੇਦਾਰ ਦਾ ਜਿਹੜਾ ਹੁਕਮਨਾਮਾ ਹੁੰਦਾ ਸੀ ਉਸ ਨੂੰ ਟਾਲਿਆ ਨਹੀਂ ਸੀ ਜਾਂਦਾ, ਪਰ ਅੱਜ ਜਿਹੜੇ ਹੁਕਮਨਾਮੇ ਨੇ ਉਹਨਾਂ ਨੂੰ ਇੱਕ ਤਮਾਸ਼ਾ ਬਣਾ ਲਿਆ ਗਿਆ ਕਿਤੇ ਨਾ ਕਿਤੇ ਜਾ ਕੇ। ਤੁਸੀਂ ਵੀ ਦੇਖਦੇ ਹੋਵੋਗੇ ਆਮ ਜਿਹੜੇ ਹੁਕਮਨਾਮੇ ਜਾਰੀ ਤਾਂ ਹੋ ਜਾਂਦੇ ਨੇ ਪਰ ਉਹ ਲਾਗੂ ਨਹੀਂ ਹੁੰਦੇ, ਜਿਵੇਂ ਲੰਗਰਾਂ ਦੀ ਮਰਜ਼ਾਦਾ ਨੂੰ ਲੈ ਕੇ ਲਾ ਲਓ ਜਾਂ ਫਿਰ ਹੋਰ ਜਿਹੜੀਆਂ ਮਰਜ਼ਾਦਾਵਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਉਹਨਾਂ ਦੇ ਹੁਕਮਨਾਮੇ ਵੀ ਜਾਰੀ ਨਹੀਂ ਹੁੰਦੇ। ਕੀ ਜਥੇਦਾਰ ਸਾਹਿਬ ਨੂੰ ਇੰਨਾ ਹੀ ਥੱਲੇ ਰੱਖਿਆ ਗਿਆ ਲੋਕਾਂ ਦੇ ਵੱਲੋਂ ਜਾਂ ਸੰਗਤ ਦੇ ਵੱਲੋਂ? ਜਿਹੜੀ ਨਾ ਮੋਰਲ ਅਥਾਰਟੀ ਅਕਾਲ ਤਖ਼ਤ ਦੇ ਜਥੇਦਾਰ ਦੀ ਸੀ, ਉਹ 84 ਤੋਂ ਜਦੋਂ ਜਥੇਦਾਰ ਕਿਰਪਾਲ ਸਿੰਘ ਬੋਲਿਆ ਉਦੋਂ ਦਰਬਾਰ ਸਾਹਿਬ ਦੇ ਅਟੈਕ ਤੋਂ ਬਾਅਦ, ਉਦੋਂ ਤੋਂ ਲਗਾਤਾਰ ਡਿੱਗਦੀ ਆਈ ਹੈ। ਉਹ ਅਕਾਲ ਤਖ਼ਤ ਸਾਹਿਬ 'ਤੇ ਖੜ੍ਹ ਕੇ ਦੂਰਦਰਸ਼ਨ ਇੰਡੀਆ ਦੇ 'ਤੇ ਝੂਠ ਬੋਲਿਆ ਸੀ। ਉਸ ਤੋਂ ਬਾਅਦ ਉਹ 'ਤੇ ਅਟੈਕ ਵੀ ਹੋਇਆ, ਉਹ ਕੁਦਰਤੀ ਬਚ ਗਿਆ। ਇੱਕ ਵੀ ਕਿਸੇ ਸਿੱਖ ਦੀ ਦੁਕਾਨ ਬੰਦ ਨਹੀਂ ਸੀ ਹੋਈ ਵੀ ਸਾਡੇ ਜਥੇਦਾਰ 'ਤੇ ਅਟੈਕ ਹੋ ਗਿਆ। ਇਹ ਪਹਿਲਾ ਅਟੈਕ ਹੋਇਆ ਸੀਗਾ ਜਦੋਂ ਦੁਬਾਰਾ ਮੂਵਮੈਂਟ ਉੱਠੀ ਆ 84 ਤੋਂ ਬਾਅਦ, ਅਤੇ ਸੜਕ 'ਤੇ ਪਬਲਿਕ GT ਰੋਡ 'ਤੇ ਹੋਇਆ ਸੀ। ਉਹ ਸਿਰਫ ਇੱਕ ਸਿੰਬੋਲਿਕ ਹਿੱਟ ਕੀਤੀ ਸੀ ਕਿ ਇਹ ਆਪਣੀ ਪਛਾਣ ਸਿੱਖਾਂ 'ਚੋਂ ਗੁਆ ਚੁੱਕੇ ਆ। ਇਹ ਅਕਾਲੀ ਫੂਲਾ ਸਿੰਘ ਨਹੀਂ ਗੇ। ਜਦੋਂ ਸੋਨਾ ਚੜ੍ਹਾਉਣਾ ਸੀ ਨਾ ਦਰਬਾਰ ਸਾਹਿਬ 'ਤੇ ਸੋਨਾ ਹੈ ਨਹੀਂ ਸੀ ਮਹਾਰਾਜਾ ਰਣਜੀਤ ਸਿੰਘ ਕੋਲੇ, ਅਤੇ ਅਕਾਲੀ ਫੂਲਾ ਸਿੰਘ ਨੇ ਕਿਹਾ ਵੀ ਪੁਰਾਣੀ ਇਹ ਆਪਣੇ ਮਨਸ਼ਾ ਚੱਲੀ ਆਉਂਦੀ ਆ ਕਿ ਆਪਾਂ ਸਜਾਉਣਾ। ਹੁਣ ਉਦੋਂ ਮੁਲਤਾਨ ਦੀ ਜੰਗ ਵਿੱਚ ਉਲਝੇ ਹੋਏ ਸੀ ਮਹਾਰਾਜਾ ਰਣਜੀਤ ਸਿੰਘ ਜੀ, ਅਤੇ ਉਹ ਆਪਣੀ ਬਿਰਥਾ ਲੈ ਕੇ ਅਕਾਲੀ ਫੂਲਾ ਸਿੰਘ ਕੋਲੇ ਆਏ। ਉਦੋਂ ਉਹ ਜਥੇਦਾਰ ਹੁੰਦੇ ਸੀ ਕਿ ਆਪ ਫੌਜ ਲੈ ਕੇ ਜਾ ਕੇ ਮੁਲਤਾਨ ਫਤਿਹ ਕਰਕੇ ਆਏ ਸੀ। ਜਿੰਨਾ ਸੋਨਾ ਉੱਥੋਂ ਮਿਲਿਆ ਸੀ ਉਹ ਲਿਆ ਕੇ ਦਰਬਾਰ ਸਾਹਿਬ ਚੜ੍ਹਾਤਾ। ਹੁਣ ਦੇ ਆਪਾਂ ਦੇਖਦੇ ਹਾਂ ਲਤੀਫਪੁਰੇ ਲੋਕੀ ਉਜੜੇ ਬੈਠੇ ਆ, ਜੀਰੇ ਫੈਕਟਰੀ ਕਿੱਡਾ ਰਿਹਾ ਸੰਤਾਪ। ਤੁਸੀਂ ਕਿਸਾਨ ਮੋਰਚਾ ਦੇਖ ਲਓ, ਕਿਤੇ ਕੋਈ ਸਮੂਲੀਅਤ ਹੋਈ ਜਥੇਦਾਰ ਦੀ ਕਿਸੇ ਵੀ ਪੱਖ 'ਚ? ਜਦੋਂ ਦਰਬਾਰ ਸਾਹਿਬ 'ਚ ਲਿੰਚਿੰਗ ਹੁੰਦੀ ਆ 2021 ਦਸੰਬਰ 'ਚ, ਇਹ ਬੋਲੇ? ਜਦ ਬੰਦਾ ਫੜ ਲਿਆ ਉਹਦੀ ਪੁੱਛਗਿੱਛ ਕਰਾਓ, ਬੰਦੇ ਕੌਣ ਨੇ, ਕੌਣ ਤਾਕਤਾਂ ਨੇ ਇਸ ਪਿੱਛੇ ਜਿਹੜੀ ਐਡੀ ਵੱਡੀ ਅਟੈਂਪਟ ਕਰ ਸਕਦੇ ਆ। ਉੱਥੇ ਇਹ ਵੀ ਕਿਹਾ ਜਾ ਰਿਹਾ ਕਿ ਐਂ ਕਪੂਰਥਲੇ ਹੋਇਆ ਜੀ ਨਹੀਂ। ਹੁਣ ਜਦੋਂ SGPC ਪ੍ਰੈਜ਼ੀਡੈਂਟ 'ਤੇ ਕੱਲ੍ਹ ਅਟੈਕ ਹੋਇਆ ਤਾਂ ਫਟਾਫਟ ਜਥੇਦਾਰ ਦੀ ਸਟੇਟਮੈਂਟ ਆ ਗਈ। ਇਹ ਜਿਹੜੀ ਪੱਖਪਾਤੀ ਆ, ਜਿਹੜੀ ਹੀਨਤਾ ਦੀ ਭਾਵਨਾ ਇਹਨਾਂ ਨੇ ਕ੍ਰੀਏਟ ਕਰਤੀ ਕਿ ਦੇ ਆਰ ਗਵਰਨਡ ਬਾਏ ਸਮਬਡੀ, ਇਹ ਆਪਣਾ ਗੁਰੂ ਦੇ ਲੜ ਤੋਂ ਪਰੇ ਹਟ ਚੁੱਕਿਆ। ਜਿਹੜਾ ਗੱਲ ਕਰਦੇ ਹਾਂ, ਜਿਵੇਂ ਆਪਾਂ ਹੁਣ ਤੁਸੀਂ ਜਥੇਦਾਰ ਸਾਹਿਬ ਦੀ ਗੱਲ ਕਰੀ ਆ, ਉੱਥੇ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੀਆਂ ਲਗਾਤਾਰ ਬੇਅਦਬੀਆਂ ਵੱਧ ਰਹੀਆਂ ਨੇ, ਜਿਵੇਂ ਹੁਣ ਅਕਾਲ ਤਖ਼ਤ ਦੇ ਉੱਪਰ ਇੱਕ ਬੇਅਦਬੀ ਦਾ ਦੋਸ਼ੀ ਫੜਿਆ ਗਿਆ, ਉਸ ਨੂੰ ਮਾਰ ਦਿੱਤਾ ਗਿਆ, ਉਹਦੇ ਵਿੱਚ ਕਿੰਨੀ ਕੁ ਜਿਹੜੀ ਕਿ ਉਹ ਦੋਸ਼ੀ ਸੀ ਉਹਨਾਂ ਨੂੰ ਪੁੱਛਣਾ ਚਾਹੀਦਾ ਸੀ, ਪੁੱਛਗਿੱਛ ਕਰਨੀ ਚਾਹੀਦੀ ਸੀ ਵੀ ਕਿੱਥੋਂ ਆਏ ਨੇ, ਕਿਵੇਂ ਨੇ, ਪਰ ਅਜਿਹਾ ਕਿਉਂ ਕਰ ਦਿੰਦੇ ਨੇ ਕਿ ਸਿੱਖ ਭਾਵੁਕ ਹੋ ਜਾਂਦੇ ਨੇ ਜਾਂ ਸੰਗਤ ਭਾਵੁਕ ਹੋ ਜਾਂਦੀ ਹੈ, ਇੱਕਦਮ ਗੁੱਸਾ ਆ ਜਾਂਦਾ, ਜੋਸ਼ ਆ ਜਾਂਦਾ, ਅਤੇ ਉਹਨਾਂ ਨੂੰ ਪੁੱਛਗਿੱਛ ਦੀ ਬਜਾਏ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਕਈ ਥਾਵਾਂ 'ਤੇ ਹੋਇਆ ਅਜਿਹਾ ਕੁਛ। ਹਾਂ, ਫਾਰਮਰਸ ਪ੍ਰੋਟੈਸਟ ਵੇਲੇ ਹੋਇਆ, ਜਦੋਂ ਸਰਬਲੋਕ ਗ੍ਰੰਥ ਦਾ ਰੌਲਾ ਸੀ ਨਿਹੰਗਾਂ ਦਾ, ਬੰਦਾ ਲਿੰਚ ਕਰਤਾ। ਅੱਜ ਤੱਕ ਕੋਈ ਕਸੂਰ ਸਾਹਮਣੇ ਨਹੀਂ ਆਇਆ ਵੀ ਕੀ ਇਹ ਘਟਨਾ ਹੋਈ ਜਾਂ ਨਹੀਂ ਹੋਈ। ਇਸੇ ਤਰ੍ਹਾਂ ਦਰਬਾਰ ਸਾਹਿਬ 'ਚ ਹੋਇਆ, ਕਪੂਰਥਲੇ ਹੋਇਆ। ਜਿੱਥੇ ਐਕਚੁਅਲ ਬੇਅਦਬੀ ਹੋਈ ਆ ਉਹ ਤਾਂ ਆਪਾਂ ਅੱਜ ਤੱਕ ਇਨਸਾਫ ਨਹੀਂ ਲੈ ਸਕੇ। ਜਿੱਥੇ ਗਲੀਆਂ 'ਚ ਰੋਲੇ ਗੁਰੂ ਸਾਹਿਬ ਦੇ ਅੰਗ, ਜਿਵੇਂ ਪਰਚੇ ਪੱਤਰੇ ਕਹਿ ਲਓ, ਕੁਛ ਕਹਿ ਲਓ, ਆਪਾਂ ਕੀ ਕਰ ਸਕੇ। ਇੱਕ ਕਿਸ ਮਕਾਮ 'ਤੇ ਸ਼੍ਰੋਮਣੀ ਅਕਾਲੀ ਦਲ ਹੁਣ ਇਹ ਦਾਵਾ ਜਤਾਉਣ ਨੂੰ ਫਿਰਦੇ ਆ ਕਿ ਅਸੀਂ ਸਿੱਖ ਕੌਮ ਦੇ ਅਸੀਂ ਹੋਈ ਪੈਰੋਕਾਰ ਹਾਂ, ਜਾਂ ਦੂਸਰੀਆਂ ਧਿਰਾਂ ਵੀ ਲਾ ਲਓ। ਇਹਨਾਂ ਨੇ ਰਲ ਕੇ ਕੀ ਕੀਤਾ, ਚੱਬੇ ਉੱਥੇ ਇਕੱਠ ਸੱਦ ਲਿਆ ਪੰਥਕ, ਉਹਨੂੰ ਸਰਬੱਤ ਖਾਲਸੇ ਦਾ ਨਾਂ ਦੇ ਤਾ। ਉਹਦੇ 'ਚੋਂ ਕੀ ਨਿਕਲਿਆ? ਉਹ ਜਿਹੜੇ ਜਥੇਦਾਰ ਲਾਏ ਸੀ ਉਹ ਕਿੱਥੇ ਆ? ਕਿਤੇ ਕੋਈ ਦਿਖਦੀ ਰੈਲੇਵੈਂਸ? ਇਹਦਾ ਮਤਲਬ ਕਿ ਇਹਨਾਂ ਨੇ ਲੋਕਾਂ ਦੇ ਰੋਹ ਨੂੰ, ਜਿਹੜੇ ਸਟੇਜ ਮੈਨੇਜ ਕਰਦੇ ਨੇ ਲੋਕੀ, ਇੱਕ ਸਟੇਜ ਮੈਨੇਜ ਨਹੀਂ ਕੀਤੀ। ਇਹ ਤੁਸੀਂ ਪਿੱਛੇ 86 ਤੱਕ ਚੱਲ ਜਾਓ, ਜਦੋਂ ਇੰਡੀਅਨ ਅਟੈਕ ਹੋਇਆ ਦਰਬਾਰ ਸਾਹਿਬ 'ਤੇ, ਉਸ ਤੋਂ ਬਾਅਦ ਜਿੰਨੀਆਂ ਪੰਥਕ ਹੋਈਆਂ,
ਕੋਈ ਉਹ ਸਾਨੂੰ ਰਾਹ ਦੇ ਸਕੇ। ਭੁਗਤਿਆ ਕਿਹਨਾਂ ਨੇ? ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗਿਆਂ ਨੇ, ਜਿਨ੍ਹਾਂ ਦਾ ਅੰਗ ਅੰਗ ਇਹਨਾਂ ਨੇ ਅੜਾਤਾ। ਅੱਜ ਤੱਕ ਆਪਾਂ ਉਹਦਾ ਕੋਈ ਇਨਸਾਫ ਨਹੀਂ ਲੈ ਸਕੇ। ਗਿੱਲ ਸਾਹਿਬ, ਤੁਸੀਂ 84 ਦੀ ਗੱਲ ਆਪਾਂ ਕਰ ਰਹੇ ਹਾਂ, ਕਿਉਂਕਿ ਅੱਜ ਤੁਹਾਡੇ ਨਾਲ ਮੁਲਾਕਾਤ ਹੀ ਅਜਿਹੇ ਹਿਸਾਬ ਨਾਲ ਹੋ ਰਹੀ ਹੈ ਕਿ ਅਸੀਂ ਵਾਰ-ਵਾਰ ਉਸੇ ਸੰਘਰਸ਼ ਦਾ ਨਾਮ ਲੈ ਰਹੇ ਹਾਂ, ਜਿਹੜਾ ਸੰਘਰਸ਼ ਸਿੱਖ ਕੌਮ ਨੇ ਆਪਣੇ ਪਿੰਡੇ 'ਤੇ ਹੰਢਾਇਆ। ਪਰ 84 ਤੋਂ ਬਾਅਦ ਇੱਕ ਬਲੈਕ ਥੰਡਰ ਵੀ ਹੁੰਦਾ, ਜਿਹੜਾ ਬਲੂ ਸਟਾਰ ਤੋਂ ਬਾਅਦ ਬਲੈਕ ਥੰਡਰ ਹੁੰਦਾ। ਉਸ ਦੇ ਵਿੱਚ ਕਹਿੰਦੇ ਕਿ ਆਪਦੇ ਹੀ ਗਦਾਰੀਆਂ ਕਰ ਗਏ ਸੀ, ਆਪਦਿਆਂ ਵੱਲੋਂ ਹੀ ਇੱਕ ਬਲੈਕ ਥੰਡਰ ਦੇ ਰੂਪ ਦੇ ਵਿੱਚ ਕਰਵਾਇਆ ਗਿਆ ਸੀ। ਉਹ ਤਾਂ ਇੱਕ ਔਰਕੈਸਟਰਡ ਸ਼ੋਅ ਸੀਗਾ ਗੌਰਮੈਂਟ ਦਾ, ਡਾਇਰੈਕਟਡ ਬਾਈ KPS ਗਿੱਲ ਐਂਡ ਮਿਸਟਰ ਵਿਰਕ, ਸਰਬਜੀਤ ਸਿੰਘ ਵਿਰਕ, ਜਿਹੜੇ ਬਾਅਦ 'ਚ DGP ਰਹੇ, under the directions of Indian state to justify the Indian army attack 1984। ਕਿ ਨਹੀਂ ਐਵੇਂ ਇਹਨਾਂ ਨੇ ਆਪ ਹੀ ਬੰਦੇ ਵਾੜੇ ਆ, ਆਪ ਹੀ ਉਸ ਤੋਂ ਬਾਅਦ ਅਟੈਕ ਹੋਇਆ। ਜੇ ਫਿਰ ਉਹ ਕੀ ਦਰਸਾਉਣਾ ਚਾਹੁੰਦੇ ਸੀ, ਉਹ ਕੌਣ ਸੀ ਬੰਦੇ? ਨਰਵੈਰ ਸਿੰਘ ਹੁਣੀ ਉਦੋਂ ਵੀ ਉਹ ਸੈਲਫ ਕਸਟੋਡੀਅਨਸ ਬਣੇ ਪੰਥ ਦੇ। ਮੈਂ ਨਿਊਯਾਰਕ ਟਾਈਮ ਤੱਕ, ਮੈਂ ਤਾਂ ਜੇਲ੍ਹ ਸੀ ਉਦੋਂ, 88 ਕਿ 88 ਦੀ ਗੱਲ ਆ, ਅਤੇ ਉੱਥੋਂ ਤੱਕ ਉਹਨਾਂ ਦੀਆਂ ਫੋਟੋਆਂ ਲੱਗਦੀਆਂ ਸੀ। ਅੰਦਰੋਂ ਆ ਕੇ ਲੋਕਾਂ ਦੇ ਸਮਝੌਤੇ ਕਰਾਉਂਦੇ ਸੀ, ਕਿਸੇ ਦਾ ਕੁਛ ਕਰਦੇ, ਵਿੱਚੇ ਉੱਥੇ ਲੋਕਾਂ ਨੂੰ ਮਾਰੀ ਮੂਰੀ ਜਾਂਦੇ ਸੀ। ਇਹ ਦਰਬਾਰ ਸਾਹਿਬ ਇਹ ਚੀਜ਼ ਕ੍ਰੀਏਟ ਕਰਦੀ ਆ ਸਟੇਟ। ਮੈਂ ਤਾਂ ਹੀ ਕਹਿੰਦਾ ਨਾ, ਕਈ ਵਾਰੀ ਸਟੇਟ ਹੈਜ਼ ਐਨਮੀਜ਼, ਸਮ ਟਾਈਮ ਇਟ ਕ੍ਰੀਏਟ ਐਨਮੀਜ਼ ਟੂ ਬਰੋ ਬੀਟ ਦੈਮ ਐਂਡ ਸ਼ੋ ਦੇਅਰ ਬਰਵਾਡੋ। ਜਿਹੜਾ ਕਿ ਹੁਣ ਜਿਸ ਤਰ੍ਹਾਂ ਦਾ ਵਾਰ ਦਿਖ ਰਿਹਾ, ਉਹ ਕ੍ਰੀਏਟ ਕੀਤਾ ਹੋਇਆ ਨੂੰ ਵੀ ਸਮਝਣਾ ਚਾਹੀਦਾ, ਉਹਦੀਆਂ ਰੈਮੀਫਿਕੇਸ਼ਨ ਸਮਝਣੀਆਂ ਚਾਹੀਦੀਆਂ ਕਿ ਅਲਟੀਮੇਟਲੀ ਵਿਦਾਊਟ ਐਨੀ ਸਬਸਟੈਂਸ ਆਪਣੇ ਕੋਲ ਬਲ ਤੋਂ ਬਗੈਰ ਇਕੱਲੇ ਫੋਕੇ ਨਾਅਰੇ ਕਰਨੇ, ਉਹਦੇ ਲਈ ਆਪਾਂ ਨੂੰ ਸੋਚ ਲੈਣਾ ਚਾਹੀਦਾ। ਜੀ, ਇੱਕ ਅਸੀਂ ਆਖਰ ਦੇ ਵਿੱਚ ਤੁਹਾਡੇ ਨਾਲ ਮੁਲਾਕਾਤ ਦੇ ਵਿੱਚ ਇੱਕ ਸਵਾਲ ਪੁੱਛਾਂਗੇ। ਮੀਡੀਆ ਦੀ ਜਿਹੜੀ ਭੂਮਿਕਾ 1984 ਦੀ ਲਾ ਲਈਏ, ਚਾਹੇ ਦੀ 1947 ਦੀ ਲਾ ਲਈਏ, ਹਮੇਸ਼ਾ ਦੋ ਧਿਰਾਂ ਦੇ ਵਿੱਚ ਮੀਡੀਆ ਵਿਚਰਦਾ ਰਿਹਾ। ਇੱਕ ਮੀਡੀਆ ਆਮ ਲੋਕਾਂ ਦੀ ਗੱਲ ਕਰਦਾ ਰਿਹਾ, ਇੱਕ ਮੀਡੀਆ ਸਟੇਟ ਦੀ ਗੱਲ ਕਰਦਾ ਰਿਹਾ। ਪਰ ਅੱਜ ਦੇ ਮੀਡੀਆ ਨੂੰ ਕਿੱਥੇ ਖੜਾ ਦੇਖਦੇ ਹੋ ਤੁਸੀਂ? ਜਿਹੜਾ ਨਾ ਦੁਨੀਆ ਇੱਕ ਡਰੀਮ ਤੇ ਵਿਜ਼ਨ ਤੇ ਟਿਕੀ ਹੋਈ ਆ, ਇੱਕ ਸੁਪਨਾ ਹੈਗਾ, ਇੱਕ ਦਿਸ਼ਾ, ਕਿ ਉਹਨੂੰ ਉਹਦੇ ਤੱਕ ਪੜਨਾ ਕਿਵੇਂ ਹੈਗਾ। ਇੰਡੀਆ ਦੀ ਜਿਹੜੀ ਪ੍ਰੈਸ ਫਰੀਡਮ ਇੰਡੈਕਸ ਵਰਲਡ ਮੁਤਾਬਕ ਇਹਦਾ ਲੋਐਸਟ ਐਬ ਆ। ਇਹ ਲਗਾਤਾਰ 2014 ਤੋਂ ਬਾਅਦ ਗਿਰ ਰਹੀ ਹੈ। ਜਦੋਂ 1980s ਦਾ ਆਇਆ, ਚਾਹੇ ਤੁਸੀਂ ਉਸ ਟਾਈਮ ਦੇ ਪੱਤਰਕਾਰਾਂ ਦੀ ਗੱਲ ਸੁਣ ਲਓ, ਇਟ ਵਾਜ਼ ਆਲ ਔਰਕੈਸਟਰਡ। ਇਹ ਮੀਡੀਆ ਕ੍ਰੀਏਟ ਕੀਤਾ ਗਿਆ ਸੀ। ਉਹ ਉਦੋਂ ਚਾਹੁੰਦੇ ਸੀ ਕਿ ਅਸੀਂ ਹੁਣ ਜਿਹੜੀ ਨੈਕਸਟ ਇਲੈਕਸ਼ਨ ਜਿੱਤਣੀ ਹੈ ਇੰਦਰਾ ਗਾਂਧੀ, ਆਪਾਂ ਸੈਕਟੇਰੀਅਨ ਐਂਗਲ 'ਤੇ ਜਿੱਤਣੀ ਆ। ਇੱਕ ਐਨਮੀ ਕ੍ਰੀਏਟ ਕਰੋ, ਉਸ ਐਨਮੀ ਨੂੰ ਬਾਅਦ 'ਚ ਆਪਾਂ ਲਿੰਚ ਕਰੋ, ਅਤੇ ਫਿਰ ਆਪਾਂ ਦੁਰਗਾ ਮਾਤਾ ਦੇ ਨਾਂ 'ਤੇ ਸਾਰਾ ਭਾਰਤ ਉਹਨਾਂ ਨੇ ਜਿੱਤਿਆ ਵੀ ਆ। ਕਿਉਂ ਨਹੀਂ ਕਾਂਗਰਸ ਪਾਰਟੀ ਹਜੇ ਤੱਕ ਸਾਹਸ ਕਰ ਸਕੀ? ਕਿਉਂ ਨਹੀਂ ਇਹ ਗੁਜਰਾਤ ਵਾਲੇ ਖੁੱਲ੍ਹ ਕੇ ਬੋਲ ਸਕੇ? ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਰਹੀ ਹੈ 10 ਸਾਲ, ਕੀ ਇਨਸਾਫ ਦਵਾ ਸਕੇ ਗੁਜਰਾਤ ਵਾਲਿਆਂ ਨੂੰ? ਕਿਉਂਕਿ ਇਹਨਾਂ ਨੇ ਤਾਂ 84 ਦਾ ਹੀ ਨਹੀਂ ਇਨਸਾਫ ਦਿੱਤਾ। ਇਹ ਸਾਰੀਆਂ ਮੀਡੀਆ ਕ੍ਰੀਏਟਡ ਈਵੈਂਟਸ ਹੁਣ ਵੀ ਆਪਾਂ ਦੇਖਦੇ ਹਾਂ ਕਿ ਜਿਹੜੇ ਪ੍ਰੋਵੋਕੇਟਿਵ ਚੀਜ਼ਾਂ ਨੇ, ਉਹਨਾਂ ਨੂੰ ਮੀਡੀਆ ਬਾਰ-ਬਾਰ ਪੋਲਿਸ਼ ਕਰਕੇ ਵਧਾ ਕੇ ਦੱਸਦਾ। ਜਿਹੜੀਆਂ ਕੋਈ ਸਬਸਟੈਂਸਿਵ ਸੈਂਸਿਟਿਵ ਵੋਇਸਿਸ ਨੇ, ਉਹਨਾਂ ਨੂੰ ਹਮੇਸ਼ਾ ਪਰਦੇ 'ਚ ਰੱਖਦੇ। ਜੀ, ਤਾਂ ਅਸੀਂ ਜਾਂਦੇ ਜਾਂਦੇ ਗਿੱਲ ਸਾਹਿਬ ਤੋਂ ਵੀ ਇਜਾਜ਼ਤ ਲਵਾਂਗੇ, ਅਤੇ ਹੋਰ ਵੀ ਜੇਕਰ ਕੋਈ ਮਨ ਦੀ ਗੱਲ ਹੋਵੇ ਤਾਂ ਉਹ ਵੀ ਅਸੀਂ ਸਾਂਝੀ ਕਰਾਂਗੇ। ਗਿੱਲ ਸਾਹਿਬ, ਕੋਈ ਮਨ ਦੀ ਗੱਲ ਹੋਵੇ ਅਜਿਹੀ ਜਿਹੜਾ ਕਿ ਕੌਮ ਨੂੰ ਜਾਂ ਲੋਕਾਂ ਨੂੰ ਸੁਨੇਹਾ ਦੇਣਾ ਹੋਵੇ, ਤੁਹਾਡੇ ਦਿਲ ਦੇ ਵਿੱਚ ਹੋਵੇ? ਕਈ ਵਾਰ ਕਈ ਪੱਤਰਕਾਰ ਹੁੰਦੇ ਨੇ, ਪੁੱਛਦੇ ਨਹੀਂ, ਬਸ ਗੱਲਬਾਤ ਕਰਕੇ ਤੁਰ ਜਾਂਦੇ ਨੇ। ਅਸੀਂ ਤੁਹਾਡੇ ਨਾਲ ਤਾਂ ਕਰਕੇ ਇਹ ਗੱਲ ਸਾਂਝੀ ਕਰ ਰਹੇ ਹਾਂ। ਕੋਈ ਹੈ ਮਨ ਦੀ ਗੱਲ, ਭਾਵਨਾ ਹੈ ਕਿ ਅਸੀਂ ਸੁਨੇਹਾ ਦੇ ਦਈਏ ਲੋਕਾਂ ਨੂੰ? ਮੈਂ ਤਾਂ ਇਹ ਕਹੂੰਗਾ ਕਿ ਸਿੱਖ ਯੂਥ ਲੇਟਲੀ ਨਾ ਇਟਸ ਬੀਨ ਰਨਿੰਗ ਆਫਟਰ ਦਾ ਸ਼ੈਡੋਜ਼, ਟਰਨਿੰਗ देयर बैक ऑन द रियलिटीज़। तो मैं कहूँगा भी
ਸ਼ੈਡੋਆਂ ਦੀਆਂ ਸੁਪਨਿਆਂ ਦੀਆਂ ਸਿਆਸਤਾਂ ਦੀ ਬਜਾਏ ਰਿਐਲਿਟੀ ਦੀ ਸਿਆਸਤ ਰੱਖੋ ਜੀ। ਥੈਂਕ ਯੂ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਰਣਜੀਤ ਸਿੰਘ ਜੀ ਉਰਫ ਕੁੱਕੀ ਗਿੱਲ ਜੀ ਮੌਜੂਦ ਸਨ। ਤਾਂ ਇਹਨਾਂ ਦਾ ਸੰਘਰਸ਼ ਦੇ ਵਿੱਚ ਬੜਾ ਵੱਡਾ ਯੋਗਦਾਨ ਰਿਹਾ। ਤਾਂ ਫਿਰ ਕਿਸੇ ਦਿਨ ਮਿਲਦੇ ਹਾਂ, ਜਿਹੜੀਆਂ ਗੱਲਾਂ ਬਾਤਾਂ ਨੇ ਉਹ ਹੋਰ ਕਰਾਂਗੇ ਆ ਕੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਹਾਲਾਤਾਂ ਦੀ ਗੱਲ ਕਰ ਲਈਏ ਪਹਿਲਾਂ ਆਪਾਂ। ਪੰਜਾਬ ਦੇ ਹਾਲਾਤ ਕਿੱਥੇ ਜੇ ਖੜੇ ਦੇਖ ਰਹੇ? ਪੰਜਾਬ ਦੀ ਜਿਹੜੀ ਨੁਮਾਇੰਦਾ ਜਮਾਤ ਸੀ ਸ਼੍ਰੋਮਣੀ ਅਕਾਲੀ ਦਲ, ਉਹ ਤੀਜੀ ਧਿਰ ਸੀ ਮੁਸਲਿਮ ਲੀਗ ਦੇ ਨਾਲ। ਹੁਣ ਤੁਸੀਂ ਦੇਖਿਆ ਹੀ ਆ, ਰਾਹੁਲ ਦੀ ਭਾਰਤ ਜੋੜੋ ਯਾਤਰਾ ਇੱਥੋਂ ਲੰਘ ਕੇ ਗਈ, ਕਿਵੇਂ ਲੋਕਾਂ ਦਾ ਹੜ੍ਹ ਉਮੜਿਆ। ਇਸ ਬਾਰੇ ਜੋ ਦਿਖਾਂਤ ਇੱਕ ਵਾਰੀ ਨਹੀਂ ਉਹਨੇ ਕਿਹਾ ਕਿ ਮੈਂ ਬਾਵਕਤਾ ਹੈਗਾ। ਜੋ ਦਿਖਾਂਤ ਉਦੋਂ ਇਹ ਕਹਿੰਦਾ ਕਿ ਮੈਂ 14 ਸਾਲ ਦਾ ਸੀ। 14 ਸਾਲ ਦਾ ਬੱਚਾ ਸਾਰਾ ਸਮਝਦਾ ਹੁੰਦਾ। ਕੀ ਕਾਰਨ ਸੀ ਕਿ ਇੰਨੀ ਐਗਰਾਵੇਟਡ ਸਿਚੁਏਸ਼ਨ ਸੀ ਕਿ ਤੁਸੀਂ ਆਪਣੇ ਮੁਲਕ ਦੀ ਆਰਮੀ ਉਸ ਤੀਜੀ ਧਿਰ ਤੇ ਚਾੜ ਦੇਣੀ ਆ, ਜਿਹੜੀ ਤੀਜੀ ਧਿਰ ਕਦੀ ਬਰਾਬਰ ਦੀ ਪਾਰਟਨਰ ਨਹੀਂ ਜਾਂਦੀ ਸੀ। ਪਰ ਅਕਾਲੀ ਦਲ ਦਾ ਇੱਕਦਮ ਇੱਕ ਪਾਸੇ ਨੂੰ 3 ਸੀਟਾਂ ਹੀ ਰਹਿ ਜਾਣੀਆਂ ਪੂਰੇ ਪੰਜਾਬ ਦੇ ਵਿੱਚੋਂ, ਇਸ ਦਾ ਕੀ ਕਾਰਨ ਬਣਦੇ? ਇਹਨਾਂ ਨੇ ਅਜਿਹੀ ਰਾਜਨੀਤੀ ਬੁਣੀ ਜਿਹੜੀ ਕਿ ਅਲਟੀਮੇਟਲੀ ਪਰਿਵਾਰਵਾਦ ਦੇ ਵਿੱਚ ਪਰਮੋਈ। ਜਿਹੜੀ ਤੀਜੀ ਧਿਰ ਅੱਜ ਹੁੰਦੀ ਸੀ, ਅੱਜ ਉਹ ਨੈਸ਼ਨਲ ਸੀਨ ਤੋਂ ਮਾਈਨਸ ਹੋ। ਮਾਣ ਨਾਲ ਕਹਿੰਦੇ ਰਹੇ ਕਿ ਅਕਾਲੀ ਦਲ ਸਾਡਾ ਇੱਕ ਨੁਮਾਇੰਦਾ ਜਮਾਤ ਹੈਗੀ, ਪਰ ਉਸ ਦੇ ਉੱਪਰ ਹੀ ਅਜਿਹੇ ਅਟੈਕ ਹੋ ਜਾਣੇ ਖੁੱਲ੍ਹੇਆਮ। ਜਿਸ ਤਰ੍ਹਾਂ ਕੱਲ੍ਹ ਸਰਦਾਰ ਹਰਜਿੰਦਰ ਸਿੰਘ ਧਾਮੀ ਤੇ ਅਟੈਕ ਹੋਇਆ, ਬੀਇੰਗ SGPC ਪ੍ਰੈਜ਼ੀਡੈਂਟ, ਉਹ ਬੜਾ ਮੰਦਭਾਗਾ। ਇਹ ਜਿਹੜੀ ਰਾਜਨੀਤੀ ਪਿਛਲੇ ਚਿਰ ਤੋਂ ਚਿੱਤਰ ਉੱਭਰ ਰਿਹਾ ਨਾ, ਜਿਹੜੀ ਰੈਡੀਕਲਾਈਜੇਸ਼ਨ ਯੂਥ ਦੀ ਸਾਹਮਣੇ ਆ ਰਹੀ ਹੈ, ਉਹ ਇੱਕ ਗਿਣੀ ਮਿਥੀ RSS ਤੇ BJP ਦੀ ਰਾਜਨੀਤੀ ਹੈ। ਅਮਰਤਪਾਲ ਸਿੰਘ ਨੂੰ ਲੈ ਕੇ ਕੀ ਤੁਹਾਡੇ ਪ੍ਰਤੀਕਰਮ ਕੀ ਹੈ, ਜਿਹੜਾ ਅਮਰਤਪਾਲ ਸਿੰਘ ਪੰਜਾਬ ਦੇ ਵਿੱਚ ਆਏ ਨੇ? ਕਿੰਨੇ ਮੁਲਕ ਨੇ, ਕੈਲਾਡੋਨੀਆ ਜਿਹੜਾ ਫਰਾਂਸ ਦੀ ਰਿਆਸਤ ਰਿਹਾ, ਉਹ ਆਪਣਾ ਹੱਕ ਮੰਗ ਰਹੇ ਆ। ਪਰ ਕਿਵੇਂ ਮੰਗ ਰਹੇ ਆ? ਬੁਨਿਆਦੀ ਤੌਰ ਤਰੀਕਿਆਂ ਨਾਲ। ਕੋਈ ਐ ਫੋਕੇ ਨਾ ਰਿਹਾ ਜਾਂ ਕੰਧਾਂ ਕਾਲੀਆਂ ਕਰਕੇ ਨਹੀਂ ਮੰਨ ਰਿਹਾ। ਇੱਥੋਂ 40-50 ਕਿਲੋਮੀਟਰ ਦੀ ਦੂਰੀ ਦੀ ਹੋਣਾ ਲਤੀਫਪੁਰਾ, ਜਿੱਥੇ ਆਪਾਂ ਬੈਠੇ ਹਾਂ। ਪਰ ਉੱਥੋਂ ਦੇ ਲੋਕਾਂ ਨੂੰ ਬੇਘਰ ਕਰ ਦਿੱਤਾ ਗਿਆ ਕਿ ਜਿਹੜੀ ਸਰਕਾਰ ਸੀ ਉਹ ਬਦਲਾਅ ਦੀ ਗੱਲ ਕਰਦੀ ਜੀ। ਅਜਿਹੇ ਬਦਲਾਅ ਦੀ ਵੀ ਗੱਲ ਕਰਦੀ ਰਹੀ ਹੈ ਸਰਕਾਰ। ਇਹ ਜਿਹੜੀ ਸਰਕਾਰ ਆਈ ਹੈ ਨਾ, ਇਹ ਇਕੱਲੀ ਆਪ ਦੀ ਨਹੀਂ ਆਈ। ਇਹ ਲੋਕਾਂ ਦਾ ਜਿਹੜਾ ਰਵਾਇਤੀ ਪਾਰਟੀਆਂ ਦਾ ਸਾਡੇ ਨਾਲ ਫਰੇਬ ਕੀਤਾ ਗਿਆ, ਉਹਦੇ ਤੋਂ ਅੱਕੇ ਲੋਕਾਂ ਨੇ ਅੱਖਾਂ ਮੀਚ ਕੇ ਮੋਹਰ ਲਾਤੀ। ਆਪਾਂ ਦੇਖਦੇ ਹਾਂ ਹਲਦਵਾਨੀ ਦੇ ਵਿੱਚ ਲੋਕਾਂ ਨੂੰ ਉਜਾੜਨ ਲੱਗੇ ਸੀ ਉੱਤਰਾਖੰਡ 'ਚ, ਪਿਛਲੇ 10 ਦਿਨਾਂ ਦੀ ਗੱਲ। ਗਰੀਬ ਬੰਦੇ ਸੀ, ਕੋਈ ਖੜ ਗਿਆ ਉਹਨਾਂ ਨਾਲ। ਸੁਪਰੀਮ ਕੋਰਟ ਨੇ ਆਰਡਰ ਕਰਤੇ ਵੀ ਇਹਨਾਂ ਨੂੰ ਉਜਾੜ ਨਹੀਂ ਸਕਦੇ, ਇਹ 50-50 ਸਾਲਾਂ ਤੋਂ ਇੱਥੇ ਬੈਠੇ ਆ। ਇਹ ਚੀਜ਼ ਆਪਣੇ ਲਤੀਫਪੁਰੇ ਕਿਉਂ ਨਹੀਂ ਹੋਈ? ਇਹ ਜਿਹੜੀ ਗਵਰਨਮੈਂਟ ਆ, ਇਹ ਟੋਟਲੀ ਮਤਲਬ ਕਿ ਲੋਕਾਂ ਤੋਂ ਟੁੱਟੀ ਹੋਈ ਆ। ਇਹ ਸਿਰਫ ਤੇ ਸਿਰਫ ਆਨਸਰੇਬਲ ਹੈਗੀ ਹੈ ਟੂ ਕੇਜਰੀਵਾਲ, ਜਿਹੜਾ ਕਿ ਆਪਣੇ ਆਪ ਨੂੰ ਸੁਪਰੀਮੋ ਕਹਾਉਣਾ ਪਸੰਦ ਕਰਦਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਵਿਸ਼ੇਸ਼ ਤੇ ਖਾਸ ਮੁਲਾਕਾਤ ਦੇ ਤਹਿਤ ਇੱਕ ਵਾਰ ਫਿਰ ਤੁਹਾਨੂੰ ਸੁਹਿਰਦ ਬੰਦਿਆਂ ਦੇ ਨਾਲ ਮਿਲਾਉਣ ਜਾ ਰਹੇ ਹਾਂ। ਤਾਂ ਸਾਡੇ ਨਾਲ ਸਰਦਾਰ ਰਣਜੀਤ ਸਿੰਘ ਉਰਫ ਕੁੱਕੀ ਗਿੱਲ ਜੀ ਮੌਜੂਦ ਰਹਿਣਗੇ। ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰਾਂਗੇ। ਮੁਲਾਕਾਤ ਕੀ ਹੋਊਗੀ, ਕਿਉਂਕਿ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਕਾਫੀ ਦਿਨ ਪ੍ਰਤੀ ਦਿਨ ਵਿਗੜਦੇ ਨਜ਼ਰ ਆ ਰਹੇ ਨੇ। ਕਿਤੇ ਆਪੋ ਤਾਪੇ ਹੋ ਕੇ ਕੌਮ ਦੇ ਲੀਡਰ ਬਣਿਆ ਜਾ ਰਿਹਾ, ਕਿਤੇ ਆਪੋ ਤਾਪੇ ਹੋ ਕੇ ਕੌਮ ਨੂੰ ਸੇਧਾਂ ਦਿੱਤੀਆਂ ਜਾ ਰਹੀਆਂ ਨੇ। ਤਾਂ ਬੜਾ ਲੰਮਾ ਸੰਘਰਸ਼ ਲੜਿਆ ਕੁੱਕੀ ਗਿੱਲ ਜੀ ਹੋ ਰਹੇ ਨੇ। ਤਾਂ ਅਸੀਂ ਪਹਿਲਾਂ ਸਵਾਗਤ ਕਰਦੇ ਹਾਂ ਜੀ। ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਸੋ ਮਚ, ਗੁੱਡ ਟੂ ਬੀ ਵਿਦ ਯੂ ਜੀ। ਗਿੱਲ ਸਾਹਿਬ, ਪੰਜਾਬ ਦੇ ਹਾਲਾਤਾਂ ਦੀ ਗੱਲ ਕਰ ਲਈਏ ਪਹਿਲਾਂ ਆਪਾਂ। ਪੰਜਾਬ ਦੇ ਹਾਲਾਤ ਕਿੱਥੇ ਜੇ ਖੜੇ ਦੇਖਦੇ ਹੋ? ਮੈਨੂੰ ਨਾ ਹੁਣੇ ਡਾਕਟਰ ਭੱਟੀ ਨੇ ਪਟਿਆਲੇ ਤੋਂ ਕੁਝ ਲਿਖ ਕੇ ਭੇਜੇ ਸੀ ਬੋਲ। ਪੰਜਾਬ ਦੀ ਆਹ ਹਾਲਤ ਆ कि कश्ती भी नहीं बदली और दरिया भी नहीं बदला, हम डूबने वालों का जज्बा भी नहीं बदला। एक उम्र हुई हमने मंजिल भी नहीं पाई, एक उम्र हुई हमने मंजिल भी नहीं पाई,
और रास्ता भी नहीं बदला। ये बड़ियां ਜਿਹੜੀਆਂ ਸਥਰਾਂ ਨੇ ਨਾ ਇਹ ਬਿਆਨ ਕਰਦੀਆਂ ਕਿ ਆਪਾਂ ਵਕਤ ਦੇ ਨਾਲ ਸਮਝੇ ਨਹੀਂ। ਕਿਤੇ ਆਪਾਂ ਤੀਜੀ ਧਿਰ ਹੁੰਦੇ ਸੀ। ਪੰਜਾਬ ਦੀ ਜਿਹੜੀ ਨੁਮਾਇੰਦਾ ਜਮਾਤ ਸੀ ਸ਼੍ਰੋਮਣੀ ਅਕਾਲੀ ਦਲ, ਉਹ ਤੀਜੀ ਧਿਰ ਸੀ ਮੁਸਲਿਮ ਲੀਗ ਦੇ ਨਾਲ, ਇੰਡੀਅਨ ਨੈਸ਼ਨਲ ਕਾਂਗਰਸ ਦੇ ਨਾਲ। ਟੇਬਲ ਟਾਕ 'ਤੇ ਉਹ ਆਪਣੀ ਗੱਲ ਹਾਰੇ ਅਤੇ ਆਪਣਾ ਜਿਹੜਾ ਉਹਨਾਂ ਨੇ ਜਿਹੜਾ ਸੀਗਾ ਭਵਿੱਖ, ਉਹ ਇੱਕ ਉਸ ਤਰ੍ਹਾਂ ਦੇ ਲਾਰਿਆਂ ਦੇ ਨਾਲ ਸਮੇਟ ਲਿਆ ਜਿਨ੍ਹਾਂ ਨੇ ਅੱਜ ਤੱਕ ਸਾਨੂੰ ਖਦੇੜਿਆ। ਹੁਣ ਤੁਸੀਂ ਦੇਖਿਆ ਹੀ ਆ, ਰਾਹੁਲ ਦੀ ਭਾਰਤ ਜੋੜੋ ਯਾਤਰਾ ਇੱਥੋਂ ਲੰਘ ਕੇ ਗਈ ਆ, ਕਿਵੇਂ ਲੋਕਾਂ ਦਾ ਹੜ੍ਹ ਉਮੜਿਆ। ਆਖਰਕਾਰ ਉਹਨੇ ਬੋਲਿਆ ਵੀ ਇਸ ਬਾਰੇ ਜੋ ਦਿਖਾਂਤ, ਇੱਕ ਵਾਰੀ ਨਹੀਂ ਉਹਨੇ ਕਿਹਾ ਕਿ ਮੈਂ ਬਾਵਕਤਾ ਹੈਗਾ। ਜੋ ਦਿਖਾਂਤ ਉਦੋਂ ਇਹ ਕਹਿੰਦਾ ਕਿ ਮੈਂ 14 ਸਾਲ ਦਾ ਸੀ। 14 ਸਾਲ ਦਾ ਬੱਚਾ ਸਾਰਾ ਸਮਝਦਾ ਹੁੰਦਾ। ਇਹਨੂੰ ਕਹਿਣਾ ਚਾਹੀਦਾ ਸੀ ਕਿ ਮੈਂ ਪੀੜ ਸਮਝਦਾ ਪੰਜਾਬ ਦੀ, ਬੜੇ ਖੁੱਲ੍ਹੇ ਅੱਖਰਾਂ 'ਚ ਕਹਿਣਾ ਚਾਹੀਦਾ। ਇਹ ਨਹੀਂ ਕਹਿਣਾ ਕਿ ਡਾਕਟਰ ਮਨਮੋਹਨ ਸਿੰਘ ਨੇ ਇਸ ਬਾਰੇ ਕੁਛ ਆਪਣੀ ਕਰੈਕਸ਼ਨਸ ਕੀਤੀਆਂ ਨੇ। ਕੁਛ ਕਰੈਕਸ਼ਨਸ ਕੀਤੀਆਂ ਨੇ ਪਰ ਉਹ ਗਰਾਊਂਡ 'ਤੇ ਕੁਛ ਨਹੀਂ ਹੋਇਆ। ਇਸੇ ਤਰ੍ਹਾਂ ਇਹਦੀ ਮਦਰ ਜਿਹੜੀ ਕਾਂਗਰਸ ਦੀ ਪ੍ਰੈਜ਼ੀਡੈਂਟ ਰਹੀ ਆ, ਮਿਸ ਸੋਨੀਆ ਗਾਂਧੀ, ਹਜੇ ਵੀ ਹੈਗੇ ਆ, ਉਹਨਾਂ ਨੇ ਵੀ ਜੋ ਆਪਣੇ ਵੱਲੋਂ ਕੋਈ ਅਪਣਾਇਆ ਅਫਸੋਸ, ਉਹ ਕੋਈ ਸਾਡੇ ਦਰਦਾਂ 'ਤੇ ਮਲਮ ਨਹੀਂ ਲਾਉਂਦਾ। ਇਹ ਕਿਉਂਕਿ ਆਪ ਮੇਰਾ ਰਾਹੁਲ ਨਾਲ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਆਪ ਕਾਂਗਰਸ ਦਾ ਪ੍ਰੈਜ਼ੀਡੈਂਟ ਰਿਹਾ, 10 ਸਾਲ ਇਹ ਸੱਤਾ 'ਚ ਰਿਹਾ ਡਾਕਟਰ ਮਨਮੋਹਨ ਸਿੰਘ ਵੇਲੇ। ਇਹ ਚਾਹੁੰਦੇ ਤਾਂ ਕਾਫੀ ਕੁਛ ਕਰੈਕਸ਼ਨਸ ਕਰ ਸਕਦੇ ਸੀ, ਪਰ ਆਪਾਂ ਅੱਜ ਵੀ ਦੇਖ ਰਹੇ ਹਾਂ ਇਹਨਾਂ ਦੇ ਨਾਲ ਖੜ੍ਹੇ ਹੋਏ ਕਮਲਨਾਥ ਹੋਣੀ, ਇਹਨਾਂ ਦੇ ਨਾਲ ਬੈਠੇ ਹੋਏ ਜਗਦੀਸ਼ ਟਾਈਟਲਰ ਹੋਣੀ, ਇਹਦੇ ਮਦਰ ਦੇ ਨਾਲ ਹੁਣ ਜਦੋਂ ਮਲਿਕ ਖਾਗੜੇ ਦੀ ਸਵੇਰਿੰਗ ਇਨ ਹੋਈ ਐਜ਼ ਪ੍ਰੈਜ਼ੀਡੈਂਟ ਤਾਂ ਪ੍ਰੋਮੀਨੈਂਟਲੀ ਜਗਦੀਸ਼ ਟਾਈਟਲਰ ਉੱਥੇ ਬੈਠਾ ਸੀ। ਇਹ ਜਗਦੀਸ਼ ਟਾਈਟਲਰ ਜਾਂ ਕਮਲਨਾਥ ਦਾ ਸਵਾਲ ਨਹੀਂ ਗਾ, ਇਹ ਤਾਂ ਮੋਹਰੇ ਸੀ। ਇਹਨਾਂ ਨੂੰ ਆਰਡਰ ਤਾਂ ਪ੍ਰਾਈਮ ਮਿਨਿਸਟਰ ਦੇ ਰੈਜ਼ੀਡੈਂਸ ਤੋਂ ਆਏ ਆ। ਉਹ ਅਰਨ ਨਹਿਰੂ ਅਤੇ ਅਰਨ ਸਿੰਘ ਕੌਣ ਸੀ? ਇਹਨਾਂ ਦੇ ਪਰਿਵਾਰ 'ਚੋਂ ਸੀ। ਭਾਵੇਂ ਅਰਨ ਸਿੰਘ ਦਾ ਪਿਛੋਕੜ ਮਹਾਰਾਜਾ ਕਪੂਰਥਲੇ ਨਾਲ ਆ, ਅੱਜ ਉਹ ਜਿਉਂਦਾ, ਅਰਨ ਨਹਿਰੂ ਜਿਉਂਦਾ ਨਹੀਂ। ਕਿਉਂ ਨਹੀਂ ਇਹ ਉਹਨਾਂ ਨੂੰ ਪੁੱਛਦੇ ਕਿ ਉਹਨਾਂ ਨੇ ਕਿਹਦੀ ਅਥਾਰਟੀ 'ਤੇ ਜੋ ਕਾਰਨੇਜ ਹੋਇਆ ਜਾਂ ਉਸ ਤੋਂ ਪਹਿਲੇ ਇੰਡੀਅਨ ਆਰਮੀ ਦਾ ਅਟੈਕ ਹੋਇਆ, ਉਹਦਾ ਕੀ ਕਾਰਨ ਸੀ? ਕਿ ਇੰਨੀ ਐਗਰਾਵੇਟਡ ਸਿਚੁਏਸ਼ਨ ਸੀ ਕਿ ਤੁਸੀਂ ਆਪਣੇ ਮੁਲਕ ਦੀ ਆਰਮੀ ਉਸ ਤੀਜੀ ਧਿਰ 'ਤੇ ਚਾੜ੍ਹ ਦੇਣੀ ਆ, ਜਿਹੜੀ ਤੀਜੀ ਧਿਰ ਕਦੀ ਬਰਾਬਰ ਦੀ ਪਾਰਟਨਰ ਮੰਨੀ ਜਾਂਦੀ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਦੀ ਡਿਊਲ ਮੈਂਬਰਸ਼ਿਪ ਸੀ। ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਸੀ ਉਹ ਕਾਂਗਰਸ ਦਾ ਵੀ ਮੈਂਬਰ ਮੰਨਿਆ ਜਾਂਦਾ ਸੀ। ਇਹ ਮੈਂਬਰਸ਼ਿਪ ਇਹਨਾਂ ਦੀ 1956 ਤੱਕ ਚੱਲਦੀ ਰਹੀ। ਇਹ ਸਾਡੀ ਬਦਕਿਸਮਤੀ ਸੀ ਕਿ 1920 'ਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੋਂਦ 'ਚ ਆਇਆ, ਉਹ ਆਪਣਾ ਸੁਪਨਾ ਮਾਰ ਕੇ ਆਇਆ। ਜੋ ਸੁਪਨਾ ਸਾਡਾ 1849 'ਚ ਅਨੈਕਸ ਕਰ ਲਿਆ ਸੀ ਅੰਗਰੇਜ਼ਾਂ ਨੇ, ਇਹਨਾਂ ਨੇ ਉਹ ਸੁਪਨਾ ਮਾਰ ਕੇ ਇੱਕ ਇੰਡੀਅਨ ਨੈਸ਼ਨਲ ਕਾਂਗਰਸ ਦੀ, ਹਿੰਦੂ ਰਾਸ਼ਟਰ ਦੀ ਜਿਹੜੀ ਸੋਚ ਸੀ, ਉਹਦੇ ਨਾਲ ਆਪਣੇ ਆਪ ਨੂੰ ਪਰਨਾਇਆ। ਜੀ ਗਿੱਲ ਸਾਹਿਬ, ਜਿਵੇਂ ਅਸੀਂ ਅਕਾਲੀ ਦਲ ਦੀ ਗੱਲ ਕਰਦੇ ਹਾਂ, ਅਕਾਲੀ ਦਲ ਕਹਿੰਦਾ ਰਿਹਾ ਕਿ ਅਸੀਂ ਸਿੱਖਾਂ ਦੀ ਇੱਕ ਸਰਮੌਰ ਜਿਹੜੀ ਕਿ ਸੰਸਥਾ ਸ਼੍ਰੋਮਣੀ ਕਮੇਟੀ ਬਣੀ, ਉਸ ਦੇ ਉੱਪਰ ਵੀ ਕਾਫੀ ਸਵਾਲ ਖੜ੍ਹੇ ਹੁੰਦੇ ਰਹੇ ਨੇ ਸਮੇਂ-ਸਮੇਂ 'ਤੇ। ਪਰ ਅਕਾਲੀ ਦਲ ਦਾ ਇੱਕਦਮ ਇੱਕ ਪਾਸੇ ਨੂੰ 3 ਸੀਟਾਂ ਹੀ ਰਹਿ ਜਾਣੀਆਂ ਪੂਰੇ ਪੰਜਾਬ ਦੇ ਵਿੱਚੋਂ, ਇਸ ਦਾ ਕੀ ਕਾਰਨ ਮੰਨਦੇ? ਕਿਉਂਕਿ ਰਾਜਨੀਤੀ ਬਹੁਤ ਵੱਡੀ ਹੈਗੀ, ਜਿਸ ਦੇ ਵਿੱਚ ਜੇਕਰ ਕੋਈ ਵੜਦਾ ਤਾਂ ਉਹ ਇੱਕ ਦਲ ਆ, ਉਸ ਦੇ ਵਿੱਚ ਧੱਸਦਾ ਜਾਂਦਾ। ਪਰ ਅਕਾਲੀ ਦਲ ਇੱਕ ਸਿੱਖਾਂ ਦੀ ਜਮਾਤ ਨੁਮਾਇੰਦਗੀ ਕਰਨ ਵਾਲੀ, ਉਹ ਇੰਨੀ ਛੋਟੀ ਕਿਵੇਂ ਰਹਿ ਗਈ ਹੈ? ਉਹ ਕਹਿੰਦੇ ਆ ਨਾ, ਪ੍ਰੋਫੈਸਰ ਮੋਹਨ ਸਿੰਘ ਦੀਆਂ ਸਤਰਾਂ ਨੇ, ਰੱਬਾ ਤੇਰਾ ਵਤਨ ਵੈਰਾਨ ਹੋ ਗਿਆ, ਰੱਬ ਦੇ ਘਰਾਂ ਦਾ ਰਾਖਾ ਮੁੜ ਸ਼ੈਤਾਨ ਹੋ ਗਿਆ। ਕੁਛ ਐਸਾ ਕੁਫਰ ਤੋਲਿਆ ਅਮਾਨ ਵਾਲਿਆਂ ਨੇ, ਇਹ ਅਮਾਨ ਵਾਲੇ ਜਾਣੇ ਜਾਂਦੇ ਸੀ ਸ਼੍ਰੋਮਣੀ ਅਕਾਲੀ ਦਲ ਵਾਲੇ, ਕਿ ਕੁਫਰ ਤੋਂ ਵੀ ਹੌਲਾ ਅਮਾਨ ਹੋ ਗਿਆ। ਇਹਨਾਂ ਨੇ ਅਜਿਹੀ ਰਾਜਨੀਤੀ ਬੁਣੀ ਜਿਹੜੀ ਕਿ ਅਲਟੀਮੇਟਲੀ ਪਰਿਵਾਰਵਾਦ ਦੇ ਵਿੱਚ ਪਰਨੋਈ ਗਈ। ਉਹਦੇ ਵਿੱਚ ਜਿਹੜਾ ਪੰਥ ਸੀਗਾ ਉਹ ਇਹਨਾਂ ਨੇ ਆਪਣੇ ਪਰਿਵਾਰ 'ਚ ਸਮੇਟ ਲਿਆ। ਜਿਹੜੀ ਤੀਜੀ ਧਿਰ ਅੱਜ ਹੁੰਦੀ ਸੀ, ਜਾਂ ਹੋਰ ਸ਼੍ਰੋਮਣੀ ਅਕਾਲੀ ਦਲ ਦੀਆਂ ਹੋਰ ਮਤਲਬ ਕਿ ਪਾਰਟੀਜ਼ ਨੇ, ਅੱਜ ਉਹ ਨੈਸ਼ਨਲ ਸੀਨ ਤੋਂ ਮਾਈਨਸ ਹੋ ਗਈਆਂ। ਕੋਈ ਪੁੱਛ ਪ੍ਰਤੀਤ ਨਹੀਂ। ਤੁਸੀਂ ਦੇਖ ਰਹੇ ਆ ਕਿਸ ਤਰ੍ਹਾਂ ਦੇ ਵਰਤਾਰੇ ਪੰਥ ਦੇ ਵਿੱਚ ਵਾਪਰ ਰਹੇ ਨੇ।
ਜਦੋਂ ਆਪਾਂ ਨੂੰ ਅੱਜ ਸਮੁੱਚੀ ਇੱਕ ਵਾਰੀ ਦੁਬਾਰਾ ਸਿਰ ਜੋੜ ਕੇ ਇੱਕ ਆਪਣੀ ਦੁਬਾਰਾ ਉਸ ਸੁਪਨੇ ਨੂੰ ਜਿੰਦਾ ਰੱਖ ਕੇ 1849 ਵਾਲਿਆਂ ਨੂੰ ਇੱਕ ਤਰਤੀਬ ਬਣਨੀ ਚਾਹੀਦੀ ਸੀ। ਜਿਸ ਤਰ੍ਹਾਂ ਕੱਲ੍ਹ ਸਰਦਾਰ ਹਰਜਿੰਦਰ ਸਿੰਘ ਧਾਮੀ 'ਤੇ ਅਟੈਕ ਹੋਇਆ ਬੀਇੰਗ SGPC ਪ੍ਰੈਜ਼ੀਡੈਂਟ, ਉਹ ਬੜਾ ਮੰਦਭਾਗਾ। ਉਹ ਆਪਣੀਆਂ ਫਰਸਟ੍ਰੇਸ਼ਨਸ ਸ਼ੋਅ ਕਰ ਰਿਹਾ ਕਿ ਜਿਹੜਾ ਇਹਨਾਂ ਨੇ ਕੁਫਰ ਤੋਲਿਆ ਕਿ ਕੁਫਰ ਤੋਂ ਵੀ ਹੌਲਾ ਅਮਾਨ ਹੋ ਗਿਆ, ਇਹ ਉਹਦੀ ਤਸਵੀਰ ਸੀ। ਪਰ ਇਹ ਚੀਜ਼ ਜਿਹੜੀ ਆ ਬੜੀ ਅਨਫਾਰਚੂਨੇਟ ਆ। ਇਹ ਚੀਜ਼ਾਂ ਜਿਹੜੀਆਂ ਸਾਡੀਆਂ ਅੰਦਰੂਨੀ ਤਰੇੜਾਂ ਨੇ, ਇਹ ਇੱਕ ਡਾਇਲੋਗ ਦੀ ਮੰਗ ਕਰਦੀਆਂ ਨੇ। ਡਾਇਲੋਗ ਦੇ ਵਿੱਚ ਇਹ ਅਹਿਸਾਸ ਕਰਨਾ ਪਊਗਾ ਕਿ ਜਿਹੜੀ ਇਹ ਮਾਨਮੱਤਾ ਇਤਿਹਾਸ ਦੱਸਦੇ ਆ, ਉਹ ਸਾਡੇ ਸੁਪਨਿਆਂ ਨੂੰ ਕੁਚਲ ਕੇ ਬਣਿਆ ਹੋਇਆ ਇਤਿਹਾਸ ਆ। ਗਿੱਲ ਸਾਹਿਬ, ਜਿਵੇਂ ਤੁਸੀਂ ਧਾਮੀ ਸਾਹਿਬ ਦੀ ਗੱਲ ਕਰੀਏ, ਧਾਮੀ ਸਾਹਿਬ ਦੇ ਉੱਪਰ ਅਟੈਕ ਹੋ ਜਾਣਾ, ਕੀ ਇਹ ਇਸ ਤਰ੍ਹਾਂ ਖੁੱਲ੍ਹੇਆਮ ਸ਼ਰੇਆਮ ਉਸ ਦੀ ਗੱਡੀ ਭੰਨ ਦੇਣੀ ਜਾਂ ਉਸ ਨੂੰ ਇੱਕ ਤਰ੍ਹਾਂ ਦੀ ਵਿਰੋਧਤਾ ਕਰਨੀ, ਇੱਕ ਸੰਸਥਾ ਦਾ ਜਿਹੜਾ ਪ੍ਰਧਾਨ ਜਿਹੜਾ ਅਸੀਂ ਮਾਣ ਨਾਲ ਕਹਿੰਦੇ ਰਹੇ ਕਿ ਅਕਾਲੀ ਦਲ ਸਾਡਾ ਇੱਕ ਨੁਮਾਇੰਦਾ ਜਮਾਤ ਹੈਗੀ, ਪਰ ਉਸ ਦੇ ਉੱਪਰ ਹੀ ਅਜਿਹੇ ਅਟੈਕ ਹੋ ਜਾਣੇ ਖੁੱਲ੍ਹੇਆਮ, ਕੀ ਉਸ ਦਾ ਕੋਈ ਜਿਹੜਾ ਫਾਇਦਾ ਗਾ ਉਹ ਹਿੰਦੂ ਰਾਸ਼ਟਰ ਨੂੰ ਹੋ ਰਿਹਾ, ਜਾਂ ਫਿਰ ਰਾਹੁਲ ਗਾਂਧੀ ਦੀ ਜਿਹੜੀ ਭਾਰਤ ਜੋੜੋ ਯਾਤਰਾ ਉਸ ਨੂੰ ਹੋ ਰਿਹਾ, ਜਾਂ ਫਿਰ ਕਿਸੇ ਪਾਸੇ ਹੋਰ ਲੈ ਕੇ ਜਾ ਰਿਹਾ? ਇਹ ਜਿਹੜੀ ਰਾਜਨੀਤੀ ਪਿਛਲੇ ਚਿਰ ਤੋਂ ਚਿੱਤਰ ਉੱਭਰ ਰਿਹਾ ਨਾ, ਜਿਹੜੀ ਰੈਡੀਕਲਾਈਜੇਸ਼ਨ ਯੂਥ ਦੀ ਸਾਹਮਣੇ ਆ ਰਹੀ ਹੈ, ਖਾਸ ਕਰਕੇ ਸਿੱਖ ਯੂਥ ਦੀ, ਅਤੇ ਹੇਟ ਸਪੀਚਿਸ ਦਾ ਕਲਚਰ ਪੰਜਾਬ 'ਚ ਵੱਧ ਰਿਹਾ, ਉਹ ਇੱਕ ਗਿਣੀ ਮਿਥੀ RSS ਅਤੇ BJP ਦੀ ਰਾਜਨੀਤੀ ਆ। ਕਈ ਵਾਰ ਸਟੇਟ ਐਨਮੀਜ਼ ਕ੍ਰੀਏਟ ਕਰਦੀ ਆ। ਇਹਨਾਂ ਨੇ ਇੱਦਾਂ ਦੀ ਸਿਚੁਏਸ਼ਨ 80 ਤੋਂ ਲੈ ਕੇ 84 ਤੱਕ ਬੁਣੀ। ਉਸ ਤੋਂ ਬਾਅਦ ਇੰਡੀਅਨ ਆਰਮੀ ਦਾ ਅਟੈਕ ਕਰਾਇਆ। ਸਾਡੀਆਂ ਕੀ ਸਿੰਪਲ ਮੰਗਾਂ ਸੀ ਨਾ, ਕੱਲੀਆਂ ਸਿੱਖਾਂ ਦੀਆਂ ਮੰਗਾਂ ਤਾਂ ਹੈ ਨਹੀਂ ਸੀ, ਪੰਜਾਬ ਦੀਆਂ ਮੰਗਾਂ ਸੀ। ਪਾਣੀ ਕੋਈ ਇਕੱਲਾ ਸਾਡੇ ਸਿੱਖ ਕੌਮ ਦਾ ਤਾਂ ਨਹੀਂ।
ਕੁਛ ਇਕੱਲੇ ਬੰਦੇ ਨਿਊਯਾਰਕ 'ਚ ਬੈਠੇ ਨੇ ਕਿ ਉਹ ਸਾਡਾ ਭਵਿੱਖ ਤੈਅ ਕਰਨਗੇ, ਜਾਂ ਬਰੈਂਪਟਨ ਦੇ ਗੁਰਦੁਆਰੇ ਕੈਨੇਡਾ ਦੇ ਸਾਡਾ ਭਵਿੱਖ ਤੈਅ ਕਰਨਗੇ। ਮੈਂ ਅਮਰੀਕਾ ਛੱਡ ਕੇ ਆਇਆ, ਅਗੇਂਸਟ ਆਲ ਆਡਸ ਮੈਂ ਇੱਥੇ ਆਇਆ। ਇਹ ਚੀਜ਼ ਸਮਝਣੀ ਚਾਹੀਦੀ ਹੈ। ਮੈਂ ਨਹੀਂ ਚਾਹੁੰਦਾ ਕਿ ਸਾਡੇ ਜਿਹੜੇ ਉਸ ਟਾਈਮ ਦੇ ਕਦਮ ਸੀ
ਉਹ ਸਾਡੇ ਚੱਕਣੇ ਬਣਦੇ ਸੀ। ਜੇ ਅਸੀਂ ਹੱਥ ਨਾ ਪਾਉਂਦੇ, ਹਾਂ ਠੀਕ ਆ ਸਾਡੇ ਕੋਲ ਹਥਿਆਰਾਂ ਦੀ ਕਮੀ ਸੀ, ਜੇ ਸਾਡੇ ਕੋਲ ਹੋਰ ਮਾਰੂ ਹਥਿਆਰ ਹੁੰਦੇ ਤਾਂ ਅਸੀਂ ਇਹਨਾਂ ਦੇ ਉੱਤੇ ਤੱਕ ਵੀ ਹੱਥ ਪਾਉਣਾ ਸੀ। ਉਹ ਤਾਂ ਪਾਉਣਾ ਸੀ, ਸਾਡੀ ਵਿਰਾਸਤ ਆ, ਸਾਡੀ ਸਿੱਖ ਕੌਮ ਦਾ ਗੁਰੂ ਸਾਹਿਬ ਦੇ ਫਰਮਾਨ ਨੇ ਕਿ ਪਹਿਲੇ ਅਸੀਂ ਕਿਸੇ 'ਤੇ ਵਾਰ ਕਰਦੇ ਨਹੀਂ, ਪਰ ਜੇ ਕੋਈ ਸਾਡੇ ਗੁਰੂ ਘਰਾਂ 'ਚ ਵੜਿਆ ਹੋਊਗਾ ਤਾਂ ਫਿਰ ਅਸੀਂ ਮੁੜਦਾ ਠੋਕਵਾਂ ਜਵਾਬ ਦੇਵਾਂਗੇ। ਅਤੇ ਉਹ ਅਸੀਂ ਦਿੱਤਾ ਵੀ ਹੈ ਜਿੰਨੇ ਕੁ ਜੋਗੇ ਸੀ। ਗਿੱਲ ਸਾਹਿਬ, ਕੀ ਲੱਗਦਾ ਵੀ ਸਿੱਖ ਕੌਮ ਗੁਲਾਮ ਆ? ਜਿਹੜੀਆਂ ਸਟੇਜਾਂ ਦੇ ਉੱਪਰੋਂ ਸਟੇਟਮੈਂਟਾਂ ਦਿੱਤੀਆਂ ਜਾਂਦੀਆਂ ਨੇ ਕਿ ਸਿੱਖ ਗੁਲਾਮ ਨੇ, ਸਿੱਖਾਂ ਨੂੰ ਰਾਜ ਚਾਹੀਦਾ, ਵੱਡੇ ਵੱਡੇ ਜਿਵੇਂ ਤੁਸੀਂ ਵੀ ਨਾਅਰਿਆਂ ਦੀ ਗੱਲ ਕਰੀਏ, ਨਾਅਰੇ ਮਾਰੇ ਜਾਂਦੇ ਨੇ, ਨੌਜਵਾਨਾਂ ਨੂੰ ਇੱਕ ਉਸ ਮੋੜ ਵੱਲ ਮੋੜ ਦਿੱਤਾ ਜਾਂਦਾ। ਕਈ ਭਾਸ਼ਣਾਂ ਦੇ ਵਿੱਚ ਇਹ ਵੀ ਕਿਹਾ ਜਾਂਦਾ ਕਿ ਦੁਨਿਆਵੀ ਪੜ੍ਹਾਈ ਦੀ ਕੋਈ ਇੰਨੀ ਜ਼ਿਆਦਾ ਲੋੜ ਨਹੀਂ ਹੈਗੀ। ਮੇਰੇ ਕੋਲ ਨਾ ਹੁਣੇ ਮੈਂ ਕੱਲ੍ਹ ਹੀ ਮੰਗਾਈ ਹੈ, ਸ਼ੋਕਾ ਮੋਦੀ ਦੀ ਨਵੀਂ ਕਿਤਾਬ ਆਈ ਹੈ, ਇੰਡੀਆ ਇਜ਼ ਬ੍ਰੋਕਨ, ਪੀਪਲ ਬਿਟਰੇਡ 1947 ਟੂ ਟੂਡੇ। ਉਹਨੇ ਬੜੀ ਡਿਟੇਲਡ ਕਿਤਾਬ ਲਿਖੀ, ਮੈਂ ਪਹਿਲੇ ਵੀ ਇਹਦੇ ਬਾਰੇ ਬੋਲਿਆ। ਉਹਨੇ ਪਿਕਚਰ ਦਸਾਈ ਹੈ ਵੀ ਕਿਸ ਤਰ੍ਹਾਂ ਜਿਹੜੀਆਂ ਪਾਲਿਸੀ ਸੀਗੀਆਂ। ਹੁਣੇ ਰਾਹੁਲ ਗਾਂਧੀ ਥੋੜ੍ਹਾ ਚਿਰ ਪਹਿਲੇ ਇੰਡੀਅਨ ਪਾਰਲੀਮੈਂਟ 'ਚ ਬੋਲਿਆ ਕਿ ਇੰਡੀਆ ਇਜ਼ ਅ ਯੂਨੀਅਨ ਆਫ ਸਟੇਟਸ, ਸੂਬਿਆਂ ਕਰਕੇ ਦੇਸ਼ ਆ, ਦੇਸ਼ ਕਰਕੇ ਸੂਬੇ ਨਹੀਂ। ਪਰ ਹੁਣ ਜਿਹੜਾ ਉੱਥੇ ਨਿਜ਼ਾਮ ਆ, ਜਾਂ ਇਸ ਤੋਂ ਪਹਿਲੇ ਕਾਂਗਰਸ ਦਾ ਨਿਜ਼ਾਮ ਸੀ, ਇਹਨਾਂ ਨੇ ਜਿਹੜੀ ਹੁਣ ਰਾਹੁਲ ਗਾਂਧੀ ਗੱਲ ਕਰ ਰਿਹਾ, ਇਹਨਾਂ ਨੇ ਉਹ ਚੀਜ਼ ਨੂੰ ਸਮਝਿਆ ਨਹੀਂ। ਸਿੱਖ ਕੀ ਚਾਹੁੰਦੇ ਸੀ? ਖੁਦ ਮੁਖਤਿਆਰੀ, ਕਿ ਸਾਡੀ ਸੈਲਫ ਗਵਰਨੈਂਸ ਹੋਵੇ, ਜਿਹੜਾ ਕਿ ਅਕੋਰਡਿੰਗ ਟੂ ਬਾਬਾ ਖੜਕ ਸਿੰਘ, ਮਾਸਟਰ ਤਾਰਾ ਸਿੰਘ, ਇਹ ਕਹਿੰਦੇ ਨੇ ਕਿ ਸਾਡੇ ਨਾਲ ਵਾਅਦੇ ਕੀਤੇ ਸੀ। ਵਾਅਦੇ ਕੀ ਕੀਤੇ ਸੀ? ਕਿ ਇਹਨਾਂ ਨੂੰ ਗੁਰਦੁਆਰਿਆਂ ਦੀ ਜਿੱਤ ਨੂੰ ਉਹਨਾਂ ਨੇ ਆਜ਼ਾਦੀ ਦੀ ਜਿੱਤ 'ਚ ਬਦਲਤਾ ਤਾਂ ਕਿ ਇਹ ਆਪਣੇ ਸੁਪਨਿਆਂ ਤੋਂ ਬਿਖਰ ਜਾਣ। ਜਿਹੜੀ ਗੱਲ ਹੈਗੀ ਗੁਲਾਮੀ ਦੀ, ਗੁਲਾਮੀ ਬੜਾ ਸਬਜੈਕਟਿਵ ਟਰਮ ਆ। ਉਹਦੀਆਂ ਰੈਮੀਫਿਕੇਸ਼ਨ ਦੇਖਣ ਲਈ ਆਪਾਂ ਨੂੰ ਇਤਿਹਾਸ ਫਰੋਲਣਾ ਪੈਣਾ ਵੀ ਐਕਚੁਅਲ ਗੁਲਾਮ ਹੁੰਦੇ ਕੀ। ਗੁਲਾਮੀ ਪੁੱਛਣੀ ਆ ਤਾਂ ਰੈੱਡ ਇੰਡੀਅਨਸ ਨੂੰ ਪੁੱਛੋ, ਗੁਲਾਮੀ ਪੁੱਛਣੀ ਆ ਅਫਰੀਕਨ ਅਮੈਰੀਕਨਸ ਨੂੰ ਪੁੱਛੋ, ਗੁਲਾਮੀ ਪੁੱਛਣੀ ਆ ਨੇਟਿਵ ਕੈਨੇਡੀਅਨਸ ਨੂੰ ਪੁੱਛੋ। ਹੁਣ ਤੁਸੀਂ ਦੇਖਿਆ ਹੋਣਾ ਕਿ ਪੋਪ ਫਰਾਂਸਿਸ ਜਾ ਕੇ ਕੈਨੇਡਾ 'ਚ 150 ਸਾਲ ਪੁਰਾਣੀ ਜੋ ਉੱਥੇ ਜੈਨੋਸਾਈਡ ਹੋਇਆ ਬੱਚਿਆਂ ਦੇ ਨਾਲ, ਜਿਹੜੇ ਕਿ ਨੇਟਿਵ ਇੰਡੀਅਨਸ ਦੇ ਬੱਚੇ ਸੀ, ਉਹ ਮਾਫੀ ਮੰਗ ਕੇ ਆਇਆ ਨਾ। ਬਿਲਕੁਲ, ਮੇਰਾ ਖਿਆਲ ਇਹ ਮਾਫੀ ਬਾਰੇ ਰਾਹੁਲ ਗਾਂਧੀ ਹੁਣਾਂ ਨੂੰ ਵੀ ਪੜ੍ਹ ਲੈਣਾ ਚਾਹੀਦਾ ਕਿ ਅਹਿਸਾਸ ਕੀ ਹੁੰਦੇ ਨੇ। ਉਹ ਹੱਥ ਜੋੜ ਕੇ ਨਿਮ ਕੇ ਉਹਨਾਂ 'ਚ ਰਹਿ ਕੇ ਉਹਨਾਂ ਦੀ ਪੀੜ ਸਮਝ ਕੇ ਫਿਰ ਉਹਨੂੰ ਬਿਆਨ ਕਰਕੇ ਆਇਆ ਕਿ ਸਾਡੇ ਚਰਚ ਤੋਂ ਗਲਤੀਆਂ ਹੋਈਆਂ ਨੇ। ਕਿਉਂਕਿ ਚਰਚ ਜਿਹੜੀ ਆਈ ਆ ਹੋਂਦ 'ਚ, ਇਹਨੇ ਬਹੁਤ ਵੱਡੀਆਂ ਵਾਰਸ ਦੇ ਨਾਲ ਇਹ ਰਿਲੇਟਡ ਰਿਹਾ। ਸਾਰਾ ਯੂਰਪ ਮਤਲਬ ਕਿ ਵਾਈਕਿੰਗਸ ਵਾਂਗੂ ਲੜਾਈਆਂ 'ਚ ਉਲਝਿਆ ਰਿਹਾ। ਅਲਟੀਮੇਟਲੀ 1800 'ਚੋਂ ਆ ਕੇ ਫਿਰ ਪੀਸ ਉੱਭਰਨ ਲੱਗੀ ਸੀ ਜਦੋਂ ਜਮਹੂਰੀਅਤ ਆਈ ਸੀ। ਕੋਈ ਵੀ ਆਪਾਂ ਅਹਿਸਾਸ ਕਰਦੇ ਹਾਂ ਉਹਦਾ ਇਤਿਹਾਸ, ਮੇਰਾ ਤਾਂ ਸਿਰਫ ਇੰਨਾ ਕਹਿਣਾ, ਮੇਰਾ ਕਿਸੇ ਇੰਡੀਵਿਜੂਅਲ ਨਾਲ ਕੋਈ ਲੈਣਾ ਦੇਣਾ ਨਹੀਂ। ਨਾ ਮੈਂ ਤਾਂ ਚਾਹੁੰਦਾ ਕਿ ਸਾਡੇ ਸਿੱਖ ਨੌਜਵਾਨ ਤਰੱਕੀ ਕਰਨ, ਚੰਗੀ ਐਜੂਕੇਸ਼ਨ ਲੈਣ, ਆਪਣੇ ਆਪ ਨੂੰ ਪਹਿਲੇ ਐਜੂਕੇਟ ਕਰਨ, ਫਿਰ ਉਹ ਐਜੂਕੇਸ਼ਨ ਨਾਲ ਸਮਾਜ 'ਚ ਵਿਪਰਨ। ਇਕੱਲੀ ਫਾਰਮਲ ਐਜੂਕੇਸ਼ਨ, ਡਿਗਰੀਆਂ ਦੀ ਐਜੂਕੇਸ਼ਨ ਡਜ਼ਨਟ ਮੀਨ ਅ ਥਿੰਗ। ਬਿਯੋਂਡ ਦੈਟ ਤੁਸੀਂ ਕੀ ਐਕਵਾਇਰ ਕਰਦੇ ਆ, ਔਨ ਯਰ ਪਾਥ ਟੂ ਐਕਵਾਇਰ ਨੌਲੇਜ, ਦੈਟਸ ਵਟ ਮੈਟਰਸ। ਜੀ ਗਿੱਲ ਸਾਹਿਬ, ਜਿਵੇਂ ਹੁਣ ਪਾਣੀਆਂ ਦੀ ਗੱਲ ਚੱਲੀ, ਤੁਸੀਂ ਮੋਰਚਿਆਂ ਦੀ ਗੱਲ ਕਰੀ ਆ, ਹੈ ਨਾ, ਵੀ ਅਕਾਲੀ ਦਲ ਨੇ ਬੜੇ ਜਿਹੜਾ ਕਿ ਸੰਘਰਸ਼ ਲੜਿਆ। ਅਕਾਲੀ ਦਲ ਅੱਜ ਨਿਗਰਦਾ ਨਜ਼ਰ ਆ ਰਿਹਾ, ਨਿਗਾਰ ਵੱਲ ਨੂੰ ਜਾ ਰਿਹਾ, ਪਤਤ ਹੋ ਰਿਹਾ ਅਕਾਲੀ ਦਲ ਦਾ। ਪਰ ਅਕਾਲੀ ਦਲ ਦੇ ਜਿਹੜੇ ਮੋਰਚੇ ਸੀ, ਪਾਣੀਆਂ ਦੀ ਗੱਲ ਫੇਰ ਚੱਲ ਰਹੀ ਆ, ਹੁਣ ਇੱਕ ਵਾਰ ਫੇਰ ਪਾਣੀਆਂ ਦੀ ਜਿਹੜੀ ਕਿ ਰਾਜਨੀਤੀ ਹੋ ਰਹੀ ਆ। ਰਾਜਸਥਾਨ ਕਨਾਲ ਦੇ ਉੱਪਰ ਬੜਾ ਵੱਡਾ ਜਿਹੜਾ ਕਿ ਮੋਰਚਾ ਲਗਾਉਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਜਿਹੜੇ ਪਾਣੀਆਂ ਬਾਰੇ ਹੁਣ ਜਿਵੇਂ ਰਾਜੇਵਾਲ ਸਾਹਿਬ ਮੈਨੂੰ ਮਿਲਣ ਵੀ ਆਏ ਸੀ ਪਿੱਛੇ ਜੇ ਕੁਛ ਦਿਨ ਹੋਏ। ਪਾਣੀਆਂ ਦਾ ਬੜਾ ਸੰਜੀਦਗਾ ਵਾਲਾ ਸੀਰੀਅਸ ਇਸ਼ੂ ਆ ਹੁਣ, ਕਿਉਂਕਿ ਓਵਰ ਦਾ ਈਅਰਸ ਇੰਨਾ ਉਲਝਾ ਲਿਆ ਸਿਆਸਤ ਨੇ ਕਿ ਹੁਣ ਚਾਹ ਕੇ ਵੀ ਆਪਾਂ ਜਿਸ ਤਰ੍ਹਾਂ ਚਾਹਾਂਗੇ ਪੰਜਾਬ ਦੇ ਹੱਕ,
ਉਵੇਂ ਆਪਾਂ ਨੂੰ ਮਿਲਣੇ ਨਹੀਂ। ਮੈਨੂੰ ਬਹੁਤ ਡਾਊਟ ਆ ਕਿ ਸੁਪਰੀਮ ਕੋਰਟ ਸਾਡੇ ਖਿਲਾਫ ਰੂਲਿੰਗ ਕਰੂਗਾ। ਐਕਸਕਿਊਜ਼ ਮੀ। ਕਿਉਂਕਿ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਪਾਲਿਸੀ ਆ ਉਹ ਹੈਗੀ ਨੈਸ਼ਨਲਾਈਜੇਸ਼ਨ ਆਫ ਰਿਵਰਸ। ਉਹਦੇ 'ਤੇ ਉਹ ਫੋਲੋ ਵੀ ਅਪ ਵੀ ਕਰ ਰਹੇ ਆ, ਜਿਸ ਤਰ੍ਹਾਂ ਡੈਮ ਸੇਫਟੀ ਐਕਟ ਆਇਆ। ਪਰ ਇਹ ਸਾਡੀ ਅਨਫੋਰਚੂਨੇਟ ਆ ਕਿ ਉਸ ਟਾਈਮ 'ਤੇ ਯੂਨੀਅਨ ਕੈਬਨਿਟ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਵੀ ਮੌਜੂਦ ਸੀ। ਇਹਨਾਂ ਨੇ ਕੋਈ ਡਿਸੈਂਟਿੰਗ ਨੋਟ ਨਹੀਂ ਲਿਖਿਆ। ਜੇ ਕੋਈ ਹੈਗਾ ਤਾਂ ਦੱਸਣ। ਫਿਰ ਭਾਖੜਾ ਬਿਆਸ ਮੈਨੇਜਮੈਂਟ 'ਤੇ ਉਹਨਾਂ ਨੇ ਟੋਟਲ ਪੰਜਾਬ ਦੀ ਜਿਹੜੀ ਹਿੱਸੇਦਾਰੀ ਖਤਮ ਕਰਤੀ। ਹੁਣ ਭਾਵੇਂ ਕੱਲ੍ਹ ਚੀਫ ਮਿਨਿਸਟਰ ਭਗਵੰਤ ਮਾਨ ਨੇ ਕੋਈ ਇਹਨਾਂ ਨੇ ਨਵਾਂ ਕੋਈ ਬਣਾਇਆ ਹੈਗਾ ਕੋਈ ਕੈਡਰ ਕਿ ਇਹਦੇ ਰਾਹੀਂ ਅਸੀਂ 1000 ਕਿ ਕਿੰਨੀਆਂ ਪੋਸਟਾਂ BBME 'ਚ ਜਿਹੜਾ ਮੇਨ ਸਟਾਫ ਆ ਥੱਲੇ ਵਾਲਾ ਉਹ ਭਰਾਂਗੇ। ਮੈਨੂੰ ਨਹੀਂ ਪਤਾ ਕਿ ਜਿਸ ਤਰ੍ਹਾਂ ਦਾ ਹੁਣ ਹੋਮ ਮਿਨਿਸਟਰ ਨੇ ਐਲਾਨ ਕੀਤਾ ਸੀ ਚੰਡੀਗੜ੍ਹ 'ਚ ਅਪ੍ਰੈਲ 'ਚ, ਉਹਦੇ ਰਾਹੀਂ ਤਾਂ ਇਹ ਸਾਫ਼ ਸੀਗਾ ਕਿ ਜਿਹੜਾ BBME ਦੇ ਵਿੱਚ ਪੰਜਾਬ ਦੀ ਕੋਈ ਖੁਦ ਮੁਖਤਿਆਰੀ ਸੀ ਉਹ ਟੋਟਲੀ ਵਾਈਪ ਆਊਟ ਕਰਤੀ। ਇਹ ਜਿਹੜੇ ਮਸਲੇ ਨੇ ਇਹ ਉਲਝੇ ਨੇ ਕਿਉਂਕਿ ਜਿਹੜੀ ਸਿਆਸਤ ਪੰਜਾਬ 'ਚ ਰਹੀ ਉਹਨਾਂ ਦੇ ਇੰਟਰਸਟ ਪੰਜਾਬ ਪੱਖੀ ਨਹੀਂ ਸੀ। ਜੀ SYL ਦੀ ਕਾਫੀ ਚਰਚਾ ਹੁੰਦੀ ਰਹਿੰਦੀ ਆ। SYL ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਮੌਜੂਦਾ ਨੇ ਉਹ ਵੀ ਕਹਿੰਦੇ ਰਹਿੰਦੇ ਨੇ ਕਿ ਸਾਡੇ ਕੋਲ ਇੱਕ ਤੌਂਕਾ ਪਾਣੀ ਦਾ ਨਹੀਂ ਹੈਗਾ। ਅਤੇ ਉਸ ਤੋਂ ਪਹਿਲਾਂ ਅਜਿਹੇ ਗੀਤ ਵੀ ਆਉਂਦੇ ਨੇ SYL ਦੇ ਉੱਪਰ। ਸਿੱਧੂ ਮੂਸੇਵਾਲੇ ਦਾ ਗੀਤ ਆਉਂਦਾ, ਉਸ ਨੂੰ ਬੇਸ਼ੱਕ ਗੋਲੀਆਂ ਮਾਰਤੀਆਂ। ਤੁਸੀਂ ਵੀ ਇੱਕ ਸਟੇਟਮੈਂਟ ਦਿੱਤੀ ਸੀ ਕਿ ਬਾਹਰੋਂ ਭਈਏ ਆ ਕੇ ਸਾਨੂੰ ਮਾਰ ਗਏ ਜਾਂ ਬਾਹਰਲੇ ਲੋਕ ਸਾਡੇ ਸਰਦਾਰਾਂ ਨੂੰ ਕਿਵੇਂ ਟਾਰਗੇਟ ਕਰਕੇ। ਅਜਿਹੀਆਂ ਸਟੇਟਮੈਂਟਾਂ ਤੁਹਾਡੀਆਂ ਵੀ ਆਉਂਦੀਆਂ ਰਹੀਆਂ ਨੇ। ਪਰ SYL ਦਾ ਬੜਾ ਵੱਡਾ ਜਿਹੜਾ ਕਿ ਵਾਦ ਵਿਵਾਦ ਵੋਟਾਂ ਵੇਲੇ ਇਲੈਕਸ਼ਨਾਂ ਵੇਲੇ ਹੀ ਆ ਕੇ ਖੜ੍ਹਾ ਹੋ ਜਾਂਦਾ। ਇਹ ਮੁੱਦੇ ਉਠਾਏ ਜਾਂਦੇ ਆ, ਕਦੀ ਸੁਲਝਾਏ ਨਹੀਂ ਜਾਂਦੇ। ਹੋਤਾ ਹੈ ਤਮਾਸ਼ਾ ਸਭੇ ਰੋਜ਼ ਹਮਾਰੇ ਆਗੇ। ਨਹੀਂ, ਇੱਕ ਤਮਾਸ਼ਾ ਰਾਜਨੀਤੀ ਇੱਕ ਤਮਾਸ਼ਾ ਬਣ ਗਈ, ਜਿਹਦੀ ਇੱਕ ਤਾਜ਼ਾ ਐਗਜ਼ਾਮਪਲ ਆਪਾਂ ਕੱਲ੍ਹ ਮਨਪ੍ਰੀਤ ਬਾਦਲ ਦੇ ਰਾਹੀਂ ਦੇਖੀ ਆ ਕਿ ਜਿਨ੍ਹਾਂ ਦੀਆਂ ਕੋਈ ਲੋਇਲਟੀਜ਼ ਨੇ, ਉਹਨਾਂ ਦਾ ਕੋਈ ਕਿਸੇ ਤਰ੍ਹਾਂ ਦੀ ਕੋਈ ਉਹਨਾਂ ਦੀ ਆਈਡੀਓਲੋਜੀ ਨਹੀਂ, ਕਿਸੇ ਪ੍ਰਤੀ ਉਹਨਾਂ ਦੀ ਵਚਨਬੱਧਤਾ ਨਹੀਂ ਗੀ, ਸਿਰਫ ਸੈਲਫ ਇੰਟਰਸਟ। ਇਸ ਕਰਕੇ ਆਪਣੇ ਮੁੱਦੇ ਉਲਝੇ ਆ। ਉਹ ਹੁਣ ਇਸ ਹੱਦ ਤੱਕ ਉਲਝ ਗਏ ਕਿ ਇੱਦਾਂ ਦੀਆਂ ਗੰਢਾਂ ਲਾਈਆਂ ਨੇ ਹੱਥਾਂ ਨਾਲ ਕਿ ਹੁਣ ਆਪਣੇ ਤੋਂ ਦੰਦਾਂ ਨਾਲ ਵੀ ਨਹੀਂ ਖੁੱਲ੍ਹਣੀਆਂ। ਇਹ ਮੇਰਾ ਵਰਡ ਯਾਦ ਰੱਖਿਓ ਜੀ। ਗਿੱਲ ਸਾਹਿਬ, ਜਿਵੇਂ ਅਸੀਂ ਚੱਲਦੇ ਰਹਿੰਦੇ ਹਾਂ, ਲੋਕਾਂ ਦੇ ਵਿੱਚ ਵਿਚਰਦੇ ਹਾਂ, ਇੱਕ ਬੜਾ ਵੱਡਾ ਜਿਹੜਾ ਕਿ ਪੰਜਾਬ ਦਾ ਇਹ ਵੀ ਦਿਖਾਂਤ ਰਿਹਾ ਕਿ ਪੰਜਾਬ ਨੂੰ ਨੌਜਵਾਨੀ ਛੱਡ ਕੇ ਭੱਜ ਰਹੀ ਆ। ਭਈਆਵਾਦ ਪੰਜਾਬ ਦੇ ਵਿੱਚ ਆ ਕੇ ਰਾਜ ਕਰਨ ਨੂੰ ਫਿਰਦਾ ਗਾ। ਮੇਰਾ ਖਿਆਲ ਸ਼ਬਦਾਵਲੀ ਆਪਾਂ ਨੂੰ ਬਦਲਣੀ ਚਾਹੀਦੀ ਆ। ਠੀਕ ਆ, ਪ੍ਰਵਾਸੀ ਮਜ਼ਦੂਰ ਆਉਂਦਾ ਦੂਜੀਆਂ ਸਟੇਟਸ 'ਚੋਂ ਆਉਂਦਾ, ਉਹਨਾਂ ਨੂੰ ਕੋਈ ਐਂ ਟਰਮੀਨੋਲੋਜੀ ਨਾ ਦਿਓ। ਇਹ ਡੀਗ੍ਰੈਟੋਰੀ ਡਿਸਕ੍ਰਿਮੀਨੇਟੋਰੀ ਲੈਂਗੁਏਜਸ ਨੇ। ਆਈ ਥਿੰਕ ਵੀ ਹੈਵ ਟੂ ਕਰੈਕਟ ਦੈਟ। ਇਸੇ ਤਰ੍ਹਾਂ ਆਪਣਾ ਕਿੰਨਾ ਯੂਥ ਵੈਸਟਰਨ ਵਰਲਡ 'ਚ ਆ, ਫਿਰ ਕੀ ਉੱਥੇ ਉਹਨਾਂ ਨੂੰ ਕੀ ਕਹਿਣਗੇ? ਇਹ ਜਿਹੜਾ ਪ੍ਰਵਾਸ ਆ ਇਹ ਕੁਦਰਤੀ ਫਨੋਮਨਾ, ਇਹ ਅੱਜ ਦਾ ਨਹੀਂ ਚੱਲਿਆ, ਇਹ 1800 ਤੋਂ ਪਹਿਲੇ ਦਾ ਵੀ ਚੱਲਿਆ। ਕਿਹਨੇ ਜਾ ਕੇ ਕੈਰਬੀਅਨ ਵਸਾਇਆ? ਉੱਥੇ ਸ਼ੂਗਰ ਪਲਾਂਟੇਸ਼ਨ 'ਤੇ ਕੌਣ ਗਏ ਪਹਿਲੇ? ਬ੍ਰਿਟਿਸ਼ ਇੰਡੀਅਨਸ ਨੂੰ ਲੈ ਕੇ ਗਏ। ਅੱਡ ਅੱਡ ਤੁਸੀਂ ਫੀਜੀ ਦੇਖ ਲਓ, ਸੁਰੇਨਾਮ ਦੇਖ ਲਓ, ਮਾਲਦੀਵਸ ਦੇਖ ਲਓ, ਮੌਰੀਸ਼ੀਅਸ ਦੇਖ ਲਓ। ਇੱਥੇ ਕਿਹਨਾਂ ਨੇ ਵਸਾਏ ਨੇ ਬੰਦੇ? ਬ੍ਰਿਟਿਸ਼ ਨੇ ਵਸਾਏ ਨਾ। ਇਸੇ ਤਰ੍ਹਾਂ ਆਪਣੇ ਬੰਦੇ ਕੈਨੇਡਾ 'ਚ ਗਏ ਨੇ ਪਹਿਲੇ ਸਾਲਾਂ 'ਚ, ਇੰਗਲੈਂਡ ਗਏ ਨੇ। ਇਹ ਪ੍ਰਵਾਸ ਤਾਂ ਇੱਕ ਨੈਚੁਰਲ ਫਨੋਮਨਾ। ਪਾਪੂਲੇਸ਼ਨ ਨੇ ਜਾਣਾ, ਦੂਜਿਆਂ ਨੇ ਡੈਮੋਗ੍ਰਾਫਿਕ ਫਿਗਰਸ ਚੇਂਜ ਕਰਨੀਆਂ ਨੇ। ਆਪਣੇ ਜਿਸ ਤਰ੍ਹਾਂ ਦਾ ਖੇਤੀ ਦਾ ਇੱਥੇ ਮਾਡਲ ਬੁਣਿਆ ਗਿਆ, ਉਹਦੇ ਵਿੱਚ ਆਪਾਂ ਨੂੰ ਲੇਬਰ ਦੀ ਲੋੜ ਸੀ। ਆਪਣੀ ਲੇਬਰ ਜਿਹੜੀ ਸੀਗੀ ਮਤਲਬ ਕਿ ਸਮਹਾਓ ਉਹ ਡਿਗਨਿਟੀ ਆਫ ਲੇਬਰ ਤੋਂ ਕਤਰਾਉਣ ਲੱਗ ਗਈ। ਉਹਨਾਂ ਡਿਗਨਿਟੀ ਆਫ ਲੇਬਰ ਸਮਝਿਆ ਨਹੀਂ। ਬਾਹਰ ਜਾ ਕੇ ਉਹ ਭਾਵੇਂ ਕਿੰਨੇ ਵੀ ਉਹੀ ਕੰਮ ਕਰਨ, ਜਿਹੜੇ ਕੰਮ ਉਹਨਾਂ ਨੂੰ ਇੱਥੇ ਕਰਨੇ ਪੈਣ, ਉਹਨੂੰ ਉਹ ਸਮਾਜ ਦੇ ਪੱਖ ਤੋਂ ਨੀਵੇਂ ਮੰਨੇ ਜਾਂਦੇ ਆ। ਇਹ ਡਿਗਨਿਟੀ ਆਫ ਲੇਬਰ ਆਪਾਂ ਨੂੰ ਸਕੂਲਸ ਦੇ ਵਿੱਚ ਪੜ੍ਹਾਈ ਨਹੀਂ ਜਾਂਦੀ।
ਮੈਂ ਜਦੋਂ ਅਮਰੀਕਾ 'ਚ ਗਿਆ, ਮੇਰਾ ਪਰਪਸ ਸਿਰਫ ਤੇ ਸਿਰਫ ਇਹ ਸੀ ਕਿ ਲਰਨ ਦਾ ਸਿਵਿਕ ਸੈਂਸ, ਕਿ ਜੇ ਅਸੀਂ ਇੱਥੇ ਆ ਕੇ ਪੰਜਾਬ 'ਚ ਆਪਣੀ ਖੁਦ ਮੁਖਤਿਆਰੀ ਬਣਾਉਣੀ ਆ ਤਾਂ ਸਾਨੂੰ ਪਹਿਲੇ ਉਹ ਪ੍ਰਕਿਰਿਆ ਨੂੰ ਸਿੱਖਣਾ ਪਊਗਾ। ਬਿਲਕੁਲ। ਮੈਂ ਉਹਨਾਂ ਸਾਰਿਆਂ 'ਚੋਂ ਜ਼ਿਆਦਾ ਪੜ੍ਹਿਆ ਲਿਖਿਆ ਸੀ, ਮੇਰੇ ਜ਼ਿਆਦਾ ਕੰਟੈਕਟ ਸੀ, ਸਾਰਿਆਂ ਦੀ ਸਲਾਹ ਨਾਲ ਮੈਂ ਬਾਹਰ ਗਿਆ। ਇਹ ਨਹੀਂ ਕਿ ਮੈਂ ਸੰਘਰਸ਼ ਛੱਡ ਕੇ ਭੱਜ ਗਿਆ ਸੀ, ਇਹ ਮੇਰੇ ਨਾਲ ਦੇ ਕਈ ਜਿਉਂਦੇ ਨੇ ਜੀ। ਉੱਥੇ ਜਾ ਕੇ ਜਦੋਂ ਮੈਂ ਸਮਝਿਆ, ਦੇਖਿਆ, ਫਿਰ ਪਤਾ ਲੱਗਿਆ ਕਿ ਵੈਲਿਊ ਕੀ ਆ ਸਿਵਿਕ ਸੈਂਸ ਦੀ। ਮੈਂ ਭਾਵੇਂ ਚੰਗੀਆਂ ਯੂਨੀਵਰਸਿਟੀ 'ਚੋਂ ਪੜ੍ਹਿਆ ਸੀ, MSc ਕੀਤੀ ਹੋਈ ਸੀ, PhD ਮੈਂ ਆਪਣੀ ਅਮਰੀਕਨ ਯੂਨੀਵਰਸਿਟੀ ਛੱਡੀ, ਪਰ ਉੱਥੇ ਜਾ ਕੇ ਮੈਂ ਵੇ ਆਫ ਜਿਹੜਾ ਐਜੂਕੇਸ਼ਨ ਸੀਗਾ ਬੱਚਿਆਂ ਦਾ, ਉਹ ਬੜਾ ਹੀ ਡਿਫਰੈਂਟ ਸੀ। ਇੱਕ ਹੋਲਿਸਟਿਕ ਅਪਰੋਚ ਸੀ, ਬੱਚਿਆਂ ਨੂੰ ਆਲੇ ਦੁਆਲੇ ਦੇ ਨਾਲ ਜਾਣੂ ਕਰਾਇਆ ਜਾਂਦਾ, ਉਹਨਾਂ ਦੀਆਂ ਸੋਸ਼ਲ ਕੀ ਰਿਸਪੋਂਸਿਬਿਲਿਟੀਜ਼ ਨੇ, ਕੀ ਇਸ਼ੂਜ਼ ਨੇ ਤੁਹਾਡੇ ਪ੍ਰਵੇਲਿੰਗ। ਇਹ ਨਹੀਂ ਕਿ ਉਹ ਸਮਾਜ 'ਚ ਗਿਰਾਵਟਾਂ ਨਹੀਂ ਹੈਗੀਆਂ, ਆਪਣੇ ਨਾਲੋਂ ਵੀ ਡੂੰਘੀਆਂ ਨੇ। ਮੈਂ ਹੁਣ ਪੜ੍ਹ ਰਿਹਾ ਸੀ, ਇੱਕ ਮੈਕਸੀਕਨ ਡੌਨ ਐਲ ਕੈਪੋ ਨਾਂ ਦਾ, ਬਹੁਤ ਮਸ਼ਹੂਰ ਦੁਨੀਆ ਦਾ ਨਾਮੀ ਡਰੱਗ ਕਿੰਗ ਮੰਨਿਆ ਜਾਂਦਾ। ਉਹਨੂੰ 6 ਸਾਲ ਪਹਿਲੇ, ਮੇਰੇ ਖਿਆਲ 7 ਸਾਲ ਪਹਿਲੇ ਮੈਕਸੀਕੋ 'ਚੋਂ US ਐਕਸਟ੍ਰਾਡਾਈਟ ਕਰਕੇ ਲਿਆਇਆ ਸੀ। ਉਹਦਾ ਹੁਣ ਮੁੰਡਾ ਵੀ ਫੜਿਆ ਪਿੱਛੇ ਜੇ। ਮੈਕਸੀਕੋ ਦੇ ਵਿੱਚ ਬਹੁਤ ਵੱਡਾ ਡਰੱਗ ਕਲਚਰ ਆ, ਇੱਕ ਰੂਟ ਆ ਡਰੱਗ ਦਾ US ਦੇ ਵਿੱਚ। ਉਹਨੇ ਹੁਣ ਚਿੱਠੀ ਲਿਖੀ ਆ ਮੈਕਸੀਕਨ ਆਪਣੇ ਪ੍ਰੈਜ਼ੀਡੈਂਟ ਨੂੰ ਥਰੂ ਹਿਜ਼ ਅਟਰਨੀ, ਉਹਨੂੰ 6 ਸਾਲ ਹੋ ਗਏ ਕੈਦ ਹੋਏ ਨੂੰ। ਉਹ ਕਹਿੰਦਾ ਮੈਂ ਧੁੱਪ ਤੋਂ ਤਰਸ ਗਿਆ, ਨੈਚੁਰਲ ਲਾਈਟ ਤੋਂ ਤਰਸ ਗਿਆ, ਮੈਂ ਸਾਈਕੋਲੋਜੀਕਲੀ ਮੇਰੀ ਬ੍ਰੇਕ ਡਾਊਨ ਹੋ ਰਹੀ ਆ, ਤੁਸੀਂ ਇੰਟਰਵੀਨ ਕਰੋ ਬਿਕੋਜ਼ ਆਈ ਐਮ ਮੈਕਸੀਕਨ ਸਿਟੀਜ਼ਨ। ਗੌਰਮੈਂਟ ਨੇ ਮਨਾ ਕਰਤਾ। ਮੈਂ ਤੁਹਾਨੂੰ ਇਹ ਦੱਸਦਾ, ਜਿੱਥੇ ਉਹ 6 ਸਾਲ ਕਹਿੰਦਾ ਨਾ, ਮੈਂ 10.5 ਸਾਲ ਕੱਟਿਆ। ਗਿੱਲ ਸਾਹਿਬ, ਜਦੋਂ ਉਹ ਗੱਲਾਂ ਯਾਦ ਆਉਂਦੀਆਂ ਨੇ, ਜਿਵੇਂ ਤੁਸੀਂ ਕਿਹਾ ਕਿ 10.5 ਸਾਲ ਕੱਟੇ ਆ, ਤੁਹਾਡੀ ਜ਼ਿੰਦਗੀ ਨੂੰ ਲੈ ਕੇ ਵੀ ਅਸੀਂ ਥੋੜ੍ਹੀ ਬਹੁਤੀ ਗੱਲਬਾਤ ਤੁਹਾਡੇ ਨਾਲ ਕਰਾਂਗੇ। ਮਨ 'ਤੇ ਬੜਾ ਕੁਛ ਬੀਤਦਾ ਹੋਣਾ ਉਹ ਗੱਲਾਂ ਨੂੰ ਯਾਦ ਕਰਕੇ, ਕਈ ਵਾਰ ਇਕੱਲੇ ਬੈਠੇ ਹੁੰਦੇ ਹੋ, ਸੋਚਦੇ ਹੋਵੋਗੇ। ਨਹੀਂ, ਮੈਨੂੰ ਗਿਲਾ ਕੋਈ ਨਾ, ਮੈਨੂੰ ਕੋਈ ਸ਼ਿਕਵਾ ਨਾ, ਮੈਂ ਕਦੀ ਇਸ ਪੱਖ 'ਤੇ ਸੋਚਿਆ। ਮੈਨੂੰ ਮਾਣ, ਮੈਨੂੰ ਗੁਰੂ ਮਹਾਰਾਜ ਤੇ ਗੁਰੂ ਗ੍ਰੰਥ ਸਾਹਿਬ 'ਤੇ ਮਾਣ ਆ ਕਿ ਜੇ ਇਹ ਸਮਾਂ ਆਇਆ ਤਾਂ ਉਹਨਾਂ ਨੇ ਸਾਡੀ ਲਾਜ ਰੱਖੀ। ਜਿਵੇਂ ਅੱਜ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ, ਬੰਦੀ ਸਿੰਘਾਂ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ, ਇੱਕ ਵੱਡਾ ਮੋਰਚਾ ਲੱਗ ਗਿਆ। ਪੰਜਾਬ ਦੀ ਰਾਜਨੀਤੀ ਜਾਂ ਇੰਡੀਆ ਦੀ ਰਾਜਨੀਤੀ ਸਿੱਖਾਂ ਨਾਲ ਵਾਕਈ ਵਿਤਕਰਾ ਕਰ ਰਹੀ ਹੈ? ਇਹਦੇ 'ਚ ਤਾਂ ਕੋਈ ਡਾਊਟ ਨਹੀਂ, ਪਰ ਹੁਣ ਕੌਮੀ ਇਨਸਾਫ ਮੋਰਚੇ ਵਾਲੇ ਮੈਨੂੰ ਕਿੰਨੀ ਵਾਰ ਕਹਿ ਚੁੱਕੇ ਹੁਣ, ਮੈਂ ਤਾਂ ਨਹੀਂ ਜਾ ਰਿਹਾ ਕਿ ਤੁਹਾਡੀ ਕਲੈਰਿਟੀ ਨਹੀਂ ਆ। ਆਪਾਂ ਪਿਛਲੇ 30 ਸਾਲਾਂ 40 ਸਾਲਾਂ ਤੋਂ ਕਿੰਨੇ ਮੋਰਚੇ ਲਾਏ ਪੰਜਾਬੀ ਸੂਬੇ ਤੋਂ ਬਾਅਦ, ਪੰਜਾਬੀ ਸੂਬਾ ਵੀ ਅਧੂਰਾ ਰਹਿ ਗਿਆ। ਕਦੀ ਆਪਾਂ ਕਿਉਂ ਨਹੀਂ ਕਿਸੇ ਮਕਾਮ 'ਤੇ ਪਹੁੰਚ ਸਕੇ? ਉਹਦੇ ਵਿੱਚ ਕਿਤੇ ਤਾਂ ਘਾਟ ਹੋਊਗੀ ਨਾ। ਇੰਨਾ ਕੁਛ ਆਪਾਂ ਗਵਾਉਂਦੇ ਹਾਂ। ਹੁਣ ਇਹਨਾਂ ਦਾ ਬੰਦੀ ਸਿੰਘਾਂ ਦਾ ਮਾਮਲਾ ਜ਼ਿਆਦਾ ਉੱਠ ਰਿਹਾ, ਚਾਹੇ ਭੁੱਲਰ ਦਾ ਜਾਂ ਜਿਹਦਾ ਵੀ ਆ। ਇਹ ਮਾਮਲਾ ਮੈਂ ਕਿਹਾ ਸੀ ਵੀ ਲੀਗਲੀ ਵਿਚਾਰੋ। ਹੁਣੇ ਥੋੜ੍ਹੇ ਦਿਨ ਪਹਿਲੇ ਸੁਪਰੀਮ ਕੋਰਟ ਦੇ ਵਿੱਚ ਕਿਸੇ ਦੀ ਹੀਅਰਿੰਗ ਲੱਗੀ ਸੀ, ਉਹਦੇ ਵਿੱਚ ਸੁਪਰੀਮ ਕੋਰਟ ਨੇ ਬੜੀ ਸਟਰੋਂਗ ਟਿੱਪਣੀ ਦਿੱਤੀ ਕਿ ਬੇਲ ਦੇਣੀ ਚਾਹੀਦੀ ਹੈ ਜੇ ਕੋਈ ਵੀ ਕਿਸੇ ਤਰ੍ਹਾਂ ਦਾ ਹੀ ਲੌਂਗ ਇਨਕਾਰਸਰੇਸ਼ਨ ਹੋਈ ਹੈ। ਜੇ ਹੁਣ ਜਿਵੇਂ ਆਪਾਂ ਦੱਸ ਰਹੇ ਹਾਂ ਕਿ 30 ਸਾਲ ਹੋ ਗਏ, ਆਪਾਂ ਲੀਗਲ ਪੱਖ ਕਿਉਂ ਨਹੀਂ ਅਪਣਾ ਰਹੇ? ਇੱਕ ਵਾਰ ਟਰਾਈ ਤਾਂ ਕਰੀਏ। ਇੱਕ ਵਾਰ ਸੁਪਰੀਮ ਕੋਰਟ ਜਿਵੇਂ ਹੁਣ ਉਹ ਸੈਂਸਿਟਿਵ ਲੱਗ ਰਹੀ ਆ, ਪ੍ਰੋ ਪੀਪਲ ਲੱਗ ਰਹੀ ਆ, ਕਿੰਨੀਆਂ ਗੌਰਮੈਂਟ ਦੇ ਅਗੇਂਸਟ ਪਟੀਸ਼ਨਸ ਪੈਂਡਿੰਗ ਨੇ, ਕਈਆਂ 'ਚ ਉਹ ਲੋਕ ਪੱਕੀ ਹੋ ਰਹੀਆਂ ਨੇ। ਆਪਾਂ ਦੇਖਦੇ ਹਾਂ ਹਲਦਵਾਨੀ ਦੇ ਵਿੱਚ ਲੋਕਾਂ ਨੂੰ ਉਜਾੜਨ ਲੱਗੇ ਸੀ ਉੱਤਰਾਖੰਡ 'ਚ, ਪਿਛਲੇ 10 ਦਿਨਾਂ ਦੀ ਗੱਲ। ਉੱਥੋਂ ਦੀ ਉੱਤਰਾਖੰਡ ਹਾਈ ਕੋਰਟ ਨੇ ਇੰਟਰਵੀਨ ਕਰਨ ਤੋਂ ਨਾ ਕਰਤਾ, ਉਹ ਸੁਪਰੀਮ ਕੋਰਟ ਆ ਗਏ। ਗਰੀਬ ਬੰਦੇ ਸੀ, ਕੋਈ ਖੜ ਗਿਆ ਉਹਨਾਂ ਨਾਲ। ਸੁਪਰੀਮ ਕੋਰਟ ਨੇ ਆਰਡਰ ਕਰਤੇ ਵੀ ਇਹਨਾਂ ਨੂੰ ਉਜਾੜ ਨਹੀਂ ਸਕਦੇ,
ਇਹ 50-50 ਸਾਲਾਂ ਤੋਂ ਇੱਥੇ ਬੈਠੇ ਆ। ਇਹ ਚੀਜ਼ ਆਪਣੇ ਲਤੀਫਪੁਰੇ ਕਿਉਂ ਨਹੀਂ ਹੋਈ? ਉਹ ਜਿਹੜਾ ਆਰਡਰ ਆ ਸੁਪਰੀਮ ਕੋਰਟ ਦਾ, ਉਹ ਰੈਟਰੋਐਕਟਿਵਲੀ ਸਾਰਿਆਂ 'ਤੇ ਲਾਗੂ ਕਿਉਂ ਨਹੀਂ ਹੋ ਰਿਹਾ? ਇਸੇ ਤਰ੍ਹਾਂ ਆਪਣੇ ਮਸਲੇ ਨੇ, ਆਪਾਂ ਲੀਗਲ ਪੱਖ ਕਿਉਂ ਨਹੀਂ ਅਪਣਾ ਰਹੇ? ਇਹ ਬੜਾ ਬੈਫਲਿੰਗ ਆ। ਜਿਵੇਂ ਤੁਸੀਂ ਲਤੀਫਪੁਰੇ ਦੀ ਗੱਲ ਕਰੀਏ, ਇਹ ਸਵਾਲ ਤੁਹਾਡੇ ਨਾਲ ਕਰਨਾ ਸੀ ਸਾਂਝਾ, ਤੁਸੀਂ ਆਪ ਹੀ ਗੱਲ ਛੇੜ ਰਹੀ ਆ। ਲਤੀਫਪੁਰੇ ਦੇ ਵਿੱਚ ਜਿਹੜੇ ਇੱਥੋਂ 40-50 ਕਿਲੋਮੀਟਰ ਦੀ ਦੂਰੀ 'ਤੇ ਹੋਣਾ ਲਤੀਫਪੁਰਾ ਜਿੱਥੇ ਆਪਾਂ ਬੈਠੇ ਹਾਂ, ਪਰ ਉੱਥੋਂ ਦੇ ਲੋਕਾਂ ਨੂੰ ਬੇਘਰ ਕਰ ਦਿੱਤਾ ਗਿਆ ਕਿ ਜਿਹੜੀ ਸਰਕਾਰ ਸੀ ਉਹ ਬਦਲਾਅ ਦੀ ਗੱਲ ਕਰਦੀ ਸੀ। ਅਜਿਹੇ ਬਦਲਾਅ ਦੀ ਵੀ ਗੱਲ ਕਰਦੀ ਰਹੀ ਹੈ ਸਰਕਾਰ ਸੱਤਾ 'ਚ ਆਉਣ ਤੋਂ ਪਹਿਲਾਂ। ਇਹ ਜਿਹੜੀ ਸਰਕਾਰ ਆਈ ਹੈ ਨਾ, ਇਹ ਇਕੱਲੀ ਆਪ ਦੀ ਨਹੀਂ ਆਈ, ਇਹ ਲੋਕਾਂ ਦਾ ਜਿਹੜਾ ਰਵਾਇਤੀ ਪਾਰਟੀਆਂ ਦਾ ਸਾਡੇ ਨਾਲ ਫਰੇਬ ਕੀਤਾ ਗਿਆ, ਉਹਦੇ ਤੋਂ ਅੱਕੇ ਲੋਕਾਂ ਨੇ ਅੱਖਾਂ ਮੀਚ ਕੇ ਮੋਹਰ ਲਾਤੀ। ਪਰ ਜਿੱਦਾਂ ਦਾ ਇਹਨਾਂ ਨੂੰ ਫਤਵਾ ਦਿੱਤਾ, ਤੁਸੀਂ ਜੀਰੇ ਦਾ ਮਸਲਾ ਦੇਖ ਲਓ, ਕੀ ਉੱਥੋਂ ਦਾ MLA ਕਿਉਂ ਨਹੀਂ ਭਗਵੰਤ ਮਾਨ ਚੀਫ ਮਿਨਿਸਟਰ ਕੋਲੇ ਪਹਿਲੇ ਇਸ਼ੂ ਉਠਾ ਸਕਿਆ? ਹੁਣੇ ਹੈਪਾਹੈਜ਼ਰਡਲੀ ਇਹਨਾਂ ਨੇ ਡਿਸੀਜ਼ਨ ਕੀਤਾ ਜ਼ੀਰਾ ਫੈਕਟਰੀ ਬੰਦ ਕਰਨ ਦਾ। ਮੇਰੀ ਉਹ ਮੋਰਚੇ ਵਾਲਿਆਂ ਨਾਲ ਮੈਂ ਗਿਆ ਵੀ ਹਾਂ ਉੱਥੇ, ਮੇਰੀ ਗੱਲ ਹੋਈ ਜਿੱਦਣ ਫੈਸਲਾ ਲਿਆ ਚੀਫ, ਮੈਂ ਕਿਹਾ ਵੀ ਮੋਰਚਾ ਨਾ ਚੱਕਿਓ, ਇਹ ਸਾਰੀ ਹਵਾਈ ਗੱਲਾਂ ਨੇ, ਹਜੇ ਇਹਦੀਆਂ ਲੀਗਲ ਰੈਮੀਫਿਕੇਸ਼ਨਸ ਨੇ। ਹਾਈ ਕੋਰਟ ਦੇ ਵਿੱਚ ਪ੍ਰੋਸੀਡਿੰਗਸ ਚੱਲ ਰਹੀਆਂ ਨੇ। ਹਾਈ ਕੋਰਟ ਦੀ ਟੀਮ ਉੱਥੇ ਗਈ ਆ, ਜਸਟਿਸ ਨਹਿਰੂ ਦੇ ਥੱਲੇ ਕਿ ਕਿਹਦੇ, ਉਹਨਾਂ ਨੇ ਰਿਪੋਰਟ ਆਪਣੀ ਹਾਈ ਕੋਰਟ ਨੂੰ ਦੇਣੀ ਆ। ਦੈਨ ਹਾਈ ਕੋਰਟ ਹੈਜ਼ ਟੂ ਡਿਸਾਈਡ। ਉਹੀ ਹਾਈ ਕੋਰਟ ਵੱਲੋਂ ਜਦੋਂ 20 ਕਰੋੜ ਦਾ ਇਹਨਾਂ ਖਿਲਾਫ ਆਇਆ ਡੈਮੇਜਿਸ ਦਾ, ਉਦੋਂ ਫਿਰ ਪੰਜਾਬ ਗੌਰਮੈਂਟ ਨੇ ਕਿਉਂ ਨਹੀਂ ਡਬਲ ਬੈਂਚ ਕੋਲੇ ਗਏ, ਕਿਉਂ ਭਰਿਆ? ਸੋ ਇਹ ਜਿਹੜੀ ਗੌਰਮੈਂਟ ਆ, ਇਹ ਟੋਟਲੀ ਮਤਲਬ ਕਿ ਲੋਕਾਂ ਤੋਂ ਟੁੱਟੀ ਹੋਈ ਆ। ਇਹ ਸਿਰਫ ਤੇ ਸਿਰਫ ਆਨਸਰੇਬਲ ਹੈਗੀ ਆ ਟੂ ਕੇਜਰੀਵਾਲ, ਜਿਹੜਾ ਕਿ ਆਪਣੇ ਆਪ ਨੂੰ ਸੁਪਰੀਮੋ ਘੋਣਾ ਪਸੰਦ ਕਰਦਾ। ਡੈਮੋਕ੍ਰੇਸੀ ਦੇ ਵਿੱਚ ਇੱਕ ਆਟੋਕ੍ਰੈਟਿਕ ਜਿਹੜਾ ਪਰਸਨੈਲਿਟੀਜ਼ ਨੇ, ਐਕਸਟ੍ਰੀਮ ਇੰਡੀਵਿਜੂਅਲਿਜ਼ਮ ਦੀ ਜਿਹੜੀ ਪੋਲਿਟਿਕਸ ਆ, ਦੈਟ ਇਜ਼ ਵਟ ਇਜ਼, ਜਿਹਦੇ ਕਰਕੇ ਸ਼ੋਕਾ ਮੋਦੀ ਉਹਨਾਂ ਨੂੰ ਲਿਖਣਾ ਪੈ ਰਿਹਾ ਆਪਣੀ ਕਿਤਾਬ 'ਚ ਕਿ ਇੰਡੀਆ ਇਜ਼ ਬ੍ਰੋਕਨ। ਜੀ ਗਿੱਲ ਸਾਹਿਬ, ਥੋੜ੍ਹੀ ਸਿੱਖ ਰਾਜਨੀਤੀ ਵੱਲ ਨੂੰ ਜੇ ਆਪਾਂ ਝਾਤ ਮਾਰੀ ਤਾਂ ਸਿੱਖ ਰਾਜਨੀਤੀ ਕਿੱਥੇ ਜੇ ਖੜੀ ਦੇਖਦੇ ਹੋ? ਕਿਉਂਕਿ ਸਿੱਖਾਂ ਦੇ ਕੋਲ ਕਿਹਾ ਜਾਂਦਾ ਕਿ ਇਲੈਕਸ਼ਨ ਦੇ ਨਾਲ ਨਹੀਂ ਚੁਣੇ ਜਾਂਦੇ, ਸਿਲੈਕਸ਼ਨ ਹੁੰਦੀ ਆ ਸਿੱਖਾਂ ਦੇ ਵਿੱਚ। ਉਹ ਕੀ ਸਿਲੈਕਸ਼ਨ ਵਾਲੀ ਨੀਤੀ ਭੁੱਲ ਗਏ ਆ ਸਿੱਖ? ਨਹੀਂ, ਜਿਹੜੀ ਸਿਆਸਤ ਬੁਣੀ ਗਈ ਨਾ, ਜਿਸ ਤਰ੍ਹਾਂ ਆਪਾਂ ਰਾਜੀਵ ਲਾਂਗੋਵਾਲ ਅਕੋਰਡ ਲੈ ਲਓ, ਇਸੇ ਤਰ੍ਹਾਂ ਉਹਦੇ 1 ਸਾਲ ਬਾਅਦ ਮਿਜ਼ੋਰਮ ਅਕੋਰਡ ਹੁੰਦਾ। ਆਪਾਂ ਦੇਖਦੇ ਹਾਂ ਕਿ ਸਰਦਾਰ ਕਰਪੂਰ ਸਿੰਘ ਜਿਹੜੇ ਨੈਸ਼ਨਲ ਪ੍ਰੋਫੈਸਰ ਸੀ ਸਿੱਖੀਜ਼ਮ ਦਾ, ਉਹਨਾਂ ਨੂੰ ਦਰਕਿਨਾਰ ਕਰਕੇ ਇੱਕ ਸੰਤ ਫਤਿਹ ਸਿੰਘ ਦੇ ਡਰਾਈਵਰ ਨੂੰ ਟਿਕਟ ਦਿੱਤੀ ਜਾਂਦੀ ਹੈ ਮੈਂਬਰ ਪਾਰਲੀਮੈਂਟ ਲਈ। ਇਹ ਜਿਹੜੀ ਸੰਤਾਂ ਫਕੀਰਾਂ ਦੀ ਇਹਨਾਂ ਨੇ ਜਿਹੜੇ ਸੋ ਕਾਲਡ ਨੇ, ਨਹੀਂ, ਇਹਨਾਂ ਨੂੰ ਪੁਰਾਣੇ ਸੰਤਾਂ ਨਾਲ ਨਾ ਰਲਾਓ, ਨਾ ਸੰਤ ਜਰਨੈਲ ਸਿੰਘ ਪਿੰਡਾਂ ਵਾਲੇ ਦੀ ਸ਼ਖਸੀਅਤ ਨਾਲ ਰਲਾਓ। ਇਹਨਾਂ ਨੇ ਫੋਕੀਆਂ ਸਿਆਸਤਾਂ ਘਟੀਆਂ ਨੇ। ਤੁਸੀਂ ਲਾਂਗੋਵਾਲ ਅਕੋਰਡ ਦੇਖ ਲਓ, ਸਾਰੇ 42 ਦੇ 42 ਮੁੱਦੇ ਸਾਡੇ ਵੇਚਦੇ। ਬਿਲਕੁਲ। ਤੇ ਇਹਨੂੰ ਮੈਂਡੇਟ ਕਿਹਨੇ ਦਿੱਤਾ ਸੀ? ਜੇ ਸਮਝੌਤਾ ਕਰਨਾ ਸੀ, ਪਹਿਲੇ ਇਲੈਕਸ਼ਨ ਮੰਗਦੇ ਪੰਜਾਬ 'ਚ, ਸਿੱਖਾਂ ਤੋਂ ਮੈਂਡੇਟ ਲੈਂਦੇ। ਇਸ ਗੱਲ 'ਤੇ ਵੀ ਆਪਾਂ ਨੂੰ ਸਮਝੌਤੇ ਲਈ ਕਹਿ ਰਹੇ ਆ, ਕਿਹੜੀਆਂ ਗੱਲਾਂ 'ਤੇ ਸਮਝੌਤਾ ਹੋਊਗਾ? ਉਦੋਂ ਬਾਅਦ ਕਿਸਮਤੀ ਆ ਕਿ ਜਿਹੜੀ ਉਦੋਂ ਧਿਰ ਦੂਜੀ ਉੱਭਰੀ ਸੀ ਯੂਨਾਈਟਿਡ ਅਕਾਲੀ ਦਲ, ਲੈਡ ਬਾਏ ਬਾਬਾ ਜੋਗਿੰਦਰ ਸਿੰਘ, ਫਾਦਰ ਆਫ ਸੰਤ ਜਰਨੈਲ ਸਿੰਘ ਪਿੰਡਾਂ ਵਾਲਾ ਸ਼ਹੀਦ, ਉਹਨਾਂ ਨੇ ਬਾਇਕਾਟ ਕਰਤਾ। ਕੀ ਆਪਾਂ ਜੇ ਲੋਕਾਂ ਲਈ ਲੜ ਰਹੇ ਹਾਂ, ਆਪਾਂ ਲੋਕਾਂ ਤੋਂ ਫਤਵਾ ਲੈਣ ਤੋਂ ਸਦਾ ਡਰਦੇ ਰਹੇ ਹਾਂ। ਇਹ 92 'ਚ ਵੀ ਹੋਇਆ। ਜੇ 89 'ਚ ਫਤਵਾ ਦਿੱਤਾ ਤਾਂ ਆਪਾਂ ਸ਼ਬਦਾਂ ਦੀ ਬਜਾਏ ਕਿਰਪਾਨਾਂ 'ਚ ਫਸ ਗਏ। ਅੱਜ ਸ਼ਬਦਾਂ ਦਾ ਯੁੱਗ ਆ। ਆਪਾਂ ਹਮੇਸ਼ਾ ਸ਼ਬਦ ਦੇ ਗਿਆਨ ਤੋਂ ਪਾਸਾ ਵੱਟਿਆ। ਤਾਂ ਹੀ ਸਰਦਾਰ ਕਪੂਰ ਸਿੰਘ ਨੂੰ ਛੱਡ ਕੇ ਆਪਾਂ ਇੱਕ ਕਿਸੇ ਦਾ ਡਰਾਈਵਰ ਜਾਂ ਲਾਂਘਰੀ ਚੁਣ ਲਿਆ। ਜਿਹੜੀਆਂ ਸਰਦਾਰ ਕਪੂਰ ਸਿੰਘ ਦੀਆਂ ਸਪੀਚਿਸ ਨੇ ਪਾਰਲੀਮੈਂਟ ਵਿੱਚ, ਜਦੋਂ ਮੈਂਬਰ ਪਾਰਲੀਮੈਂਟ, ਕਦੀ ਪੜ੍ਹੀਆਂ? ਕਿ ਕਿਸ ਹੁਣ ਜਿੰਨੇ ਭਾਵੇਂ ਸਿਮਰਨਜੀਤ ਮਾਨ ਆ, ਕੋਈ ਸਪੀਚ ਕੋਟ ਕਰ ਦਿਓ।
ਜਿਵੇਂ ਕਿਰਪਾਨਾਂ ਦੀ ਗੱਲ ਕਰੀ ਆ, ਪਰ ਜਦੋਂ 6 ਜੂਨ ਨੂੰ ਅੱਜ ਵੀ ਉੱਥੇ ਦਿਹਾੜਾ ਮਨਾਇਆ ਜਾਂਦਾ ਕਿ ਸਾਡੇ ਅਕਾਲ ਤਖਤ ਦੇ ਉੱਪਰ ਫੌਜ ਚੜ੍ਹ ਕੇ ਆਈ ਸੀ, ਉੱਥੇ ਅੱਜ ਵੀ ਕਿਰਪਾਨਾਂ ਚੱਲਦੀਆਂ ਦੇਖੀਆਂ ਨੇ ਕਈ ਵਾਰ। ਕੀ ਸਿੱਖਾਂ ਦੀਆਂ ਪੱਗਾਂ ਲਾਉਣ ਦੇ ਵਿੱਚ ਮਾਣ ਮਹਿਸੂਸ ਕਰਦੇ ਨੇ ਕਿ ਅਸੀਂ ਉਹਦੀ ਪੱਗ ਲਾਤੀ ਅਤੇ ਉਹਨੂੰ ਥੱਲੇ ਦਿਖਾਤਾ, ਅਜਿਹਾ ਉਹਨਾਂ ਦੀ ਫਿਤਰਤ ਬਣ ਗਈ ਹੈ? ਇਹ ਲੋਕ ਨਾ ਸਮਝੇ ਨਹੀਂ ਵੀ ਜਿਹੜੀ ਬਗਾਵਤ ਆ ਨਾ, ਇਹ ਜਸਵੰਤ ਕਮਲ ਦਾ ਲਿਖਿਆ ਹੋਇਆ, ਉਨਾ ਚਿਰ ਜਨਮ ਨਹੀਂ ਲੈਂਦੀ ਜਦ ਜ਼ਬਰ ਰੂਹ ਦੀਆਂ ਪੀੜਾਂ ਨਹੀਂ ਬਣ ਜਾਂਦਾ। ਇਹਨਾਂ ਦੇ ਜਿਹੜੇ ਪ੍ਰਗਟਾਵੇ ਨੇ ਨਾ, ਇਹ ਮੇਅਰ ਫਰਸਟ੍ਰੇਸ਼ਨਸ ਨੇ। ਮੈਂ ਦੇਖ ਰਿਹਾ ਵੀ ਪਿਛਲੇ ਸਾਲ ਨਾਗਾਲੈਂਡ ਦੇ ਵਿੱਚ ਇੱਕ ਨਾ ਉਹਦੇ ਨਾਰਥ ਈਸਟ ਦੇ ਵਿੱਚ ਇੱਕ ਈਸਟਰਨ ਨਾਗਾਲੈਂਡ 'ਚ, ਉੱਥੇ ਮਿਲਟਰੀ ਦੀ ਟੁਕੜੀ ਵੱਲੋਂ 14 ਕਿ 15 ਬੰਦੇ ਮਾਰੇ ਗਏ ਸੀ, ਕੁਛ ਫੌਜੀ ਵੀ ਮਾਰੇ ਗਏ ਸੀ। ਉਹਨਾਂ ਨੇ ਸਿਵਲੀਅਨਸ 'ਤੇ ਕੁਛ ਮਿਲੀਟੈਂਟ ਜਾਂ ਰੈਬਲ ਸਮਝ ਕੇ ਅਟੈਕ ਕਰਤਾ। ਉਹਦਾ ਬੜਾ ਵਾਈਡ ਸਪਰੈਡ ਉੱਥੇ ਪ੍ਰੋਟੈਸਟ ਹੋਏ ਸੀ। ਉਹਨਾਂ ਨੇ, ਕਿਉਂਕਿ ਆਰਮੀ ਨੂੰ ਚੈਲੰਜ ਨਹੀਂ ਕੀਤਾ ਜਾਂਦਾ ਕੋਰਟਾਂ 'ਚ, ਕਿਉਂਕਿ ਉੱਥੇ ਆਫਸਾ ਲੱਗੀ ਹੋਈ ਆ, ਉਹਨਾਂ ਨੂੰ ਪ੍ਰੋਟੈਕਸ਼ਨ ਆ ਉਸ ਕਾਨੂੰਨ ਥੱਲੇ। ਆਫਸਾ ਪੰਜਾਬ 'ਚ ਵੀ ਲੱਗੀ ਹੋਈ ਆ, ਜਿਹਦੇ ਰਾਹੀਂ ਹੈ ਕਿ ਆਰਮੀ ਕਿਸੇ ਦੇ ਘਰ 'ਚ ਵੜ ਕੇ ਕਿਸੇ ਨੂੰ ਫੜ ਸਕਦੀ, ਜੋ ਮਰਜ਼ੀ ਕਰ ਸਕਦੇ। ਇਹ ਆਪਣੇ 'ਤੇ ਵੀ ਲਾਗੂ ਨੇ ਅਜੇ ਤੱਕ, ਕਦੀ ਤੋੜਨ ਦੀ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ। ਇੰਨਾ ਚਿਰ ਅਕਾਲੀ ਦਲ ਦੀ ਸਰਕਾਰ ਰਹਿ ਗਈ ਕਿ ਜਿਹੜੇ ਪੁਰਾਣੇ ਡਰੈਕੋਨੀਅਨ ਲਾਸ ਨੇ ਉਹ ਵਿਡਰਾ ਹੋਣ। ਉਹਨਾਂ ਨੇ 1 ਸਾਲ ਬਾਅਦ ਇਸ ਸਾਲ ਦਸੰਬਰ 4 ਕਿ 5 ਤਰੀਕ ਨੂੰ ਉਸੇ ਦਿਨਾਂ 'ਚ ਸਾਰੇ ਉਸ ਈਸਟਰਨ ਹਿੱਸੇ 'ਚ 2 ਦਿਨ ਕਾਲੇ ਫਲੈਗ ਲਾਏ ਸੀ ਇਨ ਪ੍ਰੋਟੈਸਟ। ਆਪਾਂ ਕਦੀ ਦੇਖਿਆ ਵੀ ਸਿੱਖ ਕਾਰਨੇਜ ਵੇਲੇ ਸਿੱਖਾਂ ਦੇ ਘਰਾਂ 'ਤੇ ਕਾਲੇ ਫਲੈਗ ਲੱਗੇ ਹੋਣ ਜਾਂ ਕੋਈ ਪ੍ਰਗਟਾਵਾ ਹੋਇਆ ਹੋਵੇ? ਐਂ ਹੀ ਜੂਨ 6 ਨੂੰ ਦੇਖ ਲਓ, ਜੂਨ ਦਾ ਪਹਿਲਾ ਹਫਤਾ ਦੇਖ ਲਓ। ਆਪਣੇ ਲੋਕ ਤਾਂ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਵਾਲੇ ਦਿਨ ਵੀ ਵਿਆਹ ਕਰ ਰਹੇ ਹੁੰਦੇ ਆ। ਤੁਸੀਂ ਆਮ ਹੀ ਆਉਂਦਾ ਆਪਣੇ ਅੱਗੇ ਸਾਹਮਣੇ ਵਰਤਾਰਾ। ਇਹ ਹੈ ਕਿ ਆਪਣੀ ਮੋਰਲ ਡੀਗ੍ਰੈਡੇਸ਼ਨ ਹੋ ਗਈ। ਉਹ ਡੀਗ੍ਰੈਡੇਸ਼ਨ ਤੁਸੀਂ ਕਹੋ ਵੀ ਇਟ ਹੈਜ਼ ਬੀਨ ਓਰੀਐਂਟਡ ਔਰ ਇਟ ਇਜ਼ ਸੈਲਫ ਓਰੀਐਂਟੇਸ਼ਨ। ਜਾਂ ਆਪਾਂ ਸਵੈ ਗਿਰ ਗਏ ਜਾਂ ਆਪਾਂ ਨੂੰ ਗਿਰਾਇਆ ਗਿਆ। ਗਿੱਲ ਸਾਹਿਬ, ਜਥੇਦਾਰ ਅਕਾਲ ਤਖਤ ਸਾਹਿਬ ਦੇ ਜਿਹੜਾ, ਜੇਕਰ ਅਸੀਂ ਥੋੜ੍ਹਾ ਜਿਹਾ ਪੁਰਾਤਨ ਸਮਿਆਂ ਦੇ ਵਿੱਚ ਜਾਂਦੇ ਹਾਂ ਤਾਂ ਜਥੇਦਾਰ ਦਾ ਜਿਹੜਾ ਹੁਕਮਨਾਮਾ ਹੁੰਦਾ ਸੀ ਉਸ ਨੂੰ ਟਾਲਿਆ ਨਹੀਂ ਸੀ ਜਾਂਦਾ, ਪਰ ਅੱਜ ਜਿਹੜੇ ਹੁਕਮਨਾਮੇ ਨੇ ਉਹਨਾਂ ਨੂੰ ਇੱਕ ਤਮਾਸ਼ਾ ਬਣਾ ਲਿਆ ਗਿਆ ਕਿਤੇ ਨਾ ਕਿਤੇ ਜਾ ਕੇ। ਤੁਸੀਂ ਵੀ ਦੇਖਦੇ ਹੋਵੋਗੇ ਆਮ ਜਿਹੜੇ ਹੁਕਮਨਾਮੇ ਜਾਰੀ ਤਾਂ ਹੋ ਜਾਂਦੇ ਨੇ ਪਰ ਉਹ ਲਾਗੂ ਨਹੀਂ ਹੁੰਦੇ। ਜਿਵੇਂ ਲੰਗਰਾਂ ਦੀ ਮਰਜ਼ਾਦਾ ਨੂੰ ਲੈ ਕੇ ਲਾ ਲਓ ਜਾਂ ਫਿਰ ਹੋਰ ਜਿਹੜੀਆਂ ਮਰਜ਼ਾਦਾਵਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਉਹਨਾਂ ਦੇ ਹੁਕਮਨਾਮੇ ਵੀ ਜਾਰੀ ਨਹੀਂ ਹੁੰਦੇ। ਕੀ ਜਥੇਦਾਰ ਸਾਹਿਬ ਨੂੰ ਇੰਨਾ ਹੀ ਥੱਲੇ ਰੱਖਿਆ ਗਿਆ ਲੋਕਾਂ ਦੇ ਵੱਲੋਂ ਜਾਂ ਸੰਗਤ ਦੇ ਵੱਲੋਂ? ਜਿਹੜੀ ਨਾ ਮੋਰਲ ਅਥਾਰਟੀ ਅਕਾਲ ਤਖਤ ਦੇ ਜਥੇਦਾਰ ਦੀ ਸੀ, ਉਹ 84 ਤੋਂ ਜਦੋਂ ਜਥੇਦਾਰ ਕਿਰਪਾਲ ਸਿੰਘ ਬੋਲਿਆ ਉਦੋਂ ਦਰਬਾਰ ਸਾਹਿਬ ਦੇ ਅਟੈਕ ਤੋਂ ਬਾਅਦ, ਉਦੋਂ ਤੋਂ ਲਗਾਤਾਰ ਡਿੱਗਦੀ ਆਈ। ਉਹ ਅਕਾਲ ਤਖਤ ਸਾਹਿਬ 'ਤੇ ਖੜ੍ਹ ਕੇ ਦੂਰਦਰਸ਼ਨ ਇੰਡੀਆ ਦੇ 'ਤੇ ਝੂਠ ਬੋਲਿਆ ਸੀ। ਉਸ ਤੋਂ ਬਾਅਦ ਉਹ 'ਤੇ ਅਟੈਕ ਵੀ ਹੋਇਆ, ਉਹ ਕੁਦਰਤੀ ਬਚ ਗਿਆ। ਇੱਕ ਵੀ ਕਿਸੇ ਸਿੱਖ ਦੀ ਦੁਕਾਨ ਬੰਦ ਨਹੀਂ ਸੀ ਹੋਈ ਵੀ ਸਾਡੇ ਜਥੇਦਾਰ 'ਤੇ ਅਟੈਕ ਹੋ ਗਿਆ। ਇਹ ਪਹਿਲਾ ਅਟੈਕ ਹੋਇਆ ਸੀਗਾ ਜਦੋਂ ਦੁਬਾਰਾ ਮੂਵਮੈਂਟ ਉੱਠੀ ਆ 84 ਤੋਂ ਬਾਅਦ, ਅਤੇ ਸੜਕ 'ਤੇ ਪਬਲਿਕ GT ਰੋਡ 'ਤੇ ਹੋਇਆ ਸੀ। ਉਹ ਸਿਰਫ ਇੱਕ ਸਿੰਬੋਲਿਕ ਹਿੱਟ ਕੀਤੀ ਸੀ ਕਿ ਇਹ ਆਪਣੀ ਪਛਾਣ ਸਿੱਖਾਂ 'ਚੋਂ ਗੁਆ ਚੁੱਕੇ ਆ। ਇਹ ਅਕਾਲੀ ਫੂਲਾ ਸਿੰਘ ਨਹੀਂ ਗੇ। ਜਦੋਂ ਸੋਨਾ ਚੜ੍ਹਾਉਣਾ ਸੀ ਨਾ ਦਰਬਾਰ ਸਾਹਿਬ 'ਤੇ, ਅਤੇ ਸੋਨਾ ਹੈ ਨਹੀਂ ਸੀ ਮਹਾਰਾਜਾ ਰਣਜੀਤ ਸਿੰਘ ਕੋਲ, ਅਤੇ ਅਕਾਲੀ ਫੂਲਾ ਸਿੰਘ ਨੇ ਕਿਹਾ ਵੀ ਪੁਰਾਣੀ ਇਹ ਆਪਣੇ ਮਨਸ਼ਾ ਚੱਲੀ ਆਉਂਦੀ ਆ ਕਿ ਆਪਾਂ ਸਜਾਉਣਾ। ਹੁਣ ਉਦੋਂ ਮੁਲਤਾਨ ਦੀ ਜੰਗ ਵਿੱਚ ਉਲਝੇ ਹੋਏ ਸੀ ਮਹਾਰਾਜਾ ਰਣਜੀਤ ਸਿੰਘ ਜੀ, ਅਤੇ ਉਹ ਆਪਣੀ ਬਿਰਥਾ ਲੈ ਕੇ ਅਕਾਲੀ ਫੂਲਾ ਸਿੰਘ ਕੋਲ ਆਏ। ਉਦੋਂ ਉਹ ਜਥੇਦਾਰ ਹੁੰਦੇ ਸੀ ਕਿ ਆਪ ਫੌਜ ਲੈ ਕੇ ਜਾ ਕੇ ਮੁਲਤਾਨ ਫਤਿਹ ਕਰਕੇ ਆਏ ਸੀ। ਜਿੰਨਾ ਸੋਨਾ ਉੱਥੋਂ ਮਿਲਿਆ ਸੀ ਉਹ ਲਿਆ ਕੇ ਦਰਬਾਰ ਸਾਹਿਬ ਚੜ੍ਹਾਤਾ। ਹੁਣ ਦੇ ਆਪਾਂ ਦੇਖਦੇ ਹਾਂ ਲਤੀਫਪੁਰੇ ਲੋਕੀ ਉਜੜੇ ਬੈਠੇ ਆ, ਜੀਰੇ ਫੈਕਟਰੀ ਕਿੱਡਾ ਰਿਹਾ ਸੰਤਾਪ। ਤੁਸੀਂ ਕਿਸਾਨ ਮੋਰਚਾ ਦੇਖ ਲਓ, ਕਿਤੇ ਕੋਈ ਸਮੂਲੀਅਤ ਹੋਈ ਜਥੇਦਾਰ ਦੀ ਕਿਸੇ ਵੀ ਪੱਖ 'ਚ? ਜਦੋਂ ਦਰਬਾਰ ਸਾਹਿਬ 'ਚ ਲਿੰਚਿੰਗ ਹੁੰਦੀ ਆ 2021 ਦਸੰਬਰ 'ਚ,
ਇਹ ਬੋਲੇ। ਜਦ ਬੰਦਾ ਫੜ ਲਿਆ ਉਹਦੀ ਪੁੱਛਗਿੱਛ ਕਰਾਓ, ਬੰਦੇ ਕੌਣ ਨੇ, ਕੌਣ ਤਾਕਤਾਂ ਨੇ ਇਸ ਪਿੱਛੇ ਜਿਹੜੀ ਐਡੀ ਵੱਡੀ ਅਟੈਂਪਟ ਕਰ ਸਕਦੇ ਆ। ਉੱਥੇ ਇਹ ਵੀ ਕਿਹਾ ਜਾ ਰਿਹਾ ਕਿ ਐਂ ਕਪੂਰਥਲੇ ਹੋਇਆ ਜੀ ਨਹੀਂ। ਹੁਣ ਜਦੋਂ SGPC ਪ੍ਰੈਜ਼ੀਡੈਂਟ 'ਤੇ ਕੱਲ੍ਹ ਅਟੈਕ ਹੋਇਆ ਤਾਂ ਫਟਾਫਟ ਜਥੇਦਾਰ ਦੀ ਸਟੇਟਮੈਂਟ ਆ ਗਈ। ਇਹ ਜਿਹੜੀ ਪੱਖਪਾਤੀ ਆ, ਜਿਹੜੀ ਹੀਨਤਾ ਦੀ ਭਾਵਨਾ ਇਹਨਾਂ ਨੇ ਕ੍ਰੀਏਟ ਕਰਤੀ ਕਿ ਦੇ ਆਰ ਗਵਰਨਡ ਬਾਏ ਸਮਬਡੀ, ਇਹ ਆਪਣਾ ਗੁਰੂ ਦੇ ਲੜ ਤੋਂ ਪਰੇ ਹਟ ਚੁੱਕਿਆ। ਜਿਹੜਾ ਗੱਲ ਕਰਦੇ ਹਾਂ, ਜਿਵੇਂ ਆਪਾਂ ਹੁਣ ਤੁਸੀਂ ਜਥੇਦਾਰ ਸਾਹਿਬ ਦੀ ਗੱਲ ਕਰੀ ਆ, ਉੱਥੇ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੀਆਂ ਲਗਾਤਾਰ ਬੇਅਦਬੀਆਂ ਵੱਧ ਰਹੀਆਂ ਨੇ, ਜਿਵੇਂ ਹੁਣ ਅਕਾਲ ਤਖਤ ਦੇ ਉੱਪਰ ਇੱਕ ਬੇਅਦਬੀ ਦਾ ਦੋਸ਼ੀ ਫੜਿਆ ਗਿਆ, ਉਸ ਨੂੰ ਮਾਰ ਦਿੱਤਾ ਗਿਆ, ਉਹਦੇ ਵਿੱਚ ਕਿੰਨੀ ਕੁ ਜਿਹੜੀ ਕਿ ਉਹ ਦੋਸ਼ੀ ਸੀ ਉਹਨਾਂ ਨੂੰ ਪੁੱਛਣਾ ਚਾਹੀਦਾ ਸੀ, ਪੁੱਛਗਿੱਛ ਕਰਨੀ ਚਾਹੀਦੀ ਸੀ ਵੀ ਕਿੱਥੋਂ ਆਏ ਨੇ, ਕਿਵੇਂ ਨੇ, ਪਰ ਅਜਿਹਾ ਕਿਉਂ ਕਰ ਦਿੰਦੇ ਨੇ ਕਿ ਸਿੱਖ ਭਾਵੁਕ ਹੋ ਜਾਂਦੇ ਨੇ ਜਾਂ ਸੰਗਤ ਭਾਵੁਕ ਹੋ ਜਾਂਦੀ ਹੈ, ਇੱਕਦਮ ਗੁੱਸਾ ਆ ਜਾਂਦਾ, ਜੋਸ਼ ਆ ਜਾਂਦਾ, ਅਤੇ ਉਹਨਾਂ ਨੂੰ ਪੁੱਛਗਿੱਛ ਦੀ ਬਜਾਏ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਕਈ ਥਾਵਾਂ 'ਤੇ ਹੋਇਆ ਅਜਿਹਾ ਕੁਛ। ਹਾਂ, ਫਾਰਮਰਸ ਪ੍ਰੋਟੈਸਟ ਵੇਲੇ ਹੋਇਆ, ਜਦੋਂ ਸਰਬਲੋਕ ਗ੍ਰੰਥ ਦਾ ਰੌਲਾ ਸੀ, ਨਿਹੰਗਾਂ ਦਾ, ਬੰਦਾ ਲਿੰਚ ਕਰਤਾ। ਅੱਜ ਤੱਕ ਕੋਈ ਕਸੂਰ ਸਾਹਮਣੇ ਨਹੀਂ ਆਇਆ ਵੀ ਕੀ ਇਹ ਘਟਨਾ ਹੋਈ ਜਾਂ ਨਹੀਂ ਹੋਈ। ਇਸੇ ਤਰ੍ਹਾਂ ਦਰਬਾਰ ਸਾਹਿਬ 'ਚ ਹੋਇਆ, ਕਪੂਰਥਲੇ ਹੋਇਆ, ਜਿੱਥੇ ਐਕਚੁਅਲ ਬੇਅਦਬੀ ਹੋਈ ਆ ਉਹ ਤਾਂ ਆਪਾਂ ਅੱਜ ਤੱਕ ਇਨਸਾਫ ਨਹੀਂ ਲੈ ਸਕੇ। ਜਿੱਥੇ ਗਲੀਆਂ 'ਚ ਰੋਲੇ ਗੁਰੂ ਸਾਹਿਬ ਦੇ ਅੰਗ, ਜਿਵੇਂ ਪਰਚੇ ਪੱਤਰੇ ਕਹਿ ਲਓ, ਕੁਛ ਕਹਿ ਲਓ, ਆਪਾਂ ਕੀ ਕਰ ਸਕੇ। ਇਹ ਕਿਸ ਮਕਾਮ 'ਤੇ ਸ਼੍ਰੋਮਣੀ ਅਕਾਲੀ ਦਲ ਹੁਣ ਇਹ ਦਾਅਵਾ ਜਤਾਉਣ ਨੂੰ ਫਿਰਦੇ ਆ ਕਿ ਅਸੀਂ ਸਿੱਖ ਕੌਮ ਦੇ ਅਸੀਂ ਹੋਈ ਪੈਰੋਕਾਰ ਹਾਂ, ਜਾਂ ਦੂਸਰੀਆਂ ਧਿਰਾਂ ਵੀ ਲਾ ਲਓ। ਇਹਨਾਂ ਨੇ ਰਲ ਕੇ ਕੀ ਕੀਤਾ, ਚੱਬੇ ਉੱਥੇ ਇਕੱਠ ਸੱਦ ਲਿਆ ਪੰਥਕ, ਉਹਨੂੰ ਸਰਬੱਤ ਖਾਲਸੇ ਦਾ ਨਾਂ ਦੇ ਤਾ। ਉਹਦੇ 'ਚੋਂ ਕੀ ਨਿਕਲਿਆ? ਉਹ ਜਿਹੜੇ ਜਥੇਦਾਰ ਲਾਏ ਸੀ ਉਹ ਕਿੱਥੇ ਆ? ਕਿਤੇ ਕੋਈ ਦਿਖਦੀ ਰੈਲੇਵੈਂਸ? ਇਹਦਾ ਮਤਲਬ ਕਿ ਇਹਨਾਂ ਨੇ ਲੋਕਾਂ ਦੇ ਰੋਹ ਨੂੰ, ਜਿਹੜੇ ਸਟੇਜ ਮੈਨੇਜ ਕਰਦੇ ਨੇ ਲੋਕੀ, ਇੱਕ ਸਟੇਜ ਮੈਨੇਜ ਨਹੀਂ ਕੀਤੀ। ਇਹ ਤੁਸੀਂ ਪਿੱਛੇ 86 ਤੱਕ ਚੱਲ ਜਾਓ, ਜਦੋਂ ਇੰਡੀਅਨ ਅਟੈਕ ਹੋਇਆ ਦਰਬਾਰ ਸਾਹਿਬ 'ਤੇ, ਉਸ ਤੋਂ ਬਾਅਦ ਜਿੰਨੀਆਂ ਪੰਥਕ ਹੋਈਆਂ, ਕੋਈ ਉਹ ਸਾਨੂੰ ਰਾਹ ਦੇ ਸਕੇ? ਭੁਗਤਿਆ ਕਿਹਨਾਂ ਨੇ? ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗਿਆਂ ਨੇ, ਜਿਨ੍ਹਾਂ ਦਾ ਅੰਗ ਅੰਗ ਇਹਨਾਂ ਨੇ ਅੜਾਤਾ। ਅੱਜ ਤੱਕ ਆਪਾਂ ਉਹਦਾ ਕੋਈ ਇਨਸਾਫ ਨਹੀਂ ਲੈ ਸਕੇ। ਗਿੱਲ ਸਾਹਿਬ, ਤੁਸੀਂ 84 ਦੀ ਗੱਲ ਆਪਾਂ ਕਰ ਰਹੇ ਹਾਂ, ਕਿਉਂਕਿ ਅੱਜ ਤੁਹਾਡੇ ਨਾਲ ਮੁਲਾਕਾਤ ਹੀ ਅਜਿਹੇ ਹਿਸਾਬ ਨਾਲ ਹੋ ਰਹੀ ਹੈ ਕਿ ਅਸੀਂ ਵਾਰ-ਵਾਰ ਉਸੇ ਸੰਘਰਸ਼ ਦਾ ਨਾਮ ਲੈ ਰਹੇ ਹਾਂ, ਜਿਹੜਾ ਸੰਘਰਸ਼ ਸਿੱਖ ਕੌਮ ਨੇ ਆਪਣੇ ਪਿੰਡੇ 'ਤੇ ਹੰਢਾਇਆ। ਪਰ 84 ਤੋਂ ਬਾਅਦ ਇੱਕ ਬਲੈਕ ਥੰਡਰ ਵੀ ਹੁੰਦਾ, ਜਿਹੜਾ ਬਲੂ ਸਟਾਰ ਤੋਂ ਬਾਅਦ ਬਲੈਕ ਥੰਡਰ ਹੁੰਦਾ। ਉਸ ਦੇ ਵਿੱਚ ਕਹਿੰਦੇ ਕਿ ਆਪਦੇ ਹੀ ਗਦਾਰੀਆਂ ਕਰ ਗਏ ਸੀ, ਆਪਦਿਆਂ ਵੱਲੋਂ ਹੀ ਇੱਕ ਬਲੈਕ ਥੰਡਰ ਦੇ ਰੂਪ ਦੇ ਵਿੱਚ ਕਰਵਾਇਆ ਗਿਆ ਸੀ। ਉਹ ਤਾਂ ਇੱਕ ਔਰਕੈਸਟਰਡ ਸ਼ੋਅ ਸੀਗਾ ਗੌਰਮੈਂਟ ਦਾ, ਡਾਇਰੈਕਟਡ ਬਾਈ KPS ਗਿੱਲ ਐਂਡ ਮਿਸਟਰ ਵਿਰਕ, ਸਰਬਜੀਤ ਸਿੰਘ ਵਿਰਕ, ਜਿਹੜੇ ਬਾਅਦ 'ਚ DGP ਰਹੇ, ਅੰਡਰ ਦੀ ਡਾਇਰੈਕਸ਼ਨਸ ਆਫ ਇੰਡੀਅਨ ਸਟੇਟ ਟੂ ਜਸਟੀਫਾਈ ਦਾ ਇੰਡੀਅਨ ਆਰਮੀ ਅਟੈਕ 1984। ਕਿ ਨਹੀਂ, ਐ ਨਹੀਂ, ਐਵੇਂ ਇਹਨਾਂ ਨੇ ਆਪ ਹੀ ਬੰਦੇ ਵਾੜੇ ਆ, ਆਪ ਹੀ ਉਸ ਤੋਂ ਬਾਅਦ ਅਟੈਕ ਹੋਇਆ। ਜੇ ਫਿਰ ਉਹ ਕੀ ਦਰਸਾਉਣਾ ਚਾਹੁੰਦੇ ਸੀ, ਉਹ ਕੌਣ ਸੀ ਬੰਦੇ? ਨਰਵੈਰ ਸਿੰਘ ਹੁਣੀ ਉਦੋਂ ਵੀ ਉਹ ਸੈਲਫ ਕਸਟੋਡੀਅਨਸ ਬਣੇ ਪੰਥ ਦੇ। ਮੈਂ ਨਿਊਯਾਰਕ ਟਾਈਮ ਤੱਕ, ਮੈਂ ਤਾਂ ਜੇਲ੍ਹ ਸੀ ਉਦੋਂ, 88 ਕਿ 89 ਦੀ, 88 ਦੀ ਗੱਲ ਆ, ਅਤੇ ਉੱਥੋਂ ਤੱਕ ਉਹਨਾਂ ਦੀਆਂ ਫੋਟੋਆਂ ਲੱਗਦੀਆਂ ਸੀ। ਅੰਦਰੋਂ ਆ ਕੇ ਲੋਕਾਂ ਦੇ ਸਮਝੌਤੇ ਕਰਾਉਂਦੇ ਸੀ, ਕਿਸੇ ਦਾ ਕੁਛ ਕਰਦੇ, ਵਿੱਚੇ ਉੱਥੇ ਲੋਕਾਂ ਨੂੰ ਮਾਰੀ ਮੁਰੀ ਜਾਂਦੇ ਸੀ। ਇਹ ਦਰਬਾਰ ਸਾਹਿਬ ਇਹ ਚੀਜ਼ ਕ੍ਰੀਏਟ ਕਰਦੀ ਆ ਸਟੇਟ। ਮੈਂ ਤਾਂ ਹੀ ਕਹਿੰਦਾ ਨਾ, ਕਈ ਵਾਰੀ ਸਟੇਟ ਹੈਜ਼ ਐਨਮੀਜ਼, ਸਮ ਟਾਈਮ ਇਟ ਕ੍ਰੀਏਟ ਐਨਮੀਜ਼ ਟੂ ਬਰੋ ਬੀਟ ਦੈਮ ਐਂਡ ਸ਼ੋ ਦੇਅਰ ਬਰਵਾਡੋ। ਜਿਹੜਾ ਕਿ ਹੁਣ ਜਿਸ ਤਰ੍ਹਾਂ ਦਾ ਵਾਰ ਦਿਖ ਰਿਹਾ, ਉਹ ਕ੍ਰੀਏਟ ਕੀਤਾ ਹੋਇਆ ਨੂੰ ਵੀ ਸਮਝਣਾ ਚਾਹੀਦਾ, ਉਹਦੀਆਂ ਰੈਮੀਫਿਕੇਸ਼ਨ ਸਮਝਣੀਆਂ ਚਾਹੀਦੀਆਂ ਕਿ ਅਲਟੀਮੇਟਲੀ ਵਿਦਾਊਟ ਐਨੀ ਸਬਸਟੈਂਸ, ਆਪਣੇ ਕੋਲ ਬਲ ਤੋਂ ਬਗੈਰ ਇਕੱਲੇ ਫੋਕੇ ਨਾਅਰੇ ਕਰਨੇ, ਉਹਦੇ ਲਈ ਆਪਾਂ ਨੂੰ ਸੋਚ ਲੈਣਾ ਚਾਹੀਦਾ। ਜੀ,
ਇੱਕ ਅਸੀਂ ਆਖਰ ਦੇ ਵਿੱਚ ਤੁਹਾਡੇ ਨਾਲ ਮੁਲਾਕਾਤ ਦੇ ਵਿੱਚ ਇੱਕ ਸਵਾਲ ਪੁੱਛਾਂਗੇ। ਮੀਡੀਆ ਦੀ ਜਿਹੜੀ ਭੂਮਿਕਾ 1984 ਦੀ ਲਾ ਲਈਏ ਚਾਹੇ ਦੀ 1947 ਦੀ ਲਾ ਲਈਏ, ਹਮੇਸ਼ਾ ਦੋ ਧਿਰਾਂ ਦੇ ਵਿੱਚ ਮੀਡੀਆ ਵਿਚਰਦਾ ਰਿਹਾ। ਇੱਕ ਮੀਡੀਆ ਆਮ ਲੋਕਾਂ ਦੀ ਗੱਲ ਕਰਦਾ ਰਿਹਾ, ਇੱਕ ਮੀਡੀਆ ਸਟੇਟ ਦੀ ਗੱਲ ਕਰਦਾ ਰਿਹਾ। ਪਰ ਅੱਜ ਦੇ ਮੀਡੀਆ ਨੂੰ ਕਿੱਥੇ ਖੜਾ ਦੇਖਦੇ ਹੋ ਤੁਸੀਂ? ਜਿਹੜਾ ਨਾ ਦੁਨੀਆ ਇੱਕ ਡਰੀਮ ਤੇ ਵਿਜ਼ਨ ਤੇ ਟਿਕੀ ਹੋਈ ਆ, ਇੱਕ ਸੁਪਨਾ ਹੈਗਾ, ਇੱਕ ਦਿਸ਼ਾ ਕਿ ਉਹਨੂੰ ਉਹਦੇ ਤੱਕ ਪੜਨਾ ਕਿਵੇਂ ਹੈਗਾ। ਇੰਡੀਆ ਦੀ ਜਿਹੜੀ ਪ੍ਰੈਸ ਫਰੀडम ਇੰਡੈਕਸ ਆ ਵਰਲਡ ਮੁਤਾਬਕ ਇਸ ਦਾ ਲੋਐਸਟ ਐਬ ਆ। ਇਹ ਲਗਾਤਾਰ 2014 ਤੋਂ ਬਾਅਦ ਗਿਰ ਰਹੀ ਹੈ। ਜਦੋਂ 1980s ਦਾ ਆਇਆ, ਚਾਹੇ ਤੁਸੀਂ ਉਸ ਟਾਈਮ ਦੇ ਪੱਤਰਕਾਰਾਂ ਦੀ ਗੱਲ ਸੁਣ ਲਓ, ਇਟ ਵਾਜ਼ ਆਲ ਆਰਕੈਸਟਰਡ। ਇਹ ਮੀਡੀਆ ਕ੍ਰੀਏਟ ਕੀਤਾ ਗਿਆ ਸੀ। ਉਹ ਉਦੋਂ ਚਾਹੁੰਦੇ ਸੀ ਕਿ ਅਸੀਂ ਹੁਣ ਜਿਹੜੀ ਨੈਕਸਟ ਇਲੈਕਸ਼ਨ ਜਿੱਤਣੀ ਹੈ ਇੰਦਰਾ ਗਾਂਧੀ, ਆਪਾਂ ਸੈਕਟੇਰੀਅਨ ਐਂਗਲ 'ਤੇ ਜਿੱਤਣੀ ਹੈ। ਇੱਕ ਐਨਮੀ ਕ੍ਰੀਏਟ ਕਰੋ, ਉਸ ਐਨਮੀ ਨੂੰ ਬਾਅਦ 'ਚ ਆਪਾਂ ਲਿੰਚ ਕਰੋ, ਅਤੇ ਫਿਰ ਆਪਾਂ ਦੁਰਗਾ ਮਾਤਾ ਦੇ ਨਾਂ 'ਤੇ ਸਾਰਾ ਭਾਰਤ ਉਹਨਾਂ ਨੇ ਜਿੱਤਿਆ ਵੀ ਆ। ਕਿਉਂ ਨਹੀਂ ਕਾਂਗਰਸ ਪਾਰਟੀ ਹਜੇ ਤੱਕ ਸਾਹਸ ਕਰ ਸਕੀ? ਕਿਉਂ ਨਹੀਂ ਇਹ ਗੁਜਰਾਤ ਵਾਲੇ ਖੁੱਲ੍ਹ ਕੇ ਬੋਲ ਸਕੇ? ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਰਹੀ ਹੈ 10 ਸਾਲ। ਕੀ ਇਨਸਾਫ ਦਵਾ ਸਕੇ ਗੁਜਰਾਤ ਵਾਲਿਆਂ ਨੂੰ? ਕਿਉਂਕਿ ਇਹਨਾਂ ਨੇ ਤਾਂ 84 ਦਾ ਹੀ ਨਹੀਂ ਇਨਸਾਫ ਦਿੱਤਾ। ਇਹ ਸਾਰੀਆਂ ਮੀਡੀਆ ਕ੍ਰੀਏਟਡ ਈਵੈਂਟਸ ਹੁਣ ਵੀ ਆਪਾਂ ਦੇਖਦੇ ਹਾਂ ਕਿ ਜਿਹੜੇ ਪ੍ਰੋਵੋਕੇਟਿਵ ਚੀਜ਼ਾਂ ਨੇ ਉਹਨਾਂ ਨੂੰ ਮੀਡੀਆ ਬਾਰ-ਬਾਰ ਪੋਲਿਸ਼ ਕਰਕੇ ਵਧਾ ਕੇ ਦੱਸਦਾ। ਜਿਹੜੀਆਂ ਕੋਈ ਸਬਸਟੈਂਸਿਵ ਸੈਂਸਿਟਿਵ ਵੋਇਸਿਸ ਨੇ ਉਹਨਾਂ ਨੂੰ ਹਮੇਸ਼ਾ ਪਰਦੇ 'ਚ ਰੱਖਦੇ ਜੀ। ਤਾਂ ਅਸੀਂ ਜਾਂਦੇ ਜਾਂਦੇ ਗਿੱਲ ਸਾਹਿਬ ਤੋਂ ਵੀ ਇਜਾਜ਼ਤ ਲਵਾਂਗੇ, ਅਤੇ ਹੋਰ ਵੀ ਜੇਕਰ ਕੋਈ ਮਨ ਦੀ ਗੱਲ ਹੋਵੇ ਤਾਂ ਉਹ ਵੀ ਅਸੀਂ ਸਾਂਝੀ ਕਰਾਂਗੇ। ਗਿੱਲ ਸਾਹਿਬ, ਕੋਈ ਮਨ ਦੀ ਗੱਲ ਹੋਵੇ ਅਜਿਹੀ ਜਿਹੜਾ ਕਿ ਕੌਮ ਨੂੰ ਜਾਂ ਲੋਕਾਂ ਨੂੰ ਸੁਨੇਹਾ ਦੇਣਾ ਹੋਵੇ, ਤੁਹਾਡੇ ਦਿਲ ਦੇ ਵਿੱਚ ਹੋਵੇ? ਕਈ ਵਾਰ ਕਈ ਪੱਤਰਕਾਰ ਹੁੰਦੇ ਨੇ, ਪੁੱਛਦੇ ਨਹੀਂ, ਬਸ ਗੱਲਬਾਤ ਕਰਕੇ ਤੁਰ ਜਾਂਦੇ ਨੇ। ਅਸੀਂ ਤੁਹਾਡੇ ਨਾਲ ਤਾਂ ਕਰਕੇ ਇਹ ਗੱਲ ਸਾਂਝੀ ਕਰ ਰਹੇ ਹਾਂ। ਕੋਈ ਹੈ ਮਨ ਦੀ ਗੱਲ, ਭਾਵਨਾ ਹੈ ਕਿ ਅਸੀਂ ਸੁਨੇਹਾ ਦੇ ਦਈਏ ਲੋਕਾਂ ਨੂੰ? ਮੈਂ ਤਾਂ ਇਹ ਕਹੂੰਗਾ ਕਿ ਸਿੱਖ ਯੂਥ ਲੇਟਲੀ ਨਾ ਇਟਸ ਬੀਨ ਰਨਿੰਗ ਆਫਟਰ ਦਾ ਸ਼ੈਡੋਜ਼, ਟਰਨਿੰਗ ਦੇਅਰ ਬੈਕ ਔਨ ਦਾ ਰਿਐਲਿਟੀਜ਼। ਅਤੇ ਮੈਂ ਕਹੂੰਗਾ ਵੀ ਸ਼ੈਡੋਆਂ ਦੀਆਂ, ਸੁਪਨਿਆਂ ਦੀਆਂ ਸਿਆਸਤਾਂ ਦੀ ਬਜਾਏ ਰਿਐਲਿਟੀ ਦੀ ਸਿਆਸਤ ਰੱਖੋ ਜੀ। ਥੈਂਕ ਯੂ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਰਣਜੀਤ ਸਿੰਘ ਜੀ ਉਰਫ ਕੁੱਕੀ ਗਿੱਲ ਜੀ ਮੌਜੂਦ ਸਨ। ਤਾਂ ਇਹਨਾਂ ਦਾ ਸੰਘਰਸ਼ ਦੇ ਵਿੱਚ ਬੜਾ ਵੱਡਾ ਯੋਗਦਾਨ ਰਿਹਾ। ਤਾਂ ਫਿਰ ਕਿਸੇ ਦਿਨ ਮਿਲਦੇ ਹਾਂ, ਜਿਹੜੀਆਂ ਗੱਲਾਂ ਬਾਤਾਂ ਨੇ ਉਹ ਹੋਰ ਕਰਾਂਗੇ ਆ ਕੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਹਾਲਾਤਾਂ ਦੀ ਗੱਲ ਕਰ ਲਈਏ ਪਹਿਲਾਂ ਆਪਾਂ। ਪੰਜਾਬ ਦੇ ਹਾਲਾਤ ਕਿੱਥੇ ਜੇ ਖੜੇ ਦੇਖ ਰਹੇ? ਪੰਜਾਬ ਦੀ ਜਿਹੜੀ ਨੁਮਾਇੰਦਾ ਜਮਾਤ ਸੀ ਸ਼੍ਰੋਮਣੀ ਅਕਾਲੀ ਦਲ, ਉਹ ਤੀਜੀ ਧਿਰ ਸੀ ਮੁਸਲਿਮ ਲੀਗ ਦੇ ਨਾਲ। ਹੁਣ ਤੁਸੀਂ ਦੇਖਿਆ ਹੀ ਆ, ਰਾਹੁਲ ਦੀ ਭਾਰਤ ਜੋੜੋ ਯਾਤਰਾ ਇੱਥੋਂ ਲੰਘ ਕੇ ਗਈ, ਕਿਵੇਂ ਲੋਕਾਂ ਦਾ ਹੜ੍ਹ ਉਮੜਿਆ। ਇਸ ਬਾਰੇ ਜੋ ਦਿਖਾਂਤ ਇੱਕ ਵਾਰੀ ਨਹੀਂ ਉਹਨੇ ਕਿਹਾ ਕਿ ਮੈਂ ਬਾਵਕਤਾ ਹੈਗਾ। ਜੋ ਦਿਖਾਂਤ ਉਦੋਂ ਇਹ ਕਹਿੰਦਾ ਕਿ ਮੈਂ 14 ਸਾਲ ਦਾ ਸੀ। 14 ਸਾਲ ਦਾ ਬੱਚਾ ਸਾਰਾ ਸਮਝਦਾ ਹੁੰਦਾ। ਕੀ ਕਾਰਨ ਸੀ? ਕਿ ਇੰਨੀ ਐਗਰਾਵੇਟਡ ਸਿਚੁਏਸ਼ਨ ਸੀ ਕਿ ਤੁਸੀਂ ਆਪਣੇ ਮੁਲਕ ਦੀ ਆਰਮੀ ਉਸ ਤੀਜੀ ਧਿਰ 'ਤੇ ਚਾੜ੍ਹ ਦੇਣੀ ਆ, ਜਿਹੜੀ ਤੀਜੀ ਧਿਰ ਕਦੀ ਬਰਾਬਰ ਦੀ ਪਾਰਟਨਰ ਨਹੀਂ ਜਾਂਦੀ ਸੀ। ਪਰ ਅਕਾਲੀ ਦਲ ਦਾ ਇੱਕਦਮ ਇੱਕ ਪਾਸੇ ਨੂੰ 3 ਸੀਟਾਂ ਹੀ ਰਹਿ ਜਾਣੀਆਂ ਪੂਰੇ ਪੰਜਾਬ ਦੇ ਵਿੱਚੋਂ, ਇਸ ਦਾ ਕੀ ਕਾਰਨ ਬਣਦੇ? ਇਹਨਾਂ ਨੇ ਅਜਿਹੀ ਰਾਜਨੀਤੀ ਬੁਣੀ ਜਿਹੜੀ ਕਿ ਅਲਟੀਮੇਟਲੀ ਪਰਿਵਾਰਵਾਦ ਦੇ ਵਿੱਚ ਪਰਮੋਈ। ਜਿਹੜੀ ਤੀਜੀ ਧਿਰ ਅੱਜ ਹੁੰਦੀ ਸੀ, ਅੱਜ ਉਹ ਨੈਸ਼ਨਲ ਸੀਨ ਤੋਂ ਮਾਈਨਸ ਹੋ। ਮਾਣ ਨਾਲ ਕਹਿੰਦੇ ਰਹੇ ਕਿ ਅਕਾਲੀ ਦਲ ਸਾਡਾ ਇੱਕ ਨੁਮਾਇੰਦਾ ਜਮਾਤ ਹੈਗੀ, ਪਰ ਉਸ ਦੇ ਉੱਪਰ ਅਜਿਹੇ ਅਟੈਕ ਹੋ ਜਾਣੇ ਖੁੱਲ੍ਹੇਆਮ। ਜਿਸ ਤਰ੍ਹਾਂ ਕੱਲ੍ਹ ਸਰਦਾਰ ਹਰਜਿੰਦਰ ਸਿੰਘ ਧਾਮੀ 'ਤੇ ਅਟੈਕ ਹੋਇਆ, ਬੀਇੰਗ SGPC ਪ੍ਰੈਜ਼ੀਡੈਂਟ, ਉਹ ਬੜਾ ਮੰਦਭਾਗਾ। ਇਹ ਜਿਹੜੀ ਰਾਜਨੀਤੀ ਪਿਛਲੇ ਚਿਰ ਤੋਂ ਚਿੱਤਰ ਉੱਭਰ ਰਿਹਾ ਨਾ, ਜਿਹੜੀ ਰੈਡੀਕਲਾਈਜੇਸ਼ਨ ਯੂਥ ਦੀ ਸਾਹਮਣੇ ਆ ਰਹੀ ਹੈ, ਉਹ ਇੱਕ ਗਿਣੀ ਮਿਥੀ RSS ਤੇ BJP ਦੀ ਰਾਜਨੀਤੀ ਹੈ।
ਅਮਰਤਪਾਲ ਸਿੰਘ ਨੂੰ ਲੈ ਕੇ ਕੀ ਤੁਹਾਡੇ ਪ੍ਰਤੀਕਰਮ ਕੀ ਹੈ ਜਿਹੜਾ ਅਮਰਤਪਾਲ ਸਿੰਘ ਪੰਜਾਬ ਦੇ ਵਿੱਚ ਆਏ ਨੇ? ਕਿੰਨੇ ਮੁਲਕ ਨੇ, ਕੈਲਾਡੋਨੀਆ ਜਿਹੜਾ ਫਰਾਂਸ ਦੀ ਰਿਆਸਤ ਰਿਹਾ, ਉਹ ਆਪਣਾ ਹੱਕ ਮੰਗ ਰਹੇ ਆ, ਪਰ ਕਿਵੇਂ ਮੰਗ ਰਹੇ ਆ? ਬੁਨਿਆਦੀ ਤੌਰ ਤਰੀਕਿਆਂ ਨਾਲ, ਕੋਈ ਐ ਫੋਕੇ ਨਾ ਰਿਹਾ ਜਾਂ ਕੰਧਾਂ ਕਾਲੀਆਂ ਕਰਕੇ ਨਹੀਂ ਮੰਨ ਰਿਹਾ। ਇੱਥੋਂ 40-50 ਕਿਲੋਮੀਟਰ ਦੀ ਦੂਰੀ ਦੀ ਹੋਣਾ ਲਤੀਫਪੁਰਾ ਜਿੱਥੇ ਆਪਾਂ ਬੈਠੇ ਹਾਂ, ਪਰ ਉੱਥੋਂ ਦੇ ਲੋਕਾਂ ਨੂੰ ਬੇਘਰ ਕਰ ਦਿੱਤਾ ਗਿਆ ਕਿ ਜਿਹੜੀ ਸਰਕਾਰ ਸੀ ਉਹ ਬਦਲਾਅ ਦੀ ਗੱਲ ਕਰਦੀ ਜੀ, ਅਜਿਹੇ ਬਦਲਾਅ ਦੀ ਵੀ ਗੱਲ ਕਰਦੀ ਰਹੀ ਹੈ ਸਰਕਾਰ। ਇਹ ਜਿਹੜੀ ਸਰਕਾਰ ਆਈ ਹੈ ਨਾ, ਇਹ ਇਕੱਲੀ ਆਪ ਦੀ ਨਹੀਂ ਆਈ, ਇਹ ਲੋਕਾਂ ਦਾ ਜਿਹੜਾ ਰਵਾਇਤੀ ਪਾਰਟੀਆਂ ਦਾ ਸਾਡੇ ਨਾਲ ਫਰੇਬ ਕੀਤਾ ਗਿਆ, ਉਹਦੇ ਤੋਂ ਅੱਕੇ ਲੋਕਾਂ ਨੇ ਅੱਖਾਂ ਮੀਚ ਕੇ ਮੋਹਰ ਲਾਤੀ। ਆਪਾਂ ਦੇਖਦੇ ਹਾਂ ਹਲਦਵਾਨੀ ਦੇ ਵਿੱਚ ਲੋਕਾਂ ਨੂੰ ਉਜਾੜਨ ਲੱਗੇ ਸੀ ਉੱਤਰਾਖੰਡ 'ਚ, ਪਿਛਲੇ 10 ਦਿਨਾਂ ਦੀ ਗੱਲ। ਗਰੀਬ ਬੰਦੇ ਸੀ, ਕੋਈ ਖੜ ਗਿਆ ਉਹਨਾਂ ਨਾਲ। ਸੁਪਰੀਮ ਕੋਰਟ ਨੇ ਆਰਡਰ ਕਰਤੇ ਵੀ ਇਹਨਾਂ ਨੂੰ ਉਜਾੜ ਨਹੀਂ ਸਕਦੇ, ਇਹ 50-50 ਸਾਲਾਂ ਤੋਂ ਇੱਥੇ ਬੈਠੇ ਆ। ਇਹ ਚੀਜ਼ ਆਪਣੇ ਲਤੀਫਪੁਰੇ ਕਿਉਂ ਨਹੀਂ ਹੋਈ? ਇਹ ਜਿਹੜੀ ਗਵਰਨਮੈਂਟ ਆ, ਇਹ ਟੋਟਲੀ ਮਤਲਬ ਕਿ ਲੋਕਾਂ ਤੋਂ ਟੁੱਟੀ ਹੋਈ ਆ। ਇਹ ਸਿਰਫ ਤੇ ਸਿਰਫ ਆਨਸਰੇਬਲ ਹੈਗੀ ਹੈ ਟੂ ਕੇਜਰੀਵਾਲ, ਜਿਹੜਾ ਕਿ ਆਪਣੇ ਆਪ ਨੂੰ ਸੁਪਰੀਮੋ ਕਹਾਉਣਾ ਪਸੰਦ ਕਰਦਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਵਿਸ਼ੇਸ਼ ਤੇ ਖਾਸ ਮੁਲਾਕਾਤ ਦੇ ਤਹਿਤ ਇੱਕ ਵਾਰ ਫੇਰ ਤੁਹਾਨੂੰ ਸੁਹਿਰਦ ਬੰਦਿਆਂ ਦੇ ਨਾਲ ਮਿਲਾਉਣ ਜਾ ਰਹੇ ਹਾਂ। ਤਾਂ ਸਾਡੇ ਨਾਲ ਸਰਦਾਰ ਰਣਜੀਤ ਸਿੰਘ ਉਰਫ ਕੁੱਕੀ ਗਿੱਲ ਜੀ ਮੌਜੂਦ ਰਹਿਣਗੇ, ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰਾਂਗੇ। ਮੁਲਾਕਾਤ ਕੀ ਹੋਊਗੀ, ਕਿਉਂਕਿ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਕਾਫੀ ਦਿਨ ਪ੍ਰਤੀ ਦਿਨ ਵਿਗੜਦੇ ਨਜ਼ਰ ਆ ਰਹੇ ਨੇ। ਕਿਤੇ ਆਪੋ ਤਾਪੇ ਹੋ ਕੇ ਕੌਮ ਦੇ ਲੀਡਰ ਬਣਿਆ ਜਾ ਰਿਹਾ, ਕਿਤੇ ਆਪੋ ਤਾਪੇ ਹੋ ਕੇ ਕੌਮ ਨੂੰ ਸੇਧਾਂ ਦਿੱਤੀਆਂ ਜਾ ਰਹੀਆਂ ਨੇ। ਤਾਂ ਬੜਾ ਲੰਮਾ ਸੰਘਰਸ਼ ਲੜਿਆ ਕੁੱਕੀ ਗਿੱਲ ਜੀ ਹੋ ਰਹੇ ਨੇ, ਤਾਂ ਅਸੀਂ ਪਹਿਲਾਂ ਸਵਾਗਤ ਕਰਦੇ ਹਾਂ ਜੀ। ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਸੋ ਮਚ, ਗੁੱਡ ਟੂ ਬੀ ਵਿਦ ਯੂ ਜੀ। ਗਿੱਲ ਸਾਹਿਬ, ਪੰਜਾਬ ਦੇ ਹਾਲਾਤਾਂ ਦੀ ਗੱਲ ਕਰ ਲਈਏ ਪਹਿਲਾਂ ਆਪਾਂ। ਪੰਜਾਬ ਦੇ ਹਾਲਾਤ ਕਿੱਥੇ ਜੇ ਖੜੇ ਦੇਖਦੇ ਹੋ? ਮੈਨੂੰ ਨਾ ਹੁਣੇ ਡਾਕਟਰ ਭੱਟੀ ਨੇ ਪਟਿਆਲੇ ਤੋਂ ਕੁਝ ਲਿਖ ਕੇ ਭੇਜੇ ਸੀ ਬੋਲ। ਪੰਜਾਬ ਦੀ ਆਹ ਹਾਲਤ ਆ ਕਿ ਕਸ਼ਤੀ ਵੀ ਨਹੀਂ ਬਦਲੀ और दरिया भी नहीं बदला, हम डूबने वालों का जज्बा भी नहीं बदला। एक उम्र हुई हमने मंजिल भी नहीं पाई, एक उम्र हुई हमने मंजिल भी नहीं पाई और रास्ता भी नहीं बदला। ये बड़ियां ਜਿਹੜੀਆਂ ਸਥਰਾਂ ਨੇ ਨਾ, ਇਹ ਬਿਆਨ ਕਰਦੀਆਂ ਕਿ ਆਪਾਂ ਵਕਤ ਦੇ ਨਾਲ ਸਮਝੇ ਨਹੀਂ। ਕਿਤੇ ਆਪਾਂ ਤੀਜੀ ਧਿਰ ਹੁੰਦੇ ਸੀ। ਪੰਜਾਬ ਦੀ ਜਿਹੜੀ ਨੁਮਾਇੰਦਾ ਜਮਾਤ ਸੀ ਸ਼੍ਰੋਮਣੀ ਅਕਾਲੀ ਦਲ, ਉਹ ਤੀਜੀ ਧਿਰ ਸੀ ਮੁਸਲਿਮ ਲੀਗ ਦੇ ਨਾਲ, ਇੰਡੀਅਨ ਨੈਸ਼ਨਲ ਕਾਂਗਰਸ ਦੇ ਨਾਲ। ਟੇਬਲ ਟਾਕ 'ਤੇ ਉਹ ਆਪਣੀ ਗੱਲ ਹਾਰੇ ਅਤੇ ਆਪਣਾ ਜਿਹੜਾ ਉਹਨਾਂ ਨੇ ਜਿਹੜਾ ਸੀਗਾ ਭਵਿੱਖ, ਉਹ ਇੱਕ ਉਸ ਤਰ੍ਹਾਂ ਦੇ ਲਾਰਿਆਂ ਦੇ ਨਾਲ ਸਮੇਟ ਲਿਆ ਜਿਨ੍ਹਾਂ ਨੇ ਅੱਜ ਤੱਕ ਸਾਨੂੰ ਖਦੇੜਿਆ। ਹੁਣ ਤੁਸੀਂ ਦੇਖਿਆ ਹੀ ਆ, ਰਾਹੁਲ ਦੀ ਭਾਰਤ ਜੋੜੋ ਯਾਤਰਾ ਇੱਥੋਂ ਲੰਘ ਕੇ ਗਈ ਆ, ਕਿਵੇਂ ਲੋਕਾਂ ਦਾ ਹੜ੍ਹ ਉਮੜਿਆ। ਆਖਰਕਾਰ ਉਹਨੇ ਬੋਲਿਆ ਵੀ ਇਸ ਬਾਰੇ ਜੋ ਦਿਖਾਂਤ, ਇੱਕ ਵਾਰੀ ਨਹੀਂ ਉਹਨੇ ਕਿਹਾ ਕਿ ਮੈਂ ਬਾਵਕਤਾ ਹੈਗਾ। ਜੋ ਦਿਖਾਂਤ ਉਦੋਂ ਇਹ ਕਹਿੰਦਾ ਕਿ ਮੈਂ 14 ਸਾਲ ਦਾ ਸੀ। 14 ਸਾਲ ਦਾ ਬੱਚਾ ਸਾਰਾ ਸਮਝਦਾ ਹੁੰਦਾ। ਇਹਨੂੰ ਕਹਿਣਾ ਚਾਹੀਦਾ ਸੀ ਕਿ ਮੈਂ ਪੀੜ ਸਮਝਦਾ ਪੰਜਾਬ ਦੀ, ਬੜੇ ਖੁੱਲ੍ਹੇ ਅੱਖਰਾਂ 'ਚ ਕਹਿਣਾ ਚਾਹੀਦਾ। ਇਹ ਨਹੀਂ ਕਹਿਣਾ ਕਿ ਡਾਕਟਰ ਮਨਮੋਹਨ ਸਿੰਘ ਨੇ ਇਸ ਬਾਰੇ ਕੁਛ ਆਪਣੀ ਕਰੈਕਸ਼ਨਸ ਕੀਤੀਆਂ ਨੇ। ਕੁਛ ਕਰੈਕਸ਼ਨਸ ਕੀਤੀਆਂ ਨੇ, ਪਰ ਉਹ ਗਰਾਊਂਡ 'ਤੇ ਕੁਛ ਨਹੀਂ ਹੋਇਆ। ਇਸੇ ਤਰ੍ਹਾਂ ਇਹਦੀ ਮਦਰ ਜਿਹੜੀ ਕਾਂਗਰਸ ਦੀ ਪ੍ਰੈਜ਼ੀਡੈਂਟ ਰਹੀ ਆ, ਮਿਸ ਸੋਨੀਆ ਗਾਂਧੀ, ਹਜੇ ਵੀ ਹੈਗੇ ਆ, ਉਹਨਾਂ ਨੇ ਵੀ ਜੋ ਆਪਣੇ ਵੱਲੋਂ ਕੋਈ ਅਪਣਾਇਆ ਅਫਸੋਸ, ਉਹ ਕੋਈ ਸਾਡੇ ਦਰਦਾਂ 'ਤੇ ਮਲਮ ਨਹੀਂ ਲਾਉਂਦਾ। ਇਹ ਕਿਉਂਕਿ ਆਪ ਮੇਰਾ ਰਾਹੁਲ ਨਾਲ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਆਪ ਕਾਂਗਰਸ ਦਾ ਪ੍ਰੈਜ਼ੀਡੈਂਟ ਰਿਹਾ, 10 ਸਾਲ ਇਹ ਸੱਤਾ 'ਚ ਰਿਹਾ ਡਾਕਟਰ ਮਨਮੋਹਨ ਸਿੰਘ ਵੇਲੇ। ਇਹ ਚਾਹੁੰਦੇ ਤਾਂ ਕਾਫੀ ਕੁਛ ਕਰੈਕਸ਼ਨਸ ਕਰ ਸਕਦੇ ਸੀ, ਪਰ ਆਪਾਂ ਅੱਜ ਵੀ ਦੇਖ ਰਹੇ ਹਾਂ ਇਹਨਾਂ ਦੇ ਨਾਲ ਖੜੇ ਹੋਏ ਕਮਲਨਾਥ ਹੋਣੀ, ਇਹਨਾਂ ਦੇ ਨਾਲ ਬੈਠੇ ਹੋਏ ਜਗਦੀਸ਼ ਟਾਈਟਲਰ ਹੋਣੀ, ਇਹਦੇ ਮਦਰ ਦੇ ਨਾਲ। ਹੁਣ ਜਦੋਂ ਮਲਿਕ ਖਾਗੜੇ ਦੀ ਸਵੇਰਿੰਗ ਇਨ ਹੋਈ ਐਜ਼ ਪ੍ਰੈਜ਼ੀਡੈਂਟ, ਤਾਂ ਪ੍ਰੋਮੀਨੈਂਟਲੀ ਜਗਦੀਸ਼ ਟਾਈਟਲਰ ਉੱਥੇ ਬੈਠਾ ਸੀ। ਇਹ ਜਗਦੀਸ਼ ਟਾਈਟਲਰ ਜਾਂ ਕਮਲਨਾਥ ਦਾ ਸਵਾਲ ਨਹੀਂ ਗਾ, ਇਹ ਤਾਂ ਮੋਹਰੇ ਸੀ। ਇਹਨਾਂ ਨੂੰ ਆਰਡਰ ਤਾਂ ਪ੍ਰਾਈਮ ਮਿਨਿਸਟਰ ਦੇ ਰੈਜ਼ੀਡੈਂਸ ਤੋਂ ਆਏ ਆ। ਉਹ ਅਰਨ ਨਹਿਰੂ ਅਤੇ ਅਰਨ ਸਿੰਘ ਕੌਣ ਸੀ?
ਇਹਨਾਂ ਦੇ ਪਰਿਵਾਰ 'ਚੋਂ ਸੀ। ਭਾਵੇਂ ਅਰਨ ਸਿੰਘ ਦਾ ਪਿਛੋਕੜ ਮਹਾਰਾਜਾ ਕਪੂਰਥਲੇ ਨਾਲ ਆ, ਅੱਜ ਉਹ ਜਿਉਂਦਾ, ਅਰਨ ਨਹਿਰੂ ਜਿਉਂਦਾ ਨਹੀਂ। ਕਿਉਂ ਨਹੀਂ ਇਹ ਉਹਨਾਂ ਨੂੰ ਪੁੱਛਦੇ ਕਿ ਉਹਨਾਂ ਨੇ ਕਿਹਦੀ ਅਥਾਰਟੀ 'ਤੇ ਜੋ ਕਾਰਨੇਜ ਹੋਇਆ ਜਾਂ ਉਸ ਤੋਂ ਪਹਿਲੇ ਇੰਡੀਅਨ ਆਰਮੀ ਦਾ ਅਟੈਕ ਹੋਇਆ, ਉਹਦਾ ਕੀ ਕਾਰਨ ਸੀ? ਕਿ ਇੰਨੀ ਐਗਰਾਵੇਟਡ ਸਿਚੁਏਸ਼ਨ ਸੀ ਕਿ ਤੁਸੀਂ ਆਪਣੇ ਮੁਲਕ ਦੀ ਆਰਮੀ ਉਸ ਤੀਜੀ ਧਿਰ 'ਤੇ ਚਾੜ੍ਹ ਦੇਣੀ ਆ, ਜਿਹੜੀ ਤੀਜੀ ਧਿਰ ਕਦੀ ਬਰਾਬਰ ਦੀ ਪਾਰਟਨਰ ਮੰਨੀ ਜਾਂਦੀ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਦੀ ਡਿਊਲ ਮੈਂਬਰਸ਼ਿਪ ਸੀ। ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਸੀ, ਉਹ ਕਾਂਗਰਸ ਦਾ ਵੀ ਮੈਂਬਰ ਮੰਨਿਆ ਜਾਂਦਾ ਸੀ। ਇਹ ਮੈਂਬਰਸ਼ਿਪ ਇਹਨਾਂ ਦੀ 1956 ਤੱਕ ਚੱਲਦੀ ਰਹੀ। ਇਹ ਸਾਡੀ ਬਦਕਿਸਮਤੀ ਸੀ ਕਿ 1920 'ਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੋਂਦ 'ਚ ਆਇਆ, ਉਹ ਆਪਣਾ ਸੁਪਨਾ ਮਾਰ ਕੇ ਆਇਆ। ਜੋ ਸੁਪਨਾ ਸਾਡਾ 1849 'ਚ ਅਨੈਕਸ ਕਰ ਲਿਆ ਸੀ ਅੰਗਰੇਜ਼ਾਂ ਨੇ, ਇਹਨਾਂ ਨੇ ਉਹ ਸੁਪਨਾ ਮਾਰ ਕੇ ਇੱਕ ਇੰਡੀਅਨ ਨੈਸ਼ਨਲ ਕਾਂਗਰਸ ਦੀ, ਹਿੰਦੂ ਰਾਸ਼ਟਰ ਦੀ ਜਿਹੜੀ ਸੋਚ ਸੀ, ਉਹਦੇ ਨਾਲ ਆਪਣੇ ਆਪ ਨੂੰ ਪਰਨਾਇਆ। ਜੀ ਗਿੱਲ ਸਾਹਿਬ, ਜਿਵੇਂ ਅਸੀਂ ਅਕਾਲੀ ਦਲ ਦੀ ਗੱਲ ਕਰਦੇ ਹਾਂ, ਅਕਾਲੀ ਦਲ ਕਹਿੰਦਾ ਰਿਹਾ ਕਿ ਅਸੀਂ ਸਿੱਖਾਂ ਦੀ ਇੱਕ ਸਰਮੌਰ ਜਿਹੜੀ ਕਿ ਸੰਸਥਾ ਸ਼੍ਰੋਮਣੀ ਕਮੇਟੀ ਬਣੀ, ਉਸ ਦੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਰਹੇ ਨੇ ਸਮੇਂ-ਸਮੇਂ 'ਤੇ। ਪਰ ਅਕਾਲੀ ਦਲ ਦਾ ਇੱਕਦਮ ਇੱਕ ਪਾਸੇ ਨੂੰ 3 ਸੀਟਾਂ ਹੀ ਰਹਿ ਜਾਣੀਆਂ ਪੂਰੇ ਪੰਜਾਬ ਦੇ ਵਿੱਚੋਂ, ਇਸ ਦਾ ਕੀ ਕਾਰਨ ਮੰਨਦੇ ਹੋ? ਕਿਉਂਕਿ ਰਾਜਨੀਤੀ ਬਹੁਤ ਵੱਡੀ ਹੈਗੀ, ਜਿਸ ਦੇ ਵਿੱਚ ਜੇਕਰ ਕੋਈ ਵੜਦਾ ਤਾਂ ਉਹ ਇੱਕ ਦਲਦਲ ਆ, ਉਸ ਦੇ ਵਿੱਚ ਧੱਸਦਾ ਜਾਂਦਾ। ਪਰ ਅਕਾਲੀ ਦਲ ਇੱਕ ਸਿੱਖਾਂ ਦੀ ਜਮਾਤ ਨੁਮਾਇੰਦਗੀ ਕਰਨ ਵਾਲੀ, ਉਹ ਇੰਨੀ ਛੋਟੀ ਕਿਵੇਂ ਰਹਿ ਗਈ ਹੈ? ਉਹ ਕਹਿੰਦੇ ਆ ਨਾ, ਪ੍ਰੋਫੈਸਰ ਮੋਹਨ ਸਿੰਘ ਦੀਆਂ ਸਤਰਾਂ ਨੇ, ਰੱਬਾ ਤੇਰਾ ਵਤਨ ਵੈਰਾਨ ਹੋ ਗਿਆ, ਰੱਬ ਦੇ ਘਰਾਂ ਦਾ ਰਾਖਾ ਮੁੜ ਸ਼ੈਤਾਨ ਹੋ ਗਿਆ। ਕੁਛ ਐਸਾ ਕੁਫਰ ਤੋਲਿਆ ਅਮਾਨ ਵਾਲਿਆਂ ਨੇ, ਇਹ ਅਮਾਨ ਵਾਲੇ ਜਾਣੇ ਜਾਂਦੇ ਸੀ ਸ਼੍ਰੋਮਣੀ ਅਕਾਲੀ ਦਲ ਵਾਲੇ, ਕਿ ਕੁਫਰ ਤੋਂ ਵੀ ਹੌਲਾ ਅਮਾਨ ਹੋ ਗਿਆ। ਇਹਨਾਂ ਨੇ ਅਜਿਹੀ ਰਾਜਨੀਤੀ ਬੁਣੀ ਜਿਹੜੀ ਕਿ ਅਲਟੀਮੇਟਲੀ ਪਰਿਵਾਰਵਾਦ ਦੇ ਵਿੱਚ ਪਰਨੋਈ ਗਈ। ਉਹਦੇ ਵਿੱਚ ਜਿਹੜਾ ਪੰਥ ਸੀਗਾ, ਉਹ ਇਹਨਾਂ ਨੇ ਆਪਣੇ ਪਰਿਵਾਰ 'ਚ ਸਮੇਟ ਲਿਆ। ਜਿਹੜੀ ਤੀਜੀ ਧਿਰ ਅੱਜ ਹੁੰਦੀ ਸੀ, ਜਾਂ ਹੋਰ ਸ਼੍ਰੋਮਣੀ ਅਕਾਲੀ ਦਲ ਦੀਆਂ ਹੋਰ ਮਤਲਬ ਕਿ ਪਾਰਟੀਆਂ ਨੇ, ਅੱਜ ਉਹ ਨੈਸ਼ਨਲ ਸੀਨ ਤੋਂ ਮਾਈਨਸ ਹੋ ਗਈਆਂ। ਕੋਈ ਪੁੱਛ ਪ੍ਰਤੀਤ ਨਹੀਂ। ਤੁਸੀਂ ਦੇਖ ਰਹੇ ਆ ਕਿਸ ਤਰ੍ਹਾਂ ਦੇ ਵਰਤਾਰੇ ਪੰਥ ਦੇ ਵਿੱਚ ਵਾਪਰ ਰਹੇ ਨੇ। ਜਦੋਂ ਆਪਾਂ ਨੂੰ ਅੱਜ ਸਮੁੱਚੀ ਇੱਕ ਵਾਰੀ ਦੁਬਾਰਾ ਸਿਰ ਜੋੜ ਕੇ ਇੱਕ ਆਪਣੀ ਦੁਬਾਰਾ ਉਸ ਸੁਪਨੇ ਨੂੰ ਜਿੰਦਾ ਰੱਖ ਕੇ 1849 ਵਾਲਿਆਂ ਨੂੰ ਇੱਕ ਤਰਤੀਬ ਬੁਣਨੀ ਚਾਹੀਦੀ ਸੀ। ਜਿਸ ਤਰ੍ਹਾਂ ਕੱਲ੍ਹ ਸਰਦਾਰ ਹਰਜਿੰਦਰ ਸਿੰਘ ਧਾਮੀ 'ਤੇ ਅਟੈਕ ਹੋਇਆ, ਬੀਇੰਗ SGPC ਪ੍ਰੈਜ਼ੀਡੈਂਟ, ਉਹ ਬੜਾ ਮੰਦਭਾਗਾ। ਉਹ ਆਪਣੀਆਂ ਫਰਸਟ੍ਰੇਸ਼ਨ ਸ਼ੋਅ ਕਰ ਰਿਹਾ ਕਿ ਜਿਹੜਾ ਇਹਨਾਂ ਨੇ ਕੁਫਰ ਤੋਲਿਆ, ਕਿ ਕੁਫਰ ਤੋਂ ਵੀ ਹੌਲਾ ਅਮਾਨ ਹੋ ਗਿਆ, ਇਹ ਉਹਦੀ ਤਸਵੀਰ ਸੀ। ਪਰ ਇਹ ਚੀਜ਼ ਜਿਹੜੀ ਆ ਬੜੀ ਅਨਫਾਰਚੂਨੇਟ ਆ। ਇਹ ਚੀਜ਼ਾਂ ਜਿਹੜੀਆਂ ਸਾਡੀਆਂ ਅੰਦਰੂਨੀ ਤਰੇੜਾਂ ਨੇ, ਇਹ ਇੱਕ ਡਾਇਲੋਗ ਦੀ ਮੰਗ ਕਰਦੀਆਂ ਨੇ। ਡਾਇਲੋਗ ਦੇ ਵਿੱਚ ਇਹ ਅਹਿਸਾਸ ਕਰਨਾ ਪਊਗਾ ਕਿ ਜਿਹੜੀ ਇਹ ਮਾਨਮੱਤਾ ਇਤਿਹਾਸ ਦੱਸਦੇ ਆ, ਉਹ ਸਾਡੇ ਸੁਪਨਿਆਂ ਨੂੰ ਕੁਚਲ ਕੇ ਬਣਿਆ ਹੋਇਆ ਇਤਿਹਾਸ ਆ। ਗਿੱਲ ਸਾਹਿਬ, ਜਿਵੇਂ ਤੁਸੀਂ ਧਾਮੀ ਸਾਹਿਬ ਦੀ ਗੱਲ ਕਰੀਏ, ਧਾਮੀ ਸਾਹਿਬ ਦੇ ਉੱਪਰ ਅਟੈਕ ਹੋ ਜਾਣਾ, ਕੀ ਇਹ ਇਸ ਤਰ੍ਹਾਂ ਖੁੱਲ੍ਹੇਆਮ ਸ਼ਰੇਆਮ ਉਸ ਦੀ ਗੱਡੀ ਭੰਨ ਦੇਣੀ, ਜਾਂ ਉਸ ਨੂੰ ਇੱਕ ਤਰ੍ਹਾਂ ਦੀ ਵਿਰੋਧਤਾ ਕਰਨੀ? ਇੱਕ ਸੰਸਥਾ ਦਾ ਜਿਹੜਾ ਪ੍ਰਧਾਨ, ਜਿਹੜਾ ਅਸੀਂ ਮਾਣ ਨਾਲ ਕਹਿੰਦੇ ਰਹੇ ਕਿ ਅਕਾਲੀ ਦਲ ਸਾਡਾ ਇੱਕ ਨੁਮਾਇੰਦਾ ਜਮਾਤ ਹੈਗੀ, ਪਰ ਉਸ ਦੇ ਉੱਪਰ ਹੀ ਅਜਿਹੇ ਅਟੈਕ ਹੋ ਜਾਣੇ ਖੁੱਲ੍ਹੇਆਮ, ਕੀ ਉਸ ਦਾ ਕੋਈ ਜਿਹੜਾ ਫਾਇਦਾ ਗਾ ਉਹ ਹਿੰਦੂ ਰਾਸ਼ਟਰ ਨੂੰ ਹੋ ਰਿਹਾ, ਜਾਂ ਫਿਰ ਰਾਹੁਲ ਗਾਂਧੀ ਦੀ ਜਿਹੜੀ ਭਾਰਤ ਜੋੜੋ ਯਾਤਰਾ ਉਸ ਨੂੰ ਹੋ ਰਿਹਾ, ਜਾਂ ਫਿਰ ਕਿਸੇ ਪਾਸੇ ਹੋਰ ਲੈ ਕੇ ਜਾ ਰਿਹਾ? ਇਹ ਜਿਹੜੀ ਰਾਜਨੀਤੀ ਪਿਛਲੇ ਚਿਰ ਤੋਂ ਚਿੱਤਰ ਉੱਭਰ ਰਿਹਾ ਨਾ, ਜਿਹੜੀ ਰੈਡੀਕਲਾਈਜੇਸ਼ਨ ਯੂਥ ਦੀ ਸਾਹਮਣੇ ਆ ਰਹੀ ਹੈ, ਖਾਸ ਕਰਕੇ ਸਿੱਖ ਯੂਥ ਦੀ, ਅਤੇ ਹੇਟ ਸਪੀਚਿਸ ਦਾ ਕਲਚਰ ਪੰਜਾਬ 'ਚ ਵੱਧ ਰਿਹਾ, ਉਹ ਇੱਕ ਗਿਣੀ ਮਿਥੀ RSS ਅਤੇ BJP ਦੀ ਰਾਜਨੀਤੀ ਆ। ਕਈ ਵਾਰ ਸਟੇਟ ਐਨਮੀਜ਼ ਕ੍ਰੀਏਟ ਕਰਦੀ ਆ। ਇਹਨਾਂ ਨੇ ਇੱਦਾਂ ਦੀ ਸਿਚੁਏਸ਼ਨ 80 ਤੋਂ ਲੈ ਕੇ 84 ਤੱਕ ਬੁਣੀ। ਉਸ ਤੋਂ ਬਾਅਦ ਇੰਡੀਅਨ ਆਰਮੀ ਦਾ ਅਟੈਕ ਕਰਾਇਆ। ਸਾਡੀਆਂ ਕੀ ਸਿੰਪਲ ਮੰਗਾਂ ਸੀ ਨਾ, ਕੱਲੀਆਂ ਸਿੱਖਾਂ ਦੀਆਂ ਮੰਗਾਂ ਤਾਂ ਹੈ ਨਹੀਂ ਸੀ, ਪੰਜਾਬ ਦੀਆਂ ਮੰਗਾਂ ਸੀ। ਪਾਣੀ ਕੋਈ ਇਕੱਲਾ ਸਾਡੇ ਸਿੱਖ ਕੌਮ ਦਾ ਤਾਂ ਨਹੀਂ।
ਕੁਛ ਇਕੱਲੇ ਬੰਦੇ ਨਿਊਯਾਰਕ 'ਚ ਬੈਠੇ ਨੇ ਕਿ ਉਹ ਸਾਡਾ ਭਵਿੱਖ ਤੈਅ ਕਰਨਗੇ, ਜਾਂ ਬਰੈਂਪਟਨ ਦੇ ਗੁਰਦੁਆਰੇ ਕੈਨੇਡਾ ਦੇ ਸਾਡਾ ਭਵਿੱਖ ਤੈਅ ਕਰਨਗੇ। ਮੈਂ ਅਮਰੀਕਾ ਛੱਡ ਕੇ ਆਇਆ, ਅਗੇਂਸਟ ਆਲ ਆਡਸ ਮੈਂ ਇੱਥੇ ਆਇਆ। ਇਹ ਚੀਜ਼ ਸਮਝਣੀ ਚਾਹੀਦੀ ਹੈ। ਮੈਂ ਨਹੀਂ ਚਾਹੁੰਦਾ ਕਿ ਸਾਡੇ ਜਿਹੜੇ ਉਸ ਟਾਈਮ ਦੇ ਕਦਮ ਸੀ ਉਹ ਸਾਡੇ ਚੱਕਣੇ ਬਣਦੇ ਸੀ। ਜੇ ਅਸੀਂ ਹੱਥ ਨਾ ਪਾਉਂਦੇ, ਹਾਂ ਠੀਕ ਆ, ਸਾਡੇ ਕੋਲ ਹਥਿਆਰਾਂ ਦੀ ਕਮੀ ਸੀ, ਜੇ ਸਾਡੇ ਕੋਲ ਹੋਰ ਮਾਰੂ ਹਥਿਆਰ ਹੁੰਦੇ ਤਾਂ ਅਸੀਂ ਇਹਨਾਂ ਦੇ ਉੱਤੇ ਤੱਕ ਵੀ ਹੱਥ ਪਾਉਣਾ ਸੀ। ਉਹ ਤਾਂ ਪਾਉਣਾ ਸੀ, ਸਾਡੀ ਵਿਰਾਸਤ ਆ, ਸਾਡੀ ਸਿੱਖ ਕੌਮ ਦਾ ਗੁਰੂ ਸਾਹਿਬ ਦੇ ਫਰਮਾਨ ਨੇ ਕਿ ਪਹਿਲੇ ਅਸੀਂ ਕਿਸੇ 'ਤੇ ਵਾਰ ਕਰਦੇ ਨਹੀਂ, ਪਰ ਜੇ ਕੋਈ ਸਾਡੇ ਗੁਰੂ ਘਰਾਂ 'ਚ ਵੜਿਆ ਹੋਊਗਾ ਤਾਂ ਫਿਰ ਅਸੀਂ ਮੁੜਦਾ ਠੋਕਵਾਂ ਜਵਾਬ ਦੇਵਾਂਗੇ। ਅਤੇ ਉਹ ਅਸੀਂ ਦਿੱਤਾ ਵੀ ਹੈ, ਜਿੰਨੇ ਕੁ ਜੋਗੇ ਸੀ। ਗਿੱਲ ਸਾਹਿਬ, ਕੀ ਲੱਗਦਾ ਵੀ ਸਿੱਖ ਕੌਮ ਗੁਲਾਮ ਆ? ਜਿਹੜੀਆਂ ਸਟੇਜਾਂ ਦੇ ਉੱਪਰੋਂ ਸਟੇਟਮੈਂਟਾਂ ਦਿੱਤੀਆਂ ਜਾਂਦੀਆਂ ਨੇ ਕਿ ਸਿੱਖ ਗੁਲਾਮ ਨੇ, ਸਿੱਖਾਂ ਨੂੰ ਰਾਜ ਚਾਹੀਦਾ, ਵੱਡੇ ਵੱਡੇ ਜਿਵੇਂ ਤੁਸੀਂ ਵੀ ਨਾਅਰਿਆਂ ਦੀ ਗੱਲ ਕਰੀਏ, ਨਾਅਰੇ ਮਾਰੇ ਜਾਂਦੇ ਨੇ, ਨੌਜਵਾਨਾਂ ਨੂੰ ਇੱਕ ਉਸ ਮੋੜ ਵੱਲ ਮੋੜ ਦਿੱਤਾ ਜਾਂਦਾ। ਕਈ ਭਾਸ਼ਣਾਂ ਦੇ ਵਿੱਚ ਇਹ ਵੀ ਕਿਹਾ ਜਾਂਦਾ ਕਿ ਦੁਨਿਆਵੀ ਪੜ੍ਹਾਈ ਦੀ ਕੋਈ ਇੰਨੀ ਜ਼ਿਆਦਾ ਲੋੜ ਨਹੀਂ ਹੈਗੀ। ਮੇਰੇ ਕੋਲ ਨਾ ਹੁਣੇ ਮੈਂ ਕੱਲ੍ਹ ਹੀ ਮੰਗਾਈ ਹੈ, ਸ਼ੋਕਾ ਮੋਦੀ ਦੀ ਨਵੀਂ ਕਿਤਾਬ ਆਈ ਹੈ, ਇੰਡੀਆ ਇਜ਼ ਬ੍ਰੋਕਨ, ਪੀਪਲ ਬਿਟਰੇਡ 1947 ਟੂ ਟੂਡੇ। ਉਹਨੇ ਬੜੀ ਡਿਟੇਲਡ ਕਿਤਾਬ ਲਿਖੀ, ਮੈਂ ਪਹਿਲੇ ਵੀ ਇਹਦੇ ਬਾਰੇ ਬੋਲਿਆ। ਉਹਨੇ ਪਿਕਚਰ ਦਸਾਈ ਹੈ ਵੀ ਕਿਸ ਤਰ੍ਹਾਂ ਜਿਹੜੀਆਂ ਪਾਲਿਸੀ ਸੀਗੀਆਂ। ਹੁਣੇ ਰਾਹੁਲ ਗਾਂਧੀ ਥੋੜ੍ਹਾ ਚਿਰ ਪਹਿਲੇ ਇੰਡੀਅਨ ਪਾਰਲੀਮੈਂਟ 'ਚ ਬੋਲਿਆ ਕਿ ਇੰਡੀਆ ਇਜ਼ ਅ ਯੂਨੀਅਨ ਆਫ ਸਟੇਟਸ, ਸੂਬਿਆਂ ਕਰਕੇ ਦੇਸ਼ ਆ, ਦੇਸ਼ ਕਰਕੇ ਸੂਬੇ ਨਹੀਂ। ਪਰ ਹੁਣ ਜਿਹੜਾ ਉੱਥੇ ਨਿਜ਼ਾਮ ਆ, ਜਾਂ ਇਸ ਤੋਂ ਪਹਿਲੇ ਕਾਂਗਰਸ ਦਾ ਨਿਜ਼ਾਮ ਸੀ, ਇਹਨਾਂ ਨੇ ਜਿਹੜੀ ਹੁਣ ਰਾਹੁਲ ਗਾਂਧੀ ਗੱਲ ਕਰ ਰਿਹਾ, ਇਹਨਾਂ ਨੇ ਉਹ ਚੀਜ਼ ਨੂੰ ਸਮਝਿਆ ਨਹੀਂ। ਸਿੱਖ ਕੀ ਚਾਹੁੰਦੇ ਸੀ? ਖੁਦ ਮੁਖਤਿਆਰੀ, ਕਿ ਸਾਡੀ ਸੈਲਫ ਗਵਰਨੈਂਸ ਹੋਵੇ, ਜਿਹੜਾ ਕਿ ਅਕੋਰਡਿੰਗ ਟੂ ਬਾਬਾ ਖੜਕ ਸਿੰਘ, ਮਾਸਟਰ ਤਾਰਾ ਸਿੰਘ, ਇਹ ਕਹਿੰਦੇ ਨੇ ਕਿ ਸਾਡੇ ਨਾਲ ਵਾਅਦੇ ਕੀਤੇ ਸੀ। ਵਾਅਦੇ ਕੀ ਕੀਤੇ ਸੀ? ਕਿ ਇਹਨਾਂ ਨੂੰ ਗੁਰਦੁਆਰਿਆਂ ਦੀ ਜਿੱਤ ਨੂੰ ਉਹਨਾਂ ਨੇ ਆਜ਼ਾਦੀ ਦੀ ਜਿੱਤ 'ਚ ਬਦਲਤਾ, ਤਾਂ ਕਿ ਇਹ ਆਪਣੇ ਸੁਪਨਿਆਂ ਤੋਂ ਬਿਖਰ ਜਾਣ। ਜਿਹੜੀ ਗੱਲ ਹੈਗੀ ਗੁਲਾਮੀ ਦੀ,
ਗੁਲਾਮੀ ਬੜਾ ਸਬਜੈਕਟਿਵ ਟਰਮ ਆ। ਉਹਦੀਆਂ ਰੈਮੀਫਿਕੇਸ਼ਨ ਦੇਖਣ ਲਈ ਆਪਾਂ ਨੂੰ ਇਤਿਹਾਸ ਫਰੋਲਣਾ ਪੈਣਾ ਵੀ ਐਕਚੁਅਲ ਗੁਲਾਮ ਹੁੰਦੇ ਕੀ। ਗੁਲਾਮੀ ਪੁੱਛਣੀ ਆ ਤਾਂ ਰੈੱਡ ਇੰਡੀਅਨਸ ਨੂੰ ਪੁੱਛੋ, ਗੁਲਾਮੀ ਪੁੱਛਣੀ ਆ ਅਫਰੀਕਨ ਅਮੈਰੀਕਨਸ ਨੂੰ ਪੁੱਛੋ, ਗੁਲਾਮੀ ਪੁੱਛਣੀ ਆ ਨੇਟਿਵ ਕੈਨੇਡੀਅਨਸ ਨੂੰ ਪੁੱਛੋ। ਹੁਣ ਤੁਸੀਂ ਦੇਖਿਆ ਹੋਣਾ ਕਿ ਪੋਪ ਫਰਾਂਸਿਸ ਜਾ ਕੇ ਕੈਨੇਡਾ 'ਚ 150 ਸਾਲ ਪੁਰਾਣੀ ਜੋ ਉੱਥੇ ਜੈਨੋਸਾਈਡ ਹੋਇਆ ਬੱਚਿਆਂ ਦੇ ਨਾਲ, ਜਿਹੜੇ ਕਿ ਨੇਟਿਵ ਇੰਡੀਅਨਸ ਦੇ ਬੱਚੇ ਸੀ, ਉਹ ਮਾफ़ੀ ਮੰਗ ਕੇ ਆਇਆ ਨਾ। ਬਿਲਕੁਲ, ਮੇਰਾ ਖਿਆਲ ਇਹ ਮਾफ़ੀ ਬਾਰੇ ਰਾਹੁਲ ਗਾਂਧੀ ਹੁਣਾਂ ਨੂੰ ਵੀ ਪੜ੍ਹ ਲੈਣਾ ਚਾਹੀਦਾ ਕਿ ਅਹਿਸਾਸ ਕੀ ਹੁੰਦੇ ਨੇ। ਉਹ ਹੱਥ ਜੋੜ ਕੇ ਨਿਮ ਕੇ ਉਹਨਾਂ 'ਚ ਰਹਿ ਕੇ ਉਹਨਾਂ ਦੀ ਪੀੜ ਸਮਝ ਕੇ ਫਿਰ ਉਹਨੂੰ ਬਿਆਨ ਕਰਕੇ ਆਇਆ ਕਿ ਸਾਡੇ ਚਰਚ ਤੋਂ ਗਲਤੀਆਂ ਹੋਈਆਂ ਨੇ। ਕਿਉਂਕਿ ਚਰਚ ਜਿਹੜੀ ਆਈ ਆ ਹੋਂਦ 'ਚ, ਇਹਨੇ ਬਹੁਤ ਵੱਡੀਆਂ ਵਾਰਸ ਦੇ ਨਾਲ ਇਹ ਰਿਲੇਟਡ ਰਹੇ ਆ। ਸਾਰਾ ਯੂਰਪ ਮਤਲਬ ਕਿ ਵਾਈਕਿੰਗਸ ਵਾਂਗੂ ਲੜਾਈਆਂ 'ਚ ਉਲਝਿਆ ਰਿਹਾ। ਅਲਟੀਮੇਟਲੀ 1800 'ਚੋਂ ਆ ਕੇ ਫਿਰ ਪੀਸ ਉੱਭਰਨ ਲੱਗੀ ਸੀ ਜਦੋਂ ਜਮਹੂਰੀਅਤ ਆਈ ਸੀ। ਕੋਈ ਵੀ ਆਪਾਂ ਅਹਿਸਾਸ ਕਰਦੇ ਹਾਂ ਉਹਦਾ ਇਤਿਹਾਸ, ਮੇਰਾ ਤਾਂ ਸਿਰਫ ਇੰਨਾ ਕਹਿਣਾ, ਮੇਰਾ ਕਿਸੇ ਇੰਡੀਵਿਜੂਅਲ ਨਾਲ ਕੋਈ ਲੈਣਾ ਦੇਣਾ ਨਹੀਂ ਨਾ। ਮੈਂ ਤਾਂ ਚਾਹੁੰਦਾ ਕਿ ਸਾਡੇ ਸਿੱਖ ਨੌਜਵਾਨ ਤਰੱਕੀ ਕਰਨ, ਚੰਗੀ ਐਜੂਕੇਸ਼ਨ ਲੈਣ, ਆਪਣੇ ਆਪ ਨੂੰ ਪਹਿਲੇ ਐਜੂਕੇਟ ਕਰਨ, ਫਿਰ ਉਹ ਐਜੂਕੇਸ਼ਨ ਨਾਲ ਸਮਾਜ 'ਚ ਵਿਪਰਨ। ਇਕੱਲੀ ਫਾਰਮਲ ਐਜੂਕੇਸ਼ਨ, ਡਿਗਰੀਆਂ ਦੀ ਐਜੂਕੇਸ਼ਨ ਡਜ਼ਨਟ ਮੀਨ ਅ ਥਿੰਗ। ਬਿਯੋਂਡ ਦੈਟ ਤੁਸੀਂ ਕੀ ਐਕਵਾਇਰ ਕਰਦੇ ਆ ਔਨ ਯਰ ਪਾਥ ਟੂ ਐਕਵਾਇਰ ਨੌਲੇਜ, ਦੈਟਸ ਵਟ ਮੈਟਰਸ। ਜੀ ਗਿੱਲ ਸਾਹਿਬ, ਜਿਵੇਂ ਹੁਣ ਪਾਣੀਆਂ ਦੀ ਗੱਲ ਚੱਲੀ, ਤੁਸੀਂ ਮੋਰਚਿਆਂ ਦੀ ਗੱਲ ਕਰੀ ਆ, ਹੈ ਨਾ, ਵੀ ਅਕਾਲੀ ਦਲ ਨੇ ਬੜੇ ਜਿਹੜਾ ਕਿ ਸੰਘਰਸ਼ ਲੜਿਆ। ਅਕਾਲੀ ਦਲ ਅੱਜ ਨਿਗਰਦਾ ਨਜ਼ਰ ਆ ਰਿਹਾ, ਨਿਗਾਰ ਵੱਲ ਨੂੰ ਜਾ ਰਿਹਾ, ਪਤਤ ਹੋ ਰਿਹਾ ਅਕਾਲੀ ਦਲ ਦਾ। ਪਰ ਅਕਾਲੀ ਦਲ ਦੇ ਜਿਹੜੇ ਮੋਰਚੇ ਸੀ, ਪਾਣੀਆਂ ਦੀ ਗੱਲ ਫੇਰ ਚੱਲ ਰਹੀ ਆ। ਹੁਣ ਇੱਕ ਵਾਰ ਫੇਰ ਪਾਣੀਆਂ ਦੀ ਜਿਹੜੀ ਕਿ ਰਾਜਨੀਤੀ ਹੋ ਰਹੀ ਆ। ਰਾਜਸਥਾਨ ਕਨਾਲ ਦੇ ਉੱਪਰ ਬੜਾ ਵੱਡਾ ਜਿਹੜਾ ਕਿ ਮੋਰਚਾ ਲਗਾਉਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਜਿਹੜੇ ਪਾਣੀਆਂ ਬਾਰੇ ਹੁਣ ਜਿਵੇਂ ਰਾਜੇਵਾਲ ਸਾਹਿਬ ਮੈਨੂੰ ਮਿਲਣ ਵੀ ਆਏ ਸੀ ਪਿੱਛੇ ਜੇ ਕੁਛ ਦਿਨ ਹੋਏ। ਪਾਣੀਆਂ ਦਾ ਬੜਾ ਸੰਜੀਦਗਾ ਵਾਲਾ ਸੀਰੀਅਸ ਇਸ਼ੂ ਆ ਹੁਣ, ਕਿਉਂਕਿ ਓਵਰ ਦਾ ਈਅਰਸ ਇੰਨਾ ਉਲਝਾ ਲਿਆ ਸਿਆਸਤ ਨੇ ਕਿ ਹੁਣ ਚਾਹ ਕੇ ਵੀ ਆਪਾਂ ਜਿਸ ਤਰ੍ਹਾਂ ਚਾਹਾਂਗੇ ਪੰਜਾਬ ਦੇ ਹੱਕ, ਉਵੇਂ ਆਪਾਂ ਨੂੰ ਮਿਲਣੇ ਨਹੀਂ। ਮੈਨੂੰ ਬਹੁਤ ਡਾਊਟ ਆ ਕਿ ਸੁਪਰੀਮ ਕੋਰਟ ਸਾਡੇ ਖਿਲਾਫ ਰੂਲਿੰਗ ਕਰੂਗਾ। ਐਕਸਕਿਊਜ਼ ਮੀ। ਕਿਉਂਕਿ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਪੋਲਿਸੀ ਆ ਉਹ ਹੈਗੀ ਨੈਸ਼ਨਲਾਈਜੇਸ਼ਨ ਆਫ ਰਿਵਰਸ। ਉਹਦੇ 'ਤੇ ਉਹ ਫੋਲੋ ਵੀ ਅਪ ਵੀ ਕਰ ਰਹੇ ਆ। ਜਿਸ ਤਰ੍ਹਾਂ ਡੈਮ ਸੇਫਟੀ ਐਕਟ ਆਇਆ, ਪਰ ਇਹ ਸਾਡੀ ਅਨਫੋਰਚੂਨੇਟ ਆ ਕਿ ਉਸ ਟਾਈਮ 'ਤੇ ਯੂਨੀਅਨ ਕੈਬਨਿਟ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਵੀ ਮੌਜੂਦ ਸੀ। ਇਹਨਾਂ ਨੇ ਕੋਈ ਡਿਸੈਂਟਿੰਗ ਨੋਟ ਨਹੀਂ ਲਿਖਿਆ। ਜੇ ਕੋਈ ਹੈਗਾ ਤਾਂ ਦੱਸਣ। ਫਿਰ ਭਾਖੜਾ ਬਿਆਸ ਮੈਨੇਜਮੈਂਟ 'ਤੇ ਉਹਨਾਂ ਨੇ ਟੋਟਲ ਪੰਜਾਬ ਦੀ ਜਿਹੜੀ ਹਿੱਸੇਦਾਰੀ ਖ਼ਤਮ ਕਰਤੀ। ਹੁਣ ਭਾਵੇਂ ਕੱਲ੍ਹ ਚੀਫ ਮਿਨਿਸਟਰ ਭਗਵੰਤ ਮਾਨ ਨੇ ਕੋਈ ਇਹਨਾਂ ਨੇ ਨਵਾਂ ਕੋਈ ਬਣਾਇਆ ਹੈਗਾ ਕੋਈ ਕੈਡਰ ਕਿ ਇਹਦੇ ਰਾਹੀਂ ਅਸੀਂ 1000 ਕਿ ਕਿੰਨੀਆਂ ਪੋਸਟਾਂ BBME 'ਚ ਜਿਹੜਾ ਮੇਨ ਸਟਾਫ ਆ ਥੱਲੇ ਵਾਲਾ ਉਹ ਭਰਾਂਗੇ। ਮੈਨੂੰ ਨਹੀਂ ਪਤਾ ਕਿ ਜਿਸ ਤਰ੍ਹਾਂ ਦਾ ਹੁਣ ਹੋਮ ਮਿਨਿਸਟਰ ਨੇ ਐਲਾਨ ਕੀਤਾ ਸੀ ਚੰਡੀਗੜ੍ਹ 'ਚ ਅਪ੍ਰੈਲ 'ਚ, ਉਹਦੇ ਰਾਹੀਂ ਤਾਂ ਇਹ ਸਾਫ਼ ਸੀਗਾ ਕਿ ਜਿਹੜਾ BBME ਦੇ ਵਿੱਚ ਪੰਜਾਬ ਦੀ ਕੋਈ ਖੁਦ ਮੁਖਤਿਆਰੀ ਸੀ ਉਹ ਟੋਟਲੀ ਵਾਈਪ ਆਊਟ ਕਰਤੀ। ਇਹ ਜਿਹੜੇ ਮਸਲੇ ਨੇ ਇਹ ਉਲਝੇ ਨੇ ਕਿਉਂਕਿ ਜਿਹੜੀ ਸਿਆਸਤ ਪੰਜਾਬ 'ਚ ਰਹੀ ਉਹਨਾਂ ਦੇ ਇੰਟਰਸਟ ਪੰਜਾਬ ਪੱਖੀ ਨਹੀਂ ਸੀ। ਜੀ SYL ਦੀ ਕਾਫੀ ਚਰਚਾ ਹੁੰਦੀ ਰਹਿੰਦੀ ਆ। SYL ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਮੌਜੂਦਾ ਨੇ ਉਹ ਵੀ ਕਹਿੰਦੇ ਰਹਿੰਦੇ ਨੇ ਕਿ ਸਾਡੇ ਕੋਲ ਇੱਕ ਤੌਂਕਾ ਪਾਣੀ ਦਾ ਨਹੀਂ ਹੈਗਾ। ਅਤੇ ਉਸ ਤੋਂ ਪਹਿਲਾਂ ਅਜਿਹੇ ਗੀਤ ਵੀ ਆਉਂਦੇ ਨੇ SYL ਦੇ ਉੱਪਰ। ਸਿੱਧੂ ਮੂਸੇਵਾਲੇ ਦਾ ਗੀਤ ਆਉਂਦਾ, ਉਸ ਨੂੰ ਬੇਸ਼ੱਕ ਗੋਲੀਆਂ ਮਾਰਤੀਆਂ। ਤੁਸੀਂ ਵੀ ਇੱਕ ਸਟੇਟਮੈਂਟ ਦਿੱਤੀ ਸੀ ਕਿ ਬਾਹਰੋਂ ਭਈਏ ਆ ਕੇ ਸਾਨੂੰ ਮਾਰ ਗਏ, ਜਾਂ ਬਾਹਰਲੇ ਲੋਕ ਸਾਡੇ ਸਰਦਾਰਾਂ ਨੂੰ ਕਿਵੇਂ ਟਾਰਗੇਟ ਕਰਕੇ। ਅਜਿਹੀਆਂ ਸਟੇਟਮੈਂਟਾਂ ਤੁਹਾਡੀਆਂ ਵੀ ਆਉਂਦੀਆਂ ਰਹੀਆਂ ਨੇ। ਪਰ SYL ਦਾ ਬੜਾ ਵੱਡਾ ਜਿਹੜਾ ਕਿ ਵਾਦ ਵਿਵਾਦ ਵੋਟਾਂ ਵੇਲੇ, ਇਲੈਕਸ਼ਨਾਂ ਵੇਲੇ ਹੀ ਆ ਕੇ ਖੜ੍ਹਾ ਹੋ ਜਾਂਦਾ। ਇਹ ਮੁੱਦੇ ਉਠਾਏ ਜਾਂਦੇ ਆ, ਕਦੀ ਸੁਲਝਾਏ ਨਹੀਂ ਜਾਂਦੇ। ਹੋਤਾ ਹੈ ਤਮਾਸ਼ਾ ਸਭੇ ਰੋਜ਼ ਹਮਾਰੇ ਆਗੇ, ਨਹੀਂ, ਇਹ ਇੱਕ ਤਮਾਸ਼ਾ, ਰਾਜਨੀਤੀ ਇੱਕ ਤਮਾਸ਼ਾ ਬਣ ਗਈ।
ਜਿਹਦੀ ਇੱਕ ਤਾਜ਼ਾ ਐਗਜ਼ਾਮਪਲ ਆਪਾਂ ਕੱਲ੍ਹ ਮਨਪ੍ਰੀਤ ਬਾਦਲ ਦੇ ਰਾਹੀਂ ਦੇਖੀ ਆ ਕਿ ਜਿਨ੍ਹਾਂ ਦੀਆਂ ਕੋਈ ਲਾਇਲਟੀਜ਼ ਨੇ, ਉਹਨਾਂ ਦਾ ਕੋਈ ਕਿਸੇ ਤਰ੍ਹਾਂ ਦੀ ਕੋਈ ਉਹਨਾਂ ਦੀ ਆਈਡੀਓਲੋਜੀ ਨਹੀਂ, ਕਿਸੇ ਪ੍ਰਤੀ ਉਹਨਾਂ ਦੀ ਵਚਨਬੱਧਤਾ ਨਹੀਂ, ਸਿਰਫ ਸੈਲਫ ਇੰਟਰਸਟ। ਇਸ ਕਰਕੇ ਆਪਣੇ ਮੁੱਦੇ ਉਲਝੇ ਆ। ਉਹ ਹੁਣ ਇਸ ਹੱਦ ਤੱਕ ਉਲਝ ਗਏ ਕਿ ਇੱਦਾਂ ਦੀਆਂ ਗੰਢਾਂ ਲਾਈਆਂ ਨੇ ਹੱਥਾਂ ਨਾਲ ਕਿ ਹੁਣ ਆਪਣੇ ਤੋਂ ਦੰਦਾਂ ਨਾਲ ਵੀ ਨਹੀਂ ਖੁੱਲ੍ਹਣੀਆਂ। ਇਹ ਮੇਰਾ ਵਰਡ ਯਾਦ ਰੱਖਿਓ ਜੀ। ਗਿੱਲ ਸਾਹਿਬ, ਜਿਵੇਂ ਅਸੀਂ ਚੱਲਦੇ ਰਹਿੰਦੇ ਹਾਂ, ਲੋਕਾਂ ਦੇ ਵਿੱਚ ਵਿਚਰਦੇ ਹਾਂ, ਇੱਕ ਬੜਾ ਵੱਡਾ ਜਿਹੜਾ ਕਿ ਪੰਜਾਬ ਦਾ ਇਹ ਵੀ ਦਿਖਾਂਤ ਰਿਹਾ ਕਿ ਪੰਜਾਬ ਨੂੰ ਨੌਜਵਾਨੀ ਛੱਡ ਕੇ ਭੱਜ ਰਹੀ ਆ, ਭਈਆਵਾਦ ਪੰਜਾਬ ਦੇ ਵਿੱਚ ਆ ਕੇ ਰਾਜ ਕਰਨ ਨੂੰ ਫਿਰਦਾ ਗਾ। ਮੇਰਾ ਖਿਆਲ ਸ਼ਬਦਾਵਲੀ ਆਪਾਂ ਨੂੰ ਬਦਲਣੀ ਚਾਹੀਦੀ ਆ। ਠੀਕ ਆ, ਪ੍ਰਵਾਸੀ ਮਜ਼ਦੂਰ ਆਉਂਦਾ ਦੂਜੀਆਂ ਸਟੇਟਸ 'ਚੋਂ ਆਉਂਦਾ, ਉਹਨਾਂ ਨੂੰ ਕੋਈ ਐਂ ਟਰਮੀਨੋਲੋਜੀ ਨਾ ਦਿਓ। ਇਹ ਡੀਗ੍ਰੈਟੋਰੀ ਡਿਸਕ੍ਰਿਮੀਨੇਟੋਰੀ ਲੈਂਗੁਏਜਸ ਨੇ। ਆਈ ਥਿੰਕ ਵੀ ਹੈਵ ਟੂ ਕਰੈਕਟ ਦੈਟ। ਇਸੇ ਤਰ੍ਹਾਂ ਆਪਣਾ ਕਿੰਨਾ ਯੂਥ ਵੈਸਟਰਨ ਵਰਲਡ 'ਚ ਆ, ਫਿਰ ਕੀ ਉੱਥੇ ਉਹਨਾਂ ਨੂੰ ਕੀ ਕਹਿਣਗੇ? ਇਹ ਜਿਹੜਾ ਪ੍ਰਵਾਸ ਆ, ਇਹ ਕੁਦਰਤੀ ਫਨੋਮਨਾ, ਇਹ ਅੱਜ ਦਾ ਨਹੀਂ ਚੱਲਿਆ, ਇਹ 1800 ਤੋਂ ਪਹਿਲੇ ਦਾ ਵੀ ਚੱਲਿਆ। ਕਿਹਨੇ ਜਾ ਕੇ ਕੈਰਬੀਅਨ ਵਸਾਇਆ? ਉੱਥੇ ਸ਼ੂਗਰ ਪਲਾਂਟੇਸ਼ਨ 'ਤੇ ਕੌਣ ਗਏ ਪਹਿਲੇ? ਬ੍ਰਿਟਿਸ਼ ਇੰਡੀਅਨਸ ਨੂੰ ਲੈ ਕੇ ਗਏ। ਅੱਡ ਅੱਡ ਤੁਸੀਂ ਫੀਜੀ ਦੇਖ ਲਓ, ਸੁਰੇਨਾਮ ਦੇਖ ਲਓ, ਮਾਲਦੀਵਸ ਦੇਖ ਲਓ, ਮੌਰੀਸ਼ੀਅਸ ਦੇਖ ਲਓ। ਇੱਥੇ ਕਿਹਨਾਂ ਨੇ ਵਸਾਏ ਨੇ ਬੰਦੇ? ਬ੍ਰਿਟਿਸ਼ ਨੇ ਵਸਾਏ ਨਾ। ਇਸੇ ਤਰ੍ਹਾਂ ਆਪਣੇ ਬੰਦੇ ਕੈਨੇਡਾ 'ਚ ਗਏ ਨੇ ਪਹਿਲੇ ਸਾਲਾਂ 'ਚ, ਇੰਗਲੈਂਡ ਗਏ ਨੇ। ਇਹ ਪ੍ਰਵਾਸ ਤਾਂ ਇੱਕ ਨੈਚੁਰਲ ਫਨੋਮਨਾ। ਪਾਪੂਲੇਸ਼ਨ ਨੇ ਜਾਣਾ, ਦੂਜਿਆਂ ਨੇ ਡੈਮੋਗ੍ਰਾਫਿਕ ਫਿਗਰਸ ਚੇਂਜ ਕਰਨੀਆਂ ਨੇ। ਆਪਣੇ ਜਿਸ ਤਰ੍ਹਾਂ ਦਾ ਖੇਤੀ ਦਾ ਇੱਥੇ ਮਾਡਲ ਬੁਣਿਆ ਗਿਆ, ਉਹਦੇ ਵਿੱਚ ਆਪਾਂ ਨੂੰ ਲੇਬਰ ਦੀ ਲੋੜ ਸੀ। ਆਪਣੀ ਲੇਬਰ ਜਿਹੜੀ ਸੀਗੀ ਮਤਲਬ ਕਿ ਸਮਹਾਓ ਉਹ ਡਿਗਨਿਟੀ ਆਫ ਲੇਬਰ ਤੋਂ ਕਤਰਾਉਣ ਲੱਗ ਗਈ। ਉਹਨਾਂ ਨੇ ਡਿਗਨਿਟੀ ਆਫ ਲੇਬਰ ਸਮਝਿਆ ਨਹੀਂ। ਬਾਹਰ ਜਾ ਕੇ ਉਹ ਭਾਵੇਂ ਕਿੰਨੇ ਵੀ ਉਹੀ ਕੰਮ ਕਰਨ, ਜਿਹੜੇ ਕੰਮ ਉਹਨਾਂ ਨੂੰ ਇੱਥੇ ਕਰਨੇ ਪੈਣ, ਉਹ ਸਮਾਜ ਦੇ ਪੱਖ ਤੋਂ ਨੀਵੇਂ ਮੰਨੇ ਜਾਂਦੇ ਆ। ਇਹ ਡਿਗਨਿਟੀ ਆਫ ਲੇਬਰ ਆਪਾਂ ਨੂੰ ਸਕੂਲਸ ਦੇ ਵਿੱਚ ਪੜ੍ਹਾਈ ਨਹੀਂ ਜਾਂਦੀ। ਮੈਂ ਜਦੋਂ ਅਮਰੀਕਾ 'ਚ ਗਿਆ, ਮੇਰਾ ਪਰਪਸ ਸਿਰਫ ਅਤੇ ਸਿਰਫ ਇਹ ਸੀ ਕਿ ਲਰਨ ਦਾ ਸਿਵਿਕ ਸੈਂਸ, ਕਿ ਜੇ ਅਸੀਂ ਇੱਥੇ ਆ ਕੇ ਪੰਜਾਬ 'ਚ ਆਪਣੀ ਖੁਦ ਮੁਖਤਿਆਰੀ ਬਣਾਉਣੀ ਆ ਤਾਂ ਸਾਨੂੰ ਪਹਿਲੇ ਉਹ ਪ੍ਰਕਿਰਿਆ ਨੂੰ ਸਿੱਖਣਾ ਪਊਗਾ। ਮੈਂ ਉਹਨਾਂ ਸਾਰਿਆਂ 'ਚੋਂ ਜ਼ਿਆਦਾ ਪੜ੍ਹਿਆ ਲਿਖਿਆ ਸੀ, ਮੇਰੇ ਜ਼ਿਆਦਾ ਕੰਟੈਕਟ ਸੀ, ਸਾਰਿਆਂ ਦੀ ਸਲਾਹ ਨਾਲ ਮੈਂ ਬਾਹਰ ਗਿਆ। ਇਹ ਨਹੀਂ ਕਿ ਮੈਂ ਸੰਘਰਸ਼ ਛੱਡ ਕੇ ਭੱਜ ਗਿਆ ਸੀ, ਇਹ ਮੇਰੇ ਨਾਲ ਦੇ ਕਈ ਜਿਉਂਦੇ ਨੇ ਜੀ। ਉੱਥੇ ਜਾ ਕੇ ਜਦੋਂ ਮੈਂ ਸਮਝਿਆ, ਦੇਖਿਆ, ਫਿਰ ਪਤਾ ਲੱਗਿਆ ਕਿ ਵੈਲਿਊ ਕੀ ਆ ਸਿਵਿਕ ਸੈਂਸ ਦੀ। ਮੈਂ ਭਾਵੇਂ ਚੰਗੀਆਂ ਯੂਨੀਵਰਸਿਟੀਜ਼ 'ਚੋਂ ਪੜ੍ਹਿਆ ਸੀ, MSc ਕੀਤੀ ਹੋਈ ਸੀ, PhD ਮੈਂ ਆਪਣੀ ਅਮਰੀਕਨ ਯੂਨੀਵਰਸਿਟੀ ਛੱਡੀ, ਪਰ ਉੱਥੇ ਜਾ ਕੇ ਮੈਂ ਵੇ ਆਫ ਜਿਹੜਾ ਐਜੂਕੇਸ਼ਨ ਸੀਗਾ ਬੱਚਿਆਂ ਦਾ, ਉਹ ਬੜਾ ਹੀ ਡਿਫਰੈਂਟ ਸੀ। ਇੱਕ ਹੋਲਿਸਟਿਕ ਅਪਰੋਚ ਸੀ। ਬੱਚਿਆਂ ਨੂੰ ਆਲੇ ਦੁਆਲੇ ਦੇ ਨਾਲ ਜਾਣੂ ਕਰਾਇਆ ਜਾਂਦਾ, ਉਹਨਾਂ ਦੀਆਂ ਸੋਸ਼ਲ ਕੀ ਰਿਸਪੋਂਸੀਬਿਲਿਟੀਜ਼ ਨੇ, ਕੀ ਇਸ਼ੂਜ਼ ਨੇ ਤੁਹਾਡੇ ਪ੍ਰਵੇਲਿੰਗ। ਇਹ ਨਹੀਂ ਕਿ ਉਹ ਸਮਾਜ 'ਚ ਗਿਰਾਵਟਾਂ ਨਹੀਂ ਹੈਗੀਆਂ, ਹੈਗੀਆਂ, ਆਪਣੇ ਨਾਲੋਂ ਵੀ ਡੂੰਘੀਆਂ ਨੇ। ਮੈਂ ਹੁਣ ਪੜ੍ਹ ਰਿਹਾ ਸੀ, ਇੱਕ ਮੈਕਸੀਕਨ ਡੌਨ ਆ, ਐਲ ਕੈਪੋ ਨਾਂ ਦਾ, ਬਹੁਤ ਮਸ਼ਹੂਰ, ਦੁਨੀਆ ਦਾ ਨਾਮੀ ਡਰੱਗ ਕਿੰਗ ਮੰਨਿਆ ਜਾਂਦਾ। ਉਹਨੂੰ 6 ਸਾਲ ਪਹਿਲੇ, ਮੇਰੇ ਖਿਆਲ 7 ਸਾਲ ਪਹਿਲੇ ਮੈਕਸੀਕੋ 'ਚੋਂ US ਐਕਸਟ੍ਰਾਡਾਈਟ ਕਰਕੇ ਲਿਆਇਆ ਸੀ। ਉਹਦਾ ਹੁਣ ਮੁੰਡਾ ਵੀ ਫੜਿਆ ਪਿੱਛੇ ਜੇ। ਮੈਕਸੀਕੋ ਦੇ ਵਿੱਚ ਬਹੁਤ ਵੱਡਾ ਡਰੱਗ ਕਲਚਰ ਆ, ਇੱਕ ਰੂਟ ਆ ਡਰੱਗ ਦਾ US ਦੇ ਵਿੱਚ। ਉਹਨੇ ਹੁਣ ਚਿੱਠੀ ਲਿਖੀ ਆ ਮੈਕਸੀਕਨ ਆਪਣੇ ਪ੍ਰੈਜ਼ੀਡੈਂਟ ਨੂੰ ਥਰੂ ਹਿਜ਼ ਅਟਰਨੀ। ਉਹਨੂੰ 6 ਸਾਲ ਹੋ ਗਏ ਕੈਦ ਹੋਏ ਨੂੰ। ਉਹ ਕਹਿੰਦਾ ਮੈਂ ਧੁੱਪ ਤੋਂ ਤਰਸ ਗਿਆ, ਨੈਚੁਰਲ ਲਾਈਟ ਤੋਂ ਤਰਸ ਗਿਆ, ਮੈਂ ਸਾਈਕੋਲੋਜੀਕਲੀ ਮੇਰੀ ਬ੍ਰੇਕ ਡਾਊਨ ਹੋ ਰਹੀ ਆ, ਤੁਸੀਂ ਇੰਟਰਵੀਨ ਕਰੋ ਬਿਕੋਜ਼ ਆਈ ਐਮ ਮੈਕਸੀਕਨ ਸਿਟੀਜ਼ਨ। ਗੌਰਮੈਂਟ ਨੇ ਮਨਾ ਕਰਤਾ। ਮੈਂ ਤੁਹਾਨੂੰ ਇਹ ਦੱਸਦਾ, ਜਿੱਥੇ ਉਹ 6 ਸਾਲ ਕਹਿੰਦਾ ਨਾ, ਮੈਂ 10.5 ਸਾਲ ਕੱਟਿਆ। ਗਿੱਲ ਸਾਹਿਬ,
ਜਦੋਂ ਉਹ ਗੱਲਾਂ ਯਾਦ ਆਉਂਦੀਆਂ ਨੇ, ਜਿਵੇਂ ਤੁਸੀਂ ਕਿਹਾ ਕਿ 10.5 ਸਾਲ ਕੱਟੇ ਆ, ਤੁਹਾਡੀ ਜ਼ਿੰਦਗੀ ਨੂੰ ਲੈ ਕੇ ਵੀ ਅਸੀਂ ਥੋੜ੍ਹੀ ਬਹੁਤੀ ਗੱਲਬਾਤ ਤੁਹਾਡੇ ਨਾਲ ਕਰਾਂਗੇ। ਮਨ 'ਤੇ ਬੜਾ ਕੁਛ ਬੀਤਦਾ ਹੋਣਾ ਉਹ ਗੱਲਾਂ ਨੂੰ ਯਾਦ ਕਰਕੇ, ਕਈ ਵਾਰ ਇਕੱਲੇ ਬੈਠੇ ਹੁੰਦੇ ਹੋ, ਸੋਚਦੇ ਹੋਵੋਗੇ। ਨਹੀਂ, ਮੈਨੂੰ ਗਿਲਾ ਕੋਈ ਨਾ, ਮੈਨੂੰ ਕੋਈ ਸ਼ਿਕਵਾ ਨਾ, ਮੈਂ ਕਦੀ ਇਸ ਪੱਖ 'ਤੇ ਸੋਚਿਆ। ਮੈਨੂੰ ਮਾਣ, ਮੈਨੂੰ ਗੁਰੂ ਮਹਾਰਾਜ ਤੇ ਗੁਰੂ ਗ੍ਰੰਥ ਸਾਹਿਬ 'ਤੇ ਮਾਣ ਆ ਕਿ ਜੇ ਇਹ ਸਮਾਂ ਆਇਆ ਤਾਂ ਉਹਨਾਂ ਨੇ ਸਾਡੀ ਲਾਜ ਰੱਖੀ। ਜਿਵੇਂ ਅੱਜ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ, ਬੰਦੀ ਸਿੰਘਾਂ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ, ਇੱਕ ਵੱਡਾ ਮੋਰਚਾ ਲੱਗ ਗਿਆ। ਪੰਜਾਬ ਦੀ ਰਾਜਨੀਤੀ ਜਾਂ ਇੰਡੀਆ ਦੀ ਰਾਜਨੀਤੀ ਸਿੱਖਾਂ ਨਾਲ ਵਾਕਈ ਵਿਤਕਰਾ ਕਰ ਰਹੀ ਹੈ। ਇਹਦੇ 'ਚ ਤਾਂ ਕੋਈ ਡਾਊਟ ਨਹੀਂ, ਪਰ ਹੁਣ ਕੌਮੀ ਇਨਸਾਫ ਮੋਰਚੇ ਵਾਲੇ ਮੈਨੂੰ ਕਿੰਨੀ ਵਾਰ ਕਹਿ ਚੁੱਕੇ ਹੁਣ, ਮੈਂ ਤਾਂ ਨਹੀਂ ਜਾ ਰਿਹਾ ਕਿ ਤੁਹਾਡੀ ਕਲੈਰਿਟੀ ਨਹੀਂ ਆ। ਆਪਾਂ ਪਿਛਲੇ 30 ਸਾਲਾਂ 40 ਸਾਲਾਂ ਤੋਂ ਕਿੰਨੇ ਮੋਰਚੇ ਲਾਏ ਪੰਜਾਬੀ ਸੂਬੇ ਤੋਂ ਬਾਅਦ, ਪੰਜਾਬੀ ਸੂਬਾ ਵੀ ਅਧੂਰਾ ਰਹਿ ਗਿਆ। ਕਦੀ ਆਪਾਂ ਕਿਉਂ ਨਹੀਂ ਕਿਸੇ ਮਕਾਮ 'ਤੇ ਪਹੁੰਚ ਸਕੇ? ਉਹਦੇ ਵਿੱਚ ਕਿਤੇ ਤਾਂ ਘਾਟ ਹੋਊਗੀ ਨਾ। ਇੰਨਾ ਕੁਛ ਆਪਾਂ ਗਵਾਉਣੇ ਆ। ਹੁਣ ਇਹਨਾਂ ਦਾ ਬੰਦੀ ਸਿੰਘਾਂ ਦਾ ਮਾਮਲਾ ਜ਼ਿਆਦਾ ਉੱਠ ਰਿਹਾ, ਚਾਹੇ ਭੁੱਲਰ ਦਾ ਜਾਂ ਜਿਹਦਾ ਵੀ ਆ। ਇਹ ਮਾਮਲਾ ਮੈਂ ਕਿਹਾ ਸੀ ਵੀ ਲੀਗਲੀ ਵਿਚਾਰੋ। ਹੁਣੇ ਥੋੜ੍ਹੇ ਦਿਨ ਪਹਿਲੇ ਸੁਪਰੀਮ ਕੋਰਟ ਦੇ ਵਿੱਚ ਕਿਸੇ ਦੀ ਹੀਅਰਿੰਗ ਲੱਗੀ ਸੀ, ਉਹਦੇ ਵਿੱਚ ਸੁਪਰੀਮ ਕੋਰਟ ਨੇ ਬੜੀ ਸਟਰੋਂਗ ਟਿੱਪਣੀ ਦਿੱਤੀ ਕਿ ਬੇਲ ਦੇਣੀ ਚਾਹੀਦੀ ਹੈ ਜੇ ਕੋਈ ਵੀ ਕਿਸੇ ਤਰ੍ਹਾਂ ਦਾ ਹੀ ਲੌਂਗ ਇਨਕਾਰਸਰੇਸ਼ਨ ਹੋਈ ਹੈ। ਜੇ ਹੁਣ ਜਿਵੇਂ ਆਪਾਂ ਦੱਸ ਰਹੇ ਹਾਂ ਕਿ 30 ਸਾਲ ਹੋ ਗਏ, ਆਪਾਂ ਲੀਗਲ ਪੱਖ ਕਿਉਂ ਨਹੀਂ ਅਪਣਾ ਰਹੇ? ਇੱਕ ਵਾਰ ਟਰਾਈ ਤਾਂ ਕਰੀਏ। ਇੱਕ ਵਾਰ ਸੁਪਰੀਮ ਕੋਰਟ ਜਿਵੇਂ ਹੁਣ ਉਹ ਸੈਂਸਿਟਿਵ ਲੱਗ ਰਹੀ ਆ, ਪ੍ਰੋ ਪੀਪਲ ਲੱਗ ਰਹੀ ਆ, ਕਿੰਨੀਆਂ ਗੌਰਮੈਂਟ ਦੇ ਅਗੇਂਸਟ ਪਟੀਸ਼ਨਸ ਪੈਂਡਿੰਗ ਨੇ, ਕਈਆਂ 'ਚ ਉਹ ਲੋਕ ਪੱਕੀ ਹੋ ਰਹੀਆਂ ਨੇ। ਆਪਾਂ ਦੇਖਦੇ ਹਾਂ ਹਲਦਵਾਨੀ ਦੇ ਵਿੱਚ ਲੋਕਾਂ ਨੂੰ ਉਜਾੜਨ ਲੱਗੇ ਸੀ ਉੱਤਰਾਖੰਡ 'ਚ, ਪਿਛਲੇ 10 ਦਿਨਾਂ ਦੀ ਗੱਲ। ਉੱਥੋਂ ਦੀ ਉੱਤਰਾਖੰਡ ਹਾਈ ਕੋਰਟ ਨੇ ਇੰਟਰਵੀਨ ਕਰਨ ਤੋਂ ਨਾ ਕਰਤਾ, ਉਹ ਸੁਪਰੀਮ ਕੋਰਟ ਆ ਗਏ। ਗਰੀਬ ਬੰਦੇ ਸੀ, ਕੋਈ ਖੜ ਗਿਆ ਉਹਨਾਂ ਨਾਲ। ਸੁਪਰੀਮ ਕੋਰਟ ਨੇ ਆਰਡਰ ਕਰਤੇ ਵੀ ਇਹਨਾਂ ਨੂੰ ਉਜਾੜ ਨਹੀਂ ਸਕਦੇ, ਇਹ 50 ਸਾਲਾਂ ਤੋਂ ਇੱਥੇ ਬੈਠੇ ਆ। ਇਹ ਚੀਜ਼ ਆਪਣੇ ਲਤੀਫਪੁਰੇ ਕਿਉਂ ਨਹੀਂ ਹੋਈ? ਉਹ ਜਿਹੜਾ ਆਰਡਰ ਆ ਸੁਪਰੀਮ ਕੋਰਟ ਦਾ, ਉਹ ਰੈਟਰੋਐਕਟਿਵਲੀ ਸਾਰਿਆਂ 'ਤੇ ਲਾਗੂ ਕਿਉਂ ਨਹੀਂ ਹੋ ਰਿਹਾ? ਇਸੇ ਤਰ੍ਹਾਂ ਆਪਣੇ ਮਸਲੇ ਨੇ, ਆਪਾਂ ਲੀਗਲ ਪੱਖ ਕਿਉਂ ਨਹੀਂ ਅਪਣਾ ਰਹੇ? ਇਹ ਬੜਾ ਬੈਫਲਿੰਗ ਆ। ਜਿਵੇਂ ਤੁਸੀਂ ਲਤੀਫਪੁਰੇ ਦੀ ਗੱਲ ਕਰੀਏ, ਇਹ ਸਵਾਲ ਤੁਹਾਡੇ ਨਾਲ ਕਰਨਾ ਸੀ ਸਾਂਝਾ, ਤੁਸੀਂ ਆਪ ਹੀ ਗੱਲ ਛੇੜ ਰਹੀ ਆ। ਲਤੀਫਪੁਰੇ ਦੇ ਵਿੱਚ ਜਿਹੜੇ ਇੱਥੋਂ 40-50 ਕਿਲੋਮੀਟਰ ਦੀ ਦੂਰੀ 'ਤੇ ਹੋਣਾ ਲਤੀਫਪੁਰਾ ਜਿੱਥੇ ਆਪਾਂ ਬੈਠੇ ਹਾਂ, ਪਰ ਉੱਥੋਂ ਦੇ ਲੋਕਾਂ ਨੂੰ ਬੇਘਰ ਕਰ ਦਿੱਤਾ ਗਿਆ ਕਿ ਜਿਹੜੀ ਸਰਕਾਰ ਸੀ ਉਹ ਬਦਲਾਅ ਦੀ ਗੱਲ ਕਰਦੀ ਸੀ। ਅਜਿਹੇ ਬਦਲਾਅ ਦੀ ਵੀ ਗੱਲ ਕਰਦੀ ਰਹੀ ਹੈ ਸਰਕਾਰ ਸੱਤਾ 'ਚ ਆਉਣ ਤੋਂ ਪਹਿਲਾਂ। ਇਹ ਜਿਹੜੀ ਸਰਕਾਰ ਆਈ ਹੈ ਨਾ, ਇਹ ਇਕੱਲੀ ਆਪ ਦੀ ਨਹੀਂ ਆਈ, ਇਹ ਲੋਕਾਂ ਦਾ ਜਿਹੜਾ ਰਵਾਇਤੀ ਪਾਰਟੀਆਂ ਦਾ ਸਾਡੇ ਨਾਲ ਫਰੇਬ ਕੀਤਾ ਗਿਆ, ਉਹਦੇ ਤੋਂ ਅੱਕੇ ਲੋਕਾਂ ਨੇ ਅੱਖਾਂ ਮੀਚ ਕੇ ਮੋਹਰ ਲਾਤੀ। ਪਰ ਜਿੱਦਾਂ ਦਾ ਇਹਨਾਂ ਨੂੰ ਫਤਵਾ ਦਿੱਤਾ, ਤੁਸੀਂ ਜੀਰੇ ਦਾ ਮਸਲਾ ਦੇਖ ਲਓ, ਕੀ ਉੱਥੋਂ ਦਾ MLA ਕਿਉਂ ਨਹੀਂ ਭਗਵੰਤ ਮਾਨ ਚੀਫ ਮਿਨਿਸਟਰ ਕੋਲੇ ਪਹਿਲੇ ਇਸ਼ੂ ਉਠਾ ਸਕਿਆ? ਹੁਣੇ ਹੈਪਾਹੈਜ਼ਰਡਲੀ ਇਹਨਾਂ ਨੇ ਡਿਸੀਜ਼ਨ ਕੀਤਾ ਜ਼ੀਰਾ ਫੈਕਟਰੀ ਬੰਦ ਕਰਨ ਦਾ। ਮੇਰੀ ਉਹ ਮੋਰਚੇ ਵਾਲਿਆਂ ਨਾਲ ਮੈਂ ਗਿਆ ਵੀ ਹਾਂ ਉੱਥੇ, ਮੇਰੀ ਗੱਲ ਹੋਈ ਜਿੱਦਣ ਫੈਸਲਾ ਲਿਆ ਚੀਫ, ਮੈਂ ਕਿਹਾ ਵੀ ਮੋਰਚਾ ਨਾ ਚੱਕਿਓ। ਇਹ ਸਾਰੀ ਹਵਾਈ ਗੱਲਾਂ ਨੇ, ਹਜੇ ਇਹਦੀਆਂ ਲੀਗਲ ਰੈਮੀਫਿਕੇਸ਼ਨਸ ਨੇ। ਹਾਈ ਕੋਰਟ ਦੇ ਵਿੱਚ ਪ੍ਰੋਸੀਡਿੰਗਸ ਚੱਲ ਰਹੀਆਂ ਨੇ। ਹਾਈ ਕੋਰਟ ਦੀ ਟੀਮ ਉੱਥੇ ਗਈ ਆ, ਜਸਟਿਸ ਨਹਿਰੂ ਦੇ ਥੱਲੇ ਕਿ ਕਿਹਦੇ, ਉਹਨਾਂ ਨੇ ਰਿਪੋਰਟ ਆਪਣੀ ਹਾਈ ਕੋਰਟ ਨੂੰ ਦੇਣੀ ਆ। ਦੈਨ ਹਾਈ ਕੋਰਟ ਹੈਜ਼ ਟੂ ਡਿਸਾਈਡ। ਉਹੀ ਹਾਈ ਕੋਰਟ ਵੱਲੋਂ ਜਦੋਂ 20 ਕਰੋੜ ਦਾ ਇਹਨਾਂ ਖਿਲਾਫ ਆਇਆ ਡੈਮੇਜਿਸ ਦਾ, ਉਦੋਂ ਫਿਰ ਪੰਜਾਬ ਗੌਰਮੈਂਟ ਨੇ ਕਿਉਂ ਨਹੀਂ ਡਬਲ ਬੈਂਚ ਕੋਲੇ ਗਏ, ਕਿਉਂ ਭਰਿਆ? ਸੋ ਇਹ ਜਿਹੜੀ ਗੌਰਮੈਂਟ ਆ, ਇਹ ਟੋਟਲੀ ਮਤਲਬ ਕਿ ਲੋਕਾਂ ਤੋਂ ਟੁੱਟੀ ਹੋਈ ਆ। ਇਹ ਸਿਰਫ ਅਤੇ ਸਿਰਫ ਆਨਸਰੇਬਲ ਹੈਗੀ ਆ ਟੂ ਕੇਜਰੀਵਾਲ, ਜਿਹੜਾ ਕਿ ਆਪਣੇ ਆਪ ਨੂੰ ਸੁਪਰੀਮੋ ਘੋਣਾ ਪਸੰਦ ਕਰਦਾ। ਡੈਮੋਕ੍ਰੇਸੀ ਦੇ ਵਿੱਚ ਇੱਕ ਆਟੋਕ੍ਰੈਟਿਕ ਜਿਹੜਾ ਪਰਸਨੈਲਿਟੀਜ਼ ਨੇ, ਐਕਸਟ੍ਰੀਮ ਇੰਡੀਵਿਜੂਅਲਿਜ਼ਮ ਦੀ ਜਿਹੜੀ ਪੋਲਿਟਿਕਸ ਆ, ਦੈਟ ਇਜ਼ ਵਟ ਇਜ਼
ਜਿਹਦੇ ਕਰਕੇ ਸ਼ੋਕਾ ਮੋਦੀ ਉਹਨਾਂ ਨੂੰ ਲਿਖਣਾ ਪੈ ਰਿਹਾ ਆਪਣੀ ਕਿਤਾਬ 'ਚ ਕਿ ਇੰਡੀਆ ਇਜ਼ ਬਰੋਕਨ। ਜੀ ਗਿੱਲ ਸਾਹਿਬ, ਥੋੜ੍ਹੀ ਸਿੱਖ ਰਾਜਨੀਤੀ ਵੱਲ ਨੂੰ ਜੇ ਆਪਾਂ ਝਾਤ ਮਾਰੀ ਤਾਂ ਸਿੱਖ ਰਾਜਨੀਤੀ ਕਿੱਥੇ ਜੇ ਖੜੀ ਦੇਖਦੇ ਹੋ? ਕਿਉਂਕਿ ਸਿੱਖਾਂ ਦੇ ਕੋਲ ਕਿਹਾ ਜਾਂਦਾ ਕਿ ਇਲੈਕਸ਼ਨ ਦੇ ਨਾਲ ਨਹੀਂ ਚੁਣੇ ਜਾਂਦੇ, ਸਿਲੈਕਸ਼ਨ ਹੁੰਦੀ ਆ ਸਿੱਖਾਂ ਦੇ ਵਿੱਚ। ਉਹ ਕੀ ਸਿਲੈਕਸ਼ਨ ਵਾਲੀ ਨੀਤੀ ਭੁੱਲ ਗਏ ਆ ਸਿੱਖ? ਨਹੀਂ, ਜਿਹੜੀ ਸਿਆਸਤ ਬੁਣੀ ਗਈ ਨਾ, ਜਿਸ ਤਰ੍ਹਾਂ ਆਪਾਂ ਰਾਜੀਵ ਲਾਂਗੋਵਾਲ ਅਕੋਰਡ ਲੈ ਲਓ, ਜੀ ਇਸੇ ਤਰ੍ਹਾਂ ਉਹਦੇ 1 ਸਾਲ ਬਾਅਦ ਮੀਜ਼ੋਰਾਮ ਅਕੋਰਡ ਹੁੰਦਾ। ਆਪਾਂ ਦੇਖਦੇ ਹਾਂ ਕਿ ਸਰਦਾਰ ਕਰਪੂਰ ਸਿੰਘ ਜਿਹੜੇ ਨੈਸ਼ਨਲ ਪ੍ਰੋਫੈਸਰ ਸੀ ਸਿੱਖੀਜ਼ਮ ਦਾ, ਉਹਨਾਂ ਨੂੰ ਦਰਕਨਾਰ ਕਰਕੇ ਇੱਕ ਸੰਤ ਫਤਿਹ ਸਿੰਘ ਦੇ ਡਰਾਈਵਰ ਨੂੰ ਟਿਕਟ ਦਿੱਤੀ ਜਾਂਦੀ ਹੈ ਮੈਂਬਰ ਪਾਰਲੀਮੈਂਟ। ਇਹ ਜਿਹੜੀ ਸੰਤਾਂ ਫਕੀਰਾਂ ਦੀ ਇਹਨਾਂ ਨੇ ਜਿਹੜੇ ਸੋ ਕਾਲਡ ਨੇ, ਨਹੀਂ, ਇਹਨਾਂ ਨੂੰ ਪੁਰਾਣੇ ਸੰਤਾਂ ਨਾਲ ਨਾ ਰਲਾਓ, ਨਾ ਸੰਤ ਜਰਨੈਲ ਸਿੰਘ ਪਿੰਡਾਂ ਵਾਲੇ ਦੀ ਸ਼ਖਸੀਅਤ ਨਾਲ ਰਲਾਓ। ਇਹਨਾਂ ਨੇ ਫੋਕੀਆਂ ਸਿਆਸਤਾਂ ਘਟੀਆਂ ਨੇ। ਜੀ ਤੁਸੀਂ ਲਾਂਗੋਵਾਲ ਅਕੋਰਡ ਦੇਖ ਲਓ, ਸਾਰੇ 42 ਦੇ 42 ਮੁੱਦੇ ਸਾਡੇ ਵੇਚਦੇ। ਬਿਲਕੁਲ। ਤੇ ਇਹਨੂੰ ਮੈਂਡੇਟ ਕਿਹਨੇ ਦਿੱਤਾ ਸੀ? ਜੇ ਸਮਝੌਤਾ ਕਰਨਾ ਸੀ ਪਹਿਲੇ ਇਲੈਕਸ਼ਨ ਮੰਗਦੇ ਪੰਜਾਬ 'ਚ, ਸਿੱਖਾਂ ਤੋਂ ਮੈਂਡੇਟ ਲੈਂਦੇ ਇਸ ਗੱਲ 'ਤੇ ਵੀ ਆਪਾਂ ਨੂੰ ਸਮਝੌਤੇ ਲਈ ਕਹਿ ਰਹੇ ਆ, ਕਿਹੜੀਆਂ ਗੱਲਾਂ 'ਤੇ ਸਮਝੌਤਾ ਹੋਊਗਾ। ਉਦੋਂ ਬਾਅਦ ਕਿਸਮਤੀ ਆ ਕਿ ਜਿਹੜੀ ਉਦੋਂ ਧਿਰ ਦੂਜੀ ਉੱਭਰੀ ਸੀ ਯੂਨਾਈਟਿਡ ਅਕਾਲੀ ਦਲ ਲੈਡ ਬਾਏ ਬਾਬਾ ਜੋਗਿੰਦਰ ਸਿੰਘ, ਫਾਦਰ ਆਫ ਸੰਤ ਜਰਨੈਲ ਸਿੰਘ ਪਿੰਡਾਂ ਵਾਲਾ ਸ਼ਹੀਦ, ਉਹਨਾਂ ਨੇ ਬਾਈਕਾਟ ਕਰਤਾ। ਕੀ ਆਪਾਂ ਜੇ ਲੋਕਾਂ ਲਈ ਲੜ ਰਹੇ ਹਾਂ, ਆਪਾਂ ਲੋਕਾਂ ਤੋਂ ਫਤਵਾ ਲੈਣ ਤੋਂ ਸਦਾ ਡਰਦੇ ਰਹੇ ਹਾਂ। ਇਹ 92 'ਚ ਵੀ ਹੋਇਆ। ਜੇ 89 'ਚ ਫਤਵਾ ਦਿੱਤਾ ਤਾਂ ਆਪਾਂ ਸ਼ਬਦਾਂ ਦੀ ਬਜਾਏ ਕਿਰਪਾਨਾਂ 'ਚ ਫਸ ਗਏ। ਅੱਜ ਸ਼ਬਦਾਂ ਦਾ ਯੁੱਗ ਆ। ਆਪਾਂ ਹਮੇਸ਼ਾ ਸ਼ਬਦ ਦੇ ਗਿਆਨ ਤੋਂ ਪਾਸਾ ਵੱਟਿਆ। ਤਾਂ ਹੀ ਸਰਦਾਰ ਕਪੂਰ ਸਿੰਘ ਨੂੰ ਛੱਡ ਕੇ ਆਪਾਂ ਇੱਕ ਕਿਸੇ ਦਾ ਡਰਾਈਵਰ ਜਾਂ ਲਾਂਘਰੀ ਚੁਣ ਲਿਆ। ਜਿਹੜੀਆਂ ਸਰਦਾਰ ਕਪੂਰ ਸਿੰਘ ਦੀਆਂ ਸਪੀਚਿਸ ਨੇ ਪਾਰਲੀਮੈਂਟ ਵਿੱਚ, ਜਦੋਂ ਮੈਂਬਰ ਪਾਰਲੀਮੈਂਟ, ਕਦੀ ਪੜ੍ਹੀਆਂ? ਕਿ ਕਿਸ ਤਰ੍ਹਾਂ ਹੁਣ ਜਿੰਨੇ ਭਾਵੇਂ ਸਿਮਰਨਜੀਤ ਮਾਨ ਆ, ਕੋਈ ਸਪੀਚ ਕੋਟ ਕਰ ਦਿਓ। ਜਿਵੇਂ ਕਿਰਪਾਨਾਂ ਦੀ ਗੱਲ ਕਰੀ ਆ, ਪਰ ਜਦੋਂ 6 ਜੂਨ ਨੂੰ ਅੱਜ ਵੀ ਉੱਥੇ ਦਿਹਾੜਾ ਮਨਾਇਆ ਜਾਂਦਾ ਕਿ ਸਾਡੇ ਅਕਾਲ ਤਖਤ ਦੇ ਉੱਪਰ ਫੌਜ ਚੜ੍ਹ ਕੇ ਆਈ ਸੀ, ਉੱਥੇ ਅੱਜ ਵੀ ਕਿਰਪਾਨਾਂ ਚੱਲਦੀਆਂ ਦੇਖੀਆਂ ਨੇ ਕਈ ਵਾਰ। ਕੀ ਸਿੱਖਾਂ ਦੀਆਂ ਪੱਗਾਂ ਲਾਉਣ ਦੇ ਵਿੱਚ ਮਾਣ ਮਹਿਸੂਸ ਕਰਦੇ ਨੇ ਕਿ ਅਸੀਂ ਉਹਦੀ ਪੱਗ ਲਾਤੀ ਅਤੇ ਉਹਨੂੰ ਥੱਲੇ ਦਿਖਾਤਾ? ਅਜਿਹਾ ਉਹਨਾਂ ਦੀ ਫਿਤਰਤ ਬਣ ਗਈ ਆ। ਇਹ ਲੋਕ ਨਾ ਸਮਝੇ ਨਹੀਂ ਵੀ ਜਿਹੜੀ ਬਗਾਵਤ ਆ ਨਾ, ਇਹ ਜਸਵੰਤ ਕਮਲ ਦਾ ਲਿਖਿਆ ਹੋਇਆ, ਉਨਾ ਚਿਰ ਜਨਮ ਨਹੀਂ ਲੈਂਦੀ ਜਦ ਜਬਰ ਰੂਹ ਦੀਆਂ ਪੀੜਾਂ ਨਹੀਂ ਬਣ ਜਾਂਦਾ। ਇਹਨਾਂ ਦੇ ਜਿਹੜੇ ਪ੍ਰਗਟਾਵੇ ਨੇ ਨਾ, ਇਹ ਮੇਅਰ ਫਰਸਟ੍ਰੇਸ਼ਨਸ ਨੇ। ਮੈਂ ਦੇਖ ਰਿਹਾ ਵੀ ਪਿਛਲੇ ਸਾਲ ਨਾਗਾਲੈਂਡ ਦੇ ਵਿੱਚ ਇੱਕ ਨਾ ਉਹਦੇ ਨਾਰਥ ਈਸਟ ਦੇ ਵਿੱਚ ਇੱਕ ਈਸਟਰਨ ਨਾਗਾਲੈਂਡ 'ਚ, ਉੱਥੇ ਮਿਲਟਰੀ ਦੀ ਟੁਕੜੀ ਵੱਲੋਂ 14 ਕਿ 15 ਬੰਦੇ ਮਾਰੇ ਗਏ ਸੀ, ਕੁਛ ਫੌਜੀ ਵੀ ਮਾਰੇ ਗਏ ਸੀ। ਉਹਨਾਂ ਨੇ ਸਿਵਲੀਅਨਸ 'ਤੇ ਕੁਛ ਮਿਲੀਟੈਂਟ ਜਾਂ ਰੈਬਲ ਸਮਝ ਕੇ ਅਟੈਕ ਕਰਤਾ। ਉਹਦਾ ਬੜਾ ਵਾਈਡ ਸਪਰੈਡ ਉੱਥੇ ਪ੍ਰੋਟੈਸਟ ਹੋਏ ਸੀ। ਉਹਨਾਂ ਨੇ, ਕਿਉਂਕਿ ਆਰਮੀ ਨੂੰ ਚੈਲੰਜ ਨਹੀਂ ਕੀਤਾ ਜਾਂਦਾ ਕੋਰਟਾਂ 'ਚ, ਕਿਉਂਕਿ ਉੱਥੇ ਆਫਸਾ ਲੱਗੀ ਹੋਈ ਆ, ਉਹਨਾਂ ਨੂੰ ਪ੍ਰੋਟੈਕਸ਼ਨ ਆ ਉਸ ਕਾਨੂੰਨ ਥੱਲੇ। ਆਫਸਾ ਪੰਜਾਬ 'ਚ ਵੀ ਲੱਗੀ ਹੋਈ ਆ, ਜਿਹਦੇ ਰਾਹੀਂ ਹੈ ਕਿ ਆਰਮੀ ਕਿਸੇ ਦੇ ਘਰ 'ਚ ਵੜ ਕੇ ਕਿਸੇ ਨੂੰ ਫੜ ਸਕਦੀ, ਜੋ ਮਰਜ਼ੀ ਕਰ ਸਕਦੇ। ਇਹ ਆਪਣੇ 'ਤੇ ਵੀ ਲਾਗੂ ਨੇ ਅਜੇ ਤੱਕ। ਕਦੇ ਤੋੜਨ ਦੀ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ। ਇੰਨਾ ਚਿਰ ਅਕਾਲੀ ਦਲ ਦੀ ਸਰਕਾਰ ਰਹਿ ਗਈ ਕਿ ਜਿਹੜੇ ਪੁਰਾਣੇ ਡਰੈਕੋਨੀਅਨ ਲਾਅਸ ਨੇ ਉਹ ਵਿਡਰਾ ਹੋਣ। ਉਹਨਾਂ ਨੇ 1 ਸਾਲ ਬਾਅਦ ਇਸ ਸਾਲ ਦਸੰਬਰ 4 ਕਿ 5 ਤਰੀਕ ਨੂੰ, ਉਸੇ ਦਿਨਾਂ 'ਚ ਸਾਰੇ ਉਸ ਈਸਟਰਨ ਹਿੱਸੇ 'ਚ 2 ਦਿਨ ਕਾਲੇ ਫਲੈਗ ਲਾਏ ਸੀ ਇਨ ਪ੍ਰੋਟੈਸਟ। ਆਪਾਂ ਕਦੀ ਦੇਖਿਆ ਵੀ ਸਿੱਖ ਕਾਰਨੇਜ ਵੇਲੇ ਸਿੱਖਾਂ ਦੇ ਘਰਾਂ 'ਤੇ ਕਾਲੇ ਫਲੈਗ ਲੱਗੇ ਹੋਣ ਜਾਂ ਕੋਈ ਪ੍ਰਗਟਾਵਾ ਹੋਇਆ ਹੋਵੇ? ਐਂ ਹੀ ਜੂਨ 6 ਨੂੰ ਦੇਖ ਲਓ, ਜੂਨ ਦਾ ਪਹਿਲਾ ਹਫ਼ਤਾ ਦੇਖ ਲਓ। ਆਪਣੇ ਲੋਕ ਤਾਂ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਵਾਲੇ ਦਿਨ ਵੀ ਵਿਆਹ ਕਰ ਰਹੇ ਹੁੰਦੇ ਆ। ਤੁਸੀਂ ਆਮ ਹੀ ਆਉਂਦਾ ਆਪਣੇ ਅੱਗੇ ਸਾਹਮਣੇ ਵਰਤਾਰਾ।
ਇਹ ਹੈ ਕਿ ਆਪਣੀ ਮੋਰਲ ਡੀਗ੍ਰੈਡੇਸ਼ਨ ਹੋ ਗਈ। ਉਹ ਡੀਗ੍ਰੈਡੇਸ਼ਨ ਤੁਸੀਂ ਕਹੋ ਵੀ ਇਟ ਹੈਜ਼ ਬੀਨ ਓਰੀਐਂਟਡ ਔਰ ਇਟ ਇਜ਼ ਸੈਲਫ ਓਰੀਐਂਟੇਸ਼ਨ। ਜਾਂ ਆਪਾਂ ਸਵੈ ਗਿਰ ਗਏ ਜਾਂ ਆਪਾਂ ਨੂੰ ਗਿਰਾਇਆ ਗਿਆ। ਗਿੱਲ ਸਾਹਿਬ, ਜਥੇਦਾਰ ਅਕਾਲ ਤਖਤ ਸਾਹਿਬ ਦੇ ਜਿਹੜਾ, ਜੇਕਰ ਅਸੀਂ ਥੋੜ੍ਹਾ ਜਿਹਾ ਪੁਰਾਤਨ ਸਮਿਆਂ ਦੇ ਵਿੱਚ ਜਾਂਦੇ ਹਾਂ ਤਾਂ ਜਥੇਦਾਰ ਦਾ ਜਿਹੜਾ ਹੁਕਮਨਾਮਾ ਹੁੰਦਾ ਸੀ ਉਸ ਨੂੰ ਟਾਲਿਆ ਨਹੀਂ ਸੀ ਜਾਂਦਾ, ਪਰ ਅੱਜ ਜਿਹੜੇ ਹੁਕਮਨਾਮੇ ਨੇ ਉਹਨਾਂ ਨੂੰ ਇੱਕ ਤਮਾਸ਼ਾ ਬਣਾ ਲਿਆ ਗਿਆ ਕਿਤੇ ਨਾ ਕਿਤੇ ਜਾ ਕੇ। ਤੁਸੀਂ ਵੀ ਦੇਖਦੇ ਹੋਵੋਗੇ ਆਮ ਜਿਹੜੇ ਹੁਕਮਨਾਮੇ ਜਾਰੀ ਤਾਂ ਹੋ ਜਾਂਦੇ ਨੇ ਪਰ ਉਹ ਲਾਗੂ ਨਹੀਂ ਹੁੰਦੇ। ਜਿਵੇਂ ਲੰਗਰਾਂ ਦੀ ਮਰਜ਼ਾਦਾ ਨੂੰ ਲੈ ਕੇ ਲਾ ਲਓ ਜਾਂ ਫਿਰ ਹੋਰ ਜਿਹੜੀਆਂ ਮਰਜ਼ਾਦਾਵਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਉਹਨਾਂ ਦੇ ਹੁਕਮਨਾਮੇ ਵੀ ਜਾਰੀ ਨਹੀਂ ਹੁੰਦੇ। ਕੀ ਜਥੇਦਾਰ ਸਾਹਿਬ ਨੂੰ ਇੰਨਾ ਹੀ ਥੱਲੇ ਰੱਖਿਆ ਗਿਆ ਲੋਕਾਂ ਦੇ ਵੱਲੋਂ ਜਾਂ ਸੰਗਤ ਦੇ ਵੱਲੋਂ? ਜਿਹੜੀ ਨਾ ਮੋਰਲ ਅਥਾਰਟੀ ਅਕਾਲ ਤਖਤ ਦੇ ਜਥੇਦਾਰ ਦੀ ਸੀ, ਉਹ 84 ਤੋਂ ਜਦੋਂ ਜਥੇਦਾਰ ਕਿਰਪਾਲ ਸਿੰਘ ਬੋਲਿਆ ਉਦੋਂ ਦਰਬਾਰ ਸਾਹਿਬ ਦੇ ਅਟੈਕ ਤੋਂ ਬਾਅਦ, ਉਦੋਂ ਤੋਂ ਲਗਾਤਾਰ ਡਿੱਗਦੀ ਆਈ। ਉਹ ਅਕਾਲ ਤਖਤ ਸਾਹਿਬ 'ਤੇ ਖੜ੍ਹ ਕੇ ਦੂਰਦਰਸ਼ਨ ਇੰਡੀਆ ਦੇ 'ਤੇ ਝੂਠ ਬੋਲਿਆ ਸੀ। ਉਸ ਤੋਂ ਬਾਅਦ ਉਹ 'ਤੇ ਅਟੈਕ ਵੀ ਹੋਇਆ, ਉਹ ਕੁਦਰਤੀ ਬਚ ਗਿਆ। ਇੱਕ ਵੀ ਕਿਸੇ ਸਿੱਖ ਦੀ ਦੁਕਾਨ ਬੰਦ ਨਹੀਂ ਸੀ ਹੋਈ ਵੀ ਸਾਡੇ ਜਥੇਦਾਰ 'ਤੇ ਅਟੈਕ ਹੋ ਗਿਆ। ਇਹ ਪਹਿਲਾ ਅਟੈਕ ਹੋਇਆ ਸੀਗਾ ਜਦੋਂ ਦੁਬਾਰਾ ਮੂਵਮੈਂਟ ਉੱਠੀ ਆ 84 ਤੋਂ ਬਾਅਦ, ਅਤੇ ਸੜਕ 'ਤੇ ਪਬਲਿਕ GT ਰੋਡ 'ਤੇ ਹੋਇਆ ਸੀ। ਉਹ ਸਿਰਫ ਇੱਕ ਸਿੰਬੋਲਿਕ ਹਿੱਟ ਕੀਤੀ ਸੀ ਕਿ ਇਹ ਆਪਣੀ ਪਛਾਣ ਸਿੱਖਾਂ 'ਚੋਂ ਗੁਆ ਚੁੱਕਿਆ। ਇਹ ਅਕਾਲੀ ਫੂਲਾ ਸਿੰਘ ਨਹੀਂ ਗੇ। ਜਦੋਂ ਸੋਨਾ ਚੜ੍ਹਾਉਣਾ ਸੀ ਨਾ ਦਰਬਾਰ ਸਾਹਿਬ 'ਤੇ ਸੋਨਾ ਹੈ ਨਹੀਂ ਸੀ ਮਹਾਰਾਜਾ ਰਣਜੀਤ ਸਿੰਘ ਕੋਲੇ, ਅਤੇ ਅਕਾਲੀ ਫੂਲਾ ਸਿੰਘ ਨੇ ਕਿਹਾ ਵੀ ਪੁਰਾਣੀ ਇਹ ਆਪਣੇ ਮਨਸ਼ਾ ਚੱਲੀ ਆਉਂਦੀ ਆ ਕਿ ਆਪਾਂ ਸਜਾਉਣਾ। ਹੁਣ ਉਦੋਂ ਮੁਲਤਾਨ ਦੀ ਜੰਗ ਵਿੱਚ ਉਲਝੇ ਹੋਏ ਸੀ ਮਹਾਰਾਜਾ ਰਣਜੀਤ ਸਿੰਘ ਜੀ, ਅਤੇ ਉਹ ਆਪਣੀ ਬਿਰਥਾ ਲੈ ਕੇ ਅਕਾਲੀ ਫੂਲਾ ਸਿੰਘ ਕੋਲੇ ਆਏ। ਉਦੋਂ ਉਹ ਜਥੇਦਾਰ ਹੁੰਦੇ ਸੀ ਕਿ ਆਪ ਫੌਜ ਲੈ ਕੇ ਜਾ ਕੇ ਮੁਲਤਾਨ ਫਤਿਹ ਕਰਕੇ ਆਏ ਸੀ। ਜਿੰਨਾ ਸੋਨਾ ਉੱਥੋਂ ਮਿਲਿਆ ਸੀ ਉਹ ਲਿਆ ਕੇ ਦਰਬਾਰ ਸਾਹਿਬ ਚੜ੍ਹਾਤਾ। ਹੁਣ ਦੇ ਆਪਾਂ ਦੇਖਦੇ ਹਾਂ ਲਤੀਫਪੁਰੇ ਲੋਕੀ ਉਜੜੇ ਬੈਠੇ ਆ, ਜੀਰੇ ਫੈਕਟਰੀ ਕਿੱਡਾ ਰਿਹਾ ਸੰਤਾਪ। ਤੁਸੀਂ ਕਿਸਾਨ ਮੋਰਚਾ ਦੇਖ ਲਓ, ਕਿਤੇ ਕੋਈ ਸਮੂਲੀਅਤ ਹੋਈ ਜਥੇਦਾਰ ਦੀ ਕਿਸੇ ਵੀ ਪੱਖ 'ਚ? ਜਦੋਂ ਦਰਬਾਰ ਸਾਹਿਬ 'ਚ ਲਿੰਚਿੰਗ ਹੁੰਦੀ ਆ 2021 ਦਸੰਬਰ 'ਚ, ਇਹ ਬੋਲੇ? ਜਦ ਬੰਦਾ ਫੜ ਲਿਆ ਉਹਦੀ ਪੁੱਛਗਿੱਛ ਕਰਾਓ, ਬੰਦੇ ਕੌਣ ਨੇ, ਕੌਣ ਤਾਕਤਾਂ ਨੇ ਇਸ ਪਿੱਛੇ ਜਿਹੜੀ ਐਡੀ ਵੱਡੀ ਅਟੈਂਪਟ ਕਰ ਸਕਦੇ ਆ? ਉੱਥੇ ਇਹ ਵੀ ਕਿਹਾ ਜਾ ਰਿਹਾ ਕਿ ਐਂ ਕਪੂਰਥਲੇ ਹੋਇਆ ਜੀ ਨਹੀਂ। ਹੁਣ ਜਦੋਂ SGPC ਪ੍ਰੈਜ਼ੀਡੈਂਟ 'ਤੇ ਕੱਲ੍ਹ ਅਟੈਕ ਹੋਇਆ ਤਾਂ ਫਟਾਫਟ ਜਥੇਦਾਰ ਦੀ ਸਟੇਟਮੈਂਟ ਆ ਗਈ। ਇਹ ਜਿਹੜੀ ਪੱਖਪਾਤੀ ਆ, ਜਿਹੜੀ ਹੀਨਤਾ ਦੀ ਭਾਵਨਾ ਇਹਨਾਂ ਨੇ ਕ੍ਰੀਏਟ ਕਰਤੀ ਕਿ ਦੇ ਆਰ ਗਵਰਨਡ ਬਾਏ ਸਮਬੋਡੀ, ਇਹ ਆਪਣਾ ਗੁਰੂ ਦੇ ਲੜ ਤੋਂ ਪਰੇ ਹਟ ਚੁੱਕਿਆ। ਜਿਹੜਾ ਗੱਲ ਕਰਦੇ ਹਾਂ, ਜਿਵੇਂ ਆਪਾਂ ਹੁਣ ਤੁਸੀਂ ਜਥੇਦਾਰ ਸਾਹਿਬ ਦੀ ਗੱਲ ਕਰੀ ਆ, ਉੱਥੇ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੀਆਂ ਲਗਾਤਾਰ ਬੇਅਦਬੀਆਂ ਵੱਧ ਰਹੀਆਂ ਨੇ, ਜਿਵੇਂ ਹੁਣ ਅਕਾਲ ਤਖਤ ਦੇ ਉੱਪਰ ਇੱਕ ਬੇਅਦਬੀ ਦਾ ਦੋਸ਼ੀ ਫੜਿਆ ਗਿਆ, ਉਸ ਨੂੰ ਮਾਰ ਦਿੱਤਾ ਗਿਆ, ਉਹਦੇ ਵਿੱਚ ਕਿੰਨੀ ਕੁ ਜਿਹੜੀ ਕਿ ਉਹ ਦੋਸ਼ੀ ਸੀ ਉਹਨਾਂ ਨੂੰ ਪੁੱਛਣਾ ਚਾਹੀਦਾ ਸੀ, ਪੁੱਛਗਿੱਛ ਕਰਨੀ ਚਾਹੀਦੀ ਸੀ ਵੀ ਕਿੱਥੋਂ ਆਏ ਨੇ, ਕਿਵੇਂ ਨੇ, ਪਰ ਅਜਿਹਾ ਕਿਉਂ ਕਰ ਦਿੰਦੇ ਨੇ ਕਿ ਸਿੱਖ ਭਾਵੁਕ ਹੋ ਜਾਂਦੇ ਨੇ ਜਾਂ ਸੰਗਤ ਭਾਵੁਕ ਹੋ ਜਾਂਦੀ ਹੈ, ਇੱਕਦਮ ਗੁੱਸਾ ਆ ਜਾਂਦਾ, ਜੋਸ਼ ਆ ਜਾਂਦਾ, ਅਤੇ ਉਹਨਾਂ ਨੂੰ ਪੁੱਛਗਿੱਛ ਦੀ ਬਜਾਏ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਕਈ ਥਾਵਾਂ 'ਤੇ ਹੋਇਆ ਅਜਿਹਾ ਕੁਛ। ਹਾਂ, ਫਾਰਮਰਸ ਪ੍ਰੋਟੈਸਟ ਵੇਲੇ ਹੋਇਆ, ਜਦੋਂ ਸਰਬਲੋਕ ਗ੍ਰੰਥ ਦਾ ਰੌਲਾ ਸੀ ਨਿਹੰਗਾਂ ਦਾ, ਬੰਦਾ ਲਿੰਚ ਕਰਤਾ। ਅੱਜ ਤੱਕ ਕੋਈ ਕਸੂਰ ਸਾਹਮਣੇ ਨਹੀਂ ਆਇਆ ਵੀ ਕੀ ਇਹ ਘਟਨਾ ਹੋਈ ਜਾਂ ਨਹੀਂ ਹੋਈ। ਇਸੇ ਤਰ੍ਹਾਂ ਦਰਬਾਰ ਸਾਹਿਬ 'ਚ ਹੋਇਆ, ਕਪੂਰਥਲੇ ਹੋਇਆ। ਜਿੱਥੇ ਐਕਚੁਅਲ ਬੇਅਦਬੀ ਹੋਈ ਆ ਉਹ ਤਾਂ ਆਪਾਂ ਅੱਜ ਤੱਕ ਇਨਸਾਫ ਨਹੀਂ ਲੈ ਸਕੇ। ਇੱਥੇ ਗਲੀਆਂ 'ਚ ਰੋਲੇ ਗੁਰੂ ਸਾਹਿਬ ਦੇ ਅੰਗ, ਜਿਵੇਂ ਪਰਚੇ ਪੱਤਰੇ ਕਹਿ ਲਓ, ਕੁਛ ਕਹਿ ਲਓ, ਆਪਾਂ ਕੀ ਕਰ ਸਕੇ? ਇਹ ਕਿਸ ਮਕਾਮ 'ਤੇ ਸ਼੍ਰੋਮਣੀ ਅਕਾਲੀ ਦਲ ਹੁਣ ਇਹ ਦਾਅਵਾ ਜਤਾਉਣ ਨੂੰ ਫਿਰਦੇ ਆ ਕਿ ਅਸੀਂ ਸਿੱਖ ਕੌਮ ਦੇ ਅਸੀਂ ਹੋਈ ਪੈਰੋਕਾਰ ਹਾਂ, ਜਾਂ ਦੂਸਰੀਆਂ ਧਿਰਾਂ ਵੀ ਲਾ ਲਓ। ਇਹਨਾਂ ਨੇ ਰਲ ਕੇ ਕੀ ਕੀਤਾ, ਚੱਬੇ ਉੱਥੇ ਇਕੱਠ ਸੱਦ ਲਿਆ ਪੰਥਕ, ਉਹਨੂੰ ਸਰਬੱਤ ਖਾਲਸੇ ਦਾ ਨਾਂ ਦੇ ਤਾ। ਉਹਦੇ 'ਚੋਂ ਕੀ ਨਿਕਲਿਆ? ਉਹ ਜਿਹੜੇ ਜਥੇਦਾਰ ਲਾਏ ਸੀ ਉਹ ਕਿੱਥੇ ਆ? ਕਿਤੇ ਕੋਈ ਦਿਖਦੀ ਰੈਲੇਵੈਂਸ?
ਇਹਦਾ ਮਤਲਬ ਕਿ ਇਹਨਾਂ ਨੇ ਲੋਕਾਂ ਦੇ ਰੋਹ ਨੂੰ ਜਿਹੜੇ ਸਟੇਜ ਮੈਨੇਜ ਕਰਦੇ ਨੇ ਲੋਕੀ, ਇੱਕ ਸਟੇਜ ਮੈਨੇਜ ਨਹੀਂ ਕੀਤੀ। ਇਹ ਤੁਸੀਂ ਪਿੱਛੇ 86 ਤੱਕ ਚੱਲ ਜਾਓ, ਜਦੋਂ ਇੰਡੀਅਨ ਅਟੈਕ ਹੋਇਆ ਦਰਬਾਰ ਸਾਹਿਬ 'ਤੇ, ਉਸ ਤੋਂ ਬਾਅਦ ਜਿੰਨੀਆਂ ਪੰਥਕ ਹੋਈਆਂ, ਕੋਈ ਉਹ ਸਾਨੂੰ ਰਾਹ ਦੇ ਸਕੇ? ਭੁਗਤਿਆ ਕਿਹਨਾਂ ਨੇ? ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗਿਆਂ ਨੇ, ਜਿਨ੍ਹਾਂ ਦਾ ਅੰਗ ਅੰਗ ਇਹਨਾਂ ਨੇ ਅੜਾਤਾ। ਅੱਜ ਤੱਕ ਆਪਾਂ ਉਹਦਾ ਕੋਈ ਇਨਸਾਫ ਨਹੀਂ ਲੈ ਸਕੇ। ਗਿੱਲ ਸਾਹਿਬ, ਤੁਸੀਂ 84 ਦੀ ਗੱਲ ਆਪਾਂ ਕਰ ਰਹੇ ਹਾਂ, ਕਿਉਂਕਿ ਅੱਜ ਤੁਹਾਡੇ ਨਾਲ ਮੁਲਾਕਾਤ ਹੀ ਅਜਿਹੇ ਹਿਸਾਬ ਨਾਲ ਹੋ ਰਹੀ ਹੈ ਕਿ ਅਸੀਂ ਵਾਰ-ਵਾਰ ਉਸੇ ਸੰਘਰਸ਼ ਦਾ ਨਾਮ ਲੈ ਰਹੇ ਹਾਂ, ਜਿਹੜਾ ਸੰਘਰਸ਼ ਸਿੱਖ ਕੌਮ ਨੇ ਆਪਣੇ ਪਿੰਡੇ 'ਤੇ ਹੰਢਾਇਆ। ਪਰ 84 ਤੋਂ ਬਾਅਦ ਇੱਕ ਬਲੈਕ ਥੰਡਰ ਵੀ ਹੁੰਦਾ, ਜਿਹੜਾ ਬਲੂ ਸਟਾਰ ਤੋਂ ਬਾਅਦ ਬਲੈਕ ਥੰਡਰ ਹੁੰਦਾ। ਉਸ ਦੇ ਵਿੱਚ ਕਹਿੰਦੇ ਕਿ ਆਪਦੇ ਹੀ ਗਦਾਰੀਆਂ ਕਰ ਗਏ ਸੀ, ਆਪਦਿਆਂ ਵੱਲੋਂ ਹੀ ਇੱਕ ਬਲੈਕ ਥੰਡਰ ਦੇ ਰੂਪ ਦੇ ਵਿੱਚ ਕਰਵਾਇਆ ਗਿਆ ਸੀ। ਉਹ ਤਾਂ ਇੱਕ ਔਰਕੈਸਟਰਡ ਸ਼ੋਅ ਸੀਗਾ ਗੌਰਮੈਂਟ ਦਾ, ਡਾਇਰੈਕਟਡ ਬਾਈ KPS ਗਿੱਲ ਐਂਡ ਮਿਸਟਰ ਵਿਰਕ, ਸਰਬਜੀਤ ਸਿੰਘ ਵਿਰਕ, ਜਿਹੜੇ ਬਾਅਦ 'ਚ DGP ਰਹੇ, under the directions of Indian state to justify the Indian army attack 1984। ਕਿ ਨਹੀਂ ਐ ਨਹੀਂ, ਐਵੇਂ ਇਹਨਾਂ ਨੇ ਆਪ ਹੀ ਬੰਦੇ ਵਾੜੇ ਆ, ਆਪ ਹੀ ਉਸ ਤੋਂ ਬਾਅਦ ਅਟੈਕ ਹੋਇਆ। ਜੇ ਫਿਰ ਉਹ ਕੀ ਦਰਸਾਉਣਾ ਚਾਹੁੰਦੇ ਸੀ, ਉਹ ਕੌਣ ਸੀ ਬੰਦੇ? ਨਰਵੈਰ ਸਿੰਘ ਹੁਣੀ ਉਦੋਂ ਵੀ ਉਹ ਸੈਲਫ ਕਸਟੋਡੀਅਨਸ ਬਣੇ ਪੰਥ ਦੇ। ਮੈਂ ਨਿਊਯਾਰਕ ਟਾਈਮ ਤੱਕ, ਮੈਂ ਤਾਂ ਜੇਲ੍ਹ ਸੀ ਉਦੋਂ, 88 ਕਿ 89 ਦੀ, 88 ਦੀ ਗੱਲ ਆ, ਅਤੇ ਉੱਥੋਂ ਤੱਕ ਉਹਨਾਂ ਦੀਆਂ ਫੋਟੋਆਂ ਲੱਗਦੀਆਂ ਸੀ। ਅੰਦਰੋਂ ਆ ਕੇ ਲੋਕਾਂ ਦੇ ਸਮਝੌਤੇ ਕਰਾਉਂਦੇ ਸੀ, ਕਿਸੇ ਦਾ ਕੁਛ ਕਰਦੇ, ਵਿੱਚੇ ਉੱਥੇ ਲੋਕਾਂ ਨੂੰ ਮਾਰੀ ਮੂਰੀ ਜਾਂਦੇ ਸੀ। ਇਹ ਦਰਬਾਰ ਸਾਹਿਬ ਇਹ ਚੀਜ਼ ਕ੍ਰੀਏਟ ਕਰਦੀ ਆ ਸਟੇਟ। ਮੈਂ ਤਾਂ ਹੀ ਕਹਿੰਦਾ ਨਾ, ਕਈ ਵਾਰੀ ਸਟੇਟ ਹੈਜ਼ ਐਨਮੀਜ਼, ਸਮ ਟਾਈਮ ਇਟ ਕ੍ਰੀਏਟ ਐਨਮੀਜ਼ ਟੂ ਬਰੋ ਬੀਟ ਦੈਮ ਐਂਡ ਸ਼ੋ ਦੇਅਰ ਬਰਵਾਡੋ। ਜਿਹੜਾ ਕਿ ਹੁਣ ਜਿਸ ਤਰ੍ਹਾਂ ਦਾ ਬਾਰ ਦਿਖ ਰਿਹਾ, ਉਹ ਕ੍ਰੀਏਟ ਕੀਤਾ ਹੋਇਆ ਨੂੰ ਵੀ ਸਮਝਣਾ ਚਾਹੀਦਾ, ਉਹਦੀਆਂ ਰੈਮੀਫਿਕੇਸ਼ਨ ਸਮਝਣੀਆਂ ਚਾਹੀਦੀਆਂ ਕਿ ਅਲਟੀਮੇਟਲੀ ਵਿਦਾਊਟ ਐਨੀ ਸਬਸਟੈਂਸ, ਆਪਣੇ ਕੋਲ ਬਲ ਤੋਂ ਬਗੈਰ ਇਕੱਲੇ ਫੋਕੇ ਨਾਅਰੇ ਕਰਨੇ, ਉਹਦੇ ਲਈ ਆਪਾਂ ਨੂੰ ਸੋਚ ਲੈਣਾ ਚਾਹੀਦਾ। ਜੀ, ਇੱਕ ਅਸੀਂ ਆਖਰ ਦੇ ਵਿੱਚ ਤੁਹਾਡੇ ਨਾਲ ਮੁਲਾਕਾਤ ਦੇ ਵਿੱਚ ਇੱਕ ਸਵਾਲ ਪੁੱਛਾਂਗੇ। ਮੀਡੀਆ ਦੀ ਜਿਹੜੀ ਭੂਮਿਕਾ 1984 ਦੀ ਲਾ ਲਈਏ, ਚਾਹੇ ਦੀ 1947 ਦੀ ਲਾ ਲਈਏ, ਹਮੇਸ਼ਾ ਦੋ ਧਿਰਾਂ ਦੇ ਵਿੱਚ ਮੀਡੀਆ ਵਿਚਰਦਾ ਰਿਹਾ। ਇੱਕ ਮੀਡੀਆ ਆਮ ਲੋਕਾਂ ਦੀ ਗੱਲ ਕਰਦਾ ਰਿਹਾ, ਇੱਕ ਮੀਡੀਆ ਸਟੇਟ ਦੀ ਗੱਲ ਕਰਦਾ ਰਿਹਾ। ਪਰ ਅੱਜ ਦੇ ਮੀਡੀਆ ਨੂੰ ਕਿੱਥੇ ਖੜਾ ਦੇਖਦੇ ਹੋ ਤੁਸੀਂ? ਜਿਹੜਾ ਨਾ ਦੁਨੀਆ ਇੱਕ ਡਰੀਮ ਤੇ ਵਿਜ਼ਨ ਤੇ ਟਿਕੀ ਹੋਈ ਆ ਜੀ, ਇੱਕ ਸੁਪਨਾ ਹੈਗਾ, ਇੱਕ ਦਿਸ਼ਾ, ਕਿ ਉਹਨੂੰ ਉਹਦੇ ਤੱਕ ਪੜਨਾ ਕਿਵੇਂ ਹੈਗਾ। ਇੰਡੀਆ ਦੀ ਜਿਹੜੀ ਪ੍ਰੈਸ ਫਰੀਡਮ ਇੰਡੈਕਸ ਆ ਵਰਲਡ ਮੁਤਾਬਕ, ਇਹ ਤਾਂ ਲੋਐਸਟ ਐਬ ਆ। ਇਹ ਲਗਾਤਾਰ 2014 ਤੋਂ ਬਾਅਦ ਗਿਰ ਰਹੀ ਆ। ਜਦੋਂ 1980s ਦਾ ਆਇਆ, ਚਾਹੇ ਤੁਸੀਂ ਉਸ ਟਾਈਮ ਦੇ ਪੱਤਰਕਾਰਾਂ ਦੀ ਗੱਲ ਸੁਣ ਲਓ, ਇਟ ਵਾਜ਼ ਆਲ ਔਰਕੈਸਟਰਡ। ਇਹ ਮੀਡੀਆ ਕ੍ਰੀਏਟ ਕੀਤਾ ਗਿਆ ਸੀ। ਉਹ ਉਦੋਂ ਚਾਹੁੰਦੇ ਸੀ ਕਿ ਅਸੀਂ ਹੁਣ ਜਿਹੜੀ ਨੈਕਸਟ ਇਲੈਕਸ਼ਨ ਜਿੱਤਣੀ ਹੈ ਇੰਦਰਾ ਗਾਂਧੀ, ਆਪਾਂ ਸੈਕਟੇਰੀਅਨ ਐਂਗਲ 'ਤੇ ਜਿੱਤਣੀ ਆ। ਇੱਕ ਐਨਮੀ ਕ੍ਰੀਏਟ ਕਰੋ, ਉਸ ਐਨਮੀ ਨੂੰ ਬਾਅਦ 'ਚ ਆਪਾਂ ਲਿੰਚ ਕਰੋ, ਅਤੇ ਫਿਰ ਆਪਾਂ ਦੁਰਗਾ ਮਾਤਾ ਦੇ ਨਾਂ 'ਤੇ ਸਾਰਾ ਭਾਰਤ ਉਹਨਾਂ ਨੇ ਜਿੱਤਿਆ ਵੀ ਆ। ਕਿਉਂ ਨਹੀਂ ਕਾਂਗਰਸ ਪਾਰਟੀ ਹਜੇ ਤੱਕ ਸਾਹਸ ਕਰ ਸਕੀ? ਕਿਉਂ ਨਹੀਂ ਇਹ ਗੁਜਰਾਤ ਵਾਲੇ ਖੁੱਲ੍ਹ ਕੇ ਬੋਲ ਸਕੇ? ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਰਹੀ ਹੈ 10 ਸਾਲ, ਕੀ ਇਨਸਾਫ ਦਵਾ ਸਕੇ ਗੁਜਰਾਤ ਵਾਲਿਆਂ ਨੂੰ? ਕਿਉਂਕਿ ਇਹਨਾਂ ਨੇ ਤਾਂ 84 ਦਾ ਹੀ ਨਹੀਂ ਇਨਸਾਫ ਦਿੱਤਾ। ਇਹ ਸਾਰੀਆਂ ਮੀਡੀਆ ਕ੍ਰੀਏਟਡ ਈਵੈਂਟਸ ਹੁਣ ਵੀ ਆਪਾਂ ਦੇਖਦੇ ਹਾਂ ਕਿ ਜਿਹੜੇ ਪ੍ਰੋਵੋਕੇਟਿਵ ਚੀਜ਼ਾਂ ਨੇ, ਉਹਨਾਂ ਨੂੰ ਮੀਡੀਆ ਬਾਰ-ਬਾਰ ਪੋਲਿਸ਼ ਕਰਕੇ ਵਧਾ ਕੇ ਦੱਸਦਾ। ਜਿਹੜੀਆਂ ਕੋਈ ਸਬਸਟੈਂਸਿਵ ਸੈਂਸਿਟਿਵ ਵੋਇਸਿਸ ਨੇ, ਉਹਨਾਂ ਨੂੰ ਹਮੇਸ਼ਾ ਪਰਦੇ 'ਚ ਰੱਖਦੇ ਜੀ। ਤਾਂ ਅਸੀਂ ਜਾਂਦੇ ਜਾਂਦੇ ਗਿੱਲ ਸਾਹਿਬ ਤੋਂ ਵੀ ਇਜਾਜ਼ਤ ਲਵਾਂਗੇ, ਅਤੇ ਹੋਰ ਵੀ ਜੇਕਰ ਕੋਈ ਮਨ ਦੀ ਗੱਲ ਹੋਵੇ ਤਾਂ ਉਹ ਵੀ ਅਸੀਂ ਸਾਂਝੀ ਕਰਾਂਗੇ। ਗਿੱਲ ਸਾਹਿਬ, ਕੋਈ ਮਨ ਦੀ ਗੱਲ ਹੋਵੇ ਅਜਿਹੀ ਜਿਹੜਾ ਕਿ
ਕੌਮ ਨੂੰ ਜਾਂ ਲੋਕਾਂ ਨੂੰ ਸੁਨੇਹਾ ਦੇਣਾ ਹੋਵੇ, ਤੁਹਾਡੇ ਦਿਲ ਦੇ ਵਿੱਚ ਹੋਵੇ। ਕਈ ਵਾਰ ਕਈ ਪੱਤਰਕਾਰ ਹੁੰਦੇ ਨੇ, ਪੁੱਛਦੇ ਨਹੀਂ, ਬਸ ਗੱਲਬਾਤ ਕਰਕੇ ਤੁਰ ਜਾਂਦੇ ਨੇ। ਅਸੀਂ ਤੁਹਾਡੇ ਨਾਲ ਤਾਂ ਕਰਕੇ ਇਹ ਗੱਲ ਸਾਂਝੀ ਕਰ ਰਹੇ ਹਾਂ। ਕੋਈ ਹੈ ਮਨ ਦੀ ਗੱਲ, ਭਾਵਨਾ ਹੈ ਕਿ ਅਸੀਂ ਸੁਨੇਹਾ ਦੇ ਦਈਏ ਲੋਕਾਂ ਨੂੰ? ਮੈਂ ਤਾਂ ਇਹ ਕਹੂੰਗਾ ਕਿ ਸਿੱਖ ਯੂਥ ਲੇਟਲੀ ਨਾ ਇਟਸ ਬੀਨ ਰਨਿੰਗ ਆਫਟਰ ਦਾ ਸ਼ੈਡੋਜ਼, ਟਰਨਿੰਗ देयर ਬੈਕ ਔਨ ਦਾ ਰਿਐਲਿਟੀਜ਼। ਤੇ ਮੈਂ ਕਹੂੰਗਾ ਵੀ ਸ਼ੈਡੋਆਂ ਦੀਆਂ, ਸੁਪਨਿਆਂ ਦੀਆਂ ਸਿਆਸਤਾਂ ਦੀ ਬਜਾਏ ਰਿਐਲਿਟੀ ਦੀ ਸਿਆਸਤ ਰੱਖੋ ਜੀ। ਥੈਂਕ ਯੂ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਰਣਜੀਤ ਸਿੰਘ ਜੀ ਉਰਫ ਕੁੱਕੀ ਗਿੱਲ ਜੀ ਮੌਜੂਦ ਸਨ। ਤਾਂ ਇਹਨਾਂ ਦਾ ਸੰਘਰਸ਼ ਦੇ ਵਿੱਚ ਬੜਾ ਵੱਡਾ ਯੋਗਦਾਨ ਰਿਹਾ। ਤਾਂ ਫਿਰ ਕਿਸੇ ਦਿਨ ਮਿਲਦੇ ਹਾਂ, ਜਿਹੜੀਆਂ ਗੱਲਾਂ ਬਾਤਾਂ ਨੇ ਉਹ ਹੋਰ ਕਰਾਂਗੇ ਆ ਕੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਹਾਲਾਤਾਂ ਦੀ ਗੱਲ ਕਰ ਲਈਏ ਪਹਿਲਾਂ ਆਪਾਂ। ਪੰਜਾਬ ਦੇ ਹਾਲਾਤ ਕਿੱਥੇ ਜੇ ਖੜੇ ਦੇਖ ਰਹੇ? ਪੰਜਾਬ ਦੀ ਜਿਹੜੀ ਨੁਮਾਇੰਦਾ ਜਮਾਤ ਸੀ ਸ਼੍ਰੋਮਣੀ ਅਕਾਲੀ ਦਲ, ਉਹ ਤੀਜੀ ਧਿਰ ਸੀ ਮੁਸਲਿਮ ਲੀਗ ਦੇ ਨਾਲ। ਹੁਣ ਤੁਸੀਂ ਦੇਖਿਆ ਹੀ ਆ, ਰਾਹੁਲ ਦੀ ਭਾਰਤ ਜੋੜੋ ਯਾਤਰਾ ਇੱਥੋਂ ਲੰਘ ਕੇ ਗਈ, ਕਿਵੇਂ ਲੋਕਾਂ ਦਾ ਹੜ੍ਹ ਉਮੜਿਆ। ਇਸ ਬਾਰੇ ਜੋ ਦਿਖਾਂਤ ਇੱਕ ਵਾਰੀ ਨਹੀਂ ਉਹਨੇ ਕਿਹਾ ਕਿ ਮੈਂ ਬਾਵਕਤਾ ਹੈਗਾ। ਜੋ ਦਿਖਾਂਤ ਉਦੋਂ ਇਹ ਕਹਿੰਦਾ ਕਿ ਮੈਂ 14 ਸਾਲ ਦਾ ਸੀ। 14 ਸਾਲ ਦਾ ਬੱਚਾ ਸਾਰਾ ਸਮਝਦਾ ਹੁੰਦਾ। ਕੀ ਕਾਰਨ ਸੀ ਕਿ ਇੰਨੀ ਐਗਰਾਵੇਟਡ ਸਿਚੁਏਸ਼ਨ ਸੀ ਕਿ ਤੁਸੀਂ ਆਪਣੇ ਮੁਲਕ ਦੀ ਆਰਮੀ ਉਸ ਤੀਜੀ ਧਿਰ ਤੇ ਚਾੜ ਦੇਣੀ ਆ, ਜਿਹੜੀ ਤੀਜੀ ਧਿਰ ਕਦੀ ਬਰਾਬਰ ਦੀ ਪਾਰਟਨਰ ਨਹੀਂ ਜਾਂਦੀ ਸੀ। ਪਰ ਅਕਾਲੀ ਦਲ ਦਾ ਇੱਕਦਮ ਇੱਕ ਪਾਸੇ ਨੂੰ 3 ਸੀਟਾਂ ਹੀ ਰਹਿ ਜਾਣੀਆਂ ਪੂਰੇ ਪੰਜਾਬ ਦੇ ਵਿੱਚੋਂ, ਇਸ ਦਾ ਕੀ ਕਾਰਨ ਮੰਨਦੇ? ਇਹਨਾਂ ਨੇ ਅਜਿਹੀ ਰਾਜਨੀਤੀ ਬੁਣੀ ਜਿਹੜੀ ਕਿ ਅਲਟੀਮੇਟਲੀ ਪਰਿਵਾਰਵਾਦ ਦੇ ਵਿੱਚ ਪਰਨੋਈ। ਜਿਹੜੀ ਤੀਜੀ ਧਿਰ ਅੱਜ ਹੁੰਦੀ ਸੀ, ਅੱਜ ਉਹ ਨੈਸ਼ਨਲ ਸੀਨ ਤੋਂ ਮਾਈਨਸ ਹੋ। ਮਾਣ ਨਾਲ ਕਹਿੰਦੇ ਰਹੇ ਕਿ ਅਕਾਲੀ ਦਲ ਸਾਡਾ ਇੱਕ ਨੁਮਾਇੰਦਾ ਜਮਾਤ ਹੈਗੀ, ਪਰ ਉਸ ਦੇ ਉੱਪਰ ਹੀ ਅਜਿਹੇ ਅਟੈਕ ਹੋ ਜਾਣੇ ਖੁੱਲ੍ਹੇਆਮ। ਜਿਸ ਤਰ੍ਹਾਂ ਕੱਲ੍ਹ ਸਰਦਾਰ ਹਰਜਿੰਦਰ ਸਿੰਘ ਧਾਮੀ ਤੇ ਅਟੈਕ ਹੋਇਆ, ਬੀਇੰਗ SGPC ਪ੍ਰੈਜ਼ੀਡੈਂਟ, ਉਹ ਬੜਾ ਮੰਦਭਾਗਾ। ਇਹ ਜਿਹੜੀ ਰਾਜਨੀਤੀ ਪਿਛਲੇ ਚਿਰ ਤੋਂ ਚਿੱਤਰ ਉੱਭਰ ਰਿਹਾ ਨਾ, ਜਿਹੜੀ ਰੈਡੀਕਲਾਈਜੇਸ਼ਨ ਯੂਥ ਦੀ ਸਾਹਮਣੇ ਆ ਰਹੀ ਹੈ, ਉਹ ਇੱਕ ਗਿਣੀ ਮਿਥੀ RSS ਤੇ BJP ਦੀ ਰਾਜਨੀਤੀ ਹੈ। ਅਮਰਤਪਾਲ ਸਿੰਘ ਨੂੰ ਲੈ ਕੇ ਕੀ ਤੁਹਾਡੇ ਪ੍ਰਤੀਕਰਮ ਕੀ ਹੈ, ਜਿਹੜਾ ਅਮਰਤਪਾਲ ਸਿੰਘ ਪੰਜਾਬ ਦੇ ਵਿੱਚ ਆਏ ਨੇ? ਕਿੰਨੇ ਮੁਲਕ ਨੇ, ਕੈਲਾਡੋਨੀਆ ਜਿਹੜਾ ਫਰਾਂਸ ਦੀ ਰਿਆਸਤ ਰਿਹਾ, ਉਹ ਆਪਣਾ ਹੱਕ ਮੰਗ ਰਹੇ ਆ। ਪਰ ਕਿਵੇਂ ਮੰਗ ਰਹੇ ਆ? ਬੁਨਿਆਦੀ ਤੌਰ ਤਰੀਕਿਆਂ ਨਾਲ। ਕੋਈ ਐ ਫੋਕੇ ਨਾ ਰਿਹਾ ਜਾਂ ਕੰਧਾਂ ਕਾਲੀਆਂ ਕਰਕੇ ਨਹੀਂ ਮੰਨ ਰਿਹਾ। ਇੱਥੋਂ 40-50 ਕਿਲੋਮੀਟਰ ਦੀ ਦੂਰੀ 'ਤੇ ਹੋਣਾ ਲਤੀਫਪੁਰਾ, ਜਿੱਥੇ ਆਪਾਂ ਬੈਠੇ ਹਾਂ। ਪਰ ਉੱਥੋਂ ਦੇ ਲੋਕਾਂ ਨੂੰ ਬੇਘਰ ਕਰ ਦਿੱਤਾ ਗਿਆ ਕਿ ਜਿਹੜੀ ਸਰਕਾਰ ਸੀ ਉਹ ਬਦਲਾਅ ਦੀ ਗੱਲ ਕਰਦੀ ਜੀ। ਅਜਿਹੇ ਬਦਲਾਅ ਦੀ ਵੀ ਗੱਲ ਕਰਦੀ ਰਹੀ ਹੈ ਸਰਕਾਰ। ਇਹ ਜਿਹੜੀ ਸਰਕਾਰ ਆਈ ਹੈ ਨਾ, ਇਹ ਇਕੱਲੀ ਆਪ ਦੀ ਨਹੀਂ ਆਈ। ਇਹ ਲੋਕਾਂ ਦਾ ਜਿਹੜਾ ਰਵਾਇਤੀ ਪਾਰਟੀਆਂ ਦਾ ਸਾਡੇ ਨਾਲ ਫਰੇਬ ਕੀਤਾ ਗਿਆ, ਉਹਦੇ ਤੋਂ ਅੱਕੇ ਲੋਕਾਂ ਨੇ ਅੱਖਾਂ ਮੀਚ ਕੇ ਮੋਹਰ ਲਾਤੀ। ਆਪਾਂ ਦੇਖਦੇ ਹਾਂ ਹਲਦਵਾਨੀ ਦੇ ਵਿੱਚ ਲੋਕਾਂ ਨੂੰ ਉਜਾੜਨ ਲੱਗੇ ਸੀ, ਉੱਤਰਾਖੰਡ 'ਚ ਪਿਛਲੇ 10 ਦਿਨਾਂ ਦੀ ਗੱਲ। ਗਰੀਬ ਬੰਦੇ ਸੀ, ਕੋਈ ਖੜ ਗਿਆ ਉਹਨਾਂ ਨਾਲ। ਸੁਪਰੀਮ ਕੋਰਟ ਨੇ ਆਰਡਰ ਕਰਤੇ ਵੀ ਇਹਨਾਂ ਨੂੰ ਉਜਾੜ ਨਹੀਂ ਸਕਦੇ, ਇਹ 50-50 ਸਾਲਾਂ ਤੋਂ ਇੱਥੇ ਬੈਠੇ ਆ। ਇਹ ਚੀਜ਼ ਆਪਣੇ ਲਤੀਫਪੁਰੇ ਕਿਉਂ ਨਹੀਂ ਹੋਈ? ਇਹ ਜਿਹੜੀ ਗਵਰਨਮੈਂਟ ਆ, ਇਹ ਟੋਟਲੀ ਮਤਲਬ ਕਿ ਲੋਕਾਂ ਤੋਂ ਟੁੱਟੀ ਹੋਈ ਆ। ਇਹ ਸਿਰਫ ਤੇ ਸਿਰਫ ਅਨਸਰੇਬਲ ਹੈਗੀ ਹੈ ਟੂ ਕੇਜਰੀਵਾਲ, ਜਿਹੜਾ ਕਿ ਆਪਣੇ ਆਪ ਨੂੰ ਸੁਪਰੀਮੋ ਕਹਾਉਣਾ ਪਸੰਦ ਕਰਦਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਵਿਸ਼ੇਸ਼ ਤੇ ਖਾਸ ਮੁਲਾਕਾਤ ਦੇ ਤਹਿਤ ਇੱਕ ਵਾਰ ਫਿਰ ਤੁਹਾਨੂੰ ਸੁਹਿਰਦ ਬੰਦਿਆਂ ਦੇ ਨਾਲ ਮਿਲਾਉਣ ਜਾ ਰਹੇ ਹਾਂ। ਤਾਂ ਸਾਡੇ ਨਾਲ ਸਰਦਾਰ ਰਣਜੀਤ ਸਿੰਘ ਉਰਫ ਕੁੱਕੀ ਗਿੱਲ ਜੀ ਮੌਜੂਦ ਰਹਿਣਗੇ। ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰਾਂਗੇ। ਮੁਲਾਕਾਤ ਕੀ ਹੋਊਗੀ, ਕਿਉਂਕਿ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਕਾਫੀ ਦਿਨ ਪ੍ਰਤੀ ਦਿਨ ਵਿਗੜਦੇ ਨਜ਼ਰ ਆ ਰਹੇ ਨੇ। ਕਿਤੇ ਆਪੋ ਤਾਪੇ ਹੋ ਕੇ ਕੌਮ ਦੇ ਲੀਡਰ ਬਣਿਆ ਜਾ ਰਿਹਾ, ਕਿਤੇ ਆਪੋ ਤਾਪੇ ਹੋ ਕੇ ਕੌਮ ਨੂੰ ਸੇਧਾਂ ਦਿੱਤੀਆਂ ਜਾ ਰਹੀਆਂ ਨੇ। ਤਾਂ ਬੜਾ ਲੰਮਾ ਸੰਘਰਸ਼ ਲੜਿਆ ਕੁੱਕੀ ਗਿੱਲ ਜੀ ਹੋ ਰਹੇ ਨੇ। ਤਾਂ ਅਸੀਂ ਪਹਿਲਾਂ ਸਵਾਗਤ ਕਰਦੇ ਹਾਂ ਜੀ। ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਸੋ ਮਚ, ਗੁੱਡ ਟੂ ਬੀ ਵਿਦ ਯੂ। ਜੀ ਗਿੱਲ ਸਾਹਿਬ,
ਪੰਜਾਬ ਦੇ ਹਾਲਾਤਾਂ ਦੀ ਗੱਲ ਕਰ ਲਈਏ, ਪਹਿਲਾਂ ਆਪਾਂ ਪੰਜਾਬ ਦੇ ਹਾਲਾਤ ਕਿੱਥੇ ਜੇ ਖੜੇ ਦੇਖਦੇ ਹੋ? ਮੈਨੂੰ ਨਾ ਹੁਣੇ ਡਾਕਟਰ ਭੱਟੀ ਨੇ ਪਟਿਆਲੇ ਤੋਂ ਕੁਝ ਲਿਖ ਕੇ ਭੇਜੇ ਸੀ ਬੋਲ। ਪੰਜਾਬ ਦੀ ਆਹ ਹਾਲਤ ਆ ਕਿ ਕਸ਼ਤੀ ਵੀ नहीं बदली और दरिया भी नहीं बदला, हम डूबने वालों का जज्बा भी नहीं बदला, एक उम्र हुई हमने मंजिल भी नहीं पाई, एक उम्र हुई हमने मंजिल भी नहीं पाई और रास्ता भी नहीं बदला। ये बड़ियां ਜਿਹੜੀਆਂ ਸਥਰਾਂ ਨੇ ਨਾ, ਇਹ ਬਿਆਨ ਕਰਦੀਆਂ ਕਿ ਆਪਾਂ ਵਕਤ ਦੇ ਨਾਲ ਸਮਝੇ ਨਹੀਂ। ਕਿਤੇ ਆਪਾਂ ਤੀਜੀ ਧਿਰ ਹੁੰਦੇ ਸੀ। ਪੰਜਾਬ ਦੀ ਜਿਹੜੀ ਨੁਮਾਇੰਦਾ ਜਮਾਤ ਸੀ ਸ਼੍ਰੋਮਣੀ ਅਕਾਲੀ ਦਲ, ਉਹ ਤੀਜੀ ਧਿਰ ਸੀ ਮੁਸਲਿਮ ਲੀਗ ਦੇ ਨਾਲ, ਇੰਡੀਅਨ ਨੈਸ਼ਨਲ ਕਾਂਗਰਸ ਦੇ ਨਾਲ। ਟੇਬਲ ਟਾਕ 'ਤੇ ਉਹ ਆਪਣੀ ਗੱਲ ਹਾਰੇ ਅਤੇ ਆਪਣਾ ਜਿਹੜਾ ਉਹਨਾਂ ਨੇ ਜਿਹੜਾ ਸੀਗਾ ਭਵਿੱਖ, ਉਹ ਇੱਕ ਉਸ ਤਰ੍ਹਾਂ ਦੇ ਲਾਰਿਆਂ ਦੇ ਨਾਲ ਸਮੇਟ ਲਿਆ ਜਿਨ੍ਹਾਂ ਨੇ ਅੱਜ ਤੱਕ ਸਾਨੂੰ ਖਦੇੜਿਆ। ਹੁਣ ਤੁਸੀਂ ਦੇਖਿਆ ਹੀ ਆ, ਰਾਹੁਲ ਦੀ ਭਾਰਤ ਜੋੜੋ ਯਾਤਰਾ ਇੱਥੋਂ ਲੰਘ ਕੇ ਗਈ ਆ, ਕਿਵੇਂ ਲੋਕਾਂ ਦਾ ਹੜ੍ਹ ਉਮੜਿਆ। ਆਖਰਕਾਰ ਉਹਨੇ ਬੋਲਿਆ ਵੀ ਇਸ ਬਾਰੇ ਜੋ ਦਿਖਾਂਤ, ਇੱਕ ਵਾਰੀ ਨਹੀਂ ਉਹਨੇ ਕਿਹਾ ਕਿ ਮੈਂ ਬਾਵਕਤਾ ਹੈਗਾ। ਜੋ ਦਿਖਾਂਤ ਉਦੋਂ ਇਹ ਕਹਿੰਦਾ ਕਿ ਮੈਂ 14 ਸਾਲ ਦਾ ਸੀ। 14 ਸਾਲ ਦਾ ਬੱਚਾ ਸਾਰਾ ਸਮਝਦਾ ਹੁੰਦਾ। ਇਹਨੂੰ ਕਹਿਣਾ ਚਾਹੀਦਾ ਸੀ ਕਿ ਮੈਂ ਪੀੜ ਸਮਝਦਾ ਪੰਜਾਬ ਦੀ, ਬੜੇ ਖੁੱਲ੍ਹੇ ਅੱਖਰਾਂ 'ਚ ਕਹਿਣਾ ਚਾਹੀਦਾ। ਇਹ ਨਹੀਂ ਕਹਿਣਾ ਕਿ ਡਾਕਟਰ ਮਨਮੋਹਨ ਸਿੰਘ ਨੇ ਇਸ ਬਾਰੇ ਕੁਛ ਆਪਣੀ ਕਰੈਕਸ਼ਨਸ ਕੀਤੀਆਂ ਨੇ, ਕੁਛ ਕਰੈਕਸ਼ਨਸ ਕੀਤੀਆਂ ਨੇ, ਪਰ ਉਹ ਗਰਾਊਂਡ 'ਤੇ ਕੁਛ ਨਹੀਂ ਹੋਇਆ। ਇਸੇ ਤਰ੍ਹਾਂ ਇਹਦੀ ਮਦਰ ਜਿਹੜੀ ਕਾਂਗਰਸ ਦੀ ਪ੍ਰੈਜ਼ੀਡੈਂਟ ਰਹੀ ਆ, ਮਿਸ ਸੋਨੀਆ ਗਾਂਧੀ, ਹਜੇ ਵੀ ਹੈਗੇ ਆ, ਉਹਨਾਂ ਨੇ ਵੀ ਜੋ ਆਪਣੇ ਵੱਲੋਂ ਕੋਈ ਅਪਣਾਇਆ ਅਫਸੋਸ, ਉਹ ਕੋਈ ਸਾਡੇ ਦਰਦਾਂ 'ਤੇ ਮਲਮ ਨਹੀਂ ਲਾਉਂਦਾ। ਇਹ ਕਿਉਂਕਿ ਆਪ ਮੇਰਾ ਰਾਹੁਲ ਨਾਲ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਆਪ ਕਾਂਗਰਸ ਦਾ ਪ੍ਰੈਜ਼ੀਡੈਂਟ ਰਿਹਾ, 10 ਸਾਲ ਇਹ ਸੱਤਾ 'ਚ ਰਿਹਾ ਡਾਕਟਰ ਮਨਮੋਹਨ ਸਿੰਘ ਵੇਲੇ। ਇਹ ਚਾਹੁੰਦੇ ਤਾਂ ਕਾਫੀ ਕੁਛ ਕਰੈਕਸ਼ਨਸ ਕਰ ਸਕਦੇ ਸੀ, ਪਰ ਆਪਾਂ ਅੱਜ ਵੀ ਦੇਖ ਰਹੇ ਹਾਂ ਇਹਨਾਂ ਦੇ ਨਾਲ ਖੜੇ ਹੋਏ ਕਮਲਨਾਥ ਹੋਣੀ, ਇਹਨਾਂ ਦੇ ਨਾਲ ਬੈਠੇ ਹੋਏ ਜਗਦੀਸ਼ ਟਾਈਟਲਰ ਹੋਣੀ, ਇਹਦੇ ਮਦਰ ਦੇ ਨਾਲ ਹੁਣ ਜਦੋਂ ਮਲਿਕ ਖਾਗੜੇ ਦੀ ਸਵੇਰਿੰਗ ਇਨ ਹੋਈ ਐਜ਼ ਪ੍ਰੈਜ਼ੀਡੈਂਟ, ਤਾਂ ਪ੍ਰੋਮੀਨੈਂਟਲੀ ਜਗਦੀਸ਼ ਟਾਈਟਲਰ ਉੱਥੇ ਬੈਠਾ ਸੀ। ਇਹ ਜਗਦੀਸ਼ ਟਾਈਟਲਰ ਜਾਂ ਕਮਲਨਾਥ ਦਾ ਸਵਾਲ ਨਹੀਂ ਗਾ, ਇਹ ਤਾਂ ਮੋਹਰੇ ਸੀ। ਇਹਨਾਂ ਨੂੰ ਆਰਡਰ ਤਾਂ ਪ੍ਰਾਈਮ ਮਿਨਿਸਟਰ ਦੇ ਰੈਜ਼ੀਡੈਂਸ ਤੋਂ ਆਏ ਆ। ਉਹ ਅਰਨ ਨਹਿਰੂ ਅਤੇ ਅਰਨ ਸਿੰਘ ਕੌਣ ਸੀ? ਇਹਨਾਂ ਦੇ ਪਰਿਵਾਰ 'ਚੋਂ ਸੀ। ਭਾਵੇਂ ਅਰਨ ਸਿੰਘ ਦਾ ਪਿਛੋਕੜ ਮਹਾਰਾਜਾ ਕਪੂਰਥਲੇ ਨਾਲ ਆ, ਅੱਜ ਉਹ ਜਿਉਂਦਾ, ਅਰਨ ਨਹਿਰੂ ਜਿਉਂਦਾ ਨਹੀਂ। ਕਿਉਂ ਨਹੀਂ ਇਹ ਉਹਨਾਂ ਨੂੰ ਪੁੱਛਦੇ ਕਿ ਉਹਨਾਂ ਨੇ ਕਿਹਦੀ ਅਥਾਰਟੀ 'ਤੇ ਜੋ ਕਾਰਨੇਜ ਹੋਇਆ ਜਾਂ ਉਸ ਤੋਂ ਪਹਿਲੇ ਇੰਡੀਅਨ ਆਰਮੀ ਦਾ ਅਟੈਕ ਹੋਇਆ, ਉਹਦਾ ਕੀ ਕਾਰਨ ਸੀ? ਕਿ ਇੰਨੀ ਐਗਰਾਵੇਟਡ ਸਿਚੁਏਸ਼ਨ ਸੀ ਕਿ ਤੁਸੀਂ ਆਪਣੇ ਮੁਲਕ ਦੀ ਆਰਮੀ ਉਸ ਤੀਜੀ ਧਿਰ 'ਤੇ ਚਾੜ੍ਹ ਦੇਣੀ ਆ, ਜਿਹੜੀ ਤੀਜੀ ਧਿਰ ਕਦੀ ਬਰਾਬਰ ਦੀ ਪਾਰਟਨਰ ਮੰਨੀ ਜਾਂਦੀ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਦੀ ਡਿਊਲ ਮੈਂਬਰਸ਼ਿਪ ਸੀ। ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਸੀ, ਉਹ ਕਾਂਗਰਸ ਦਾ ਵੀ ਮੈਂਬਰ ਮੰਨਿਆ ਜਾਂਦਾ ਸੀ। ਇਹ ਮੈਂਬਰਸ਼ਿਪ ਇਹਨਾਂ ਦੀ 1956 ਤੱਕ ਚੱਲਦੀ ਰਹੀ। ਇਹ ਸਾਡੀ ਬਦਕਿਸਮਤੀ ਸੀ ਕਿ 1920 'ਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੋਂਦ 'ਚ ਆਇਆ, ਉਹ ਆਪਣਾ ਸੁਪਨਾ ਮਾਰ ਕੇ ਆਇਆ। ਜੋ ਸੁਪਨਾ ਸਾਡਾ 1849 'ਚ ਅਨੈਕਸ ਕਰ ਲਿਆ ਸੀ ਅੰਗਰੇਜ਼ਾਂ ਨੇ, ਇਹਨਾਂ ਨੇ ਉਹ ਸੁਪਨਾ ਮਾਰ ਕੇ ਇੱਕ ਇੰਡੀਅਨ ਨੈਸ਼ਨਲ ਕਾਂਗਰਸ ਦੀ, ਹਿੰਦੂ ਰਾਸ਼ਟਰ ਦੀ ਜਿਹੜੀ ਸੋਚ ਸੀ, ਉਹਦੇ ਨਾਲ ਆਪਣੇ ਆਪ ਨੂੰ ਪਰਨਾਇਆ। ਜੀ ਗਿੱਲ ਸਾਹਿਬ, ਜਿਵੇਂ ਅਸੀਂ ਅਕਾਲੀ ਦਲ ਦੀ ਗੱਲ ਕਰਦੇ ਹਾਂ, ਅਕਾਲੀ ਦਲ ਕਹਿੰਦਾ ਰਿਹਾ ਕਿ ਅਸੀਂ ਸਿੱਖਾਂ ਦੀ ਇੱਕ ਸਰਮੌਰ ਜਿਹੜੀ ਕਿ ਸੰਸਥਾ ਸ਼੍ਰੋਮਣੀ ਕਮੇਟੀ ਬਣੀ, ਉਸ ਦੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਰਹੇ ਨੇ ਸਮੇਂ-ਸਮੇਂ 'ਤੇ। ਪਰ ਅਕਾਲੀ ਦਲ ਦਾ ਇੱਕਦਮ ਇੱਕ ਪਾਸੇ ਨੂੰ 3 ਸੀਟਾਂ ਹੀ ਰਹਿ ਜਾਣੀਆਂ ਪੂਰੇ ਪੰਜਾਬ ਦੇ ਵਿੱਚੋਂ, ਇਸ ਦਾ ਕੀ ਕਾਰਨ ਬਣਦੇ? ਕਿਉਂਕਿ ਰਾਜਨੀਤੀ ਬਹੁਤ ਵੱਡੀ ਹੈਗੀ, ਜਿਸ ਦੇ ਵਿੱਚ ਜੇਕਰ ਕੋਈ ਵੜਦਾ ਤਾਂ ਉਹ ਇੱਕ ਦਲਦਲ ਆ, ਉਸ ਦੇ ਵਿੱਚ ਧੱਸਦਾ ਜਾਂਦਾ। ਪਰ ਅਕਾਲੀ ਦਲ ਇੱਕ ਸਿੱਖਾਂ ਦੀ ਜਮਾਤ ਨੁਮਾਇੰਦਗੀ ਕਰਨ ਵਾਲੀ, ਉਹ ਇੰਨੀ ਛੋਟੀ ਕਿਵੇਂ ਰਹਿ ਗਈ ਹੈ? ਉਹ ਕਹਿੰਦੇ ਆ ਨਾ, ਪ੍ਰੋਫੈਸਰ ਮੋਹਨ ਸਿੰਘ ਦੀਆਂ ਸਤਰਾਂ ਨੇ, ਰੱਬਾ ਤੇਰਾ ਵਤਨ ਵੈਰਾਨ ਹੋ ਗਿਆ, ਰੱਬ ਦੇ ਘਰਾਂ ਦਾ ਰਾਖਾ ਮੁੜ ਸ਼ੈਤਾਨ ਹੋ ਗਿਆ। ਕੁਛ ਐਸਾ ਕੁਫਰ ਤੋਲਿਆ ਅਮਾਨ ਵਾਲਿਆਂ ਨੇ, ਇਹ ਅਮਾਨ ਵਾਲੇ ਜਾਣੇ ਜਾਂਦੇ ਸੀ ਸ਼੍ਰੋਮਣੀ ਅਕਾਲੀ ਦਲ ਵਾਲੇ, ਕਿ ਕੁਫਰ ਤੋਂ ਵੀ ਹੌਲਾ ਅਮਾਨ ਹੋ ਗਿਆ। ਇਹਨਾਂ ਨੇ ਅਜਿਹੀ ਰਾਜਨੀਤੀ ਬੁਣੀ
ਜਿਹੜੀ ਕਿ ਅਲਟੀਮੇਟਲੀ ਪਰਿਵਾਰਵਾਦ ਦੇ ਵਿੱਚ ਪਰਨੋਈ ਗਈ। ਉਹਦੇ ਵਿੱਚ ਜਿਹੜਾ ਪੰਥ ਸੀਗਾ ਉਹ ਇਹਨਾਂ ਨੇ ਆਪਣੇ ਪਰਿਵਾਰ 'ਚ ਸਮੇਟ ਲਿਆ। ਜਿਹੜੀ ਤੀਜੀ ਧਿਰ ਅੱਜ ਹੁੰਦੀ ਸੀ ਜਾਂ ਹੋਰ ਸ਼੍ਰੋਮਣੀ ਅਕਾਲੀ ਦਲ ਦੀਆਂ ਹੋਰ ਮਤਲਬ ਕਿ ਪਾਰਟੀਜ਼ ਨੇ, ਅੱਜ ਉਹ ਨੈਸ਼ਨਲ ਸੀਨ ਤੋਂ ਮਾਈਨਸ ਹੋ ਗਈਆਂ। ਕੋਈ ਪੁੱਛ ਪ੍ਰਤੀਤ ਨਹੀਂ। ਤੁਸੀਂ ਦੇਖ ਰਹੇ ਆ ਕਿਸ ਤਰ੍ਹਾਂ ਦੇ ਵਰਤਾਰੇ ਪੰਥ ਦੇ ਵਿੱਚ ਵਾਪਰ ਰਹੇ ਨੇ। ਜਦੋਂ ਆਪਾਂ ਨੂੰ ਅੱਜ ਸਮੁੱਚੀ ਇੱਕ ਵਾਰੀ ਦੁਬਾਰਾ ਸਿਰ ਜੋੜ ਕੇ ਇੱਕ ਆਪਣੀ ਦੁਬਾਰਾ ਉਸ ਸੁਪਨੇ ਨੂੰ ਜਿੰਦਾ ਰੱਖ ਕੇ 1849 ਵਾਲਿਆਂ ਨੂੰ ਇੱਕ ਤਰਤੀਬ ਬੁਣਨੀ ਚਾਹੀਦੀ ਸੀ। ਜਿਸ ਤਰ੍ਹਾਂ ਕੱਲ੍ਹ ਸਰਦਾਰ ਹਰਜਿੰਦਰ ਸਿੰਘ ਧਾਮੀ 'ਤੇ ਅਟੈਕ ਹੋਇਆ ਬੀਇੰਗ SGPC ਪ੍ਰੈਜ਼ੀਡੈਂਟ, ਉਹ ਬੜਾ ਮੰਦਭਾਗਾ। ਉਹ ਆਪਣੀਆਂ ਫਰਸਟ੍ਰੇਸ਼ਨਸ ਸ਼ੋਅ ਕਰ ਰਿਹਾ ਕਿ ਜਿਹੜਾ ਇਹਨਾਂ ਨੇ ਕੁਫਰ ਤੋਲਿਆ ਕਿ ਕੁਫਰ ਤੋਂ ਵੀ ਹੌਲਾ ਅਮਾਨ ਹੋ ਗਿਆ, ਇਹ ਉਹਦੀ ਤਸਵੀਰ ਸੀ। ਪਰ ਇਹ ਚੀਜ਼ ਜਿਹੜੀ ਆ ਬੜੀ ਅਨਫਾਰਚੂਨੇਟ ਆ। ਇਹ ਚੀਜ਼ਾਂ ਜਿਹੜੀਆਂ ਸਾਡੀਆਂ ਅੰਦਰੂਨੀ ਤਰੇੜਾਂ ਨੇ, ਇਹ ਇੱਕ ਡਾਇਲੋਗ ਦੀ ਮੰਗ ਕਰਦੀਆਂ ਨੇ। ਡਾਇਲੋਗ ਦੇ ਵਿੱਚ ਇਹ ਅਹਿਸਾਸ ਕਰਨਾ ਪਊਗਾ ਕਿ ਜਿਹੜੀ ਇਹ ਮਾਨਮੱਤਾ ਇਤਿਹਾਸ ਦੱਸਦੇ ਆ ਉਹ ਸਾਡੇ ਸੁਪਨਿਆਂ ਨੂੰ ਕੁਚਲ ਕੇ ਬਣਿਆ ਹੋਇਆ ਇਤਿਹਾਸ ਆ। ਗਿੱਲ ਸਾਹਿਬ, ਜਿਵੇਂ ਤੁਸੀਂ ਧਾਮੀ ਸਾਹਿਬ ਦੀ ਗੱਲ ਕਰੀਏ, ਧਾਮੀ ਸਾਹਿਬ ਦੇ ਉੱਪਰ ਅਟੈਕ ਹੋ ਜਾਣਾ, ਕੀ ਇਹ ਇਸ ਤਰ੍ਹਾਂ ਖੁੱਲ੍ਹੇਆਮ ਸ਼ਰੇਆਮ ਉਸ ਦੀ ਗੱਡੀ ਭੰਨ ਦੇਣੀ ਜਾਂ ਉਸ ਨੂੰ ਇੱਕ ਤਰ੍ਹਾਂ ਦੀ ਵਿਰੋਧਤਾ ਕਰਨੀ, ਇੱਕ ਸੰਸਥਾ ਦਾ ਜਿਹੜਾ ਪ੍ਰਧਾਨ ਜਿਹੜਾ ਅਸੀਂ ਮਾਣ ਨਾਲ ਕਹਿੰਦੇ ਰਹੇ ਹਾਂ ਕਿ ਅਕਾਲੀ ਦਲ ਸਾਡਾ ਇੱਕ ਨੁਮਾਇੰਦਾ ਜਮਾਤ ਹੈਗੀ, ਪਰ ਉਸ ਦੇ ਉੱਪਰ ਹੀ ਅਜਿਹੇ ਅਟੈਕ ਹੋ ਜਾਣੇ ਖੁੱਲ੍ਹੇਆਮ, ਕੀ ਉਸ ਦਾ ਕੋਈ ਜਿਹੜਾ ਫਾਇਦਾ ਗਾ ਉਹ ਹਿੰਦੂ ਰਾਸ਼ਟਰ ਨੂੰ ਹੋ ਰਿਹਾ, ਜਾਂ ਫਿਰ ਰਾਹੁਲ ਗਾਂਧੀ ਦੀ ਜਿਹੜੀ ਭਾਰਤ ਜੋੜੋ ਯਾਤਰਾ ਉਸ ਨੂੰ ਹੋ ਰਿਹਾ, ਜਾਂ ਫਿਰ ਕਿਸੇ ਪਾਸੇ ਹੋਰ ਲੈ ਕੇ ਜਾ ਰਿਹਾ? ਇਹ ਜਿਹੜੀ ਰਾਜਨੀਤੀ ਪਿਛਲੇ ਚਿਰ ਤੋਂ ਚਿੱਤਰ ਉੱਭਰ ਰਿਹਾ ਨਾ, ਜਿਹੜੀ ਰੈਡੀਕਲਾਈਜੇਸ਼ਨ ਯੂਥ ਦੀ ਸਾਹਮਣੇ ਆ ਰਹੀ ਹੈ, ਖਾਸ ਕਰਕੇ ਸਿੱਖ ਯੂਥ ਦੀ, ਅਤੇ ਹੇਟ ਸਪੀਚਿਸ ਦਾ ਕਲਚਰ ਪੰਜਾਬ 'ਚ ਵੱਧ ਰਿਹਾ, ਉਹ ਇੱਕ ਗਿਣੀ ਮਿਥੀ RSS ਅਤੇ BJP ਦੀ ਰਾਜਨੀਤੀ ਆ। ਕਈ ਵਾਰ ਸਟੇਟ ਐਨਮੀਜ਼ ਕ੍ਰੀਏਟ ਕਰਦੀ ਆ। ਇਹਨਾਂ ਨੇ ਇੱਦਾਂ ਦੀ ਸਿਚੁਏਸ਼ਨ 80 ਤੋਂ ਲੈ ਕੇ 84 ਤੱਕ ਬੁਣੀ। ਉਸ ਤੋਂ ਬਾਅਦ ਇੰਡੀਅਨ ਆਰਮੀ ਦਾ ਅਟੈਕ ਕਰਾਇਆ। ਸਾਡੀਆਂ ਕੀ ਸਿੰਪਲ ਮੰਗਾਂ ਸੀ ਨਾ, ਇਕੱਲੀਆਂ ਸਿੱਖਾਂ ਦੀਆਂ ਮੰਗਾਂ ਤਾਂ ਹੈ ਨਹੀਂ ਸੀ, ਪੰਜਾਬ ਦੀਆਂ ਮੰਗਾਂ ਸੀ। ਪਾਣੀ ਕੋਈ ਇਕੱਲਾ ਸਾਡੇ ਸਿੱਖ ਕੌਮ ਦਾ ਤਾਂ ਨਹੀਂ।
ਕੁਛ ਇਕੱਲੇ ਬੰਦੇ ਨਿਊਯਾਰਕ 'ਚ ਬੈਠੇ ਨੇ ਕਿ ਉਹ ਸਾਡਾ ਭਵਿੱਖ ਤੈਅ ਕਰਨਗੇ, ਜਾਂ ਬਰੈਂਪਟਨ ਦੇ ਗੁਰਦੁਆਰੇ ਕੈਨੇਡਾ ਦੇ ਸਾਡਾ ਭਵਿੱਖ ਤੈਅ ਕਰਨਗੇ। ਮੈਂ ਅਮਰੀਕਾ ਛੱਡ ਕੇ ਆਇਆ, ਅਗੇਂਸਟ ਆਲ ਆਡਸ ਮੈਂ ਇੱਥੇ ਆਇਆ। ਇਹ ਚੀਜ਼ ਸਮਝਣੀ ਚਾਹੀਦੀ ਹੈ। ਮੈਂ ਨਹੀਂ ਚਾਹੁੰਦਾ ਕਿ ਸਾਡੇ ਜਿਹੜੇ ਉਸ ਟਾਈਮ ਦੇ ਕਦਮ ਸੀ ਉਹ ਸਾਡੇ ਚੱਕਣੇ ਬਣਦੇ ਸੀ। ਜੇ ਅਸੀਂ ਹੱਥ ਨਾ ਪਾਉਂਦੇ, ਹਾਂ ਠੀਕ ਆ, ਸਾਡੇ ਕੋਲ ਹਥਿਆਰਾਂ ਦੀ ਕਮੀ ਸੀ, ਜੇ ਸਾਡੇ ਕੋਲ ਹੋਰ ਮਾਰੂ ਹਥਿਆਰ ਹੁੰਦੇ ਤਾਂ ਅਸੀਂ ਇਹਨਾਂ ਦੇ ਉੱਤੇ ਤੱਕ ਵੀ ਹੱਥ ਪਾਉਣਾ ਸੀ। ਉਹ ਤਾਂ ਪਾਉਣਾ ਸੀ, ਸਾਡੀ ਵਿਰਾਸਤ ਆ, ਸਾਡੀ ਸਿੱਖ ਕੌਮ ਦਾ ਗੁਰੂ ਸਾਹਿਬ ਦੇ ਫਰਮਾਨ ਨੇ ਕਿ ਪਹਿਲੇ ਅਸੀਂ ਕਿਸੇ 'ਤੇ ਵਾਰ ਕਰਦੇ ਨਹੀਂ, ਪਰ ਜੇ ਕੋਈ ਸਾਡੇ ਗੁਰੂ ਘਰਾਂ 'ਚ ਵੜਿਆ ਹੋਊਗਾ ਤਾਂ ਫਿਰ ਅਸੀਂ ਮੁੜਦਾ ਠੋਕਵਾਂ ਜਵਾਬ ਦੇਵਾਂਗੇ। ਅਤੇ ਉਹ ਅਸੀਂ ਦਿੱਤਾ ਵੀ ਹੈ ਜਿੰਨੇ ਕੁ ਜੋਗੇ ਸੀ। ਗਿੱਲ ਸਾਹਿਬ, ਕੀ ਲੱਗਦਾ ਵੀ ਸਿੱਖ ਕੌਮ ਗੁਲਾਮ ਆ? ਜਿਹੜੀਆਂ ਸਟੇਜਾਂ ਦੇ ਉੱਪਰੋਂ ਸਟੇਟਮੈਂਟਾਂ ਦਿੱਤੀਆਂ ਜਾਂਦੀਆਂ ਨੇ ਕਿ ਸਿੱਖ ਗੁਲਾਮ ਨੇ, ਸਿੱਖਾਂ ਨੂੰ ਰਾਜ ਚਾਹੀਦਾ, ਵੱਡੇ ਵੱਡੇ ਜਿਵੇਂ ਤੁਸੀਂ ਵੀ ਨਾਅਰਿਆਂ ਦੀ ਗੱਲ ਕਰੀਏ, ਨਾਅਰੇ ਮਾਰੇ ਜਾਂਦੇ ਨੇ, ਨੌਜਵਾਨਾਂ ਨੂੰ ਇੱਕ ਉਸ ਮੋੜ ਵੱਲ ਮੋੜ ਦਿੱਤਾ ਜਾਂਦਾ। ਕਈ ਭਾਸ਼ਣਾਂ ਦੇ ਵਿੱਚ ਇਹ ਵੀ ਕਿਹਾ ਜਾਂਦਾ ਕਿ ਦੁਨਿਆਵੀ ਪੜ੍ਹਾਈ ਦੀ ਕੋਈ ਇੰਨੀ ਜ਼ਿਆਦਾ ਲੋੜ ਨਹੀਂ ਹੈਗੀ। ਮੇਰੇ ਕੋਲ ਨਾ ਹੁਣੇ ਮੈਂ ਕੱਲ੍ਹ ਹੀ ਮੰਗਾਈ ਆ, ਸ਼ੋਕਾ ਮੋਦੀ ਦੀ ਨਵੀਂ ਕਿਤਾਬ ਆਈ ਹੈ, ਇੰਡੀਆ ਇਜ਼ ਬ੍ਰੋਕਨ, ਪੀਪਲ ਬਿਟਰੇਡ 1947 ਟੂ ਟੂਡੇ। ਉਹਨੇ ਬੜੀ ਡਿਟੇਲਡ ਕਿਤਾਬ ਲਿਖੀ, ਮੈਂ ਪਹਿਲੇ ਵੀ ਇਹਦੇ ਬਾਰੇ ਬੋਲਿਆ। ਉਹਨੇ ਪਿਕਚਰ ਦਸਾਈ ਹੈ ਵੀ ਕਿਸ ਤਰ੍ਹਾਂ ਜਿਹੜੀਆਂ ਪਾਲਿਸੀ ਸੀਗੀਆਂ। ਹੁਣੇ ਰਾਹੁਲ ਗਾਂਧੀ ਥੋੜ੍ਹਾ ਚਿਰ ਪਹਿਲੇ ਇੰਡੀਅਨ ਪਾਰਲੀਮੈਂਟ 'ਚ ਬੋਲਿਆ ਕਿ ਇੰਡੀਆ ਇਜ਼ ਅ ਯੂਨੀਅਨ ਆਫ ਸਟੇਟਸ, ਸੂਬਿਆਂ ਕਰਕੇ ਦੇਸ਼ ਆ, ਦੇਸ਼ ਕਰਕੇ ਸੂਬੇ ਨਹੀਂ। ਪਰ ਹੁਣ ਜਿਹੜਾ ਉੱਥੇ ਨਿਜ਼ਾਮ ਆ, ਜਾਂ ਇਸ ਤੋਂ ਪਹਿਲੇ ਕਾਂਗਰਸ ਦਾ ਨਿਜ਼ਾਮ ਸੀ, ਇਹਨਾਂ ਨੇ ਜਿਹੜੀ ਹੁਣ ਰਾਹੁਲ ਗਾਂਧੀ ਗੱਲ ਕਰ ਰਿਹਾ, ਇਹਨਾਂ ਨੇ ਉਹ ਚੀਜ਼ ਨੂੰ ਸਮਝਿਆ ਨਹੀਂ। ਸਿੱਖ ਕੀ ਚਾਹੁੰਦੇ ਸੀ? ਖੁਦ ਮੁਖਤਿਆਰੀ, ਕਿ ਸਾਡੀ ਸੈਲਫ ਗਵਰਨੈਂਸ ਹੋਵੇ, ਜਿਹੜਾ ਕਿ ਅਕੋਰਡਿੰਗ ਟੂ ਬਾਬਾ ਖੜਕ ਸਿੰਘ, ਮਾਸਟਰ ਤਾਰਾ ਸਿੰਘ, ਇਹ ਕਹਿੰਦੇ ਨੇ ਕਿ ਸਾਡੇ ਨਾਲ ਵਾਅਦੇ ਕੀਤੇ ਸੀ। ਵਾਅਦੇ ਕੀ ਕੀਤੇ ਸੀ? ਕਿ ਇਹਨਾਂ ਨੂੰ ਗੁਰਦੁਆਰਿਆਂ ਦੀ ਜਿੱਤ ਨੂੰ ਉਹਨਾਂ ਨੇ ਆਜ਼ਾਦੀ ਦੀ ਜਿੱਤ 'ਚ ਬਦਲਤਾ ਤਾਂ ਕਿ ਇਹ ਆਪਣੇ ਸੁਪਨਿਆਂ ਤੋਂ ਬਿਖਰ ਜਾਣ। ਜਿਹੜੀ ਗੱਲ ਹੈਗੀ ਗੁਲਾਮੀ ਦੀ, ਗੁਲਾਮੀ ਬੜਾ ਸਬਜੈਕਟਿਵ ਟਰਮ ਆ। ਉਹਦੀਆਂ ਰੈਮੀਫਿਕੇਸ਼ਨ ਦੇਖਣ ਲਈ ਆਪਾਂ ਨੂੰ ਇਤਿਹਾਸ ਫਰੋਲਣਾ ਪੈਣਾ ਵੀ ਐਕਚੁਅਲ ਗੁਲਾਮ ਹੁੰਦੇ ਕੀ। ਗੁਲਾਮੀ ਪੁੱਛਣੀ ਆ ਤਾਂ ਰੈੱਡ ਇੰਡੀਅਨਸ ਨੂੰ ਪੁੱਛੋ, ਗੁਲਾਮੀ ਪੁੱਛਣੀ ਆ ਅਫਰੀਕਨ ਅਮੈਰੀਕਨਸ ਨੂੰ ਪੁੱਛੋ, ਗੁਲਾਮੀ ਪੁੱਛਣੀ ਆ ਨੇਟਿਵ ਕੈਨੇਡੀਅਨਸ ਨੂੰ ਪੁੱਛੋ। ਹੁਣ ਤੁਸੀਂ ਦੇਖਿਆ ਹੋਣਾ ਕਿ ਪੋਪ ਫਰਾਂਸਿਸ ਜਾ ਕੇ ਕੈਨੇਡਾ 'ਚ 150 ਸਾਲ ਪੁਰਾਣੀ ਜੋ ਉੱਥੇ ਜੈਨੋਸਾਈਡ ਹੋਇਆ ਬੱਚਿਆਂ ਦੇ ਨਾਲ, ਜਿਹੜੇ ਕਿ ਨੇਟਿਵ ਇੰਡੀਅਨਸ ਦੇ ਬੱਚੇ ਸੀ, ਉਹ ਮਾफ़ੀ ਮੰਗ ਕੇ ਆਇਆ ਨਾ। ਬਿਲਕੁਲ, ਮੇਰਾ ਖਿਆਲ ਇਹ ਮਾफ़ੀ ਬਾਰੇ ਰਾਹੁਲ ਗਾਂਧੀ ਹੁਣਾਂ ਨੂੰ ਵੀ ਪੜ੍ਹ ਲੈਣਾ ਚਾਹੀਦਾ ਕਿ ਅਹਿਸਾਸ ਕੀ ਹੁੰਦੇ ਨੇ। ਉਹ ਹੱਥ ਜੋੜ ਕੇ ਨਿਮ ਕੇ ਉਹਨਾਂ 'ਚ ਰਹਿ ਕੇ ਉਹਨਾਂ ਦੀ ਪੀੜ ਸਮਝ ਕੇ ਫਿਰ ਉਹਨੂੰ ਬਿਆਨ ਕਰਕੇ ਆਇਆ ਕਿ ਸਾਡੇ ਚਰਚ ਤੋਂ ਗਲਤੀਆਂ ਹੋਈਆਂ ਨੇ। ਕਿਉਂਕਿ ਚਰਚ ਜਿਹੜੀ ਆਈ ਆ ਹੋਂਦ 'ਚ, ਇਹਨੇ ਬਹੁਤ ਵੱਡੀਆਂ ਵਾਰਸ ਦੇ ਨਾਲ ਇਹ ਰਿਲੇਟਡ ਰਹੇ। ਸਾਰਾ ਯੂਰਪ ਮਤਲਬ ਕਿ ਵਾਈਕਿੰਗਸ ਵਾਂਗੂ ਲੜਾਈਆਂ 'ਚ ਉਲਝਿਆ ਰਿਹਾ। ਅਲਟੀਮੇਟਲੀ 1800 'ਚੋਂ ਆ ਕੇ ਫਿਰ ਪੀਸ ਉੱਭਰਨ ਲੱਗੀ ਸੀ ਜਦੋਂ ਜਮਹੂਰੀਅਤ ਆਈ ਸੀ। ਕੋਈ ਵੀ ਆਪਾਂ ਅਹਿਸਾਸ ਕਰਦੇ ਹਾਂ ਉਹਦਾ ਇਤਿਹਾਸ, ਮੇਰਾ ਤਾਂ ਸਿਰਫ ਇੰਨਾ ਕਹਿਣਾ, ਮੇਰਾ ਕਿਸੇ ਇੰਡੀਵਿਜੂਅਲ ਨਾਲ ਕੋਈ ਲੈਣਾ ਦੇਣਾ ਨਹੀਂ ਨਾ। ਮੈਂ ਤਾਂ ਚਾਹੁੰਦਾ ਕਿ ਸਾਡੇ ਸਿੱਖ ਨੌਜਵਾਨ ਤਰੱਕੀ ਕਰਨ, ਚੰਗੀ ਐਜੂਕੇਸ਼ਨ ਲੈਣ, ਆਪਣੇ ਆਪ ਨੂੰ ਪਹਿਲੇ ਐਜੂਕੇਟ ਕਰਨ, ਫਿਰ ਉਹ ਐਜੂਕੇਸ਼ਨ ਨਾਲ ਸਮਾਜ 'ਚ ਵਿਪਰਨ। ਇਕੱਲੀ ਫਾਰਮਲ ਐਜੂਕੇਸ਼ਨ, ਡਿਗਰੀਆਂ ਦੀ ਐਜੂਕੇਸ਼ਨ ਡਜ਼ਨਟ ਮੀਨ ਏ ਥਿੰਗ। ਬਿਯੋਂਡ ਦੈਟ ਤੁਸੀਂ ਕੀ ਅਕਵਾਇਰ ਕਰਦੇ ਆ, ਔਨ ਯਰ ਪਾਥ ਟੂ ਅਕਵਾਇਰ ਨੌਲੇਜ, ਦੈਟਸ ਵਟ ਮੈਟਰਸ। ਜੀ ਗਿੱਲ ਸਾਹਿਬ, ਜਿਵੇਂ ਹੁਣ ਪਾਣੀਆਂ ਦੀ ਗੱਲ ਚੱਲੀ, ਤੁਸੀਂ ਮੋਰਚਿਆਂ ਦੀ ਗੱਲ ਕਰੀ ਆ, ਹੈ ਨਾ, ਵੀ ਅਕਾਲੀ ਦਲ ਨੇ ਬੜੇ ਜਿਹੜਾ ਕਿ ਸੰਘਰਸ਼ ਲੜਿਆ। ਅਕਾਲੀ ਦਲ ਅੱਜ
ਨਿਗਰਦਾ ਨਜ਼ਰ ਆ ਰਿਹਾ, ਨਿਗਾਰ ਵੱਲ ਨੂੰ ਜਾ ਰਿਹਾ, ਪਤਤ ਹੋ ਰਿਹਾ ਅਕਾਲੀ ਦਲ ਦਾ। ਪਰ ਅਕਾਲੀ ਦਲ ਦੇ ਜਿਹੜੇ ਮੋਰਚੇ ਸੀ, ਪਾਣੀਆਂ ਦੀ ਗੱਲ ਫੇਰ ਚੱਲ ਰਹੀ ਆ, ਹੁਣ ਇੱਕ ਵਾਰ ਫੇਰ ਪਾਣੀਆਂ ਦੀ ਜਿਹੜੀ ਕਿ ਰਾਜਨੀਤੀ ਹੋ ਰਹੀ ਆ। ਰਾਜਸਥਾਨ ਕਨਾਲ ਦੇ ਉੱਪਰ ਬੜਾ ਵੱਡਾ ਜਿਹੜਾ ਕਿ ਮੋਰਚਾ ਲਗਾਉਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਜਿਹੜੇ ਪਾਣੀਆਂ ਬਾਰੇ ਹੁਣ ਜਿਵੇਂ ਰਾਜੇਵਾਲ ਸਾਹਿਬ ਮੈਨੂੰ ਮਿਲਣ ਵੀ ਆਏ ਸੀ ਪਿੱਛੇ ਜੇ ਕੁਛ ਦਿਨ ਹੋਏ। ਪਾਣੀਆਂ ਦਾ ਬੜਾ ਸੰਜੀਦਗੀ ਵਾਲਾ ਸੀਰੀਅਸ ਇਸ਼ੂ ਆ ਹੁਣ, ਕਿਉਂਕਿ ਓਵਰ ਦਾ ਈਅਰਸ ਇੰਨਾ ਉਲਝਾ ਲਿਆ ਸਿਆਸਤ ਨੇ ਕਿ ਹੁਣ ਚਾਹ ਕੇ ਵੀ ਆਪਾਂ ਜਿਸ ਤਰ੍ਹਾਂ ਚਾਹਵਾਂਗੇ ਪੰਜਾਬ ਦੇ ਹੱਕ, ਉਵੇਂ ਆਪਾਂ ਨੂੰ ਮਿਲਣੇ ਨਹੀਂ। ਮੈਨੂੰ ਬਹੁਤ ਡਾਊਟ ਆ ਕਿ ਸੁਪਰੀਮ ਕੋਰਟ ਸਾਡੇ ਖਿਲਾਫ ਰੂਲਿੰਗ ਕਰੂਗਾ। ਐਕਸਕਿਊਜ਼ ਮੀ। ਕਿਉਂਕਿ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਪੋਲਿਸੀ ਆ ਉਹ ਹੈਗੀ ਨੈਸ਼ਨਲਾਈਜੇਸ਼ਨ ਆਫ ਰਿਵਰਸ। ਉਹਦੇ 'ਤੇ ਉਹ ਫੋਲੋ ਵੀ ਆਪ ਵੀ ਕਰ ਰਹੇ ਆ, ਜਿਸ ਤਰ੍ਹਾਂ ਡੈਮ ਸੇਫਟੀ ਐਕਟ ਆਇਆ। ਪਰ ਇਹ ਸਾਡੀ ਅਨਫੋਰਚੂਨੇਟ ਆ ਕਿ ਉਸ ਟਾਈਮ 'ਤੇ ਯੂਨੀਅਨ ਕੈਬਨਿਟ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਵੀ ਮੌਜੂਦ ਸੀ। ਇਹਨਾਂ ਨੇ ਕੋਈ ਡਿਸੈਂਟਿੰਗ ਨੋਟ ਨਹੀਂ ਲਿਖਿਆ, ਜੇ ਕੋਈ ਹੈਗਾ ਤਾਂ ਦੱਸਣ। ਫਿਰ ਭਾਖੜਾ ਬਿਆਸ ਮੈਨੇਜਮੈਂਟ 'ਤੇ ਉਹਨਾਂ ਨੇ ਟੋਟਲ ਪੰਜਾਬ ਦੀ ਜਿਹੜੀ ਹਿੱਸੇਦਾਰੀ ਖ਼ਤਮ ਕਰਤੀ। ਹੁਣ ਭਾਵੇਂ ਕੱਲ੍ਹ ਚੀਫ ਮਿਨਿਸਟਰ ਭਗਵੰਤ ਮਾਨ ਨੇ ਇਹਨਾਂ ਨੇ ਨਵਾਂ ਕੋਈ ਬਣਾਇਆ ਹੈਗਾ ਕੋਈ ਕੈਡਰ ਕਿ ਇਹਦੇ ਰਾਹੀਂ ਅਸੀਂ 1000 ਕਿ ਕਿੰਨੀਆਂ ਪੋਸਟਾਂ BBME 'ਚ ਜਿਹੜਾ ਮੇਨ ਸਟਾਫ ਆ ਥੱਲੇ ਵਾਲਾ ਉਹ ਭਰਾਂਗੇ। ਮੈਨੂੰ ਨਹੀਂ ਪਤਾ ਕਿ ਜਿਸ ਤਰ੍ਹਾਂ ਦਾ ਹੁਣ ਹੋਮ ਮਿਨਿਸਟਰ ਨੇ ਐਲਾਨ ਕੀਤਾ ਸੀ ਚੰਡੀਗੜ੍ਹ 'ਚ ਅਪ੍ਰੈਲ 'ਚ, ਉਹਦੇ ਰਾਹੀਂ ਤਾਂ ਇਹ ਸਾਫ਼ ਸੀਗਾ ਕਿ ਜਿਹੜਾ BBME ਦੇ ਵਿੱਚ ਪੰਜਾਬ ਦੀ ਕੋਈ ਖੁਦ ਮੁਖਤਿਆਰੀ ਸੀ ਉਹ ਟੋਟਲੀ ਵਾਈਪ ਆਊਟ ਕਰਤੀ। ਇਹ ਜਿਹੜੇ ਮਸਲੇ ਨੇ ਇਹ ਉਲਝੇ ਨੇ ਕਿਉਂਕਿ ਜਿਹੜੀ ਸਿਆਸਤ ਪੰਜਾਬ 'ਚ ਰਹੀ ਉਹਨਾਂ ਦੇ ਇੰਟਰਸਟ ਪੰਜਾਬ ਪੱਖੀ ਨਹੀਂ ਸੀ। ਜੀ, SYL ਦੀ ਕਾਫੀ ਚਰਚਾ ਹੁੰਦੀ ਰਹਿੰਦੀ ਆ। SYL ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਮੌਜੂਦਾ ਨੇ ਉਹ ਵੀ ਕਹਿੰਦੇ ਰਹਿੰਦੇ ਨੇ ਕਿ ਸਾਡੇ ਕੋਲ ਇੱਕ ਤੌਂਕਾ ਪਾਣੀ ਦਾ ਨਹੀਂ ਹੈਗਾ। ਅਤੇ ਉਸ ਤੋਂ ਪਹਿਲਾਂ ਅਜਿਹੇ ਗੀਤ ਵੀ ਆਉਂਦੇ ਨੇ SYL ਦੇ ਉੱਪਰ। ਸਿੱਧੂ ਮੂਸੇਵਾਲੇ ਦਾ ਗੀਤ ਆਉਂਦਾ, ਉਸ ਨੂੰ ਬੇਸ਼ੱਕ ਗੋਲੀਆਂ ਮਾਰਤੀਆਂ। ਤੁਸੀਂ ਵੀ ਇੱਕ ਸਟੇਟਮੈਂਟ ਦਿੱਤੀ ਸੀ ਕਿ ਬਾਹਰੋਂ ਭਈਏ ਆ ਕੇ ਸਾਨੂੰ ਮਾਰ ਗਏ, ਜਾਂ ਬਾਹਰਲੇ ਲੋਕ ਸਾਡੇ ਸਰਦਾਰਾਂ ਨੂੰ ਕਿਵੇਂ ਟਾਰਗੇਟ ਕਰਕੇ। ਅਜਿਹੀਆਂ ਸਟੇਟਮੈਂਟਾਂ ਤੁਹਾਡੀਆਂ ਵੀ ਆਉਂਦੀਆਂ ਰਹੀਆਂ ਨੇ। ਪਰ SYL ਦਾ ਬੜਾ ਵੱਡਾ ਜਿਹੜਾ ਕਿ ਵਾਦ ਵਿਵਾਦ ਵੋਟਾਂ ਵੇਲੇ, ਇਲੈਕਸ਼ਨਾਂ ਵੇਲੇ ਹੀ ਆ ਕੇ ਖੜ੍ਹਾ ਹੋ ਜਾਂਦਾ। ਇਹ ਮੁੱਦੇ ਉਠਾਏ ਜਾਂਦੇ ਆ, ਕਦੀ ਸੁਲਝਾਏ ਨਹੀਂ ਜਾਂਦੇ। ਹੋਤਾ ਹੈ ਤਮਾਸ਼ਾ ਸਭੇ ਰੋਜ਼ ਹਮਾਰੇ ਆਗੇ, ਨਹੀਂ ਇੱਕ ਤਮਾਸ਼ਾ, ਰਾਜਨੀਤੀ ਇੱਕ ਤਮਾਸ਼ਾ ਬਣ ਗਈ, ਜਿਹਦੀ ਇੱਕ ਤਾਜ਼ਾ ਐਗਜ਼ਾਮਪਲ ਆਪਾਂ ਕੱਲ੍ਹ ਮਨਪ੍ਰੀਤ ਬਾਦਲ ਦੇ ਰਾਹੀਂ ਦੇਖੀ ਆ ਕਿ ਜਿਨ੍ਹਾਂ ਦੀਆਂ ਕੋਈ ਲੋਇਲਟੀਜ਼ ਨੇ, ਉਹਨਾਂ ਦਾ ਕੋਈ ਕਿਸੇ ਤਰ੍ਹਾਂ ਦੀ ਕੋਈ ਉਹਨਾਂ ਦੀ ਆਈਡੀਓਲੋਜੀ ਨਹੀਂ, ਕਿਸੇ ਪ੍ਰਤੀ ਉਹਨਾਂ ਦੀ ਵਚਨਬੱਧਤਾ ਨਹੀਂ, ਸਿਰਫ ਸੈਲਫ ਇੰਟਰਸਟ। ਇਸ ਕਰਕੇ ਆਪਣੇ ਮੁੱਦੇ ਉਲਝੇ ਆ। ਉਹ ਹੁਣ ਇਸ ਹੱਦ ਤੱਕ ਉਲਝ ਗਏ ਕਿ ਇੱਦਾਂ ਦੀਆਂ ਗੰਢਾਂ ਲਾਈਆਂ ਨੇ ਹੱਥਾਂ ਨਾਲ ਕਿ ਹੁਣ ਆਪਣੇ ਤੋਂ ਦੰਦਾਂ ਨਾਲ ਵੀ ਨਹੀਂ ਖੁੱਲ੍ਹਣੀਆਂ। ਇਹ ਮੇਰਾ ਵਰਡ ਯਾਦ ਰੱਖਿਓ ਜੀ। ਗਿੱਲ ਸਾਹਿਬ, ਜਿਵੇਂ ਅਸੀਂ ਚੱਲਦੇ ਰਹਿੰਦੇ ਹਾਂ, ਲੋਕਾਂ ਦੇ ਵਿੱਚ ਵਿਚਰਦੇ ਹਾਂ, ਇੱਕ ਬੜਾ ਵੱਡਾ ਜਿਹੜਾ ਕਿ ਪੰਜਾਬ ਦਾ ਇਹ ਵੀ ਦਿਖਾਂਤ ਰਿਹਾ ਕਿ ਪੰਜਾਬ ਨੂੰ ਨੌਜਵਾਨੀ ਛੱਡ ਕੇ ਭੱਜ ਰਹੀ ਆ, ਭਈਆਵਾਦ ਪੰਜਾਬ ਦੇ ਵਿੱਚ ਆ ਕੇ ਰਾਜ ਕਰਨ ਨੂੰ ਫਿਰਦਾ ਗਾ। ਮੇਰਾ ਖਿਆਲ ਸ਼ਬਦਾਵਲੀ ਆਪਾਂ ਨੂੰ ਬਦਲਣੀ ਚਾਹੀਦੀ ਆ। ਠੀਕ ਆ, ਪ੍ਰਵਾਸੀ ਮਜ਼ਦੂਰ ਆਉਂਦਾ ਦੂਜੀਆਂ ਸਟੇਟਸ 'ਚ ਆਉਂਦਾ, ਉਹਨਾਂ ਨੂੰ ਕੋਈ ਐ ਟਰਮਨੋਲੋਜੀ ਨਾ ਦਿਓ। ਇਹ ਡੀਗ੍ਰੈਟੋਰੀ ਡਿਸਕ੍ਰਿਮੀਨੇਟੋਰੀ ਲੈਂਗੁਏਜਸ ਨੇ। ਆਈ ਥਿੰਕ ਵੀ ਹੈਵ ਟੂ ਕਰੈਕਟ ਦੈਟ। ਇਸੇ ਤਰ੍ਹਾਂ ਆਪਣਾ ਕਿੰਨਾ ਯੂਥ ਵੈਸਟਰਨ ਵਰਲਡ 'ਚ ਆ, ਫਿਰ ਕੀ ਉੱਥੇ ਉਹਨਾਂ ਨੂੰ ਕੀ ਕਹਿਣਗੇ? ਇਹ ਜਿਹੜਾ ਪ੍ਰਵਾਸ ਆ ਇਹ ਕੁਦਰਤੀ ਫਨੋਮਨਾ, ਇਹ ਅੱਜ ਦਾ ਨਹੀਂ ਚੱਲਿਆ, ਇਹ 1800 ਤੋਂ ਪਹਿਲੇ ਦਾ ਵੀ ਚੱਲਿਆ। ਕਿਹਨੇ ਜਾ ਕੇ ਕੈਰਬੀਅਨ ਵਸਾਇਆ? ਉੱਥੇ ਸ਼ੂਗਰ ਪਲਾਂਟੇਸ਼ਨ 'ਤੇ ਕੌਣ ਗਏ ਪਹਿਲੇ? ਬ੍ਰਿਟਿਸ਼ ਇੰਡੀਅਨਸ ਨੂੰ ਲੈ ਕੇ ਗਏ। ਅੱਡ ਅੱਡ ਤੁਸੀਂ ਫੀਜੀ ਦੇਖ ਲਓ, ਸੁਰੇਨਾਮ ਦੇਖ ਲਓ, ਮਾਲਦੀਵਸ ਦੇਖ ਲਓ, ਮੌਰੀਸ਼ੀਅਸ ਦੇਖ ਲਓ। ਇੱਥੇ ਕਿਹਨਾਂ ਨੇ ਵਸਾਏ ਨੇ ਬੰਦੇ? ਬ੍ਰਿਟਿਸ਼ ਨੇ ਵਸਾਏ ਨਾ। ਇਸੇ ਤਰ੍ਹਾਂ ਆਪਣੇ ਬੰਦੇ ਕੈਨੇਡਾ 'ਚ ਗਏ ਨੇ ਪਹਿਲੇ ਸਾਲਾਂ 'ਚ, ਇੰਗਲੈਂਡ ਗਏ ਨੇ। ਇਹ ਪ੍ਰਵਾਸ ਤਾਂ ਇੱਕ ਨੈਚੁਰਲ ਫਨੋਮਨਾ। ਪਾਪੂਲੇਸ਼ਨ ਨੇ ਜਾਣਾ, ਦੂਜਿਆਂ ਨੇ ਡੈਮੋਗ੍ਰਾਫਿਕ ਫਿਗਰਸ ਚੇਂਜ ਕਰਨੀਆਂ ਨੇ।
ਆਪਣੇ ਜਿਸ ਤਰ੍ਹਾਂ ਦਾ ਖੇਤੀ ਦਾ ਇੱਥੇ ਮਾਡਲ ਬੁਣਿਆ ਗਿਆ, ਉਹਦੇ ਵਿੱਚ ਆਪਾਂ ਨੂੰ ਲੇਬਰ ਦੀ ਲੋੜ ਸੀ। ਆਪਣੀ ਲੇਬਰ ਜਿਹੜੀ ਸੀਗੀ ਮਤਲਬ ਕਿ ਸਮਹਾਓ ਉਹ ਡਿਗਨਿਟੀ ਆਫ ਲੇਬਰ ਤੋਂ ਕਤਰਾਉਣ ਲੱਗ ਗਈ। ਉਹਨਾਂ ਨੇ ਡਿਗਨਿਟੀ ਆਫ ਲੇਬਰ ਸਮਝਿਆ ਨਹੀਂ। ਬਾਹਰ ਜਾ ਕੇ ਉਹ ਭਾਵੇਂ ਕਿੰਨੇ ਵੀ ਉਹੀ ਕੰਮ ਕਰਨ, ਜਿਹੜੇ ਕੰਮ ਉਹਨਾਂ ਨੂੰ ਇੱਥੇ ਕਰਨੇ ਪੈਣ, ਉਹ ਸਮਾਜ ਦੇ ਪੱਖ ਤੋਂ ਨੀਵੇਂ ਮੰਨੇ ਜਾਂਦੇ ਆ। ਇਹ ਡਿਗਨਿਟੀ ਆਫ ਲੇਬਰ ਆਪਾਂ ਨੂੰ ਸਕੂਲਸ ਦੇ ਵਿੱਚ ਪੜ੍ਹਾਈ ਨਹੀਂ ਜਾਂਦੀ। ਮੈਂ ਜਦੋਂ ਅਮਰੀਕਾ 'ਚ ਗਿਆ, ਮੇਰਾ ਪਰਪਸ ਸਿਰਫ ਅਤੇ ਸਿਰਫ ਇਹ ਸੀ ਕਿ ਲਰਨ ਦਾ ਸਿਵਿਕ ਸੈਂਸ, ਕਿ ਜੇ ਅਸੀਂ ਇੱਥੇ ਆ ਕੇ ਪੰਜਾਬ 'ਚ ਆਪਣੀ ਖੁਦ ਮੁਖਤਿਆਰੀ ਬਣਾਉਣੀ ਆ ਤਾਂ ਸਾਨੂੰ ਪਹਿਲੇ ਉਹ ਪ੍ਰਕਿਰਿਆ ਨੂੰ ਸਿੱਖਣਾ ਪਊਗਾ। ਮੈਂ ਉਹਨਾਂ ਸਾਰਿਆਂ 'ਚੋਂ ਜ਼ਿਆਦਾ ਪੜ੍ਹਿਆ ਲਿਖਿਆ ਸੀ, ਮੇਰੇ ਜ਼ਿਆਦਾ ਕੰਟੈਕਟ ਸੀ, ਸਾਰਿਆਂ ਦੀ ਸਲਾਹ ਨਾਲ ਮੈਂ ਬਾਹਰ ਗਿਆ। ਇਹ ਨਹੀਂ ਕਿ ਮੈਂ ਸੰਘਰਸ਼ ਛੱਡ ਕੇ ਭੱਜ ਗਿਆ ਸੀ, ਇਹ ਮੇਰੇ ਨਾਲ ਦੇ ਕਈ ਜਿਉਂਦੇ ਨੇ ਜੀ। ਉੱਥੇ ਜਾ ਕੇ ਜਦੋਂ ਮੈਂ ਸਮਝਿਆ, ਦੇਖਿਆ, ਫਿਰ ਪਤਾ ਲੱਗਿਆ ਕਿ ਵੈਲਿਊ ਕੀ ਆ ਸਿਵਿਕ ਸੈਂਸ ਦੀ। ਮੈਂ ਭਾਵੇਂ ਚੰਗੀਆਂ ਯੂਨੀਵਰਸਿਟੀਜ਼ 'ਚੋਂ ਪੜ੍ਹਿਆ ਸੀ, MSc ਕੀਤੀ ਹੋਈ ਸੀ, PhD ਮੈਂ ਆਪਣੀ ਅਮਰੀਕਨ ਯੂਨੀਵਰਸਿਟੀ ਛੱਡੀ, ਪਰ ਉੱਥੇ ਜਾ ਕੇ ਮੈਂ ਵੇ ਆਫ ਜਿਹੜਾ ਐਜੂਕੇਸ਼ਨ ਸੀਗਾ ਬੱਚਿਆਂ ਦਾ, ਉਹ ਬੜਾ ਹੀ ਡਿਫਰੈਂਟ ਸੀ। ਇੱਕ ਹੋਲਿਸਟਿਕ ਅਪਰੋਚ ਸੀ। ਬੱਚਿਆਂ ਨੂੰ ਆਲੇ ਦੁਆਲੇ ਦੇ ਨਾਲ ਜਾਣੂ ਕਰਾਇਆ ਜਾਂਦਾ, ਉਹਨਾਂ ਦੀਆਂ ਸੋਸ਼ਲ ਕੀ ਰਿਸਪੋਂਸੀਬਿਲਿਟੀਜ਼ ਨੇ, ਕੀ ਇਸ਼ੂਜ਼ ਨੇ ਤੁਹਾਡੇ ਪ੍ਰਵੇਲਿੰਗ। ਇਹ ਨਹੀਂ ਕਿ ਉਹ ਸਮਾਜ 'ਚ ਗਿਰਾਵਟਾਂ ਨਹੀਂ ਹੈਗੀਆਂ, ਆਪਣੇ ਨਾਲੋਂ ਵੀ ਡੂੰਘੀਆਂ ਨੇ। ਮੈਂ ਹੁਣ ਪੜ੍ਹ ਰਿਹਾ ਸੀ, ਇੱਕ ਮੈਕਸੀਕਨ ਡੌਨ ਆ, ਐਲ ਕੈਪੋ ਨਾਂ ਦਾ, ਬਹੁਤ ਮਸ਼ਹੂਰ, ਦੁਨੀਆ ਦਾ ਨਾਮੀ ਡਰੱਗ ਕਿੰਗ ਮੰਨਿਆ ਜਾਂਦਾ। ਉਹਨੂੰ 6 ਸਾਲ ਪਹਿਲੇ, ਮੇਰੇ ਖਿਆਲ 7 ਸਾਲ ਪਹਿਲੇ ਮੈਕਸੀਕੋ 'ਚੋਂ US ਐਕਸਟ੍ਰਾਡਾਈਟ ਕਰਕੇ ਲਿਆਇਆ ਸੀ। ਉਹਦਾ ਹੁਣ ਮੁੰਡਾ ਵੀ ਫੜਿਆ ਪਿੱਛੇ ਜੇ। ਮੈਕਸੀਕੋ ਦੇ ਵਿੱਚ ਬਹੁਤ ਵੱਡਾ ਡਰੱਗ ਕਲਚਰ ਆ, ਇੱਕ ਰੂਟ ਆ ਡਰੱਗ ਦਾ US ਦੇ ਵਿੱਚ। ਉਹਨੇ ਹੁਣ ਚਿੱਠੀ ਲਿਖੀ ਆ ਮੈਕਸੀਕਨ ਆਪਣੇ ਪ੍ਰੈਜ਼ੀਡੈਂਟ ਨੂੰ, ਥਰੂ ਹਿਜ਼ ਅਟਰਨੀ। ਉਹਨੂੰ 6 ਸਾਲ ਹੋ ਗਏ ਕੈਦ ਹੋਏ ਨੂੰ। ਉਹ ਕਹਿੰਦਾ ਮੈਂ ਧੁੱਪ ਤੋਂ ਤਰਸ ਗਿਆ, ਨੈਚੁਰਲ ਲਾਈਟ ਤੋਂ ਤਰਸ ਗਿਆ, ਮੈਂ ਸਾਈਕੋਲੋਜੀਕਲੀ ਮੇਰੀ ਬ੍ਰੇਕ ਡਾਊਨ ਹੋ ਰਹੀ ਆ, ਤੁਸੀਂ ਇੰਟਰਵੀਨ ਕਰੋ, ਬਿਕੋਜ਼ ਆਈ ਐਮ ਮੈਕਸੀਕਨ ਸਿਟੀਜ਼ਨ। ਗੌਰਮੈਂਟ ਨੇ ਮਨਾ ਕਰਤਾ। ਮੈਂ ਤੁਹਾਨੂੰ ਇਹ ਦੱਸਦਾ, ਜਿੱਥੇ ਉਹ 6 ਸਾਲ ਕਹਿੰਦਾ ਨਾ, ਮੈਂ 10.5 ਸਾਲ ਕੱਟਿਆ। ਗਿੱਲ ਸਾਹਿਬ, ਜਦੋਂ ਉਹ ਗੱਲਾਂ ਯਾਦ ਆਉਂਦੀਆਂ ਨੇ, ਜਿਵੇਂ ਤੁਸੀਂ ਕਿਹਾ ਕਿ 10.5 ਸਾਲ ਕੱਟੇ ਆ, ਤੁਹਾਡੀ ਜ਼ਿੰਦਗੀ ਨੂੰ ਲੈ ਕੇ ਵੀ ਅਸੀਂ ਥੋੜ੍ਹੀ ਬਹੁਤੀ ਗੱਲਬਾਤ ਤੁਹਾਡੇ ਨਾਲ ਕਰਾਂਗੇ। ਮਨ 'ਤੇ ਬੜਾ ਕੁਛ ਬੀਤਦਾ ਹੋਣਾ ਉਹ ਗੱਲਾਂ ਨੂੰ ਯਾਦ ਕਰਕੇ। ਕਈ ਵਾਰ ਇਕੱਲੇ ਬੈਠੇ ਹੁੰਦੇ ਹੋ, ਸੋਚਦੇ ਹੋਵੋਗੇ। ਨਹੀਂ, ਮੈਨੂੰ ਗਿਲਾ ਕੋਈ ਨਾ, ਮੈਨੂੰ ਕੋਈ ਸ਼ਿਕਵਾ ਨਾ, ਮੈਂ ਕਦੀ ਇਸ ਪੱਖ 'ਤੇ ਸੋਚਿਆ। ਮੈਨੂੰ ਮਾਣ, ਮੈਨੂੰ ਗੁਰੂ ਮਹਾਰਾਜ ਅਤੇ ਗੁਰੂ ਗ੍ਰੰਥ ਸਾਹਿਬ 'ਤੇ ਮਾਣ ਆ ਕਿ ਜੇ ਇਹ ਸਮਾਂ ਆਇਆ ਤਾਂ ਉਹਨਾਂ ਨੇ ਸਾਡੀ ਲਾਜ ਰੱਖੀ। ਜਿਵੇਂ ਅੱਜ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ, ਬੰਦੀ ਸਿੰਘਾਂ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ, ਇੱਕ ਵੱਡਾ ਮੋਰਚਾ ਲੱਗ ਗਿਆ। ਪੰਜਾਬ ਦੀ ਰਾਜਨੀਤੀ ਜਾਂ ਇੰਡੀਆ ਦੀ ਰਾਜਨੀਤੀ ਸਿੱਖਾਂ ਨਾਲ ਵਾਕਈ ਵਿਤਕਰਾ ਕਰ ਰਹੀ ਹੈ। ਇਹਦੇ 'ਚ ਤਾਂ ਕੋਈ ਡਾਊਟ ਨਹੀਂ, ਪਰ ਹੁਣ ਕੌਮੀ ਇਨਸਾਫ ਮੋਰਚੇ ਵਾਲੇ ਮੈਨੂੰ ਕਿੰਨੀ ਵਾਰ ਕਹਿ ਚੁੱਕੇ ਹੋਣ, ਮੈਂ ਤਾਂ ਨਹੀਂ ਜਾ ਰਿਹਾ ਕਿ ਤੁਹਾਡੀ ਕਲੈਰਿਟੀ ਨਹੀਂ ਆ। ਆਪਾਂ ਪਿਛਲੇ 30 ਸਾਲਾਂ 40 ਸਾਲਾਂ ਤੋਂ ਕਿੰਨੇ ਮੋਰਚੇ ਲਾਏ ਪੰਜਾਬੀ ਸੂਬੇ ਤੋਂ ਬਾਅਦ। ਪੰਜਾਬੀ ਸੂਬਾ ਵੀ ਅਧੂਰਾ ਰਹਿ ਗਿਆ। ਕਦੀ ਆਪਾਂ ਕਿਉਂ ਨਹੀਂ ਕਿਸੇ ਮਕਾਮ 'ਤੇ ਪਹੁੰਚ ਸਕੇ? ਉਹਦੇ ਵਿੱਚ ਕਿਤੇ ਤਾਂ ਘਾਟ ਹੋਊਗੀ ਨਾ। ਇੰਨਾ ਕੁਛ ਆਪਾਂ ਗਵਾਉਂਦੇ ਹਾਂ। ਹੁਣ ਇਹਨਾਂ ਦਾ ਬੰਦੀ ਸਿੰਘਾਂ ਦਾ ਮਾਮਲਾ ਜ਼ਿਆਦਾ ਉੱਠ ਰਿਹਾ, ਚਾਹੇ ਭੁੱਲਰ ਦਾ ਜਾਂ ਜਿਹਦਾ ਵੀ ਆ। ਇਹ ਮਾਮਲਾ ਮੈਂ ਕਿਹਾ ਸੀ ਵੀ ਲੀਗਲੀ ਵਿਚਾਰੋ। ਹੁਣੇ ਥੋੜ੍ਹੇ ਦਿਨ ਪਹਿਲੇ ਸੁਪਰੀਮ ਕੋਰਟ ਦੇ ਵਿੱਚ ਕਿਸੇ ਦੀ ਹੀਅਰਿੰਗ ਲੱਗੀ ਸੀ। ਉਹਦੇ ਵਿੱਚ ਸੁਪਰੀਮ ਕੋਰਟ ਨੇ ਬੜੀ ਸਟਰੋਂਗ ਟਿੱਪਣੀ ਦਿੱਤੀ ਕਿ ਬੇਲ ਦੇਣੀ ਚਾਹੀਦੀ ਹੈ ਜੇ ਕੋਈ ਵੀ ਕਿਸੇ ਤਰ੍ਹਾਂ ਦਾ ਹੀ ਲੌਂਗ ਇਨਕਾਰਸਰੇਸ਼ਨ ਹੋਈ ਹੈ। ਜੇ ਹੁਣ ਜਿਵੇਂ ਆਪਾਂ ਦੱਸ ਰਹੇ ਹਾਂ ਕਿ 30 ਸਾਲ ਹੋ ਗਏ,
ਆਪਾਂ ਲੀਗਲ ਪੱਖ ਕਿਉਂ ਨਹੀਂ ਅਪਣਾ ਰਹੇ? ਇੱਕ ਵਾਰ ਟਰਾਈ ਤਾਂ ਕਰੀਏ। ਇੱਕ ਵਾਰ ਸੁਪਰੀਮ ਕੋਰਟ ਜਿਵੇਂ ਹੁਣ ਉਹ ਸੈਂਸਿਟਿਵ ਲੱਗ ਰਹੀ ਆ, ਪ੍ਰੋ ਪੀਪਲ ਲੱਗ ਰਹੀ ਆ, ਕਿੰਨੀਆਂ ਗੌਰਮੈਂਟ ਦੇ ਅਗੇਂਸਟ ਪਟੀਸ਼ਨਸ ਪੈਂਡਿੰਗ ਨੇ, ਕਈਆਂ 'ਚ ਉਹ ਲੋਕ ਪੱਕੀ ਹੋ ਰਹੀਆਂ ਨੇ। ਆਪਾਂ ਦੇਖਦੇ ਹਾਂ ਹਲਦਵਾਨੀ ਦੇ ਵਿੱਚ ਲੋਕਾਂ ਨੂੰ ਉਜਾੜਨ ਲੱਗੇ ਸੀ ਉੱਤਰਾਖੰਡ 'ਚ, ਪਿਛਲੇ 10 ਕੁ ਦਿਨਾਂ ਦੀ ਗੱਲ ਆ। ਉੱਥੋਂ ਦੀ ਉੱਤਰਾਖੰਡ ਹਾਈ ਕੋਰਟ ਨੇ ਇੰਟਰਵੀਨ ਕਰਨ ਤੋਂ ਨਾ ਕਰਤਾ, ਉਹ ਸੁਪਰੀਮ ਕੋਰਟ ਆ ਗਏ। ਗਰੀਬ ਬੰਦੇ ਸੀ, ਕੋਈ ਖੜ ਗਿਆ ਉਹਨਾਂ ਨਾਲ। ਸੁਪਰੀਮ ਕੋਰਟ ਨੇ ਆਰਡਰ ਕਰਤੇ ਵੀ ਇਹਨਾਂ ਨੂੰ ਉਜਾੜ ਨਹੀਂ ਸਕਦੇ, ਇਹ 50-50 ਸਾਲਾਂ ਤੋਂ ਇੱਥੇ ਬੈਠੇ ਆ। ਇਹ ਚੀਜ਼ ਆਪਣੇ ਲਤੀਫਪੁਰੇ ਕਿਉਂ ਨਹੀਂ ਹੋਈ? ਉਹ ਜਿਹੜਾ ਆਰਡਰ ਆ ਸੁਪਰੀਮ ਕੋਰਟ ਦਾ, ਉਹ ਰੈਟਰੋਐਕਟਿਵਲੀ ਸਾਰਿਆਂ 'ਤੇ ਲਾਗੂ ਕਿਉਂ ਨਹੀਂ ਹੋ ਰਿਹਾ? ਇਸੇ ਤਰ੍ਹਾਂ ਆਪਣੇ ਮਸਲੇ ਨੇ, ਆਪਾਂ ਲੀਗਲ ਪੱਖ ਕਿਉਂ ਨਹੀਂ ਅਪਣਾ ਰਹੇ? ਇਹ ਬੜਾ ਬੈਫਲਿੰਗ ਆ। ਜਿਵੇਂ ਤੁਸੀਂ ਲਤੀਫਪੁਰੇ ਦੀ ਗੱਲ ਕਰੀਏ, ਇਹ ਸਵਾਲ ਤੁਹਾਡੇ ਨਾਲ ਕਰਨਾ ਸੀ ਸਾਂਝਾ, ਤੁਸੀਂ ਆਪ ਹੀ ਗੱਲ ਛੇੜ ਰਹੀ ਆ। ਲਤੀਫਪੁਰੇ ਦੇ ਵਿੱਚ ਜਿਹੜੇ ਇੱਥੋਂ 40-50 ਕਿਲੋਮੀਟਰ ਦੀ ਦੂਰੀ 'ਤੇ ਹੀ ਹੋਣਾ ਲਤੀਫਪੁਰਾ ਜਿੱਥੇ ਆਪਾਂ ਬੈਠੇ ਹਾਂ, ਪਰ ਉੱਥੋਂ ਦੇ ਲੋਕਾਂ ਨੂੰ ਬੇਘਰ ਕਰ ਦਿੱਤਾ ਗਿਆ ਕਿ ਜਿਹੜੀ ਸਰਕਾਰ ਸੀ ਉਹ ਬਦਲਾਅ ਦੀ ਗੱਲ ਕਰਦੀ ਸੀ। ਅਜਿਹੇ ਬਦਲਾਅ ਦੀ ਵੀ ਗੱਲ ਕਰਦੀ ਰਹੀ ਹੈ ਸਰਕਾਰ ਸੱਤਾ 'ਚ ਆਉਣ ਤੋਂ ਪਹਿਲਾਂ। ਇਹ ਜਿਹੜੀ ਸਰਕਾਰ ਆਈ ਹੈ ਨਾ, ਇਹ ਇਕੱਲੀ ਆਪ ਦੀ ਨਹੀਂ ਆਈ, ਇਹ ਲੋਕਾਂ ਦਾ ਜਿਹੜਾ ਰਵਾਇਤੀ ਪਾਰਟੀਆਂ ਦਾ ਸਾਡੇ ਨਾਲ ਫਰੇਬ ਕੀਤਾ ਗਿਆ, ਉਹਦੇ ਤੋਂ ਅੱਕੇ ਲੋਕਾਂ ਨੇ ਅੱਖਾਂ ਮੀਚ ਕੇ ਮੋਹਰ ਲਾਤੀ। ਪਰ ਜਿੱਦਾਂ ਦਾ ਇਹਨਾਂ ਨੂੰ ਫਤਵਾ ਦਿੱਤਾ, ਤੁਸੀਂ ਜੀਰੇ ਦਾ ਮਸਲਾ ਦੇਖ ਲਓ, ਕੀ ਉੱਥੋਂ ਦਾ MLA ਕਿਉਂ ਨਹੀਂ ਭਗਵੰਤ ਮਾਨ ਚੀਫ ਮਿਨਿਸਟਰ ਕੋਲੇ ਪਹਿਲੇ ਇਸ਼ੂ ਉਠਾ ਸਕਿਆ? ਹੁਣੇ ਹੈਪਾਹੈਜ਼ਰਡਲੀ ਇਹਨਾਂ ਨੇ ਡਿਸੀਜ਼ਨ ਕੀਤਾ ਜ਼ੀਰਾ ਫੈਕਟਰੀ ਬੰਦ ਕਰਨ ਦਾ। ਮੇਰੀ ਉਹ ਮੋਰਚੇ ਵਾਲਿਆਂ ਨਾਲ ਮੈਂ ਗਿਆ ਵੀ ਹਾਂ ਉੱਥੇ, ਮੇਰੀ ਗੱਲ ਹੋਈ ਜਿੱਦਣ ਫੈਸਲਾ ਲਿਆ ਚੀਫ, ਮੈਂ ਕਿਹਾ ਵੀ ਮੋਰਚਾ ਨਾ ਚੱਕਿਓ। ਇਹ ਸਾਰੀ ਹਵਾਈ ਗੱਲਾਂ ਨੇ, ਹਜੇ ਇਹਦੀਆਂ ਲੀਗਲ ਰੈਮੀਫਿਕੇਸ਼ਨਸ ਨੇ। ਹਾਈ ਕੋਰਟ ਦੇ ਵਿੱਚ ਪ੍ਰੋਸੀਡਿੰਗਸ ਚੱਲ ਰਹੀਆਂ ਨੇ। ਹਾਈ ਕੋਰਟ ਦੀ ਟੀਮ ਉੱਥੇ ਗਈ ਆ, ਜਸਟਿਸ ਨਹਿਰੂ ਦੇ ਥੱਲੇ ਕਿ ਕਿਹਦੇ, ਉਹਨਾਂ ਨੇ ਰਿਪੋਰਟ ਆਪਣੀ ਹਾਈ ਕੋਰਟ ਨੂੰ ਦੇਣੀ ਆ। ਦੈਨ ਹਾਈ ਕੋਰਟ ਹੈਜ਼ ਟੂ ਡਿਸਾਈਡ। ਉਹੀ ਹਾਈ ਕੋਰਟ ਵੱਲੋਂ ਜਦੋਂ 20 ਕਰੋੜ ਦਾ ਇਹਨਾਂ ਖਿਲਾਫ ਆਇਆ ਡੈਮੇਜਿਸ ਦਾ, ਉਦੋਂ ਫਿਰ ਪੰਜਾਬ ਗੌਰਮੈਂਟ ਨੇ ਕਿਉਂ ਨਹੀਂ ਡਬਲ ਬੈਂਚ ਕੋਲੇ ਗਏ, ਕਿਉਂ ਭਰਿਆ? ਸੋ ਇਹ ਜਿਹੜੀ ਗੌਰਮੈਂਟ ਆ, ਇਹ ਟੋਟਲੀ ਮਤਲਬ ਕਿ ਲੋਕਾਂ ਤੋਂ ਟੁੱਟੀ ਹੋਈ ਆ। ਇਹ ਸਿਰਫ ਅਤੇ ਸਿਰਫ ਆਨਸਰੇਬਲ ਹੈਗੀ ਆ ਟੂ ਕੇਜਰੀਵਾਲ, ਜਿਹੜਾ ਕਿ ਆਪਣੇ ਆਪ ਨੂੰ ਸੁਪਰੀਮੋ ਘੋਣਾ ਪਸੰਦ ਕਰਦਾ। ਡੈਮੋਕ੍ਰੇਸੀ ਦੇ ਵਿੱਚ ਇੱਕ ਆਟੋਕ੍ਰੈਟਿਕ ਜਿਹੜਾ ਪਰਸਨੈਲਿਟੀਜ਼ ਨੇ, ਐਕਸਟ੍ਰੀਮ ਇੰਡੀਵਿਜੂਅਲਿਜ਼ਮ ਦੀ ਜਿਹੜੀ ਪੋਲਿਟਿਕਸ ਆ, ਦੈਟ ਇਜ਼ ਵਟ ਇਜ਼, ਜਿਹਦੇ ਕਰਕੇ ਸ਼ੋਕਾ ਮੋਦੀ ਉਹਨਾਂ ਨੂੰ ਲਿਖਣਾ ਪੈ ਰਿਹਾ ਆਪਣੀ ਕਿਤਾਬ 'ਚ ਕਿ ਇੰਡੀਆ ਇਜ਼ ਬ੍ਰੋਕਨ। ਜੀ ਗਿੱਲ ਸਾਹਿਬ, ਥੋੜ੍ਹੀ ਜਿਹੀ ਸਿੱਖ ਰਾਜਨੀਤੀ ਵੱਲ ਨੂੰ ਜੇ ਆਪਾਂ ਝਾਤ ਮਾਰੀ ਤਾਂ ਸਿੱਖ ਰਾਜਨੀਤੀ ਕਿੱਥੇ ਜੇ ਖੜੀ ਦੇਖਦੇ ਹੋ? ਕਿਉਂਕਿ ਸਿੱਖਾਂ ਦੇ ਕੋਲ ਕਿਹਾ ਜਾਂਦਾ ਕਿ ਇਲੈਕਸ਼ਨ ਦੇ ਨਾਲ ਨਹੀਂ ਚੁਣੇ ਜਾਂਦੇ, ਸਿਲੈਕਸ਼ਨ ਹੁੰਦੀ ਆ ਸਿੱਖਾਂ ਦੇ ਵਿੱਚ। ਉਹ ਕੀ ਸਿਲੈਕਸ਼ਨ ਵਾਲੀ ਨੀਤੀ ਭੁੱਲ ਗਏ ਆ ਸਿੱਖ? ਨਹੀਂ, ਜਿਹੜੀ ਸਿਆਸਤ ਬੁਣੀ ਗਈ ਨਾ, ਜਿਸ ਤਰ੍ਹਾਂ ਆਪਾਂ ਰਾਜੀਵ ਲਾਂਗੋਵਾਲ ਅਕੋਰਡ ਲੈ ਲਓ ਜੀ, ਇਸੇ ਤਰ੍ਹਾਂ ਉਹਦੇ 1 ਸਾਲ ਬਾਅਦ ਮੀਜ਼ੋਰਾਮ ਅਕੋਰਡ ਹੁੰਦਾ। ਆਪਾਂ ਦੇਖਦੇ ਹਾਂ ਕਿ ਸਰਦਾਰ ਕਰਪੂਰ ਸਿੰਘ ਜਿਹੜੇ ਨੈਸ਼ਨਲ ਪ੍ਰੋਫੈਸਰ ਸੀ ਸਿੱਖੀਜ਼ਮ ਦਾ, ਉਹਨਾਂ ਨੂੰ ਦਰਕਨਾਰ ਕਰਕੇ ਇੱਕ ਸੰਤ ਫਤਿਹ ਸਿੰਘ ਦੇ ਡਰਾਈਵਰ ਨੂੰ ਟਿਕਟ ਦਿੱਤੀ ਜਾਂਦੀ ਹੈ ਮੈਂਬਰ ਪਾਰਲੀਮੈਂਟ। ਇਹ ਜਿਹੜੀ ਸੰਤਾਂ ਫਕੀਰਾਂ ਦੀ ਇਹਨਾਂ ਨੇ ਜਿਹੜੇ ਸੋ ਕਾਲਡ ਨੇ, ਨਹੀਂ, ਇਹਨਾਂ ਨੂੰ ਪੁਰਾਣੇ ਸੰਤਾਂ ਨਾਲ ਨਾ ਰਲਾਓ, ਨਾ ਸੰਤ ਜਰਨੈਲ ਸਿੰਘ ਪਿੰਡਾਂ ਵਾਲੇ ਦੀ ਸ਼ਖਸੀਅਤ ਨਾਲ ਰਲਾਓ। ਇਹਨਾਂ ਨੇ ਫੋਕੀਆਂ ਸਿਆਸਤਾਂ ਘਟੀਆਂ ਨੇ ਜੀ। ਤੁਸੀਂ ਲਾਂਗੋਵਾਲ ਅਕੋਰਡ ਦੇਖ ਲਓ, ਸਾਰੇ 42 ਦੇ 42 ਮੁੱਦੇ ਸਾਡੇ ਵੇਚਦੇ। ਬਿਲਕੁਲ। ਅਤੇ ਇਹਨੂੰ ਮੈਂਡੇਟ ਕਿਹਨੇ ਦਿੱਤਾ ਸੀ? ਜੇ ਸਮਝੌਤਾ ਕਰਨਾ ਸੀ, ਪਹਿਲੇ ਇਲੈਕਸ਼ਨ ਮੰਗਦੇ ਪੰਜਾਬ 'ਚ, ਸਿੱਖਾਂ ਤੋਂ ਮੈਂਡੇਟ ਲੈਂਦੇ। ਇਸ ਗੱਲ 'ਤੇ ਵੀ ਆਪਾਂ ਨੂੰ ਸਮਝੌਤੇ ਲਈ ਕਹਿ ਰਹੇ ਆ, ਕਿਹੜੀਆਂ ਗੱਲਾਂ 'ਤੇ ਸਮਝੌਤਾ ਹੋਊਗਾ? ਉਦੋਂ ਬਾਅਦ ਕਿਸਮਤੀ ਆ ਕਿ ਜਿਹੜੀ ਉਦੋਂ ਧਿਰ ਦੂਜੀ ਉੱਭਰੀ ਸੀ ਯੂਨਾਈਟਿਡ ਅਕਾਲੀ ਦਲ, ਲੈਡ ਬਾਏ ਬਾਬਾ ਜੋਗਿੰਦਰ ਸਿੰਘ, ਫਾਦਰ ਆਫ ਸੰਤ ਜਰਨੈਲ ਸਿੰਘ ਪਿੰਡਾਂ ਵਾਲਾ ਸ਼ਹੀਦ, ਉਹਨਾਂ ਨੇ ਬਾਇਕਾਟ ਕਰਤਾ। ਕੀ ਆਪਾਂ ਜੇ ਲੋਕਾਂ ਲਈ ਲੜ ਰਹੇ ਹਾਂ, ਆਪਾਂ ਲੋਕਾਂ ਤੋਂ ਫਤਵਾ ਲੈਣ ਤੋਂ ਸਦਾ ਡਰਦੇ ਰਹੇ ਹਾਂ। ਇਹ 92 'ਚ ਵੀ ਹੋਇਆ। ਜੇ 89 'ਚ ਫਤਵਾ ਦਿੱਤਾ
ਤਾਂ ਆਪਾਂ ਸ਼ਬਦਾਂ ਦੀ ਬਜਾਏ ਕਿਰਪਾਨਾਂ 'ਚ ਫਸ ਗਏ। ਅੱਜ ਸ਼ਬਦਾਂ ਦਾ ਯੁੱਗ ਆ। ਆਪਾਂ ਹਮੇਸ਼ਾ ਸ਼ਬਦ ਦੇ ਗਿਆਨ ਤੋਂ ਪਾਸਾ ਵੱਟਿਆ, ਤਾਂ ਹੀ ਸਰਦਾਰ ਕਪੂਰ ਸਿੰਘ ਨੂੰ ਛੱਡ ਕੇ ਆਪਾਂ ਇੱਕ ਕਿਸੇ ਦਾ ਡਰਾਈਵਰ ਜਾਂ ਲਾਂਘਰੀ ਚੁਣ ਲਿਆ। ਜਿਹੜੀਆਂ ਸਰਦਾਰ ਕਪੂਰ ਸਿੰਘ ਦੀਆਂ ਸਪੀਚਿਸ ਨੇ ਪਾਰਲੀਮੈਂਟ ਵਿੱਚ, ਜਦੋਂ ਮੈਂਬਰ ਪਾਰਲੀਮੈਂਟ, ਕਦੀ ਪੜ੍ਹੀਆਂ? ਕਿ ਕਿਸ ਹੁਣ ਜਿੰਨੇ ਭਾਵੇਂ ਸਿਮਰਨਜੀਤ ਮਾਨ ਆ, ਕੋਈ ਸਪੀਚ ਕੋਟ ਕਰ ਦਿਓ। ਜਿਵੇਂ ਕਿਰਪਾਨਾਂ ਦੀ ਗੱਲ ਕਰੀ ਆ, ਪਰ ਜਦੋਂ 6 ਜੂਨ ਨੂੰ ਅੱਜ ਵੀ ਉੱਥੇ ਦਿਹਾੜਾ ਮਨਾਇਆ ਜਾਂਦਾ ਕਿ ਸਾਡੇ ਅਕਾਲ ਤਖਤ ਦੇ ਉੱਪਰ ਫੌਜ ਚੜ੍ਹ ਕੇ ਆਈ ਸੀ, ਉੱਥੇ ਅੱਜ ਵੀ ਕਿਰਪਾਨਾਂ ਚੱਲਦੀਆਂ ਦੇਖੀਆਂ ਨੇ ਕਈ ਵਾਰ। ਕੀ ਸਿੱਖਾਂ ਦੀਆਂ ਪੱਗਾਂ ਲਾਉਣ ਦੇ ਵਿੱਚ ਮਾਣ ਮਹਿਸੂਸ ਕਰਦੇ ਨੇ ਕਿ ਅਸੀਂ ਉਹਦੀ ਪੱਗ ਲਾਤੀ ਅਤੇ ਉਹਨੂੰ ਥੱਲੇ ਦਿਖਾਤਾ? ਅਜਿਹਾ ਉਹਨਾਂ ਦੀ ਫਿਤਰਤ ਬਣ ਗਈ ਆ। ਇਹ ਲੋਕ ਨਾ ਸਮਝੇ ਨਹੀਂ ਵੀ ਜਿਹੜੀ ਬਗਾਵਤ ਆ ਨਾ, ਇਹ ਜਸਵੰਤ ਕਮਲ ਦਾ ਲਿਖਿਆ ਹੋਇਆ, ਉਨਾ ਚਿਰ ਜਨਮ ਨਹੀਂ ਲੈਂਦੀ ਜਦ ਜ਼ਬਰ ਰੂਹ ਦੀਆਂ ਪੀੜਾਂ ਨਹੀਂ ਬਣ ਜਾਂਦਾ। ਇਹਨਾਂ ਦੇ ਜਿਹੜੇ ਪ੍ਰਗਟਾਵੇ ਨੇ ਨਾ, ਇਹ ਮੇਅਰ ਫਰਸਟ੍ਰੇਸ਼ਨਸ ਨੇ। ਮੈਂ ਦੇਖ ਰਿਹਾ ਵੀ ਪਿਛਲੇ ਸਾਲ ਨਾਗਾਲੈਂਡ ਦੇ ਵਿੱਚ ਇੱਕ ਨਾ ਉਹਦੇ ਨਾਰਥ ਈਸਟ ਦੇ ਵਿੱਚ ਇੱਕ ਈਸਟਰਨ ਨਾਗਾਲੈਂਡ 'ਚ, ਉੱਥੇ ਮਿਲਟਰੀ ਦੀ ਟੁਕੜੀ ਵੱਲੋਂ 14 ਕਿ 15 ਬੰਦੇ ਮਾਰੇ ਗਏ ਸੀ, ਕੁਛ ਫੌਜੀ ਵੀ ਮਾਰੇ ਗਏ ਸੀ। ਉਹਨਾਂ ਨੇ ਸਿਵਲੀਅਨਸ 'ਤੇ ਕੁਛ ਮਿਲੀਟੈਂਟ ਜਾਂ ਰੈਬਲ ਸਮਝ ਕੇ ਅਟੈਕ ਕਰਤਾ। ਉਹਦਾ ਬੜਾ ਵਾਈਡ ਸਪਰੈਡ ਉੱਥੇ ਪ੍ਰੋਟੈਸਟ ਹੋਏ ਸੀ। ਉਹਨਾਂ ਨੇ, ਕਿਉਂਕਿ ਆਰਮੀ ਨੂੰ ਚੈਲੰਜ ਨਹੀਂ ਕੀਤਾ ਜਾਂਦਾ ਕੋਰਟਾਂ 'ਚ, ਕਿਉਂਕਿ ਉੱਥੇ ਆਫਸਾ ਲੱਗੀ ਹੋਈ ਆ, ਉਹਨਾਂ ਨੂੰ ਪ੍ਰੋਟੈਕਸ਼ਨ ਆ ਉਸ ਕਾਨੂੰਨ ਥੱਲੇ। ਆਫਸਾ ਪੰਜਾਬ 'ਚ ਵੀ ਲੱਗੀ ਹੋਈ ਆ, ਜਿਹਦੇ ਰਾਹੀਂ ਹੈ ਕਿ ਆਰਮੀ ਕਿਸੇ ਦੇ ਘਰ 'ਚ ਵੜ ਕੇ ਕਿਸੇ ਨੂੰ ਫੜ ਸਕਦੀ, ਜੋ ਮਰਜ਼ੀ ਕਰ ਸਕਦੇ। ਇਹ ਆਪਣੇ 'ਤੇ ਵੀ ਲਾਗੂ ਨੇ ਅਜੇ ਤੱਕ। ਕਦੀ ਤੋੜਨ ਦੀ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ। ਇੰਨਾ ਚਿਰ ਅਕਾਲੀ ਦਲ ਦੀ ਸਰਕਾਰ ਰਹਿ ਗਈ ਕਿ ਜਿਹੜੇ ਪੁਰਾਣੇ ਡਰੈਕੋਨੀਅਨ ਲਾਸ ਨੇ ਉਹ ਵਿਡਰਾ ਹੋਣ। ਉਹਨਾਂ ਨੇ 1 ਸਾਲ ਬਾਅਦ, ਇਸ ਸਾਲ ਦਸੰਬਰ 4 ਕਿ 5 ਤਰੀਕ ਨੂੰ, ਉਸੇ ਦਿਨਾਂ 'ਚ ਸਾਰੇ ਉਸ ਈਸਟਰਨ ਹਿੱਸੇ 'ਚ 2 ਦਿਨ ਕਾਲੇ ਫਲੈਗ ਲਾਏ ਸੀ ਇਨ ਪ੍ਰੋਟੈਸਟ। ਆਪਾਂ ਕਦੀ ਦੇਖਿਆ ਵੀ ਸਿੱਖ ਕਾਰਨੇਜ ਵੇਲੇ ਸਿੱਖਾਂ ਦੇ ਘਰਾਂ 'ਤੇ ਕਾਲੇ ਫਲੈਗ ਲੱਗੇ ਹੋਣ ਜਾਂ ਕੋਈ ਪ੍ਰਗਟਾਵਾ ਹੋਇਆ ਹੋਵੇ? ਐਂ ਜੂਨ 6 ਨੂੰ ਦੇਖ ਲਓ, ਜੂਨ ਦਾ ਪਹਿਲਾ ਹਫਤਾ ਦੇਖ ਲਓ। ਆਪਣੇ ਲੋਕ ਤਾਂ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਵਾਲੇ ਦਿਨ ਵੀ ਵਿਆਹ ਕਰ ਰਹੇ ਹੁੰਦੇ ਆ। ਤੁਸੀਂ ਆਮ ਹੀ ਆਉਂਦਾ ਆਪਣੇ ਅੱਗੇ ਸਾਹਮਣੇ ਵਰਤਾਰਾ। ਇਹ ਹੈ ਕਿ ਆਪਣੀ ਮੋਰਲ ਡੀਗ੍ਰੈਡੇਸ਼ਨ ਹੋ ਗਈ। ਉਹ ਡੀਗ੍ਰੈਡੇਸ਼ਨ ਤੁਸੀਂ ਕਹੋ ਵੀ ਇਟ ਹੈਜ਼ ਬੀਨ ਓਰੀਐਂਟਡ ਔਰ ਇਟ ਇਜ਼ ਸੈਲਫ ਓਰੀਐਂਟੇਸ਼ਨ। ਜਾਂ ਆਪਾਂ ਸਵੈ ਗਿਰ ਗਏ ਜਾਂ ਆਪਾਂ ਨੂੰ ਗਿਰਾਇਆ ਗਿਆ। ਗਿੱਲ ਸਾਹਿਬ, ਜਥੇਦਾਰ ਅਕਾਲ ਤਖਤ ਸਾਹਿਬ ਦੇ ਜਿਹੜਾ, ਜੇਕਰ ਅਸੀਂ ਥੋੜ੍ਹਾ ਜਿਹਾ ਪੁਰਾਤਨ ਸਮਿਆਂ ਦੇ ਵਿੱਚ ਜਾਂਦੇ ਹਾਂ ਤਾਂ ਜਥੇਦਾਰ ਦਾ ਜਿਹੜਾ ਹੁਕਮਨਾਮਾ ਹੁੰਦਾ ਸੀ ਉਸ ਨੂੰ ਟਾਲਿਆ ਨਹੀਂ ਸੀ ਜਾਂਦਾ। ਪਰ ਅੱਜ ਜਿਹੜੇ ਹੁਕਮਨਾਮੇ ਨੇ ਉਹਨਾਂ ਨੂੰ ਇੱਕ ਤਮਾਸ਼ਾ ਬਣਾ ਲਿਆ ਗਿਆ ਕਿਤੇ ਨਾ ਕਿਤੇ ਜਾ ਕੇ। ਤੁਸੀਂ ਵੀ ਦੇਖਦੇ ਹੋਵੋਗੇ ਆਮ ਜਿਹੜੇ ਹੁਕਮਨਾਮੇ ਜਾਰੀ ਤਾਂ ਹੋ ਜਾਂਦੇ ਨੇ ਪਰ ਉਹ ਲਾਗੂ ਨਹੀਂ ਹੁੰਦੇ। ਜਿਵੇਂ ਲੰਗਰਾਂ ਦੀ ਮਰਜ਼ਾਦਾ ਨੂੰ ਲੈ ਕੇ ਲਾ ਲਓ ਜਾਂ ਫਿਰ ਹੋਰ ਜਿਹੜੀਆਂ ਮਰਜ਼ਾਦਾਵਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਉਹਨਾਂ ਦੇ ਹੁਕਮਨਾਮੇ ਵੀ ਜਾਰੀ ਨਹੀਂ ਹੁੰਦੇ। ਕੀ ਜਥੇਦਾਰ ਸਾਹਿਬ ਨੂੰ ਇੰਨਾ ਹੀ ਥੱਲੇ ਰੱਖਿਆ ਗਿਆ ਲੋਕਾਂ ਦੇ ਵੱਲੋਂ ਜਾਂ ਸੰਗਤ ਦੇ ਵੱਲੋਂ? ਜਿਹੜੀ ਨਾ ਮੋਰਲ ਅਥਾਰਟੀ ਅਕਾਲ ਤਖਤ ਦੇ ਜਥੇਦਾਰ ਦੀ ਸੀ, ਉਹ 84 ਤੋਂ ਜਦੋਂ ਜਥੇਦਾਰ ਕਿਰਪਾਲ ਸਿੰਘ ਬੋਲਿਆ ਉਦੋਂ ਦਰਬਾਰ ਸਾਹਿਬ ਦੇ ਅਟੈਕ ਤੋਂ ਬਾਅਦ, ਉਦੋਂ ਤੋਂ ਲਗਾਤਾਰ ਡਿੱਗਦੀ ਆਈ। ਉਹ ਅਕਾਲ ਤਖਤ ਸਾਹਿਬ 'ਤੇ ਖੜ੍ਹ ਕੇ ਦੂਰਦਰਸ਼ਨ ਇੰਡੀਆ ਦੇ 'ਤੇ ਝੂਠ ਬੋਲਿਆ ਸੀ। ਉਸ ਤੋਂ ਬਾਅਦ ਉਹ 'ਤੇ ਅਟੈਕ ਵੀ ਹੋਇਆ, ਉਹ ਕੁਦਰਤੀ ਬਚ ਗਿਆ। ਇੱਕ ਵੀ ਕਿਸੇ ਸਿੱਖ ਦੀ ਦੁਕਾਨ ਬੰਦ ਨਹੀਂ ਸੀ ਹੋਈ ਵੀ ਸਾਡੇ ਜਥੇਦਾਰ 'ਤੇ ਅਟੈਕ ਹੋ ਗਿਆ। ਇਹ ਪਹਿਲਾ ਅਟੈਕ ਹੋਇਆ ਸੀਗਾ ਜਦੋਂ ਦੁਬਾਰਾ ਮੂਵਮੈਂਟ ਉੱਠੀ ਆ 84 ਤੋਂ ਬਾਅਦ, ਅਤੇ ਸੜਕ 'ਤੇ ਪਬਲਿਕ GT ਰੋਡ 'ਤੇ ਹੋਇਆ ਸੀ। ਉਹ ਸਿਰਫ ਇੱਕ ਸਿੰਬੋਲਿਕ ਹਿੱਟ ਕੀਤੀ ਸੀ ਕਿ ਇਹ ਆਪਣੀ ਪਛਾਣ ਸਿੱਖਾਂ 'ਚੋਂ ਗੁਆ ਚੁੱਕੇ ਆ। ਇਹ ਅਕਾਲੀ ਫੂਲਾ ਸਿੰਘ ਨਹੀਂ ਗੇ। ਜਦੋਂ ਸੋਨਾ ਚੜ੍ਹਾਉਣਾ ਸੀ ਨਾ ਦਰਬਾਰ ਸਾਹਿਬ 'ਤੇ, ਅਤੇ ਸੋਨਾ ਹੈ ਨਹੀਂ ਸੀ ਮਹਾਰਾਜਾ ਰਣਜੀਤ ਸਿੰਘ ਕੋਲ, ਅਤੇ ਅਕਾਲੀ ਫੂਲਾ ਸਿੰਘ ਨੇ ਕਿਹਾ ਵੀ ਪੁਰਾਣੀ ਇਹ ਆਪਣੇ ਮਨਸ਼ਾ ਚੱਲੀ ਆਉਂਦੀ ਆ ਕਿ ਆਪਾਂ ਸਜਾਉਣਾ। ਹੁਣ ਉਦੋਂ ਮੁਲਤਾਨ ਦੀ ਜੰਗ ਵਿੱਚ ਉਲਝੇ ਹੋਏ ਸੀ ਮਹਾਰਾਜਾ ਰਣਜੀਤ ਸਿੰਘ, ਉਹ ਆਪਣੀ ਬਿਰਥਾ ਲੈ ਕੇ ਅਕਾਲੀ ਫੂਲਾ ਸਿੰਘ ਕੋਲ ਆਏ।
ਉਦੋਂ ਉਹ ਜਥੇਦਾਰ ਹੁੰਦੇ ਸੀ ਕਿ ਆਪ ਫੌਜ ਲੈ ਕੇ ਜਾ ਕੇ ਮੁਲਤਾਨ ਫਤਿਹ ਕਰਕੇ ਆਏ ਸੀ। ਜਿੰਨਾ ਸੋਨਾ ਉੱਥੋਂ ਮਿਲਿਆ ਸੀ ਉਹ ਲਿਆ ਕੇ ਦਰਬਾਰ ਸਾਹਿਬ ਚੜ੍ਹਾਤਾ। ਹੁਣ ਦੇ ਆਪਾਂ ਦੇਖਦੇ ਹਾਂ ਲਤੀਫਪੁਰੇ ਲੋਕੀ ਉਜੜੇ ਬੈਠੇ ਆ, ਜੀਰੇ ਫੈਕਟਰੀ ਕਿੱਡਾ ਰਿਹਾ ਸੰਤਾਪ। ਤੁਸੀਂ ਕਿਸਾਨ ਮੋਰਚਾ ਦੇਖ ਲਓ, ਕਿਤੇ ਕੋਈ ਸਮੂਲੀਅਤ ਹੋਈ ਜਥੇਦਾਰ ਦੀ ਕਿਸੇ ਵੀ ਪੱਖ 'ਚ? ਜਦੋਂ ਦਰਬਾਰ ਸਾਹਿਬ 'ਚ ਲਿੰਚਿੰਗ ਹੁੰਦੀ ਆ 2021 ਦਸੰਬਰ 'ਚ, ਇਹ ਬੋਲੇ? ਜਦ ਬੰਦਾ ਫੜ ਲਿਆ ਉਹਦੀ ਪੁੱਛਗਿੱਛ ਕਰਾਓ, ਬੰਦੇ ਕੌਣ ਨੇ, ਕੌਣ ਤਾਕਤਾਂ ਨੇ ਇਸ ਪਿੱਛੇ ਜਿਹੜੀ ਐਡੀ ਵੱਡੀ ਅਟੈਂਪਟ ਕਰ ਸਕਦੇ ਆ? ਉੱਥੇ ਇਹ ਵੀ ਕਿਹਾ ਜਾ ਰਿਹਾ ਕਿ ਐਂ ਕਪੂਰਥਲੇ ਹੋਇਆ ਜੀ ਨਹੀਂ। ਹੁਣ ਜਦੋਂ SGPC ਪ੍ਰੈਜ਼ੀਡੈਂਟ 'ਤੇ ਕੱਲ੍ਹ ਅਟੈਕ ਹੋਇਆ ਤਾਂ ਫਟਾਫਟ ਜਥੇਦਾਰ ਦੀ ਸਟੇਟਮੈਂਟ ਆ ਗਈ। ਇਹ ਜਿਹੜੀ ਪੱਖਪਾਤੀ ਆ, ਜਿਹੜੀ ਹੀਨਤਾ ਦੀ ਭਾਵਨਾ ਇਹਨਾਂ ਨੇ ਕ੍ਰੀਏਟ ਕਰਤੀ ਕਿ ਦੇ ਆਰ ਗਵਰਨਡ ਬਾਏ ਸਮਬਡੀ, ਇਹ ਆਪਣਾ ਗੁਰੂ ਦੇ ਲੜ ਤੋਂ ਪਰੇ ਹਟ ਚੁੱਕਿਆ। ਜਿਹੜਾ ਗੱਲ ਕਰਦੇ ਹਾਂ, ਜਿਵੇਂ ਆਪਾਂ ਹੁਣ ਤੁਸੀਂ ਜਥੇਦਾਰ ਸਾਹਿਬ ਦੀ ਗੱਲ ਕਰੀ ਆ, ਉੱਥੇ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੀਆਂ ਲਗਾਤਾਰ ਬੇਅਦਬੀਆਂ ਵੱਧ ਰਹੀਆਂ ਨੇ, ਜਿਵੇਂ ਹੁਣ ਅਕਾਲ ਤਖਤ ਦੇ ਉੱਪਰ ਇੱਕ ਬੇਅਦਬੀ ਦਾ ਦੋਸ਼ੀ ਫੜਿਆ ਗਿਆ, ਉਸ ਨੂੰ ਮਾਰ ਦਿੱਤਾ ਗਿਆ, ਉਹਦੇ ਵਿੱਚ ਕਿੰਨੀ ਕੁ ਜਿਹੜੀ ਕਿ ਉਹ ਦੋਸ਼ੀ ਸੀ ਉਹਨਾਂ ਨੂੰ ਪੁੱਛਣਾ ਚਾਹੀਦਾ ਸੀ, ਪੁੱਛਗਿੱਛ ਕਰਨੀ ਚਾਹੀਦੀ ਸੀ ਵੀ ਕਿੱਥੋਂ ਆਏ ਨੇ, ਕਿਵੇਂ ਨੇ, ਪਰ ਅਜਿਹਾ ਕਿਉਂ ਕਰ ਦਿੰਦੇ ਨੇ ਕਿ ਸਿੱਖ ਭਾਵੁਕ ਹੋ ਜਾਂਦੇ ਨੇ ਜਾਂ ਸੰਗਤ ਭਾਵੁਕ ਹੋ ਜਾਂਦੀ ਹੈ, ਇੱਕਦਮ ਗੁੱਸਾ ਆ ਜਾਂਦਾ, ਜੋਸ਼ ਆ ਜਾਂਦਾ ਅਤੇ ਉਹਨਾਂ ਨੂੰ ਪੁੱਛਗਿੱਛ ਦੀ ਬਜਾਏ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਕਈ ਥਾਵਾਂ 'ਤੇ ਹੋਇਆ ਅਜਿਹਾ ਕੁਛ। ਹਾਂ, ਫਾਰਮਰਸ ਪ੍ਰੋਟੈਸਟ ਵੇਲੇ ਹੋਇਆ, ਜਦੋਂ ਸਰਬਲੋਕ ਗ੍ਰੰਥ ਦਾ ਰੌਲਾ ਸੀ ਨਿਹੰਗਾਂ ਦਾ, ਬੰਦਾ ਲਿੰਚ ਕਰਤਾ। ਅੱਜ ਤੱਕ ਕੋਈ ਕਸੂਰ ਸਾਹਮਣੇ ਨਹੀਂ ਆਇਆ ਵੀ ਕੀ ਇਹ ਘਟਨਾ ਹੋਈ ਜਾਂ ਨਹੀਂ ਹੋਈ। ਇਸੇ ਤਰ੍ਹਾਂ ਦਰਬਾਰ ਸਾਹਿਬ 'ਚ ਹੋਇਆ, ਕਪੂਰਥਲੇ ਹੋਇਆ। ਜਿੱਥੇ ਐਕਚੁਅਲ ਬੇਅਦਬੀ ਹੋਈ ਆ ਉਹ ਤਾਂ ਆਪਾਂ ਅੱਜ ਤੱਕ ਇਨਸਾਫ ਨਹੀਂ ਲੈ ਸਕੇ। ਜਿੱਥੇ ਗਲੀਆਂ 'ਚ ਰੋਲੇ ਗੁਰੂ ਸਾਹਿਬ ਦੇ ਅੰਗ, ਜਿਵੇਂ ਪਰਚੇ ਪੱਤਰੇ ਕਹਿ ਲਓ, ਕੁਛ ਕਹਿ ਲਓ, ਆਪਾਂ ਕੀ ਕਰ ਸਕੇ? ਇਹ ਕਿਸ ਮਕਾਮ 'ਤੇ ਸ਼੍ਰੋਮਣੀ ਅਕਾਲੀ ਦਲ ਹੁਣ ਇਹ ਦਾਅਵਾ ਜਤਾਉਣ ਨੂੰ ਫਿਰਦੇ ਆ ਕਿ ਅਸੀਂ ਸਿੱਖ ਕੌਮ ਦੇ ਅਸੀਂ ਹੋਈ ਪੈਰੋਕਾਰ ਹਾਂ, ਜਾਂ ਦੂਸਰੀਆਂ ਧਿਰਾਂ ਵੀ ਲਾ ਲਓ। ਇਹਨਾਂ ਨੇ ਰਲ ਕੇ ਕੀ ਕੀਤਾ, ਚੱਬੇ ਉੱਥੇ ਇਕੱਠ ਸੱਦ ਲਿਆ ਪੰਥਕ, ਉਹਨੂੰ ਸਰਬੱਤ ਖਾਲਸੇ ਦਾ ਨਾਂ ਦੇ ਤਾ। ਉਹਦੇ 'ਚੋਂ ਕੀ ਨਿਕਲਿਆ? ਉਹ ਜਿਹੜੇ ਜਥੇਦਾਰ ਲਾਏ ਸੀ ਉਹ ਕਿੱਥੇ ਆ? ਕਿਤੇ ਕੋਈ ਦਿਖਦੀ ਰੈਲੇਵੈਂਸ? ਇਹਦਾ ਮਤਲਬ ਕਿ ਇਹਨਾਂ ਨੇ ਲੋਕਾਂ ਦੇ ਰੋਹ ਨੂੰ, ਜਿਹੜੇ ਸਟੇਜ ਮੈਨੇਜ ਕਰਦੇ ਨੇ ਲੋਕੀ, ਇੱਕ ਸਟੇਜ ਮੈਨੇਜ ਨਹੀਂ ਕੀਤੀ। ਇਹ ਤੁਸੀਂ ਪਿੱਛੇ 86 ਤੱਕ ਚੱਲ ਜਾਓ, ਜਦੋਂ ਇੰਡੀਅਨ ਅਟੈਕ ਹੋਇਆ ਦਰਬਾਰ ਸਾਹਿਬ 'ਤੇ, ਉਸ ਤੋਂ ਬਾਅਦ ਜਿੰਨੀਆਂ ਪੰਥਕ ਹੋਈਆਂ, ਕੋਈ ਉਹ ਸਾਨੂੰ ਰਾਹ ਦੇ ਸਕੇ? ਭੁਗਤਿਆ ਕਿਹਨਾਂ ਨੇ? ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗਿਆਂ ਨੇ, ਜਿਨ੍ਹਾਂ ਦਾ ਅੰਗ ਅੰਗ ਇਹਨਾਂ ਨੇ ਅੜਾਤਾ। ਅੱਜ ਤੱਕ ਆਪਾਂ ਉਹਦਾ ਕੋਈ ਇਨਸਾਫ ਨਹੀਂ ਲੈ ਸਕੇ। ਗਿੱਲ ਸਾਹਿਬ, ਤੁਸੀਂ 84 ਦੀ ਗੱਲ ਆਪਾਂ ਕਰ ਰਹੇ ਹਾਂ, ਕਿਉਂਕਿ ਅੱਜ ਤੁਹਾਡੇ ਨਾਲ ਮੁਲਾਕਾਤ ਹੀ ਅਜਿਹੇ ਹਿਸਾਬ ਨਾਲ ਹੋ ਰਹੀ ਹੈ ਕਿ ਅਸੀਂ ਵਾਰ-ਵਾਰ ਉਸੇ ਸੰਘਰਸ਼ ਦਾ ਨਾਮ ਲੈ ਰਹੇ ਹਾਂ, ਜਿਹੜਾ ਸੰਘਰਸ਼ ਸਿੱਖ ਕੌਮ ਨੇ ਆਪਣੇ ਪਿੰਡੇ 'ਤੇ ਹੰਢਾਇਆ। ਪਰ 84 ਤੋਂ ਬਾਅਦ ਇੱਕ ਬਲੈਕ ਥੰਡਰ ਵੀ ਹੁੰਦਾ, ਜਿਹੜਾ ਬਲੂ ਸਟਾਰ ਤੋਂ ਬਾਅਦ ਬਲੈਕ ਥੰਡਰ ਹੁੰਦਾ। ਉਸ ਦੇ ਵਿੱਚ ਕਹਿੰਦੇ ਕਿ ਆਪਦੇ ਹੀ ਗਦਾਰੀਆਂ ਕਰ ਗਏ ਸੀ, ਆਪਦਿਆਂ ਵੱਲੋਂ ਹੀ ਇੱਕ ਬਲੈਕ ਥੰਡਰ ਦੇ ਰੂਪ ਦੇ ਵਿੱਚ ਕਰਵਾਇਆ ਗਿਆ ਸੀ। ਉਹ ਤਾਂ ਇੱਕ ਔਰਕੈਸਟਰਡ ਸ਼ੋਅ ਸੀਗਾ ਗੌਰਮੈਂਟ ਦਾ, ਡਾਇਰੈਕਟਡ ਬਾਈ KPS ਗਿੱਲ ਐਂਡ ਮਿਸਟਰ ਵਿਰਕ, ਸਰਬਜੀਤ ਸਿੰਘ ਵਿਰਕ, ਜਿਹੜੇ ਬਾਅਦ 'ਚ DGP ਰਹੇ ਆ, under the directions of Indian state to justify the Indian army attack 1984। ਕਿ ਨਹੀਂ, ਐ ਨਹੀਂ, ਐਵੇਂ ਇਹਨਾਂ ਨੇ ਆਪ ਹੀ ਬੰਦੇ ਵਾੜੇ ਆ, ਆਪ ਹੀ ਉਸ ਤੋਂ ਬਾਅਦ ਅਟੈਕ ਹੋਇਆ। ਜੇ ਫਿਰ ਉਹ ਕੀ ਦਰਸਾਉਣਾ ਚਾਹੁੰਦੇ ਸੀ, ਉਹ ਕੌਣ ਸੀ ਬੰਦੇ? ਨਰਵੈਰ ਸਿੰਘ ਹੁਣੀ ਉਦੋਂ ਵੀ ਉਹ ਸੈਲਫ ਕਸਟੋਡੀਅਨਸ ਬਣੇ ਪੰਥ ਦੇ। ਮੈਂ ਨਿਊਯਾਰਕ ਟਾਈਮ ਤੱਕ, ਮੈਂ ਤਾਂ ਜੇਲ੍ਹ ਸੀ ਉਦੋਂ, 88 ਕਿ 88 ਦੀ ਗੱਲ ਆ, ਅਤੇ ਉੱਥੋਂ ਤੱਕ ਉਹਨਾਂ ਦੀਆਂ ਫੋਟੋਆਂ ਲੱਗਦੀਆਂ ਸੀ। ਅੰਦਰੋਂ ਆ ਕੇ ਲੋਕਾਂ ਦੇ ਸਮਝੌਤੇ ਕਰਾਉਂਦੇ ਸੀ, ਕਿਸੇ ਦਾ ਕੁਛ ਕਰਦੇ, ਵਿੱਚੇ ਉੱਥੇ ਲੋਕਾਂ ਨੂੰ ਮਾਰੀ ਮੁਰੀ ਜਾਂਦੇ ਸੀ। ਇਹ ਦਰਬਾਰ ਸਾਹਿਬ,
ਇਹ ਚੀਜ਼ ਕ੍ਰੀਏਟ ਕਰਦੀ ਹੈ ਸਟੇਟ। ਮੈਂ ਤਾਂ ਹੀ ਕਹਿੰਦਾ ਨਾ, ਕਈ ਵਾਰੀ ਸਟੇਟ ਹੈਜ਼ ਐਨਮੀਜ਼, ਸਮ ਟਾਈਮ ਇਟ ਕ੍ਰੀਏਟ ਐਨਮੀਜ਼ ਟੂ ਬਰੋਬੀਟ them ਐਂਡ ਸ਼ੋ ਦੇਅਰ ਬਰਵਾਡੋ। ਜਿਹੜਾ ਕਿ ਹੁਣ ਜਿਸ ਤਰ੍ਹਾਂ ਦਾ ਬਾਹਰ ਦਿਖ ਰਿਹਾ, ਉਹ ਕ੍ਰੀਏਟ ਕੀਤਾ ਹੋਇਆ ਨੂੰ ਵੀ ਸਮਝਣਾ ਚਾਹੀਦਾ, ਉਹਦੀਆਂ ਰੈਮੀਫਿਕੇਸ਼ਨ ਸਮਝਣੀਆਂ ਚਾਹੀਦੀਆਂ ਕਿ ਅਲਟੀਮੇਟਲੀ ਵਿਦਾਊਟ ਐਨੀ ਸਬਸਟੈਂਸ ਆਪਣੇ ਕੋਲੋਂ ਬਲ ਤੋਂ ਬਗੈਰ ਇਕੱਲੇ ਫੋਕੇ ਨਾਅਰੇ ਕਰਨੇ, ਉਹਦੇ ਲਈ ਆਪਾਂ ਨੂੰ ਸੋਚ ਲੈਣਾ ਚਾਹੀਦਾ ਜੀ। ਇੱਕ ਅਸੀਂ ਆਖਰ ਦੇ ਵਿੱਚ ਤੁਹਾਡੇ ਨਾਲ ਮੁਲਾਕਾਤ ਦੇ ਵਿੱਚ ਇੱਕ ਸਵਾਲ ਪੁੱਛਾਂਗੇ। ਮੀਡੀਆ ਦੀ ਜਿਹੜੀ ਭੂਮਿਕਾ 1984 ਦੀ ਲਾ ਲਈਏ, ਚਾਹੇ ਦੀ 1947 ਦੀ ਲਾ ਲਈਏ, ਹਮੇਸ਼ਾ ਦੋ ਧਿਰਾਂ ਦੇ ਵਿੱਚ ਮੀਡੀਆ ਵਿਚਰਦਾ ਰਿਹਾ। ਇੱਕ ਮੀਡੀਆ ਆਮ ਲੋਕਾਂ ਦੀ ਗੱਲ ਕਰਦਾ ਰਿਹਾ, ਇੱਕ ਮੀਡੀਆ ਸਟੇਟ ਦੀ ਗੱਲ ਕਰਦਾ ਰਿਹਾ। ਪਰ ਅੱਜ ਦੇ ਮੀਡੀਆ ਨੂੰ ਕਿੱਥੇ ਖੜਾ ਦੇਖਦੇ ਹੋ ਤੁਸੀਂ? ਜਿਹੜਾ ਨਾ ਦੁਨੀਆ ਇੱਕ ਡਰੀਮ ਤੇ ਵਿਜ਼ਨ ਤੇ ਟਿਕੀ ਹੋਈ ਆ ਜੀ। ਇੱਕ ਸੁਪਨਾ ਹੈਗਾ, ਇੱਕ ਦਿਸ਼ਾ, ਕਿ ਉਹਨੂੰ ਉਹਦੇ ਤੱਕ ਪੜਨਾ ਕਿਵੇਂ ਹੈਗਾ। ਇੰਡੀਆ ਦੀ ਜਿਹੜੀ ਪ੍ਰੈਸ ਫਰੀडम ਇੰਡੈਕਸ ਵਰਲਡ ਮੁਤਾਬਕ ਇਹ ਤਾਂ ਲੋਐਸਟ ਐਬ ਆ। ਇਹ ਲਗਾਤਾਰ 2014 ਤੋਂ ਬਾਅਦ ਗਿਰ ਰਹੀ ਆ। ਜਦੋਂ 1980s ਦਾ ਆਇਆ, ਚਾਹੇ ਤੁਸੀਂ ਉਸ ਟਾਈਮ ਦੇ ਪੱਤਰਕਾਰਾਂ ਦੀ ਗੱਲ ਸੁਣ ਲਓ, ਇਟ ਵਾਜ਼ ਆਲ ਆਰਕੈਸਟਰਡ। ਇਹ ਮੀਡੀਆ ਕ੍ਰੀਏਟ ਕੀਤਾ ਗਿਆ ਸੀ। ਉਹ ਉਦੋਂ ਚਾਹੁੰਦੇ ਸੀ ਕਿ ਅਸੀਂ ਹੁਣ ਜਿਹੜੀ ਨੈਕਸਟ ਇਲੈਕਸ਼ਨ ਜਿੱਤਣੀ ਹੈ ਇੰਦਰਾ ਗਾਂਧੀ, ਆਪਾਂ ਸੈਕਟੇਰੀਅਨ ਐਂਗਲ 'ਤੇ ਜਿੱਤਣੀ ਹੈ। ਇੱਕ ਐਨਮੀ ਕ੍ਰੀਏਟ ਕਰੋ, ਉਸ ਐਨਮੀ ਨੂੰ ਬਾਅਦ 'ਚ ਆਪਾਂ ਲਿੰਚ ਕਰੋ, ਅਤੇ ਫਿਰ ਆਪਾਂ ਦੁਰਗਾ ਮਾਤਾ ਦੇ ਨਾਂ 'ਤੇ ਸਾਰਾ ਭਾਰਤ ਉਹਨਾਂ ਨੇ ਜਿੱਤਿਆ ਵੀ ਆ। ਕਿਉਂ ਨਹੀਂ ਕਾਂਗਰਸ ਪਾਰਟੀ ਹਜੇ ਤੱਕ ਸਾਹਸ ਕਰ ਸਕੀ? ਕਿਉਂ ਨਹੀਂ ਇਹ ਗੁਜਰਾਤ ਵਾਲੇ ਖੁੱਲ੍ਹ ਕੇ ਬੋਲ ਸਕੇ? ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਰਹੀ ਹੈ 10 ਸਾਲ। ਕੀ ਇਨਸਾਫ ਦਵਾ ਸਕੇ ਗੁਜਰਾਤ ਵਾਲਿਆਂ ਨੂੰ? ਕਿਉਂਕਿ ਇਹਨਾਂ ਨੇ ਤਾਂ 84 ਦਾ ਹੀ ਨਹੀਂ ਇਨਸਾਫ ਦਿੱਤਾ। ਇਹ ਸਾਰੀਆਂ ਮੀਡੀਆ ਕ੍ਰੀਏਟਡ ਈਵੈਂਟਸ ਹੁਣ ਵੀ ਆਪਾਂ ਦੇਖਦੇ ਹਾਂ ਕਿ ਜਿਹੜੇ ਪ੍ਰੋਵੋਕੇਟਿਵ ਚੀਜ਼ਾਂ ਨੇ ਉਹਨਾਂ ਨੂੰ ਮੀਡੀਆ ਬਾਰ-ਬਾਰ ਪੋਲਿਸ਼ ਕਰਕੇ ਵਧਾ ਕੇ ਦੱਸਦਾ। ਜਿਹੜੀਆਂ ਕੋਈ ਸਬਸਟੈਂਸਿਵ ਸੈਂਸਿਟਿਵ ਵੋਇਸਿਸ ਨੇ ਉਹਨਾਂ ਨੂੰ ਹਮੇਸ਼ਾ ਪਰਦੇ 'ਚ ਰੱਖਦੇ ਜੀ। ਤਾਂ ਅਸੀਂ ਜਾਂਦੇ ਜਾਂਦੇ ਗਿੱਲ ਸਾਹਿਬ ਤੋਂ ਵੀ ਇਜਾਜ਼ਤ ਲਵਾਂਗੇ, ਅਤੇ ਹੋਰ ਵੀ ਜੇਕਰ ਕੋਈ ਮਨ ਦੀ ਗੱਲ ਹੋਵੇ ਤਾਂ ਉਹ ਵੀ ਅਸੀਂ ਸਾਂਝੀ ਕਰਾਂਗੇ। ਗਿੱਲ ਸਾਹਿਬ, ਕੋਈ ਮਨ ਦੀ ਗੱਲ ਹੋਵੇ ਅਜਿਹੀ ਜਿਹੜਾ ਕਿ ਕੌਮ ਨੂੰ ਜਾਂ ਲੋਕਾਂ ਨੂੰ ਸੁਨੇਹਾ ਦੇਣਾ ਹੋਵੇ, ਤੁਹਾਡੇ ਦਿਲ ਦੇ ਵਿੱਚ ਹੋਵੇ? ਕਈ ਵਾਰ ਕਈ ਪੱਤਰਕਾਰ ਹੁੰਦੇ ਨੇ, ਪੁੱਛਦੇ ਨਹੀਂ, ਬਸ ਗੱਲਬਾਤ ਕਰਕੇ ਤੁਰ ਜਾਂਦੇ ਨੇ। ਅਸੀਂ ਤੁਹਾਡੇ ਨਾਲ ਤਾਂ ਕਰਕੇ ਇਹ ਗੱਲ ਸਾਂਝੀ ਕਰ ਰਹੇ ਹਾਂ। ਕੋਈ ਹੈ ਮਨ ਦੀ ਗੱਲ, ਭਾਵਨਾ ਹੈ ਕਿ ਅਸੀਂ ਸੁਨੇਹਾ ਦੇ ਦਈਏ ਲੋਕਾਂ ਨੂੰ? ਮੈਂ ਤਾਂ ਇਹ ਕਹੂੰਗਾ ਕਿ ਸਿੱਖ ਯੂਥ ਲੇਟਲੀ ਨਾ ਇਟਸ ਬੀਨ ਰਨਿੰਗ ਆਫਟਰ ਦਾ ਸ਼ੈਡੋਜ਼, ਟਰਨਿੰਗ ਦੇਅਰ ਬੈਕ ਔਨ ਦਾ ਰਿਐਲਿਟੀਜ਼। ਅਤੇ ਮੈਂ ਕਹੂੰਗਾ ਵੀ ਸ਼ੈਡੋਆਂ ਦੀਆਂ, ਸੁਪਨਿਆਂ ਦੀਆਂ ਸਿਆਸਤਾਂ ਦੀ ਬਜਾਏ ਰਿਐਲਿਟੀ ਦੀ ਸਿਆਸਤ ਰੱਖੋ ਜੀ। ਥੈਂਕ ਯੂ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਰਣਜੀਤ ਸਿੰਘ ਜੀ ਉਰਫ ਕੁੱਕੀ ਗਿੱਲ ਜੀ ਮੌਜੂਦ ਸਨ। ਤਾਂ ਇਹਨਾਂ ਦਾ ਸੰਘਰਸ਼ ਦੇ ਵਿੱਚ ਬੜਾ ਵੱਡਾ ਯੋਗਦਾਨ ਰਿਹਾ। ਤਾਂ ਫਿਰ ਕਿਸੇ ਦਿਨ ਮਿਲਦੇ ਹਾਂ, ਜਿਹੜੀਆਂ ਗੱਲਾਂ ਬਾਤਾਂ ਨੇ ਉਹ ਹੋਰ ਕਰਾਂਗੇ ਆ ਕੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਹਾਲਾਤਾਂ ਦੀ ਗੱਲ ਕਰ ਲਈਏ ਪਹਿਲਾਂ ਆਪਾਂ। ਪੰਜਾਬ ਦੇ ਹਾਲਾਤ ਕਿੱਥੇ ਜੇ ਖੜੇ ਦੇਖ ਰਹੇ? ਪੰਜਾਬ ਦੀ ਜਿਹੜੀ ਨੁਮਾਇੰਦਾ ਜਮਾਤ ਸੀ ਸ਼੍ਰੋਮਣੀ ਅਕਾਲੀ ਦਲ, ਉਹ ਤੀਜੀ ਧਿਰ ਸੀ ਮੁਸਲਿਮ ਲੀਗ ਦੇ ਨਾਲ। ਹੁਣ ਤੁਸੀਂ ਦੇਖਿਆ ਹੀ ਆ, ਰਾਹੁਲ ਦੀ ਭਾਰਤ ਜੋੜੋ ਯਾਤਰਾ ਇੱਥੋਂ ਲੰਘ ਕੇ ਗਈ, ਕਿਵੇਂ ਲੋਕਾਂ ਦਾ ਹੜ੍ਹ ਉਮੜਿਆ। ਇਸ ਬਾਰੇ ਜੋ ਦਿਖਾਂਤ, ਇੱਕ ਵਾਰੀ ਨਹੀਂ ਉਹਨੇ ਕਿਹਾ ਕਿ ਮੈਂ ਬਾਵਕਤਾ ਹੈਗਾ। ਜੋ ਦਿਖਾਂਤ ਉਦੋਂ ਇਹ ਕਹਿੰਦਾ ਕਿ ਮੈਂ 14 ਸਾਲ ਦਾ ਸੀ। 14 ਸਾਲ ਦਾ ਬੱਚਾ ਸਾਰਾ ਸਮਝਦਾ ਹੁੰਦਾ। ਕੀ ਕਾਰਨ ਸੀ? ਕਿ ਇੰਨੀ ਐਗਰਾਵੇਟਡ ਸਿਚੁਏਸ਼ਨ ਸੀ ਕਿ ਤੁਸੀਂ ਆਪਣੇ ਮੁਲਕ ਦੀ ਆਰਮੀ ਉਸ ਤੀਜੀ ਧਿਰ 'ਤੇ ਚਾੜ ਦੇਣੀ ਆ, ਜਿਹੜੀ ਤੀਜੀ ਧਿਰ ਕਦੀ ਬਰਾਬਰ ਦੀ ਪਾਰਟਨਰ ਨਹੀਂ ਜਾਂਦੀ ਸੀ। ਪਰ ਅਕਾਲੀ ਦਲ ਦਾ ਇੱਕਦਮ ਇੱਕ ਪਾਸੇ ਨੂੰ 3 ਸੀਟਾਂ ਹੀ ਰਹਿ ਜਾਣੀਆਂ ਪੂਰੇ ਪੰਜਾਬ ਦੇ ਵਿੱਚੋਂ, ਇਸ ਦਾ ਕੀ ਕਾਰਨ ਬਣਦੇ? ਇਹਨਾਂ ਨੇ ਅਜਿਹੀ ਰਾਜਨੀਤੀ ਬੁਣੀ ਜਿਹੜੀ ਕਿ ਅਲਟੀਮੇਟਲੀ ਪਰਿਵਾਰਵਾਦ ਦੇ ਵਿੱਚ ਪਰਮੋਈ।
ਜਿਹੜੀ ਤੀਜੀ ਧਿਰ ਅੱਜ ਹੁੰਦੀ ਸੀ, ਅੱਜ ਉਹ ਨੈਸ਼ਨਲ ਸੀਨ ਤੋਂ ਮਾਈਨਸ ਹੋ। ਮਾਣ ਨਾਲ ਕਹਿੰਦੇ ਰਹੇ ਕਿ ਅਕਾਲੀ ਦਲ ਸਾਡਾ ਇੱਕ ਨੁਮਾਇੰਦਾ ਜਮਾਤ ਹੈਗੀ, ਪਰ ਉਸ ਦੇ ਉੱਪਰ ਹੀ ਅਜਿਹੇ ਅਟੈਕ ਹੋ ਜਾਣੇ ਖੁੱਲ੍ਹੇਆਮ। ਜਿਸ ਤਰ੍ਹਾਂ ਕੱਲ੍ਹ ਸਰਦਾਰ ਹਰਜਿੰਦਰ ਸਿੰਘ ਧਾਮੀ ਤੇ ਅਟੈਕ ਹੋਇਆ ਬੀਇੰਗ ਐਸਜੀਪੀਸੀ ਪ੍ਰੈਜ਼ੀਡੈਂਟ, ਉਹ ਬੜਾ ਮੰਦਭਾਗਾ। ਇਹ ਜਿਹੜੀ ਰਾਜਨੀਤੀ ਪਿਛਲੇ ਚਿਰ ਤੋਂ ਚਿੱਤਰ ਉੱਭਰ ਰਿਹਾ ਨਾ, ਜਿਹੜੀ ਰੈਡੀਕਲਾਈਜੇਸ਼ਨ ਯੂਥ ਦੀ ਸਾਹਮਣੇ ਆ ਰਹੀ ਹੈ, ਉਹ ਇੱਕ ਗਿਣੀ ਮਿਥੀ ਆਰਐਸਐਸ ਤੇ ਬੀਜੇਪੀ ਦੀ ਰਾਜਨੀਤੀ ਹੈ। ਅਮਰਤਪਾਲ ਸਿੰਘ ਨੂੰ ਲੈ ਕੇ ਕੀ ਤੁਹਾਡੇ ਪ੍ਰਤੀਕਰਮ ਕੀ ਹੈ ਜਿਹੜਾ ਅਮਰਤਪਾਲ ਸਿੰਘ ਪੰਜਾਬ ਦੇ ਵਿੱਚ ਆਏ ਨੇ? ਕਿੰਨੇ ਮੁਲਕ ਨੇ, ਕੈਲਾਡੋਨੀਆ ਜਿਹੜਾ ਫਰਾਂਸ ਦੀ ਰਿਆਸਤ ਰਿਹਾ, ਉਹ ਆਪਣਾ ਹੱਕ ਮੰਗ ਰਹੇ ਆ, ਪਰ ਕਿਵੇਂ ਮੰਗ ਰਹੇ ਆ? ਬੁਨਿਆਦੀ ਤੌਰ ਤਰੀਕਿਆਂ ਨਾਲ। ਕੋਈ ਐ ਫੋਕੇ ਨਾ ਰਿਹਾ ਜਾਂ ਕੰਧਾਂ ਕਾਲੀਆਂ ਕਰਕੇ ਨਹੀਂ ਮੰਨ ਰਿਹਾ। ਇੱਥੋਂ 40-50 ਕਿਲੋਮੀਟਰ ਦੀ ਦੂਰੀ 'ਤੇ ਹੋਣਾ ਲਤੀਫਪੁਰਾ ਜਿੱਥੇ ਆਪਾਂ ਬੈਠੇ ਹਾਂ, ਪਰ ਉੱਥੋਂ ਦੇ ਲੋਕਾਂ ਨੂੰ ਬੇਘਰ ਕਰ ਦਿੱਤਾ ਗਿਆ ਕਿ ਜਿਹੜੀ ਸਰਕਾਰ ਸੀ ਉਹ ਬਦਲਾਅ ਦੀ ਗੱਲ ਕਰਦੀ ਸੀ। ਅਜਿਹੇ ਬਦਲਾਅ ਦੀ ਵੀ ਗੱਲ ਕਰਦੀ ਰਹੀ ਹੈ ਸਰਕਾਰ। ਇਹ ਜਿਹੜੀ ਸਰਕਾਰ ਆਈ ਹੈ ਨਾ, ਇਹ ਇਕੱਲੀ ਆਪ ਦੀ ਨਹੀਂ ਆਈ, ਇਹ ਲੋਕਾਂ ਦਾ ਜਿਹੜਾ ਰਵਾਇਤੀ ਪਾਰਟੀਆਂ ਦਾ ਸਾਡੇ ਨਾਲ ਫਰੇਬ ਕੀਤਾ ਗਿਆ, ਉਹਦੇ ਤੋਂ ਅੱਕੇ ਲੋਕਾਂ ਨੇ ਅੱਖਾਂ ਮੀਚ ਕੇ ਮੋਹਰ ਲਾਤੀ। ਆਪਾਂ ਦੇਖਦੇ ਹਾਂ ਹਲਦਵਾਨੀ ਦੇ ਵਿੱਚ ਲੋਕਾਂ ਨੂੰ ਉਜਾੜਨ ਲੱਗੇ ਸੀ ਉੱਤਰਾਖੰਡ 'ਚ, ਪਿਛਲੇ 10 ਦਿਨਾਂ ਦੀ ਗੱਲ। ਗਰੀਬ ਬੰਦੇ ਸੀ, ਕੋਈ ਖੜ ਗਿਆ ਉਹਨਾਂ ਨਾਲ। ਸੁਪਰੀਮ ਕੋਰਟ ਨੇ ਆਰਡਰ ਕਰਤੇ ਵੀ ਇਹਨਾਂ ਨੂੰ ਉਜਾੜ ਨਹੀਂ ਸਕਦੇ, ਇਹ 50-50 ਸਾਲਾਂ ਤੋਂ ਇੱਥੇ ਬੈਠੇ ਆ। ਇਹ ਚੀਜ਼ ਆਪਣੇ ਲਤੀਫਪੁਰੇ ਕਿਉਂ ਨਹੀਂ ਹੋਈ? ਇਹ ਜਿਹੜੀ ਗਵਰਨਮੈਂਟ ਆ, ਇਹ ਟੋਟਲੀ ਮਤਲਬ ਕਿ ਲੋਕਾਂ ਤੋਂ ਟੁੱਟੀ ਹੋਈ ਆ। ਇਹ ਸਿਰਫ ਤੇ ਸਿਰਫ ਅਨਸਰੇਬਲ ਹੈਗੀ ਹੈ ਟੂ ਕੇਜਰੀਵਾਲ, ਜਿਹੜਾ ਕਿ ਆਪਣੇ ਆਪ ਨੂੰ ਸੁਪਰੀਮੋ ਕਹਾਉਣਾ ਪਸੰਦ ਕਰਦਾ। ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਵਿਸ਼ੇਸ਼ ਤੇ ਖਾਸ ਮੁਲਾਕਾਤ ਦੇ ਤਹਿਤ ਇੱਕ ਵਾਰ ਫੇਰ ਤੁਹਾਨੂੰ ਸੁਹਿਰਦ ਬੰਦਿਆਂ ਦੇ ਨਾਲ ਮਿਲਾਉਣ ਜਾ ਰਹੇ ਹਾਂ। ਤਾਂ ਸਾਡੇ ਨਾਲ ਸਰਦਾਰ ਰਣਜੀਤ ਸਿੰਘ ਉਰਫ ਕੁੱਕੀ ਗਿੱਲ ਜੀ ਮੌਜੂਦ ਰਹਿਣਗੇ, ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰਾਂਗੇ। ਮੁਲਾਕਾਤ ਕੀ ਹੋਊਗੀ, ਕਿਉਂਕਿ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਕਾਫੀ ਦਿਨ ਪ੍ਰਤੀ ਦਿਨ ਵਿਗੜਦੇ ਨਜ਼ਰ ਆ ਰਹੇ ਨੇ। ਕਿਤੇ ਆਪੋ ਤਾਪੇ ਹੋ ਕੇ ਕੌਮ ਦੇ ਲੀਡਰ ਬਣਿਆ ਜਾ ਰਿਹਾ, ਕਿਤੇ ਆਪੋ ਤਾਪੇ ਹੋ ਕੇ ਕੌਮ ਨੂੰ ਸੇਧਾਂ ਦਿੱਤੀਆਂ ਜਾ ਰਹੀਆਂ ਨੇ। ਤਾਂ ਬੜਾ ਲੰਮਾ ਸੰਘਰਸ਼ ਲੜਿਆ ਕੁੱਕੀ ਗਿੱਲ ਜੀ ਹੋਰਾਂ ਨੇ। ਤਾਂ ਅਸੀਂ ਪਹਿਲਾਂ ਸਵਾਗਤ ਕਰਦੇ ਹਾਂ ਜੀ, ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਸੋ ਮਚ, ਗੁੱਡ ਟੂ ਬੀ ਵਿਦ ਯੂ ਜੀ। ਗਿੱਲ ਸਾਹਿਬ, ਪੰਜਾਬ ਦੇ ਹਾਲਾਤਾਂ ਦੀ ਗੱਲ ਕਰ ਲਈਏ ਪਹਿਲਾਂ ਆਪਾਂ। ਪੰਜਾਬ ਦੇ ਹਾਲਾਤ ਕਿੱਥੇ ਜੇ ਖੜੇ ਦੇਖਦੇ ਹੋ? ਮੈਨੂੰ ਨਾ ਹੁਣੇ ਡਾਕਟਰ ਭੱਟੀ ਨੇ ਪਟਿਆਲੇ ਤੋਂ ਕੁਝ ਲਿਖ ਕੇ ਭੇਜੇ ਸੀ ਬੋਲ। ਪੰਜਾਬ ਦੀ ਆਹ ਹਾਲਤ ਆ ਕਿ ਕਸ਼ਤੀ ਵੀ ਨਹੀਂ ਬਦਲੀ और दरिया भी नहीं बदला, हम डूबने वालों का जज्बा भी नहीं बदला। एक उम्र हुई हमने मंजिल भी नहीं पाई, एक उम्र हुई हमने मंजिल भी नहीं पाई और रास्ता भी नहीं बदला। ये बड़ियां ਜਿਹੜੀਆਂ ਸਥਰਾਂ ਨੇ ਨਾ, ਇਹ ਬਿਆਨ ਕਰਦੀਆਂ ਕਿ ਆਪਾਂ ਵਕਤ ਦੇ ਨਾਲ ਸਮਝੇ ਨਹੀਂ। ਕਿਤੇ ਆਪਾਂ ਤੀਜੀ ਧਿਰ ਹੁੰਦੇ ਸੀ। ਪੰਜਾਬ ਦੀ ਜਿਹੜੀ ਨੁਮਾਇੰਦਾ ਜਮਾਤ ਸੀ ਸ਼੍ਰੋਮਣੀ ਅਕਾਲੀ ਦਲ, ਉਹ ਤੀਜੀ ਧਿਰ ਸੀ ਮੁਸਲਿਮ ਲੀਗ ਦੇ ਨਾਲ, ਇੰਡੀਅਨ ਨੈਸ਼ਨਲ ਕਾਂਗਰਸ ਦੇ ਨਾਲ। ਟੇਬਲ ਟਾਕ 'ਤੇ ਉਹ ਆਪਣੀ ਗੱਲ ਹਾਰੇ ਅਤੇ ਆਪਣਾ ਜਿਹੜਾ ਉਹਨਾਂ ਨੇ ਜਿਹੜਾ ਸੀਗਾ ਭਵਿੱਖ, ਉਹ ਇੱਕ ਉਸ ਤਰ੍ਹਾਂ ਦੇ ਲਾਰਿਆਂ ਦੇ ਨਾਲ ਸਮੇਟ ਲਿਆ ਜਿਨ੍ਹਾਂ ਨੇ ਅੱਜ ਤੱਕ ਸਾਨੂੰ ਖਦੇੜਿਆ। ਹੁਣ ਤੁਸੀਂ ਦੇਖਿਆ ਹੀ ਆ, ਰਾਹੁਲ ਦੀ ਭਾਰਤ ਜੋੜੋ ਯਾਤਰਾ ਇੱਥੋਂ ਲੰਘ ਕੇ ਗਈ ਆ, ਕਿਵੇਂ ਲੋਕਾਂ ਦਾ ਹੜ੍ਹ ਉਮੜਿਆ। ਆਖਰਕਾਰ ਉਹਨੇ ਬੋਲਿਆ ਵੀ ਇਸ ਬਾਰੇ ਜੋ ਦਿਖਾਂਤ, ਇੱਕ ਵਾਰੀ ਨਹੀਂ ਉਹਨੇ ਕਿਹਾ ਕਿ ਮੈਂ ਬਾਵਕਤਾ ਹੈਗਾ। ਜੋ ਦਿਖਾਂਤ ਉਦੋਂ ਇਹ ਕਹਿੰਦਾ ਕਿ ਮੈਂ 14 ਸਾਲ ਦਾ ਸੀ। 14 ਸਾਲ ਦਾ ਬੱਚਾ ਸਾਰਾ ਸਮਝਦਾ ਹੁੰਦਾ। ਇਹਨੂੰ ਕਹਿਣਾ ਚਾਹੀਦਾ ਸੀ ਕਿ ਮੈਂ ਪੀੜ ਸਮਝਦਾ ਪੰਜਾਬ ਦੀ, ਬੜੇ ਖੁੱਲ੍ਹੇ ਅੱਖਰਾਂ 'ਚ ਕਹਿਣਾ ਚਾਹੀਦਾ। ਇਹ ਨਹੀਂ ਕਹਿਣਾ ਕਿ ਡਾਕਟਰ ਮਨਮੋਹਨ ਸਿੰਘ ਨੇ ਇਸ ਬਾਰੇ ਕੁਛ ਆਪਣੀ ਕਰੈਕਸ਼ਨਸ ਕੀਤੀਆਂ ਨੇ। ਕੁਛ ਕਰੈਕਸ਼ਨਸ ਕੀਤੀਆਂ ਨੇ, ਪਰ ਉਹ ਗਰਾਊਂਡ 'ਤੇ ਕੁਛ ਨਹੀਂ ਹੋਇਆ। ਇਸੇ ਤਰ੍ਹਾਂ ਇਹਦੀ ਮਦਰ ਜਿਹੜੀ ਕਾਂਗਰਸ ਦੀ ਪ੍ਰੈਜ਼ੀਡੈਂਟ ਰਹੀ ਆ, ਮਿਸ ਸੋਨੀਆ ਗਾਂਧੀ, ਹਜੇ ਵੀ ਹੈਗੇ ਆ, ਉਹਨਾਂ ਨੇ ਵੀ ਜੋ ਆਪਣੇ ਵੱਲੋਂ ਕੋਈ ਅਪਣਾਇਆ ਅਫਸੋਸ, ਉਹ ਕੋਈ ਸਾਡੇ ਦਰਦਾਂ 'ਤੇ ਮਲਮ ਨਹੀਂ ਲਾਉਂਦਾ। ਇਹ ਕਿਉਂਕਿ ਆਪ ਮੇਰਾ ਰਾਹੁਲ ਨਾਲ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਆਪ ਕਾਂਗਰਸ ਦਾ ਪ੍ਰੈਜ਼ੀਡੈਂਟ ਰਿਹਾ,
10 ਸਾਲ ਇਹ ਸੱਤਾ 'ਚ ਰਿਹਾ ਡਾਕਟਰ ਮਨਮੋਹਨ ਸਿੰਘ ਵੇਲੇ। ਇਹ ਚਾਹੁੰਦੇ ਤਾਂ ਕਾਫੀ ਕੁਝ ਕਰੈਕਸ਼ਨਸ ਕਰ ਸਕਦੇ ਸੀ, ਪਰ ਆਪਾਂ ਅੱਜ ਵੀ ਦੇਖ ਰਹੇ ਹਾਂ ਇਹਨਾਂ ਦੇ ਨਾਲ ਖੜੇ ਹੋਏ ਕਮਲਨਾਥ ਹੋਣੀ, ਇਹਨਾਂ ਦੇ ਨਾਲ ਬੈਠੇ ਹੋਏ ਜਗਦੀਸ਼ ਟਾਈਟਲਰ ਹੋਣੀ, ਇਹਦੇ ਮਦਰ ਦੇ ਨਾਲ ਹੁਣ ਜਦੋਂ ਮਲਿਕ ਖਾਗੜੇ ਦੀ ਸਵੇਰਿੰਗ ਇਨ ਹੋਈ ਐਜ਼ ਪ੍ਰੈਜ਼ੀਡੈਂਟ ਤਾਂ ਪ੍ਰੋਮੀਨੈਂਟਲੀ ਜਗਦੀਸ਼ ਟਾਈਟਲਰ ਉੱਥੇ ਬੈਠਾ ਸੀ। ਇਹ ਜਗਦੀਸ਼ ਟਾਈਟਲਰ ਜਾਂ ਕਮਲਨਾਥ ਦਾ ਸਵਾਲ ਨਹੀਂਗਾ, ਇਹ ਤਾਂ ਮੋਹਰੇ ਸੀ। ਇਹਨਾਂ ਨੂੰ ਆਰਡਰ ਤਾਂ ਪ੍ਰਾਈਮ ਮਿਨਿਸਟਰ ਦੇ ਰੈਜ਼ੀਡੈਂਸ ਤੋਂ ਆਏ ਆ। ਉਹ ਅਰਨ ਨਹਿਰੂ ਅਤੇ ਅਰਨ ਸਿੰਘ ਕੌਣ ਸੀ? ਇਹਨਾਂ ਦੇ ਪਰਿਵਾਰ 'ਚੋਂ ਸੀ। ਭਾਵੇਂ ਅਰਨ ਸਿੰਘ ਦਾ ਪਿਛੋਕੜ ਮਹਾਰਾਜਾ ਕਪੂਰਥਲੇ ਨਾਲ ਆ, ਅੱਜ ਉਹ ਜਿਉਂਦਾ, ਅਰਨ ਨਹਿਰੂ ਜਿਉਂਦਾ ਨਹੀਂ। ਕਿਉਂ ਨਹੀਂ ਇਹ ਉਹਨਾਂ ਨੂੰ ਪੁੱਛਦੇ ਕਿ ਉਹਨਾਂ ਨੇ ਕਿਹਦੀ ਅਥਾਰਟੀ 'ਤੇ ਜੋ ਕਾਰਨੇਜ ਹੋਇਆ ਜਾਂ ਉਸ ਤੋਂ ਪਹਿਲੇ ਇੰਡੀਅਨ ਆਰਮੀ ਦਾ ਅਟੈਕ ਹੋਇਆ, ਉਹਦਾ ਕੀ ਕਾਰਨ ਸੀ? ਕਿ ਇੰਨੀ ਐਗਰਾਵੇਟਡ ਸਿਚੁਏਸ਼ਨ ਸੀ ਕਿ ਤੁਸੀਂ ਆਪਣੇ ਮੁਲਕ ਦੀ ਆਰਮੀ ਉਸ ਤੀਜੀ ਧਿਰ 'ਤੇ ਚਾੜ੍ਹ ਦੇਣੀ ਆ, ਜਿਹੜੀ ਤੀਜੀ ਧਿਰ ਕਦੀ ਬਰਾਬਰ ਦੀ ਪਾਰਟਨਰ ਮੰਨੀ ਜਾਂਦੀ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਦੀ ਡਿਊਲ ਮੈਂਬਰਸ਼ਿਪ ਸੀ। ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਸੀ ਉਹ ਕਾਂਗਰਸ ਦਾ ਵੀ ਮੈਂਬਰ ਮੰਨਿਆ ਜਾਂਦਾ ਸੀ। ਇਹ ਮੈਂਬਰਸ਼ਿਪ ਇਹਨਾਂ ਦੀ 1956 ਤੱਕ ਚੱਲਦੀ ਰਹੀ। ਇਹ ਸਾਡੀ ਬਦਕਿਸਮਤੀ ਸੀ ਕਿ 1920 'ਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੋਂਦ 'ਚ ਆਇਆ, ਉਹ ਆਪਣਾ ਸੁਪਨਾ ਮਾਰ ਕੇ ਆਇਆ। ਜੋ ਸੁਪਨਾ ਸਾਡਾ 1849 'ਚ ਅਨੈਕਸ ਕਰ ਲਿਆ ਸੀ ਅੰਗਰੇਜ਼ਾਂ ਨੇ, ਇਹਨਾਂ ਨੇ ਉਹ ਸੁਪਨਾ ਮਾਰ ਕੇ ਇੱਕ ਇੰਡੀਅਨ ਨੈਸ਼ਨਲ ਕਾਂਗਰਸ ਦੀ, ਹਿੰਦੂ ਰਾਸ਼ਟਰ ਦੀ ਜਿਹੜੀ ਸੋਚ ਸੀ, ਉਹਦੇ ਨਾਲ ਆਪਣੇ ਆਪ ਨੂੰ ਪਰਨਾਇਆ। ਜੀ ਗਿੱਲ ਸਾਹਿਬ, ਜਿਵੇਂ ਅਸੀਂ ਅਕਾਲੀ ਦਲ ਦੀ ਗੱਲ ਕਰਦੇ ਹਾਂ, ਅਕਾਲੀ ਦਲ ਕਹਿੰਦਾ ਰਿਹਾ ਕਿ ਅਸੀਂ ਸਿੱਖਾਂ ਦੀ ਇੱਕ ਸਰਮੌਰ ਜਿਹੜੀ ਕਿ ਸੰਸਥਾ ਸ਼੍ਰੋਮਣੀ ਕਮੇਟੀ ਬਣੀ, ਉਸ ਦੇ ਉੱਪਰ ਵੀ ਕਾਫੀ ਸਵਾਲ ਖੜੇ ਹੁੰਦੇ ਰਹੇ ਨੇ ਸਮੇਂ-ਸਮੇਂ 'ਤੇ। ਪਰ ਅਕਾਲੀ ਦਲ ਦਾ ਇੱਕਦਮ ਇੱਕ ਪਾਸੇ ਨੂੰ 3 ਸੀਟਾਂ ਹੀ ਰਹਿ ਜਾਣੀਆਂ ਪੂਰੇ ਪੰਜਾਬ ਦੇ ਵਿੱਚੋਂ, ਇਸ ਦਾ ਕੀ ਕਾਰਨ ਬਣਦੇ? ਕਿਉਂਕਿ ਰਾਜਨੀਤੀ ਬਹੁਤ ਵੱਡੀ ਹੈਗੀ, ਜਿਸ ਦੇ ਵਿੱਚ ਜੇਕਰ ਕੋਈ ਵੜਦਾ ਤਾਂ ਉਹ ਇੱਕ ਦਲਦਲ ਆ, ਉਸ ਦੇ ਵਿੱਚ ਧੱਸਦਾ ਜਾਂਦਾ। ਪਰ ਅਕਾਲੀ ਦਲ ਇੱਕ ਸਿੱਖਾਂ ਦੀ ਜਮਾਤ ਨੁਮਾਇੰਦਗੀ ਕਰਨ ਵਾਲੀ, ਉਹ ਇੰਨੀ ਛੋਟੀ ਕਿਵੇਂ ਰਹਿ ਗਈ ਹੈ? ਉਹ ਕਹਿੰਦੇ ਆ ਨਾ, ਪ੍ਰੋਫੈਸਰ ਮੋਹਨ ਸਿੰਘ ਦੀਆਂ ਸਤਰਾਂ ਨੇ, ਰੱਬਾ ਤੇਰਾ ਵਤਨ ਵੈਰਾਨ ਹੋ ਗਿਆ, ਰੱਬ ਦੇ ਘਰਾਂ ਦਾ ਰਾਖਾ ਮੁੜ ਸ਼ੈਤਾਨ ਹੋ ਗਿਆ। ਕੁਛ ਐਸਾ ਕੁਫਰ ਤੋਲਿਆ ਅਮਾਨ ਵਾਲਿਆਂ ਨੇ, ਇਹ ਅਮਾਨ ਵਾਲੇ ਜਾਣੇ ਜਾਂਦੇ ਸੀ ਸ਼੍ਰੋਮਣੀ ਅਕਾਲੀ ਦਲ ਵਾਲੇ, ਕਿ ਕੁਫਰ ਤੋਂ ਵੀ ਹੌਲਾ ਅਮਾਨ ਹੋ ਗਿਆ। ਇਹਨਾਂ ਨੇ ਅਜਿਹੀ ਰਾਜਨੀਤੀ ਬੁਣੀ ਜਿਹੜੀ ਕਿ ਅਲਟੀਮੇਟਲੀ ਪਰਿਵਾਰਵਾਦ ਦੇ ਵਿੱਚ ਪਰਨੋਈ ਗਈ। ਉਹਦੇ ਵਿੱਚ ਜਿਹੜਾ ਪੰਥ ਸੀਗਾ ਉਹ ਇਹਨਾਂ ਨੇ ਆਪਣੇ ਪਰਿਵਾਰ 'ਚ ਸਮੇਟ ਲਿਆ। ਜਿਹੜੀ ਤੀਜੀ ਧਿਰ ਅੱਜ ਹੁੰਦੀ ਸੀ, ਜਾਂ ਹੋਰ ਸ਼੍ਰੋਮਣੀ ਅਕਾਲੀ ਦਲ ਦੀਆਂ ਹੋਰ ਮਤਲਬ ਕਿ ਪਾਰਟੀਜ਼ ਨੇ, ਅੱਜ ਉਹ ਨੈਸ਼ਨਲ ਸੀਨ ਤੋਂ ਮਾਈਨਸ ਹੋ ਗਈਆਂ। ਕੋਈ ਪੁੱਛ ਪ੍ਰਤੀਤ ਨਹੀਂ। ਤੁਸੀਂ ਦੇਖ ਰਹੇ ਆ ਕਿਸ ਤਰ੍ਹਾਂ ਦੇ ਵਰਤਾਰੇ ਪੰਥ ਦੇ ਵਿੱਚ ਵਾਪਰ ਰਹੇ ਨੇ। ਜਦੋਂ ਆਪਾਂ ਨੂੰ ਅੱਜ ਸਮੁੱਚੀ ਇੱਕ ਵਾਰੀ ਦੁਬਾਰਾ ਸਿਰ ਜੋੜ ਕੇ ਇੱਕ ਆਪਣੀ ਦੁਬਾਰਾ ਉਸ ਸੁਪਨੇ ਨੂੰ ਜਿੰਦਾ ਰੱਖ ਕੇ 1849 ਵਾਲਿਆਂ ਨੂੰ ਇੱਕ ਤਰਤੀਬ ਬੁਣਨੀ ਚਾਹੀਦੀ ਸੀ। ਜਿਸ ਤਰ੍ਹਾਂ ਕੱਲ੍ਹ ਸਰਦਾਰ ਹਰਜਿੰਦਰ ਸਿੰਘ ਧਾਮੀ 'ਤੇ ਅਟੈਕ ਹੋਇਆ, ਬੀਇੰਗ SGPC ਪ੍ਰੈਜ਼ੀਡੈਂਟ, ਉਹ ਬੜਾ ਮੰਦਭਾਗਾ। ਉਹ ਆਪਣੀਆਂ ਫਰਸਟ੍ਰੇਸ਼ਨਸ ਸ਼ੋਅ ਕਰ ਰਿਹਾ ਕਿ ਜਿਹੜਾ ਇਹਨਾਂ ਨੇ ਕੁਫਰ ਤੋਲਿਆ, ਕਿ ਕੁਫਰ ਤੋਂ ਵੀ ਹੌਲਾ ਅਮਾਨ ਹੋ ਗਿਆ, ਇਹ ਉਹਦੀ ਤਸਵੀਰ ਸੀ। ਪਰ ਇਹ ਚੀਜ਼ ਜਿਹੜੀ ਆ ਬੜੀ ਅਨਫਾਰਚੂਨੇਟ ਆ। ਇਹ ਚੀਜ਼ਾਂ ਜਿਹੜੀਆਂ ਸਾਡੀਆਂ ਅੰਦਰੂਨੀ ਤਰੇੜਾਂ ਨੇ, ਇਹ ਇੱਕ ਡਾਇਲੋਗ ਦੀ ਮੰਗ ਕਰਦੀਆਂ ਨੇ। ਡਾਇਲੋਗ ਦੇ ਵਿੱਚ ਇਹ ਅਹਿਸਾਸ ਕਰਨਾ ਪਊਗਾ ਕਿ ਜਿਹੜੀ ਇਹ ਮਾਨ ਮੱਤਾ ਇਤਿਹਾਸ ਦੱਸਦੇ ਆ, ਉਹ ਸਾਡੇ ਸੁਪਨਿਆਂ ਨੂੰ ਕੁਚਲ ਕੇ ਬਣਿਆ ਹੋਇਆ ਇਤਿਹਾਸ ਆ। ਗਿੱਲ ਸਾਹਿਬ, ਜਿਵੇਂ ਤੁਸੀਂ ਧਾਮੀ ਸਾਹਿਬ ਦੀ ਗੱਲ ਕਰੀਏ, ਧਾਮੀ ਸਾਹਿਬ ਦੇ ਉੱਪਰ ਅਟੈਕ ਹੋ ਜਾਣਾ, ਕੀ ਇਹ ਇਸ ਤਰ੍ਹਾਂ ਖੁੱਲ੍ਹੇਆਮ ਸ਼ਰੇਆਮ ਉਸ ਦੀ ਗੱਡੀ ਭੰਨ ਦੇਣੀ, ਜਾਂ ਉਸ ਨੂੰ ਇੱਕ ਤਰ੍ਹਾਂ ਦੀ ਵਿਰੋਧਤਾ ਕਰਨੀ? ਇੱਕ ਸੰਸਥਾ ਦਾ ਜਿਹੜਾ ਪ੍ਰਧਾਨ, ਜਿਹੜਾ ਅਸੀਂ ਮਾਣ ਨਾਲ ਕਹਿੰਦੇ ਰਹੇ ਹਾਂ ਕਿ ਅਕਾਲੀ ਦਲ ਸਾਡਾ ਇੱਕ ਨੁਮਾਇੰਦਾ ਜਮਾਤ ਹੈਗੀ, ਪਰ ਉਸ ਦੇ ਉੱਪਰ ਅਜਿਹੇ ਅਟੈਕ ਹੋ ਜਾਣੇ ਖੁੱਲ੍ਹੇਆਮ, ਕੀ ਉਸ ਦਾ ਕੋਈ ਜਿਹੜਾ ਫਾਇਦਾ ਗਾ ਉਹ ਹਿੰਦੂ ਰਾਸ਼ਟਰ ਨੂੰ ਹੋ ਰਿਹਾ, ਜਾਂ ਫਿਰ ਰਾਹੁਲ ਗਾਂਧੀ ਦੀ ਜਿਹੜੀ ਭਾਰਤ ਜੋੜੋ ਯਾਤਰਾ ਉਸ ਨੂੰ ਹੋ ਰਿਹਾ, ਜਾਂ ਫਿਰ ਕਿਸੇ ਪਾਸੇ ਹੋਰ ਲੈ ਕੇ ਜਾ ਰਿਹਾ? ਇਹ ਜਿਹੜੀ ਰਾਜਨੀਤੀ ਪਿਛਲੇ ਚਿਰ ਤੋਂ ਚਿੱਤਰ ਉੱਭਰ ਰਿਹਾ ਨਾ, ਜਿਹੜੀ ਰੈਡੀਕਲਾਈਜੇਸ਼ਨ ਯੂਥ ਦੀ ਸਾਹਮਣੇ ਆ ਰਹੀ ਹੈ, ਖਾਸ ਕਰਕੇ ਸਿੱਖ ਯੂਥ ਦੀ, ਅਤੇ ਹੇਟ ਸਪੀਚਿਸ ਦਾ ਕਲਚਰ ਪੰਜਾਬ 'ਚ ਵੱਧ ਰਿਹਾ।
ਉਹ ਇੱਕ ਗਿਣੀ ਮਿਥੀ RSS ਤੇ BJP ਦੀ ਰਾਜਨੀਤੀ ਆ। ਕਈ ਵਾਰ ਸਟੇਟ ਐਨਮੀਜ਼ ਕ੍ਰੀਏਟ ਕਰਦੀ ਆ। ਇਹਨਾਂ ਨੇ ਇੱਦਾਂ ਦੀ ਸਿਚੁਏਸ਼ਨ 80 ਤੋਂ ਲੈ ਕੇ 84 ਤੱਕ ਬੁਣੀ। ਉਸ ਤੋਂ ਬਾਅਦ ਇੰਡੀਅਨ ਆਰਮੀ ਦਾ ਅਟੈਕ ਕਰਾਇਆ। ਸਾਡੀਆਂ ਕੀ ਸਿੰਪਲ ਮੰਗਾਂ ਸੀ ਨਾ, ਕੱਲੀਆਂ ਸਿੱਖਾਂ ਦੀਆਂ ਮੰਗਾਂ ਤਾਂ ਹੈ ਨਹੀਂ ਸੀ, ਪੰਜਾਬ ਦੀਆਂ ਮੰਗਾਂ ਸੀ। ਪਾਣੀ ਕੋਈ ਇਕੱਲਾ ਸਾਡੇ ਸਿੱਖ ਕੌਮ ਦਾ ਤਾਂ ਨਹੀਂ।
ਕੁਛ ਇਕੱਲੇ ਬੰਦੇ ਨਿਊਯਾਰਕ 'ਚ ਬੈਠੇ ਨੇ ਕਿ ਉਹ ਸਾਡਾ ਭਵਿੱਖ ਤੈਅ ਕਰਨਗੇ, ਜਾਂ ਬਰੈਂਪਟਨ ਦੇ ਗੁਰਦੁਆਰੇ ਕੈਨੇਡਾ ਦੇ ਸਾਡਾ ਭਵਿੱਖ ਤੈਅ ਕਰਨਗੇ। ਮੈਂ ਅਮਰੀਕਾ ਛੱਡ ਕੇ ਆਇਆ, ਅਗੇਂਸਟ ਆਲ ਆਡਸ ਮੈਂ ਇੱਥੇ ਆਇਆ। ਇਹ ਚੀਜ਼ ਸਮਝਣੀ ਚਾਹੀਦੀ ਹੈ। ਮੈਂ ਨਹੀਂ ਚਾਹੁੰਦਾ ਕਿ ਸਾਡੇ ਜਿਹੜੇ ਉਸ ਟਾਈਮ ਦੇ ਕਦਮ ਸੀ ਉਹ ਸਾਡੇ ਚੱਕਣੇ ਬਣਦੇ ਸੀ। ਜੇ ਅਸੀਂ ਹੱਥ ਨਾ ਪਾਉਂਦੇ, ਹਾਂ ਠੀਕ ਆ, ਸਾਡੇ ਕੋਲ ਹਥਿਆਰਾਂ ਦੀ ਕਮੀ ਸੀ, ਜੇ ਸਾਡੇ ਕੋਲ ਹੋਰ ਮਾਰੂ ਹਥਿਆਰ ਹੁੰਦੇ ਤਾਂ ਅਸੀਂ ਇਹਨਾਂ ਦੇ ਉੱਤੇ ਤੱਕ ਵੀ ਹੱਥ ਪਾਉਣਾ ਸੀ। ਉਹ ਤਾਂ ਪਾਉਣਾ ਸੀ, ਸਾਡੀ ਵਿਰਾਸਤ ਆ, ਸਾਡੀ ਸਿੱਖ ਕੌਮ ਦਾ ਗੁਰੂ ਸਾਹਿਬ ਦੇ ਫਰਮਾਨ ਨੇ ਕਿ ਪਹਿਲੇ ਅਸੀਂ ਕਿਸੇ 'ਤੇ ਵਾਰ ਕਰਦੇ ਨਹੀਂ, ਪਰ ਜੇ ਕੋਈ ਸਾਡੇ ਗੁਰੂ ਘਰਾਂ 'ਚ ਵੜਿਆ ਹੋਊਗਾ ਤਾਂ ਫਿਰ ਅਸੀਂ ਮੁੜਦਾ ਠੋਕਵਾਂ ਜਵਾਬ ਦੇਵਾਂਗੇ, ਅਤੇ ਉਹ ਅਸੀਂ ਦਿੱਤਾ ਵੀ ਹੈ ਜਿੰਨੇ ਕੁ ਜੋਗੇ ਸੀ। ਗਿੱਲ ਸਾਹਿਬ, ਕੀ ਲੱਗਦਾ ਵੀ ਸਿੱਖ ਕੌਮ ਗੁਲਾਮ ਆ? ਜਿਹੜੀਆਂ ਸਟੇਜਾਂ ਦੇ ਉੱਪਰੋਂ ਸਟੇਟਮੈਂਟਾਂ ਦਿੱਤੀਆਂ ਜਾਂਦੀਆਂ ਨੇ ਕਿ ਸਿੱਖ ਗੁਲਾਮ ਨੇ, ਸਿੱਖਾਂ ਨੂੰ ਰਾਜ ਚਾਹੀਦਾ, ਵੱਡੇ ਵੱਡੇ ਜਿਵੇਂ ਤੁਸੀਂ ਵੀ ਨਾਅਰਿਆਂ ਦੀ ਗੱਲ ਕਰੀਏ, ਨਾਅਰੇ ਮਾਰੇ ਜਾਂਦੇ ਨੇ, ਨੌਜਵਾਨਾਂ ਨੂੰ ਇੱਕ ਉਸ ਮੋੜ ਵੱਲ ਮੋੜ ਦਿੱਤਾ ਜਾਂਦਾ। ਕਈ ਭਾਸ਼ਣਾਂ ਦੇ ਵਿੱਚ ਇਹ ਵੀ ਕਿਹਾ ਜਾਂਦਾ ਕਿ ਦੁਨਿਆਵੀ ਪੜ੍ਹਾਈ ਦੀ ਕੋਈ ਇੰਨੀ ਜ਼ਿਆਦਾ ਲੋੜ ਨਹੀਂ ਹੈਗੀ। ਮੇਰੇ ਕੋਲ ਨਾ ਹੁਣੇ ਮੈਂ ਕੱਲ੍ਹ ਹੀ ਮੰਗਾਈ ਆ, ਸ਼ੋਕਾ ਮੋਦੀ ਦੀ ਨਵੀਂ ਕਿਤਾਬ ਆਈ ਹੈ, ਇੰਡੀਆ ਇਜ਼ ਬ੍ਰੋਕਨ, ਪੀਪਲ ਬਿਟਰੇਡ 1947 ਟੂ ਟੂਡੇ। ਉਹਨੇ ਬੜੀ ਡਿਟੇਲਡ ਕਿਤਾਬ ਲਿਖੀ, ਮੈਂ ਪਹਿਲੇ ਵੀ ਇਹਦੇ ਬਾਰੇ ਬੋਲਿਆ। ਉਹਨੇ ਪਿਕਚਰ ਦਸਾਈ ਹੈ ਵੀ ਕਿਸ ਤਰ੍ਹਾਂ ਜਿਹੜੀਆਂ ਪਾਲਿਸੀ ਸੀਗੀਆਂ। ਹੁਣੇ ਰਾਹੁਲ ਗਾਂਧੀ ਥੋੜ੍ਹਾ ਚਿਰ ਪਹਿਲੇ ਇੰਡੀਅਨ ਪਾਰਲੀਮੈਂਟ 'ਚ ਬੋਲਿਆ ਕਿ ਇੰਡੀਆ ਇਜ਼ ਅ ਯੂਨੀਅਨ ਆਫ ਸਟੇਟਸ, ਸੂਬਿਆਂ ਕਰਕੇ ਦੇਸ਼ ਆ, ਦੇਸ਼ ਕਰਕੇ ਸੂਬੇ ਨਹੀਂ। ਪਰ ਹੁਣ ਜਿਹੜਾ ਉੱਥੇ ਨਿਜ਼ਾਮ ਆ,
ਜਾਂ ਇਸ ਤੋਂ ਪਹਿਲੇ ਕਾਂਗਰਸ ਦਾ ਨਿਜ਼ਾਮ ਸੀ, ਇਹਨਾਂ ਨੇ ਜਿਹੜੀ ਹੁਣ ਰਾਹੁਲ ਗਾਂਧੀ ਗੱਲ ਕਰ ਰਿਹਾ, ਇਹਨਾਂ ਨੇ ਉਹ ਚੀਜ਼ ਨੂੰ ਸਮਝਿਆ ਨਹੀਂ। ਸਿੱਖ ਕੀ ਚਾਹੁੰਦੇ ਸੀ? ਖੁਦ ਮੁਖਤਿਆਰੀ, ਕਿ ਸਾਡੀ ਸੈਲਫ ਗਵਰਨੈਂਸ ਹੋਵੇ, ਜਿਹੜਾ ਕਿ ਅਕੋਰਡਿੰਗ ਟੂ ਬਾਬਾ ਖੜਕ ਸਿੰਘ, ਮਾਸਟਰ ਤਾਰਾ ਸਿੰਘ, ਇਹ ਕਹਿੰਦੇ ਨੇ ਕਿ ਸਾਡੇ ਨਾਲ ਵਾਅਦੇ ਕੀਤੇ ਸੀ। ਵਾਅਦੇ ਕੀ ਕੀਤੇ ਸੀ? ਕਿ ਇਹਨਾਂ ਨੂੰ ਗੁਰਦੁਆਰਿਆਂ ਦੀ ਜਿੱਤ ਨੂੰ ਉਹਨਾਂ ਨੇ ਆਜ਼ਾਦੀ ਦੀ ਜਿੱਤ 'ਚ ਬਦਲਤਾ, ਤਾਂ ਕਿ ਇਹ ਆਪਣੇ ਸੁਪਨਿਆਂ ਤੋਂ ਬਿਖਰ ਜਾਣ। ਜਿਹੜੀ ਗੱਲ ਹੈਗੀ ਗੁਲਾਮੀ ਦੀ, ਗੁਲਾਮੀ ਬੜਾ ਸਬਜੈਕਟਿਵ ਟਰਮ ਆ। ਉਹਦੀਆਂ ਰੈਮੀਫਿਕੇਸ਼ਨ ਦੇਖਣ ਲਈ ਆਪਾਂ ਨੂੰ ਇਤਿਹਾਸ ਫਰੋਲਣਾ ਪੈਣਾ ਵੀ ਐਕਚੁਅਲ ਗੁਲਾਮ ਹੁੰਦੇ ਕੀ। ਗੁਲਾਮੀ ਪੁੱਛਣੀ ਆ ਤਾਂ ਰੈੱਡ ਇੰਡੀਅਨਸ ਨੂੰ ਪੁੱਛੋ, ਗੁਲਾਮੀ ਪੁੱਛਣੀ ਆ ਅਫਰੀਕਨ ਅਮੈਰੀਕਨਸ ਨੂੰ ਪੁੱਛੋ, ਗੁਲਾਮੀ ਪੁੱਛਣੀ ਆ ਨੇਟਿਵ ਕੈਨੇਡੀਅਨਸ ਨੂੰ ਪੁੱਛੋ। ਹੁਣ ਤੁਸੀਂ ਦੇਖਿਆ ਹੋਣਾ ਕਿ ਪੋਪ ਫਰਾਂਸਿਸ ਜਾ ਕੇ ਕੈਨੇਡਾ 'ਚ 150 ਸਾਲ ਪੁਰਾਣੀ ਜੋ ਉੱਥੇ ਜੈਨੋਸਾਈਡ ਹੋਇਆ ਬੱਚਿਆਂ ਦੇ ਨਾਲ, ਜਿਹੜੇ ਕਿ ਨੇਟਿਵ ਇੰਡੀਅਨਸ ਦੇ ਬੱਚੇ ਸੀ, ਉਹ ਮਾफ़ੀ ਮੰਗ ਕੇ ਆਇਆ ਨਾ। ਬਿਲਕੁਲ, ਮੇਰਾ ਖਿਆਲ ਇਹ ਮਾफ़ੀ ਬਾਰੇ ਰਾਹੁਲ ਗਾਂਧੀ ਹੁਣਾਂ ਨੂੰ ਵੀ ਪੜ੍ਹ ਲੈਣਾ ਚਾਹੀਦਾ ਕਿ ਅਹਿਸਾਸ ਕੀ ਹੁੰਦੇ ਨੇ। ਉਹ ਹੱਥ ਜੋੜ ਕੇ ਨਿਮ ਕੇ ਉਹਨਾਂ 'ਚ ਰਹਿ ਕੇ ਉਹਨਾਂ ਦੀ ਪੀੜ ਸਮਝ ਕੇ ਫਿਰ ਉਹਨੂੰ ਬਿਆਨ ਕਰਕੇ ਆਇਆ ਕਿ ਸਾਡੇ ਚਰਚ ਤੋਂ ਗਲਤੀਆਂ ਹੋਈਆਂ ਨੇ। ਕਿਉਂਕਿ ਚਰਚ ਜਿਹੜੀ ਆਈ ਆ ਹੋਂਦ 'ਚ, ਇਹਨੇ ਬਹੁਤ ਵੱਡੀਆਂ ਵਾਰਸ ਦੇ ਨਾਲ ਇਹ ਰਿਲੇਟਡ ਰਹੇ। ਸਾਰਾ ਯੂਰਪ ਮਤਲਬ ਕਿ ਵਾਈਕਿੰਗਸ ਵਾਂਗੂ ਲੜਾਈਆਂ 'ਚ ਉਲਝਿਆ ਰਿਹਾ। ਅਲਟੀਮੇਟਲੀ 1800 'ਚੋਂ ਆ ਕੇ ਫਿਰ ਪੀਸ ਉੱਭਰਨ ਲੱਗੀ ਸੀ ਜਦੋਂ ਜਮਹੂਰੀਅਤ ਆਈ ਸੀ। ਕੋਈ ਵੀ ਆਪਾਂ ਅਹਿਸਾਸ ਕਰਦੇ ਹਾਂ, ਉਹਦਾ ਇਤਿਹਾਸ ਮੇਰਾ ਤਾਂ ਸਿਰਫ ਇੰਨਾ ਕਹਿਣਾ, ਮੇਰਾ ਕਿਸੇ ਇੰਡੀਵਿਜੂਅਲ ਨਾਲ ਕੋਈ ਲੈਣਾ ਦੇਣਾ ਨਹੀਂ ਨਾ। ਮੈਂ ਤਾਂ ਚਾਹੁੰਦਾ ਕਿ ਸਾਡੇ ਸਿੱਖ ਨੌਜਵਾਨ ਤਰੱਕੀ ਕਰਨ, ਚੰਗੀ ਐਜੂਕੇਸ਼ਨ ਲੈਣ, ਆਪਣੇ ਆਪ ਨੂੰ ਪਹਿਲੇ ਐਜੂਕੇਟ ਕਰਨ, ਫਿਰ ਉਹ ਐਜੂਕੇਸ਼ਨ ਨਾਲ ਸਮਾਜ 'ਚ ਵਿਪਰਨ। ਇਕੱਲੀ ਫਾਰਮਲ ਐਜੂਕੇਸ਼ਨ, ਡਿਗਰੀਆਂ ਦੀ ਐਜੂਕੇਸ਼ਨ ਡਜ਼ਨਟ ਮੀਨ ਏ ਥਿੰਗ। ਬਿਯੋਂਡ ਦੈਟ ਤੁਸੀਂ ਕੀ ਐਕਵਾਇਰ ਕਰਦੇ ਆ, ਔਨ ਯਰ ਪਾਥ ਟੂ ਐਕਵਾਇਰ ਨੌਲੇਜ, ਦੈਟਸ ਵਟ ਮੈਟਰਸ। ਜੀ ਗਿੱਲ ਸਾਹਿਬ, ਜਿਵੇਂ ਹੁਣ ਪਾਣੀਆਂ ਦੀ ਗੱਲ ਚੱਲੀ, ਤੁਸੀਂ ਮੋਰਚਿਆਂ ਦੀ ਗੱਲ ਕਰੀ ਆ, ਹੈ ਨਾ, ਵੀ ਅਕਾਲੀ ਦਲ ਨੇ ਬੜੇ ਜਿਹੜਾ ਕਿ ਸੰਘਰਸ਼ ਲੜਿਆ। ਅਕਾਲੀ ਦਲ ਅੱਜ ਨਿਗਰਦਾ ਨਜ਼ਰ ਆ ਰਿਹਾ, ਨਿਗਾਰ ਵੱਲ ਨੂੰ ਜਾ ਰਿਹਾ, ਪਤਤ ਹੋ ਰਿਹਾ ਅਕਾਲੀ ਦਲ ਦਾ। ਪਰ ਅਕਾਲੀ ਦਲ ਦੇ ਜਿਹੜੇ ਮੋਰਚੇ ਸੀ, ਪਾਣੀਆਂ ਦੀ ਗੱਲ ਫੇਰ ਚੱਲ ਰਹੀ ਆ। ਹੁਣ ਇੱਕ ਵਾਰ ਫੇਰ ਪਾਣੀਆਂ ਦੀ ਜਿਹੜੀ ਕਿ ਰਾਜਨੀਤੀ ਹੋ ਰਹੀ ਆ। ਰਾਜਸਥਾਨ ਕਨਾਲ ਦੇ ਉੱਪਰ ਬੜਾ ਵੱਡਾ ਜਿਹੜਾ ਕਿ ਮੋਰਚਾ ਲਗਾਉਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਜਿਹੜੇ ਪਾਣੀਆਂ ਬਾਰੇ ਹੁਣ ਜਿਵੇਂ ਰਾਜੇਵਾਲ ਸਾਹਿਬ ਮੈਨੂੰ ਮਿਲਣ ਵੀ ਆਏ ਸੀ ਪਿੱਛੇ ਜੇ ਕੁਛ ਦਿਨ ਹੋਏ। ਪਾਣੀਆਂ ਦਾ ਬੜਾ ਸੰਜੀਦਗੀ ਵਾਲਾ ਸੀਰੀਅਸ ਇਸ਼ੂ ਆ ਹੁਣ, ਕਿਉਂਕਿ ਓਵਰ ਦਾ ਈਅਰਸ ਇੰਨਾ ਉਲਝਾ ਲਿਆ ਸਿਆਸਤ ਨੇ ਕਿ ਹੁਣ ਚਾਹ ਕੇ ਵੀ ਆਪਾਂ ਜਿਸ ਤਰ੍ਹਾਂ ਚਾਹਵਾਂਗੇ ਪੰਜਾਬ ਦੇ ਹੱਕ, ਉਵੇਂ ਆਪਾਂ ਨੂੰ ਮਿਲਣੇ ਨਹੀਂ। ਮੈਨੂੰ ਬਹੁਤ ਡਾਊਟ ਆ ਕਿ ਸੁਪਰੀਮ ਕੋਰਟ ਸਾਡੇ ਖਿਲਾਫ ਰੂਲਿੰਗ ਕਰੂਗਾ। ਐਕਸਕਿਊਜ਼ ਮੀ। ਕਿਉਂਕਿ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਪਾਲਿਸੀ ਆ, ਉਹ ਹੈਗੀ ਨੈਸ਼ਨਲਾਈਜੇਸ਼ਨ ਆਫ ਰਿਵਰਸ। ਉਹਦੇ 'ਤੇ ਉਹ ਫੋਲੋ ਵੀ ਅਪ ਵੀ ਕਰ ਰਹੇ ਆ, ਜਿਸ ਤਰ੍ਹਾਂ ਡੈਮ ਸੇਫਟੀ ਐਕਟ ਆਇਆ। ਪਰ ਇਹ ਸਾਡੀ ਅਨਫੋਰਚੂਨੇਟ ਆ ਕਿ ਉਸ ਟਾਈਮ 'ਤੇ ਯੂਨੀਅਨ ਕੈਬਨਿਟ ਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਵੀ ਮੌਜੂਦ ਸੀ। ਇਹਨਾਂ ਨੇ ਕੋਈ ਡਿਸੈਂਟਿੰਗ ਨੋਟ ਨਹੀਂ ਲਿਖਿਆ, ਜੇ ਕੋਈ ਹੈਗਾ ਤਾਂ ਦੱਸਣ। ਫਿਰ ਭਾਖੜਾ ਬਿਆਸ ਮੈਨੇਜਮੈਂਟ 'ਤੇ ਉਹਨਾਂ ਨੇ ਟੋਟਲ ਪੰਜਾਬ ਦੀ ਜਿਹੜੀ ਹਿੱਸੇਦਾਰੀ ਖਤਮ ਕਰਤੀ। ਹੁਣ ਭਾਵੇਂ ਕੱਲ੍ਹ ਚੀਫ ਮਿਨਿਸਟਰ ਭਗਵੰਤ ਮਾਨ ਨੇ ਕੋਈ ਇਹਨਾਂ ਨੇ ਨਵਾਂ ਕੋਈ ਬਣਾਇਆ ਹੈਗਾ ਕੋਈ ਕੈਡਰ, ਕਿ ਇਹਦੇ ਰਾਹੀਂ ਅਸੀਂ 1000 ਕਿ ਕਿੰਨੀਆਂ ਪੋਸਟਾਂ BBME 'ਚ ਜਿਹੜਾ ਮੇਨ ਸਟਾਫ ਆ ਥੱਲੇ ਵਾਲਾ ਉਹ ਭਰਾਂਗੇ। ਮੈਨੂੰ ਨਹੀਂ ਪਤਾ ਕਿ ਜਿਸ ਤਰ੍ਹਾਂ ਦਾ ਹੁਣ ਹੋਮ ਮਿਨਿਸਟਰ ਨੇ ਐਲਾਨ ਕੀਤਾ ਸੀ ਚੰਡੀਗੜ੍ਹ 'ਚ ਅਪ੍ਰੈਲ 'ਚ, ਉਹਦੇ ਰਾਹੀਂ ਤਾਂ ਇਹ ਸਾਫ਼ ਸੀਗਾ ਕਿ ਜਿਹੜਾ BBME ਦੇ ਵਿੱਚ ਪੰਜਾਬ ਦੀ ਕੋਈ ਖੁਦ ਮੁਖਤਿਆਰੀ ਸੀ, ਉਹ ਟੋਟਲੀ ਵਾਈਪ ਆਊਟ ਕਰਤੀ। ਇਹ ਜਿਹੜੇ ਮਸਲੇ ਨੇ ਇਹ ਉਲਝੇ ਨੇ ਕਿਉਂਕਿ ਜਿਹੜੀ ਸਿਆਸਤ ਪੰਜਾਬ 'ਚ ਰਹੀ, ਉਹਨਾਂ ਦੇ ਇੰਟਰਸਟ ਪੰਜਾਬ ਪੱਖੀ ਨਹੀਂ ਸੀ।
SYL ਦੀ ਕਾਫੀ ਚਰਚਾ ਹੁੰਦੀ ਰਹਿੰਦੀ ਹੈ। SYL ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਮੌਜੂਦਾ ਨੇ ਉਹ ਵੀ ਕਹਿੰਦੇ ਰਹਿੰਦੇ ਨੇ ਕਿ ਸਾਡੇ ਕੋਲ ਇੱਕ ਤੌਂਕਾ ਪਾਣੀ ਦਾ ਨਹੀਂ ਹੈਗਾ, ਅਤੇ ਉਸ ਤੋਂ ਪਹਿਲਾਂ ਅਜਿਹੇ ਗੀਤ ਵੀ ਆਉਂਦੇ ਨੇ SYL ਦੇ ਉੱਪਰ। ਸਿੱਧੂ ਮੂਸੇਵਾਲੇ ਦਾ ਗੀਤ ਆਉਂਦਾ, ਉਸ ਨੂੰ ਬੇਸ਼ੱਕ ਗੋਲੀਆਂ ਮਾਰਤੀਆਂ। ਤੁਸੀਂ ਵੀ ਇੱਕ ਸਟੇਟਮੈਂਟ ਦਿੱਤੀ ਸੀ ਕਿ ਬਾਹਰੋਂ ਭਈਏ ਆ ਕੇ ਸਾਨੂੰ ਮਾਰ ਗਏ, ਜਾਂ ਬਾਹਰਲੇ ਲੋਕ ਸਾਡੇ ਸਰਦਾਰਾਂ ਨੂੰ ਕਿਵੇਂ ਟਾਰਗੇਟ ਕਰਕੇ, ਅਜਿਹੀਆਂ ਸਟੇਟਮੈਂਟਾਂ ਤੁਹਾਡੀਆਂ ਵੀ ਆਉਂਦੀਆਂ ਰਹੀਆਂ ਨੇ। ਪਰ SYL ਦਾ ਬੜਾ ਵੱਡਾ ਜਿਹੜਾ ਕਿ ਵਾਦ ਵਿਵਾਦ ਵੋਟਾਂ ਵੇਲੇ, ਇਲੈਕਸ਼ਨਾਂ ਵੇਲੇ ਹੀ ਆ ਕੇ ਖੜਾ ਹੋ ਜਾਂਦਾ। ਇਹ ਮੁੱਦੇ ਉਠਾਏ ਜਾਂਦੇ ਆ, ਕਦੀ ਸੁਲਝਾਏ ਨਹੀਂ ਜਾਂਦੇ। ਹੋਤਾ ਹੈ ਤਮਾਸ਼ਾ ਸਭੇ ਰੋਜ਼ ਹਮਾਰੇ ਆਗੇ, ਨਹੀਂ, ਇੱਕ ਤਮਾਸ਼ਾ, ਰਾਜਨੀਤੀ ਇੱਕ ਤਮਾਸ਼ਾ ਬਣ ਗਈ, ਜਿਹਦੀ ਇੱਕ ਤਾਜ਼ਾ ਐਗਜ਼ਾਮਪਲ ਆਪਾਂ ਕੱਲ੍ਹ ਮਨਪ੍ਰੀਤ ਬਾਦਲ ਦੇ ਰਾਹੀਂ ਦੇਖੀ ਆ ਕਿ ਜਿਨ੍ਹਾਂ ਦੀਆਂ ਕੋਈ ਲਾਇਲਟੀਜ਼ ਨੇ, ਉਹਨਾਂ ਦਾ ਕੋਈ ਕਿਸੇ ਤਰ੍ਹਾਂ ਦੀ ਕੋਈ ਉਹਨਾਂ ਦੀ ਆਈਡੀਓਲੋਜੀ ਨਹੀਂ, ਕਿਸੇ ਪ੍ਰਤੀ ਉਹਨਾਂ ਦੀ ਵਚਨਬੱਧਤਾ ਨਹੀਂ, ਸਿਰਫ ਸੈਲਫ ਇੰਟਰਸਟ। ਇਸ ਕਰਕੇ ਆਪਣੇ ਮੁੱਦੇ ਉਲਝੇ ਆ। ਉਹ ਹੁਣ ਇਸ ਹੱਦ ਤੱਕ ਉਲਝ ਗਏ ਕਿ ਇੱਦਾਂ ਦੀਆਂ ਗੰਢਾਂ ਲਾਈਆਂ ਨੇ ਹੱਥਾਂ ਨਾਲ ਕਿ ਹੁਣ ਆਪਣੇ ਤੋਂ ਦੰਦਾਂ ਨਾਲ ਵੀ ਨਹੀਂ ਖੁੱਲ੍ਹਣੀਆਂ। ਇਹ ਮੇਰਾ ਵਰਡ ਯਾਦ ਰੱਖਿਓ ਜੀ। ਗਿੱਲ ਸਾਹਿਬ, ਜਿਵੇਂ ਅਸੀਂ ਚੱਲਦੇ ਰਹਿੰਦੇ ਹਾਂ, ਲੋਕਾਂ ਦੇ ਵਿੱਚ ਵਿਚਰਦੇ ਹਾਂ, ਇੱਕ ਬੜਾ ਵੱਡਾ ਜਿਹੜਾ ਕਿ ਪੰਜਾਬ ਦਾ ਇਹ ਵੀ ਦਿਖਾਂਤ ਰਿਹਾ ਕਿ ਪੰਜਾਬ ਨੂੰ ਨੌਜਵਾਨੀ ਛੱਡ ਕੇ ਭੱਜ ਰਹੀ ਆ, ਭਈਆਵਾਦ ਪੰਜਾਬ ਦੇ ਵਿੱਚ ਆ ਕੇ ਰਾਜ ਕਰਨ ਨੂੰ ਫਿਰਦਾ ਗਾ। ਮੇਰਾ ਖਿਆਲ ਸ਼ਬਦਾਵਲੀ ਆਪਾਂ ਨੂੰ ਬਦਲਣੀ ਚਾਹੀਦੀ ਆ ਜੀ। ਠੀਕ ਆ, ਪ੍ਰਵਾਸੀ ਮਜ਼ਦੂਰ ਆਉਂਦਾ, ਦੂਜੀਆਂ ਸਟੇਟਸ 'ਚੋਂ ਆਉਂਦਾ, ਉਹਨਾਂ ਨੂੰ ਕੋਈ ਐਂ ਟਰਮੀਨੋਲੋਜੀ ਨਾ ਦਿਓ। ਇਹ ਡੀਗ੍ਰੈਟੋਰੀ, ਡਿਸਕ੍ਰਿਮੀਨੇਟੋਰੀ ਲੈਂਗੁਏਜਸ ਨੇ। ਆਈ ਥਿੰਕ ਵੀ ਹੈਵ ਟੂ ਕਰੈਕਟ ਦੈਟ। ਇਸੇ ਤਰ੍ਹਾਂ ਆਪਣਾ ਕਿੰਨਾ ਯੂਥ ਵੈਸਟਰਨ ਵਰਲਡ 'ਚ ਆ, ਫਿਰ ਕੀ ਉੱਥੇ ਉਹਨਾਂ ਨੂੰ ਕੀ ਕਹਿਣਗੇ? ਇਹ ਜਿਹੜਾ ਪ੍ਰਵਾਸ ਆ, ਇਹ ਕੁਦਰਤੀ ਫਨੋਮਨਾ, ਇਹ ਅੱਜ ਦਾ ਨਹੀਂ ਚੱਲਿਆ, ਇਹ 1800 ਤੋਂ ਪਹਿਲੇ ਦਾ ਵੀ ਚੱਲਿਆ। ਕਿਹਨੇ ਜਾ ਕੇ ਕੈਰਬੀਅਨ ਵਸਾਇਆ? ਉੱਥੇ ਸ਼ੂਗਰ ਪਲਾਂਟੇਸ਼ਨ 'ਤੇ ਕੌਣ ਗਏ ਪਹਿਲੇ? ਬ੍ਰਿਟਿਸ਼ ਇੰਡੀਅਨਸ ਨੂੰ ਲੈ ਕੇ ਗਏ। ਅੱਡ ਅੱਡ ਤੁਸੀਂ ਫੀਜੀ ਦੇਖ ਲਓ, ਸੁਰੇਨਾਮ ਦੇਖ ਲਓ, ਮਾਲਡੀਵਸ ਦੇਖ ਲਓ, ਮੌਰੀਸ਼ੀਅਸ ਦੇਖ ਲਓ, ਇੱਥੇ ਕਿਹਨਾਂ ਨੇ ਵਸਾਏ ਨੇ ਬੰਦੇ? ਬ੍ਰਿਟਿਸ਼ ਨੇ ਵਸਾਏ ਨਾ। ਇਸੇ ਤਰ੍ਹਾਂ ਆਪਣੇ ਬੰਦੇ ਕੈਨੇਡਾ 'ਚ ਗਏ ਨੇ ਪਹਿਲੇ ਸਾਲਾਂ 'ਚ, ਇੰਗਲੈਂਡ ਗਏ ਨੇ। ਇਹ ਪ੍ਰਵਾਸ ਤਾਂ ਇੱਕ ਨੈਚੁਰਲ ਫਨੋਮਨਾ। ਪਾਪੂਲੇਸ਼ਨ ਨੇ ਜਾਣਾ, ਦੂਜਿਆਂ ਨੇ ਡੈਮੋਗ੍ਰਾਫਿਕ ਫਿਗਰਸ ਚੇਂਜ ਕਰਨੀਆਂ ਨੇ। ਆਪਣੇ ਜਿਸ ਤਰ੍ਹਾਂ ਦਾ ਖੇਤੀ ਦਾ ਇੱਥੇ ਮਾਡਲ ਬੁਣਿਆ ਗਿਆ, ਉਹਦੇ ਵਿੱਚ ਆਪਾਂ ਨੂੰ ਲੇਬਰ ਦੀ ਲੋੜ ਸੀ। ਆਪਣੀ ਲੇਬਰ ਜਿਹੜੀ ਸੀਗੀ ਮਤਲਬ ਕਿ ਸਮਹਾਓ ਉਹ ਡਿਗਨਿਟੀ ਆਫ ਲੇਬਰ ਤੋਂ ਕਤਰਾਉਣ ਲੱਗ ਗਈ। ਉਹਨਾਂ ਨੇ ਡਿਗਨਿਟੀ ਆਫ ਲੇਬਰ ਸਮਝਿਆ ਨਹੀਂ। ਬਾਹਰ ਜਾ ਕੇ ਉਹ ਭਾਵੇਂ ਕਿੰਨੇ ਵੀ ਉਹੀ ਕੰਮ ਕਰਨ, ਜਿਹੜੇ ਕੰਮ ਉਹਨਾਂ ਨੂੰ ਇੱਥੇ ਕਰਨੇ ਪੈਣ, ਉਹਨੂੰ ਉਹ ਸਮਾਜ ਦੇ ਪੱਖ ਤੋਂ ਨੀਵੇਂ ਮੰਨੇ ਜਾਂਦੇ ਆ। ਇਹ ਡਿਗਨਿਟੀ ਆਫ ਲੇਬਰ ਆਪਾਂ ਨੂੰ ਸਕੂਲਸ ਦੇ ਵਿੱਚ ਪੜ੍ਹਾਈ ਨਹੀਂ ਜਾਂਦੀ। ਮੈਂ ਜਦੋਂ ਅਮਰੀਕਾ 'ਚ ਗਿਆ, ਮੇਰਾ ਪਰਪਸ ਸਿਰਫ ਅਤੇ ਸਿਰਫ ਇਹ ਸੀ ਕਿ ਲਰਨ ਦਾ ਸਿਵਿਕ ਸੈਂਸ, ਕਿ ਜੇ ਅਸੀਂ ਇੱਥੇ ਆ ਕੇ ਪੰਜਾਬ 'ਚ ਆਪਣੀ ਖੁਦ ਮੁਖਤਿਆਰੀ ਬਣਾਉਣੀ ਆ ਤਾਂ ਸਾਨੂੰ ਪਹਿਲੇ ਉਹ ਪ੍ਰਕਿਰਿਆ ਨੂੰ ਸਿੱਖਣਾ ਪਊਗਾ। ਮੈਂ ਉਹਨਾਂ ਸਾਰਿਆਂ 'ਚੋਂ ਜ਼ਿਆਦਾ ਪੜ੍ਹਿਆ ਲਿਖਿਆ ਸੀ, ਮੇਰੇ ਜ਼ਿਆਦਾ ਕੰਟੈਕਟ ਸੀ, ਸਾਰਿਆਂ ਦੀ ਸਲਾਹ ਨਾਲ ਮੈਂ ਬਾਹਰ ਗਿਆ। ਇਹ ਨਹੀਂ ਕਿ ਮੈਂ ਸੰਘਰਸ਼ ਛੱਡ ਕੇ ਭੱਜ ਗਿਆ ਸੀ, ਇਹ ਮੇਰੇ ਨਾਲ ਦੇ ਕਈ ਜਿਉਂਦੇ ਨੇ ਜੀ। ਉੱਥੇ ਜਾ ਕੇ ਜਦੋਂ ਮੈਂ ਸਮਝਿਆ, ਦੇਖਿਆ, ਫਿਰ ਪਤਾ ਲੱਗਿਆ ਕਿ ਵੈਲਿਊ ਕੀ ਆ ਸਿਵਿਕ ਸੈਂਸ ਦੀ। ਮੈਂ ਭਾਵੇਂ ਚੰਗੀਆਂ ਯੂਨੀਵਰਸਿਟੀਜ਼ 'ਚੋਂ ਪੜ੍ਹਿਆ ਸੀ, MSc ਕੀਤੀ ਹੋਈ ਸੀ, PhD ਮੈਂ ਆਪਣੀ ਅਮਰੀਕਨ ਯੂਨੀਵਰਸਿਟੀ ਛੱਡੀ, ਪਰ ਉੱਥੇ ਜਾ ਕੇ ਮੈਂ ਵੇ ਆਫ ਜਿਹੜਾ ਐਜੂਕੇਸ਼ਨ ਸੀਗਾ ਬੱਚਿਆਂ ਦਾ, ਉਹ ਬੜਾ ਹੀ ਡਿਫਰੈਂਟ ਸੀ। ਇੱਕ ਹੋਲਿਸਟਿਕ ਅਪਰੋਚ ਸੀ। ਬੱਚਿਆਂ ਨੂੰ ਆਲੇ ਦੁਆਲੇ ਦੇ ਨਾਲ ਜਾਣੂ ਕਰਾਇਆ ਜਾਂਦਾ, ਉਹਨਾਂ ਦੀਆਂ ਸੋਸ਼ਲ ਕੀ ਰਿਸਪੋਂਸੀਬਿਲਿਟੀਜ਼ ਨੇ, ਕੀ ਇਸ਼ੂਜ਼ ਨੇ ਤੁਹਾਡੇ ਪ੍ਰਵੇਲਿੰਗ। ਇਹ ਨਹੀਂ ਕਿ ਉਹ ਸਮਾਜ 'ਚ ਗਿਰਾਵਟਾਂ ਨਹੀਂ ਹੈਗੀਆਂ, ਹੈਗੀਆਂ, ਆਪਣੇ ਨਾਲੋਂ ਵੀ ਡੂੰਘੀਆਂ ਨੇ। ਮੈਂ ਹੁਣ ਪੜ੍ਹ ਰਿਹਾ ਸੀ, ਇੱਕ ਮੈਕਸੀਕਨ ਡੌਨ ਆ, ਐਲ ਕੈਪੋ ਨਾਂ ਦਾ, ਬਹੁਤ ਮਸ਼ਹੂਰ, ਦੁਨੀਆ ਦਾ ਨਾਮੀ ਡਰੱਗ ਕਿੰਗ ਮੰਨਿਆ ਜਾਂਦਾ। ਉਹਨੂੰ 6 ਸਾਲ ਪਹਿਲੇ
ਮੇਰੇ ਖਿਆਲ 7 ਸਾਲ ਪਹਿਲੇ ਮੈਕਸੀਕੋ 'ਚੋਂ US ਐਕਸਟ੍ਰਾਡਾਈਟ ਕਰਕੇ ਲਿਆਇਆ ਸੀ। ਉਹਦਾ ਹੁਣ ਮੁੰਡਾ ਵੀ ਫੜਿਆ ਪਿੱਛੇ ਜੇ। ਮੈਕਸੀਕੋ ਦੇ ਵਿੱਚ ਬਹੁਤ ਵੱਡਾ ਡਰੱਗ ਕਲਚਰ ਆ, ਇੱਕ ਰੂਟ ਆ ਡਰੱਗ ਦਾ US ਦੇ ਵਿੱਚ। ਉਹਨੇ ਹੁਣ ਚਿੱਠੀ ਲਿਖੀ ਆ ਮੈਕਸੀਕਨ ਆਪਣੇ ਪ੍ਰੈਜ਼ੀਡੈਂਟ ਨੂੰ ਥਰੂ ਹਿਜ਼ ਅਟਰਨੀ। ਉਹਨੂੰ 6 ਸਾਲ ਹੋ ਗਏ ਕੈਦ ਹੋਏ ਨੂੰ। ਉਹ ਕਹਿੰਦਾ ਮੈਂ ਧੁੱਪ ਤੋਂ ਤਰਸ ਗਿਆ, ਨੈਚੁਰਲ ਲਾਈਟ ਤੋਂ ਤਰਸ ਗਿਆ, ਮੈਂ ਸਾਈਕੋਲੋਜੀਕਲੀ ਮੇਰੀ ਬ੍ਰੇਕ ਡਾਊਨ ਹੋ ਰਹੀ ਆ, ਤੁਸੀਂ ਇੰਟਰਵੀਨ ਕਰੋ ਬਿਕੋਜ਼ ਆਈ ਐਮ ਮੈਕਸੀਕਨ ਸਿਟੀਜ਼ਨ। ਗਵਰਨਮੈਂਟ ਨੇ ਮਨਾ ਕਰਤਾ। ਮੈਂ ਤੁਹਾਨੂੰ ਇਹ ਦੱਸਦਾ, ਜਿੱਥੇ ਉਹ 6 ਸਾਲ ਕਹਿੰਦਾ ਨਾ, ਮੈਂ 10.5 ਸਾਲ ਕੱਟਿਆ। ਗਿੱਲ ਸਾਹਿਬ, ਜਦੋਂ ਉਹ ਗੱਲਾਂ ਯਾਦ ਆਉਂਦੀਆਂ ਨੇ, ਜਿਵੇਂ ਤੁਸੀਂ ਕਿਹਾ ਕਿ 10.5 ਸਾਲ ਕੱਟੇ ਆ, ਤੁਹਾਡੀ ਜ਼ਿੰਦਗੀ ਨੂੰ ਲੈ ਕੇ ਵੀ ਅਸੀਂ ਥੋੜ੍ਹੀ ਬਹੁਤੀ ਗੱਲਬਾਤ ਤੁਹਾਡੇ ਨਾਲ ਕਰਾਂਗੇ। ਮਨ 'ਤੇ ਬੜਾ ਕੁਛ ਬੀਤਦਾ ਹੋਣਾ ਉਹ ਗੱਲਾਂ ਨੂੰ ਯਾਦ ਕਰਕੇ। ਕਈ ਵਾਰ ਇਕੱਲੇ ਬੈਠੇ ਹੁੰਦੇ ਹੋ, ਸੋਚਦੇ ਹੋਵੋਗੇ। ਨਹੀਂ, ਮੈਨੂੰ ਗਿਲਾ ਕੋਈ ਨਾ, ਮੈਨੂੰ ਕੋਈ ਸ਼ਿਕਵਾ ਨਾ, ਮੈਂ ਕਦੀ ਇਸ ਪੱਖ 'ਤੇ ਸੋਚਿਆ। ਮੈਨੂੰ ਮਾਣ, ਮੈਨੂੰ ਗੁਰੂ ਮਹਾਰਾਜ ਤੇ ਗੁਰੂ ਗ੍ਰੰਥ ਸਾਹਿਬ 'ਤੇ ਮਾਣ ਆ ਕਿ ਜੇ ਇਹ ਸਮਾਂ ਆਇਆ ਤਾਂ ਉਹਨਾਂ ਨੇ ਸਾਡੀ ਲਾਜ ਰੱਖੀ। ਜਿਵੇਂ ਅੱਜ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚਾ ਲੱਗਿਆ, ਬੰਦੀ ਸਿੰਘਾਂ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ, ਇੱਕ ਵੱਡਾ ਮੋਰਚਾ ਲੱਗ ਗਿਆ। ਪੰਜਾਬ ਦੀ ਰਾਜਨੀਤੀ ਜਾਂ ਇੰਡੀਆ ਦੀ ਰਾਜਨੀਤੀ ਸਿੱਖਾਂ ਨਾਲ ਵਾਕਈ ਵਿਤਕਰਾ ਕਰ ਰਹੀ ਹੈ। ਇਹਦੇ 'ਚ ਤਾਂ ਕੋਈ ਡਾਊਟ ਨਹੀਂ, ਪਰ ਹੁਣ ਕੌਮੀ ਇਨਸਾਫ ਮੋਰਚੇ ਵਾਲੇ ਮੈਨੂੰ ਕਿੰਨੀ ਵਾਰ ਕਹਿ ਚੁੱਕੇ ਹੁਣ, ਮੈਂ ਤਾਂ ਨਹੀਂ ਜਾ ਰਿਹਾ ਕਿ ਤੁਹਾਡੀ ਕਲੈਰਿਟੀ ਨਹੀਂ ਆ। ਆਪਾਂ ਪਿਛਲੇ 30 ਸਾਲਾਂ 40 ਸਾਲਾਂ ਤੋਂ ਕਿੰਨੇ ਮੋਰਚੇ ਲਾਏ ਪੰਜਾਬੀ ਸੂਬੇ ਤੋਂ ਬਾਅਦ। ਪੰਜਾਬੀ ਸੂਬਾ ਵੀ ਅਧੂਰਾ ਰਹਿ ਗਿਆ। ਕਦੀ ਆਪਾਂ ਕਿਉਂ ਨਹੀਂ ਕਿਸੇ ਮਕਾਮ 'ਤੇ ਪਹੁੰਚ ਸਕੇ? ਉਹਦੇ ਵਿੱਚ ਕਿਤੇ ਤਾਂ ਘਾਟ ਹੋਊਗੀ ਨਾ। ਇੰਨਾ ਕੁਛ ਆਪਾਂ ਗਵਾਉਂਦੇ ਹਾਂ। ਹੁਣ ਇਹਨਾਂ ਦਾ ਬੰਦੀ ਸਿੰਘਾਂ ਦਾ ਮਾਮਲਾ ਜ਼ਿਆਦਾ ਉੱਠ ਰਿਹਾ, ਚਾਹੇ ਭੁੱਲਰ ਦਾ ਜਾਂ ਜਿਹਦਾ ਵੀ ਆ। ਇਹ ਮਾਮਲਾ ਮੈਂ ਕਿਹਾ ਸੀ ਵੀ ਲੀਗਲੀ ਵਿਚਾਰੋ। ਹੁਣੇ ਥੋੜ੍ਹੇ ਦਿਨ ਪਹਿਲੇ ਸੁਪਰੀਮ ਕੋਰਟ ਦੇ ਵਿੱਚ ਕਿਸੇ ਦੀ ਹੀਅਰਿੰਗ ਲੱਗੀ ਸੀ। ਉਹਦੇ ਵਿੱਚ ਸੁਪਰੀਮ ਕੋਰਟ ਨੇ ਬੜੀ ਸਟਰੋਂਗ ਟਿੱਪਣੀ ਦਿੱਤੀ ਕਿ ਬੇਲ ਦੇਣੀ ਚਾਹੀਦੀ ਹੈ ਜੇ ਕੋਈ ਵੀ ਕਿਸੇ ਤਰ੍ਹਾਂ ਦਾ ਹੀ ਲੌਂਗ ਇਨਕਾਰਸਰੇਸ਼ਨ ਹੋਈ ਹੈ। ਜੇ ਹੁਣ ਜਿਵੇਂ ਆਪਾਂ ਦੱਸ ਰਹੇ ਹਾਂ ਕਿ 30 ਸਾਲ ਹੋ ਗਏ, ਆਪਾਂ ਲੀਗਲ ਪੱਖ ਕਿਉਂ ਨਹੀਂ ਅਪਣਾ ਰਹੇ? ਇੱਕ ਵਾਰ ਟਰਾਈ ਤਾਂ ਕਰੀਏ। ਇੱਕ ਵਾਰ ਸੁਪਰੀਮ ਕੋਰਟ ਜਿਵੇਂ ਹੁਣ ਉਹ ਸੈਂਸਿਟਿਵ ਲੱਗ ਰਹੀ ਆ, ਪ੍ਰੋ ਪੀਪਲ ਲੱਗ ਰਹੀ ਆ, ਕਿੰਨੀਆਂ ਗੌਰਮੈਂਟ ਦੇ ਅਗੇਂਸਟ ਪਟੀਸ਼ਨਸ ਪੈਂਡਿੰਗ ਨੇ, ਕਈਆਂ 'ਚ ਉਹ ਲੋਕ ਪੱਕੀ ਹੋ ਰਹੀਆਂ ਨੇ। ਆਪਾਂ ਦੇਖਦੇ ਹਾਂ ਹਲਦਵਾਨੀ ਦੇ ਵਿੱਚ ਲੋਕਾਂ ਨੂੰ ਉਜਾੜਨ ਲੱਗੇ ਸੀ ਉੱਤਰਾਖੰਡ 'ਚ, ਪਿਛਲੇ 10 ਦਿਨਾਂ ਦੀ ਗੱਲ ਆ। ਉੱਥੋਂ ਦੀ ਉੱਤਰਾਖੰਡ ਹਾਈ ਕੋਰਟ ਨੇ ਇੰਟਰਵੀਨ ਕਰਨ ਤੋਂ ਨਾ ਕਰਤਾ, ਉਹ ਸੁਪਰੀਮ ਕੋਰਟ ਆ ਗਏ। ਗਰੀਬ ਬੰਦੇ ਸੀ, ਕੋਈ ਖੜ ਗਿਆ ਉਹਨਾਂ ਨਾਲ। ਸੁਪਰੀਮ ਕੋਰਟ ਨੇ ਆਰਡਰ ਕਰਤੇ ਵੀ ਇਹਨਾਂ ਨੂੰ ਉਜਾੜ ਨਹੀਂ ਸਕਦੇ, ਇਹ 50-50 ਸਾਲਾਂ ਤੋਂ ਇੱਥੇ ਬੈਠੇ ਆ। ਇਹ ਚੀਜ਼ ਆਪਣੇ ਲਤੀਫਪੁਰੇ ਕਿਉਂ ਨਹੀਂ ਹੋਈ? ਉਹ ਜਿਹੜਾ ਆਰਡਰ ਆ ਸੁਪਰੀਮ ਕੋਰਟ ਦਾ, ਉਹ ਰੈਟਰੋਐਕਟਿਵਲੀ ਸਾਰਿਆਂ 'ਤੇ ਲਾਗੂ ਕਿਉਂ ਨਹੀਂ ਹੋ ਰਿਹਾ? ਇਸੇ ਤਰ੍ਹਾਂ ਆਪਣੇ ਮਸਲੇ ਨੇ, ਆਪਾਂ ਲੀਗਲ ਪੱਖ ਕਿਉਂ ਨਹੀਂ ਅਪਣਾ ਰਹੇ? ਇਹ ਬੜਾ ਬੈਫਲਿੰਗ ਆ। ਜਿਵੇਂ ਤੁਸੀਂ ਲਤੀਫਪੁਰੇ ਦੀ ਗੱਲ ਕਰੀਏ, ਇਹ ਸਵਾਲ ਤੁਹਾਡੇ ਨਾਲ ਕਰਨਾ ਸੀ ਸਾਂਝਾ, ਤੁਸੀਂ ਆਪ ਹੀ ਗੱਲ ਛੇੜ ਰਹੀ ਆ। ਲਤੀਫਪੁਰੇ ਦੇ ਵਿੱਚ ਜਿਹੜੇ ਇੱਥੋਂ 40-50 ਕਿਲੋਮੀਟਰ ਦੀ ਦੂਰੀ 'ਤੇ ਹੋਣਾ ਲਤੀਫਪੁਰਾ ਜਿੱਥੇ ਆਪਾਂ ਬੈਠੇ ਹਾਂ, ਪਰ ਉੱਥੋਂ ਦੇ ਲੋਕਾਂ ਨੂੰ ਬੇਘਰ ਕਰ ਦਿੱਤਾ ਗਿਆ ਕਿ ਜਿਹੜੀ ਸਰਕਾਰ ਸੀ ਉਹ ਬਦਲਾਅ ਦੀ ਗੱਲ ਕਰਦੀ ਸੀ। ਅਜਿਹੇ ਬਦਲਾਅ ਦੀ ਵੀ ਗੱਲ ਕਰਦੀ ਰਹੀ ਹੈ ਸਰਕਾਰ ਸੱਤਾ 'ਚ ਆਉਣ ਤੋਂ ਪਹਿਲਾਂ। ਇਹ ਜਿਹੜੀ ਸਰਕਾਰ ਆਈ ਹੈ ਨਾ, ਇਹ ਇਕੱਲੀ ਆਪ ਦੀ ਨਹੀਂ ਆਈ, ਇਹ ਲੋਕਾਂ ਦਾ ਜਿਹੜਾ ਰਵਾਇਤੀ ਪਾਰਟੀਆਂ ਦਾ ਸਾਡੇ ਨਾਲ ਫਰੇਬ ਕੀਤਾ ਗਿਆ, ਉਹਦੇ ਤੋਂ ਅੱਕੇ ਲੋਕਾਂ ਨੇ ਅੱਖਾਂ ਮੀਚ ਕੇ ਮੋਹਰ ਲਾਤੀ। ਪਰ ਜਿੱਦਾਂ ਦਾ ਇਹਨਾਂ ਨੂੰ ਫਤਵਾ ਦਿੱਤਾ, ਤੁਸੀਂ ਜੀਰੇ ਦਾ ਮਸਲਾ ਦੇਖ ਲਓ, ਕੀ ਉੱਥੋਂ ਦਾ MLA ਕਿਉਂ ਨਹੀਂ ਭਗਵੰਤ ਮਾਨ ਚੀਫ ਮਿਨਿਸਟਰ ਕੋਲੇ ਪਹਿਲੇ ਇਸ਼ੂ ਉਠਾ ਸਕਿਆ? ਹੁਣੇ ਹੈਪਾਹੈਜ਼ਰਡਲੀ ਇਹਨਾਂ ਨੇ ਡਿਸੀਜ਼ਨ ਕੀਤਾ ਜ਼ੀਰਾ ਫੈਕਟਰੀ ਬੰਦ ਕਰਨ ਦਾ। ਮੇਰੀ ਉਹ ਮੋਰਚੇ ਵਾਲਿਆਂ ਨਾਲ ਮੈਂ ਗਿਆ ਵੀ ਹਾਂ ਉੱਥੇ, ਮੇਰੀ ਗੱਲ ਹੋਈ ਜਿੱਦਣ ਫੈਸਲਾ ਲਿਆ ਚੀਫ, ਮੈਂ ਕਿਹਾ ਵੀ ਮੋਰਚਾ ਨਾ ਚੱਕਿਓ,
ਇਹ ਸਾਰੀ ਹਵਾਈ ਗੱਲਾਂ ਨੇ, ਹਜੇ ਇਹਦੀਆਂ ਲੀਗਲ ਰੈਮੀਫਿਕੇਸ਼ਨਸ ਨੇ। ਹਾਈ ਕੋਰਟ ਦੇ ਵਿੱਚ ਪ੍ਰੋਸੀਡਿੰਗਸ ਚੱਲ ਰਹੀਆਂ ਨੇ। ਹਾਈ ਕੋਰਟ ਦੀ ਟੀਮ ਉੱਥੇ ਗਈ ਆ, ਜਸਟਿਸ ਨਹਿਰੂ ਦੇ ਥੱਲੇ ਕਿ ਕਿਹਦੇ, ਉਹਨਾਂ ਨੇ ਰਿਪੋਰਟ ਆਪਣੀ ਹਾਈ ਕੋਰਟ ਨੂੰ ਦੇਣੀ ਆ। ਦੈਨ ਹਾਈ ਕੋਰਟ ਹੈਜ਼ ਟੂ ਡਿਸਾਈਡ। ਉਹੀ ਹਾਈ ਕੋਰਟ ਵੱਲੋਂ ਜਦੋਂ 20 ਕਰੋੜ ਦਾ ਇਹਨਾਂ ਖਿਲਾਫ ਆਇਆ ਡੈਮੇਜਸ ਦਾ, ਉਦੋਂ ਫਿਰ ਪੰਜਾਬ ਗੌਰਮੈਂਟ ਨੇ ਕਿਉਂ ਨਹੀਂ ਡਬਲ ਬੈਂਚ ਕੋਲੇ ਗਏ, ਕਿਉਂ ਭਰਿਆ? ਸੋ ਇਹ ਜਿਹੜੀ ਗੌਰਮੈਂਟ ਆ, ਇਹ ਟੋਟਲੀ ਮਤਲਬ ਕਿ ਲੋਕਾਂ ਤੋਂ ਟੁੱਟੀ ਹੋਈ ਆ। ਇਹ ਸਿਰਫ ਤੇ ਸਿਰਫ ਆਨਸਰੇਬਲ ਹੈਗੀ ਆ ਟੂ ਕੇਜਰੀਵਾਲ, ਜਿਹੜਾ ਕਿ ਆਪਣੇ ਆਪ ਨੂੰ ਸੁਪਰੀਮੋ ਕਹਾਉਣਾ ਪਸੰਦ ਕਰਦਾ। ਡੈਮੋਕ੍ਰੇਸੀ ਦੇ ਵਿੱਚ ਇੱਕ ਆਟੋਕ੍ਰੈਟਿਕ ਜਿਹੜਾ ਪਰਸਨੈਲਿਟੀਜ਼ ਨੇ, ਐਕਸਟ੍ਰੀਮ ਇੰਡੀਵਿਜੂਅਲਿਜ਼ਮ ਦੀ ਜਿਹੜੀ ਪੋਲਿਟਿਕਸ ਆ, ਦੈਟ ਇਜ਼ ਵਟ ਇਜ਼, ਜਿਹਦੇ ਕਰਕੇ ਸ਼ੋਕਾ ਮੋਦੀ ਹੁਣਾਂ ਨੂੰ ਲਿਖਣਾ ਪੈ ਰਿਹਾ ਆਪਣੀ ਕਿਤਾਬ 'ਚ ਕਿ ਇੰਡੀਆ ਇਜ਼ ਬ੍ਰੋਕਨ। ਜੀ ਗਿੱਲ ਸਾਹਿਬ, ਥੋੜ੍ਹੀ ਜਿਹੀ ਸਿੱਖ ਰਾਜਨੀਤੀ ਵੱਲ ਨੂੰ ਜੇ ਆਪਾਂ ਝਾਤ ਮਾਰੀ ਤਾਂ ਸਿੱਖ ਰਾਜਨੀਤੀ ਕਿੱਥੇ ਜੇ ਖੜੀ ਦੇਖਦੇ ਹੋ? ਕਿਉਂਕਿ ਸਿੱਖਾਂ ਦੇ ਕੋਲ ਕਿਹਾ ਜਾਂਦਾ ਕਿ ਇਲੈਕਸ਼ਨ ਦੇ ਨਾਲ ਨਹੀਂ ਚੁਣੇ ਜਾਂਦੇ, ਸਿਲੈਕਸ਼ਨ ਹੁੰਦੀ ਆ ਸਿੱਖਾਂ ਦੇ ਵਿੱਚ। ਉਹ ਕੀ ਸਿਲੈਕਸ਼ਨ ਵਾਲੀ ਨੀਤੀ ਭੁੱਲ ਗਏ ਆ ਸਿੱਖ? ਨਹੀਂ, ਜਿਹੜੀ ਸਿਆਸਤ ਬੁਣੀ ਗਈ ਨਾ, ਜਿਸ ਤਰ੍ਹਾਂ ਆਪਾਂ ਰਾਜੀਵ ਲਾਂਗੋਵਾਲ ਅਕੋਰਡ ਲੈ ਲਓ, ਇਸੇ ਤਰ੍ਹਾਂ ਉਹਦੇ 1 ਸਾਲ ਬਾਅਦ ਮੀਜ਼ੋਰਾਮ ਅਕੋਰਡ ਹੁੰਦਾ। ਆਪਾਂ ਦੇਖਦੇ ਹਾਂ ਕਿ ਸਰਦਾਰ ਕਰਪੂਰ ਸਿੰਘ ਜਿਹੜੇ ਨੈਸ਼ਨਲ ਪ੍ਰੋਫੈਸਰ ਸੀ ਸਿੱਖੀਜ਼ਮ ਦਾ, ਉਹਨਾਂ ਨੂੰ ਦਰਕਿਨਾਰ ਕਰਕੇ ਇੱਕ ਸੰਤ ਫਤਿਹ ਸਿੰਘ ਦੇ ਡਰਾਈਵਰ ਨੂੰ ਟਿਕਟ ਦਿੱਤੀ ਜਾਂਦੀ ਹੈ ਮੈਂਬਰ ਪਾਰਲੀਮੈਂਟ ਲਈ। ਇਹ ਜਿਹੜੀ ਸੰਤਾਂ ਫਕੀਰਾਂ ਦੀ ਇਹਨਾਂ ਨੇ ਜਿਹੜੇ ਸੋ ਕਾਲਡ ਨੇ, ਨਹੀਂ, ਇਹਨਾਂ ਨੂੰ ਪੁਰਾਣੇ ਸੰਤਾਂ ਨਾਲ ਨਾ ਲੜਾਓ, ਨਾ ਸੰਤ ਜਰਨੈਲ ਸਿੰਘ ਪਿੰਡਾਂ ਵਾਲੇ ਦੀ ਸ਼ਖਸੀਅਤ ਨਾਲ ਲੜਾਓ। ਇਹਨਾਂ ਨੇ ਫੋਕੀਆਂ ਸਿਆਸਤਾਂ ਘਟੀਆਂ ਨੇ। ਤੁਸੀਂ ਲਾਂਗੋਵਾਲ ਅਕੋਰਡ ਦੇਖ ਲਓ, ਸਾਰੇ 42 ਦੇ 42 ਮੁੱਦੇ ਸਾਡੇ ਵੇਚਦੇ। ਤੇ ਇਹਨੂੰ ਮੈਂਡੇਟ ਕਿਹਨੇ ਦਿੱਤਾ ਸੀ? ਜੇ ਸਮਝੌਤਾ ਕਰਨਾ ਸੀ, ਪਹਿਲੇ ਇਲੈਕਸ਼ਨ ਮੰਗਦੇ ਪੰਜਾਬ 'ਚ, ਸਿੱਖਾਂ ਤੋਂ ਮੈਂਡੇਟ ਲੈਂਦੇ। ਇਸ ਗੱਲ 'ਤੇ ਵੀ ਆਪਾਂ ਨੂੰ ਸਮਝੌਤੇ ਦੀ ਕਹਿ ਰਹੇ ਆ, ਕਿਹੜੀਆਂ ਗੱਲਾਂ 'ਤੇ ਸਮਝੌਤਾ ਹੋਊਗਾ? ਉਦੋਂ ਬਾਅਦ ਕਿਸਮਤੀ ਆ ਕਿ ਜਿਹੜੀ ਉਦੋਂ ਧਿਰ ਦੂਜੀ ਉੱਭਰੀ ਸੀ ਯੂਨਾਈਟਿਡ ਅਕਾਲੀ ਦਲ, ਲੈਡ ਬਾਏ ਬਾਬਾ ਜੋਗਿੰਦਰ ਸਿੰਘ, ਫਾਦਰ ਆਫ ਸੰਤ ਜਰਨੈਲ ਸਿੰਘ ਪਿੰਡਾਂ ਵਾਲਾ ਸ਼ਹੀਦ, ਉਹਨਾਂ ਨੇ ਬਾਇਕਾਟ ਕਰਤਾ। ਕੀ ਆਪਾਂ ਜੇ ਲੋਕਾਂ ਲਈ ਲੜ ਰਹੇ ਹਾਂ, ਆਪਾਂ ਲੋਕਾਂ ਤੋਂ ਫਤਵਾ ਲੈਣ ਤੋਂ ਸਦਾ ਡਰਦੇ ਰਹੇ ਹਾਂ। ਇਹ 92 'ਚ ਵੀ ਹੋਇਆ। ਜੇ 89 'ਚ ਫਤਵਾ ਦਿੱਤਾ ਤਾਂ ਆਪਾਂ ਸ਼ਬਦਾਂ ਦੀ ਬਜਾਏ ਕਿਰਪਾਨਾਂ 'ਚ ਫਸ ਗਏ। ਅੱਜ ਸ਼ਬਦਾਂ ਦਾ ਯੁੱਗ ਆ। ਆਪਾਂ ਹਮੇਸ਼ਾ ਸ਼ਬਦ ਦੇ ਗਿਆਨ ਤੋਂ ਪਾਸਾ ਵੱਟਿਆ। ਤਾਂ ਹੀ ਸਰਦਾਰ ਕਪੂਰ ਸਿੰਘ ਨੂੰ ਛੱਡ ਕੇ ਆਪਾਂ ਇੱਕ ਕਿਸੇ ਦਾ ਡਰਾਈਵਰ ਜਾਂ ਲਾਂਘਰੀ ਚੁਣ ਲਿਆ। ਜਿਹੜੀਆਂ ਸਰਦਾਰ ਕਪੂਰ ਸਿੰਘ ਦੀਆਂ ਸਪੀਚਿਸ ਨੇ ਪਾਰਲੀਮੈਂਟ ਵਿੱਚ, ਜਦੋਂ ਮੈਂਬਰ ਪਾਰਲੀਮੈਂਟ, ਕਦੀ ਪੜ੍ਹੀਆਂ? ਕਿ ਕਿਸ ਹੁਣ ਜਿੰਨੇ ਭਾਵੇਂ ਸਿਮਰਨਜੀਤ ਮਾਨ ਆ, ਕੋਈ ਸਪੀਚ ਕੋਟ ਕਰ ਦਿਓ। ਜਿਵੇਂ ਕਿਰਪਾਨਾਂ ਦੀ ਗੱਲ ਕਰੀ ਆ, ਪਰ ਜਦੋਂ 6 ਜੂਨ ਨੂੰ ਅੱਜ ਵੀ ਉੱਥੇ ਦਿਹਾੜਾ ਮਨਾਇਆ ਜਾਂਦਾ ਕਿ ਸਾਡੇ ਅਕਾਲ ਤਖਤ ਦੇ ਉੱਪਰ ਫੌਜ ਚੜ੍ਹ ਕੇ ਆਈ ਸੀ, ਉੱਥੇ ਅੱਜ ਵੀ ਕਿਰਪਾਨਾਂ ਚੱਲਦੀਆਂ ਦੇਖੀਆਂ ਨੇ ਕਈ ਵਾਰ। ਕੀ ਸਿੱਖਾਂ ਦੀਆਂ ਪੱਗਾਂ ਲਾਉਣ ਦੇ ਵਿੱਚ ਮਾਣ ਮਹਿਸੂਸ ਕਰਦੇ ਨੇ ਕਿ ਅਸੀਂ ਉਹਦੀ ਪੱਗ ਲਾਤੀ ਅਤੇ ਉਹਨੂੰ ਥੱਲੇ ਦਿਖਾਤਾ? ਅਜਿਹਾ ਉਹਨਾਂ ਦੀ ਫਿਤਰਤ ਬਣ ਗਈ ਆ। ਇਹ ਲੋਕ ਨਾ ਸਮਝੇ ਨਹੀਂ ਵੀ ਜਿਹੜੀ ਬਗਾਵਤ ਆ ਨਾ, ਇਹ ਜਸਵੰਤ ਕਮਲ ਦਾ ਲਿਖਿਆ ਹੋਇਆ, ਉਨਾ ਚਿਰ ਜਨਮ ਨਹੀਂ ਲੈਂਦੀ ਜਦ ਜ਼ਬਰ ਰੂਹ ਦੀਆਂ ਪੀੜਾਂ ਨਹੀਂ ਬਣ ਜਾਂਦਾ। ਇਹਨਾਂ ਦੇ ਜਿਹੜੇ ਪ੍ਰਗਟਾਵੇ ਨੇ ਨਾ, ਇਹ ਮੇਅਰ ਫਰਸਟ੍ਰੇਸ਼ਨਸ ਨੇ। ਮੈਂ ਦੇਖ ਰਿਹਾ ਵੀ ਪਿਛਲੇ ਸਾਲ ਨਾਗਾਲੈਂਡ ਦੇ ਵਿੱਚ ਇੱਕ ਨਾ, ਉਹਦੇ ਨਾਰਥ ਈਸਟ ਦੇ ਵਿੱਚ ਇੱਕ ਈਸਟਰਨ ਨਾਗਾਲੈਂਡ 'ਚ, ਉੱਥੇ ਮਿਲਟਰੀ ਦੀ ਟੁਕੜੀ ਵੱਲੋਂ 14 ਕਿ 15 ਬੰਦੇ ਮਾਰੇ ਗਏ ਸੀ, ਕੁਛ ਫੌਜੀ ਵੀ ਮਾਰੇ ਗਏ ਸੀ। ਉਹਨਾਂ ਨੇ ਸਿਵਲੀਅਨਸ 'ਤੇ ਕੁਛ ਮਿਲੀਟੈਂਟ ਜਾਂ ਰੈਬਲ ਸਮਝ ਕੇ ਅਟੈਕ ਕਰਤਾ। ਉਹਦਾ ਬੜਾ ਵਾਈਡ ਸਪਰੈਡ ਉੱਥੇ ਪ੍ਰੋਟੈਸਟ ਹੋਏ ਸੀ। ਉਹਨਾਂ ਨੇ, ਕਿਉਂਕਿ ਆਰਮੀ ਨੂੰ ਚੈਲੰਜ ਨਹੀਂ ਕੀਤਾ ਜਾਂਦਾ ਕੋਰਟਾਂ 'ਚ, ਕਿਉਂਕਿ ਉੱਥੇ ਆਫਸਾ ਲੱਗੀ ਹੋਈ ਆ, ਉਹਨਾਂ ਨੂੰ ਪ੍ਰੋਟੈਕਸ਼ਨ ਆ ਉਸ ਕਾਨੂੰਨ ਥੱਲੇ। ਆਫਸਾ ਪੰਜਾਬ 'ਚ ਵੀ ਲੱਗੀ ਹੋਈ ਆ।
ਜਿਹਦੇ ਰਾਹੀਂ ਹੈ ਕਿ ਆਰਮੀ ਕਿਸੇ ਦੇ ਘਰ 'ਚ ਵੜ ਕੇ ਕਿਸੇ ਨੂੰ ਫੜ ਸਕਦੀ, ਜੋ ਮਰਜ਼ੀ ਕਰ ਸਕਦੇ। ਇਹ ਆਪਣੇ 'ਤੇ ਵੀ ਲਾਗੂ ਨੇ ਅਜੇ ਤੱਕ। ਕਦੇ ਤੋੜਨ ਦੀ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ। ਇੰਨਾ ਚਿਰ ਅਕਾਲੀ ਦਲ ਦੀ ਸਰਕਾਰ ਰਹਿ ਗਈ ਕਿ ਜਿਹੜੇ ਪੁਰਾਣੇ ਡਰੈਕੋਨੀਅਨ ਲਾਅਸ ਨੇ ਉਹ ਵਿਡਰਾ ਹੋਣ। ਉਹਨਾਂ ਨੇ 1 ਸਾਲ ਬਾਅਦ ਇਸ ਸਾਲ ਦਸੰਬਰ 4 ਕੇ 5 ਤਰੀਕ ਨੂੰ ਉਸੇ ਦਿਨਾਂ 'ਚ ਸਾਰੇ ਉਸ ਈਸਟਰਨ ਹਿੱਸੇ 'ਚ 2 ਦਿਨ ਕਾਲੇ ਫਲੈਗ ਲਾਏ ਸੀ ਇਨ ਪ੍ਰੋਟੈਸਟ। ਆਪਾਂ ਕਦੀ ਦੇਖਿਆ ਵੀ ਸਿੱਖ ਕਾਰਨੇਜ ਵੇਲੇ ਸਿੱਖਾਂ ਦੇ ਘਰਾਂ 'ਤੇ ਕਾਲੇ ਫਲੈਗ ਲੱਗੇ ਹੋਣ ਜਾਂ ਕੋਈ ਪ੍ਰਗਟਾਵਾ ਹੋਇਆ ਹੋਵੇ? ਐਂ ਹੀ ਜੂਨ 6 ਨੂੰ ਦੇਖ ਲਓ, ਜੂਨ ਦਾ ਪਹਿਲਾ ਹਫਤਾ ਦੇਖ ਲਓ। ਆਪਣੇ ਲੋਕ ਤਾਂ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਵਾਲੇ ਦਿਨ ਵੀ ਵਿਆਹ ਕਰ ਰਹੇ ਹੁੰਦੇ ਆ। ਤੁਸੀਂ ਆਮ ਹੀ ਆਉਂਦਾ ਆਪਣੇ ਅੱਗੇ ਸਾਹਮਣੇ ਵਰਤਾਰਾ। ਇਹ ਹੈ ਕਿ ਆਪਣੀ ਮੋਰਲ ਡੀਗ੍ਰੈਡੇਸ਼ਨ ਹੋ ਗਈ। ਉਹ ਡੀਗ੍ਰੈਡੇਸ਼ਨ ਤੁਸੀਂ ਕਹੋ ਵੀ ਇਟ ਹੈਜ਼ ਬੀਨ ਓਰੀਐਂਟਡ ਔਰ ਇਟ ਇਜ਼ ਸੈਲਫ ਓਰੀਐਂਟੇਸ਼ਨ। ਜਾਂ ਆਪਾਂ ਸਵੈ ਗਿਰ ਗਏ ਜਾਂ ਆਪਾਂ ਨੂੰ ਗਿਰਾਇਆ ਗਿਆ। ਗਿੱਲ ਸਾਹਿਬ, ਜਥੇਦਾਰ ਅਕਾਲ ਤਖਤ ਸਾਹਿਬ ਦੇ ਜਿਹੜਾ, ਜੇਕਰ ਅਸੀਂ ਥੋੜ੍ਹਾ ਜਿਹਾ ਪੁਰਾਤਨ ਸਮਿਆਂ ਦੇ ਵਿੱਚ ਜਾਂਦੇ ਹਾਂ ਤਾਂ ਜਥੇਦਾਰ ਦਾ ਜਿਹੜਾ ਹੁਕਮਨਾਮਾ ਹੁੰਦਾ ਸੀ ਉਸ ਨੂੰ ਟਾਲਿਆ ਨਹੀਂ ਸੀ ਜਾਂਦਾ। ਪਰ ਅੱਜ ਜਿਹੜੇ ਹੁਕਮਨਾਮੇ ਨੇ ਉਹਨਾਂ ਨੂੰ ਇੱਕ ਤਮਾਸ਼ਾ ਬਣਾ ਲਿਆ ਗਿਆ ਕਿਤੇ ਨਾ ਕਿਤੇ ਜਾ ਕੇ। ਤੁਸੀਂ ਵੀ ਦੇਖਦੇ ਹੋਵੋਗੇ ਆਮ ਜਿਹੜੇ ਹੁਕਮਨਾਮੇ ਜਾਰੀ ਤਾਂ ਹੋ ਜਾਂਦੇ ਨੇ ਪਰ ਉਹ ਲਾਗੂ ਨਹੀਂ ਹੁੰਦੇ। ਜਿਵੇਂ ਲੰਗਰਾਂ ਦੀ ਮਰਜ਼ਾਦਾ ਨੂੰ ਲੈ ਕੇ ਲਾ ਲਓ ਜਾਂ ਫਿਰ ਹੋਰ ਜਿਹੜੀਆਂ ਮਰਜ਼ਾਦਾਵਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਉਹਨਾਂ ਦੇ ਹੁਕਮਨਾਮੇ ਵੀ ਜਾਰੀ ਨਹੀਂ ਹੁੰਦੇ। ਕੀ ਜਥੇਦਾਰ ਸਾਹਿਬ ਨੂੰ ਇੰਨਾ ਹੀ ਥੱਲੇ ਰੱਖਿਆ ਗਿਆ ਲੋਕਾਂ ਦੇ ਵੱਲੋਂ ਜਾਂ ਸੰਗਤ ਦੇ ਵੱਲੋਂ? ਜਿਹੜੀ ਨਾ ਮੋਰਲ ਅਥਾਰਟੀ ਅਕਾਲ ਤਖਤ ਦੇ ਜਥੇਦਾਰ ਦੀ ਸੀ, ਉਹ 84 ਤੋਂ ਜਦੋਂ ਜਥੇਦਾਰ ਕਿਰਪਾਲ ਸਿੰਘ ਬੋਲਿਆ ਉਦੋਂ ਦਰਬਾਰ ਸਾਹਿਬ ਦੇ ਅਟੈਕ ਤੋਂ ਬਾਅਦ, ਉਦੋਂ ਤੋਂ ਲਗਾਤਾਰ ਡਿੱਗਦੀ ਆਈ। ਉਹ ਅਕਾਲ ਤਖਤ ਸਾਹਿਬ 'ਤੇ ਖੜ੍ਹ ਕੇ ਦੂਰਦਰਸ਼ਨ ਇੰਡੀਆ ਦੇ 'ਤੇ ਝੂਠ ਬੋਲਿਆ ਸੀ। ਉਸ ਤੋਂ ਬਾਅਦ ਉਹ 'ਤੇ ਅਟੈਕ ਵੀ ਹੋਇਆ, ਉਹ ਕੁਦਰਤੀ ਬਚ ਗਿਆ। ਇੱਕ ਵੀ ਕਿਸੇ ਸਿੱਖ ਦੀ ਦੁਕਾਨ ਬੰਦ ਨਹੀਂ ਸੀ ਹੋਈ ਵੀ ਸਾਡੇ ਜਥੇਦਾਰ 'ਤੇ ਅਟੈਕ ਹੋ ਗਿਆ। ਇਹ ਪਹਿਲਾ ਅਟੈਕ ਹੋਇਆ ਸੀਗਾ ਜਦੋਂ ਦੁਬਾਰਾ ਮੂਵਮੈਂਟ ਉੱਠੀ ਆ 84 ਤੋਂ ਬਾਅਦ, ਅਤੇ ਸੜਕ 'ਤੇ ਪਬਲਿਕ GT ਰੋਡ 'ਤੇ ਹੋਇਆ ਸੀ। ਉਹ ਸਿਰਫ ਇੱਕ ਸਿੰਬੋਲਿਕ ਹਿੱਟ ਕੀਤੀ ਸੀ ਕਿ ਇਹ ਆਪਣੀ ਪਛਾਣ ਸਿੱਖਾਂ 'ਚੋਂ ਗੁਆ ਚੁੱਕੇ ਆ। ਇਹ ਕਾਲੀ ਫੂਲਾ ਸਿੰਘ ਨਹੀਂ ਗੇ। ਜਦੋਂ ਸੋਨਾ ਚੜ੍ਹਾਉਣਾ ਸੀ ਨਾ ਦਰਬਾਰ ਸਾਹਿਬ 'ਤੇ ਸੋਨਾ ਹੈ ਨਹੀਂ ਸੀ ਮਹਾਰਾਜਾ ਰਣਜੀਤ ਸਿੰਘ ਕੋਲੇ, ਅਤੇ ਕਾਲੀ ਫੂਲਾ ਸਿੰਘ ਨੇ ਕਿਹਾ ਵੀ ਪੁਰਾਣੀ ਇਹ ਆਪਣੇ ਮਨਸ਼ਾ ਚੱਲੀ ਆਉਂਦੀ ਆ ਕਿ ਆਪਾਂ ਸਜਾਉਣਾ। ਹੁਣ ਉਦੋਂ ਮੁਲਤਾਨ ਦੀ ਜੰਗ ਵਿੱਚ ਉਲਝੇ ਹੋਏ ਸੀ ਮਹਾਰਾਜਾ ਰਣਜੀਤ ਸਿੰਘ ਜੀ, ਅਤੇ ਉਹ ਆਪਣੀ ਬਿਰਥਾ ਲੈ ਕੇ ਕਾਲੀ ਫੂਲਾ ਸਿੰਘ ਕੋਲੇ ਆਏ। ਉਦੋਂ ਉਹ ਜਥੇਦਾਰ ਹੁੰਦੇ ਸੀ ਕਿ ਆਪ ਫੌਜ ਲੈ ਕੇ ਜਾ ਕੇ ਮੁਲਤਾਨ ਫਤਿਹ ਕਰਕੇ ਆਏ ਸੀ। ਜਿੰਨਾ ਸੋਨਾ ਉੱਥੋਂ ਮਿਲਿਆ ਸੀ ਉਹ ਲਿਆ ਕੇ ਦਰਬਾਰ ਸਾਹਿਬ ਚੜ੍ਹਾਤਾ। ਹੁਣ ਦੇ ਆਪਾਂ ਦੇਖਦੇ ਹਾਂ ਲਤੀਫਪੁਰੇ ਲੋਕੀ ਉਜੜੇ ਬੈਠੇ ਆ, ਜੀਰੇ ਫੈਕਟਰੀ ਕਿੱਡਾ ਰਿਹਾ ਸੰਤਾਪ। ਤੁਸੀਂ ਕਿਸਾਨ ਮੋਰਚਾ ਦੇਖ ਲਓ, ਕਿਤੇ ਕੋਈ ਸਮੂਲੀਅਤ ਹੋਈ ਜਥੇਦਾਰ ਦੀ ਕਿਸੇ ਵੀ ਪੱਖ 'ਚ? ਜਦੋਂ ਦਰਬਾਰ ਸਾਹਿਬ 'ਚ ਲਿੰਚਿੰਗ ਹੁੰਦੀ ਆ 2021 ਦਸੰਬਰ 'ਚ, ਇਹ ਬੋਲੇ? ਜਦ ਬੰਦਾ ਫੜ ਲਿਆ ਉਹਦੀ ਪੁੱਛਗਿੱਛ ਕਰਾਓ, ਬੰਦੇ ਕੌਣ ਨੇ, ਕੌਣ ਤਾਕਤਾਂ ਨੇ ਇਸ ਪਿੱਛੇ ਜਿਹੜੀ ਐਡੀ ਵੱਡੀ ਅਟੈਂਪਟ ਕਰ ਸਕਦੇ ਆ? ਉੱਥੇ ਇਹ ਵੀ ਕਿਹਾ ਜਾ ਰਿਹਾ ਕਿ ਐਂ ਕਪੂਰਥਲੇ ਹੋਇਆ ਜੀ ਨਹੀਂ। ਹੁਣ ਜਦੋਂ SGPC ਪ੍ਰੈਜ਼ੀਡੈਂਟ 'ਤੇ ਕੱਲ੍ਹ ਅਟੈਕ ਹੋਇਆ ਤਾਂ ਫਟਾਫਟ ਜਥੇਦਾਰ ਦੀ ਸਟੇਟਮੈਂਟ ਆ ਗਈ। ਇਹ ਜਿਹੜੀ ਪੱਖਪਾਤੀ ਆ, ਜਿਹੜੀ ਹੀਨਤਾ ਦੀ ਭਾਵਨਾ ਇਹਨਾਂ ਨੇ ਕ੍ਰੀਏਟ ਕਰਤੀ ਕਿ ਦੇ ਆਰ ਗਵਰਨਡ ਬਾਏ ਸਮਬਡੀ, ਇਹ ਆਪਣਾ ਗੁਰੂ ਦੇ ਲੜ ਤੋਂ ਪਰੇ ਹਟ ਚੁੱਕਿਆ। ਜਿਹੜਾ ਗੱਲ ਕਰਦੇ ਹਾਂ, ਜਿਵੇਂ ਆਪਾਂ ਹੁਣ ਤੁਸੀਂ ਜਥੇਦਾਰ ਸਾਹਿਬ ਦੀ ਗੱਲ ਕਰੀ ਆ, ਉੱਥੇ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੀਆਂ ਲਗਾਤਾਰ ਬੇਅਦਬੀਆਂ ਵੱਧ ਰਹੀਆਂ ਨੇ, ਜਿਵੇਂ ਹੁਣ ਅਕਾਲ ਤਖਤ ਦੇ ਉੱਪਰ ਇੱਕ ਬੇਅਦਬੀ ਦਾ ਦੋਸ਼ੀ ਫੜਿਆ ਗਿਆ, ਉਸ ਨੂੰ ਮਾਰ ਦਿੱਤਾ ਗਿਆ, ਉਹਦੇ ਵਿੱਚ ਕਿੰਨੀ ਕੁ ਜਿਹੜੀ ਕਿ ਉਹ ਦੋਸ਼ੀ ਸੀ ਉਹਨਾਂ ਨੂੰ ਪੁੱਛਣਾ ਚਾਹੀਦਾ ਸੀ, ਪੁੱਛਗਿੱਛ ਕਰਨੀ ਚਾਹੀਦੀ ਸੀ ਵੀ ਕਿੱਥੋਂ ਆਏ ਨੇ, ਕਿਵੇਂ ਨੇ। ਪਰ ਅਜਿਹਾ ਕਿਉਂ ਕਰ ਦਿੰਦੇ ਨੇ ਕਿ ਸਿੱਖ ਭਾਵੁਕ ਹੋ ਜਾਂਦੇ ਨੇ ਜਾਂ ਸੰਗਤ ਭਾਵੁਕ ਹੋ ਜਾਂਦੀ ਹੈ, ਇੱਕਦਮ ਗੁੱਸਾ ਆ ਜਾਂਦਾ, ਜੋਸ਼ ਆ ਜਾਂਦਾ, ਅਤੇ ਉਹਨਾਂ ਨੂੰ ਪੁੱਛਗਿੱਛ ਦੀ ਬਜਾਏ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਕਈ ਥਾਵਾਂ 'ਤੇ ਹੋਇਆ ਅਜਿਹਾ ਕੁਛ। ਹਾਂ, ਫਾਰਮਰਸ ਪ੍ਰੋਟੈਸਟ ਵੇਲੇ ਹੋਇਆ, ਜਦੋਂ ਸਰਬਲੋਕ ਗ੍ਰੰਥ ਦਾ ਰੌਲਾ ਸੀ ਨਿਹੰਗਾਂ ਦਾ, ਬੰਦਾ ਲਿੰਚ ਕਰਤਾ। ਅੱਜ ਤੱਕ ਕੋਈ ਕਸੂਰ ਸਾਹਮਣੇ ਨਹੀਂ ਆਇਆ ਵੀ ਕੀ ਇਹ ਘਟਨਾ ਹੋਈ ਜਾਂ ਨਹੀਂ ਹੋਈ।
ਇਸੇ ਤਰ੍ਹਾਂ ਦਰਬਾਰ ਸਾਹਿਬ 'ਚ ਹੋਇਆ, ਕਪੂਰਥਲੇ ਹੋਇਆ। ਜਿੱਥੇ ਐਕਚੁਅਲ ਬੇਅਦਬੀ ਹੋਈ ਆ ਉਹ ਤਾਂ ਆਪਾਂ ਅੱਜ ਤੱਕ ਇਨਸਾਫ ਨਹੀਂ ਲੈ ਸਕੇ। ਜਿੱਥੇ ਗਲੀਆਂ 'ਚ ਰੋਲੇ ਗੁਰੂ ਸਾਹਿਬ ਦੇ ਅੰਗ, ਜਿਵੇਂ ਪਰਚੇ ਪੱਤਰੇ ਕਹਿ ਲਓ, ਕੁਛ ਕਹਿ ਲਓ, ਆਪਾਂ ਕੀ ਕਰ ਸਕੇ। ਇਹ ਕਿਸ ਮਕਾਮ 'ਤੇ ਸ਼੍ਰੋਮਣੀ ਅਕਾਲੀ ਦਲ ਹੁਣ ਇਹ ਦਾਵਾ ਜਤਾਉਣ ਨੂੰ ਫਿਰਦੇ ਆ ਕਿ ਅਸੀਂ ਸਿੱਖ ਕੌਮ ਦੇ ਅਸੀਂ ਹੀ ਪੈਰੋਕਾਰ ਹਾਂ। ਜਾਂ ਦੂਸਰੀਆਂ ਧਿਰਾਂ ਵੀ ਲਾ ਲਓ, ਇਹਨਾਂ ਨੇ ਰਲ ਕੇ ਕੀ ਕੀਤਾ, ਚੱਬੇ ਉੱਥੇ ਇਕੱਠ ਸੱਦ ਲਿਆ ਪੰਥਕ, ਉਹਨੂੰ ਸਰਬੱਤ ਖਾਲਸੇ ਦਾ ਨਾਂ ਦੇਤਾ। ਉਹਦੇ 'ਚੋਂ ਕੀ ਨਿਕਲਿਆ? ਉਹ ਜਿਹੜੇ ਜਥੇਦਾਰ ਲਾਏ ਸੀ ਉਹ ਕਿੱਥੇ ਆ? ਕਿਤੇ ਕੋਈ ਦਿਖਦੀ ਰੈਲੇਵੈਂਸ? ਇਹਦਾ ਮਤਲਬ ਕਿ ਇਹਨਾਂ ਨੇ ਲੋਕਾਂ ਦੇ ਰੋਹ ਨੂੰ, ਜਿਹੜੇ ਸਟੇਜ ਮੈਨੇਜ ਕਰਦੇ ਨੇ ਲੋਕੀ, ਇੱਕ ਸਟੇਜ ਮੈਨੇਜ ਨਹੀਂ ਕੀਤੀ। ਇਹ ਤੁਸੀਂ ਪਿੱਛੇ 86 ਤੱਕ ਚੱਲ ਜਾਓ, ਜਦੋਂ ਇੰਡੀਅਨ ਅਟੈਕ ਹੋਇਆ ਦਰਬਾਰ ਸਾਹਿਬ 'ਤੇ, ਉਸ ਤੋਂ ਬਾਅਦ ਜਿੰਨੀਆਂ ਪੰਥਕ ਹੋਈਆਂ, ਕੋਈ ਉਹ ਸਾਨੂੰ ਰਾਹ ਦੇ ਸਕੇ? ਭੁਗਤਿਆ ਕਿਹਨਾਂ ਨੇ? ਜਥੇਦਾਰ ਗੁਰਦੇਵ ਸਿੰਘ ਕੌਂਕੇ ਵਰਗਿਆਂ ਨੇ, ਜਿਨ੍ਹਾਂ ਦਾ ਅੰਗ ਅੰਗ ਇਹਨਾਂ ਨੇ ਅੜਾਤਾ। ਅੱਜ ਤੱਕ ਆਪਾਂ ਉਹਦਾ ਕੋਈ ਇਨਸਾਫ ਨਹੀਂ ਲੈ ਸਕੇ। ਗਿੱਲ ਸਾਹਿਬ, ਤੁਸੀਂ 84 ਦੀ ਗੱਲ ਆਪਾਂ ਕਰ ਰਹੇ ਹਾਂ, ਕਿਉਂਕਿ ਅੱਜ ਤੁਹਾਡੇ ਨਾਲ ਮੁਲਾਕਾਤ ਹੀ ਅਜਿਹੇ ਹਿਸਾਬ ਨਾਲ ਹੋ ਰਹੀ ਹੈ ਕਿ ਅਸੀਂ ਵਾਰ-ਵਾਰ ਉਸੇ ਸੰਘਰਸ਼ ਦਾ ਨਾਮ ਲੈ ਰਹੇ ਹਾਂ, ਜਿਹੜਾ ਸੰਘਰਸ਼ ਸਿੱਖ ਕੌਮ ਨੇ ਆਪਣੇ ਪਿੰਡੇ 'ਤੇ ਹੰਢਾਇਆ। ਪਰ 84 ਤੋਂ ਬਾਅਦ ਇੱਕ ਬਲੈਕ ਥੰਡਰ ਵੀ ਹੁੰਦਾ, ਜਿਹੜਾ ਬਲੂ ਸਟਾਰ ਤੋਂ ਬਾਅਦ ਬਲੈਕ ਥੰਡਰ ਹੁੰਦਾ। ਉਸ ਦੇ ਵਿੱਚ ਕਹਿੰਦੇ ਕਿ ਆਪਦੇ ਹੀ ਗਦਾਰੀਆਂ ਕਰ ਗਏ ਸੀ, ਆਪਦਿਆਂ ਵੱਲੋਂ ਹੀ ਇੱਕ ਬਲੈਕ ਥੰਡਰ ਦੇ ਰੂਪ ਦੇ ਵਿੱਚ ਕਰਵਾਇਆ ਗਿਆ ਸੀ। ਉਹ ਤਾਂ ਇੱਕ ਆਰਕੈਸਟਰਡ ਸ਼ੋਅ ਸੀਗਾ ਗੌਰਮੈਂਟ ਦਾ, ਡਾਇਰੈਕਟਡ ਬਾਈ KPS ਗਿੱਲ ਐਂਡ ਮਿਸਟਰ ਵਿਰਕ, ਸਰਬਜੀਤ ਸਿੰਘ ਵਿਰਕ, ਜਿਹੜੇ ਬਾਅਦ 'ਚ DGP ਰਹੇ ਆ, ਅੰਡਰ ਦੀ ਡਾਇਰੈਕਸ਼ਨਸ ਆਫ ਇੰਡੀਅਨ ਸਟੇਟ ਟੂ ਜਸਟੀਫਾਈ ਦਾ ਇੰਡੀਅਨ ਆਰਮੀ ਅਟੈਕ 1984। ਕਿ ਨਹੀਂ, ਐਵੇਂ ਇਹਨਾਂ ਨੇ ਆਪ ਹੀ ਬੰਦੇ ਵਾੜੇ ਆ, ਆਪ ਹੀ ਉਸ ਤੋਂ ਬਾਅਦ ਅਟੈਕ ਹੋਇਆ। ਜੇ ਫਿਰ ਉਹ ਕੀ ਦਰਸਾਉਣਾ ਚਾਹੁੰਦੇ ਸੀ, ਉਹ ਕੌਣ ਸੀ ਬੰਦੇ? ਨਰਵੈਰ ਸਿੰਘ ਹੁਣੀ ਉਦੋਂ ਵੀ ਉਹ ਸੈਲਫ ਕਸਟੋਡੀਅਨਸ ਬਣੇ ਪੰਥ ਦੇ। ਮੈਂ ਨਿਊਯਾਰਕ ਟਾਈਮ ਤੱਕ, ਮੈਂ ਤਾਂ ਜੇਲ੍ਹ ਸੀ ਉਦੋਂ, 88 ਕਿ 89 ਦੀ, 88 ਦੀ ਗੱਲ ਆ, ਅਤੇ ਉੱਥੋਂ ਤੱਕ ਉਹਨਾਂ ਦੀਆਂ ਫੋਟੋਆਂ ਲੱਗਦੀਆਂ ਸੀ। ਅੰਦਰੋਂ ਆ ਕੇ ਲੋਕਾਂ ਦੇ ਸਮਝੌਤੇ ਕਰਾਉਂਦੇ ਸੀ, ਕਿਸੇ ਦਾ ਕੁਛ ਕਰਦੇ, ਵਿੱਚੇ ਉੱਥੇ ਲੋਕਾਂ ਨੂੰ ਮਾਰੀ ਮੂਰੀ ਜਾਂਦੇ ਸੀ। ਇਹ ਦਰਬਾਰ ਸਾਹਿਬ ਇਹ ਚੀਜ਼ ਕ੍ਰੀਏਟ ਕਰਦੀ ਆ ਸਟੇਟ। ਮੈਂ ਤਾਂ ਹੀ ਕਹਿੰਦਾ ਨਾ, ਕਈ ਵਾਰੀ ਸਟੇਟ ਹੈਜ਼ ਐਨਮੀਜ਼, ਸਮ ਟਾਈਮ ਇਟ ਕ੍ਰੀਏਟ ਐਨਮੀਜ਼ ਟੂ ਬਰੋ ਬੀਟ ਦੈਮ ਐਂਡ ਸ਼ੋ ਦੇਅਰ ਬਰਵਾਡੋ। ਜਿਹੜਾ ਕਿ ਹੁਣ ਜਿਸ ਤਰ੍ਹਾਂ ਦਾ ਬਾਰ ਦਿਖ ਰਿਹਾ, ਉਹ ਕ੍ਰੀਏਟ ਕੀਤਾ ਹੋਇਆ ਨੂੰ ਵੀ ਸਮਝਣਾ ਚਾਹੀਦਾ, ਉਹਦੀਆਂ ਰੈਮੀਫਿਕੇਸ਼ਨ ਸਮਝਣੀਆਂ ਚਾਹੀਦੀਆਂ ਕਿ ਅਲਟੀਮੇਟਲੀ ਵਿਦਾਊਟ ਐਨੀ ਸਬਸਟੈਂਸ, ਆਪਣੇ ਕੋਲ ਬਲ ਤੋਂ ਬਗੈਰ ਇਕੱਲੇ ਫੋਕੇ ਨਾਅਰੇ ਕਰਨੇ, ਉਹਦੇ ਲਈ ਆਪਾਂ ਨੂੰ ਸੋਚ ਲੈਣਾ ਚਾਹੀਦਾ। ਜੀ, ਇੱਕ ਅਸੀਂ ਆਖਰ ਦੇ ਵਿੱਚ ਤੁਹਾਡੇ ਨਾਲ ਮੁਲਾਕਾਤ ਦੇ ਵਿੱਚ ਇੱਕ ਸਵਾਲ ਪੁੱਛਾਂਗੇ। ਮੀਡੀਆ ਦੀ ਜਿਹੜੀ ਭੂਮਿਕਾ 1984 ਦੀ ਲਾ ਲਈਏ, ਚਾਹੇ ਦੀ 1947 ਦੀ ਲਾ ਲਈਏ, ਹਮੇਸ਼ਾ ਦੋ ਧਿਰਾਂ ਦੇ ਵਿੱਚ ਮੀਡੀਆ ਵਿਚਰਦਾ ਰਿਹਾ। ਇੱਕ ਮੀਡੀਆ ਆਮ ਲੋਕਾਂ ਦੀ ਗੱਲ ਕਰਦਾ ਰਿਹਾ, ਇੱਕ ਮੀਡੀਆ ਸਟੇਟ ਦੀ ਗੱਲ ਕਰਦਾ ਰਿਹਾ। ਪਰ ਅੱਜ ਦੇ ਮੀਡੀਆ ਨੂੰ ਕਿੱਥੇ ਖੜਾ ਦੇਖਦੇ ਹੋ ਤੁਸੀਂ? ਜਿਹੜਾ ਨਾ ਦੁਨੀਆ ਇੱਕ ਡਰੀਮ ਤੇ ਵਿਜ਼ਨ ਤੇ ਟਿਕੀ ਹੋਈ ਆ, ਇੱਕ ਸੁਪਨਾ ਹੈਗਾ, ਇੱਕ ਦਿਸ਼ਾ, ਕਿ ਉਹਨੂੰ ਉਹਦੇ ਤੱਕ ਪੜਨਾ ਕਿਵੇਂ ਹੈਗਾ। ਇੰਡੀਆ ਦੀ ਜਿਹੜੀ ਪ੍ਰੈਸ ਫਰੀਡਮ ਇੰਡੈਕਸ ਆ ਵਰਲਡ ਮੁਤਾਬਕ, ਇਹ ਤਾਂ ਲੋਐਸਟ ਐਬ ਆ। ਇਹ ਲਗਾਤਾਰ 2014 ਤੋਂ ਬਾਅਦ ਗਿਰ ਰਹੀ ਹੈ। ਜਦੋਂ 1980s ਦਾ ਆਇਆ, ਚਾਹੇ ਤੁਸੀਂ ਉਸ ਟਾਈਮ ਦੇ ਪੱਤਰਕਾਰਾਂ ਦੀ ਗੱਲ ਸੁਣ ਲਓ, ਇਟ ਵਾਜ਼ ਆਲ ਆਰਕੈਸਟਰਡ। ਇਹ ਮੀਡੀਆ ਕ੍ਰੀਏਟ ਕੀਤਾ ਗਿਆ ਸੀ। ਉਹ ਉਦੋਂ ਚਾਹੁੰਦੇ ਸੀ ਕਿ ਅਸੀਂ ਹੁਣ ਜਿਹੜੀ ਨੈਕਸਟ ਇਲੈਕਸ਼ਨ ਜਿੱਤਣੀ ਹੈ ਇੰਦਰਾ ਗਾਂਧੀ, ਆਪਾਂ ਸੈਕਟੇਰੀਅਨ ਐਂਗਲ 'ਤੇ ਜਿੱਤਣੀ ਹੈ। ਇੱਕ ਐਨਮੀ ਕ੍ਰੀਏਟ ਕਰੋ, ਉਸ ਐਨਮੀ ਨੂੰ ਬਾਅਦ 'ਚ ਆਪਾਂ ਲਿੰਚ ਕਰੋ, ਅਤੇ ਫਿਰ ਆਪਾਂ ਦੁਰਗਾ ਮਾਤਾ ਦੇ ਨਾਂ 'ਤੇ ਸਾਰਾ ਭਾਰਤ ਉਹਨਾਂ ਨੇ ਜਿੱਤਿਆ ਵੀ ਆ। ਕਿਉਂ ਨਹੀਂ ਕਾਂਗਰਸ ਪਾਰਟੀ
ਹਜੇ ਤੱਕ ਸਾਹਸ ਕਰ ਸਕੀ? ਕਿਉਂ ਨਹੀਂ ਇਹ ਗੁਜਰਾਤ ਵਾਲੇ ਖੁੱਲ੍ਹ ਕੇ ਬੋਲ ਸਕੇ? ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਰਹੀ ਹੈ 10 ਸਾਲ, ਕੀ ਇਨਸਾਫ ਦਵਾ ਸਕੇ ਗੁਜਰਾਤ ਵਾਲਿਆਂ ਨੂੰ? ਕਿਉਂਕਿ ਇਹਨਾਂ ਨੇ ਤਾਂ 84 ਦਾ ਹੀ ਨਹੀਂ ਇਨਸਾਫ ਦਿੱਤਾ। ਇਹ ਸਾਰੀਆਂ ਮੀਡੀਆ ਕ੍ਰੀਏਟਡ ਈਵੈਂਟਸ ਹੁਣ ਵੀ ਆਪਾਂ ਦੇਖਦੇ ਹਾਂ ਕਿ ਜਿਹੜੇ ਪ੍ਰੋਵੋਕੇਟਿਵ ਚੀਜ਼ਾਂ ਨੇ ਉਹਨਾਂ ਨੂੰ ਮੀਡੀਆ ਬਾਰ-ਬਾਰ ਪੋਲਿਸ਼ ਕਰਕੇ ਵਧਾ ਕੇ ਦੱਸਦਾ। ਜਿਹੜੀਆਂ ਕੋਈ ਸਬਸਟੈਂਸਿਵ ਸੈਂਸਿਟਿਵ ਵੌਇਸਿਸ ਨੇ ਉਹਨਾਂ ਨੂੰ ਹਮੇਸ਼ਾ ਪਰਦੇ 'ਚ ਰੱਖਦੇ ਜੀ। ਤਾਂ ਅਸੀਂ ਜਾਂਦੇ ਜਾਂਦੇ ਗਿੱਲ ਸਾਹਿਬ ਤੋਂ ਵੀ ਇਜਾਜ਼ਤ ਲਵਾਂਗੇ, ਅਤੇ ਹੋਰ ਵੀ ਜੇਕਰ ਕੋਈ ਮਨ ਦੀ ਗੱਲ ਹੋਵੇ ਤਾਂ ਉਹ ਵੀ ਅਸੀਂ ਸਾਂਝੀ ਕਰਾਂਗੇ। ਗਿੱਲ ਸਾਹਿਬ, ਕੋਈ ਮਨ ਦੀ ਗੱਲ ਹੋਵੇ ਅਜਿਹੀ ਜਿਹੜਾ ਕਿ ਕੌਮ ਨੂੰ ਜਾਂ ਲੋਕਾਂ ਨੂੰ ਸੁਨੇਹਾ ਦੇਣਾ ਹੋਵੇ, ਤੁਹਾਡੇ ਦਿਲ ਦੇ ਵਿੱਚ ਹੋਵੇ? ਕਈ ਵਾਰ ਕਈ ਪੱਤਰਕਾਰ ਹੁੰਦੇ ਨੇ, ਪੁੱਛਦੇ ਨਹੀਂ, ਬਸ ਗੱਲਬਾਤ ਕਰਕੇ ਤੁਰ ਜਾਂਦੇ ਨੇ। ਅਸੀਂ ਤੁਹਾਡੇ ਨਾਲ ਤਾਂ ਕਰਕੇ ਇਹ ਗੱਲ ਸਾਂਝੀ ਕਰ ਰਹੇ ਹਾਂ। ਕੋਈ ਹੈ ਮਨ ਦੀ ਗੱਲ, ਭਾਵਨਾ ਹੈ ਕਿ ਅਸੀਂ ਸੁਨੇਹਾ ਦੇ ਦਈਏ ਲੋਕਾਂ ਨੂੰ? ਮੈਂ ਤਾਂ ਇਹ ਕਹੂੰਗਾ ਕਿ ਸਿੱਖ ਯੂਥ ਲੇਟਲੀ ਨਾ ਇਟਸ ਬੀਨ ਰਨਿੰਗ ਆਫਟਰ ਦਾ ਸ਼ੈਡੋਜ਼, ਟਰਨਿੰਗ ਦੇਅਰ ਬੈਕ ਔਨ ਦਾ ਰਿਐਲਿਟੀਜ਼। ਅਤੇ ਮੈਂ ਕਹੂੰਗਾ ਵੀ ਸ਼ੈਡੋਆਂ ਦੀਆਂ, ਸੁਪਨਿਆਂ ਦੀਆਂ ਸਿਆਸਤਾਂ ਦੀ ਬਜਾਏ ਰਿਐਲਿਟੀ ਦੀ ਸਿਆਸਤ ਰੱਖੋ ਜੀ। ਥੈਂਕ ਯੂ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਰਣਜੀਤ ਸਿੰਘ ਜੀ ਉਰਫ ਕੁੱਕੀ ਗਿੱਲ ਜੀ ਮੌਜੂਦ ਸਨ। ਤਾਂ ਇਹਨਾਂ ਦਾ ਸੰਘਰਸ਼ ਦੇ ਵਿੱਚ ਬੜਾ ਵੱਡਾ ਯੋਗਦਾਨ ਰਿਹਾ। ਤਾਂ ਫਿਰ ਕਿਸੇ ਦਿਨ ਮਿਲਦੇ ਹਾਂ, ਜਿਹੜੀਆਂ ਗੱਲਾਂ ਬਾਤਾਂ ਨੇ ਉਹ ਹੋਰ ਕਰਾਂਗੇ ਆ ਕੇ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਹਾਲਾਤਾਂ ਦੀ ਗੱਲ ਕਰ ਲਈਏ ਪਹਿਲਾਂ ਆਪਾਂ। ਪੰਜਾਬ ਦੇ ਹਾਲਾਤ ਕਿੱਥੇ ਜੇ ਖੜੇ ਦੇਖ ਰਹੇ? ਪੰਜਾਬ ਦੀ ਜਿਹੜੀ ਨੁਮਾਇੰਦਾ ਜਮਾਤ ਸੀ ਸ਼੍ਰੋਮਣੀ ਅਕਾਲੀ ਦਲ, ਉਹ ਤੀਜੀ ਧਿਰ ਸੀ ਮੁਸਲਿਮ ਲੀਗ ਦੇ ਨਾਲ। ਹੁਣ ਤੁਸੀਂ ਦੇਖਿਆ ਹੀ ਆ, ਰਾਹੁਲ ਦੀ ਭਾਰਤ ਜੋੜੋ ਯਾਤਰਾ ਇੱਥੋਂ ਲੰਘ ਕੇ ਗਈ, ਕਿਵੇਂ ਲੋਕਾਂ ਦਾ ਹੜ੍ਹ ਉਮੜਿਆ। ਇਸ ਬਾਰੇ ਜੋ ਦਿਖਾਂਤ ਇੱਕ ਵਾਰੀ ਨਹੀਂ ਉਹਨੇ ਕਿਹਾ ਕਿ ਮੈਂ ਬਾਵਕਤਾ ਹੈਗਾ। ਜੋ ਦਿਖਾਂਤ ਉਦੋਂ ਇਹ ਕਹਿੰਦਾ ਕਿ ਮੈਂ 14 ਸਾਲ ਦਾ ਸੀ। 14 ਸਾਲ ਦਾ ਬੱਚਾ ਸਾਰਾ ਸਮਝਦਾ ਹੁੰਦਾ। ਕੀ ਕਾਰਨ ਸੀ? ਕਿ ਇੰਨੀ ਐਗਰਾਵੇਟਡ ਸਿਚੁਏਸ਼ਨ ਸੀ ਕਿ ਤੁਸੀਂ ਆਪਣੇ ਮੁਲਕ ਦੀ ਆਰਮੀ ਉਸ ਤੀਜੀ ਧਿਰ 'ਤੇ ਚਾੜ ਦੇਣੀ ਆ, ਜਿਹੜੀ ਤੀਜੀ ਧਿਰ ਕਦੀ ਬਰਾਬਰ ਦੀ ਪਾਰਟਨਰ ਨਹੀਂ ਜਾਂਦੀ ਸੀ। ਪਰ ਅਕਾਲੀ ਦਲ ਦਾ ਇੱਕਦਮ ਇੱਕ ਪਾਸੇ ਨੂੰ 3 ਸੀਟਾਂ ਹੀ ਰਹਿ ਜਾਣੀਆਂ ਪੂਰੇ ਪੰਜਾਬ ਦੇ ਵਿੱਚੋਂ, ਇਸ ਦਾ ਕੀ ਕਾਰਨ ਬਣਦੇ? ਇਹਨਾਂ ਨੇ ਅਜਿਹੀ ਰਾਜਨੀਤੀ ਬੁਣੀ ਜਿਹੜੀ ਕਿ ਅਲਟੀਮੇਟਲੀ ਪਰਿਵਾਰਵਾਦ ਦੇ ਵਿੱਚ ਪਰਨੋਈ। ਜਿਹੜੀ ਤੀਜੀ ਧਿਰ ਅੱਜ ਹੁੰਦੀ ਸੀ, ਅੱਜ ਉਹ ਨੈਸ਼ਨਲ ਸੀਨ ਤੋਂ ਮਾਈਨਸ ਹੋ। ਮਾਣ ਨਾਲ ਕਹਿੰਦੇ ਰਹੇ ਕਿ ਅਕਾਲੀ ਦਲ ਸਾਡਾ ਇੱਕ ਨੁਮਾਇੰਦਾ ਜਮਾਤ ਹੈਗੀ, ਪਰ ਉਸ ਦੇ ਉੱਪਰ ਹੀ ਅਜਿਹੇ ਅਟੈਕ ਹੋ ਜਾਣੇ ਖੁੱਲ੍ਹੇਆਮ। ਜਿਸ ਤਰ੍ਹਾਂ ਕੱਲ੍ਹ ਸਰਦਾਰ ਹਰਜਿੰਦਰ ਸਿੰਘ ਧਾਮੀ 'ਤੇ ਅਟੈਕ ਹੋਇਆ, ਬੀਇੰਗ SGPC ਪ੍ਰੈਜ਼ੀਡੈਂਟ, ਉਹ ਬੜਾ ਮੰਦਭਾਗਾ। ਇਹ ਜਿਹੜੀ ਰਾਜਨੀਤੀ ਪਿਛਲੇ ਚਿਰ ਤੋਂ ਚਿੱਤਰ ਉੱਭਰ ਰਿਹਾ ਨਾ, ਜਿਹੜੀ ਰੈਡੀਕਲਾਈਜੇਸ਼ਨ ਯੂਥ ਦੀ ਸਾਹਮਣੇ ਆ ਰਹੀ ਹੈ, ਉਹ ਇੱਕ ਗਿਣੀ ਮਿਥੀ RSS ਤੇ BJP ਦੀ ਰਾਜਨੀਤੀ ਹੈ। ਅਮਰਤਪਾਲ ਸਿੰਘ ਨੂੰ ਲੈ ਕੇ ਕੀ ਤੁਹਾਡੇ ਪ੍ਰਤੀਕਰਮ ਕੀ ਹੈ, ਜਿਹੜਾ ਅਮਰਤਪਾਲ ਸਿੰਘ ਪੰਜਾਬ ਦੇ ਵਿੱਚ ਆਏ ਨੇ? ਕਿੰਨੇ ਮੁਲਕ ਨੇ, ਕੈਲਾਡੋਨੀਆ ਜਿਹੜਾ ਫਰਾਂਸ ਦੀ ਰਿਆਸਤ ਰਿਹਾ, ਉਹ ਆਪਣਾ ਹੱਕ ਮੰਗ ਰਹੇ ਆ। ਪਰ ਕਿਵੇਂ ਮੰਗ ਰਹੇ ਆ? ਬੁਨਿਆਦੀ ਤੌਰ ਤਰੀਕਿਆਂ ਨਾਲ। ਕੋਈ ਐ ਫੋਕੇ ਨਾ ਰਿਹਾ ਜਾਂ ਕੰਧਾਂ ਕਾਲੀਆਂ ਕਰਕੇ ਨਹੀਂ ਮੰਨ ਰਿਹਾ। ਇੱਥੋਂ 40-50 ਕਿਲੋਮੀਟਰ ਦੀ ਦੂਰੀ 'ਤੇ ਹੋਣਾ ਲਤੀਫਪੁਰਾ, ਜਿੱਥੇ ਆਪਾਂ ਬੈਠੇ ਹਾਂ, ਪਰ ਉੱਥੋਂ ਦੇ ਲੋਕਾਂ ਨੂੰ ਬੇਘਰ ਕਰ ਦਿੱਤਾ ਗਿਆ ਕਿ ਜਿਹੜੀ ਸਰਕਾਰ ਸੀ ਉਹ ਬਦਲਾਅ ਦੀ ਗੱਲ ਕਰਦੀ ਸੀ। ਅਜਿਹੇ ਬਦਲਾਅ ਦੀ ਵੀ ਗੱਲ ਕਰਦੀ ਰਹੀ ਹੈ ਸਰਕਾਰ। ਇਹ ਜਿਹੜੀ ਸਰਕਾਰ ਆਈ ਹੈ ਨਾ, ਇਹ ਇਕੱਲੀ ਆਪ ਦੀ ਨਹੀਂ ਆਈ। ਇਹ ਲੋਕਾਂ ਦਾ ਜਿਹੜਾ ਰਵਾਇਤੀ ਪਾਰਟੀਆਂ ਦਾ ਸਾਡੇ ਨਾਲ ਫਰੇਬ ਕੀਤਾ ਗਿਆ, ਉਹਦੇ ਤੋਂ ਅੱਕੇ ਲੋਕਾਂ ਨੇ ਅੱਖਾਂ ਮੀਚ ਕੇ ਮੋਹਰ ਲਾਤੀ। ਆਪਾਂ ਦੇਖਦੇ ਹਾਂ ਹਲਦਵਾਨੀ ਦੇ ਵਿੱਚ ਲੋਕਾਂ ਨੂੰ ਉਜਾੜਨ ਲੱਗੇ ਸੀ ਉੱਤਰਾਖੰਡ 'ਚ, ਪਿਛਲੇ 10 ਦਿਨਾਂ ਦੀ ਗੱਲ। ਗਰੀਬ ਬੰਦੇ ਸੀ, ਕੋਈ ਖੜ ਗਿਆ ਉਹਨਾਂ ਨਾਲ। ਸੁਪਰੀਮ ਕੋਰਟ ਨੇ ਆਰਡਰ ਕਰਤੇ ਵੀ ਇਹਨਾਂ ਨੂੰ ਉਜਾੜ ਨਹੀਂ ਸਕਦੇ, ਇਹ 50-50 ਸਾਲਾਂ ਤੋਂ ਇੱਥੇ ਬੈਠੇ ਆ। ਇਹ ਚੀਜ਼ ਆਪਣੇ ਲਤੀਫਪੁਰੇ ਕਿਉਂ ਨਹੀਂ ਹੋਈ? ਇਹ ਜਿਹੜੀ ਗਵਰਨਮੈਂਟ ਆ, ਇਹ ਟੋਟਲੀ ਮਤਲਬ ਕਿ ਲੋਕਾਂ ਤੋਂ ਟੁੱਟੀ ਹੋਈ ਆ। ਇਹ ਸਿਰਫ ਤੇ ਸਿਰਫ ਆਨਸਰੇਬਲ ਹੈਗੀ ਹੈ ਟੂ ਕੇਜਰੀਵਾਲ
ਜਿਹੜਾ ਕਿ ਆਪਣੇ ਆਪ ਨੂੰ ਸੁਪਰੀਮੋ ਕਹਾਉਣਾ ਪਸੰਦ ਕਰਦਾ। ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਵਿਸ਼ੇਸ਼ ਤੇ ਖਾਸ ਮੁਲਾਕਾਤ ਦੇ ਤਹਿਤ ਇੱਕ ਵਾਰ ਫੇਰ ਤੁਹਾਨੂੰ ਸੁਹਿਰਦ ਬੰਦਿਆਂ ਦੇ ਨਾਲ ਮਿਲਾਉਣ ਜਾ ਰਹੇ ਹਾਂ। ਤਾਂ ਸਾਡੇ ਨਾਲ ਸਰਦਾਰ ਰਣਜੀਤ ਸਿੰਘ ਉਰਫ ਕੁੱਕੀ ਗਿੱਲ ਜੀ ਮੌਜੂਦ ਰਹਿਣਗੇ, ਤਾਂ ਅਸੀਂ ਉਹਨਾਂ ਦੇ ਨਾਲ ਮੁਲਾਕਾਤ ਕਰਾਂਗੇ। ਮੁਲਾਕਾਤ ਕੀ ਹੋਊਗੀ, ਕਿਉਂਕਿ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਕਾਫੀ ਦਿਨ ਪ੍ਰਤੀ ਦਿਨ ਵਿਗੜਦੇ ਨਜ਼ਰ ਆ ਰਹੇ ਨੇ। ਕਿਤੇ ਆਪੋ ਤਾਪੇ ਹੋ ਕੇ ਕੌਮ ਦੇ ਲੀਡਰ ਬਣਿਆ ਜਾ ਰਿਹਾ, ਕਿਤੇ ਆਪੋ ਤਾਪੇ ਹੋ ਕੇ ਕੌਮ ਨੂੰ ਸੇਧਾਂ ਦਿੱਤੀਆਂ ਜਾ ਰਹੀਆਂ ਨੇ। ਤਾਂ ਬੜਾ ਲੰਮਾ ਸੰਘਰਸ਼ ਲੜਿਆ ਕੁੱਕੀ ਗਿੱਲ ਜੀ ਹੋਰਾਂ ਨੇ। ਤਾਂ ਅਸੀਂ ਪਹਿਲਾਂ ਸਵਾਗਤ ਕਰਦੇ ਹਾਂ ਜੀ, ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਸੋ ਮਚ, ਗੁੱਡ ਟੂ ਬੀ ਵਿਦ ਯੂ ਜੀ ਗਿੱਲ ਸਾਹਿਬ, ਪੰਜਾਬ ਦੇ ਹਾਲਾਤਾਂ ਦੀ ਗੱਲ ਕਰ ਲਈਏ ਪਹਿਲਾਂ ਆਪਾਂ। ਪੰਜਾਬ ਦੇ ਹਾਲਾਤ ਕਿੱਥੇ ਜੇ ਖੜੇ ਦੇਖਦੇ ਹੋ? ਮੈਨੂੰ ਨਾ ਹੁਣੇ ਡਾਕਟਰ ਭੱਟੀ ਨੇ ਪਟਿਆਲੇ ਤੋਂ ਕੁਝ ਲਿਖ ਕੇ ਭੇਜੇ ਸੀ ਬੋਲ। ਪੰਜਾਬ ਦੀ ਆਹ ਹਾਲਤ ਆ ਕਿ कश्ती भी नहीं बदली और दरिया भी नहीं बदला, हम डूबने वालों का जज्बा भी नहीं बदला। एक उम्र हुई हमने मंजिल भी नहीं पाई, एक उम्र हुई हमने मंजिल भी नहीं पाई और रास्ता भी नहीं बदला। ये बड़ियां ਜਿਹੜੀਆਂ ਸਥਰਾਂ ਨੇ ਨਾ, ਇਹ ਬਿਆਨ ਕਰਦੀਆਂ ਕਿ ਆਪਾਂ ਵਕਤ ਦੇ ਨਾਲ ਸਮਝੇ ਨਹੀਂ। ਕਿਤੇ ਆਪਾਂ ਤੀਜੀ ਧਿਰ ਹੁੰਦੇ ਸੀ। ਪੰਜਾਬ ਦੀ ਜਿਹੜੀ ਨੁਮਾਇੰਦਾ ਜਮਾਤ ਸੀ ਸ਼੍ਰੋਮਣੀ ਅਕਾਲੀ ਦਲ, ਉਹ ਤੀਜੀ ਧਿਰ ਸੀ ਮੁਸਲਿਮ ਲੀਗ ਦੇ ਨਾਲ, ਇੰਡੀਅਨ ਨੈਸ਼ਨਲ ਕਾਂਗਰਸ ਦੇ ਨਾਲ। ਟੇਬਲ ਟਾਕ 'ਤੇ ਉਹ ਆਪਣੀ ਗੱਲ ਹਾਰੇ ਅਤੇ ਆਪਣਾ ਜਿਹੜਾ ਉਹਨਾਂ ਨੇ ਜਿਹੜਾ ਸੀਗਾ ਭਵਿੱਖ, ਉਹ ਇੱਕ ਉਸ ਤਰ੍ਹਾਂ ਦੇ ਲਾਰਿਆਂ ਦੇ ਨਾਲ ਸਮੇਟ ਲਿਆ ਜਿਨ੍ਹਾਂ ਨੇ ਅੱਜ ਤੱਕ ਸਾਨੂੰ ਖਦੇੜਿਆ। ਹੁਣ ਤੁਸੀਂ ਦੇਖਿਆ ਹੀ ਆ, ਰਾਹੁਲ ਦੀ ਭਾਰਤ ਜੋੜੋ ਯਾਤਰਾ ਇੱਥੋਂ ਲੰਘ ਕੇ ਗਈ ਆ, ਕਿਵੇਂ ਲੋਕਾਂ ਦਾ ਹੜ੍ਹ ਉਮੜਿਆ। ਆਖਰਕਾਰ ਉਹਨੇ ਬੋਲਿਆ ਵੀ ਇਸ ਬਾਰੇ ਜੋ ਦਿਖਾਂਤ, ਇੱਕ ਵਾਰੀ ਨਹੀਂ ਉਹਨੇ ਕਿਹਾ ਕਿ ਮੈਂ ਬਾਵਕਤਾ ਹੈਗਾ। ਜੋ ਦਿਖਾਂਤ ਉਦੋਂ ਇਹ ਕਹਿੰਦਾ ਕਿ ਮੈਂ 14 ਸਾਲ ਦਾ ਸੀ। 14 ਸਾਲ ਦਾ ਬੱਚਾ ਸਾਰਾ ਸਮਝਦਾ ਹੁੰਦਾ। ਇਹਨੂੰ ਕਹਿਣਾ ਚਾਹੀਦਾ ਸੀ ਕਿ ਮੈਂ ਪੀੜ ਸਮਝਦਾ ਪੰਜਾਬ ਦੀ, ਬੜੇ ਖੁੱਲ੍ਹੇ ਅੱਖਰਾਂ 'ਚ ਕਹਿਣਾ ਚਾਹੀਦਾ। ਇਹ ਨਹੀਂ ਕਹਿਣਾ ਕਿ ਡਾਕਟਰ ਮਨਮੋਹਨ ਸਿੰਘ ਨੇ ਇਸ ਬਾਰੇ ਕੁਛ ਆਪਣੀ ਕਰੈਕਸ਼ਨਸ ਕੀਤੀਆਂ ਨੇ। ਕੁਛ ਕਰੈਕਸ਼ਨਸ ਕੀਤੀਆਂ ਨੇ, ਪਰ ਉਹ ਗਰਾਊਂਡ 'ਤੇ ਕੁਛ ਨਹੀਂ ਹੋਇਆ। ਇਸੇ ਤਰ੍ਹਾਂ ਇਹਦੀ ਮਦਰ ਜਿਹੜੀ ਕਾਂਗਰਸ ਦੀ ਪ੍ਰੈਜ਼ੀਡੈਂਟ ਰਹੀ ਆ, ਮਿਸ ਸੋਨੀਆ ਗਾਂਧੀ, ਹਜੇ ਵੀ ਹੈਗੇ ਆ, ਉਹਨਾਂ ਨੇ ਵੀ ਜੋ ਆਪਣੇ ਵੱਲੋਂ ਕੋਈ ਅਪਣਾਇਆ ਅਫਸੋਸ, ਉਹ ਕੋਈ ਸਾਡੇ ਦਰਦਾਂ 'ਤੇ ਮਲਮ ਨਹੀਂ ਲਾਉਂਦਾ। ਇਹ ਕਿਉਂਕਿ ਆਪ ਮੇਰਾ ਰਾਹੁਲ ਨਾਲ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਆਪ ਕਾਂਗਰਸ ਦਾ ਪ੍ਰੈਜ਼ੀਡੈਂਟ ਰਿਹਾ। 10 ਸਾਲ ਇਹ ਸੱਤਾ 'ਚ ਰਿਹਾ ਡਾਕਟਰ ਮਨਮੋਹਨ ਸਿੰਘ ਵੇਲੇ। ਇਹ ਚਾਹੁੰਦੇ ਤਾਂ ਕਾਫੀ ਕੁਛ ਕਰੈਕਸ਼ਨਸ ਕਰ ਸਕਦੇ ਸੀ, ਪਰ ਆਪਾਂ ਅੱਜ ਵੀ ਦੇਖ ਰਹੇ ਹਾਂ ਇਹਨਾਂ ਦੇ ਨਾਲ ਖੜੇ ਹੋਏ ਕਮਲਨਾਥ ਹੋਣੀ, ਇਹਨਾਂ ਦੇ ਨਾਲ ਬੈਠੇ ਹੋਏ ਜਗਦੀਸ਼ ਟਾਈਟਲਰ ਹੋਣੀ। ਇਹਦੇ ਮਦਰ ਦੇ ਨਾਲ ਹੁਣ ਜਦੋਂ ਮਲਿਕ ਖਾਗੜੇ ਦੀ ਸਵੇਰਿੰਗ ਇਨ ਹੋਈ ਐਜ਼ ਪ੍ਰੈਜ਼ੀਡੈਂਟ, ਤਾਂ ਪ੍ਰੋਮੀਨੈਂਟਲੀ ਜਗਦੀਸ਼ ਟਾਈਟਲਰ ਉੱਥੇ ਬੈਠਾ ਸੀ। ਇਹ ਜਗਦੀਸ਼ ਟਾਈਟਲਰ ਜਾਂ ਕਮਲਨਾਥ ਦਾ ਸਵਾਲ ਨਹੀਂ ਗਾ, ਇਹ ਤਾਂ ਮੋਹਰੇ ਸੀ। ਇਹਨਾਂ ਨੂੰ ਆਰਡਰ ਤਾਂ ਪ੍ਰਾਈਮ ਮਿਨਿਸਟਰ ਦੇ ਰੈਜ਼ੀਡੈਂਸ ਤੋਂ ਆਏ ਆ। ਉਹ ਅਰਨ ਨਹਿਰੂ ਅਤੇ ਅਰਨ ਸਿੰਘ ਕੌਣ ਸੀ? ਇਹਨਾਂ ਦੇ ਪਰਿਵਾਰ 'ਚੋਂ ਸੀ। ਭਾਵੇਂ ਅਰਨ ਸਿੰਘ ਦਾ ਪਿਛੋਕੜ ਮਹਾਰਾਜਾ ਕਪੂਰਥਲੇ ਨਾਲ ਆ, ਅੱਜ ਉਹ ਜਿਉਂਦਾ, ਅਰਨ ਨਹਿਰੂ ਜਿਉਂਦਾ ਨਹੀਂ। ਕਿਉਂ ਨਹੀਂ ਇਹ ਉਹਨਾਂ ਨੂੰ ਪੁੱਛਦੇ ਕਿ ਉਹਨਾਂ ਨੇ ਕਿਹਦੀ ਅਥਾਰਟੀ 'ਤੇ ਜੋ ਕਾਰਨੇਜ ਹੋਇਆ ਜਾਂ ਉਸ ਤੋਂ ਪਹਿਲੇ ਇੰਡੀਅਨ ਆਰਮੀ ਦਾ ਅਟੈਕ ਹੋਇਆ, ਉਹਦਾ ਕੀ ਕਾਰਨ ਸੀ? ਕਿ ਇੰਨੀ ਐਗਰਾਵੇਟਡ ਸਿਚੁਏਸ਼ਨ ਸੀ ਕਿ ਤੁਸੀਂ ਆਪਣੇ ਮੁਲਕ ਦੀ ਆਰਮੀ ਉਸ ਤੀਜੀ ਧਿਰ 'ਤੇ ਚਾੜ੍ਹ ਦੇਣੀ ਆ, ਜਿਹੜੀ ਤੀਜੀ ਧਿਰ ਕਦੀ ਬਰਾਬਰ ਦੀ ਪਾਰਟਨਰ ਮੰਨੀ ਜਾਂਦੀ ਸੀ। ਕਿਉਂਕਿ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਦੀ ਡਿਊਲ ਮੈਂਬਰਸ਼ਿਪ ਸੀ। ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਸੀ, ਉਹ ਕਾਂਗਰਸ ਦਾ ਵੀ ਮੈਂਬਰ ਮੰਨਿਆ ਜਾਂਦਾ ਸੀ। ਇਹ ਮੈਂਬਰਸ਼ਿਪ ਇਹਨਾਂ ਦੀ 1956 ਤੱਕ ਚੱਲਦੀ ਰਹੀ। ਇਹ ਸਾਡੀ ਬਦਕਿਸਮਤੀ ਸੀ ਕਿ 1920 'ਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੋਂਦ 'ਚ ਆਇਆ, ਉਹ ਆਪਣਾ ਸੁਪਨਾ ਮਾਰ ਕੇ ਆਇਆ। ਜੋ ਸੁਪਨਾ ਸਾਡਾ 1849 'ਚ ਅਨੈਕਸ ਕਰ ਲਿਆ ਸੀ ਅੰਗਰੇਜ਼ਾਂ ਨੇ, ਇਹਨਾਂ ਨੇ ਉਹ ਸੁਪਨਾ ਮਾਰ ਕੇ ਇੱਕ ਇੰਡੀਅਨ ਨੈਸ਼ਨਲ ਕਾਂਗਰਸ ਦੀ, ਹਿੰਦੂ ਰਾਸ਼ਟਰ ਦੀ ਜਿਹੜੀ ਸੋਚ ਸੀ, ਉਹਦੇ ਨਾਲ ਆਪਣੇ ਆਪ ਨੂੰ ਪ੍ਰਣਾਇਆ।
ਗਿੱਲ ਸਾਹਿਬ, ਜਿਵੇਂ ਅਸੀਂ ਅਕਾਲੀ ਦਲ ਦੀ ਗੱਲ ਕਰਦੇ ਹਾਂ, ਅਕਾਲੀ ਦਲ ਕਹਿੰਦਾ ਰਿਹਾ ਕਿ ਅਸੀਂ ਸਿੱਖਾਂ ਦੀ ਇੱਕ ਸਿਰਮੌਰ ਜਿਹੜੀ ਕਿ ਸੰਸਥਾ ਸ਼੍ਰੋਮਣੀ ਕਮੇਟੀ ਬਣੀ, ਉਸ ਦੇ ਉੱਪਰ ਵੀ ਕਾਫੀ ਸਵਾਲ ਖੜ੍ਹੇ ਹੁੰਦੇ ਰਹੇ ਨੇ ਸਮੇਂ-ਸਮੇਂ 'ਤੇ। ਪਰ ਅਕਾਲੀ ਦਲ ਦਾ ਇੱਕਦਮ ਇੱਕ ਪਾਸੇ ਨੂੰ 3 ਸੀਟਾਂ ਹੀ ਰਹਿ ਜਾਣੀਆਂ ਪੂਰੇ ਪੰਜਾਬ ਦੇ ਵਿੱਚੋਂ, ਇਸ ਦਾ ਕੀ ਕਾਰਨ ਮੰਨਦੇ ਹੋ? ਕਿਉਂਕਿ ਰਾਜਨੀਤੀ ਬਹੁਤ ਵੱਡੀ ਹੈਗੀ, ਜਿਸ ਦੇ ਵਿੱਚ ਜੇਕਰ ਕੋਈ ਵੜਦਾ ਤਾਂ ਉਹ ਇੱਕ ਦਲਦਲ ਆ, ਉਸ ਦੇ ਵਿੱਚ ਧੱਸਦਾ ਜਾਂਦਾ। ਪਰ ਅਕਾਲੀ ਦਲ ਇੱਕ ਸਿੱਖਾਂ ਦੀ ਜਮਾਤ ਨੁਮਾਇੰਦਗੀ ਕਰਨ ਵਾਲੀ, ਉਹ ਇੰਨੀ ਛੋਟੀ ਕਿਵੇਂ ਰਹਿ ਗਈ ਹੈ? ਉਹ ਕਹਿੰਦੇ ਆ ਨਾ, ਪ੍ਰੋਫੈਸਰ ਮੋਹਨ ਸਿੰਘ ਦੀਆਂ ਸਤਰਾਂ ਨੇ, ਰੱਬਾ ਤੇਰਾ ਵਤਨ ਵੈਰਾਨ ਹੋ ਗਿਆ, ਰੱਬ ਦੇ ਘਰਾਂ ਦਾ ਰਾਖਾ ਮੁੜ ਸ਼ੈਤਾਨ ਹੋ ਗਿਆ। ਕੁਛ ਐਸਾ ਕੁਫਰ ਤੋਲਿਆ ਅਮਾਨ ਵਾਲਿਆਂ ਨੇ, ਇਹ ਅਮਾਨ ਵਾਲੇ ਜਾਣੇ ਜਾਂਦੇ ਸੀ ਸ਼੍ਰੋਮਣੀ ਅਕਾਲੀ ਦਲ ਵਾਲੇ, ਕਿ ਕੁਫਰ ਤੋਂ ਵੀ ਹੌਲਾ ਅਮਾਨ ਹੋ ਗਿਆ। ਇਹਨਾਂ ਨੇ ਅਜਿਹੀ ਰਾਜਨੀਤੀ ਬੁਣੀ ਜਿਹੜੀ ਕਿ ਅਲਟੀਮੇਟਲੀ ਪਰਿਵਾਰਵਾਦ ਦੇ ਵਿੱਚ ਪਰਨੋਈ ਗਈ। ਉਹਦੇ ਵਿੱਚ ਜਿਹੜਾ ਪੰਥ ਸੀਗਾ ਉਹ ਇਹਨਾਂ ਨੇ ਆਪਣੇ ਪਰਿਵਾਰ 'ਚ ਸਮੇਟ ਲਿਆ। ਜਿਹੜੀ ਤੀਜੀ ਧਿਰ ਅੱਜ ਹੁੰਦੀ ਸੀ, ਜਾਂ ਹੋਰ ਸ਼੍ਰੋਮਣੀ ਅਕਾਲੀ ਦਲ ਦੀਆਂ ਹੋਰ ਮਤਲਬ ਕਿ ਪਾਰਟੀਜ਼ ਨੇ, ਅੱਜ ਉਹ ਨੈਸ਼ਨਲ ਸੀਨ ਤੋਂ ਮਾਈਨਸ ਹੋ ਗਈਆਂ। ਕੋਈ ਪੁੱਛ ਪ੍ਰਤੀਤ ਨਹੀਂ। ਤੁਸੀਂ ਦੇਖ ਰਹੇ ਆ ਕਿਸ ਤਰ੍ਹਾਂ ਦੇ ਵਰਤਾਰੇ ਪੰਥ ਦੇ ਵਿੱਚ ਵਾਪਰ ਰਹੇ ਨੇ। ਜਦੋਂ ਆਪਾਂ ਨੂੰ ਅੱਜ ਸਮੁੱਚੀ ਇੱਕ ਵਾਰੀ ਦੁਬਾਰਾ ਸਿਰ ਜੋੜ ਕੇ ਇੱਕ ਆਪਣੀ ਦੁਬਾਰਾ ਉਸ ਸੁਪਨੇ ਨੂੰ ਜਿੰਦਾ ਰੱਖ ਕੇ 1849 ਵਾਲਿਆਂ ਨੂੰ ਇੱਕ ਤਰਤੀਬ ਬੁਣਨੀ ਚਾਹੀਦੀ ਸੀ। ਜਿਸ ਤਰ੍ਹਾਂ ਕੱਲ੍ਹ ਸਰਦਾਰ ਹਰਜਿੰਦਰ ਸਿੰਘ ਧਾਮੀ 'ਤੇ ਅਟੈਕ ਹੋਇਆ, ਬੀਇੰਗ SGPC ਪ੍ਰੈਜ਼ੀਡੈਂਟ, ਉਹ ਬੜਾ ਮੰਦਭਾਗਾ। ਉਹ ਆਪਣੀਆਂ ਫਰਸਟ੍ਰੇਸ਼ਨਸ ਸ਼ੋਅ ਕਰ ਰਿਹਾ ਕਿ ਜਿਹੜਾ ਇਹਨਾਂ ਨੇ ਕੁਫਰ ਤੋਲਿਆ, ਕਿ ਕੁਫਰ ਤੋਂ ਵੀ ਹੌਲਾ ਅਮਾਨ ਹੋ ਗਿਆ, ਇਹ ਉਹਦੀ ਤਸਵੀਰ ਸੀ। ਪਰ ਇਹ ਚੀਜ਼ ਜਿਹੜੀ ਆ ਬੜੀ ਅਨਫਾਰਚੂਨੇਟ ਆ। ਇਹ ਚੀਜ਼ਾਂ ਜਿਹੜੀਆਂ ਸਾਡੀਆਂ ਅੰਦਰੂਨੀ ਤਰੇੜਾਂ ਨੇ, ਇਹ ਇੱਕ ਡਾਇਲੋਗ ਦੀ ਮੰਗ ਕਰਦੀਆਂ ਨੇ। ਡਾਇਲੋਗ ਦੇ ਵਿੱਚ ਇਹ ਅਹਿਸਾਸ ਕਰਨਾ ਪਊਗਾ ਕਿ ਜਿਹੜੀ ਇਹ ਮਾਨ ਮੱਤਾ ਇਤਿਹਾਸ ਦੱਸਦੇ ਆ, ਉਹ ਸਾਡੇ ਸੁਪਨਿਆਂ ਨੂੰ ਕੁਚਲ ਕੇ ਬਣਿਆ ਹੋਇਆ ਇਤਿਹਾਸ ਆ। ਗਿੱਲ ਸਾਹਿਬ, ਜਿਵੇਂ ਤੁਸੀਂ ਧਾਮੀ ਸਾਹਿਬ ਦੀ ਗੱਲ ਕਰੀਏ, ਧਾਮੀ ਸਾਹਿਬ ਦੇ ਉੱਪਰ ਅਟੈਕ ਹੋ ਜਾਣਾ, ਕੀ ਇਹ ਇਸ ਤਰ੍ਹਾਂ ਖੁੱਲ੍ਹੇਆਮ ਸ਼ਰੇਆਮ ਉਸ ਦੀ ਗੱਡੀ ਭੰਨ ਦੇਣੀ, ਜਾਂ ਉਸ ਨੂੰ ਇੱਕ ਤਰ੍ਹਾਂ ਦੀ ਵਿਰੋਧਤਾ ਕਰਨੀ? ਇੱਕ ਸੰਸਥਾ ਦਾ ਜਿਹੜਾ ਪ੍ਰਧਾਨ, ਜਿਹੜਾ ਅਸੀਂ ਮਾਣ ਨਾਲ ਕਹਿੰਦੇ ਰਹੇ ਹਾਂ ਕਿ ਅਕਾਲੀ ਦਲ ਸਾਡਾ ਇੱਕ ਨੁਮਾਇੰਦਾ ਜਮਾਤ ਹੈਗੀ, ਪਰ ਉਸ ਦੇ ਉੱਪਰ ਅਜਿਹੇ ਅਟੈਕ ਹੋ ਜਾਣੇ ਖੁੱਲ੍ਹੇਆਮ, ਕੀ ਉਸ ਦਾ ਕੋਈ ਜਿਹੜਾ ਫਾਇਦਾ ਗਾ ਉਹ ਹਿੰਦੂ ਰਾਸ਼ਟਰ ਨੂੰ ਹੋ ਰਿਹਾ, ਜਾਂ ਫਿਰ ਰਾਹੁਲ ਗਾਂਧੀ ਦੀ ਜਿਹੜੀ ਭਾਰਤ ਜੋੜੋ ਯਾਤਰਾ ਉਸ ਨੂੰ ਹੋ ਰਿਹਾ, ਜਾਂ ਫਿਰ ਕਿਸੇ ਪਾਸੇ ਹੋਰ ਲੈ ਕੇ ਜਾ ਰਿਹਾ? ਇਹ ਜਿਹੜੀ ਰਾਜਨੀਤੀ ਪਿਛਲੇ ਚਿਰ ਤੋਂ ਚਿੱਤਰ ਉੱਭਰ ਰਿਹਾ ਨਾ, ਜਿਹੜੀ ਰੈਡੀਕਲਾਈਜੇਸ਼ਨ ਯੂਥ ਦੀ ਸਾਹਮਣੇ ਆ ਰਹੀ ਹੈ, ਖਾਸ ਕਰਕੇ ਸਿੱਖ ਯੂਥ ਦੀ, ਅਤੇ ਹੇਟ ਸਪੀਚਿਸ ਦਾ ਕਲਚਰ ਪੰਜਾਬ 'ਚ ਵੱਧ ਰਿਹਾ, ਉਹ ਇੱਕ ਗਿਣੀ ਮਿਥੀ RSS ਅਤੇ BJP ਦੀ ਰਾਜਨੀਤੀ ਆ। ਕਈ ਵਾਰ ਸਟੇਟ ਐਨਮੀਜ਼ ਕ੍ਰੀਏਟ ਕਰਦੀ ਆ। ਇਹਨਾਂ ਨੇ ਇੱਦਾਂ ਦੀ ਸਿਚੁਏਸ਼ਨ 80 ਤੋਂ ਲੈ ਕੇ 84 ਤੱਕ ਬੁਣੀ। ਉਸ ਤੋਂ ਬਾਅਦ ਇੰਡੀਅਨ ਆਰਮੀ ਦਾ ਅਟੈਕ ਕਰਾਇਆ। ਸਾਡੀਆਂ ਕੀ ਸਿੰਪਲ ਮੰਗਾਂ ਸੀ ਨਾ, ਕੱਲੀਆਂ ਸਿੱਖਾਂ ਦੀਆਂ ਮੰਗਾਂ ਤਾਂ ਹੈ ਨਹੀਂ ਸੀ, ਪੰਜਾਬ ਦੀਆਂ ਮੰਗਾਂ ਸੀ। ਪਾਣੀ ਕੋਈ ਇਕੱਲਾ ਸਾਡੇ ਸਿੱਖ ਕੌਮ ਦਾ ਤਾਂ ਨਹੀਂ।